ਸ਼ਾਮ ਬੋਲਣ ਦੇ ਆ ਹੋਰ ਕੋਈ ਨਹੀਂ ਚੱਲ ਰਿਹਾ ਹਾਂ ਇੱਧਰ ਆਹੀ ਦਿਖਾਉਣਾ नीचे उतरी यार नीचे उतर जाओ कैमरा घुमाना ਭਾਈ ਯਾਰ ਕਰਦੇ ਭਾਈ ਨੂੰ ਨਾ ਕਰ ਕੁਰਸੀਆਂ ਦੇ ਦਿਓ ਯਾਰ ਉਧਰ ਅੱਗੇ ਕਰ ਦਿਓ ਕੁਰਸੀ ਅੱਗੇ ਕਰ ਦਿਓ आड़ी खोली नहीं है ਉਹ ਕੁਜਰਾਂ ਵਾਲੇ ਜੀ ਨਾ ਉਹ ਇਜਾਜ਼ਤ ਤੇ ਕਹਿੰਦਾ ਉਹ ਖਾਨ ਸਾਹਿਬ ਇੱਕ ਬੰਦਾ ਗਾਉਣ ਲੱਗਾ ਨਾ ਕੱਚਾ ਜਿਹਾ ਸਿੰਗਰ ਸੀ
ਅੱਗੇ ਉਸਤਾਦ ਵੱਡੇ ਪਟਿਆਲਾ ਘਰਾਣੇ ਦੇ ਬੈਠੇ ਸਨ, ਤੇ ਉਹਨੇ ਕਿਧਰੇ ਪਹਿਲੇ ਵੀ ਉਹਨੂੰ ਸੁਣਿਆ ਸੀ, ਬੜਾ ਬਸੁਰਾ ਸੀ ਨਾ। ਤੇ ਉਹ ਜਿਹੜੇ ਵਾਜਾ ਖੋਲ ਕੇ ਤੇ ਉਸਤਾਦਾਂ ਦੇ ਕੋਲ ਕਹਿੰਦੇ ਉਸਤਾਦ ਜੀ ਇਜਾਜ਼ਤ ਹੈ, ਤੇ ਉਹ ਕਹਿੰਦੇ ਜਾ ਇਜਾਜ਼ਤ। ਤੇ ਬੈਠੇ ਨੇ ਖਲੀਲ ਔਜਲਾ ਹੋਣੀ, ਕਿਤੇ ਨੇ ਉਹ ਇਹ ਗੁਜਰਾਂ ਵਾਲੇ ਵੀ ਇੰਝ ਹੀ ਨੇ, ਉਹ ਖਾਂਦੇ ਨੇ, ਆਪ ਹੀ ਖਾਂਦੇ ਨੇ, ਖਵਾਉਂਦੇ ਵੀ ਬੜਾ, ਕਿਉਂਕਿ ਮੈਂ ਇਸ ਵੇਲੇ ਵੀਡੀਓ ਰਿਕਾਰਡ ਨਾ ਹੋ ਰਹੀ ਹੋਵੇ। ਉਹ ਯਾਰ ਇਹ ਨਾ ਕਰਿਓ ਟਰਾਂਸਮਿਸ਼ਨ ਦੇ ਵਿੱਚ ਪਾ, ਮੈਂ ਵੀ ਜੁੜ ਪਿਆ, ਨਹੀਂ ਤੇ ਮੈਂ ਬਾਹਰ ਕਿਤੇ ਢੋਲ ਢੂਲ ਦੇ ਨੱਚਦਾ ਹੋਣਾ ਸੀ। ਉਹ ਨਾ ਇੱਕ ਪਠਾਨ ਤੇ ਇੱਕ ਪੰਜਾਬੀ ਤੇ ਇੱਕ ਸਿੰਧੀ ਇੱਕ ਟ੍ਰੇਨ 'ਚ ਸਫ਼ਰ ਕਰ ਰਹੇ ਨੇ, ਸਾਰਿਆਂ ਨੇ ਆਪਣੀ ਆਪਣੀ ਰੋਟੀ ਬੰਨੀ ਹੈ, ਤੇ ਪੰਜਾਬੀ ਗੁਜਰਾਂ ਵਾਲੇ ਦਾ, ਉਹ ਇੱਕ ਨੂੰ ਭੁੱਖ ਲੱਗੀ, ਉਹਨੇ ਆਪਣੀ ਰੋਟੀ ਖੋਲ੍ਹੀ ਤੇ ਸਾਰਿਆਂ ਨੂੰ ਕਿਹਾ ਆਓ ਖਾਓ, ਉਹ ਸਾਰਿਆਂ ਨੇ ਰਲ ਕੇ ਖਾਧੀ। ਤੇ ਦੂਸਰੇ ਨੇ ਵੀ ਅੱਗੇ ਜਾ ਕੇ ਖੋਲ੍ਹੀ ਆਪਣੀ, ਉਹਨੇ ਵੀ ਕਿਹਾ ਆਓ, ਸਭ ਨੇ ਖਾਧੀ। ਜਿਹੜੇ ਗੁਜਰਾਂ ਵਾਲੇ ਦੀ ਅੱਗੇ ਜਾ ਕੇ ਵਾਰੀ ਆਈ ਨਾ ਅਖੀਰ ਤੇ, ਉਹਨੇ ਰੋਟੀ ਖੋਲ੍ਹੀ ਤੇ ਕਹਿੰਦਾ ਇਜਾਜ਼ਤ ਹੈ। ਦੂਜਿਆਂ ਨੂੰ ਤੇ ਇਜਾਜ਼ਤ ਵਾਲੀ ਗੱਲ ਹੈ। ਹੋਰ ਸੁਣਾਵਾਂ ਇਜਾਜ਼ਤ ਵਾਲੀ। ਇੱਕ ਬੰਦਾ ਨਾ ਤੋਤਾ ਲੈਣ ਗਿਆ ਦੁਕਾਨ ਤੋਂ, ਤੇ 4-5 ਤੋਤੇ ਨਾ ਕੈਮਰਾ ਘੁਮਾਉਣਾ ਯਾਰ, ਮਾਈਕ ਆ ਸਰਦੀਆਂ
ਕਵੀ ਕੀਤੀਆਂ ਤੇ ਹੱਥ ਵੀ ਮੈਂ ਜੜੇ ਕਿਸੇ ਮੇਰੇ ਮਾਇਆ ਨੂੰ ਤਵੀਜ਼ ਪਾ ਛੱਡਣੀ ਕੋਈ ਮੁਲ ਕਵੀ ਕੀਤੀਆਂ ਤੇ ਹੱਥ ਵੀ ਮੈਂ ਜੜੇ ਕਿਸੇ ਮੇਰੇ ਮਾਇਆ ਨੂੰ ਤਵੀਜ਼ ਪਾ ਛੱਡਣੀ ਤੇਰੇ ਕਦਮਾਂ 'ਚ ਮੇਰੀ ਆਖਿਰ ਗੋਵਾ ਤਸਵੀਰ ਢੋਲਾ ਢੋਲਾ ਹਾਏ ਢੋਲਾ ਹਾਲ ਦੇ ਅੰਦਰ ਹੋਊਗਾ ਅਗਲਾ ਪ੍ਰੋਗਰਾਮ ਹਾਲ ਦੇ ਅੰਦਰ ਅਰੇ ਹੈ ਪ੍ਰੋਗਰਾਮ ਲੇਟ ਹੋ ਗਏ ਇਸ ਵਜ੍ਹਾ ਥੋੜਾ ਜਿਹਾ हेलो हाँ जी आडियो ओपन कर और ला दे हाँ डबरी आ गई ना तेरे को हाँ नहीं हेलो हेलो हेलो
ਹੈਲੋ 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 ਬਿਸਮਿਲ੍ਲਾਹਿਰ ਰਹਿਮਾਨ ਰਹੀਮ। ਰੱਬ ਸੱਚੇ ਦੇ ਨਾਂ ਤੋਂ ਤੀਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਦੇ ਤੀਜੇ ਤੇ ਆਖਰੀ ਦਿਨ ਦੇ ਰੰਗਾਂ ਦੀ ਸ਼ੁਰੂਆਤ ਕਰਨੇ ਆ। ਮੈਂ ਤੁਹਾਡਾ ਆਪਣਾ ਅਫਜ਼ਲ ਸਾਹਿਰ ਤੁਹਾਡੇ ਸਾਰਿਆਂ ਦੇ ਰੂਬਰੂ ਹਾਂ ਅਤੇ ਇਹ ਕਾਨਫਰੰਸ ਪੰਜਾਬੀ ਆਰਟ ਲਿਟਰੇਚਰ ਕਲਚਰ ਨਾਲ ਜੁੜੀ ਹੈ, ਪੰਜਾਬ ਦੇ ਵਿਰਸੇ ਨਾਲ ਜੁੜੀ ਹੈ, ਪੰਜਾਬ ਦੀ ਲੋਕਾਈ ਨਾਲ ਜੁੜੀ ਹੋਈ ਕਾਨਫਰੰਸ ਹੈ, ਜਿਹਦੇ ਵਿੱਚ ਸਾਡੇ ਵਾਹ ਪੈਂਦੇ ਸੋਸ਼ੋ ਪੋਲੀਟੀਕਲ ਮਾਮਲੇ ਮਸਲੇ ਹਰ ਮੁੱਦੇ ਦੇ ਉੱਤੇ ਅਸੀਂ ਗੱਲਬਾਤ ਕੀਤੀ, ਹਰ ਰੰਗ ਪੇਸ਼ ਕੀਤਾ। ਅੱਜ ਵੀ ਉਹ ਰੰਗ ਹੋਣਗੇ, ਗਾਵਣ ਤੋਂ ਲੈ ਕੇ ਸਾਡੇ ਜਿਹੜੇ ਲੋਕ ਰਕਸ ਨੇ ਉਹ ਵੀ, ਉਹ ਹੁਣੇ ਤੁਸੀਂ ਵੇਖਦੇ ਆਏ ਹੋ, ਉਹ ਤਰੀਸ ਵੀ ਅਤੇ ਉਹ ਝੂਮਰ ਵੀ, ਸਾਰੇ ਰੰਗ ਇਸ ਕਾਨਫਰੰਸ ਦਾ ਹਿੱਸਾ ਨੇ ਔਰ ਤੀਜੇ ਸਾਲ ਤੋਂ ਇਹ ਜਾਰੀ ਹੈ। ਮੈਂ ਸਭ ਨੂੰ ਕਹਾਂਗਾ ਕਿ ਸਾਡੇ ਉਚੇਚੇ ਪ੍ਰਾਹੁਣੇ, ਸਾਡੇ ਮਾਣਯੋਗ ਪ੍ਰਾਹੁਣੇ, ਸਾਡੇ ਦੇਸ਼ ਦਾ ਮਾਣ ਹੈ, ਸਾਡੀ ਬੋਲੀ ਦਾ ਵੀ ਮਾਣ ਹੈ ਔਰ ਕਹਿ ਲਓ ਕਿ ਉਹ ਉਹਨਾਂ ਦੀ ਆਪਣੀ ਇੱਕ ਵੱਡੀ ਉੱਘੀ ਪਛਾਣ ਹੈ। ਉਹ ਸਾਡੇ ਉਚੇਚੇ ਮਹਿਮਾਨ ਆ ਚੁੱਕੇ ਨੇ, ਉਹਨਾਂ ਦਾ ਤਾਰਫ ਮੈਂ ਜ਼ਰਾ ਕਰਵਾਉਣਾ ਜ਼ਰਾ ਸਹਿਜ ਦੇ ਨਾਲ। ਮੈਂ ਇਹ ਚਾਹੁੰਦਾ ਕਿ ਸਾਰੇ ਤੁਸੀਂ ਜ਼ਰਾ ਟਿਕ ਕੇ ਬਹਿ ਜਾਓ ਅਤੇ ਗੱਲਬਾਤ ਟੋਰੀਏ ਅਤੇ ਨਾਲੇ ਥੋੜ੍ਹੀ ਜਿਹੀ ਸੈਟਿੰਗ ਹੈ ਸਟੇਜ ਦੀ, ਉਹ ਵੀ ਅਸੀਂ ਕਰ ਲਈਏ। ਅਤੇ ਜਿਹੜੇ ਸਾਡੇ ਇੱਥੇ ਵਾਲੇ ਜੀ, ਉਹ ਪਹਿਲੀਆਂ ਦੋ ਰੋਆਂ ਜਿਹੜੇ ਸਾਡੇ UK ਤੋਂ, ਕੈਨੇਡਾ ਤੋਂ, ਆਸਟ੍ਰੇਲੀਆ ਤੋਂ
ਔਰ ਅਮਰੀਕਾ ਤੋਂ ਜਿਹੜੇ ਪ੍ਰਾਹੁਣੇ ਆਏ ਨੇ, ਅਸੀਂ ਚਾਹੁੰਦੇ ਹਾਂ ਕਿ ਆਪਣੇ ਜਿਹੜੇ ਜੀ ਹੈ ਉਹ ਪਛਾਣ ਹੀ ਲੈਂਦੇ ਨੇ, ਜਿਹੜੇ ਬਾਹਰੋਂ ਆਏ ਨੇ ਸਰਦਾਰ ਲੋਕ ਔਰ ਹੋਰ ਸਭ ਰੰਗ ਦੇ ਲੋਕ, ਉਹ ਉਹਨਾਂ ਨੂੰ ਇਹਤਰਾਮ ਦੇ ਨਾਲ ਜਗ੍ਹਾ ਦੇਣ। ਇਹ ਜ਼ਰੂਰੀ ਹੈ ਕਿਉਂਕਿ ਉਹ ਸਾਡੇ ਪਤਾ ਤਾਂ ਲੱਗੇ ਕਿ ਲਾਹੌਰੀਏ ਇੱਥੋਂ ਉਹ ਵਿਚਾਰੇ ਜੰਮਣ ਆਏ ਹੁੰਦੇ ਨੇ, ਅਤੇ ਅਸੀਂ ਮੇਜ਼ਬਾਨੀ ਵੀ ਸਹੀ ਤਰ੍ਹਾਂ ਨਾਲ ਕਰੀਏ। ਕੱਲ੍ਹ ਬੜੀ ਵਧੀਆ ਗੱਲ ਜਸਵੰਤ ਸਿੰਘ ਗਿੱਲ ਹੋਰਾਂ ਨੇ ਕੀਤੀ ਕਿ ਮੈਂ ਪਹਿਲੇ ਜੰਮਿਆ, ਫਿਰ ਮੇਰੀ ਘਰ ਵਾਲੀ ਪਹਿਲੇ ਆ ਗਈ, ਫਿਰ ਹੁਣ ਮੈਂ ਆਪਣੇ ਛੋਟੇ ਮੁੰਡੇ ਨੂੰ ਲੈ ਕੇ ਆਇਆ ਕਿ ਪੁੱਤਰ ਤੂੰ ਅਣਜੰਮਿਆ ਨਾ ਰਹਿ ਜਾਏ ਕਿਧਰੇ। ਅਤੇ ਇਹ ਰੰਗ ਨੇ ਇਸ ਮਿੱਟੀ ਦੇ। ਇਹ ਬਖਤਾਂ ਵਾਲਾ ਸ਼ਹਿਰ ਹੈ ਲਾਹੌਰ, ਦਿਲ ਹੈ ਪੂਰੇ ਪੰਜਾਬ ਦਾ। ਅਤੇ ਇਹ ਇਸ ਲਾਹੌਰ ਦੇ ਵਿੱਚ ਇਸ ਕਾਨਫਰੰਸ 'ਚ ਤੁਹਾਨੂੰ ਸਾਰਿਆਂ ਨੂੰ ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ, ਸਵਾਗਤ ਕਰਦੇ ਹਾਂ। ਔਰ ਮੈਂ ਅਹਿਮਦ ਰਜ਼ਾ ਵੱਟੂ ਨੂੰ ਕਹਾਂਗਾ ਕਿ ਆ ਕੇ ਮੇਰੇ ਕੰਨ 'ਚ ਇੱਕ ਦੋ ਗੱਲਾਂ ਕਰੇ। ਅੱਛਾ, ਸਾਡੇ ਕੋਲ ਇੱਕ ਵੱਡੀ ਹਸਤੀ ਆਈ ਜਿਨ੍ਹਾਂ ਦੇ ਨਾਨਾ ਜੀ ਬੜੇ ਵੱਡੇ ਸਾਡੇ ਵੱਡੇ ਨੇ, ਸਾਡੇ ਬਾਬੇ ਨੇ। ਕਲਾਸਿਕੀ ਬਾਬਿਆਂ ਤੋਂ ਬਾਅਦ ਸਾਡੀ ਇੱਧਰ ਅਸੀਂ ਪੰਜਾਬੀ ਦੇ ਜਿਹੜੇ ਬਾਬਾ ਅਸਾਂ ਇੱਕ ਕਹਿ ਲਓ ਕਿ ਇੱਕ ਵੱਡਾ ਪੂਰੇ ਪੰਜਾਬ ਦੇ ਇੱਧਰ ਦੇ ਸੂਝਵਾਨਾਂ, ਲਿਖਾਰੀਆਂ ਔਰ ਅਦੀਬਾਂ ਨੇ ਸਾਂਝੇ ਤੌਰ 'ਤੇ ਇੱਕ ਤਰ੍ਹਾਂ ਕਹਿ ਲਓ ਕਿ ਇੱਥੇ ਦਾ ਲੁਕਾਈ ਦਾ ਇੱਕ ਮਿਲਿਆ ਹੋਇਆ ਖਿਤਾਬ ਹੈ, ਜਿਨ੍ਹਾਂ ਨੇ ਉਸ ਵੇਲੇ ਪੰਜਾਬੀ ਦੀ ਗੱਲ ਕੀਤੀ, ਪੰਜਾਬੀ 'ਚ ਲਿਖਿਆ, ਕਲਾਸਿਕ ਨੂੰ ਸੋਧਿਆ, ਰਸਾਲੇ ਛਾਪੇ, ਬਹੁਤ ਵੱਡਾ ਅਦਾਰਿਆਂ ਵਰਗਾ ਕੰਮ ਕੀਤਾ। ਉਹ ਨੇ ਸਾਡੇ ਬਾਬਾ ਪੰਜਾਬੀ ਡਾਕਟਰ ਫਕੀਰ ਮੁਹੰਮਦ ਫਕੀਰ। ਉਹਨਾਂ ਦੀ ਜਦ ਉਹਨਾਂ ਦੀ ਲੜੀ ਔਰ ਉਹ ਨਾਲ ਜੁੜੇ ਹੋਏ ਸਾਡੇ ਲੈਜੈਂਡਰੀ ਫਨਕਾਰ, ਆਰਟਿਸਟ, ਸੂਝਵਾਨ ਵੀ, ਲੇਖਕ ਵੀ, ਅਤੇ ਉਹ ਐਡੀਟਰ ਵੀ ਨੇ ਪੰਜਾਬੀ। ਔਰ ਫਿਰ ਤੁਹਾਨੂੰ ਪਤਾ ਮੀਡੀਆ ਦੇ ਬਹੁਤ ਵੱਡਾ ਸਾਡਾ ਨਾਂ ਹੈ, ਤਾਂ ਉਹ ਜਨਾਬ ਸੁਹੇਲ ਅਹਿਮਦ ਜੀ ਆਏ ਨੇ, ਉਹਨਾਂ ਦਾ ਵੀ ਸਵਾਗਤ ਹੈ ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ। ਪਰ ਜਿਨ੍ਹਾਂ ਦੇ ਨਾਲ, ਜਿਨ੍ਹਾਂ ਦੇ ਸੁਖਨ ਤੋਂ, ਜਿਨ੍ਹਾਂ ਦੀ ਗੱਲ ਤੋਂ ਅਸੀਂ ਤੰਦ ਲੈ ਕੇ ਟੁਰੇ ਹਾਂ, ਪੂਰਾ ਦੇਸ਼ ਟੁਰਿਆ, ਜਿੱਥੇ ਜਿੱਥੇ ਤੱਕ ਉਰਦੂ ਔਰ ਪੰਜਾਬੀ ਪੜ੍ਹੀ ਲਿਖੀ ਜਾਣੀ ਜਾਂਦੀ ਹੈ ਪੂਰੀ ਦੁਨੀਆ ਦੇ ਵਿੱਚ, ਇੱਕ ਨਾਂ ਬਹੁਤ ਵੱਡਾ ਔਰ ਸੁਰਖੇਲ ਨਾਂ ਲਿਖਤ 'ਚ, ਔਰ ਉਹ ਵੀ ਪੰਜਾਬ ਦੇ ਮਾਣਯੋਗ ਸਪੁੱਤਰ ਨੇ। ਔਰ ਉਹਨਾਂ ਨੇ ਪਹਿਲੇ ਤਾਂ ਪਖੇਰੂ ਨਾਂ ਦਾ ਪੰਜਾਬੀ ਨਾਵਲ ਲਿਖਿਆ, ਫਿਰ ਉਰਦੂ 'ਚ ਬਹੁਤ ਸਫ਼ਰਨਾਮੇ ਔਰ ਨਾਵਲ ਔਰ ਕਹਾਣੀਆਂ। ਪਰ ਉਹਨਾਂ ਦਾ ਤਾਰਫ ਕਰਾਈਏ ਤਾਂ ਉਹ ਆਪ ਆਪਣਾ ਤਾਰਫ ਹਵਾ ਬਹਾਰ ਕੀ ਹੈ, ਇਹ ਗੱਲ ਹੈ। ਪਰ ਉਹਨਾਂ ਨੇ ਇੱਕ ਹੁਣੇ ਰੀਸੈਂਟ ਪਿਛਲੇ ਸਾਲ ਇਹਨਾਂ ਦਾ ਇੱਕ ਨਾਵਲ ਛਪਿਆ, ਔਰ ਉਹ ਨਾਵਲ ਮੈਂ ਪੜ੍ਹਿਆ। ਉੱਥੋਂ ਸਾਨੂੰ ਪਤਾ ਲੱਗਦਾ ਆਪਣੇ ਉਹ ਸਾਰੀ ਪੂਰੀ ਜਿਹੜੀ ਬਹਾਦਰੀ ਦੀ ਰਵਾਇਤ, ਔਰ ਕਿਸ ਤਰ੍ਹਾਂ ਭਗਤ ਸਿੰਘ ਉਸ ਪੂਰੇ ਅਮਲ 'ਚੋਂ ਲੰਘਦਿਆਂ ਉਸ ਪੂਰੀ ਸਟਰਗਲ ਤੱਕ ਔਰ ਉਹਦੀ ਅੰਤ ਤੱਕ ਕਿਵੇਂ ਵੱਸੋਂ ਕਿਵੇਂ ਉਹਦੇ ਨਾਲ ਜੁੜਦੀ, ਉਹਦਾ ਟੱਬਰ ਕਿਵੇਂ ਨਾਲ ਜੁੜਦਾ, ਔਰ ਉਹਦੇ ਅੰਦਰ ਸਿੱਖ ਤਲਬ ਔਰ ਉਹਦੇ ਅੰਦਰ ਇਨਕਲਾਬ ਦੀ ਕੋਈ ਜਜ਼ਬਾ ਕਿਵੇਂ ਪੈਦਾ ਹੁੰਦਾ, ਉਹ ਸਾਰੀ ਕੱਥ ਜਿਹੜੀ ਹੈ। ਔਰ ਫਿਰ ਪੰਜਾਬ ਦੀ ਪੂਰੀ ਜਿਹੜੀ ਬਹਾਦਰੀ ਦੀ ਰਵਾਇਤ ਹੈ, ਉਹਦੀ ਵੀ ਸਾਰੀ ਝਲਕ ਇਸ ਨਾਵਲ 'ਚੋਂ ਨਜ਼ਰ ਆਉਂਦੀ ਹੈ। ਇਹ ਨਾਵਲ ਸਾਡੇ ਇੱਥੇ ਛਪਿਆ, ਬਹੁਤ ਸਭ ਤੋਂ ਵੱਡੇ ਅਦਾਰੇ ਨੇ ਛਾਪਿਆ। ਮੈਂ ਪੰਨਾ, ਦਿੱਲੀ ਦੇ ਕਿੰਗਰੇ, ਅਤੇ ਇਹ ਹੁਣ ਗੁਰਮੁਖੀ 'ਚ ਛਪ ਕੇ ਵੀ ਆ ਗਿਆ, ਅਤੇ ਅਸੀਂ ਪੂਰੀ ਮਾਣ ਦੇ ਨਾਲ ਇਹਦਾ ਸਵਾਗਤ ਵੀ ਕਰਦੇ ਹਾਂ। ਔਰ ਪੂਰੀ ਦੁਨੀਆ 'ਚ ਇਸ ਵੇਲੇ ਮੇਰੀ ਆਵਾਜ਼ ਜਾ ਰਹੀ ਹੈ, ਮੈਂ ਸਭ ਨੂੰ ਕਹਾਂਗਾ ਕਿ ਇਹ ਨਾਵਲ ਮੈਂ ਪੰਨਾ, ਦਿੱਲੀ ਦੇ ਕਿੰਗਰੇ, ਇਹ ਦਿਆਂ ਸ਼ੱਕਰ ਵਾਂਗੂ ਭੋਰ, ਇੱਕ ਲਾਈਨ ਸਾਡੇ ਫੋਕ ਦੀ, ਅਤੇ ਉਹਦੇ ਉੱਤੇ ਇਹ ਭਗਤ ਸਿੰਘ ਹੋਰਾਂ ਦੀ ਹਯਾਤੀ ਦੇ ਉੱਤੇ ਨਾਵਲ ਹੈ, ਉਹਨਾਂ ਦੀ ਪੂਰੀ ਸਟਰਗਲ 'ਤੇ ਨਾਵਲ ਹੈ। ਅਤੇ ਇਸ ਤੋਂ ਇਲਾਵਾ ਸਾਡੇ ਸਮਝੋ ਮਹਾਨ ਲੇਖਕ
ਸੂਝਵਾਨ ਜਨਾਬ ਮੁਸਤਨਸਰ ਹੁਸੈਨ ਤਾਰੜ ਜੀ, ਉਹਨਾਂ ਨੂੰ ਮੈਂ ਕਹਾਂਗਾ ਕਿ ਉਹ ਆਉਣ ਔਰ ਅੱਜ ਦੀ ਇਸ ਤੀਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਦੇ ਇੱਕ ਕੀਨੋਟ ਸਪੀਕਰ ਦੇ ਤੌਰ ਤੇ ਉਹ ਮੁੱਢਲੀਆਂ ਦੋ ਚਾਰ ਸਾਡੇ ਨਾਲ ਗੱਲਾਂ ਪਿਆਰ ਨਾਲ ਸਾਂਝੀਆਂ ਕਰਨ। ਸੋ ਸਾਡੇ ਲੈਜੈਂਡਰੀ ਈਵਨ ਬ੍ਰੌਡਕਾਸਟਿੰਗ ਦੇ ਵਿੱਚ ਵੀ ਵੱਡਾ ਨਾਂ ਆ, ਸਫ਼ਰਨਾਮਿਆਂ ਦੇ ਵਿੱਚ, ਲਿਖਤ ਵਿੱਚ, ਨਾਵਲਕਾਰੀ ਦੇ ਵਿੱਚ, ਤੇ ਸੂਝਵਾਨ ਨੇ, ਪਾਰਖ ਨੇ, ਤੇ ਸਾਡੇ ਵਟਕੇ ਨੇ, ਸਾਡੇ ਇਸ ਦੇਸ਼ ਦਾ, ਇਸ ਮਿੱਟੀ ਦਾ ਮਾਣ ਨੇ ਜਨਾਬ ਮੁਸਤਨਸਰ ਹੁਸੈਨ ਤਾਰੜ ਜੀ। ਉਹਨਾਂ ਦੇ ਵਿਚਾਰ ਸੁਣਨੇ ਆ ਜੀ ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ। ਔਰ ਧਿਆਨ ਦੀ ਵੀ ਤਲਬ ਹੈ ਕਿ ਵੀ ਧਿਆਨ ਨਾਲ ਸੁਣਨਾ ਹੈ ਔਰ ਆਪਣੇ ਮੋਬਾਈਲਸ ਨੂੰ ਵੀ ਸਾਇਲੈਂਟ ਮੋਡ 'ਤੇ ਕਰਨਾ ਪਲੀਜ਼, ਤਾਂ ਜੇ ਉਹਨਾਂ ਨੂੰ ਇਹ ਇਤਬਾਰ ਬਣੇ ਕਿ ਵੀ ਉਹਨਾਂ ਦੀ ਗੱਲ ਦੂਜਿਆਂ ਤੱਕ ਪਹੁੰਚ ਰਹੀ ਹੈ ਔਰ ਦੂਸਰੇ ਮੁਹੱਬਤ ਨਾਲ ਸੁਣ ਰਹੇ ਨੇ ਜੀ। ਬਿਸਮਿल्लाहिर्रहमानिर्रहीम। ਤੁਹਾਨੂੰ ਮੇਰੀ ਹਾਲਤ ਤੋਂ ਅੰਦਾਜ਼ਾ ਹੋ ਗਿਆ ਹੋਣਾ ਕਿ ਮੈਂ ਕਿੰਨਾ ਕੁ ਬੁੱਢਾ ਹੋ ਗਿਆ, ਲੇਕਿਨ ਇਸ ਬੁਢਾਪੇ ਦੇ ਬਾਵਜੂਦ ਮਾਂ ਬੋਲੀ ਦੀ ਜਿਹੜੀ ਪੁਕਾਰ ਹੈ ਉਹ ਮੈਨੂੰ ਇੱਥੇ ਲੈ ਆਈ ਹੈ ਔਰ ਮੈਨੇ ਹਰ ਸੂਰਤ ਆਉਣਾ ਸੀ ਇੱਥੇ। ਇਹ ਨਾਵਲ ਦਾ ਇੱਕ ਸਿਰਫ ਮੈਂ ਇੱਕ ਗੱਲ ਕਰਨਾ ਚਾਹੁੰਦਾ ਕਿ ਇਹਦਾ ਪੂਰਾ ਹੈ ਕਿ ਵਾਰ ਹੈ ਦੁੱਲੇ ਭੱਟੀ ਦੀ ਕਿ ਮੈਂ ਪੰਨਾ ਦਿੱਲੀ ਦੇ ਕਿੰਗਰੇ ਤੇ ਪੋਰ ਦੇਵਾਂ ਸ਼ੱਕਰ ਵਾਂਗਰ ਭੋਰ, ਤੇ ਮੈਂ ਬੰਨਾ ਅਕਬਰ ਦੀਆਂ ਰਾਣੀਆਂ ਤੇ ਲਿਆਵਾਂ ਡੰਗਰਾਂ ਵਾਂਗਰ ਟੋਰ। ਇਹ ਜਿਹੜਾ ਨਾ ਮੈਂ ਪੰਨਾ ਦਿੱਲੀ ਦੇ ਕਿੰਗਰੇ, ਇਹ ਉੱਥੋਂ ਲਿਆ। ਇਹਦੀ ਮੈਂ ਬੈਕਗਰਾਊਂਡ ਲੰਮੀ ਹੋ ਜਾਂਦੀ ਗੱਲ, ਮੈਂ ਸਿਰਫ ਇਹ ਕਹਿਣਾ ਕਿ ਜਿਵੇਂ ਬਾਬਾ ਫਰੀਦ ਨੇ ਆਖਿਆ ਸੀ ਕਿ ਉੱਠ ਫਰੀਦਾ ਸੁੱਤਿਆ ਹੁਣ ਦਾੜੀ ਆਇਆ ਬੂਰ, ਅੱਗਾ ਨੇੜੇ ਆ ਗਿਆ ਤੇ ਪਿੱਛਾ ਰਹਿ ਗਿਆ ਦੂਰ। ਤੇ ਸਾਡੇ ਨਾਲ ਵੀ ਇਹੀ ਮਾਮਲਾ ਹੈ। 86 ਵਰੇ ਮੇਰੀ ਉਮਰ ਹੈ ਇਸ ਵੇਲੇ, ਤੇ ਮੈਂ ਆਪਣੀ ਉਮਰ ਦਾ ਇਸ ਵਾਸਤੇ ਕਹਿ ਰਿਹਾ ਕਿ ਮੈਂ ਆਪਣੀ ਹਯਾਤੀ 'ਚ ਬਹੁਤ ਸਾਰੀਆਂ ਪੰਜਾਬੀ ਕਾਨਫਰੰਸਿਸ ਮੈਂ ਸ਼ਾਮਿਲ ਹੋਇਆ, ਅਟੈਂਡ ਕੀਤੀਆਂ ਨੇ, ਲੇਕਿਨ ਅਹਿਮਦ ਰਜ਼ਾ ਦੀ ਜਿਹੜੀਆਂ ਪੰਜਾਬੀ ਕਾਨਫਰੰਸਾਂ ਨੇ, ਮੈਂ ਤੁਹਾਨੂੰ ਗਵਾਹੀ ਦਿੰਦਾ ਕਿ ਇੱਦੋਂ ਵੱਡੀ, ਇੱਦੋਂ ਭਰਵੀਆਂ ਔਰ ਇੰਨੀਆਂ ਮੁਹੱਬਤ ਭਰੀ ਕਾਨਫਰੰਸ ਪਹਿਲਾਂ ਕਦੀ ਨਹੀਂ। ਮੈਂ ਇਹਦੀ ਬੜੀ ਤਫਸੀਲ, ਜਿਵੇਂ ਇਹ ਮਿਹਨਤ ਕਰਦਾ ਹੈ, ਬਲਕਿ ਮੈਂ ਤਾਂ ਇਹਨੂੰ ਇੱਕ ਵਾਰੀ ਆਖਿਆ ਕਿ ਸੁਣਿਆ ਤੂੰ ਕਿਸੇ ਜ਼ਮਾਨੇ 'ਚ ਕੋਈ 7 ਫੁੱਟਾ ਸੈਂ, ਅਤੇ ਇਹ ਪੰਜਾਬੀ ਵਾਸਤੇ ਕੰਮ ਕਰ ਕਰਕੇ ਨਾ ਤੇਰਾ ਕੱਦ ਜ਼ਰਾ ਘਿਸ ਗਿਆ। ਅੱਛਾ, ਔਰ ਮੇਰੀ ਖਾਹਿਸ਼ ਹੈ ਉਸ ਕੱਦ ਦੇ ਬਾਵਜੂਦ ਸਭ ਤੋਂ ਸਰਬੁਲੰਦ ਇਹ। ਬਹੁਤ ਅੱਛਾ। ਇਹਦੀ ਕਾਮਤ ਜਿਹੜੀ ਹੈ ਨਾ, ਇਹ ਵੱਡੇ ਵੱਡੇ ਜਿਹੜੇ ਸਰੂਕਦ ਨੇ ਉਹਨਾਂ ਨੂੰ ਮਾਤ ਕਰਦੀ ਹੈ। ਇਹਦਾ ਜਿਹੜਾ ਇਸ਼ਕ ਹੈ ਜ਼ੁਬਾਨ ਦੇ ਨਾਲ, ਇਹ ਜਿਸ ਤਰ੍ਹਾਂ ਅਰੇਂਜ ਕਰਦਾ ਹੈ, ਅਤੇ ਮੈਨੂੰ ਲੱਗਦਾ ਕਿ ਇਹਦੇ ਕੋਈ ਜਿੰਨ ਸ਼ਿਨ ਕਾਬੂ ਆਇਆ ਹੈ, ਇਕੱਲੇ ਬੰਦੇ ਦਾ ਇਹ ਵਸ ਨਹੀਂ। ਅਤੇ ਇਹ ਨਾਵਲ ਦਾ ਜਿਹੜਾ ਹੈ, ਇਹ ਭਗਤ ਸਿੰਘ ਦੀ ਜਿਹੜੀ ਉੱਥੀ ਸਾਲਗਿਰਾ ਹੋਈ ਉਸ ਪਾਸੇ, ਉੱਥੇ ਮੈਨੂੰ ਇਸ ਗੱਲ ਦਾ ਫਖਰ ਹੈ ਕਿ ਉਹਦਾ ਆਗਾਜ਼ ਇਸ ਨਾਵਲ ਦੀ ਮੁਹੂਰਤ ਨਾਲ ਹੋਇਆ। ਅਤੇ ਇਹ ਨਾਵਲ ਜਿਹੜਾ ਹੈ, ਇਹ ਮੈਂ ਨਾਮ ਕਰਨਾ ਅਹਿਮਦ ਰਜ਼ਾ ਦੇ ਨਾਲ ਔਰ ਮਤਲਬ ਹੈ ਕਿ ਇਸ ਪੰਜਾਬੀ ਕਾਨਫਰੰਸ ਦੇ ਨਾਲ। ਅੱਛਾ, ਮੈਨੂੰ ਮੈਂ ਮਤਲਬ ਮੈਂ ਬਾਰ ਨਹੀਂ ਕਹਿੰਦਾ ਕਿ ਬਈ ਮੇਰੇ ਸ਼ਕਲ ਜ਼ਰਾ ਘੱਟ ਹੈ, ਮੈਂ ਮੁਖਤਸਰ ਜੀ ਗੱਲ ਕਰਾਂਗਾ ਅਤੇ ਸਮਝ ਨਹੀਂ ਆਉਂਦੀ ਕਿੱਥੋਂ ਗੱਲ ਸ਼ੁਰੂ ਕਰਾਂ। ਅਤੇ ਮੈਂ ਇੱਕ ਪਿਛਲੇ ਦਿਨਾਂ ਨਾ ਕੋਈ ਤਹਿਕੀਕ ਦੇ ਹਵਾਲੇ ਨਾਲ ਇੱਕ ਕਿਤਾਬ ਹੈ ਯੂਰੀ ਗੰਕਾਫੁਸਕੀ की, रशियन स्कॉलर, बड़ी पुरानी किताब है, पाकिस्तान और उसकी कौमियतें।
ਉਹ ਮੈਂ ਪੜ੍ਹ ਰਿਹਾ ਸਾਂ। ਉਹਦੇ 'ਚ ਇੱਕ ਪੋਰਸ਼ਨ ਮੇਰੇ ਵਾਸਤੇ ਨਵਾਂ ਸੀ, ਮੈਂ ਉਸ ਹਕੀਕਤ ਤੋਂ ਆਗਾਹ ਨਹੀਂ ਸਾਂ। ਉਹ ਮੈਂ ਕੋਟ ਕਰ ਦੇਣਾ। ਜੂਰੀ ਕਹਿੰਦਾ ਹੈ, ਪੰਜਾਬੀ ਦੇ ਉੱਤੇ ਉਹਨੇ ਗੱਲ ਕੀਤੀ ਹੈ, ਐਵੇਂ ਛੋਟਾ ਜਿਹਾ। ਉਹਨੇ ਕਿਹਾ ਪੰਜਾਬੀ ਸਭ ਤੋਂ ਪਹਿਲਾਂ ਬੁੱਧ ਮਤ ਦੇ ਭਿਕਸ਼ੂਆਂ ਨੇ ਲਿਖੀ। ਮਹਾਤਮਾ ਬੁੱਧ ਦੀ ਸ਼ਾਨ ਵਿੱਚ ਜਿਹੜੇ ਉਹਨਾਂ ਨੇ ਕਸੀਦੇ, ਜਿਵੇਂ ਅਸੀਂ ਨਾਤਾਂ ਕਹਿੰਦੇ ਹਾਂ, ਭਜਨ ਕਹਿੰਦੇ ਆ, ਇਹ ਬੁੱਧ ਮਤ ਦੇ ਆਗਾਜ਼ ਉੱਥੋਂ ਹੋਇਆ। ਤੁਸੀਂ ਹੁਣ ਅੰਦਾਜ਼ਾ ਲਾ ਲਓ ਕਿ ਬੁੱਧ ਮਤ ਨੂੰ 1500 ਸਾਲ ਹੋ ਗਿਆ ਖਤਮ ਹੋਇਆ, ਜਾਂ ਇਸ ਖਿੱਤੇ ਤੋਂ ਗਿਆ। ਲਾਹੌਰ ਜਿਹੜਾ ਸੀ ਬੁਨਿਆਦੀ ਤੌਰ 'ਤੇ ਬੁੱਧ ਸਿਟੀ ਸੀ। 600 ਸਾਲ ਤੱਕ ਇਟ ਵਾਜ਼ ਟੋਟਲੀ ਬੁੱਧ। ਅੱਛਾ, ਚੁਨਾਚੇ ਉਹ ਤੁਸੀਂ ਦੇਖੋ ਕਿ ਅਗਰ ਉਸ ਜ਼ਮਾਨੇ 'ਚ ਪੰਜਾਬੀ ਲਿਖੀ ਜਾਂਦੀ ਸੀ ਔਰ ਇਹ ਬਾਕਾਇਦਾ ਤਹਿਕੀਕ ਹੋਈ, ਅਤੇ 1.5-2 ਸਾਲ ਤਾਂ ਇੱਥੇ ਹੀ ਹੋ ਗਏ। ਉਹਦੇ ਬਾਅਦ ਉਹਨੇ ਕਿਹਾ ਕਿ ਜੀ ਬਰੇ ਸਗੀਰ ਦੀਆਂ ਬਾਕੀ ਕੁਛ ਹਿੰਦੀ ਵਗੈਰਾ ਦਾ ਉਹਨੇ ਹਵਾਲਾ ਦਿੱਤੇ ਨੇ। ਇਹਨਾਂ ਦਾ ਵੀ ਮਾਖਜ਼ ਜਿਹੜਾ ਹੈ, ਮੁੱਢ ਜਿਹੜਾ ਹੈ, ਸੋਤਾ ਜਿਹੜਾ ਹੈ, ਜਿੱਥੋਂ ਫੁੱਟਦੀਆਂ ਨੇ, ਇਹ ਬੇਸ਼ਤਰ ਦਾ ਪੰਜਾਬੀ। ਉਹਦੇ ਬਾਅਦ ਕਹਿੰਦਾ ਕਿ ਗੋਰਖਨਾਥ ਨੇ ਬਾਅਦ ਵਿੱਚ ਲਿਖਿਆ ਭਜਨ, ਪੰਜਾਬੀ ਦੀ ਗੱਲ ਕਰਦੇ। ਅਤੇ ਤੀਸਰਾ ਨਾਂ ਉਹਨੇ ਦਿੱਤਾ ਬਾਬਾ ਫਰੀਦ ਦਾ, ਕਿ ਇਹ ਤਿੰਨ। ਮੈਨੂੰ ਕਿਉਂਕਿ ਪਤਾ ਨਹੀਂ ਸੀ ਇਸ ਗੱਲ ਦਾ, ਅਤੇ ਮੈਂ ਕਿਹਾ ਮੈਂ ਤੁਹਾਡੇ ਨਾਲ ਵੀ, ਤੁਹਾਨੂੰ ਵੀ ਸ਼ਰੀਕ ਕਰ ਲਾਂ ਇਹਦੇ 'ਚ, ਕਿਉਂਕਿ ਮੈਨੂੰ ਨਹੀਂ ਸੀ ਪਤਾ ਕਿ ਬੁੱਧ ਮਤ ਦੇ ਐਦ ਵਿੱਚ ਵੀ ਪੰਜਾਬੀ ਇੰਨੀ ਸਟਰੋਂਗ ਸੀ। ਮੈਂ ਪੰਜਾਬੀ 'ਤੇ ਗੱਲ ਤਾਂ ਜ਼ਾਹਿਰ ਹੈ ਕਿ ਬਹੁਤ ਦੇਰ ਕਰ ਸਕਦਾ ਨਾ। ਉਹਦੀ ਇੱਕੋ ਹੀ, ਮੈਨੂੰ ਕਈ ਲੋਕ ਆਉਂਦੇ ਉਰਦੂ ਦੇ ਬਾਰੇ ਚਾਹੁੰਦੇ, ਮੈਂ ਉਰਦੂ ਦਾ ਆਪ ਲਿਖਾਰੀ, ਲੇਕਿਨ ਜਦੋਂ ਮੈਂ ਕਹਿਣਾ ਕਿ ਨੌਮੌਲੂਦ ਜ਼ੁਬਾਨ ਹੈ, 200 ਸਾਲ ਵੀ ਪੁਰਾਣੀ ਨਹੀਂ, ਅਤੇ ਮੈਂ ਇੱਕੋ ਹੀ ਗੱਲ ਕਰਨਾ। ਮੈਂ ਕਹਿੰਦਾ ਜੀ ਦੇਖੋ ਕਿ ਵਲੀ ਦੱਖਣੀ ਨੂੰ ਮੈਂ ਪੜ੍ਹਿਆ, ਉਹ ਮੈਨੂੰ ਸਮਝ ਨਹੀਂ ਆਇਆ ਉਹਦਾ, ਹਾਲਾਂਕਿ ਮੈਂ ਉਰਦੂ ਦਾ ਬੜਾ ਸੂਝਵਾਨ, ਬੜੀ ਸ਼ਾਇਦ ਕੋ ਮਤਲਬ ਕਿ ਉਰਦੂ ਹੀ ਲਿਖਿਆ 200 ਸਾਲ ਪਹਿਲਾਂ। ਅਤੇ 400 ਸਾਲ ਪਹਿਲਾਂ, 400-500 ਸਾਲ ਪਹਿਲਾਂ ਸ਼ਾਹ ਹੁਸੈਨ ਕਹਿੰਦਾ ਮਾਏ ਨੀ ਮੈਂ ਕਿਹਨੂੰ ਆਖਾਂ ਦਰਦ ਵਿਛੋੜੇ ਦਾ। ਇਹ ਸਮਝ ਆਉਂਦੀ ਕਿ ਨਹੀਂ? ਇਹ ਜ਼ੁਬਾਨ ਦੀ ਮੈਚੋਰਟੀ ਜਿਹੜੀ ਹੈ ਨਾ, ਜ਼ੁਬਾਨ ਦੀ ਮੈਚੋਰਟੀ ਦੱਸਦੀ ਹੈ ਕਿ ਕਿੰਨੀ ਪੁਰਾਣੀ ਔਰ ਕਿੰਨੀ ਸੁਚਲ ਹੈ। ਅੱਛਾ, ਇੱਕ ਹੋਰ ਗੱਲ ਮੇਰੇ ਜ਼ਿਹਨ ਵਿੱਚ ਐਵੇਂ ਆ ਗਈ, ਕਿਉਂਕਿ ਮੈਂ ਇੱਕ ਮਤਲਬ ਕਿ ਤਾਲਿਬ ਇਲਮਾਂ ਸਾਰਿਆਂ ਦਾ, ਜਿੰਨੇ ਵੀ ਸਾਡੇ ਸੂਫੀ ਸ਼ੁਰਾ ਹੋਏ ਨੇ, ਅਤੇ ਸੁਲਤਾਨ ਬਾਹੂ ਨੂੰ ਕਿਸੇ ਨੇ ਪੁੱਛਿਆ, ਅੱਛਾ ਮਾਈਂਡ ਯੂ ਕਿ ਪੰਜਾਬੀ ਦੇ ਜਿੰਨੇ ਸ਼ੁਰਾ ਨੇ, ਮਤਲਬ ਨਾਂ ਲੈਣ ਦੀ ਜ਼ਰੂਰਤ ਨਹੀਂ, ਮਤਲਬ ਛੋਟੇ ਮੋਟੇ ਖੁਦਾ ਨੇ ਆਪਣੀ ਜ਼ੁਬਾਨ ਦੇ, ਅਤੇ ਇਹ ਹੀ ਨੇ ਨਾ, ਇਹ ਹੀ ਬੰਦੇ ਹੁੰਦੇ ਨੇ ਜਿਹੜੇ ਕ੍ਰੀਏਟ ਕਰਦੇ ਨੇ। ਅੱਲਾਹ ਤਾਲਾ ਨੇ ਕ੍ਰੀਏਟ ਕੀਤਾ ਨਾ, ਅਤੇ ਇਹਨਾਂ ਨੇ ਪੰਜਾਬੀ ਜ਼ੁਬਾਨ ਨੂੰ ਕ੍ਰੀਏਟ ਕੀਤਾ। ਚੁਨਾਚੇ ਬੁੱਲੇ ਸ਼ਾਹ ਲੈ ਲਓ, ਸ਼ਾਹ ਹੁਸੈਨ ਲੈ ਲਓ, ਇਹ ਲੈ ਲਓ ਵਾਰਿਸ ਸ਼ਾਹ ਲੈ ਲਓ, ਹਾਫਿਜ਼ ਬਰਖੁਰਦਾਰ ਲੈ ਲਓ, ਇਹ ਮੰਨੇ ਪਰਮੰਨੇ ਸਨ ਆਪਣਾ ਲਿਖਾਰੀ ਔਰ ਸੂਝਵਾਨ, ਫਾਰਸੀ ਦੇ ਵੀ ਔਰ ਅਰਬੀ ਦੇ ਵੀ। ਉਰਦੂ ਸ਼ਾਇਰਾਂ 'ਚ ਕੋਈ ਇਤਨਾ ਪੜ੍ਹਿਆ ਲਿਖਿਆ ਨਹੀਂ ਸੀ ਜਿੰਨੇ ਇਹ 5-7 ਪੜ੍ਹੇ ਲਿਖੇ ਸਨ। ਤੁਸੀਂ ਬਕਾਇਦਾ ਮਤਲਬ ਹੈ ਕਿ ਤਾਲੀਮ ਦੇ ਹਵਾਲੇ ਨਾਲ ਦੇਖ ਲਓ। ਚੁਨਾਚੇ ਇਹਨਾਂ ਨੂੰ ਪੁੱਛਿਆ ਗਿਆ, ਸੁਲਤਾਨ ਬਾਹੂ ਨੂੰ, ਕਿ ਜੀ ਤੁਸੀਂ ਸਾਰਾ ਕੁਝ, ਤੁਸੀਂ ਫਾਰਸੀ ਦਾ ਵੀ ਕਲਾਮ ਹੈ, ਲੇਕਿਨ ਤੁਸੀਂ ਕਲਾਮ ਅਸਲ ਵਿੱਚ ਪੰਜਾਬੀ 'ਚ ਲਿਖਿਆ ਅਤੇ ਕਿਉਂ ਲਿਖਿਆ? ਉਹਨਾਂ ਇੱਕ ਗੱਲ ਆਖੀ ਸੀ। ਉਹਨਾਂ ਕਿਹਾ ਸੀ ਕਿ ਮੈਂ ਸਾਰੇ ਤਜਰਬੇ ਦੇ ਬਾਅਦ ਇਹਦੀ ਡੈਪਥ ਜਾ ਕੇ ਫਾਰਸੀ, ਅਰਬੀ ਦੀ, ਬਾਕੀ ਜ਼ੁਬਾਨਾਂ ਦੀ, ਮੈਨੂੰ ਇਹ ਪਤਾ ਲੱਗਾ ਹੈ ਕਿ ਅੱਲਾ ਨਾਲ ਗੱਲਾਂ ਕਰਨ ਲਈ ਪੰਜਾਬੀ ਸਭ ਤੋਂ ਸੋਹਣੀ ਜ਼ੁਬਾਨ। ਅਤੇ ਮਤਲਬ ਇਹ ਵੇ ਕਿ ਅੱਛਾ, ਇਹ ਨਾਲ ਹੀ ਮੈਂ ਇੱਕ ਛੋਟਾ ਜਿਹਾ ਹਵਾਲਾ ਹੋਰ ਦੇਣਾ ਚਾਹੁੰਦਾ। ਉਹ ਇਹ ਵੇ ਕਿ ਰਸੂਲੁੱਲਾਹ ਸੱਲਮ ਜਿਹੜੇ ਸਨ, 2 ਵੱਡੇ ਕਸੀਦੇ ਲਿਖੇ ਗਏ। ਇੱਕ ਸੀ ਕਸੀਦਾ ਬਾਂਤ ਸਾਧ, ਇੱਕ ਸੀ ਕਸੀਦਾ ਬੁਰਦਾ, ਜਿਹੜਾ ਸਾਰਿਆਂ ਨੂੰ ਪਤਾ ਹੈ। ਅੱਛਾ, ਅਲਾਮਾ ਬੁਸੀਰੀ ਉਹਨਾਂ ਨੇ ਲਿਖਿਆ। ਪੈਕੇਜਿਸ ਵਾਲਿਆਂ ਨੇ ਇੱਕ ਕਿਤਾਬ ਛਪਦੀ ਹੈ ਕਸੀਦਾ ਬੁਰਦਾ ਦੇ ਬਾਰੇ।
ਉਹਦੇ 'ਚ ਅਸਲ ਚੀਜ਼ ਇਹ ਵੇ ਕਿ ਉੱਤੇ ਅਰਬੀ ਦੇ ਵਿੱਚ ਸ਼ੇਰ ਹੈ ਜਿਹੜੀ ਮੈਨੂੰ ਨਹੀਂ ਆਉਂਦੀ, ਜ਼ਾਹਿਰ ਕਿ ਬਹੁਤ ਕਮਾਲ ਦੀ ਹੋਣੀ। ਉਹਦੇ ਬਾਅਦ ਉਹਦਾ ਫਾਰਸੀ ਤਰਜਮਾ, ਔਰ ਸਿਫਤੁਲ ਹਸਨ ਜ਼ੈਗਮ ਇੰਚਾਰਜ ਨੇ ਇਹਦੇ। ਅੱਛਾ, ਉਸ ਤਰਜਮੇ ਦੇ ਬਾਅਦ ਉਹਦਾ ਉਰਦੂ ਤਰਜਮਾ ਹੈ, ਅਖੀਰ ਇਹਦੇ 'ਚ ਉਹਦਾ ਫਾਰਸੀ ਤਰਜਮਾ। ਫਾਰਸੀ ਤਰਜਮਾ ਕਿਹਨੇ ਕੀਤਾ ਹੈ? ਹਾਫਿਜ਼ ਬਰਖੁਰਦਾਰ ਔਰ ਵਾਰਿਸ ਸ਼ਾਹ ਨੇ। ਉਹਨਾਂ ਡਾਇਰੈਕਟ ਅਰਬੀ ਤੋਂ ਕੀਤਾ ਹੈ। ਔਰ ਮੈਂ ਕੋਈ ਇਹਦੇ ਬਾਰੇ 'ਚ ਐਗਜ਼ੈਜੂਰੇਟ ਨਹੀਂ ਕਰ ਰਿਹਾ, ਤੁਸੀਂ ਉਹ ਸਾਰਾ ਪੜ੍ਹੋ ਜਿਹੜੇ ਵਾਰਿਸ ਸ਼ਾਹ ਔਰ ਹਾਫਿਜ਼ ਬਰਖੁਰਦਾਰ ਦਾ ਤਰਜਮੇ ਨੇ ਸ਼ੇਅਰ ਵਿੱਚ, ਉਹ ਬਾਕੀ ਤਮਾਮ ਜ਼ੁਬਾਨਾਂ ਦੇ ਉੱਤੇ ਨੇ। ਉਹਨਾਂ 'ਚ ਉਹ ਅਸਰ ਹੀ ਨਹੀਂ ਜੋ ਪੰਜਾਬੀ ਤਰਜਮੇ ਦੇ ਵਿੱਚ। ਚੁਨਾਚੇ ਗੱਲ ਕਿਧਰੇ ਦੀ ਕਿਧਰੇ ਨਿਕਲ ਗਈ। ਮੈਂ ਜ਼ਿਆਦਾ ਦੇਰ ਨਹੀਂ ਲਾਉਂਦਾ, ਮੈਨੂੰ ਪਤਾ ਸੁਹੇਲ ਦਾ ਵਕਤ ਬੜਾ ਕੀਮਤੀ ਹੈ। ਇਹਦਾ ਤਾਂ ਚੱਲ ਰਿਹਾ ਹੁੰਦਾ ਨਾ, ਮੀਟਰ ਚੱਲ ਰਿਹਾ ਹੁੰਦਾ। ਹਾਂਜੀ, ਅੱਛਾ। ਅਤੇ ਇੱਕ ਗੱਲ ਮੈਂ ਹਮੇਸ਼ਾ ਕਰਨਾ, ਅਖੀਰ ਜਿਹੜੀ ਮੈਂ ਕਰਨਾ ਚਾਹੁੰਦਾ ਕਿ ਮੇਰਾ ਦਾਗਿਸਤਾਨ ਨਾਮ ਦੀ ਕਿਤਾਬ ਹੈ, ਮੇਰਾ ਬੜਾ ਫੇਵਰੇਟ ਹੈ ਉਹ ਬੰਦਾ, ਰਸੂਲ ਹਮਜ਼ਾ ਤੋਂ, ਬੜਾ ਵੱਡਾ ਸ਼ਾਇਰ ਦਾਗਿਸਤਾਨ ਦਾ। ਔਰ ਫੈਜ਼ ਸਾਹਿਬ ਨੇ ਉਹਦੇ ਤਰਜਮੇ ਕੀਤੇ, ਉਹਨਾਂ ਦੀ ਦੋਸਤੀ ਵੀ ਸੀ। ਅਤੇ ਰਸੂਲ ਜਿਹੜਾ ਹੈ ਉਹ ਸੱਦਾ ਨਾਂ ਦਾ ਕੋਈ ਪਿੰਡ ਹੈ, ਉੱਥੋਂ ਦਾ ਰਹਿਣ ਵਾਲਾ ਸੀ। ਇਹਨਾਂ ਦੀ ਜ਼ੁਬਾਨ ਹੈ ਆਵਾਰ। ਜਦੋਂ ਉਹਨੇ ਲਿਖੀ ਕਿਤਾਬ ਉਦੋਂ ਸਿਰਫ 70,000 ਬੰਦੇ ਉਹਨੂੰ ਬੋਲਦੇ ਸਨ, ਹੁਣ ਜ਼ਿਆਦਾ ਹੋ ਗਏ। ਦੋ ਚੀਜ਼ਾਂ ਸਿਰਫ ਮੈਂ ਕੋਟ ਕਰਾਂ। ਉਹਨੇ ਕਿਹਾ ਕਿ ਸਾਡੇ ਬੜੇ ਪੀਸਫੁਲ ਨੇ ਸਾਰਾ, ਬਾਕੀ ਜ਼ਾਤੀ ਦੁਸ਼ਮਣੀਆਂ ਵੀ ਹੁੰਦੀਆਂ, ਲੇਕਿਨ ਜਿਸ ਗੱਲ ਦੇ ਉੱਤੇ ਕਤਲ ਹੋ ਜਾਂਦਾ ਨਾ, ਉਹ ਤੁਹਾਨੂੰ ਗਾਲ ਕੱਢੇ ਕਿ ਜਾਂ ਤੂੰ ਆਪਣੀ ਆਵਾਜ਼ ਜ਼ੁਬਾਨ ਜਿਹੜੀ ਉਹ ਭੁੱਲ ਜਾਵੇਂ। ਇੱਥੇ ਕਤਲ ਹੋ ਜਾਂਦਾ ਕਿ ਤੂੰ ਇਹ ਕੀ ਕਹਿ ਦਿੱਤਾ, ਮੇਰੀ ਮਾਂ ਦੇ ਖਿਲਾਫ ਗੱਲ ਕੀਤੀ। ਉਹਦਾ ਇੱਕ ਇੰਸੀਡੈਂਟ ਹੈ ਜਿਹੜਾ ਮੈਂ, ਰਸੂਲ ਹਮਜ਼ਾ ਤੋਂ ਇੰਟਰਨੈਸ਼ਨਲ ਫੇਮ ਦਾ ਸੀ। ਇਹ ਗਿਆ ਆਪਣਾ ਪੈਰਿਸ ਕਿਸੇ ਕਾਨਫਰੰਸ ਵਿੱਚ, ਉੱਥੇ ਗਿਆ ਅਤੇ ਪੈਰਿਸ ਦਾ ਕੋਈ ਬੜਾ ਮਸ਼ਹੂਰ ਆਰਟਿਸਟ ਉਸ ਵੇਲੇ ਸੀ, ਉਹ ਇਹਨੂੰ ਮਿਲਣ ਆਇਆ। ਉਹ ਕਹਿਣ ਲੱਗਾ ਜੀ ਮੈਂ ਵੀ ਦਾਗਿਸਤਾਨ ਦਾ ਅਤੇ ਮੈਂ ਵੀ ਉਸੇ ਇਲਾਕੇ ਦਾ, ਅਤੇ ਮੈਂ ਕੋਈ 20-25 ਸਾਲ ਪਹਿਲਾਂ ਇੱਥੇ ਆਇਆ ਸਾਂ, ਇੱਥੇ ਸ਼ਾਦੀ ਕਰ ਲਈ, ਇੱਥੇ ਸੈਟਲ ਹੋ ਗਿਆ। ਚੁਨਾਚੇ ਕਹਿੰਦੇ ਨੇ ਕਿ ਸਾਰਾ ਦਿਨ ਬੈਠੇ ਖਾਂਦੇ ਪੀਂਦੇ ਰਹੇ। ਜ਼ਾਹਿਰ ਫਰਾਂਸ ਵਿੱਚ ਤਾਂ ਬੰਦਾ ਪੀਂਦਾ ਹੀ ਜ਼ਿਆਦਾ ਨਾ, ਖਾਂਦਾ ਤਾਂ ਬੇਵਕੂਫ ਹੀ ਹੈ। ਅੱਛਾ, ਅਤੇ ਉਹ ਵਾਪਸ ਆਏ ਅਤੇ ਰਸੂਲ ਕਹਿੰਦੇ ਨੇ ਕਿ ਮੈਂ ਇੱਕ ਦਿਨ ਘੋੜੇ 'ਤੇ ਜਾ ਰਿਹਾ ਸਾਂ ਪਹਾੜਾਂ ਦੇ ਵਿੱਚ, ਅਤੇ ਯਕਦਮ ਮੈਨੂੰ ਯਾਦ ਆਇਆ ਕਿ ਉਹ ਜਿਹੜਾ ਫਰੈਂਚ ਮੁਸੱਵਰ ਸੀ ਇੱਥੋਂ ਦਾ ਰਹਿਣ ਵਾਲਾ, ਉਹਨੇ ਕਿਹਾ ਸੀ ਕਿ ਮੇਰਾ ਪਿੰਡ ਫਲਾਂ ਆਬਸ਼ਾਰ, ਉਹ ਫਲਾਣੀ ਪਹਾੜੀ ਦੇ ਦਰਮਿਆਨ ਇੱਕ ਜਗ੍ਹਾ। ਉਹ ਪਿੰਡ ਮੈਨੂੰ ਨਜ਼ਰ ਆਇਆ। ਮੈਂ ਕਿਹਾ ਚਲੋ ਮੈਂ ਪਤਾ ਕਰਨਾ ਜਾ ਕੇ। ਮੈਂ ਉੱਥੇ ਗਿਆ ਤਾਂ ਚਾਹੁੰਦੇ ਕੀ ਬੰਦੇ ਸਨ, ਜਿਹੜੇ 10-12 ਘਰਾਣੇ ਸਨ। ਮੈਂ ਕਿਹਾ ਇੱਥੇ ਕੋਈ ਬੰਦਾ ਐਸਾ ਹੈ ਸੀ ਜਿਹੜਾ ਇੱਥੋਂ ਗਿਆ ਬਾਹਰ ਔਰ ਹਾਲੀ ਤੱਕ ਵਾਪਸ ਕਦੀ ਨਹੀਂ ਆਇਆ। ਉਹਨੇ ਕਿਹਾ ਆਹੋ ਹੈ ਸੀ, ਸਾਡਾ ਖਿਆਲ ਹੈ ਮਰ ਗਿਆ, ਉਹਦੀ ਕੋਈ ਖੈਰ ਖਬਰ ਕੋਈ ਨਹੀਂ। ਉਹਨੇ ਕਿਹਾ ਉਹਦਾ ਕੋਈ ਅੱਗਾ ਪਿੱਛਾ ਕੋਈ? ਉਹਨੇ ਕਿਹਾ ਉਹਦੀ ਮਾਂ ਹਾਲੀ ਹੈ। ਮੈਂ ਕਿਹਾ ਜੀ ਉਹਨੂੰ ਬੁਲਾਓ। ਉਹਦੀ ਮਾਂ ਆਈ, ਉਹਨੂੰ ਪਹਿਲਾਂ ਪਤਾ ਲੱਗ ਗਿਆ ਕਿ ਮੈਂ ਉਹਦੇ ਪੁੱਤਰ ਨੂੰ, ਉਹ ਮੈਨੂੰ ਜਫਾ ਮਾਰ ਕੇ ਰੋਂਦੀ ਰਹੀ। ਮੈਨੂੰ ਕਹਿਣ ਲੱਗੀ ਕਿ ਤੁਸੀਂ ਕੀ ਕਰਦੇ ਰਹੇ? ਮੈਂ ਕਿਹਾ ਬਈ ਇਸ ਤਰ੍ਹਾਂ ਖਾਂਦੇ ਪੀਂਦੇ ਰਹੇ ਹਾਂ, ਗੱਲਾਂ ਕਰਦੇ ਰਹੇ, ਸੁਬਾਹ ਤੋਂ ਲੈ ਕੇ ਸ਼ਾਮ ਤੱਕ ਮੇਰੇ ਕੋਲ ਰਿਹਾ। ਇਹ ਖਾਮੋਸ਼ ਜੀ। ਉਹਨੇ ਕਿਹਾ ਅੱਛਾ ਤੁਸੀਂ ਆਪਸ ਵਿੱਚ ਕਿਹੜੀ ਜ਼ੁਬਾਨ ਵਿੱਚ ਗੱਲ ਕਰ ਰਹੇ ਸੀ? ਮੈਂ ਕਿਹਾ ਫਰੈਂਚ ਵਿੱਚ। ਉਹਨੇ ਕਿਹਾ ਕਿ ਉਹ ਆਪਣੀ ਆਵਾਜ਼ ਜ਼ੁਬਾਨ ਭੁੱਲ ਗਿਆ ਹੈ। ਮੈਂ ਕਿਹਾ ਆਹੋ। ਉਹ ਖਾਤੂਨ ਨੇ ਜਿਹੜਾ ਸਿਰ 'ਤੇ ਰੁਮਾਲ ਬੰਨ੍ਹਿਆ ਸੀ ਨਾ, ਉਹ ਆਪਣੇ ਚਿਹਰੇ 'ਤੇ ਪਾ ਲਿਆ। ਰਸੂਲ ਕਹਿੰਦਾ ਹੈ ਕਿ ਜਦੋਂ ਕਿਸੇ ਦਾ ਇਕੱਲਾ ਪੁੱਤਰ ਮਰ ਜਾਏ ਅਤੇ ਮਾਂ ਨੂੰ
ਖਬਰ ਪਹੁੰਚਦੀ ਏ ਤੇ ਉਹ ਆਪਣਾ ਚਿਹਰਾ ਢੱਕ ਲੈਂਦੀ ਏ ਔਰ ਉਹਨੇ ਕਿਹਾ ਤੂੰ ਮੇਰੇ ਪੁੱਤਰ ਨੂੰ ਨਹੀਂ ਮਿਲ ਕੇ ਆਇਆ, ਮੇਰਾ ਪੁੱਤਰ ਮਰ ਗਿਆ। ਇਹਦੇ ਨਾਲ ਮੈਂ ਮਤਲਬ ਇੱਥੇ ਬਹੁਤ ਤਫਸੀਲ ਗੱਲ ਹੋ ਸਕਦੀ ਹੈ, ਜ਼ੁਬਾਨ ਸਾਡੀ ਜਿਹੜੀ ਹੈ ਪੰਜਾਬੀ ਜਿਹੜੀ ਹੈ, ਲੇਕਿਨ ਹੁਣ ਮੈਂ ਇਜਾਜ਼ਤ ਵੀ ਲੈਣੀ ਹੈ। ਬਸ ਇਹ ਵੇ ਕਿ ਮਾਸੀ ਮੇਰੀ ਅਸਾਂ ਮਾਸੀਆਂ ਅਤੇ ਮਾਵਾਂ ਕੋਲ ਹੀ ਸਿੱਖੀ ਜ਼ੁਬਾਨ ਸਾਡੇ ਘਰਾਂ 'ਚ, ਉਹਨਾਂ ਦੇ ਮੁਹਾਵਰੇ ਇਸਤੇਮਾਲ ਕੀਤੇ ਅਤੇ ਮਾਸੀ ਬੁੱਢੀ ਹੋ ਗਈ ਮੇਰੇ ਨਾਲ ਜਿੰਨੀ ਹੋ ਗਈ ਹੋਣੀ। ਅਤੇ ਇੱਕ ਤਾਂ ਬਾਬਾ ਤਨਤੋਸ਼ ਦੀ ਜੱਟੀ ਮਰਦਿਆਂ ਵੇਲੇ ਵੀ ਪੁੱਤਰ ਕਹਿਣ ਲੱਗੇ ਕਿ ਪੁੱਤਰ ਕੁਝ ਗੋਸ਼ਤ ਖਵਾ ਚੰਗੇ ਤਿੱਕੇ ਛਿੱਕੇ, ਮੈਂ ਮਰ ਜਾਣਾ ਫਿਰ। ਮਤਲਬ ਇੰਨੀ ਸ਼ੌਕੀਨ ਖਾਣ ਪੀਣ ਦੀ। ਅਤੇ ਨਿਕਲਿਆ ਨਹੀਂ ਸੀ ਜਾਂਦਾ, ਰਿਕਸ਼ੇ 'ਚ ਬਹਿ ਜਾਏ ਜਾਂ ਮਤਲਬ ਕਾਰ 'ਚ, ਅਤੇ ਬਾਹਰ ਨਿਕਲ ਕੇ ਹਮੇਸ਼ਾ ਕਹਿੰਦੀ ਸੀ ਮੁਸਤਨਸਰ ਇਹ ਬੜੇਪਾ ਜਿਹੜਾ ਨਾ ਇਹਦੇ ਸਿਰ 'ਚ ਮੈਂ 100 ਛਿੱਤਰ ਮਾਰਾਂ ਅਤੇ ਗਿਣਾ ਇੱਕ, ਅਤੇ ਮੈਨੂੰ ਸਮਝ ਨਹੀਂ ਸੀ ਆਉਂਦੀ। ਅੱਜ ਮੈਨੂੰ ਪਤਾ ਲੱਗਾ ਕਿ ਮਾਸੀ ਕੀ ਕਹਿੰਦੀ ਸੀ। ਅੱਛਾ ਮੈਂ ਤਾਂ ਹੁਣ 100 ਛਿੱਤਰ ਮਾਰਨ ਜੋਗਾ ਵੀ ਨਹੀਂ ਰਿਹਾ। ਅਤੇ ਉਸੇ ਮਾਸੀ ਦਾ ਇੱਕ ਸੀ ਤਕੀਆ ਕਲਾਮ ਸੀ ਕਿ ਜਦੋਂ ਮਿਲਦੀ ਸੀ ਮੈਨੂੰ ਆਖਰੀ ਗੱਲ, ਅਤੇ ਕਹਿੰਦੀ ਹੁੰਦੀ ਸੀ ਮਾਂ ਰੱਜ ਗਈ, ਮੈਂ ਤੈਨੂੰ ਵੇਖ ਕੇ ਰੱਜ ਗਈ ਹਾਂ ਮਾਂ। ਅੱਜ ਜਿਹੜੀ ਪੰਜਾਬੀ ਕਾਨਫਰੰਸ ਔਰ ਜਿਹੜੇ ਲੋਕ ਆਏ ਨੇ, ਜਿਹੜੇ ਸ਼ਰੀਕ ਨੇ, ਮੇਰਾ ਖਿਆਲ ਹੈ ਕਿ ਜਿਹੜੀ ਮਾਂ ਹੈ ਪੰਜਾਬੀ, ਉਹਨੇ ਤੁਹਾਨੂੰ ਵੇਖ ਕੇ ਕਿਹਾ ਹੋਣਾ ਹੈ ਕਿ ਮਾਂ ਰੱਜ ਗਈ। ਵਾਹ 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 ਜੀ ਵਾਹ, ਵਾਹ ਜੀ ਵਾਹ। ਕਿਆ ਉਤਾਰ ਕਰਨ ਵਾਲੀਆਂ ਗੱਲਾਂ, ਆਪਣੀ ਮਿੱਟੀ, ਆਪਣੀ ਬੋਲੀ ਦੀ ਮਹਾਨਤਾ ਦਰਸਾਉਂਦੀਆਂ ਗੱਲਾਂ ਸਾਡੇ ਮਾਣਯੋਗ ਮੁਸਤਨਸਰ ਹੁਸੈਨ ਤਾਲੜ। ਮੇਰਾ ਖਿਆਲ ਸਾਰੇ ਜੀ ਖੜੇ ਹੋ ਕੇ ਇਹਨਾਂ ਵਾਸਤੇ, ਇਹਨਾਂ ਦੇ ਮਾਣ 'ਚ ਇਹਨਾਂ ਇੱਕ ਮਿੰਟ ਸਰ, ਇੱਕ ਮਿੰਟ ਸਰ, ਇੱਕ ਮਿੰਟ। ਬਹੁਤ ਬਹੁਤ ਸ਼ੁਕਰਾਨਾ ਮਾਣਯੋਗ ਮੁਸਤਨਸਰ ਹੁਸੈਨ ਤਾਲੜ ਜੀ, ਜਿਨ੍ਹਾਂ ਦੀਆਂ ਗੱਲਾਂ ਦਾ ਰਸ ਚਸ ਅਤੇ ਉਹਨਾਂ ਦੀ ਅੰਦਰ ਲੁਕੀ ਹੋਈ ਸਾਰੀ ਸੂਝ ਨੂੰ ਅਸੀਂ ਮਾਣ ਰਹੇ ਸਾਂ। ਅਤੇ ਇਹ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ। ਯਕੀਨਨ ਤੁਸੀਂ ਜਾਣਦੇ ਹੋ ਕਿ ਉਹਨਾਂ ਨੇ ਦੱਸਿਆ ਵੀ ਉਹਨਾਂ ਦੀ ਤਬੀਅਤ ਥੋੜ੍ਹੀ ਮੱਧਮ ਹੈ, ਉਮਰ ਦੇ ਵੀ 86ਵੇਂ ਵਰ੍ਹੇ 'ਚ ਨੇ, ਲੇਕਿਨ ਅੱਜ ਵੀ ਅੰਦਰੋਂ ਸੁਰਤਸਾਰ ਵਿਚਾਰ ਵੱਲੋਂ ਉਂਝ ਹੀ ਜਵਾਨ ਨੇ, ਉਂਝ ਹੀ ਮਤਲਬ ਸਾਡੇ ਭਲੇ ਦੀ ਪੱਖ ਦੀ, ਸਾਡੀ ਜਾਗਰਤੀ ਦੀ ਉਹ ਗੱਲ ਕਰਦੇ ਨੇ ਔਰ ਕਰਕੇ ਗਏ ਨੇ। ਔਰ ਅੱਲਾ ਕਰੇ ਉਹ ਇੰਝ ਹੀ ਇਸ ਤਰ੍ਹਾਂ ਦਾ ਗਿਆਨ ਵੰਡਦੇ ਰਹਿਣ। ਅੱਛਾ ਵੀ ਜਿਹੜੇ ਜੀ ਬੈਠੇ ਨੇ ਅੱਗੇ, ਪ੍ਰਾਹੁਣਿਆਂ ਨੂੰ ਬੈਠਣ ਦਿਓ ਪਲੀਜ਼। ਪੈਨਸਲ ਲਿਆ, ਉਹ ਮੈਨੂੰ ਬਾਅਦ 'ਚ ਦੱਸੀ, ਠਹਿਰ ਕੇ। ਮੇਰਾ ਖਿਆਲ ਹੈ ਕਿ ਆਪਾਂ ਹੁਣ ਜਿਵੇਂ ਹੁਣੀ ਜਿਹੜਾ ਉਹ ਕਹਿ ਲਓ ਕਿ ਇਲਮ ਅਦਬ ਵਾਲੀਆਂ ਗਹਿਰੀਆਂ ਗੱਲਾਂ, ਇਹਨਾਂ ਦੀ ਤਾਂ ਇਲਮ ਅਦਬ ਦੀ ਰਵਾਇਤ ਵੀ ਉਨੀ ਗਹਿਰੀ ਹੈ, ਅਤੇ ਨਾਲ ਹਾਸ ਰਸ ਦੀ, ਖੁਸ਼ਗਵਾਰੀਅਤ ਦੀ,
ਤੇ ਇੱਕ ਜਿਹੜੀ ਇੱਕ ਸੁਰੰਗਲੀ ਜਿਹੜੀ ਗੁਫ਼ਤਗੂ ਹੁੰਦੀ ਨਾ, ਉਹ ਹੈ ਸਾਡੇ ਅਗਲੇ ਸਾਡੇ ਮਾਣਯੋਗ ਉਚੇਚੇ ਪ੍ਰਾਹੁਣੇ, ਜਿਨ੍ਹਾਂ ਤੇ ਸਾਨੂੰ ਯਕੀਨਨ ਮਾਣ ਹੈ, ਪੰਜਾਬੀਆਂ ਨੂੰ ਮਾਣ ਹੈ, ਕਿਉਂਕਿ ਉਹਨਾਂ ਨੇ ਜਗਤ ਭਰ ਦੇ ਵਿੱਚ ਪੰਜਾਬ ਦਾ ਔਰ ਪੰਜਾਬੀ ਦਾ ਨਾਂ ਫੈਲਾਇਆ। ਔਰ ਪੰਜਾਬੀ ਦੀ ਗੱਲ ਕਰਨ ਵਾਲੇ ਸਾਡੇ ਫਨਕਾਰ ਬਹੁਤ ਨੇ ਇੰਡੀਅਨ ਪੰਜਾਬ 'ਚ, ਜਿਵੇਂ ਸਭ ਹਰ ਜੀ ਆਪਣੀ ਬੋਲੀ, ਵਿਰਸੇ ਦੀ, ਕਲਚਰ ਦੀ ਗੱਲ ਕਰ ਰਿਹਾ ਹੈ, ਪਰ ਇਸ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਪੰਜਾਬ ਔਰ ਪੰਜਾਬੀ ਦੀ ਆਪਣੇ ਘਰਾਣੇ ਦੀ ਤੰਦ ਤੋਂ ਤੰਦ ਨੂੰ ਅੱਗੇ ਤੋਰਦਿਆਂ, ਜਦੋਂ ਪਹਿਲੇ ਜੀ ਜਿਹੜੇ ਸ਼ੁਰੂ 'ਚ ਅਸੀਂ ਕਾਨਫਰੰਸਾਂ ਕੀਤੀਆਂ, ਉਦੋਂ ਤੋਂ ਲੈ ਕੇ ਇਹਨਾਂ ਦੇ ਆਪਣੇ ਕਜ਼ਨ, ਇਹਨਾਂ ਦੇ ਬਜ਼ੁਰਗ ਵੀ ਜਿਨ੍ਹਾਂ ਨੇ ਪੰਜਾਬੀ ਦੇ ਰਸਾਲੇ ਛਾਪੇ, ਵੱਡਾ ਕੰਮ ਹੈ। ਪੰਜਾਬੀ ਦੇ ਹਵਾਲੇ ਇਸ ਲਈ ਕਹਿ ਰਿਹਾ ਉਚੇਚਾ ਕਿ ਇਸ ਘਰਾਣੇ ਦੀ ਬਹੁਤ ਵੱਡੀ ਦੇਣ ਹੈ, ਇਹ ਇੱਕ ਮੁੱਢ ਇਹਨਾਂ ਨੇ ਬੰਨਿਆ। ਉਸ ਤੋਂ ਬਾਅਦ ਪੰਜਾਬੀ ਦਾ ਨਾਵਾਂ ਇਹਨਾਂ ਨੇ ਆਪਣੀ ਕਲਾ ਰਾਹੀਂ ਵੀ ਪੂਰੀ ਦੁਨੀਆ 'ਤੇ ਫੈਲਾਇਆ। ਨਾਂ ਦੱਸਣ ਦੀ ਲੋੜ ਨਹੀਂ, ਜੱਗ ਜਾਣਦਾ ਹੈ। ਜਿਵੇਂ 100 ਹੱਥ ਰੱਸਾ ਸਿਰੇ 'ਤੇ ਗੰਢ ਵਾਲੀ ਗੱਲ ਹੁੰਦੀ ਹੈ, ਜਾਂ 100 ਗੱਲਾਂ ਦੀ ਇੱਕ ਗੱਲ ਹੁੰਦੀ ਹੈ, ਇੰਝ 100 ਜੀਆਂ ਸੁੱਚੀਆਂ ਮਤਲਬ ਬਹੁਤ ਵੱਡਿਆਂ ਫਨਕਾਰਾਂ ਦੇ ਵਿੱਚੋਂ ਇੱਕ ਨਾਂ ਸਭ ਜਾਣਦੇ ਨੇ, ਸੁਹੇਲ ਅਹਿਮਦ ਜੀ। ਮੈਂ ਸਾਰੀ ਮਾਣ ਮੁਹੱਬਤ ਨਾਲ ਕਹਾਂਗਾ ਕਿ ਉਹ ਆਉਣ। ਪਿਛਲੀ ਵਾਰੀ ਵੀ ਇਹਨਾਂ ਨੇ ਬਹੁਤ ਰੰਗਲੀਆਂ ਗੱਲਾਂ ਕੀਤੀਆਂ ਸਨ, ਤੇ ਅੱਜ ਇਸ ਵਾਰੀ ਵੀ ਸਾਡੇ ਉਚੇਚੇ ਪ੍ਰਾਹੁਣੇ ਬਣੇ ਨੇ, ਤੇ ਬਹੁਤ ਮਾਣ ਮੁਹੱਬਤ। ਖੁੱਲ੍ਹ ਕੇ ਜ਼ਰਾ ਤਾੜੀਆਂ। अस्सलाम वालेकुम जी, बहुत शुक्रिया अफजल साहब, बहुत शुक्रिया, जज़ाकल्ला। ਉਹ ਸਾਡੇ ਨਾ ਜੀ ਸੂਈ ਗੈਸ ਆਉਣ ਤੋਂ ਪਹਿਲੇ ਸਾਡੀਆਂ ਮਾਵਾਂ ਹਾਂਡੀ ਚਾੜਨ ਵਾਸਤੇ ਨਾ ਲੱਕੜਾਂ ਦੀ ਅੱਗ ਬਾਲਦੀਆਂ ਹੁੰਦੀਆਂ ਸਨ। ਉਹ ਜੋ ਵੀ ਖਾਣਾ ਪਕਾਣਾ ਇਹ ਉਹ ਹੋ ਜਾਣਾ, ਸੋ ਬਾਅਦ ਵਿੱਚ ਉਹਦੇ 'ਤੇ ਪਾਣੀ ਪਾ ਛੱਡਦੀਆਂ ਸਨ ਅਤੇ ਉਹ ਅੱਗ ਬੁੱਝ ਜਾਂਦੀ ਸੀ। ਉਹ ਤਾਰੜ ਸਾਹਿਬ ਦੀ ਗੁਫ਼ਤਗੂ ਨੇ ਮੇਰੀ ਸਾਰੀ ਅੱਗ ਹੀ ਬੁਝਾ ਛੱਡੀ। ਮੈਂ ਆਪਣੇ ਵੱਲੋਂ ਆਪਣੀ ਗੁਫ਼ਤਗੂ ਦੀ ਹਾਂਡੀ ਚਾੜਨ ਵਾਸਤੇ ਬੜੀ ਅੱਗ ਸ਼ੱਗ ਬਾਲ ਕੇ ਆਇਆ ਸਾਂ, तो ऐसी उन्होंने कमाल गुफ्तगू की थी है तारड़ साहब ने, और इतना इल्म दे गए ने पंजाबी जुबान दे बारे कि वाकई ये असी भी पहली बारी ये गल्लां सुनियां। जिस तरह के तारड़ साहब भी फरमा रहे सन, अहमद रज़ा साहब वास्ते मैं भी यही गल कहांगा कि जदों भी आईदा है बड़ा ही दिल खुश होंदा है, ठंड पै जाती है कि बड़ा सोहना इन्होंने इत्थे मेला लाया हुंदा पंजाबी, ते माँ बोली वास्ते जो ये कर रहे ने इन्हां दा बहुत शुक्रिया अदा करांगा मैं ते बाबा पंजाबी डॉक्टर फकीर मोहम्मद फकीर होरां लो भी, कि इन्होंने बड़ी इन्हां दी मेहरबानी कि इन्होंने माँ बोली दी खिदमत दा बीड़ा उठाया है। ते तुहाडी सारियां दी भी मेहरबानी, तुहाडी सारियां दी भी मेहरबानी, तुसीं पंजाबी वास्ते इकट्ठे हुंदे हो, टाइम कड्ढदे हो। ते वो शैक्सपीयर दा एक कहना है ना जी कि ਜਿਹੜੀਆਂ ਕੌਮਾਂ ਆਪਣਾ ਕਲਚਰ ਭੁੱਲ ਜਾਂਦੀਆਂ ਨੇ ਉਹਨਾਂ ਦੇ ਜੁਗਰਾਫੀਏ ਬਦਲ ਜਾਂਦੇ ਨੇ। ਤੇ ਕਲਚਰ ਜਿਹੜਾ ਹੈ ਉਹਦੀ ਡੈਫੀਨੇਸ਼ਨ ਅਸੀਂ ਜਿਹੜੀ ਕਰਨੇ ਆ ਸਕਾਫਤ ਦੀ, ਉਹ ਆਬਾਓ ਅਜਦਾਦ ਦੀ ਰਵਾਇਤ ਦਾ ਨਾਂ ਸਕਾਫਤ ਹੈ। ਤੇ ਜਿਹੜੀਆਂ ਰਵਾਇਤ ਨੇ ਉਹਦੇ 'ਚ ਸਭ ਤੋਂ ਪਹਿਲੀ ਜਿਹੜੀ ਗੱਲ ਹੈ ਉਹ ਜ਼ੁਬਾਨ ਹੁੰਦੀ ਹੈ, ਮਾਂ ਬੋਲੀ ਹੁੰਦੀ ਹੈ। ਤੇ ਇਸ ਮਾਂ ਬੋਲੀ ਨੂੰ जिस तरह तुसी याब यारीए दी कर रहे हो, अल्लाह तानू बड़ी जजा दवे दी, और अल्लाह ताला साडे पंजाब नू कायम दायम रखे। ये वाकई जिहड़ा जिन्नी तफसील नाल तारड़ साहब ने फरमाया है कि जैसा असर और जैसी गुफ्तगू पंजाबी जुबान साडे पंजाब दे दानिशवरां ने कीती है, वैसी तुहानूं होर किसी जुबान के अदब विच नज़र नहीं आती। और असी जो पढ़िया, जो बजुर्गों कोलों सुनिया पंजाबी दे बारे च, वो डॉक्टर फकीर मोहम्मद फकीर साहब बाबे होरी ना जी,
ਇੱਥੇ ਪੰਜਾਬੀ ਜ਼ੁਬਾਨ ਓਰੰਟੀਅਲ ਕਾਲਜ ਵਿੱਚ ਨਾ ਜੀ ਪਾਰਟੀਸ਼ਨ ਤੋਂ ਬਾਅਦ ਉਹਦਾ ਡਿਪਾਰਟਮੈਂਟ ਬੰਦ ਕਰ ਦਿੱਤਾ ਗਿਆ ਸੀ। ਤੇ ਉਸ ਤੋਂ ਪਹਿਲੇ ਵੀ ਪਾਰਟੀਸ਼ਨ ਤੋਂ ਪਹਿਲੇ ਵੀ ਤੇ ਬਾਅਦ ਵਿੱਚੋਂ ਵੀ ਬਾਬਾ ਫਕੀਰ ਭੱਜੇ ਫਿਰਦੇ ਸਨ। ਸਾਰੇ ਵੱਡੇ ਵੱਡੇ ਜਿਹੜੇ ਲਿਖਾਰੀ ਸਨ ਉਸ ਵਕਤ ਦੇ, ਉਹਨਾਂ ਨੂੰ ਜਾ ਕੇ ਮਿੰਨਤ ਕਰਦੇ ਸਨ ਕਿ ਪੰਜਾਬੀ ਜ਼ੁਬਾਨ ਵਿੱਚ ਲਿਖੋ। ਤੇ ਅੱਗੋਂ ਕੁਛ ਲੋਕ ਇਕਬਾਲ ਦੇ ਬਾਰੇ 'ਚ ਬਹੁਤ ਬੜਾ ਨਾਮ ਅਦਬ ਦੇ ਵਿੱਚ, ਬਲਕਿ ਪੂਰੀ ਦੁਨੀਆ 'ਚ ਅਸੀਂ ਤੇ ਨੰਬਰ 1 ਉਹਨਾਂ ਨੂੰ ਆਨੇ ਆ। ਅਲਾਮਾ ਜਿਹੜੇ ਸਨ ਉਹਨਾਂ ਨੂੰ ਵੀ ਜਾ ਕੇ ਤੇ ਰਿਕੁਐਸਟ ਕਰਦੇ ਹੁੰਦੇ ਸਨ, ਸਿਆਲਕੋਟ ਜਾਣਾ, ਫਿਰ ਲਾਹੌਰ ਆ ਗਿਆ, ਉਹ ਲਾਹੌਰ ਆ ਜਾਣਾ ਕਿ ਤੁਹਾਨੂੰ ਪੂਰੀ ਦੁਨੀਆ ਪੜ੍ਹਦੀ ਏ ਤੇ ਪੰਜਾਬੀ ਜ਼ੁਬਾਨ ਵਿੱਚ ਵੀ ਲਿਖੋ, ਤੁਹਾਡੀ ਮਿਹਰਬਾਨੀ। ਤੇ ਉਹ ਅੱਗੋਂ ਲਾਡ ਕਰਦੇ ਸਨ, ਉਹ ਮੁੰਡਿਆ ਤੂੰ ਕੀ ਮੈਨੂੰ ਤੰਗ ਕਰਨ ਆ ਜਾਂਦਾ ਇਹ ਉਹ। ਤੇ ਬਹੁਤ ਸਾਰੀਆਂ ਉਹਨਾਂ ਦੀਆਂ ਸਿਟਿੰਗਾਂ ਦੇ ਹਵਾਲੇ ਨਾਲ ਗੁਫ਼ਤਗੂ ਹਵਾਲੇ ਲਿਖੇ ਨੇ। ਤੇ ਉਹ ਇਕਬਾਲ ਰਹਿਮਤੁल्लाह ਅਲੈਹ ਫਰਮਾਉਂਦੇ ਸਨ ਕਿ ਉਹ ਯਾਰ ਮੈਂ ਜੋ ਖਿਆਲ ਪੇਸ਼ ਕਰਨਾ ਚਾਹੁੰਦਾ ਮੈਨੂੰ ਉਹਦੇ ਵਾਸਤੇ ਪੰਜਾਬੀ 'ਚੋਂ ਲਫ਼ਜ਼ ਨਹੀਂ ਲੱਭਦੇ, ਮੈਂ ਫਿਰ ਉਰਦੂ ਤੇ ਫਾਰਸੀ ਦਾ ਇਸਤੇਮਾਲ ਕਰਨਾ ਤੇ ਪੰਜਾਬੀ 'ਚ ਮੈਨੂੰ ਉਹ ਲਫ਼ਜ਼ ਨਹੀਂ ਲੱਭਦੇ। ਤੋ ਇੱਕ ਵਾਕਿਆ ਲਿਖੇ ਹੈ ਕਿ ਉਹ ਤੰਗ ਆ ਕੇ ਨਾ ਜੀ ਤੇ ਇਕਬਾਲ ਫਰਮਾਉਂਦੇ ਨੇ ਡਾਕਟਰ ਫਕੀਰ ਨੂੰ ਕਿ ਹੁਣ ਇਹ ਜਿਹੜਾ ਇਹ ਮਿਸਰਾ ਇਹਨੂੰ ਮੈਂ ਪੰਜਾਬੀ 'ਚ ਕੀ ਕਵਾਂ, ਕਿਵੇਂ ਕਵਾਂ? ਗੈਸੂਏ ਤਾਬਦਾਰ ਕੋ ਔਰ ਵੀ ਤਾਬਦਾਰ ਕਰ। ਤੇ ਉਹ ਫਕੀਰ ਨੇ ਉਸੇ ਹੀ ਲਿਖਿਆ, ਹਜ਼ੂਰ ਲਿਸ਼ਕਣ ਵਾਲੀਆਂ ਜ਼ੁਲਫਾਂ ਤਾਂ ਹੀ ਹੋਰ ਜ਼ਰਾ ਲਿਸ਼ਕਾਂਦਾ ਜਾ। ਤੇ ਇਕਬਾਲ ਛੋਟੇ ਸਨ ਬੜੇ, ਫਕੀਰ ਡਾਕਟਰ ਫਕੀਰ ਉਹਨਾਂ ਨਾਲੋਂ ਬਹੁਤ ਛੋਟੇ ਸਨ ਉਮਰ 'ਚ। ਤੇ ਉਹ ਲਾਡ ਨਾਲ ਕਹਿੰਦੇ ਉੱਠ ਦੌੜ ਜਾ ਇੱਥੋਂ। ਤੇ ਇਹੋ ਜਿਹੇ ਬੜੇ ਵਾਕਿਆਤ ਨੇ। ਇਕਬਾਲ ਨੂੰ ਕਾਫੀ ਸ਼ੇਰ ਉਹਨਾਂ ਦੇ ਡਾਕਟਰ ਫਕੀਰ ਨੇ ਫਿਰ ਪੰਜਾਬੀ 'ਚ ਟਰਾਂਸਲੇਟ ਵੀ ਕੀਤਾ। ਜਿਸ ਤਰ੍ਹਾਂ ਹੈਗਾ ਜੀ, ਉਮਰਾਂ ਬੱਧੀ ਦੁਖੀ ਹਯਾਤੀ ਵੈਨ ਕਰੇਂਦੀ ਲੰਮੇ, ਤਦ ਕਿਧਰੇ ਕੋਈ ਮਰਦ ਸਿਆਣਾ ਕੁਦਰਤ ਕੁੱਖੋਂ ਜੰਮੇ। ਅਬ ਮੈਂ ਸਿਆਣੇ ਮਰਦ ਦੀ ਗੱਲ ਕੀਤੀ ਤੇ ਸਿਆਣੇ ਮਰਦ ਲੇਟ ਨਹੀਂ ਆਉਂਦੇ। ਸੋ ਪੰਜਾਬੀ ਬੜੀ ਹੀ ਡੂੰਘੀ, ਰੱਬ ਦੀ ਰਹਿਮਤ ਦੇ ਨਾਲ ਇਹ ਬੜੀ ਡੂੰਘੀ, ਬੜੀ ਗਹਿਰੀ ਜ਼ੁਬਾਨ ਹੈ। ਇਹਦੇ 'ਚ ਤੁਸੀਂ ਕਿਸੇ ਚੀਜ਼ ਦਾ ਵੀ ਇਜ਼ਹਾਰ ਕਰੋ ਤੇ ਤੁਹਾਨੂੰ ਮਜ਼ਾ ਹੀ ਹੋਰ ਆਏਗਾ। ਬਲਕਿ ਇਹ ਹੋਰ ਜਿਹੜੇ ਲਿਖਾਰੀ, ਹੋਰਾਂ ਜ਼ੁਬਾਨਾਂ ਦੇ ਲਿਖਾਰੀ ਨੇ, ਉਹ ਵੀ ਇਸ ਗੱਲ ਨੂੰ ਮੰਨਦੇ ਨੇ। ਜਦੋਂ ਤੁਸੀਂ ਉਹਨਾਂ ਨੂੰ ਟਰਾਂਸਲੇਟ ਕਰਕੇ ਦੱਸੋ ਕਿ ਪੰਜਾਬੀ 'ਚ ਇਹ ਕਿਹਾ ਗਿਆ ਹੈ, ਇਹ ਲਫ਼ਜ਼ ਦਾ ਇਹ ਮਤਲਬ ਹੈ, ਤੇ ਉਹ ਬੜਾ ਮਜ਼ਾ ਲੈਂਦੇ ਨੇ। ਉਹ ਬਹੁਤ ਮਜ਼ਾ ਲੈਂਦੇ ਨੇ ਕਿ ਵਾਕਈ ਇਹ ਤਾਂ ਬੜੀ ਗਹਿਰੀ ਜ਼ੁਬਾਨ ਹੈ। ਤੇ ਇਹ ਹਰ ਲਿਖਾਰੀ ਨੇ ਸਾਬਤ ਵੀ ਕੀਤਾ। ਬਹਰਹਾਲ ਮੈਂ ਇੱਕ ਹੋਰ ਦਰਖਾਸਤ ਇਹ ਕਰਾਂਗਾ ਕਿ ਤੁਸੀਂ ਜਿਸ ਤਰ੍ਹਾਂ ਇਕੱਠੇ ਹੁੰਦੇ ਹੋ, ਤੁਸੀਂ ਅਹਿਮਦ ਰਜ਼ਾ ਸਾਹਿਬ ਨੂੰ ਮੈਂ ਦਰਖਾਸਤ ਕਰਾਂਗਾ ਤੇ ਹੋਰ ਵੀ ਪੰਜਾਬੀ ਦੇ ਜਿੰਨੇ ਵੀ ਖਿਦਮਤਗਾਰ ਨੇ ਇਸ ਵੇਲੇ ਲੱਗੇ, ਸਭ ਨੂੰ ਇਹ ਦਰਖਾਸਤ ਕਰਾਂਗਾ, ਤੁਹਾਡੀ ਮਿਹਰਬਾਨੀ ਹੈ। ਤੁਸੀਂ ਆਪਣਾ ਵੀ ਜ਼ਰੂਰ ਮੇਲਾ ਲਾਓ, ਮਗਰ ਸਾਲ ਵਿੱਚ ਇੱਕ ਦਿਨ ਐਸਾ ਵੀ ਕੱਢੋ ਕਿ ਤੁਸੀਂ ਸਾਰੇ ਇਕੱਠੇ ਹੋ ਕੇ ਨਾ ਜੀ, ਸਾਰੀਆਂ ਤਨਜ਼ੀਮਾਂ ਸਾਰੇ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਤੇ ਪੰਜਾਬੀ ਦਾ ਮੇਲਾ ਲਾਇਆ ਕਰੋ। ਉਹ ਮੇਰੇ ਜ਼ਿਹਨ ਵਿੱਚ ਤਾਂ ਹੁੰਦਾ ਹੈ ਕਿ ਸਾਡੇ ਮਾਡਲ ਟਾਊਨ ਦੇ ਵਿੱਚ ਨਾ ਜੀ ਹਰ ਬਲਾਕ ਦੀ ਆਪਣੀ ਮਸਜਿਦ ਹੈ। ਤੇ ਉੱਥੇ ਮੀਆਂ ਆਮਰ ਮਹਿਮੂਦ ਸਾਹਿਬ ਨੇ ਨਾ ਜੀ ਇਹ ਕੰਮ ਸ਼ੁਰੂ ਕੀਤਾ ਕਿ ਬਈ ਕੋਈ ਇੱਕ ਦਿਨ ਤੇ ਐਸਾ ਹੋਵੇ ਜਿੱਦਣ ਇੱਥੇ ਸਾਰੇ ਨਮਾਜ਼ੀ ਇਕੱਠੇ ਹੋਣ। ਤੇ ਉਹ ਫਿਰ ਈਦ ਦੀ ਨਮਾਜ਼ ਜਿਹੜੀ ਹੈ ਨਾ ਜੀ, ਉਹ ਸਾਰੀਆਂ ਮਸਜਿਦਾਂ ਨੂੰ ਉਹਨਾਂ ਨੇ ਜਾ ਕੇ ਇਮਾਮ ਸਾਹਿਬ ਨੂੰ ਰਿਕੁਐਸਟ ਕੀਤੀ ਕਿ ਯਾਰ ਈਦ ਦੀ ਨਮਾਜ਼ ਇਕੱਠੇ ਅਸੀਂ ਪਾਰਕ 'ਚ ਪੜ੍ਹੀਏ ਕਰੀਏ। ਤੇ ਉਹ ਹੁੰਦੀ ਏ, ਉੱਥੇ 20-25 ਹਜ਼ਾਰ ਬੰਦਾ ਇਕੱਠਾ ਹੁੰਦਾ ਏ। ਤੇ ਉੱਥੇ ਇੱਕ ਯੂਨਿਟੀ ਨਜ਼ਰ ਆਉਂਦੀ ਏ, ਇਸਲਾਮ ਦੀ ਵੀ ਤੇ ਉਹ ਮੁਸਲਮਾਨਾਂ ਦੀ ਵੀ। ਇਸ ਵਾਸਤੇ ਮੈਂ ਸਮਝਦਾ ਕੋਈ ਵੱਡੀ ਗੱਲ ਨਹੀਂ ਹੈਗੀ, ਇਹ ਕੋਈ ਵੱਡੀ ਗੱਲ ਨਹੀਂ ਹੈਗੀ। ਅਗਰ ਤੁਸੀਂ ਇੱਕ ਦੂਜੇ ਨੂੰ ਇੱਜ਼ਤ ਦੇ ਕੇ, ਇੱਕ ਦੂਜੇ ਨੂੰ ਲੀਡ ਦੇ ਕੇ, ਹਰ ਵਾਰੀ ਉੱਥੇ ਇਹੀ ਹੁੰਦਾ ਜੀ ਕਿ ਅੱਜ ਅਗਰ ਇਹ ਈਦ ਦੀ ਨਮਾਜ਼ ਏ ਬਲਾਕ ਦੇ ਇਮਾਮ ਸਾਹਿਬ ਨੇ ਪੜ੍ਹਾਈ ਹੈ ਤੇ ਅਗਲੀ ਈਦ ਦੀ ਨਮਾਜ਼ ਬੀ ਬਲਾਕ ਦੇ ਇਮਾਮ ਸਾਹਿਬ ਪੜ੍ਹਾਉਣਗੇ, ਉਦੋਂ ਅਗਲੀ ਈਦ ਫਿਰ ਸੀ ਬਲਾਕ ਵਾਲਿਆਂ ਦੀ ਵਾਰੀ ਆ ਜਾਏਗੀ। ਇਸ ਤਰ੍ਹਾਂ ਦਾ ਨਾ ਜੀ ਕੋਈ ਬਹਿ ਕੇ ਪਲਾਨ ਜ਼ਰੂਰ ਕਰੋ।
ਬਲਕਿ ਮੈਂ ਤੇ ਆਖਾਂਗਾ ਕਿ ਤੁਸੀਂ ਸਾਰੇ ਅਗਰ ਇਕੱਠੇ ਹੋ ਕੇ ਕੋਈ ਕਮੇਟੀ ਬਣਾ ਲਵੋ ਆਪਣੀ, ਔਰ ਆਪਣੇ ਸਾਰੀਆਂ ਤਨਜ਼ੀਮਾਂ ਦੇ ਜਿਹੜੇ ਬੰਦੇ ਇੱਕ ਇੱਕ ਦੋ ਦੋ ਦੇ ਮੈਂਬਰਸ ਹੋਣ, ਤੇ ਉਹ ਬੈਠ ਕੇ ਇੱਕ ਜਗ੍ਹਾ ਦੇ ਉੱਤੇ ਫੈਸਲਾ ਕਰ ਸਕਦੇ ਨੇ ਬੜੇ ਆਰਾਮ ਨਾਲ। ਜ਼ਰੂਰ ਕਰੋ, ਜ਼ਰੂਰ ਕਰੋ। ਪੰਜਾਬ ਨੂੰ ਤਾਕਤ ਇਸ ਗੱਲੋਂ ਨਹੀਂ ਇਸ ਅਦਬ ਦੇ ਵਿੱਚ ਮਿਲ ਰਹੀ ਕਿ ਅਸੀਂ ਇਕੱਠੇ ਨਹੀਂ ਹੈਗੇ, ਅਸੀਂ ਇਕੱਠੇ ਨਹੀਂ ਹੈਗੇ। ਅਸੀਂ ਸਾਰੇ ਆਪਣੀ ਆਪਣੀ ਦੁਕਾਨ ਖੋਲ ਕੇ ਬੈਠੇ ਹਾਂ ਇਕੱਠੇ ਹੋ ਕੇ। ਮੈਂ ਉਹਦੀ ਮੇਰੇ ਜ਼ਿਹਨ 'ਚ ਇਹ ਗੱਲ ਇਸ ਗੱਲੋਂ ਵੀ ਆਈ ਕਿ ਡਾਕਟਰ ਫਕੀਰ ਨੇ ਨਹੀਂ ਜੀ ਰਹਿਮਤੁल्लाह अलैह ਨੇ ਬਹੁਤ ਸਾਰੇ ਰਸਾਲੇ ਜਿਹੜੇ ਨੇ ਉਸ ਵੇਲੇ ਸ਼ੁਰੂ ਕੀਤੇ। ਆਪਣੇ ਕੋਲ ਉਹਨਾਂ ਨੇ ਸਭ ਤੋਂ ਪਹਿਲਾ ਰਸਾਲਾ ਸ਼ੁਰੂ ਕੀਤਾ ਸੀ, ਉਹ ਪੰਜਾਬੀ ਜ਼ੁਬਾਨ ਦਾ ਪਹਿਲਾ ਪਰਚਾ ਗਿਣਿਆ ਜਾਂਦਾ ਹੈ, ਪੰਜਾਬੀ, ਉਹਦਾ ਨਾਂ ਹੀ ਪੰਜਾਬੀ। ਤੇ ਉਹਦੇ ਬਾਅਦ ਜਿੰਨੇ ਵੀ ਉਹਨਾਂ ਨੇ ਰਸਾਲੇ ਸ਼ੁਰੂ ਕੀਤੇ ਉਹ ਕਿਸੇ ਨਾ ਕਿਸੇ ਆਪਣੇ ਕੁਲੀਗ ਨੂੰ, ਕਿਸੇ ਆਪਣੇ ਸ਼ਾਗਿਰਦ ਨੂੰ, ਕਿਸੇ ਆਪਣੇ ਦੋਸਤ ਨੂੰ ਮੜ ਦਿੰਦੇ ਸਨ ਕਿ ਲੈ ਬਈ ਤੂੰ ਇਹਨੂੰ, ਇਹਦੀ ਖਿਦਮਤ ਹੁਣ ਤੂੰ ਕਰ, ਇਹਨੂੰ ਤੂੰ ਛਾਪ। ਤੇ ਉਹਦੇ ਨਾਲ ਪੰਜਾਬੀ ਦੇ ਵਿੱਚ ਤਾਕਤ ਪੈਦਾ ਹੋਏਗੀ। ਅਗਰ ਅਸੀਂ ਇਹ ਸਾਰੇ ਇਕੱਠੇ ਹੋ ਕੇ ਗੱਲ ਕਰੀਏ ਨਾ ਜੀ ਕਿਸੇ ਵੀ ਪਲੇਟਫਾਰਮ ਦੇ ਉੱਤੇ ਸਾਲ ਵਿੱਚ ਇੱਕ ਵਾਰੀ, ਤੇ ਸਾਨੂੰ ਬੜੀ ਤਾਕਤ ਮਿਲੇਗੀ ਪੰਜਾਬੀ ਜ਼ੁਬਾਨ ਨੂੰ। ਦੂਸਰਾ, ਸਿਰਫ ਨਾ ਜੀ ਮੈਂ ਇਹ ਵੀ ਅਰਜ਼ ਕਰਾਂਗਾ ਕਿ ਸਾਲ ਵਿੱਚ ਇੱਕ ਵਾਰੀ ਤੇ ਅਹਿਮਦ ਰਜ਼ਾ ਸਾਹਿਬ ਤੇ ਉਹਨਾਂ ਦੀ ਟੀਮ ਮਾਸ਼ਾਅੱਲਾ ਬੜਾ ਤਗੜਾ ਮੇਲਾ ਲਾਉਂਦੇ ਨੇ। ਇਹ ਸਿਰਫ ਸਾਲ ਦੀ ਗੱਲ ਨਹੀਂ ਹੋਣੀ ਚਾਹੀਦੀ, ਇਹ ਗੱਲ ਸਾਲ ਬਾਅਦ ਦੀ ਨਹੀਂ ਹੋਣੀ ਚਾਹੀਦੀ, ਹਰ ਰੋਜ਼ ਦੀ ਹੋਣੀ ਚਾਹੀਦੀ। ਰੋਜ਼ ਪੰਜਾਬੀ ਜ਼ੁਬਾਨ ਨਾਲ ਮੁਹੱਬਤ ਕਰੋ, ਰੋਜ਼। ਔਰ ਇੱਕ ਹੋਰ ਮੁਹਿੰਮ ਵੀ ਸ਼ੁਰੂ ਕਰੋ, ਤੁਹਾਡੀ ਬੜੀ ਮਿਹਰਬਾਨੀ, ਇੱਕ ਹੋਰ ਮੁਹਿੰਮ ਵੀ ਸ਼ੁਰੂ ਕਰੋ। ਇਹ ਵੀ ਦੋਸਤਾਂ ਯਾਰਾਂ ਨੂੰ ਕਹਿਣਾ ਸ਼ੁਰੂ ਕਰੋ ਕਿ ਆਪਣੇ ਬਾਲਾਂ ਨੂੰ ਪੰਜਾਬੀ ਬੋਲਣ ਦੀ ਆਦਤ ਪਾਓ। ਆਪਣੇ ਘਰਾਂ ਦੇ ਵਿੱਚ ਪੰਜਾਬੀ ਬੋਲਣ ਦੀ ਆਦਤ ਪਾਓ। ਮੇਰਾ ਇੱਕ ਦੋਸਤ ਹੈ ਕੈਨੇਡਾ 'ਚ, ਤੇ ਉਹ ਆਪਣਾ ਉਹਦੀ ਬੇਟੀ ਜਿਹੜੀ ਹੈ ਉਹ ਵਿਆਹ ਕੇ ਚਲੀ ਗਈ ਹੈ ਕੈਨੇਡਾ ਤੋਂ ਉੱਧਰ ਕਿਸੇ ਹੋਰ ਕੰਟਰੀ 'ਚ ਚਲੀ ਗਈ ਹੈ, ਮੈਨੂੰ ਨਾਂ ਨਹੀਂ ਪਿਆ ਹੁਣ ਆਉਂਦਾ ਉਸ ਮੁਲਕ ਦਾ। ਤੇ ਮੈਂ ਬਾਖੁਦਾ ਰਾਤ ਨੂੰ ਨਾ ਜੀ ਉਸ ਬੱਚੀ ਨੂੰ, ਉਹਦੇ ਘਰ ਬੇਟੀ ਹੋਈ, ਤੇ ਮੈਂ ਉਹਨੂੰ ਫੋਨ ਕਰਕੇ ਨਾ ਜੀ ਤੇ ਪਹਿਲੀ ਗੱਲ ਹੀ ਇਹ ਕੀਤੀ, ਮੈਂ ਕਿਹਾ ਪੁੱਤਰ ਇਹ ਅੰਗਰੇਜ਼ੀ ਤੇ ਆਪੇ ਬੋਲਣ ਲੱਗ ਪੈ ਗਈ, ਇਹ ਜਦੋਂ ਬੋਲਣਾ ਸ਼ੁਰੂ ਕਰੇ ਤੇ ਇਹਦੇ ਨਾਲ ਪੰਜਾਬੀ ਬੋਲੀ ਜੀ, ਤਾਂ ਕਿ ਇਹਨੂੰ ਆਪਣੀ ਮਾਂ ਬੋਲੀ ਦਾ ਪਤਾ ਰਵੇ, ਉਹ ਵੀ ਇਹਨੂੰ ਆਵੇ। ਅੰਗਰੇਜ਼ੀਆਂ ਤੇ ਬੋਲਣ ਲੱਗ ਹੀ ਪੈਂਦੇ ਨੇ। ਤੇ ਜ਼ੁਬਾਨ ਜਿਹੜੀ ਆਪਣੀ ਮਾਂ ਦੀ ਉਹ ਜ਼ਰੂਰ ਹੋਣੀ ਚਾਹੀਦੀ, ਉਹਦੇ ਬਗੈਰ ਨਾ ਜੀ ਤਾਕਤ ਨਹੀਂ ਜੀ ਹੈਗੀ ਜਿਸਮ ਵਿੱਚ। ਜਿਸਮ ਵਿੱਚ ਜਿਸ ਤਰ੍ਹਾਂ ਬਲੱਡ ਜ਼ਰੂਰੀ ਹੈ, ਇਸੇ ਤਰ੍ਹਾਂ ਮਾਂ ਬੋਲੀ ਵੀ ਜ਼ਰੂਰੀ ਹੈ। ਤੁਹਾਡੇ ਅੰਦਰ ਅਗਰ ਤੁਹਾਡੇ ਖੂਨ ਦੇ ਨਾਲ ਨਾਲ ਤੁਹਾਡੀ ਮਾਂ ਬੋਲੀ ਤੁਹਾਡੀਆਂ ਰਗਾਂ 'ਚ ਨਹੀਂ ਦੌੜ ਰਹੀ ਤੇ ਸਮਝੋ ਤੁਸੀਂ ਅੱਧੇ ਮਰ ਗਏ, ਤੁਸੀਂ ਜ਼ਿੰਦਾ ਨਹੀਂ ਹੈਗੇ। ਇਸ ਗੱਲੋਂ ਇਹਦਾ ਪ੍ਰਚਾਰ ਜਿਹੜਾ ਨਾ ਜੀ ਰੋਜ਼ ਕਰਿਆ ਕਰੋ, ਸਾਲ ਬਾਅਦ ਦੀ ਬਜਾਏ ਰੋਜ਼ ਕਰਿਆ ਕਰੋ, ਰੋਜ਼ ਕਰਿਆ ਕਰੋ। ਇਹ ਬੜੀ ਹੀ ਮਿੱਠੀ ਤੇ ਬੜੀ ਪਿਆਰੀ ਜ਼ੁਬਾਨ ਹੈ, ਔਰ ਤੁਹਾਨੂੰ ਮਹਿਸੂਸ ਹੋਣਾ ਸ਼ੁਰੂ ਹੋ ਜਾਏਗਾ। ਤੁਸੀਂ ਇਹ ਦੇਖੋ, ਇਸ ਗੱਲ ਨੂੰ ਕਹਿਣ ਵਿੱਚ ਕੋਈ ਆਰ ਨਹੀਂ, ਔਰ ਜ਼ਰੂਰ ਕਹਿਣੀ ਚਾਹੀਦੀ ਕਿ ਸਾਡੇ ਆ ਚੜ੍ਹਦੇ ਪੰਜਾਬ ਵਾਲੇ ਜਿਹੜੇ ਪੰਜਾਬੀ ਨੇ, ਉਹਨਾਂ ਨੇ ਉਹਨੂੰ ਬਿਲਕੁਲ ਨਹੀਂ ਛੱਡਿਆ। ਉਹ ਆਪਣੇ ਘਰਾਂ 'ਚ, ਆਪਣੀਆਂ ਮਹਿਫਲਾਂ 'ਚ, ਆਪਣੇ ਅਦਬ ਵਿੱਚ ਉਹਨਾਂ ਨੇ ਪੰਜਾਬੀ 'ਤੇ ਬਿਹਤਰੀਨ ਜ਼ੋਰ ਲਾਇਆ ਹੈ। ਔਰ ਅੱਜ ਤੁਸੀਂ ਉਹਨਾਂ ਦੇ ਫਨਕਾਰ ਦੇਖੋ, ਉਹਨਾਂ ਦੇ ਅਦੀਬ ਸ਼ਾਇਰ ਦੇਖੋ, ਪੂਰੀ ਦੁਨੀਆ 'ਚ ਫੈਲੇ ਨੇ, ਔਰ ਬੜੀ ਤਾਕਤ ਉਹਨਾਂ ਦੇ ਅੰਦਰ ਪੈਦਾ ਹੋ ਚੁੱਕੀ ਹੈ। ਇਸ ਵਾਸਤੇ ਇਹਨੂੰ ਨਾ ਜੀ ਲੈ ਕੇ ਬਾਬਾ ਨਜਮੀ ਸਾਹਿਬ ਤਸ਼ਰੀਫ ਲੈ ਆਏ ਨੇ, ਇਹਨਾਂ ਵਾਸਤੇ ਪਹਿਲੇ ਤੇ ਕਲੈਪ ਕਰੋ ਜੀ। ਸਾਡਾ ਭਰਾ ਪ੍ਰੋਫੈਸਰ ਕਲਿਆਣ ਸਿੰਘ ਵੀ ਤਸ਼ਰੀਫ ਰੱਖਦਾ ਹੈ, ਇਹ ਸਾਡਾ ਪਾਕਿਸਤਾਨੀ ਸਿੱਖ ਹੈ, ਬੱਬਰ ਸ਼ੇਰ। ਮੈਨੂੰ ਕਹਿ ਰਿਹਾ ਸੀ ਜੀ ਕਿ ਮੈਨੂੰ ਲੋਕੀ ਪੁੱਛਦੇ ਨੇ ਤੂੰ ਪੀਂਦਾ ਨਹੀਂ, ਤੂੰ ਸਿੱਖ ਹੈ ਵੀ ਹੈ ਕਿ ਨਹੀਂ? ਤੇ ਮੈਂ ਜਨਾਬ ਤੁਹਾਨੂੰ ਇਹ ਕਹਾਂਗਾ ਕਿ ਤੁਸੀਂ ਉਹਨੂੰ ਆਖਿਆ ਕਰੋ ਮੈਂ ਪੀਨਾ ਵਾਂ, ਮੈਨੂੰ ਪਾਕਿਸਤਾਨ ਦੀ ਤੇ ਲਾਹੌਰ ਦੀ ਮੁਹੱਬਤ ਦਾ ਨਸ਼ਾ ਹੈ, ਮੈਂ ਵੀ ਜਨਾਬ ਪੀਨਾ ਵਾਂ। ਬੜਾ ਹੀ ਪਿਆਰਾ ਹੈ। ਅੱਜ ਕੱਲ੍ਹ ਗੌਰਮੈਂਟ ਕਾਲਜ ਵਿੱਚ ਪੰਜਾਬੀ ਡਿਪਾਰਟਮੈਂਟ ਦੇ ਹੈੱਡ ਨੇ, ਔਰ ਇਹ ਵੀ 24 ਘੰਟੇ ਬਾਬਾ ਨਜਮੀ ਸਾਹਿਬ ਦਾ ਮੈਂ ਜ਼ਿਕਰ ਤਾਂ ਕੀਤਾ ਹੈ
ਕੈਨੇਡਾ ਵਿੱਚ, ਇੰਡੀਆ ਵਿੱਚ, ਹਰ ਮੁਲਕ ਦੇ ਅੰਦਰ ਜਾ ਕੇ, ਇੰਗਲੈਂਡ ਵਿੱਚ, ਹਰ ਜਗ੍ਹਾ 'ਤੇ ਪੰਜਾਬੀ ਦਾ ਪ੍ਰਚਾਰ ਕਰ ਰਹੇ ਨੇ। ਅੱਲਾਹ ਤਾਲਾ ਇਹਨਾਂ ਨੂੰ ਹੋਰ ਹਿੰਮਤ ਤੇ ਤਾਕਤ ਦੇਵੇ। ਮੈਂ ਸੁਣ ਕੇ ਤੇ ਬੜਾ ਮਜ਼ਾ ਲਿਆ। ਇਹ ਕੁਛ ਦਿਨ ਪਹਿਲੇ ਮੈਨੂੰ ਪਤਾ ਲੱਗਾ ਇਹਨਾਂ ਦਾ ਉੱਥੇ ਇੰਡੀਆ ਦੇ ਵਿੱਚ ਇਹਨਾਂ ਦਾ ਬੁੱਤ ਵੀ ਬਣਾਇਆ, ਅਗਲਿਆਂ ਨੇ ਸਟੈਚੂ ਬਣਾਇਆ ਇਹਨਾਂ ਦਾ। ਅਤੇ ਜ਼ਾਹਿਰ ਹੈ ਇਹਨਾਂ ਦੀਆਂ ਖਿਦਮਾਤ ਵੇਖ ਕੇ ਉਹਨਾਂ ਨੇ ਇਹਨਾਂ ਨੂੰ ਸਰਾਹਿਆ ਹੈ। ਇਸੇ ਤਰ੍ਹਾਂ ਸਾਨੂੰ ਵੀ ਇੱਥੇ ਨਾ ਜੀ ਇਹਨਾਂ ਲੋਕਾਂ ਨੂੰ ਸਰਾਹਣਾ ਚਾਹੀਦਾ, ਇਹਨਾਂ ਨੂੰ ਭਰਪੂਰ ਦਾਤ ਦੇਣੀ ਚਾਹੀਦੀ। ਅਤੇ ਮੈਂ ਆਖਰ 'ਤੇ ਨਾ ਜੀ ਸਿਰਫ ਇਹ ਜਿਹੜੀ ਹੈ ਨਾ ਜੀ ਪੰਜਾਬੀ, ਉਸ ਬਾਰੇ ਤੁਹਾਨੂੰ ਡਾਕਟਰ ਫਕੀਰ ਦੇ ਇੱਕ ਨਜ਼ਮ ਸੁਣਾਨਾ, ਪੰਜਾਬੀ ਰਾਣੀ। 2 ਨਜ਼ਮਾਂ ਪੇਸ਼ ਕਰਾਂਗਾ, ਇੱਕ ਡਾਕਟਰ ਫਕੀਰ ਦੀ, ਇੱਕ ਫਿਰ ਉਹਨਾਂ ਦਾ ਜਿਹੜਾ ਰਸਾਲਾ ਸੀ ਉਹ ਮੇਰੇ ਨਿੱਕੇ ਭਰਾ, ਅੱਲਾ ਉਹਨਾਂ ਨੂੰ ਜੰਨਤਾਂ 'ਚ ਜਗ੍ਹਾ ਦੇਵੇ, ਪ੍ਰੋਫੈਸਰ ਜੁਨੈਦ ਅਕਰਮ ਸਾਹਿਬ ਛਾਪਦੇ ਰਹੇ। ਜਿੰਨੀ ਦੇਰ ਉਹਦੀ ਜ਼ਿੰਦਗੀ ਸੀ ਉਹ ਬਸ ਫਿਰ ਉਹ ਬਿਮਾਰ ਹੋ ਗਏ ਅਤੇ ਉਹਨਾਂ ਦੀ ਡੈਥ ਹੋ ਗਈ ਚੰਦ ਸਾਲ ਪਹਿਲੇ। ਬੜੀ ਉਹ ਵੀ 24 ਘੰਟੇ ਦਿਨ ਰਾਤ ਉਹ ਵਿਚਾਰਾ ਆਪਣੀ ਮਾਂ ਬੋਲੀ ਦੇ ਪਿੱਛੇ ਹੀ ਲੱਗਾ ਰਿਹਾ ਔਰ ਬਿਮਾਰ ਹੋ ਗਿਆ। ਸਿਹਤ ਦਾ ਵੀ ਉਹਨਾਂ ਖਿਆਲ ਨਾ ਕੀਤਾ। ਇੱਕ ਉਹਨਾਂ ਦਾ ਸੁਣਿਆ ਦਿਆਂਗਾ ਅਤੇ ਪਹਿਲੇ ਮੈਂ ਤੁਹਾਨੂੰ ਪੰਜਾਬੀ ਦੀ ਸੂਰਤ ਵਹਾਨਾ ਬਾਬੇ ਡਾਕਟਰ ਫਕੀਰ ਦੇ ਲਫ਼ਜ਼ਾਂ 'ਚ। ਪੰਜਾਬੀ ਰਾਣੀ, ਬੋਲ ਜ਼ਰਾ ਕੋਈ ਬੋਲ ਬੋਲੀਏ, ਬੋਲ ਜ਼ਰਾ ਕੋਈ ਬੋਲ, ਰੂਪ ਤੇਰੇ ਦੀ ਡੋਲ ਸੁਹਾਨੀ, ਤੂੰ ਸੁੰਦਰ ਪੰਜਾਬੀ ਰਾਣੀ, ਦੇਸ ਪੰਜਾਬ ਮੇਰੇ ਦੀ ਹਾਨੀ, ਤੂੰ ਸੰਮੀ ਮੈਂ ਢੋਲ, ਬੋਲੀਏ ਬੋਲ ਜ਼ਰਾ ਕੋਈ ਬੋਲ। ਅਸਰ ਤੇਰੇ ਤੇਰੀਆਂ ਤਾਸੀਰਾਂ, ਸਿੱਧੇ ਰਾਂਝੇ ਭੋਲੀਆਂ ਹੀਰਾਂ, ਅਸਰ ਤੇਰੇ ਤੇਰੀਆਂ ਤਾਸੀਰਾਂ, ਸਿੱਧੇ ਰਾਂਝੇ ਭੋਲੀਆਂ ਹੀਰਾਂ, ਸੋਹਣੀਆਂ ਤੇ ਮਹੀਂਵਾਲ ਨਜ਼ੀਰਾਂ, ਤੇਰਾ ਇਸ਼ਕ ਨਰੋਲ, ਬੋਲੀਏ ਬੋਲ ਜ਼ਰਾ ਕੋਈ ਬੋਲ। ਤੇਰੇ ਬੋਲ ਫਰੀਦ ਸੁਨਾਏ, ਬਾਹੂ ਹੈਦਰ ਤੂੰ ਭਰਮਾਏ, ਬੁੱਲਾ ਹਾਸ਼ਮ ਤੇਰੇ ਜਾਏ, ਵਾਰਸ ਤੇਰੇ ਕੋਲ, ਬੋਲੀਏ ਬੋਲ ਜ਼ਰਾ ਕੋਈ ਬੋਲ। ਰਾਗ ਤੇਰੇ ਕੰਨੀ ਰਸ ਘੋਲਣ, ਸੁਨ ਮਸਤਾਨਾ ਹਰਦਾ ਡੋਲੇ, ਤੇਰੀਆਂ ਸੱਦਾਂ ਮਾਹੀਆ ਢੋਲੇ, ਲੈਣ ਦਿਲਾਂ ਨੂੰ ਫੋਲ, ਬੋਲੀਏ ਬੋਲ ਜ਼ਰਾ ਕੋਈ ਬੋਲ। ਬਹਿ ਕੇ ਅੱਜ ਝਨਾ ਕਿਨਾਰੇ, ਬਹਿ ਕੇ ਅੱਜ ਝਨਾ ਕਿਨਾਰੇ, ਬੋਲ ਜ਼ਰਾ ਕੋਈ ਬੋਲ ਕਰਾਰੇ, ਨਿੰਮੀ ਸੁਰ ਵਿੱਚ ਮੱਠੀ ਤਾਰੇ, ਕਰ ਕੋਈ ਗੱਲ ਅਡੋਲ, ਬੋਲੀਏ ਬੋਲ ਜ਼ਰਾ ਕੋਈ ਬੋਲ। ਬੋਲ ਫਕੀਰ ਤੇਰੇ ਮਨ ਮੋਹਣੇ, ਮੂੰਹ ਚਿਤ ਲੱਗਦੇ ਸੋਹਣੇ ਸੋਹਣੇ, ਬੋਲ ਜ਼ਰਾ ਚੱਲ ਛੋ ਕੋਈ ਛੋਹਣੇ, ਦਿਲ ਦੀ ਗੰਢੜੀ ਖੋਲ, ਬੋਲੀਏ ਬੋਲ ਜ਼ਰਾ ਕੋਈ ਬੋਲ। ਤੋ ਇੱਕ ਤੁਸੀਂ ਅਕਸਰ ਸੁਣੀ ਹੋਏਗੀ, ਇੱਕ ਸ਼ੇਰ ਤੇ ਜ਼ਰੂਰ ਇਹਦਾ ਸੁਣਿਆ ਹੋਏਗਾ। ਪ੍ਰੋਫੈਸਰ ਜੁਨੈਦ ਸਾਹਿਬ ਨੇ ਵੀ ਪੰਜਾਬੀ ਜ਼ੁਬਾਨ ਵਾਸਤੇ ਜਿਹੜਾ ਸੁਣਿਆ ਦਿੱਤਾ ਹੈ ਉਹ ਵੀ ਮੈਂ ਤੁਹਾਨੂੰ ਦੇਣਾ ਚਾਹਾਂਗਾ। ਤੇਰੀ ਮਾਂ ਬੋਲੀ ਏ ਬੀਬਾ, ਕੱਖਾਂ ਵਾਂਗ ਨਾ ਰੋਲ ਪੰਜਾਬੀ, ਪੜ੍ਹ ਪੰਜਾਬੀ, ਲਿਖ ਪੰਜਾਬੀ, ਗੈਰਤਮੰਦਾ ਬੋਲ ਪੰਜਾਬੀ। ਆਪਣੀ ਮਾਂ ਬੋਲੀ ਨੂੰ ਛੱਡ ਕੇ ਕਾਹਨੂੰ ਦਰ ਦਰ ਰੁਲਦੇ ਫਿਰੀਏ, ਸਾਡੀ ਜਿੰਦ ਤੇ ਜਾਨ ਪੰਜਾਬੀ, ਸਾਡੇ ਦਿਲ ਦੇ ਕੋਲ ਪੰਜਾਬੀ। ਚੜ੍ਹਦੇ ਤੋਂ ਲਹਿੰਦੇ ਤੀਕਰ ਤੇ ਪੂਰਬ ਤੋਂ ਪੱਛਮ ਤੀਕਰ, ਗੋਲ ਸਾਰੀ ਦੁਨੀਆ ਇਸ ਵਿੱਚ ਲਾਵੇ ਚੱਕਰ, ਗੋਲ ਪੰਜਾਬੀ। ਔਰ ਫਿਰ ਕਹਿੰਦੇ ਨੇ ਜੀ, ਇੱਕੋ ਚਾਏ ਮਰਦੇ ਦਮ ਤੀਕਰ ਮੈਂ ਇਹਦੀ ਸੇਵਾ ਕਰਸਾਂ, ਏਵੇ ਮੇਰੀ ਸੰਮੀ ਮੇਰੇ, ਏਵੇ ਮੇਰੀ ਸੰਮੀ ਮੈਂ ਆ ਇਹਦਾ ਢੋਲ ਪੰਜਾਬੀ। ਇਹ ਆ ਸੰਮੀ ਮੇਰੇ ਲਈ ਤੇ ਮੈਂ ਆ ਇਹਦਾ ਢੋਲ ਪੰਜਾਬੀ। ਮੈਂ ਇੱਕ ਘਰ ਛੱਡ ਆਇਆ ਤੇ ਹਾਲ ਮੇਰਾ ਵੀ ਤਾਰੜ ਸਾਹਿਬ ਵਾਲਾ ਹੀ ਹੋ ਗਏ ਆ। ਆਪਣੀ ਆਪਣੀ ਬੋਲੀ ਦੇ ਵਿੱਚ ਸਾਰੀ ਦੁਨੀਆ ਪਈ ਕੁਰਲਾਵੇ, ਜੋ ਕੁਝ ਮਰਜ਼ੀ ਬੋਲਣ ਸਾਰੇ, ਸਭ ਤੋਂ ਭਾਰਾ ਬੋਲ ਪੰਜਾਬੀ। ਗੈਰਾਂ ਬੋਲੀਆਂ ਬੋਲਣ ਨਾਲ ਜੁਨੈਦ ਅਕਰਮ ਜੋ ਗੁੰਝਲ ਪੈ ਗਏ, ਬੋਲ ਕੇ ਆਪਣੀ ਮਾਂ ਬੋਲੀ, ਬੋਲ ਕੇ ਆਪਣੀ ਮਾਂ ਦੀ ਬੋਲੀ ਦਿੱਤੇ ਸਾਰੇ ਖੋਲ ਪੰਜਾਬੀ। ਸੋ ਜ਼ਰੂਰ ਬੋਲੋ ਮਾਂ ਬੋਲੀ, ਜ਼ਰੂਰ ਪਿਆਰ ਕਰੋ ਇਹਦੇ ਨਾਲ। ਤਾਕਤ ਸਿਰਫ ਆਪਣੇ ਕਲਚਰ 'ਚ ਹੀ ਹੈ,
ਤੇ ਕਲਚਰ ਦਾ ਸਭ ਤੋਂ ਪਹਿਲਾ ਜੁਜ਼ ਜਿਸ ਤਰ੍ਹਾਂ ਮੈਂ ਫਰਮਾਇਆ ਹੈ ਉਹ ਮਾਂ ਬੋਲੀ ਹੈ। ਮੈਂ ਪੂਰੀ ਦੁਨੀਆ 'ਚ ਨਾ ਜੀ ਦੇਖਿਆ ਆਪਣਾ ਆਪਣਾ ਕਲਚਰ ਲੋਕ ਪੇਸ਼ ਕਰਦੇ ਨੇ ਔਰ ਬਾ ਖੁਦਾ ਐਵੇਂ ਹੀ ਪੇ ਸੋਹਣੇ ਲੱਗਦੇ ਨੇ। ਸਾਡੇ ਇੱਥੇ ਨਾ ਜੀ ਹੋਰ ਕੋਈ ਏਡੀ ਟੈਨਸ਼ਨ ਨਹੀਂ ਹੈਗੀ, ਕੋਈ ਏਡਾ ਸਿਆਪਾ ਨਹੀਂ ਹੈਗਾ। ਅਸੀਂ ਆਪਣੇ ਕਲਚਰ ਤੋਂ ਦੂਰ ਚਲੇ ਗਏ ਹਾਂ, ਕਲਚਰ ਆਪਣੀ ਸਕਾਫਤ ਭੁੱਲਦੇ ਜਾ ਰਹੇ ਹਾਂ, ਜਿਹਦੀ ਵਜ੍ਹਾ ਤੋਂ ਸਾਨੂੰ ਟੈਨਸ਼ਨਾਂ ਨੇ ਔਰ ਜਿਹਦੀ ਵਜ੍ਹਾ ਤੋਂ ਅਸੀਂ ਪਰੇਸ਼ਾਨ ਹਾਂ। ਬਾ ਖੁਦਾ ਵਰਨਾ ਇਹਦੇ ਨਾਲੋਂ ਸੋਹਣਾ ਮੁਲਕ ਸਾਨੂੰ ਹੋਰ ਕਿਧਰੇ ਨਜ਼ਰ ਨਹੀਂ ਜੀ ਆਇਆ। ਸਾਰੀ ਦੁਨੀਆ ਘੁੰਮੀ ਹੈ, ਪਾਕਿਸਤਾਨ ਆ ਕੇ ਤੇ ਬੰਦਾ ਤਾਕਤ ਮਹਿਸੂਸ ਕਰਦਾ ਹੈ, ਮੁਹੱਬਤ ਮਹਿਸੂਸ ਕਰਦਾ ਹੈ, ਪਿਆਰ ਮਹਿਸੂਸ ਕਰਦਾ ਹੈ। ਇਹਦੇ 'ਚ ਸਿਰਫ ਸਿਆਪਾ ਇਹ ਵੇ ਕਿ ਅਸੀਂ ਆਪਣੀ ਸਕਾਫਤ ਤੋਂ ਦੂਰ ਹੋ ਗਏ ਹਾਂ। ਫਿਰ ਇੱਕ ਵਾਰੀ ਅਹਿਮਦ ਰਜ਼ਾ ਸਾਹਿਬ ਦਾ, ਅਫਜ਼ਲ ਸਾਹਰ ਸਾਹਿਬ ਦਾ, ਆਮਿਰ ਰਜ਼ਾ ਸਾਡੇ ਬੜੇ ਪਿਆਰੇ ਟੈਲੀਵਿਜ਼ਨ ਦੇ ਵੀ ਰਾਈਟਰ ਨੇ, ਉਹ ਵੀ ਇਹਨਾਂ ਦੇ ਸਾਥੀ ਨੇ। ਸਾਰਿਆਂ ਦਾ ਬੜਾ ਸ਼ੁਕਰੀਆ, ਬੜੀ ਮਿਹਰਬਾਨੀ ਇਹਨਾਂ ਦੀ। ਇਹ ਮਾਂ ਬੋਲੀ ਦੀ ਖਿਦਮਤ ਵਾਸਤੇ ਸਾਰਿਆਂ ਨੂੰ ਇਕੱਠਿਆਂ ਕਰਦੇ ਨੇ ਤੇ ਇੱਥੇ ਪਿਆਰ ਮੁਹੱਬਤ ਦਾ ਪੰਜਾਬੀ ਜ਼ੁਬਾਨ ਵਿੱਚ ਮੁਜ਼ਾਹਰਾ ਹੁੰਦਾ ਹੈ। ਬੜੀ ਮਿਹਰਬਾਨੀ ਜੀ, ਬਹੁਤ ਸ਼ੁਕਰੀਆ। ਮੈਂ ਤੁਹਾਡੇ ਕੋਲੋਂ ਮਾफ़ी ਮੰਗਾਂਗਾ ਜੀ। ਮੈਂ ਜਾਣਾ ਇਸ ਗੱਲੋਂ ਹੈ ਕਿ ਮੈਂ ਸ਼ੋਅ ਰਿਕਾਰਡ ਕਰਨਾ ਹੁੰਦਾ, ਮਗਰ ਇੱਥੇ ਮੈਂ ਇਸ ਗੱਲੋਂ ਆ ਜਾਂਦਾ ਕਿ ਮੇਰਾ ਸਾਲ ਚੰਗਾ ਲੰਘ ਜਾਂਦਾ। ਮੈਨੂੰ ਮਾफ़ी ਦੇ ਦੇਣਾ, ਮੈਂ ਜਾਣਾ ਸੀ ਜੀ, ਇਸ ਗੱਲੋਂ ਮੈਂ ਬਹੁਤ ਸ਼ੁਕਰੀਆ। ਅੱਲਾ ਹਾਫਿਜ਼। ਇੱਥੇ ਨਹੀਂ ਹੈਗੀ ਯਾਰ, ਬਹੁਤ ਹਾਂ ਸ਼ੋਰ ਪਲੀਜ਼ ਜ਼ਿਆਦਾ ਕਰ ਦਿਓ, ਆਏ ਇਸ ਕੰਮ ਲਈ ਬਹੁਤ ਅੱਛੇ। ਔਰ ਜੇ ਜਿੰਨਾ ਮਰਜ਼ੀ ਰੌਲਾ ਪਾਓ ਪਰ ਚੁੱਪ ਕਰਕੇ ਪਲੀਜ਼, ਬੋਲਣਾ ਨਹੀਂ, ਆਵਾਜ਼ ਨਾ ਆਵੇ। ਅੱਛਾ, ਸਾਡੇ ਮਾਣਯੋਗ ਪ੍ਰਾਹੁਣੇ ਡਾਕਟਰ ਖਾਲਿਦ ਮਹਿਮੂਦ ਜੋ ਤਮਗਾ ਇਮਤਿਆਜ਼ ਨੇ, ਸਾਡੇ ਕੋਲੋਂ ਆਏ ਨੇ। ਉਹਨਾਂ ਦਾ ਬਹੁਤ ਵੱਡਾ ਨਾਂ ਹੈ ਤੇ ਅਸੀਂ ਉਹਨਾਂ ਦਾ ਵੈਲਕਮ ਕਰਨੇ ਆ, ਸਵਾਗਤ ਕਰਨੇ ਆ, ਬਹੁਤ ਮੁਹੱਬਤ। ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਡਾਕਟਰ ਸਾਹਿਬ ਦਾ ਸਵਾਗਤ ਹੈ। ਅੱਛਾ, ਪੰਜਾਬੀ ਕਾਇਦਾ ਇਹ ਬੜੀ ਕੁਚੇਚੀ ਪੇਸ਼ਕਾਰੀ ਹੈ ਔਰ ਇਹਦੀ ਕਹਿ ਲਓ ਕਿ ਇੱਥੇ ਲੋੜ ਵੀ ਬੜੀ ਹੈ। ਔਰ ਬੱਚੇ ਇਸ ਵੇਲੇ ਸਟੂਡੈਂਟਸ ਬੜੇ ਨੇ ਤੇ ਸ਼ਰਨਜੀਤ ਕੌਰ ਢੇਸੀ ਹੋਰਾਂ UK ਤੋਂ ਨੇ, ਉਹਨਾਂ ਦੀਆਂ ਸਾਂਝਾਂ ਮੁਹੱਬਤਾਂ ਦੇ ਨਾਲ ਇਹ ਗੁਰਮੁਖੀ ਸ਼ਾਹਮੁਖੀ ਕਾਇਦਾ ਜਿਹੜਾ ਹੈ ਉਹ ਛਾਪਿਆ ਹੋਇਆ ਹੈ ਔਰ ਬਾਹਰ ਜਿਹੜਾ ਹੈ ਇੱਥੇ ਵੀ ਸਟੇਜ 'ਤੇ ਵੀ, ਔਰ ਨਹੀਂ ਸਟੇਜ 'ਤੇ ਫਿਰ ਲੋਕ ਜ਼ਿਆਦਾ ਆਉਣ ਨਾ, ਜਿਹੜਾ ਬਾਹਰ ਡੈਸਕ ਹੈ ਨਾ ਉੱਥੇ ਵੀ ਮਿਲ ਜਾਏਗਾ। ਸੋ ਕਿਸੇ ਨੂੰ ਅਗਰ ਕਾਇਦਾ ਚਾਹੀਦਾ ਹੋਵੇ ਤੇ ਸਾਡੇ ਇੱਥੇ ਜਿਹੜੇ ਲੋਕ ਨੇ ਉਹ ਉਹਨਾਂ ਇੰਤਜ਼ਾਮੀਆਂ ਨੂੰ ਕਹਿ ਕੇ ਉਹ ਲੈ ਸਕਦੇ ਨੇ, ਮੇਰੇ ਕੋਲੋਂ ਵੀ ਲੈ ਸਕਦੇ ਨੇ। ਸੋ ਇਹ ਇੱਕ ਬਹੁਤ ਵੱਡਾ ਅਮਲ ਆਰ ਹੋਇਆ। ਇਹਨਾਂ ਦਾ ਇਹ ਆਰ ਜਿਹੜਾ ਹੈ ਇਹ ਸਲਾਹਣਯੋਗ ਹੈ ਤੇ ਸਲਾਹਣਾ ਇਹਨਾਂ ਦੀ ਤਾੜੀਆਂ ਦੇ ਨਾਲ ਕੀਤੀ ਜਾਏ। ਥੈਂਕ ਯੂ ਸ਼ਰਨਜੀਤ ਢੇਸੀ ਜੀ। ਕਹਿੰਦਾ ਕਿੱਦਾਂ, ਕਹਿੰਦਾ ਤੂੰ ਆਪਣੇ ਵੱਟ ਕਢਾ ਮੈਂ ਸਿੱਧਾ, ਤੇ ਹੁਣ ਤੁਸੀਂ ਸਿੱਧੇ ਹੋ ਜਾਓ। ਸਿੱਧੇ ਇਸ ਤਰ੍ਹਾਂ ਕਿ ਬਈ ਬੜੀ ਖੁਸ਼ੀ ਹੈ, ਫੈਮਲੀਜ਼ ਨੇ, ਨੌਜਵਾਨ ਬੱਚੇ ਨੇ, ਪੜਿਆਰ ਨੇ, ਸਾਡੇ ਵਟਕੇ ਨੇ, ਸਾਡੇ ਪ੍ਰਾਹੁਣੇ ਨੇ, ਸਭ ਆਏ ਨੇ। ਔਰ 3 ਦਿਨ ਤੋਂ ਜਿਸ ਤਰ੍ਹਾਂ ਤੁਸੀਂ ਧਿਆਨ ਦੇ ਨਾਲ
ਸਾਡੀਆਂ ਗੱਲਾਂ, ਸਾਡੇ ਪ੍ਰਾਹੁਣਿਆਂ ਦੀਆਂ ਗੱਲਾਂ, ਸਾਡੇ ਸੂਝਵਾਨਾਂ ਵਿਚਾਰਵਾਨਾਂ ਦੀਆਂ ਗੱਲਾਂ ਤੁਸੀਂ ਸੁਣੀਆਂ ਔਰ ਉਹ ਗੱਲਾਂ ਪੂਰੀ ਦੁਨੀਆ 'ਚ ਪਹੁੰਚੀਆਂ ਨੇ। ਅਸੀਂ ਵੇਖ ਰਹੇ ਹਾਂ ਕਿ ਬਹੁਤ ਵਾਇਰਲ ਹੈ ਇਸ ਵੇਲੇ, ਬਹੁਤ ਸਾਰਾ ਇੱਕ ਤਾਂ ਟ੍ਰੈਂਡਿੰਗ 'ਚ ਆ ਗਈ ਹੈ ਸਾਡੀ ਕਾਨਫਰੰਸ ਔਰ ਪੰਜਾਬੀ ਦੀ ਔਰ ਪੰਜਾਬੀਅਤ ਦੀ ਗੱਲ ਜਿਹੜੀ ਹੈ ਉਹ ਫੈਲ ਗਈ ਹੈ ਪੂਰੀ ਦੁਨੀਆ ਦੇ ਵਿੱਚ। ਮੈਨੂੰ ਰਾਤ ਕਿੰਨੀਆਂ ਵੀਡੀਓਜ਼ ਅਜਿਹੇ ਬੰਦਿਆਂ ਵੱਲੋਂ ਆਈਆਂ ਨੇ ਜਿਹਨਾਂ ਕੋਲੋਂ ਕਦੀ ਜ਼ਿੰਦਗੀ 'ਚ ਮੈਸੇਜ ਹੀ ਨਹੀਂ ਆਇਆ ਸਿੱਧਾ ਤੇ ਮੈਂ ਕਿਹਾ ਵਾਓ ਕਮਾਲ ਹੋ ਗਈ ਹੈ। ਤੇ ਇਹ ਉਹ ਕਹਿੰਦੇ ਨੇ ਕਿ 1000 ਮੀਲ ਦਾ ਲੰਮਾ ਸਫ਼ਰ ਇੱਕ ਛੋਟੇ ਜਿਹੇ ਕਦਮ ਤੋਂ ਸ਼ੁਰੂ ਹੁੰਦਾ ਹੈ। ਇਹ ਕਦਮ ਪੁੱਟਿਆ ਗਿਆ, ਹੁਣ ਅਸੀਂ ਪੰਜਾਬੀ 'ਚ ਕਹਿੰਦੇ ਨੇ ਕਿ ਚਾਲੇ ਪੈ ਗਏ ਹਾਂ। ਹੁਣ ਅਸੀਂ ਇੱਕ ਆਵਾਜ਼ ਬਣਾ ਲਈ ਹੈ ਸਾਂਝੇ ਤੌਰ 'ਤੇ ਸੋਸ਼ਲ ਮੀਡੀਆ ਦੇ ਉੱਤੇ ਵੀ, ਔਰ ਨਵੀਂ ਪੀੜ੍ਹੀ ਵੀ ਜਿਹੜੀ ਸਾਡੀ ਨਵੀਂ ਪੀੜ੍ਹੀ ਉਹ ਵੀ ਜਾਗ ਪਈ ਹੈ। ਸੋ ਹੁਣ ਹੌਲੀ ਹੌਲੀ ਸਾਨੂੰ ਲੱਗਦਾ ਹੈ ਕਿ ਬਹੁਤ ਛੇਤੀ, ਜਿਵੇਂ ਸਾਡੇ ਵਜ਼ੀਰ ਤਾਲੀਮ ਹੋਰਾਂ ਨੇ ਪਰਸੋਂ ਆਖਿਆ, ਕਿ ਅਸੀਂ ਅਗਲੇ ਸਾਲ ਦੇ ਵਿੱਚ ਪੰਜਾਬ ਦੇ ਵਿੱਚ ਪੰਜਾਬੀ ਨੂੰ ਪੜ੍ਹਾਈ ਲਿਖਾਈ ਦੀ ਸ਼ਕਲ 'ਚ ਸਕੂਲਾਂ 'ਚ ਲਾਗੂ ਅਸੀਂ ਜ਼ਰੂਰ ਵੇਖਾਂਗੇ ਔਰ ਇਹ ਕੰਮ ਹੋਏਗਾ। ਔਰ ਇਹਦੇ ਵਾਸਤੇ ਸਟਰਗਲ ਅਸੀਂ ਤੇਜ਼ ਕਰਨੀ ਹੈ ਔਰ ਇਸ ਆਪਣੀ ਸਟਰਗਲ ਜੇ ਕਰਨੀ ਹੈ ਤੇ ਜਿਨ੍ਹਾਂ ਹੱਥਾਂ ਨਾਲ ਕਰਨੀ ਹੈ ਉਹਨਾਂ ਹੱਥਾਂ ਨਾਲ ਤਾੜੀਆਂ ਮਾਰੋ ਜ਼ਰਾ। ਅੱਛਾ, ਹੁਣ ਮੈਂ ਇਹ ਸਾਰਾ ਕੁਝ ਇhtਮਾਮ ਇਸ ਲਈ ਗੱਲਾਂ ਬਾਤਾਂ ਕੀਤਾ ਕਿ ਵੀ ਤੁਹਾਨੂੰ ਅੱਜ ਦੇ ਦਿਨ ਦੇ ਹਵਾਲੇ ਨਾਲ, ਜਿਹੜਾ ਅੱਜ ਕਾਨਫਰੰਸ ਦਾ ਤੀਸਰਾ ਦਿਨ ਹੈ ਔਰ ਆਖਰੀ ਦਿਨ ਹੈ, ਇਹ ਦਿਨ, ਇਹ ਪੂਰਾ ਦਿਨ, ਇਸ ਦਿਨ ਦੇ ਸਾਰੇ ਰੰਗ, ਸਾਰੀਆਂ ਵਿਚਾਰ, ਸਾਰੇ ਆਰ, ਇਹ ਦਿਨ ਅਸੀਂ ਮੁਹਸਨ ਲਾਹੌਰ ਸਰ ਗੰਗਾ ਰਾਮ ਹੋਰਾਂ ਦੇ ਨਾਂ ਕੀਤਾ। ਜਿਵੇਂ ਪਹਿਲੇ ਅਹਿਮਦ ਖਾਨ ਖਰਲ ਔਰ ਇਸ ਤਰ੍ਹਾਂ ਰਣਜੀਤ ਸਿੰਘ, ਤੇ ਇਹ ਜਿਨ੍ਹਾਂ ਦਾ ਬਹੁਤ ਵੱਡਾ ਕੰਟਰੀਬਿਊਸ਼ਨ ਹੈ ਲਾਹੌਰ ਦੀ ਜਿਹੜੀ ਇੱਕ ਤਵਾਰੀਖੀ ਜੋ ਬਿਲਡਿੰਗਸ ਨੇ, ਜੋ ਪੂਰਾ ਇਨਫਰਾਸਟਰਕਚਰ ਹੈ, ਉਹ ਸਰ ਗੰਗਾ ਰਾਮ ਜਿਹੜੀ ਕੋਈ ਵੱਡੀ ਥਾਂ ਇਮਾਰਤ ਵੇਖੀਏ, ਔਰ ਹੋਰ ਵੀ ਕਈ ਸੈਕਟਰਸ ਦੇ ਵਿੱਚ ਬਿਜਲੀ ਤਵਾਨਾਈ ਤੋਂ ਲੈ ਕੇ ਹਰ ਰੰਗ ਦੇ ਵਿੱਚ ਸਰ ਗੰਗਾ ਰਾਮ ਹੋਰਾਂ ਦਾ ਬਹੁਤ ਵੱਡਾ ਕੰਮ ਹੈ ਔਰ ਅੱਜ ਤੱਕ ਉਹ ਕੰਮ ਉਹ ਕੰਟੀਨਿਊਟੀ ਦੇ ਵਿੱਚ ਹੈ, ਉਹ ਚੱਲ ਰਿਹਾ ਹੈ। ਸੋ ਸਰ ਗੰਗਾ ਰਾਮ ਦੇ ਹਵਾਲੇ ਨਾਲ, ਕਿਉਂਕਿ ਅੱਜ ਦਾ ਦਿਨ ਉਹਨਾਂ ਦੇ ਨਾਂ ਹੈ ਕਾਨਫਰੰਸ ਦਾ, ਤੇ ਸਾਡੇ ਸੂਝਵਾਨ ਮਿੱਤਰ ਜਿਹੜੇ ਕਿ ਐਨਾਲਿਸਟ ਵੀ ਨੇ, ਪੱਤਰਕਾਰ ਵੀ ਨੇ, ਜਿਹੜੇ ਰਾਈਟਰ ਨੇ, ਬਹੁਤ ਵੱਡੀਆਂ ਉਹਨਾਂ ਦੀਆਂ ਕਿਤਾਬਾਂ ਨੇ, ਬਲਕਿ ਟਰੈਵਲਰ ਵੀ ਨੇ, ਪੂਰੀ ਦੁਨੀਆ ਘੁੰਮੀ ਹੋਈ ਹੈ ਉਹਨਾਂ ਨੇ, ਸਾਡੇ ਪ੍ਰੋਗਰੈਸਿਵ ਔਰ ਅਗਾਂਹ ਵਧੂ ਵਿਚਾਰਧਾਰਾ ਦੇ ਲੋਕ ਨੇ, ਬਹੁਤ ਵਧੀਆ ਪਬਲਿਸ਼ਰ ਨੇ, ਵੱਡੇ ਮਤਲਬ ਸਮਝੋ ਕਿ ਜਿਹੜੀ ਇੱਕ ਸਾਡੀ ਜਮਹੂਰੀਅਤ ਔਰ ਇੱਕ ਇਨਸਾਨੀ ਆਜ਼ਾਦੀ ਔਰ ਹੱਕਾਂ ਦੀ ਜਿਹੜੀ ਇੱਕ ਲਹਿਰ ਹੈ ਉਹਦੇ ਆਗੂਆਂ ਦੇ ਵਿੱਚ ਉਹ ਸ਼ਾਮਲ ਨੇ। ਸੋ ਉਹਨਾਂ ਦਾ ਬਹੁਤ ਵੱਡਾ ਦਾਨ ਹੈ, ਸੂਝ ਦੇ ਪੱਖੋਂ ਵੀ, ਸਿਆਸੀ ਵਿਚਾਰਧਾਰਾ ਪੱਖੋਂ ਵੀ, ਔਰ ਨਤਾਰਿਆਂ ਪੱਖੋਂ ਵੀ। ਐਨਾਲਿਸਟ ਨੇ ਬਹੁਤ ਸਾਰਾ, ਹਰ ਚੈਨਲ 'ਤੇ ਤੁਸੀਂ ਉਹਨਾਂ ਨੂੰ ਅਕਸਰ ਵੇਖਿਆ ਹੋਏਗਾ, ਸਭ ਲੋਕ ਨੇ ਜਾਣਦੇ ਨੇ। ਸਾਡਾ ਸੂਝ ਸਿਆਣਪ ਦਾ ਮਾਣ, ਸਾਡਾ ਮਿੱਤਰ ਪਿਆਰੇ ਜਨਾਬ ਫਾਰੂਕ ਸੁਹੇਲ ਗੋਇੰਦੀ ਅੱਜ ਦੇ ਕੀ ਨੋਟ ਸਪੀਕਰ ਨੇ, ਜੋ ਸਰ ਗੰਗਾ ਰਾਮ ਹੋਰਾਂ ਬਾਰੇ ਗੱਲ ਕਰਨਗੇ। ਮੈਂ ਸਾਰੀਆਂ ਮੁਹੱਬਤਾਂ ਨਾਲ, ਸਾਰਿਆਂ ਦੀਆਂ ਤਾੜੀਆਂ 'ਚ ਸਾਡੇ ਅੱਜ ਦੇ ਉਚੇਚੇ ਵਿਚਾਰਵਾਨ ਜਨਾਬ ਮਾਣਯੋਗ ਫਾਰੂਕ ਸੁਹੇਲ ਗੋਇੰਦੀ ਜੀ ਸਾਡੇ ਨਾਲ ਸਰ ਗੰਗਾ ਰਾਮ ਹੋਰਾਂ ਦੇ ਹਵਾਲੇ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਕਾਨਫਰੰਸ ਦੇ ਹਵਾਲੇ ਨਾਲ ਵੀ ਦੋ ਗੱਲਾਂ ਹੋ ਜਾਣ, ਤੇ ਮੇਰਾ ਖਿਆਲ ਥੋੜ੍ਹਾ ਜਿਹਾ ਮੈਂ ਕਰਦਾ। हाँ हुक्म करोगे तो। ਅੱਛਾ ਜੀ, ਮੇਰਾ ਇੱਕ ਅਰਜ਼ੀ ਹੈ ਕਿ ਬੱਚਿਆਂ ਨੂੰ ਵੀ ਚੁੱਪ ਕਰਾਓ ਤੇ ਮੋਬਾਈਲ ਨੂੰ ਵੀ ਔਰ ਆਪਣੀਆਂ ਗੱਲਾਂ ਨੂੰ ਵੀ, ਔਰ ਖੁਦ ਨੂੰ ਵੀ ਚੁੱਪ ਕਰਾ ਲਓ ਤੇ ਤੁਹਾਨੂੰ ਬੜਾ ਹੀ ਸਵਾਬ ਹੋਣਾ, ਬਖਸ਼ੇ ਜਾਓਗੇ ਤੁਸੀਂ। ਜੀ ਸਾਰੇ ਭੈਣਾਂ ਭਰਾਓ, ਮੇਰੀਆਂ ਧੀਆਂ ਤੇ ਬੇਟਿਓ, अस्सलाम वालेकुम। ਅਮਰਜ਼ਾ ਵੱਟੂ ਸਾਹਿਬ, ਅਫਜ਼ਲ ਸਾਹਿਬ ਤੇ ਖਲੀਲ ਔਜਲਾ ਤੇ ਬਾਕੀ ਉਹਨਾਂ ਦੇ ਸਾਰੇ ਸਾਥੀਆਂ ਨੇ ਬੜਾ ਮੁਸ਼ਕਲ ਤੇ ਅਹਿਮ ਕੰਮ ਸ਼ੁਰੂ ਕੀਤਾ ਹੋਇਆ ਹੈ। ਪੰਜਾਬ ਵਿੱਚ ਸਿਰਫ ਭੰਗੜਾ ਪਾਉਣ ਤੱਕ ਨਹੀਂ, ਨੱਚਣ ਤੱਕ ਨਹੀਂ, ਪੱਗ ਪਾਉਣ ਤੱਕ ਨਹੀਂ, ਬਲਕਿ ਪੰਜਾਬ ਦੇ ਹਕੂਕ ਦੀ ਗੱਲ ਕਰਨ ਦੀ ਉਹਨਾਂ ਜਿਹੜੀ ਬੁਨਿਆਦ ਰੱਖੀ ਹੈ, ਅਸਲ ਗੱਲ ਹੈ ਹੀ ਹੈ। ਔਰ ਜਦੋਂ ਤੁਸੀਂ ਕੋਈ ਕੌਮ ਆਪਣੀ ਤਾਰੀਖ ਨੂੰ ਭੁੱਲ ਜਾਏ ਤੇ ਉਹਦਾ ਕੋਈ ਮੁਸਤਕਬਲ ਵੀ ਨਹੀਂ ਹੁੰਦਾ, ਕਿਉਂਕਿ ਤਾਰੀਖ ਜਿਹੜੀ ਹੈ ਉਹ ਸਬਕ ਦੱਸਦੀ ਹੈ।
ਗਲਤੀਆਂ ਔਰ ਖੂਬੀਆਂ ਔਰ ਉਹਦਾ ਹਾਲ ਵੀ ਕੁਝ ਨਹੀਂ ਹੁੰਦਾ। ਲੇਕਿਨ ਪੰਜਾਬੀ ਕਾਨਫਰੰਸ ਨੇ ਕੁਝ ਅਰਸੇ ਤੋਂ ਆਪਣੀ ਤਾਰੀਖ ਨੂੰ ਖੁਰਚਣ ਕੇ ਜਿਹੜੀ ਉੱਤੇ ਲੰਮਾਬਾਜ਼ੀ ਕੀਤੀ ਗਈ ਸੀ, ਪੰਜਾਬ ਦੇ ਹੀਰੋਜ਼ ਨੂੰ ਜਿਹੜਾ ਮਟਾਇਆ ਗਿਆ ਸੀ ਉਹਨੂੰ ਰੀਡਿਸਕਵਰ ਕਰ ਰਹੇ ਨੇ। ਔਰ ਉਹਦੇ 'ਚ ਗੰਗਾ ਰਾਮ ਬਹੁਤ ਵੱਡਾ ਹੀਰੋ ਹੈ ਪੰਜਾਬ ਦਾ। ਉਹਨੇ ਲਾਹੌਰ ਨੂੰ ਜਿਵੇਂ ਬਣਾਇਆ, ਮੇਰਾ ਖਿਆਲ ਅੱਜ ਤੱਕ ਪਿਛਲੇ 150 ਸਾਲ ਵਿੱਚ ਲਾਹੌਰ ਨੂੰ ਇੰਜ ਕਿਸੇ ਨਹੀਂ ਬਣਾਇਆ। ਲਾਹੌਰ ਦੀ ਕੋਈ ਇਮਾਰਤ ਵੇਖ ਲਓ, ਕੋਈ ਬਿਲਡਿੰਗ ਵੇਖ ਲਓ, ਕੋਈ ਸੜਕ ਵੇਖ ਲਓ, ਹੱਤਾ ਕਿ ਜਿਹੜੇ ਉਹਨੇ ਦਰਖਤ ਲਾਏ ਸਰ ਗੰਗਾ ਰਾਮ ਨੇ, ਉੱਤਰ ਪ੍ਰਦੇਸ਼ ਤੋਂ ਉਹਦਾ ਪਿਓ ਆਇਆ ਔਰ ਪੰਜਾਬ ਆ ਕੇ ਆਬਾਦ ਹੋਏ, ਔਰ ਫਿਰ ਉਹਨੇ ਇੱਥੇ ਨਹਿਰੀ ਨਿਜ਼ਾਮ ਬਣਾਇਆ। ਫਿਰ ਨਹਿਰ ਦਾ ਪਾਣੀ ਉਲਟਾ ਮੋਟਰ ਨਾਲ ਚਲਾ ਕੇ ਟਰਬਾਈਨ ਲਾ ਕੇ ਉਲਟਾ ਚਲਾਇਆ, ਕਾਸ਼ਤਕਾਰੀ ਕਰਨ ਦੇ ਔਰ ਫਲ ਦੇ ਨਏ ਪੌਦੇ ਮੁਤਾਰਫ ਕਰਾਏ। ਯਾਨੀ ਕਿ ਉਹਨੇ ਸਿਰਫ ਇੱਟਾਂ ਗਾਰੇ ਤੇ ਸਰੀਏ ਦੀ ਬਿਲਡਿੰਗਾਂ ਨਹੀਂ ਬਣਾਈਆਂ, ਔਰ ਉਹਦੇ ਨਾਲ ਜਿਹੜੇ ਉਹਨੇ ਦਰਖਤ ਲਾਏ, ਇਹ ਜਿਹਨੂੰ ਤੁਸੀਂ ਔਰ ਅਸੀਂ ਲੋਕ ਠੰਡੀ ਸੜਕ ਕਹਿੰਦੇ ਆ, ਮਾਲ ਰੋਡ, ਉਹਦੇ ਸੜਕ ਤੇ ਲੱਗਿਆ ਇੱਕ ਦਰਖਤ ਅੱਜ ਵੀ ਗੰਗਾ ਰਾਮ ਦਾ ਹੈ। ਔਰ ਉਸ ਦਰਖਤਾਂ ਵਿੱਚੋਂ ਹੀ ਨਾਸਰ ਬਾਗ ਦੇ ਦਰਖਤ ਨੇ ਜਿਹੜੇ ਕਿ ਹੁਣ ਪੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉੱਥੇ ਅਮੀਰ ਲੋਕਾਂ ਦੀ ਗੱਡੀਆਂ ਖਲੋਣ, ਪਜੈਰੋ ਤੇ ਪ੍ਰੈਡੋ ਖਲੋਣ। ਤੇ ਅਸੀਂ ਤਾਰੀਖ ਨੂੰ ਖੁਰਚਣ ਵਿੱਚ ਪੰਜਾਬੀ ਕਿਸੇ ਤਰ੍ਹਾਂ ਵੀ ਘੱਟ ਕੰਮ ਨਹੀਂ ਕਰਦੇ। ਪੰਜਾਬ, ਮੈਂ ਹਮੇਸ਼ਾ ਕਹਿ ਰਿਹਾ ਪਿਛਲੇ 15-20 ਸਾਲਾਂ ਤੋਂ ਕਿ ਪੰਜਾਬ ਦੇ ਹਕੂਕ ਸਿੰਧ, ਪਸ਼ਤੂਨਾ, ਬਲੋਚਾਂ ਤੋਂ ਜ਼ਿਆਦਾ ਖੋਏ ਗਏ ਨੇ, ਕਿਉਂਕਿ ਪੰਜਾਬੀ ਜ਼ਿਆਦਾ ਵਿਕਟਮ ਨੇ। ਜਿੰਨੀ ਨਫ਼ਰਤ ਅੱਜ ਪੰਜਾਬ ਦੇ ਖਿਲਾਫ ਫੈਲਾਈ ਜਾ ਰਹੀ ਹੈ, ਉਹਦੀ ਵਜ੍ਹਾ ਹੀ ਹੈ ਕਿ ਅਸੀਂ ਆਪਣੀ ਤਾਰੀਖ ਨੂੰ ਬਿਆਨ ਨਹੀਂ ਕੀਤਾ। ਮਸਲਨ ਸਾਨੂੰ ਇਹ ਨਹੀਂ ਪੜ੍ਹਾਇਆ ਗਿਆ ਸਕੂਲਾਂ 'ਚ, ਜੰਗੇ ਪਲਾਸੀ ਤੇ ਪੜ੍ਹਾਈ ਗਈ, ਸਰੰਗਾਪਟਮ ਵੀ ਪੜ੍ਹਾਈ ਗਈ, ਚੇਲਿਆਂ ਵਾਲੇ ਦੀ ਜੰਗ ਨਹੀਂ ਪੜ੍ਹਾਈ ਗਈ, ਜਿਹਦੇ 'ਚ ਬਰਤਾਨੀਆ ਦੇ ਅੰਗਰੇਜ਼ ਸਾਮਰਾਜ ਨੂੰ ਗੁਜਰਾਤ ਵਿੱਚ ਉਸੇ ਹੀ ਤਕਰੀਬਨ ਮੁਕਾਮ ਤੇ ਜਿੱਥੇ ਪੋਰਸ ਨੇ ਸਿਕੰਦਰ ਨੂੰ ਸਖਤ ਵਕਤ ਦਿੱਤਾ, ਉੱਥੇ ਚੇਲਿਆਂ ਵਾਲੇ 'ਚ ਉਹਨੂੰ ਤਕਰੀਬਨ ਸ਼ਿਕਸਤ ਹੋ ਗਈ। ਔਰ ਸਭ ਤੋਂ ਵੱਡੀ ਕੈਜੁਅਲਿਟੀਜ਼ ਜਿਹੜੀਆਂ ਹੋਈਆਂ, ਅੰਗਰੇਜ਼ ਦੇ ਕੋਈ 12-13 ਮਰੇ ਸਨ ਪਲਾਸੀ 'ਚ, ਸਰੰਗਾਪਟਮ ਵਿੱਚ ਟੀਪੂ ਸੁਲਤਾਨ ਅਜ਼ੀਮ ਹੋਏਗਾ। ਲੇਕਿਨ ਇਸ ਖਿੱਤੇ 'ਚ ਜਿਹੜੀ ਆਖਰੀ ਜੰਗ ਲੜੀ ਗਈ 1849 ਵਿੱਚ, ਉਹ ਸਾਡੇ ਕਿਸੇ ਨਾ ਸਕੂਲ 'ਚ ਪੜ੍ਹਾਈ ਜਾਂਦੀ ਹੈ, ਨਾ ਕਿਸੇ ਟੀਵੀ ਐਕਟਰ ਨੂੰ ਪਤਾ ਹੈ, ਨਾ ਟੀਵੀ ਐਂਕਰ ਨੂੰ ਪਤਾ ਹੈ, ਨਾ ਕਾਲਮ ਨਗਾਰ ਨੂੰ ਪਤਾ ਹੈ। ਇਹਨਾਂ ਲੋਕਾਂ ਨੇ ਤਾਰੀਖ ਨਾਲ ਕਿਉਂ ਇੰਜ ਕੀਤਾ? ਪੰਜਾਬ ਦੀ ਤਾਰੀਖ, ਗੰਗਾ ਰਾਮ ਦੇ ਹਵਾਲੇ ਨਾਲ ਮੈਂ ਗੱਲ ਕਰਨਾ ਚਾਹੁੰਦਾ ਕਿ ਮੇਰਾ ਇੱਕ ਸਬਜੈਕਟ ਸੀ ਪੀਸ ਸਟੱਡੀਜ਼, ਤੇ ਉਹਦੇ 'ਚ ਮੇਰਾ ਬੋਸਨੀਆ ਸਬਜੈਕਟ ਸੀ ਕਿ ਬੋਸਨੀਆ ਵਿੱਚ ਜਿਹੜਾ ਕਤਲੇਆਮ ਹੋਇਆ ਹੈ। ਅੱਛਾ, ਜਦੋਂ ਜੈਨੋਸਾਈਡ ਹੁੰਦਾ ਨਾ, ਨਸਲਕਸ਼ੀ 'ਚ ਔਰਤ, ਜੱਜ, ਵਕੀਲ, ਦਾਨਸ਼ਵਰ, ਸ਼ਾਇਰ, ਅਦੀਬ, ਜਵਾਨ ਮਾਰਦੇ ਨੇ, ਖਾਲੀ ਫੌਜੀ ਨਹੀਂ। ਬੋਸਨੀਅਨਸ ਦੀ ਜਦੋਂ ਨਸਲਕਸ਼ੀ ਹੋਈ ਤੇ ਉਹਨਾਂ ਇਹ ਸਾਰੀ ਚੀਜ਼ਾਂ ਕਤਲ ਕੀਤੀਆਂ, ਮਾਰੀਆਂ, ਔਰਤਾਂ ਮਾਰੇ, ਜੱਜ ਮਾਰੇ। ਮੈਂ ਇੱਕ ਨੁਸਰਤ ਖਾਤੂਨ ਸੀ ਜਿਹੜੀ ਕਿ ਵਾਰ ਕ੍ਰਾਈਮ ਟ੍ਰਿਬਿਊਨਲ ਵਿੱਚ ਉਹਨੂੰ ਪੇਸ਼ ਵੀ ਵਿਟਨੈਸ ਦੇ ਤੌਰ ਤੇ ਕੀਤਾ, ਔਰ ਮੈਂ ਉਹਨੂੰ ਮਿਲਣ ਗਿਆ, ਉਹ ਕਹਿੰਦੀ ਸੀ ਮੈਂ ਦੱਸ ਨਹੀਂ ਸਕਦੀ ਸਰਬੀਅਨਸ ਨੇ ਮੇਰੇ ਨਾਲ ਕੀ ਕੀਤਾ, ਕਿਉਂਕਿ ਔਰਤ ਪਹਿਲਾ ਵਿਕਟਮ ਬਣਦੀ ਹੈ, ਫਿਰ ਚੀਜ਼ਾਂ ਬਣਦੀਆਂ ਨੇ। ਤੇ ਉੱਥੇ ਇੱਕ ਲਾਇਬ੍ਰੇਰੀ ਹੈ ਸਰਾਈਏਵੋ ਦੀ, ਜਿਹੜੀ ਕਿ ਮਸ਼ਰਕੀ ਯੂਰਪ ਦੀ ਜਾਂ ਬਲਕਾਨ ਖਿੱਤੇ ਦੀ ਸਭ ਤੋਂ ਵੱਡੀ ਜਾਂ ਅਹਿਮ ਲਾਇਬ੍ਰੇਰੀ ਸੀ। 10 ਲੱਖ ਕਿਤਾਬਾਂ, ਮਖਤੂਤਾਤ, ਮੁਖਤਲਿਫ ਜ਼ਬਾਨਾਂ ਦੀਆਂ, ਮੁਖਤਲਿਫ ਅਦਵਾਰ ਦੀਆਂ, ਆਟੋਮਨ ਦੀਆਂ, ਪ੍ਰੀ ਆਟੋਮਨ, ਉਦੋਂ ਬਾਅਦ ਦੀਆਂ ਕਿਤਾਬਾਂ, ਯੂਗੋਸਲਾਵੀਆ ਜਦੋਂ ਮੁਸਤੈਦ ਹੁੰਦਾ ਸੀ ਉਹਦੇ ਲਿਟਰੇਚਰ। ਮੈਂ ਉਹਦੇ ਕੋਲ ਪੁੱਛਿਆ ਕਿ ਇਹ ਸਰਾਈਏਵੋ ਦੀ ਲਾਇਬ੍ਰੇਰੀ, ਚੁੱਕੇ ਇੱਕ ਮੈਨੂੰ ਟਰਾਂਸਲੇਟਰ ਦਿੱਤਾ ਗਿਆ ਸੀ ਪੜ੍ਹਨ ਵਾਸਤੇ, ਮੇਰੀ ਪੜ੍ਹਾਈ ਦਾ ਕੋਰਸ ਸੀ, ਤੇ ਉਹਨੇ ਕਿਹਾ ਕਿ ਇਹ ਜੰਗ ਤੇ ਬੰਦ ਹੋਣ ਤੋਂ ਬਾਅਦ ਅੱਗ ਲੱਗੀ। ਉਦੋਂ ਬਾਅਦ ਮੇਰੇ ਜਿਹੜੇ ਸਿਲੇਬਸ ਵਿੱਚ ਸੀ ਇੱਕ ਟਰਮ ਨਵੀਂ ਆਈ, ਜੈਨੋਸਾਈਡ ਕਹਿੰਦੇ ਨੇ ਨਸਲਕਸ਼ੀ ਨੂੰ। ਇੱਕ ਕਰੂਸ਼ੀਅਨ ਪ੍ਰੋਫੈਸਰ ਨੇ ਇਹ ਇੱਕ ਨਵੀਂ ਟਰਮ ਕੁਆਇਨ ਕੀਤੀ ਹੈ 97 'ਚ, ਮੈਮਰੋਸਾਈਡ ਹੈ ਵੇ ਕਿ ਬੋਸਨੀਅਨਸ ਦੀ ਜਿਹੜਾ ਫਖਰ ਹੈ, ਜਿਹੜਾ ਉਹਦਾ ਗੰਗਾ ਰਾਮ ਹੈ, ਜਿਹੜੀ ਉਹਦੀ ਬਿਲਡਿੰਗ ਹੈ, ਜਿਹੜੀ ਉਹਦੀ ਕਿਤਾਬ ਹੈ, ਜਿਹੜੀ ਉਹਦੀ ਤਾਰੀਖ ਹੈ, ਉਹਦਾ ਪ੍ਰਾਈਡ ਉਹਨੂੰ ਖਤਮ ਕਰ ਦਿਓ। ਤੇ ਪੰਜਾਬੀਆਂ ਨਾਲ 1849 ਵਿੱਚ ਮੈਮਰੋਸਾਈਡ ਸਾਡੀ ਮੈਮਰੀ ਤੋਂ ਕੱਢ ਦਿੱਤਾ ਗਿਆ ਹੈ। ਸਾਨੂੰ ਜੰਗੇ ਪਲਾਸੀ ਪੜ੍ਹਾਇਆ ਜਾਂਦਾ ਹੈ, ਅਲੀਗੜ੍ਹ ਪੜ੍ਹਾਇਆ ਜਾਂਦਾ ਹੈ, ਸਾਨੂੰ लखनऊ का कल्चर, बड़े महज़ब होते हैं जी लखनऊ वाले उर्दू बोल के। लेकिन पंजाब दे जेड़े अदब, अदाब, तहजीब, तमद्दन, शहर, बस्तियां, कस्बे, करदार, गंगा राम, उन्होंने असी जिसले अच्छा जिसले इस्लाम आंदा ना तो असी इस्लाम उर्दू
ਪੇਸ਼ ਕਰ ਰਹੇ ਹਾਂ ਕਿ ਕੁਰਾਨ ਪਾਕ ਮੇਂ ਆਇਆ ਹੈ। ਮੈਂ ਕਿਹਾ ਮੇਰਾ ਪੜਦਾਦਾ ਜਿਹੜਾ ਸੀ ਨਾ ਉਹ ਹਿੰਦੂ ਸੀ, ਮੇਰਾ ਲਕੜਦਾਦਾ ਹਿੰਦੂ ਸੀ, ਮੀਤਰਾਂ ਵਾਲੀ 'ਚ ਤੇ ਮੁਸਲਮਾਨਾਂ 'ਚ ਕੋਈ ਸਈਅਦ ਨਹੀਂ, ਅਸੀਂ ਇੱਥੋਂ ਦੇ ਹੀ ਹਾਂ। ਵੈਸੇ DNA ਨੇ ਸਾਬਤ ਕੀਤਾ ਸਾਰੇ ਹੀ ਇੱਥੋਂ ਦੇ ਨੇ, ਜਿੰਨੇ ਵੀ ਨੇ 99% ਐਸੀ ਧਰਤੀ ਦੇ ਨੇ। ਮੈਂ ਕਿਹਾ ਉਹ ਜਿਸਲੇ ਮੁਸਲਮਾਨ ਹੋਇਆ ਸੀ ਉਹ ਤੇ ਪੰਜਾਬੀ 'ਚ ਹੋਇਆ ਸੀ, ਉਹਨੂੰ ਕਿਸੇ ਸੂਫੀ ਬਾਬੇ ਨੇ ਮੁਸਲਮਾਨ ਕੀਤਾ ਸੀ, ਮੀਤਰਾਂ ਵਾਲੀ 'ਚ ਉਰਦੂ 'ਚ ਨਹੀਂ ਸੀ ਹੋਇਆ। ਤੇ ਇਹ ਸਾਡੀ ਜਿਹੜੀ ਯਾਦਾਸ਼ਤ ਤੇ ਗੰਗਾ ਰਾਮ ਸਾਨੂੰ ਪੇਸ਼ ਕੀਤਾ ਗਿਆ, ਤਾਂ ਹੀ ਜਦੋਂ ਸੋ ਕਾਲਡ ਜਹਾਦ ਹੋਇਆ, ਇੱਥੇ ਲਾਹੌਰ ਦੇ ਮੰਦਰ ਢਾਏ, ਗੁਰਦੁਆਰੇ ਮੁਤਾਸਰ ਹੋਏ, ਅਸੀਂ ਸਾਡੇ ਲਾਹੌਰ ਦੇ ਜਿਹੜੇ ਜ਼ਿੰਦਾ ਦਲਾਨ ਸਨ ਇਨਵਰਟਿਡ ਕੋਮਾਂ 'ਚ, ਉਹਨਾਂ ਜਾ ਕੇ ਉਹ ਸਮਾਧੀ ਵੀ ਜਾ ਕੇ ਤਬਾਹ ਕੀਤੀ, ਜਿਹੜੀ ਕਿ ਅਫਸੋਸਨਾਕ। ਔਰ ਗੰਗਾ ਰਾਮ ਨੇ ਜਿਹੜਾ ਹਸਪਤਾਲ ਬਣਾਇਆ ਉਹਦੇ 'ਚ ਇਹ ਨਹੀਂ ਸੀ ਕਿ ਸਿੱਖ ਜਾਂ ਹਿੰਦੂ ਜਾ ਕੇ ਉਹਦੇ 'ਚ ਇਲਾਜ ਕਰਾਉਣਗੇ, ਜ਼ਿਆਦਾ ਮੁਸਲਮਾਨ ਗਰੀਬ ਸਨ, ਉਹ ਹੀ ਜਾਂਦੇ ਸਨ ਇਲਾਜ ਕਰਾਉਣ। ਸਿੱਖ ਅਮੀਰ ਤੇ ਫਿਰ ਖੁਸ਼ਹਾਲ ਸਨ ਲਾਹੌਰ ਦੇ, ਜ਼ਿਆਦਾਤਰ ਮੁਸਲਮਾਨ ਪਸਮਾਨਦਾ ਸਨ ਉਸਲੇ ਵੀ। ਤੇ ਜਿਹੜਾ ਪੰਜਾਬੀਆਂ ਨਾਲ ਤਰੋ ਹੈ, ਅਫਜ਼ਲ ਸਾਹਰ ਸਾਹਿਬ, ਤੁਸੀਂ ਔਰ ਵੱਟੂ ਸਾਹਿਬ ਔਰ ਖਲੀਲ ਉਲਜਾ ਸਾਹਿਬ ਜੇ ਤੁਹਾਡੀ ਤਹਿਰੀਕ 'ਚ ਸ਼ਾਮਲ ਹੋ ਗਏ ਨੇ, ਪੰਜਾਬ ਦੇ ਸਿਆਸੀ ਹਕੂਕ ਸਲਬ ਹੋਏ ਨੇ, ਜ਼ਬਾਨ ਸਲਬ ਕੀਤੀ ਗਈ ਹੈ, ਪੰਜਾਬ ਦੀ ਤਾਰੀਖ ਖੁਰਚ ਦਿੱਤੀ ਗਈ ਹੈ, ਸਾਨੂੰ ਦੱਸਿਆ ਨਹੀਂ ਜਾਂਦਾ। ਮਸਲਨ ਲਾਹੌਰ ਦੀ ਤਾਰੀਖ ਮੈਂ ਜੇ ਅਗਰ ਤੁਹਾਨੂੰ ਬਿਆਨ ਕਰਾਂ, ਮੈਂ ਕਹਿਣਾ ਨਹੀਂ ਚਾਹੁੰਦਾ ਸੀ ਸਿਲਸਿਲਾ, ਮੈਨੂੰ ਇੱਕ ਦੋਸਤ ਦਾ ਫੋਨ ਆਇਆ, ਲਾਹੌਰ ਦੀ ਤਾਰੀਖ ਸ਼ਾਹ ਹੁਸੈਨ ਤੱਕ ਨਹੀਂ, ਲਾਹੌਰ ਦੀ ਤਾਰੀਖ ਬੁੱਲੇ ਸ਼ਾਹ ਤੱਕ ਜਾਂ ਇਹ ਸਾਰੇ ਖਿੱਤੇ। ਲਾਹੌਰ ਹੜੱਪਿਆਈ ਤਹਿਜ਼ੀਬ ਦਾ ਕਸਬਾ ਹੈ, ਲਾਹੌਰ ਹੜੱਪਿਆਈ ਤਹਿਜ਼ੀਬ ਦਾ ਕਸਬਾ ਹੈ। ਔਰ ਇਹ ਮੈਂ ਕਿਤਾਬ ਲਿਖ ਰਿਹਾ, ਪੰਜਾਬ ਦੇ ਮੈਂ ਸਫ਼ਰ ਕਰ ਰਿਹਾ ਛੋਟੀ ਬਸਤੀਆਂ ਦੇ, ਕਿ ਇਹ ਪੰਜਾਬ ਦੀ ਤਾਰੀਖ ਨੂੰ ਕਿੰਜ ਸਾਡੇ ਇੱਥੇ 1947 ਤੋਂ ਨਹੀਂ 1849 ਤੋਂ ਜਿਹੜਾ ਕੋਲੋਨਾਈਜੇਸ਼ਨ ਅੰਗਰੇਜ਼ ਨੇ ਨੋਬਾਦੀਆਤੀ ਨਿਜ਼ਾਮ ਇਸਟੈਬਲਿਸ਼ ਕੀਤਾ, ਉਦੋਂ ਬਾਅਦ ਮੈਂ ਕਦੀ ਮੈਕਡੋਨਲਡ ਜਾਣਾ, ਮੈਂ ਆਈਸਕ੍ਰੀਮ ਬੜੀ ਸ਼ੌਕੀਨ ਹਾਂ ਆਈਸਕ੍ਰੀਮ ਦਾ, ਤੇ ਮੈਂ ਕਿਹਾ ਚਲੋ ਆਈਸਕ੍ਰੀਮ, ਉਹ ਮੈਨੂੰ ਉਰਦੂ 'ਚ ਕਹੇਗੀ ਸਰ ਵੀ ਹੈਵ ਅਨਦਰ ਪੈਕੇਜ, ਉਹ ਡੀਲਾਂ ਹੁੰਦੀਆਂ ਨੇ। ਮੈਂ ਕਿਹਾ ਮੈਨੂੰ ਬੇਟਾ ਮੈਂ ਕਰੇਲੇ ਗੋਸ਼ਤ ਖਾ ਲੈਣਾ, ਮੈਂ ਗੰਡੇ ਗੋਸ਼ਤ ਖਾਣ ਵਾਲਾ ਬੰਦਾ ਵਾਂ, ਭਿੰਡੀ ਖਾਣਾ, ਤੂੰ ਮੈਨੂੰ ਦੱਸ ਰਹੀ ਹੈ ਬਰਗਰ ਖਾ ਲੈ, ਮੈਂ ਤੇ ਤੇਰੇ ਕੋਲ ਆਈਸਕ੍ਰੀਮ ਖਾਣ ਆਇਆ। ਸੋ ਉਹ ਜਿਹੜੇ ਮੈਂ ਪੰਜਾਬੀ ਬੋਲਣਾ ਨਾ, ਇਹ ਵੇ ਉਹ ਕਲੋਨੀਅਲ ਬਿਹੇਵੀਅਰ, ਉਹ ਇਨਸਲਟ ਫੀਲ ਕਰਦੀ ਹੈ, ਕਿਉਂਕਿ ਉਹਦੀ ਟ੍ਰੇਨਿੰਗ ਵਿੱਚ ਹੈ ਕਿ ਉਰਦੂ ਬੋਲਣੀ ਹੈ, ਅੰਗਰੇਜ਼ੀ ਬੋਲਣੀ ਹੈ। ਮੈਂ ਇੱਕ ਦਿਨ KFC ਚਲਾ ਗਿਆ, ਮੈਂ ਪਸੰਦ ਨਹੀਂ ਕਰਦਾ, ਤੇ ਬੱਚੀ ਨੂੰ ਮੈਂ ਕਿਹਾ ਬੇਟਾ ਤੂੰ ਮਾਡਲਿੰਗ ਕਰ ਰਹੀ ਹੈ ਇੱਥੇ, ਮਾਜ਼ਰਤ ਦੇ ਨਾਲ ਵਾਕਈ ਮਾਡਲਿੰਗ ਕਰ ਰਹੀ ਸੀ, ਕਿਉਂਕਿ ਮਰਦ ਵੀ ਸਾਡੇ ਮਾਡਲਿੰਗ ਵੇਖਣ ਆਉਂਦੇ ਨੇ। ਮੈਂ ਤੈਨੂੰ ਜਿਹੜਾ ਆਰਡਰ ਦਿੱਤਾ ਪੁੱਤਰ ਤੂੰ ਮੈਨੂੰ 10 ਮਿੰਟ ਤੋਂ, ਉਹ ਮੈਂ ਜਿਹੜੇ ਪੰਜਾਬੀ ਬੋਲ ਰਿਹਾ ਸੀ ਤਾਂ ਉਹ ਇਨਸਲਟ ਫੀਲ ਕਰ ਰਹੀ ਸੀ। ਆਰਾ ਤਬਕਾ ਵਿਚਾਰੀ ਬੱਚੀ ਦਾ ਕੀ ਹੋਏਗਾ ਜਿਹੜੀ ਉੱਥੇ 15-20 ਹਜ਼ਾਰ ਰੁਪਏ ਦੀ ਮੁਲਾਜ਼ਮ ਹੋਏਗੀ। ਇਹ ਸਾਡੇ ਜਿਹੜਾ ਕਲੋਨੀਅਲ ਬਿਹੇਵੀਅਰ ਸਾਡੇ ਅੰਦਰ ਇਸਟੈਬਲਿਸ਼ ਕੀਤਾ ਹੈ, ਪੰਜਾਬੀ ਨਾ ਬੋਲਣ ਦਾ, ਪੰਜਾਬੀ ਨਾ ਪੜ੍ਹਨ ਦਾ, ਪੰਜਾਬੀ ਤੇ ਫਖਰ ਨਾਲ, ਇਹ ਪੰਜਾਬੀ ਜੀ ਮਸਖਰਿਆਂ ਦੀ ਤੇ ਜੁਗਤਾਂ ਦੀ ਜ਼ਬਾਨ ਹੈ। ਉਹ ਇਹ ਪੰਜਾਬੀ ਇਸ ਖਿੱਤੇ ਦੀ ਕਦੀਮ ਜ਼ਬਾਨ ਹੈ। ਅੱਛਾ ਅੱਜ ਕੱਲ੍ਹ ਇੰਡਸ ਵੈਲੀ ਸਿਵਲਾਈਜੇਸ਼ਨ ਬੜਾ ਚਾਮੀ ਮੈਂ ਜਾਣਾ ਹੈ, ਇੰਡਸ ਮੈਂ ਕਹਿੰਦੀ ਹੜੱਪਿਆਈ ਤਹਿਜ਼ੀਬ ਹੈ। ਮਹੰਜੂ ਦਾੜੂ ਇਜ਼ ਦ ਲਾਸਟ ਐਂਡ ਆਫ ਇੰਡਸ ਵੈਲੀ। ਔਰ ਮਹੀਰਗੜ੍ਹ 'ਚ ਜਿਹੜਾ ਖੰਡਰ ਮਿਲੇ ਨੇ ਹੜੱਪਿਆਈ, ਉਦੋਂ ਬਾਅਦ ਰਾਖੀਗੜ੍ਹ ਜਿਹੜਾ ਕਿ ਇੰਡੀਅਨ ਹਰਿਆਣਾ ਪੰਜਾਬ ਜਿਹੜਾ ਕਿ ਹੁਣ ਉਹਦਾ ਪੰਜਾਬ ਵੀ ਤੋੜਿਆ ਹੈ। ਔਰ ਐਸੇ ਤਰ੍ਹਾਂ ਤਕਸੀਮੇ ਹਿੰਦ ਨਹੀਂ, ਤਕਸੀਮੇ ਪੰਜਾਬ ਕੀਤੀ ਗਈ ਹੈ। ਔਰ ਪੰਜਾਬ ਨੂੰ ਪੰਜਾਬੀਆਂ ਨਾਲ ਲੜਾਇਆ ਜਾਂਦਾ ਜੰਗਾਂ 'ਚ ਵੀ, ਇੱਧਰ ਦਾ ਬੰਬ ਮਿਜ਼ਾਈਲ ਪੰਜਾਬ ਤੱਕ ਹੀ ਜਾਂਦਾ ਹੈ ਦੋਵਾਂ ਪਾਸੇ। ਤੇ ਇਹ ਜਿਹੜਾ ਕੌਨਫਲਿਕਟ ਹੈ ਪੰਜਾਬੀਆਂ ਦੇ ਅੰਦਰ ਪੈਦਾ ਕੀਤਾ ਗਿਆ ਤਕਸੀਮ ਕਰਕੇ, ਫਿਰ ਫਿਰਕੇ ਦੀ ਬੁਨਿਆਦ ਤੇ, ਫਿਰ ਮਜ਼ਹਬ ਦੀ ਬੁਨਿਆਦ ਤੇ। ਔਰ ਪੰਜਾਬੀਆਂ ਨੇ ਜੋ ਕੰਟਰੀਬਿਊਟ ਕੀਤਾ ਹੈ ਇਸ ਸਿਵਲਾਈਜੇਸ਼ਨ ਵਿੱਚ, ਇਸ ਮੁਲਕ ਦੀ ਪ੍ਰੋਡਕਸ਼ਨ ਵਿੱਚ, ਕਿਹਾ ਜਾਂਦਾ ਜੀ ਕਰਾਚੀ ਹੱਬ ਹੈ ਇਕੋਨੋਮੀ ਦਾ। ਉਹ ਕਰਾਚੀ ਤੇ ਉਹ ਬੰਦਰਗਾਹ ਹੈ ਪੰਜਾਬ ਵਿੱਚ, ਤੇ ਪ੍ਰੋਡਕਸ਼ਨ ਪੰਜਾਬ ਕਰਦਾ ਹੈ, ਲੈਲਪੁਰ ਕਰਦਾ ਹੈ, ਸਿਆਲਕੋਟ ਕਰਦਾ ਹੈ, ਵਜ਼ੀਰਾਬਾਦ ਕਰਦਾ ਹੈ, ਲਾਹੌਰ ਕਰਦਾ ਹੈ। ਉੱਥੇ ਤੇ ਬੈਂਕ ਨੇ, ਵੱਡੀ ਕੰਪਨੀਆਂ ਦੇ ਦਫ਼ਤਰ ਨੇ। ਸੋ ਲਾਹੌਰੀ ਬੰਦਰਗਾਹ ਸੀ ਇਹਦਾ ਨਾਂ, ਜਿਹੜੀ ਠੱਠੇ ਦੇ ਕੋਲ ਸੀ, ਜਿਹੜੀ ਅਕਬਰ ਆਜ਼ਮ ਨੇ ਬਣਾਈ। 14 ਸਾਲ ਅਕਬਰ ਆਜ਼ਮ ਲਾਹੌਰ ਕਿਲੇ 'ਚ ਬੈਠਾ ਰਿਹਾ ਹੈ। ਉਹ ਕੀ ਕਰਨ ਆਇਆ ਸੀ? ਉਹ ਇੱਥੇ ਮੁਜਰਾ ਸੌਰੀ ਵੇਖਣ ਆਇਆ ਸੀ। ਲਾਹੌਰ 3 ਕੰਮ ਕਰਨ ਆਇਆ ਸੀ। ਇੱਕ ਕੰਮ ਉਜ਼ਬਕਾਂ ਨੂੰ ਰੋਕਣ ਵਾਸਤੇ, ਸੈਂਟਰਲ ਏਸ਼ੀਅਨ ਜਿਹੜੇ ਬਰਬਰ ਕਿਸਮ ਦੇ ਤੁਰਕ ਹੁੰਦੇ ਨੇ, ਉਜ਼ਬਕ, ਉਹਨਾਂ ਨੂੰ ਹਮਲਾ ਰੋਕਣ ਵਾਸਤੇ। ਦੂਜਾ, ਪੰਜਾਬ ਦੇ ਕਿਸਾਨਾਂ ਨੇ ਦੁੱਲਾ ਭੱਟੀ ਦੀ ਕਿਆਦਤ ਵਿੱਚ ਕਿਸਾਨ ਟੈਕਸ ਦੇਣ ਦਾ ਇਨਕਾਰ ਕਰ ਦਿੱਤਾ ਸੀ। ਕਿਸਾਨਾਂ ਦੀ ਪਹਿਲੀ ਤਹਿਰੀਕ ਹੈ ਦੁਨੀਆ 'ਚ ਜਿਹੜੀ ਤਾਰੀਖ ਵਿੱਚ ਮਿਲਦੀ ਹੈ। ਤੀਜਾ ਕੰਮ ਬੰਦਰਗਾਹ ਉਹਨੇ ਬਣਾਈ। ਇਹ ਜਿਹੜਾ ਸ਼ੇਰਾਂ ਵਾਲਾ ਗੇਟ ਹੈ, ਇਹ ਸ਼ੇਰਾਂ ਵਾਲਾ ਗੇਟ ਨਹੀਂ ਸੀ, ਇਹਦਾ ਦੂਸਰਾ ਨਾਂ ਸੀ। ਇੱਥੇ ਖਿਜ਼ਰੀ ਗੇਟ, ਇੱਥੇ ਜਹਾਜ਼ ਲੱਗਦੇ ਸਨ। ਲਾਹੌਰ ਵਿੱਚ ਉਹਨੇ ਸ਼ਿਪ ਯਾਰਡ ਬਣਾਇਆ, ਔਰ ਲਾਹੌਰ ਤੋਂ ਪੂਰੇ ਪੰਜਾਬ ਵਿੱਚ ਜਿਹੜਾ ਨੀਲ ਬਣਦਾ ਸੀ ਉਹ ਲਾਰੀ ਬੰਦਰਗਾਹ, ਜਿਹਨੂੰ ਨਲੈੜੀ ਬੰਦਰਗਾਹ,
ਦੇਖੋ ਸਾਡੀ ਦੂਜੀ ਕੌਮਾਂ ਨਾ ਸਾਡੇ ਲਫ਼ਜ਼ ਵੀ ਖਾ ਰਹੀਆਂ ਨੇ। ਉੱਥੇ ਬਹਿਰੀ ਜਹਾਜ਼ ਜਾਂਦੇ ਸਨ ਔਰ ਪੂਰੀ ਦੁਨੀਆ 'ਚ ਜਾਂਦੇ ਸਨ। ਇਹ ਜਿਹੜੀ ਜੀਨ ਮੈਂ ਪਾਈਏ ਇਹਨੂੰ ਜਿਹੜਾ ਰੰਗ ਲਾਹੌਰ ਦਾ ਨੀਲ ਲੱਗਦਾ ਸੀ। ਔਰ ਅਕਸਰ ਮੈਨੂੰ ਨਾ ਬਲੋਚ ਦੋਸਤ ਕਹਿੰਦੇ ਨੇ, ਮੈਂ ਤੇ ਉਹ ਬੰਦਾ ਕਿ ਮੇਰੀ ਦੂਜੀ ਕਿਤਾਬ ਦਾ ਨਾਮ ਬਲੋਚੀਆਂ ਕੇ ਨਾਮ, ਆਪ ਹमें ਬਲੋਚੀ ਨਾ ਕਹੇ ਸਹੀ। ਮੈਂ ਕਿਹਾ ਵੀ ਮੇਰੀ ਜ਼ਬਾਨ ਹੈ, ਮੈਂ ਬਲੋਚ ਕਿਵੇਂ ਕਹਿ ਸਕਣਾ ਤੁਹਾਨੂੰ? ਅਸੀਂ ਤਾਂ ਬਲੋਚਿਸਤਾਨ ਦੇ ਰਹਿਣ ਵਾਲੇ ਨੂੰ ਬਲੋਚੀ ਕਹਿੰਦੇ ਆ। ਜਰਮਨੀ ਨੂੰ ਅਰਬੀ 'ਚ ਅਲਮਾਨੀਆ ਕਿਹਾ ਜਾਂਦਾ ਹੈ। ਹਾਊ ਕਮ ਯੂ ਆਰ ਆਰਡਰਿੰਗ ਟੂ ਅਰਬ ਔਰ ਤੁਰਕ ਕਿ ਸਾਨੂੰ ਅਲਮਾਨੀਆ ਨਾ ਕਹੋ। ਤੇ ਜਿਹੜਾ ਸਾਡੇ ਉੱਤੇ ਇੱਕ ਜ਼ਬਰ ਕੀਤਾ ਜਾ ਰਿਹਾ ਔਰ ਕਿਹਾ ਜਾ ਰਿਹਾ ਪੰਜਾਬ ਜ਼ਾਲਮ ਹੈ, ਔਰ ਪੰਜਾਬ ਤੇ ਉਹਨਾਂ ਹਾਕਮਾਂ ਦਾ ਜ਼ਾਲਮ ਹੈ ਜਿਹੜੇ ਸਾਡੇ ਅੰਦਰੋਂ ਨੇ। ਸਾਡੇ ਨਾਲ ਤੇ ਅੰਦਰੋਂ ਜ਼ਾਲਮ ਪੈਦਾ ਹੋਏ ਨੇ। ਪੰਜਾਬ ਦੇ ਜ਼ਾਲਮ ਤੇ ਸਾਡੇ ਅੰਦਰੋਂ ਪੈਦਾ ਕੀਤੇ ਗਏ ਨੇ ਗੋਰੇ ਅੰਗਰੇਜ਼ ਨੇ, ਸਾਮਰਾਜ ਨੇ, ਜਿਨੇ ਗੰਗਾ ਰਾਮ ਨੂੰ ਇਹ ਸਾਬਤ ਕੀਤਾ ਉਹ ਤੇ ਜੀ ਮੁਸਲਮਾਨ ਨਹੀਂ ਸੀ। ਔਰ ਇਸੇ ਤਰ੍ਹਾਂ ਭਗਤ ਸਿੰਘ, ਰਾਜਗੁਰੂ, ਸੁਖਦੇਵ, ਇੱਕ ਲਾਈਨ ਹੈ ਲੰਮੀ, ਗਦਰੀ ਬਾਬਿਆਂ ਦੀ ਤਾਰੀਖ ਹੀ ਨਹੀਂ ਪੜ੍ਹਾਈ ਜਾਂਦੀ। ਆਜ਼ਾਦੀ ਦੀ ਜਿਹੜੀ ਤਹਿਰੀਕ ਦੀ ਪਹਿਲੀ ਬੁਨਿਆਦ ਸੀ ਦੱਸੀ ਨਹੀਂ ਜਾਂਦੀ। ਅੱਜ ਤੱਕ ਲਾਹੌਰ ਵਿੱਚ ਮੈਂ ਕਿਸੇ ਮੁਰਖ ਔਰ ਪੰਜਾਬੀ ਨੂੰ ਵੀ ਨਹੀਂ ਵੇਖਿਆ ਮਾਜ਼ਰਤ ਨਾਲ ਕਿ 1857 ਵਿੱਚ ਕਿੱਥੇ ਫਾਂਸੀਆਂ ਹੋਈਆਂ ਸਨ। ਕਿਸੇ ਨੂੰ ਪਤਾ ਹੈ? ਮੈਂ ਕਦੀ ਕਿਸੇ ਦੇ ਇਲਮ ਦੀ ਇਨਸਲਟ ਨਹੀਂ ਕੀਤੀ। 1857 ਵਿੱਚ ਜਿਹੜੀਆਂ ਫਾਂਸੀਆਂ ਹੋਈਆਂ ਸਨ, ਜਿੱਥੇ ਉਹ ਫਰੂਟ ਵਿਕਦਾ ਸੈਕਟਰੀਏਟ ਦੇ ਨਾਲ, ਉਹ ਗਰਾਊਂਡ ਨੂੰ ਪਤਾ ਨਹੀਂ ਉੱਥੇ ਵੀ ਪਾਰਕਿੰਗ ਉੱਥੇ ਹੋਈਆਂ ਸਨ। ਓਏ ਤਹਿਕੀਕ ਕਰੋ। ਪੰਜਾਬ ਦੀ ਤਹਿਕੀਕ ਜਿਹੜੀ ਕਰ ਰਹੇ ਨੇ ਖਲੀਲ ਔਜਲਾ ਸਾਹਿਬ ਔਰ ਇਹਨਾਂ ਦਾ ਸਾਥੀ, ਸਾਡੀ ਭੈਣ ਦੀਪ ਰੋ ਪੈਂਦੀ ਇਨਕਲਾਬ ਅਜੇ ਨਹੀਂ ਆਇਆ। ਮੈਂ ਕਿਹਾ ਇਨਕਲਾਬ ਲੰਮੀ ਜਦੋਜਹਿਦ ਅੱਜ ਵੀ ਨਹੀਂ ਰੋਣਾ। ਤੇ ਇਹ ਤਾਰੀਖ ਜਦੋਂ ਅਸੀਂ ਆਪਣੀ ਤਾਰੀਖ ਜਾਣਾਂਗੇ ਤੇ ਅਸੀਂ ਆਪਣਾ ਮੁਸਤਕਬਲ ਤੇ ਹਾਲ ਬਣਾਵਾਂਗੇ। ਤੇ ਪੰਜਾਬ ਬਲੋਚਾਂ ਤੋਂ, ਪਸ਼ਤੂਨਾਂ ਤੋਂ, ਸਿੰਧੀਆਂ ਤੋਂ, ਕਸ਼ਮੀਰੀਆਂ ਤੋਂ, ਗਿਲਗਤ ਤੇ ਬਿਲਤੀਆਂ ਤੋਂ ਜ਼ਿਆਦਾ ਮਜ਼ਲੂਮ ਹੈ। ਸਾਨੂੰ ਤੇ ਮੈਂ ਨਾ ਪੰਜਾਬੀ ਬੋਲ ਜਾ ਸਕਦਾ ਜੇ ਸਹੀ, ਮੈਂ ਲਿਖਣ ਵਾਲਾ ਬੰਦਾ, ਨਾ ਮੈਂ ਪੰਜਾਬੀ ਸਹੀ ਸਮਝ ਸਕਣਾ। ਇਹ ਮੈਂ ਰਸਮਨ ਨਹੀਂ ਕਹਿ ਰਿਹਾ। ਤੇ ਪੰਜਾਬੀ ਤੇ ਪੜ੍ਹ ਸਕਦਾ ਹੀ ਨਹੀਂ, ਚूँकि मैं गूंगा बहरा अन्ना पंजाबी पैदा किया गया अंग्रेज़ ने। और अंग्रेज़ तो बाद वो जो अहले ज़बान आए यहाँ पर, जी हम तो जी ना लखनऊ से आए हैं, तो पंजाब दे नाल जो जुल्म किया, पंजाब नू वड्डिया, पंजाब दा जेनोसाइड किया 1947 भी, और कहूटा जिहड़ा सिखां दे नाल जुल्म होया, सानू ओहदी भी निशानदेही करनी चाहिए है। जिसलिए असीं जुल्म के खिलाफ बोलीए तो हर किस्म के जुल्म के खिलाफ बोलना चाहिए। वो मेरे प्यो कोलों होया है, मेरे भरा कोलों होया है, या मेरे कोलों होया है। तो साडा गंगा राम जिहड़ा है वो हीरो है, साडा राजगुरू हीरो है, सुखदेव हीरो है, दुल्ला पट्टी हीरो है। असी मैं दुनिया फिरी है, मैं 100 मुल्क फिरे ने कॉन्फ्रेंसां नहीं इलम सीखन। मैं एक ज़बान दसना, छोटी जी सिवान ज़बान है, कोकाफ तुसी सुनिया होना है। कोकाफ के उतले सिरे च मैं गया, 2 बारी गया। एक किताब की 40,000 बंदा बोलता है, कभी वो रूस खिता होंदा सी, सिर्फ 40,000 सवानैती उन्होंने कहते ने, या सवान जबान कहते, 40,000 जबान नू महफूज किया है उस जबान नू। ते मैं एक लिंग्विस्ट कोल गया, दुनिया के सब तो वड्डे लिंग्विस्ट। मैं जबानी कलामी इंडस वैली नहीं, हड़प्पा ही है, कोई इंडस नहीं, इंडस दरिया का नाम है। यह वादी पूरी जी है, पंजाब इंडस है। मैं मिलन गया आस्को परपोला नू, फिनलैंड। उन्हें कहा 5 पाकिस्तानी आए ने, एक मुशरफ सी, वो कोई रक्स वेखन आया सी, उत्थे कोई कल्चरल शो सी, ते एक 2 सिंधी लोग आए ने, एक गुलाम मुस्तफा शायद उन्होंने वजीर आला। तो मैं इंडस मैन्यूस्क्रिप्ट जिहड़ा है, दुनिया की हर जबान डिकोड हो गई है, यूनानी, मिस्री, बैबीलोन, अशूरी, कदीम जबाना दस रहे हैं, कबल तारीख दियाँ। लेकिन इंडस की जबान जिहड़ी है तुहानू नज़र आती है, हड़प्पा, मंजूदाड़ू, राकीगढ़, इन्हां तख्तियां ते नहीं। मैनू उन्हें कई गल्लां दसियां, और दूजे दिन उन्हें मैनू घर बुला लिया। गोरा कदी घर नहीं बुलाता, फिनलैंड गया, और उस दिन वो मैनू थल्ले लैन आया। उन्हें कहा मेरी बीवी का अज डायगनोस कैंसर होया, बट आई कैनॉट कैंसल मीटिंग विद यू। मैं उहदे कोल सवाल किए सन, सवाल कर करके मैं रिकॉर्ड किए ने, अजे तक मैं पब्लिक नहीं किए, क्योंकि अपनी किताब तो बाद करांगा। मैं इहनूं पुछया कि की है तेरे घर पूरे जिहड़ियां फोटो कापी की शक्ल किताबां ने। उन्हें कहा डेड लैंग्वेजिज ऑफ पाकिस्तान 2012 के 2 एक जर्मनी कॉन्फ्रेंस हुई सी, जिहड़ी ज़बानां सानू भी नहीं पता जिहड़ियां मर गईयां ने। तो मैं कहा पाकिस्तान की सब तो वड्डी मरदी ज़बान किहड़ी है? उन्हें कहा पंजाबी। ओह माय गॉड। तो वट्टू साहब, अमृता वट्टू साहब, बाबा नजमी, शहीदा दीप साहिबा, कामरेड साथियों, और खलील औजला साहब तुहानू मिल गए ने। मैं तुहानू दसां तुहाडा काम वध जाना जे, यह रुक नहीं सकता हुण।
ਔਰ ਪੰਜਾਬੀ ਬੋਲੋ, ਪੰਜਾਬੀ ਲਿਖੋ, ਬਹੁਤ ਅੱਛਾ। ਪੰਜਾਬੀ ਤਾਰੀਖ ਡਿਸਕਵਰ ਕਰੋ। ਗੰਗਾ ਰਾਮ ਅਸੀਂ ਫੋਟੋ ਖਿਚਾਉਂਦੇ ਹਾਂ, ਮੈਂ ਅਕਸਰ ਕਹਿਣਾ ਇਹ ਨੀਲੀ ਬਲੂ ਮਾਸਕ ਕੇ ਆ ਕੇ ਖੜੇ ਹੈ ਚੰਗੇ ਭਲੇ। ਹਾਲਾਂ ਮੈਂ ਤੁਰਕੀ ਬੜਾ ਜਾਣਾ, ਮੈਨੂੰ ਪਤਾ ਨਹੀਂ ਉਹ ਪਸੰਦ ਹੈ ਸਾਈਕਲ। ਉਹ ਕਿਸੇ ਲਈ ਆਪਣੇ ਗੁਰਦੁਆਰੇ ਦੇ ਪਿੱਛੇ ਵੀ ਖਲੋ ਕੇ ਫੋਟੋ ਖਿਚਾ ਲਓ, ਕਿੱਡਾ ਸੋਹਣਾ ਹੈ। ਰਣਜੀਤ ਸਿੰਘ ਦੀ ਮੜੀ ਕਿੱਡੀ ਸੋਹਣੀ ਹੈ। ਉਹ ਬਾਦਸ਼ਾਹੀ ਮਸਜਿਦ ਜਿਹੜੀ ਉਹ ਨੀਲੀ ਮਸਜਿਦ ਤੋਂ ਜ਼ਿਆਦਾ ਸ਼ਾਨਦਾਰ ਹੈ। ਦੇਖੋ ਮੈਂ ਇਹਤਰਾਮ ਨਾਲ ਕਹਿ ਰਿਹਾ, ਜਿਹਦੇ 'ਚ ਨਾ ਲੋਹਾ ਲੱਗਾ ਹੈ ਨਾ ਲੱਕੜ ਲੱਗੀ ਹੈ, ਸਾਨੂੰ ਪਤਾ ਹੀ ਨਹੀਂ। हाँ तुर्की आजकल तुर्की का बड़ा फैशन है, अदना कबाब। और मैं कहा साढ़े जिहा कबाब तो मैं दुनिया 'ਚ नहीं खाता। तो अपने तो असी फख्र नहीं करते और असी पता नहीं है। मैं जरा खाने की गल करते हैं, मैनू अक्सर जी चिकन करो, मैं को दाल करेले कितने ने, दाल ते कद्दू कितने ने, मैं खाना मैं कह नहीं जे रहा रसमन। मैं कहा असी दाल कद्दू दाल करेले, मैं रेस्टोरेंट जाए मैं कह रहा चीज़ां मोंगरे आलू मोंगरे मटर, क्योंकि फूड इज़ रिफ्लैक्शन ऑफ योर कल्चर। ਅਸੀਂ ਤੇ ਉਹ ਦੁੰਬੇ ਦੇ ਪਿੱਛੇ ਪੈ ਗਏ ਹਾਂ, ਦੁੰਬਾ ਕੜਾਈ। ਉਹ ਅਸੀਂ ਪੰਜਾਬੀ ਕਲਚਰ, ਪੰਜਾਬੀ ਖੁਰਾਕ, ਪੰਜਾਬੀ ਰਹਿਤਲ, ਪੰਜਾਬੀ ਤਾਰੀਖ। ਮੈਂ ਤੁਹਾਨੂੰ ਰਸਮਨ ਨਹੀਂ ਕਹਿ ਰਿਹਾ, ਫਖਰ ਨਾਲ ਕਹਿ ਰਿਹਾ। ਜਾਂਗਲੀ ਜ਼ਬਾਨ ਜਿਹਨੂੰ ਅਸੀਂ ਕਹਿੰਦੇ ਹਾਂ, ਮੈਂ ਨਾ ਫਖਰ ਨਾਲ ਲਿਖਿਆ ਜਾਂਗਲੀ। ਮੈਨੂੰ ਉਰਦੂ ਲਿਖੇ ਜਾਂਗਲੀ ਨਾ ਲਿਖੇ, ਮੈਂ ਕਿਉਂ ਨਾ ਲਿਖਾਂ? ਮੈਂ ਆਪ ਸਰਗੋਦੇ ਦਾ ਜਾਂਗਲੀ ਹਾਂ, ਮੈਂ ਫਖਰੀ ਹਾਂ। ਅਸੀਂ ਮੁਸੱਲੀ ਹਾਂ, ਅਸੀਂ ਜਾਂਗਲੀ ਹਾਂ, ਮੇਰਾ ਫਖਰ ਹੈ। ਮੈਂ ਤੇ ਆਪ ਜਾਂਗਲੀ ਹਾਂ, ਮੈਂ ਮੁਸੱਲੀ ਹਾਂ, ਮੈਂ ਸਰਜ਼ਮੀਨ ਦਾ ਵਾਂ। ਇੱਥੇ ਹੀ ਪੈਦਾ ਹੋਇਆ ਸਾਂ, ਕੋਈ ਅਰਬ ਤੇ ਤੁਰਕ ਤੋਂ ਨਹੀਂ ਸਾਇਆ। ਮੇਰਾ ਗੰਗਾ ਰਾਮ, ਮੇਰਾ ਭਗਤ ਸਿੰਘ, ਮੇਰਾ ਰਾਜਗੁਰੂ, ਮੇਰਾ ਬਾਬਾ ਨਾਨਕ, ਇਹ ਸਾਰੇ ਮੇਰੇ ਹੀਰੋ ਨੇ। ਬਹੁਤ ਅੱਛਾ ਜੀ, ਬਹੁਤ ਸੋਹਣੇ ਵਿਚਾਰ। ਲਓ ਜੀ, ਹੁਣ ਗਾਉਣ ਵਾਲਾ ਸਿਲਸਿਲਾ ਸ਼ੁਰੂ ਹੋਣ ਲੱਗਾ। ਸਾਰੇ ਟੇਕੇ ਬਹਿ ਜਾਓ। ਤੇ ਅੱਛਾ, ਤੇ ਜੇ ਤਾੜੀ ਮਾਰਨੀ ਹੈ ਤੇ ਜਿਨ੍ਹਾਂ ਦਾ ਗਾਣਾ ਸੁਣਨ ਨੂੰ ਦਿਲ ਕਰਦਾ ਉਹਨੇ ਜਾਣੇ ਮਾਰੋ ਖਾਂ, ਇੱਥੋਂ ਪਤਾ ਲੱਗੇਗਾ। ਅੱਛਾ, ਹੁਣ ਆਪਣੇ ਅੰਦਰ ਝਾਤੀ ਮਾਰੋ ਕਿ ਤੁਸੀਂ ਚੁੱਪ ਵੀ ਕਰਨਾ ਕਿ ਨਹੀਂ। ਅੱਛਾ, ਬਹਿ ਜਾਓ ਵੀ ਸਾਰੇ ਦੋਸਤ ਜਿਹੜੇ ਸਟੇਜ ਦੇ ਅੱਗੇ ਨੇ ਉਹ ਬਹਿ ਜਾਓ। ਜਿਹੜੇ ਬਾਕਸਰ ਨੇ ਉਹ ਆਪਣੇ ਸੀਨੇ ਤੇ ਮੁੱਕੀਆਂ ਮਾਰਨ, ਕਿਸੇ ਨੂੰ ਕੁਝ ਨਾ ਕਹਿਣ। ਅੱਛਾ ਜੀ, ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ ਵੀ ਬਹੁਤ ਸਿੱਧੀਆਂ ਸਿੱਧੀਆਂ ਜਜ਼ਬੇ ਨਾਲ, ਅਹਿਸਾਸ ਨਾਲ, ਇਲਮ ਫਿਕਰ ਨਾਲ ਭਰੀਆਂ ਗੱਲਾਂ ਫਰੂਖ ਸੁਹੇਲ ਗੋਇੰਦੀ ਜੀ ਸਾਡੇ ਮਿੱਤਰ ਪਿਆਰੇ, ਔਰ ਇਹ ਸਾਡਾ ਮਾਣ ਨੇ। ਔਰ ਸਾਨੂੰ ਇਹਨਾਂ ਦੇ ਅੰਦਰ ਦੀ ਉਹ ਇੱਕ ਕਹਿ ਲਓ ਕਿ ਇੱਕ ਸੁਰਸਾਰ ਵਿਚਾਰ ਜਿਹੜਾ ਨਾ ਉਹ ਜਾਣ ਕੇ ਬੜੀ ਖੁਸ਼ੀ ਹੋਈ ਹੈ। ਔਰ ਮੈਨੂੰ ਇੰਝ ਲੱਗਦਾ ਕਿ ਜਿਵੇਂ ਇਹਨਾਂ ਨੇ ਗੱਲ ਕੀਤੀ ਹੈ, ਇਹਨਾਂ ਦੀ ਗੱਲ ਦੀ ਹੀ ਤੰਦ ਅਸੀਂ ਲੈ ਕੇ ਅੱਗੇ ਟੁਰਦੇ ਹਾਂ। ਔਰ ਸਾਨੂੰ ਆਸ ਹੈ ਕਿ ਬਹੁਤ ਛੇਤੀ ਪੰਜਾਬ ਆਪਣੇ ਅਸਲ ਤਹਿਜ਼ੀਬ, ਆਪਣੀ ਅਸਲ ਵਸੋਂ ਔਰ ਅਸਲੀ ਜਿਹੜਾ ਆਪਣੀ ਭਲਕ ਜਿਹੜਾ ਉਹ ਬਣਾਏਗਾ ਔਰ ਆਪਣੀ ਬੋਲੀ ਨਾਲ, ਮਿੱਟੀ ਨਾਲ, ਲੁਕਾਈ ਨਾਲ ਜੁੜੇਗਾ ਔਰ ਉਹਦੇ ਹੱਕਾਂ ਵਾਸਤੇ ਅੱਗੇ ਤੋਂ ਅੱਗੇ ਵਧੇਗਾ। ਜੇ ਤੁਸੀਂ ਸਾਰੇ ਵਧਣਾ ਚਾਹੁੰਦੇ ਹੋ ਤਾਂ ਤਾੜੀਆਂ ਮਾਰ ਕੇ ਦੱਸੋ ਕਿ ਵਧੋਗੇ। ਵੈਰੀ ਗੁੱਡ। ਹੁਣ ਇਹ ਸ਼ਗਨ ਪਹਿਲੇ ਹੋਣਾ ਸੀ ਸ਼ੁਰੂ 'ਚ, ਲੇਕਿਨ ਫਿਰ ਵੀ ਸਾਡੇ ਮਿੱਤਰ ਪਿਆਰੇ ਜਿਨ੍ਹਾਂ ਨੂੰ ਅਸੀਂ ਇਦਲੀ ਉਚੇਚਾ ਆਖਿਆ ਸੀ ਕਿ ਸਭ ਜੀਆਂ ਨੂੰ ਜਿਹੜੇ ਪ੍ਰਾਹੁਣੇ ਆਏ ਨੇ, ਇੱਥੋਂ ਆਏ, ਜਿਹੜੇ 12 ਵਤਨਾਂ ਤੋਂ ਆਏ ਔਰ ਜਿਹੜੇ ਵੱਖ-ਵੱਖ ਸ਼ਹਿਰਾਂ 'ਚੋਂ ਆਏ, ਸਾਡੇ ਜਿੰਨੇ ਵੀ ਸਾਡੇ ਸਾਂਝੀਵਾਲ ਨੇ, ਉਹਨਾਂ ਦਾ ਸਵਾਗਤ, ਉਹਨਾਂ ਦੇ ਲਈ ਸ਼ੁਕਰਾਨੇ ਦੇ, ਮੁਹੱਬਤ ਦੇ, ਸਾਂਝ ਦੇ 4 ਸ਼ਬਦ ਬੋਲਣ ਲਈ ਆਮਰ ਰਜ਼ਾ ਹੋਰਾਂ ਨੂੰ, ਜਿਹੜੇ ਕਿ ਸਾਡੇ ਪੰਜਾਬੀ ਪ੍ਰਚਾਰ ਦੇ ਨਾਲ ਵੀ, ਇਲਮ ਅਦਬ ਦੇ ਨਾਲ ਵੀ, ਮੀਡੀਆ ਦੇ ਨਾਲ ਵੀ, ਲਿਖਤ ਨਾਲ ਵੀ, ਸਿਆਸਤ ਨਾਲ ਵੀ ਇਹਨਾਂ ਦਾ ਵੱਡਾ ਕੰਮ ਹੈ। ਡਾਕਟਰ ਨੇ, PhD ਵਾਲੇ ਦਵਾਈ ਨਹੀਂ ਦਿੰਦੇ। ਤੇ
ਫਿਲਮ ਐਂਡ ਟੀਵੀ ਦੇ ਹਵਾਲੇ ਨਾਲ ਬਹੁਤ ਇਹਨਾਂ ਦਾ ਕੰਮ ਹੈ। ਸਮਾਜ ਸਿਨੇਮਾ ਸਿਆਸਤ ਉੱਤੇ ਇਹਨਾਂ ਦੀ ਕਿਤਾਬ ਹੈ। ਸੋ ਇਹਨਾਂ ਵਾਸਤੇ ਇਹਨਾਂ ਦੇ ਸਵਾਗਤ ਇਹ ਤੁਹਾਡਾ ਕਰਨ ਆਇਆ, ਤੁਸੀਂ ਇਹਨਾਂ ਦਾ ਕਰ ਦਿਓ। ਮਿਹਰਬਾਨੀ ਮਿਹਰਬਾਨੀ ਮਿਹਰਬਾਨੀ। ਵੈਲ ਸਾਰਿਆਂ ਨੂੰ ਜੀ ਆਇਆਂ ਨੂੰ। ਔਰ ਹਰ ਦਫਾ ਇਹ ਗਾਣੇ ਤੋਂ ਪਹਿਲਾਂ ਜਾਂ ਗਾਣੇ ਤੋਂ ਬਾਅਦ ਹੀ ਮੈਨੂੰ ਬੁਲਾ ਲੈਂਦੇ ਆ, ਤੇ ਨਾ ਕੋਈ ਤਾੜੀ ਮਾਰਦਾ ਵਾ ਨਾ ਕੋਈ ਹੱਸਦਾ ਵਾ, ਤੇ ਮੈਂ ਵਿੱਚ ਹੀ ਫਸਿਆ ਰਹਿਣਾ ਕਿ ਯਾਰ ਮੈਂ ਕਰਨ ਕੀ ਆਇਆ ਸੀਗਾ। ਅੱਛਾ, ਸਭ ਤੋਂ ਪਹਿਲਾਂ ਮੈਂ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਇੱਥੇ ਅਹਿਮਦ ਰਜ਼ਾ ਵੱਟੂ ਦਾ, ਨਾਸਰ ਢਿੱਲੋਂ ਸਾਹਿਬ ਦਾ, ਕਿ ਇਹਨਾਂ ਨੇ ਇਸ ਦਫਾ ਇੱਕ ਨਵੀਂ ਰੀਤ ਕਾਇਮ ਕੀਤੀ ਪੰਜਾਬੀ ਕਾਨਫਰੰਸ ਨੂੰ। ਜਿਸ ਤਰ੍ਹਾਂ ਲੈ ਕੇ ਚੱਲੇ, ਪਿੰਡ ਪਿੰਡ ਗਏ, ਸ਼ਹਿਰ ਸ਼ਹਿਰ ਗਏ, ਦੋਸਤਾਂ ਨੂੰ ਮਿਲੇ, ਉਹਨਾਂ ਨੂੰ ਸੱਦਾ ਦਿੱਤਾ, ਬਕਾਇਦਾ ਸੱਦਾ ਦਿੱਤਾ, ਜਿਵੇਂ ਕੋਈ ਬੰਦਾ ਆਪਣੇ ਪਲੋਠੀ ਦੇ ਮੁੰਡੇ ਦੇ ਵਿਆਹ ਦਾ ਸੱਦਾ ਦਿੰਦਾ ਵਾ। ਤੇ ਇਹਨਾਂ ਨੇ ਇੰਝ ਜਾ ਕੇ ਜਗ੍ਹਾ ਜਗ੍ਹਾ 'ਤੇ ਆਪਣੇ ਸੱਦੇ ਦਿੱਤੇ ਕਾਨਫਰੰਸ ਦੇ। ਅੱਛਾ, ਉਹਦੇ ਬਾਅਦ ਸਭ ਤੋਂ ਜ਼ਿਆਦਾ ਸ਼ੁਕਰੀਆ ਅਸੀਂ ਅਦਾ ਕਰਨਾ ਚਾਹੁੰਦੇ ਜਿਹੜੇ ਸਾਡੇ ਨਾਲ ਪਾਰਟਨਰ ਨੇ, ਪਲਾਕ ਹੈਗਾ ਵਾ, ਫੇਅਰ ਡੀਲ ਵਾਲੇ ਹੈਗੇ ਨੇ, ਇਹਨਾਂ ਦਾ ਬੜੀ ਮਿਹਰਬਾਨੀ ਕਿ ਇਹਨਾਂ ਨੇ ਇਸ ਇਵੈਂਟ ਨੂੰ ਕਾਮਯਾਬ ਕਰਨ ਲਈ, ਕਿਉਂਕਿ ਸਪੇਸ ਸਾਰੀ ਪਲਾਕ ਨੇ ਦਿੱਤੀ ਸਾਨੂੰ, ਤੇ ਉਹਦੀ ਮਿਹਰਬਾਨੀ ਅਸੀਂ ਜਿਹੜੀ ਹੈਗੀ ਆ ਉਹਦਾ ਸ਼ੁਕਰੀਆ ਅਦਾ ਕਰਦੇ ਹਾਂ। ਅੱਛਾ, ਇਹਦੇ ਬਾਅਦ ਬਹੁਤ ਸਾਰਾ ਸ਼ੁਕਰੀਆ ਜਿਹੜੇ ਇੱਥੇ ਬੱਚੇ ਬੱਚੀਆਂ ਗਲਿਆਂ 'ਚ ਕਾਰਡ ਪਾ ਕੇ ਤੁਹਾਨੂੰ ਜਿਹੜਾ ਹੈਗਾ ਵਾ ਉਹ ਤੁਹਾਡੀ ਸੇਵਾ ਕਰ ਰਹੇ ਆ, ਤੁਹਾਨੂੰ ਗਾਈਡ ਕਰ ਰਹੇ ਆ, ਉਹਨਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ ਅਸੀਂ। ਸਾਡੀ ਕੈਮਰਾ ਟੀਮਸ ਜਿਹੜੇ ਲੋਕ ਨੇ, ਔਰ ਜਿਹੜੇ ਇੱਥੇ ਮੁਸਲਸਲ ਜਿਹੜਾ ਹੈਗਾ ਲਾਈਵ ਟੈਲੀਕਾਸਟ ਚੱਲ ਰਿਹਾ 9-9 ਘੰਟੇ ਦਾ, ਔਰ 9-9 ਘੰਟੇ ਤੋਂ ਕੁਰਸੀ 'ਤੇ ਬੈਠ ਕੇ ਕਟਿੰਗ ਕਰ ਰਹੇ ਨੇ ਕੈਮਰਿਆਂ ਉੱਤੇ, ਉਹਨਾਂ ਦਾ ਸ਼ੁਕਰੀਆ। ਫਿਰ ਐਡੀਟੋਰੀਅਲ ਬੋਰਡ ਸਾਡਾ, ਇਸ ਕਾਨਫਰੰਸ ਦਾ ਐਡੀਟੋਰੀਅਲ ਬੋਰਡ ਗਾਲਬਨ ਅਗਸਤ ਤੋਂ ਕੰਮ ਜਿਹੜਾ ਹੈਗਾ ਵਾ ਇਸ ਕਾਨਫਰੰਸ ਵਾਸਤੇ ਸ਼ੁਰੂ ਹੋ ਜਾਂਦਾ ਵਾ। ਅਗਸਤ ਵਿੱਚ ਅਸੀਂ ਇੱਕ ਐਡੀਟੋਰੀਅਲ ਬੋਰਡ ਤਸ਼ਕੀਲ ਦੇ ਦਿੰਦੇ ਹਾਂ। ਉਹ ਐਡੀਟੋਰੀਅਲ ਬੋਰਡ ਜਿਹੜਾ ਹੈਗਾ ਵਾ ਮੁਖਤਲਿਫ ਵਿਸ਼ਿਆਂ ਦੇ ਉੱਤੇ, ਮੁਖਤਲਿਫ ਮੁੱਦਿਆਂ ਦੇ ਉੱਤੇ ਟੌਪਿਕਸ ਜਿਹੜੇ ਹੈਗੇ ਅਸੀਂ ਇਕੱਠੇ ਕਰਦੇ ਹਾਂ। ਉਹਦੇ ਬਾਅਦ ਫਿਰ ਜਿਹੜੇ ਸੂਝਵਾਨ ਹੈਗੇ ਉਹਨਾਂ ਨੂੰ ਲੱਭੀਦਾ ਵਾ, ਉਹਨਾਂ ਨੂੰ ਰਿਕੁਐਸਟਾਂ ਭੇਜਦੇ ਹਾਂ। ਔਰ ਉਹਦੇ ਵਿੱਚ ਜਿਹੜਾ ਬਹੁਤ ਅਹਿਮ ਕਿਰਦਾਰ ਹੈਗੇ ਨੇ ਉਹ ਡਾਕਟਰ ਜ਼ਹੀਰ ਵੱਟੂ ਸਾਹਿਬ ਨੇ, ਡਾਕਟਰ ਸ਼ਬਨਮ ਇਸਾਕ ਸਾਹਿਬ ਨੇ, ਸਾਹਿਬਾ ਨੇ, ਤੇ ਅਲੀ ਉਸਮਾਨ ਬਾਜਵਾ ਸਾਹਿਬ ਨੇ। ਤੇ ਅਗਰ ਇਹ ਨਾ ਹੁੰਦੇ ਤੇ ਜਲੂਸੀ ਜਿਹੜੀਆਂ ਇਹ ਡਿਸਕਸ਼ਨਾਂ ਸੁਣਦੇ ਹੋ ਇਲਮੀ ਅਦਬੀ, ਤੇ ਇਹ ਸ਼ਾਇਦ ਪੋਸੀਬਲ ਨਾ ਹੁੰਦੀਆਂ ਇੱਥੇ। ਅੱਛਾ, ਦੂਸਰੀ ਗੱਲ ਇਹ ਆ ਕਿ ਇਹ ਕਾਨਫਰੰਸ ਪੰਜਾਬੀ ਜ਼ੁਬਾਨ ਲਈ ਆ, ਲੇਕਿਨ ਪੰਜਾਬੀ ਜ਼ੁਬਾਨ ਕਿਤੇ ਹਵਾ 'ਚ ਪੈਦਾ ਨਹੀਂ ਹੁੰਦੀ ਹੈਗੀ। ਪੰਜਾਬੀ ਜ਼ੁਬਾਨ ਇੱਕ ਕੌਮ ਦੀ ਜ਼ੁਬਾਨ ਆ, ਔਰ ਉਸ ਕੌਮ ਦੀ ਇੱਕ ਟੈਰੀਟਰੀ ਆ, ਇੱਕ ਇਲਾਕਾ ਵਾ। ਉਹ ਕੌਮ ਉਸ ਇਲਾਕੇ ਦੇ ਵਿੱਚ ਰਹਿੰਦੀ ਆ, ਉਹ ਜ਼ਮੀਨ ਦੇ ਨਾਲ ਜੁੜੀ ਆ। ਅਸੀਂ ਜਿਸ ਟਾਈਮ ਗੱਲ ਪੰਜਾਬੀ ਦੀ ਕਰਦੇ ਹਾਂ ਤੇ ਸਾਨੂੰ ਫਿਰ ਨਾਲ ਇਸ ਜ਼ਮੀਨ ਦੀ, ਇਹਦੇ ਬੂਟਿਆਂ ਦੀ, ਇਹਦੇ ਪੱਖੂਆਂ ਦੀ, ਇਹਦੇ ਜਿਹੜੀਆਂ ਫਸਲਾਂ ਹੈਗੀਆਂ ਉਹਦੀਆਂ, ਜਿਵੇਂ ਗੋਇੰਦੀ ਸਾਹਿਬ ਨੇ ਕਿਹਾ ਕਿ ਸਾਡੀ ਜਿਹੜੀ ਇੱਕ ਇਜਤਮਾਈ ਹਿਸਟਰੀ ਹੈਗੀ ਆ, ਸਾਨੂੰ ਉਹਦੀ ਗੱਲ ਕਰਨੀ ਪੈਂਦੀ ਆ। ਕੁਛ ਦੋਸਤ ਸਾਡੇ ਇੱਥੇ ਆਉਂਦੇ ਨੇ ਜਿਨ੍ਹਾਂ ਦੀ ਰੌਣਕ ਬਹੁਤ ਜ਼ਿਆਦਾ ਇੱਥੇ ਹੈਗੀ ਆ, ਔਰ ਅਸੀਂ ਚਾਹੁੰਦੇ ਉਹ ਰੌਣਕ ਬਹਾਲ ਰਵੇ। ਲੇਕਿਨ ਇਹਦੇ ਨਾਲ ਨਾਲ ਉਹਨਾਂ ਦੇ ਨਾਲ ਇੱਕ ਰਿਕੁਐਸਟ ਹੁੰਦੀ ਹੈ ਕਿ ਜਿਸ ਟਾਈਮ ਤੁਸੀਂ ਹਾਲ 'ਚ ਬੈਠੇ ਹੋ, ਔਰ ਤਾਰੜ ਸਾਹਿਬ ਵਰਗਾ ਬੰਦਾ, ਗੋਇੰਦੀ ਸਾਹਿਬ ਵਰਗਾ ਬੰਦਾ, ਸੁਹੇਲ ਸਾਹਿਬ ਵਰਗਾ ਬੰਦਾ, ਜਾਂ ਹੋਰ ਜਿਹੜੇ ਸਾਡੇ ਵੱਡੇ ਸੂਝਵਾਨ ਆਉਂਦੇ ਨੇ ਕੰਮ ਦੀ ਗੱਲ ਕਰਨ, ਇਹਦਾ ਕੋਈ ਪੈਸਾ ਸਾਡੇ ਕੋਲ ਚਾਰਜ ਨਹੀਂ ਕਰਦੇ। ਉਹ ਆਪਣਾ ਕਿਰਾਇਆ ਖਰਚ ਕੇ ਆਉਂਦੇ ਨੇ, ਆਪਣਾ ਟਾਈਮ ਬੜਾ ਕੀਮਤੀ ਜਿਹੜਾ ਹੈਗਾ ਉਹ ਕੱਢ ਕੇ ਆਉਂਦੇ ਨੇ, ਔਰ ਤੁਹਾਡੇ ਨਾਲ ਆਪਣਾ ਜਿਹੜਾ ਉਹਨਾਂ ਦਾ ਨੌਲੇਜ ਹੈਗਾ ਉਹ ਸ਼ੇਅਰ ਕਰਦੇ ਆ। ਇਸ ਕਾਨਫਰੰਸ ਦਾ ਮਤਲਬ ਵੀ ਇਹੀ ਬਹੁਤ ਹੱਦ ਤੱਕ ਹੈਗਾ ਵਾ ਕਿ ਸਾਡੀ ਜਿਹੜੀ ਮੈਮੋਰੀ ਖਤਮ ਕਰ ਦਿੱਤੀ ਗਈ ਆ, ਸਾਡੀ ਜਿਹੜੀ ਯਾਦਾਸ਼ਤ ਮਿਟਾ ਦਿੱਤੀ ਗਈ ਆ, ਅਸੀਂ ਆਪਣੀ ਅਗਲੀ ਪੀੜ੍ਹੀ ਨੂੰ ਉਹ ਦੇ ਕੇ ਜਾਈਏ ਤਾਂ ਕਿ ਉਹ ਮਜ਼ੀਦ ਇਹਦੇ ਉੱਤੇ ਕੰਮ ਕਰਨ, ਨਾ ਕਿ ਇਹ ਹੋਵੇ ਕਿ ਅਸੀਂ ਸਿਰਫ ਬਾਹਰ ਢੋਲ ਵਜਾ ਕੇ ਟੋਰਾ ਫੇਰਾ ਕਰਕੇ ਟਿਕਟੋਕਾਂ ਬਣਾ ਕੇ ਚਲੇ ਜਾਈਏ। ਇਸ ਲਈ ਅਸੀਂ ਬਾਰ-ਬਾਰ ਰਿਕੁਐਸਟ ਕਰਦੇ ਹਾਂ ਕਿ ਜਿਸ ਟਾਈਮ ਇੱਥੇ ਕੋਈ ਸੈਸ਼ਨ ਸ਼ੁਰੂ ਹੁੰਦਾ ਵਾ, ਉਹਨੂੰ ਜ਼ਰਾ ਪਿਆਰ ਨਾਲ, ਮੁਹੱਬਤ ਨਾਲ, ਤਵੱਜੋ ਨਾਲ ਸੁਣੋ। ਉਹਦੇ ਵਿੱਚੋਂ ਬਹੁਤ ਸਾਰੀਆਂ ਤੁਹਾਨੂੰ ਚੀਜ਼ਾਂ ਲੱਭਣਗੀਆਂ ਜਿਹੜੀਆਂ ਤੁਹਾਨੂੰ ਅੱਗੇ ਸੋਚਣ ਦੇ ਉੱਤੇ ਮਜਬੂਰ ਕਰਨਗੀਆਂ, ਤੇ ਕੋਸ਼ਿਸ਼ ਕਰਕੇ ਉਹਨਾਂ ਨੂੰ ਸੁਣਿਆ ਕਰੋ। ਆਖਰੀ ਗੱਲ ਜਿਹੜੀ ਮੈਂ ਕਰਨਾ ਚਾਹਾਂਗਾ, ਭਾਜੀ ਪਿੱਛੇ ਆ ਕੇ ਖਲੋ ਗਏ ਨੇ, ਕਿ ਹੁਣ ਜ਼ੁਬਾਨ ਵਾਸਤੇ ਅਸੀਂ ਕੀ ਕਰਨਾ ਵਾ। ਹੁਣ ਅਸੀਂ ਜ਼ੁਬਾਨ ਵਾਸਤੇ ਜਿਹੜੀ ਆਰਟੀਫਿਸ਼ੀਅਲ ਇੰਟੈਲੈਕਟ ਹੈਗੀ ਆ, ਅਸੀਂ ਉਹਦੇ ਅੰਦਰ ਜਾਣਾ ਵਾ। ਸਾਨੂੰ ਹੁਣ ਅਦਾਰੇ ਚਾਹੀਦੇ ਆ ਜਿਹੜੇ ਸਾਡਾ ਕਾਰਪਸ ਬਣਾਉਣ। ਮਿਸਾਲ ਦੇ ਤੌਰ 'ਤੇ ਸਾਡੇ ਕੋਲ ਇੱਕ ਐਸਾ ਸੌਫਟਵੇਅਰ ਨਹੀਂ ਹੈਗਾ ਜਿਹੜਾ ਗ੍ਰਾਮਰਲੀ ਵਾਂਗੂ ਸਾਨੂੰ ਲਿਖਦਿਆਂ ਹੋਇਆਂ ਇਹ ਦੱਸ ਸਕੇ ਕਿ ਸਾਡੀ ਜ਼ੁਬਾਨ ਕਿੱਥੇ ਕਿੱਥੇ ਗਲਤ ਹੋ ਰਹੀ ਆ, ਕਿੱਥੇ ਕਿੱਥੇ ਸਾਡੇ ਈਡੀਅਮ ਖਰਾਬ ਹੋ ਰਿਹਾ, ਔਰ ਕਿੱਥੇ ਕਿੱਥੇ ਅਸੀਂ ਉਹਨੂੰ ਠੀਕ ਕਰਨਾ ਵਾ। ਬੁੱਲੇ ਸ਼ਾਹ ਜਾਂ ਵਾਰਿਸ ਸ਼ਾਹ ਦਾ ਸ਼ੇਰ ਗੂਗਲ ਦੇ ਉੱਤੇ ਸਰਚ ਕਰਨਾ ਹੋਵੇ ਤੇ ਉਹ 'ਤੇ ਭੜਥੂ ਪੈ ਜਾਂਦਾ ਵਾ। ਹਰ 8 ਤੋਂ 10 ਸ਼ੇਰ ਨਿਕਲਦੇ ਆ, ਲੇਕਿਨ 8 ਤੋਂ 10 ਸ਼ੇਰ ਹੀ ਜਿਹੜੇ ਹੈਗੇ ਆ ਉਹ ਮੁਸਤਨਦ ਨਹੀਂ ਹੁੰਦੇ, ਉਹਨਾਂ ਦੀ ਹੀਰ ਦੇ ਮੁਤਾਬਿਕ ਜਾਂ ਬੁੱਲੇ ਦੇ ਕਲਾਮ ਦੇ ਮੁਤਾਬਿਕ ਨਹੀਂ ਹੁੰਦੇ। ਹੁਣ ਇਹਨਾਂ ਗੱਲਾਂ ਦੇ ਬਾਅਦ
ਸਾਡਾ ਜਿਹੜਾ ਹੈਗਾ ਵਾ ਵੱਡਾ ਫੋਕਸ ਪੰਜਾਬੀ ਪ੍ਰਚਾਰ ਦਾ, ਬਾਕੀ ਤਨਜ਼ੀਮਾਂ ਦਾ, ਉਹ ਇਹਦੇ ਤੇ ਹੀ ਹੋਏਗਾ ਕਿ ਅਸੀਂ ਇੱਕ ਕੰਪਿਊਟਰ ਬੇਸ ਐਸਾ ਕਾਰਪਸ ਜਿਹੜਾ ਹੈਗਾ ਡਿਵੈਲਪ ਕਰੀਏ ਜਿਹੜਾ ਸਾਨੂੰ ਇਹਦੇ ਉੱਤੇ ਕੰਮ ਕਰਨ ਦਾ ਮੌਕਾ ਦੇਵੇ, ਕਿਉਂਕਿ ਅਗਲੀ ਜਨਰੇਸ਼ਨ ਆ ਉਹਨੇ ਸਿਰਫ ਔਰ ਸਿਰਫ ਉਹਨੇ ਹੱਥ ਨਾਲ ਨਹੀਂ ਲਿਖਣਾ, ਉਹਨੇ ਟਾਈਪ ਕਰਨਾ ਵਾ ਔਰ ਉਹਨੇ ਕੰਪਿਊਟਰ ਦੇ ਨਾਲ ਇੰਟਰੈਕਟ ਕਰਨਾ ਵਾ ਤੇ ਕੰਪਿਊਟਰ ਨੇ ਮੁੜ ਕੇ ਉਹਨਾਂ ਦੇ ਨਾਲ ਇੰਟਰੈਕਟ ਕਰਨਾ ਵਾ। ਇਸ ਵੈਲਕਮ ਨੋਟ ਤੇ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਅੱਜ ਦਾ ਦਿਨ ਹੈਗਾ, ਇੰਜੋਏ ਕਰੋ, ਆਪਣੀਆਂ ਟਿਕਟੋਕਾਂ ਬਣਾਓ, ਲੇਕਿਨ ਜਦੋਂ ਇੱਥੇ ਆ ਮਹਾਨ ਲੋਕ ਆ ਕੇ ਬੋਲਦੇ ਹੋਣ ਨਾ ਤੇ ਕਮ ਅਜ਼ ਕਮ ਉਹਨਾਂ ਨੂੰ ਬਹਿ ਕੇ ਤਵੱਜੋ ਦੇ ਨਾਲ ਸੁਣੋ ਔਰ ਉਹਨਾਂ ਦੇ ਕੋਲੋਂ ਜਿਹੜੀਆਂ ਕੰਮ ਦੀਆਂ ਗੱਲਾਂ ਆਪਣੇ ਪੱਲੇ ਬੰਨੋ। ਬਹੁਤ ਸ਼ੁਕਰੀਆ ਤੁਹਾਡਾ। ਕਿੱਡੀ ਮਤਲਬ ਲੱਖ ਲੱਖ ਰੁਪਏ ਦੀ ਇਹ ਗੱਲ ਕੀਤੀ ਹੈ, ਬਹੁਤ ਪੈਸੇ ਬਣ ਗਏ ਇਹਨਾਂ ਦੇ ਤੇ 1.25 ਲੱਖ ਦੀ ਔਰ ਉਹ ਤੋਂ ਮਤਲਬ ਆਖਰ ਦੇ ਉੱਤੇ ਇਹ ਗੱਲਾਂ ਵਾਕਈ ਪੱਲੇ ਬੰਨਣ ਵਾਲੀਆਂ ਨੇ ਔਰ ਅਸੀਂ ਸਾਡੇ ਕੋਲ ਸੁਣਨ ਲਈ ਹੈ ਹੀ ਨਹੀਂ ਵੇਲ, ਸਾਨੂੰ ਈਵਨ ਧਿਆਨ ਹੀ ਨਹੀਂ ਹੈ ਕਿ ਅਸੀਂ ਆਪਣੇ ਆਪ ਨੂੰ ਸਵਾਰਨਾ ਹੈ, ਆਪਣੇ ਆਲ ਦੁਆਲ ਨੂੰ ਸਵਾਰਨਾ ਹੈ, ਅਸੀਂ ਵੀ ਕੋਈ ਹਿੱਸਾ ਪਾਉਣਾ ਹੈ ਕਿ ਨਹੀਂ ਪਾਉਣਾ, ਆਪਣੇ ਗੁਣ ਨੂੰ ਜਗਾਉਣਾ ਹੈ, ਉਹਦੇ ਲਈ ਕੋਈ ਸਬੱਬ, ਕੋਈ ਸਿੱਖ ਤਲਬ, ਕੋਈ ਚਾਅ ਸ਼ੌਕ ਉਹ ਵੀ ਪੈਦਾ ਕਰਨਾ ਹੈ। ਉਹ ਸਾਡੇ ਸ਼ੌਕ ਔਰ ਸਾਡੇ ਚਾਅ, ਸਾਡੇ ਕੰਮ ਹੀ ਸਾਨੂੰ ਅਮੀਰ ਕਰਦੇ ਨੇ, ਸਾਡਾ ਧਿਆਨ ਹੀ ਸਾਨੂੰ ਅਮੀਰ ਕਰਦਾ। ਅਤੇ ਜੇ ਕੋਈ ਆਪਣੇ ਵਟਕਿਆਂ ਦੀ, ਸਿਆਣੇ ਦੀ ਗੱਲ ਧਿਆਨ ਨਾਲ ਸੁਣ ਲਈਏ ਤਾਂ ਹੋ ਸਕਦਾ ਤੁਹਾਨੂੰ ਕੋਈ ਗਿਆਨ ਵੀ ਮਿਲ ਜਾਏ ਔਰ ਤੁਸੀਂ ਕੁਝ ਬਿਹਤਰ ਅਮਲ ਕਰਕੇ ਜਾਓ ਦੁਨੀਆ 'ਚ, ਕਿਉਂਕਿ ਅਸੀਂ ਕਰਨ ਆਏ ਹਾਂ, ਮਰਨ ਆਏ ਹਾਂ, ਅਤੇ ਮਰਨਾ ਕਿਸੇ ਦਿਨ ਵੀ ਹੋ ਸਕਦਾ ਅਤੇ ਕਰਨਾ ਅਸੀਂ ਕਦੇ ਨਹੀਂ। ਇਹ ਹਾਲ ਹੈ। ਬਹਰਹਾਲ ਕੀਤਿਆਂ ਹੀ ਹੁੰਦਾ ਸਭ ਕੁਝ। ਜਿਵੇਂ ਇਹ ਕਾਨਫਰੰਸ ਤੀਜੇ ਸਾਲ ਤੋਂ ਹੋ ਰਹੀ ਹੈ ਅਤੇ ਕੀਤਿਆਂ ਹੀ ਹੋਇਆ ਅਤੇ ਇੰਝ ਹੀ ਸਾਡੀ ਲਹਿਰ ਵੀ ਇੰਝ ਕੀਤੇ ਅੱਗੇ ਟੁਰੇਗੀ। ਹੁਣ ਮੈਂ ਅਸਲ 'ਚ ਬਾਵਜੂਦ ਸਾਡੇ ਜਿਹੜਾ ਕਿ ਮੇਰਾ ਪੈਟ ਜਿਹਾ ਇੱਕ ਲਫ਼ਜ਼ ਹੈ ਕਿ ਇਹ ਸਾਡੇ ਸਿੰਗਰ ਜਿਹੜੇ ਨੇ ਉਹਨਾਂ ਦੇ ਮਿਊਜ਼ੀਸ਼ੀਅਨ ਕਿਸੇ ਵਜ੍ਹਾ ਨਾਲ ਨਹੀਂ ਆ ਪਾਏ, ਜੇ ਲੇਟ ਨੇ, ਤਾਂ ਅਸੀਂ ਕਿਹਾ ਕਿ ਸਾਡੇ ਟਾਈਮ ਜਿਹੜਾ ਨਾ ਉਹ ਰਿਦਮ 'ਤੇ ਆ ਗਿਆ। ਹੁਣ ਉਹ ਜਿਵੇਂ ਵੀ ਇਹ ਹਾਜ਼ਰੀ ਇਹਨੂੰ ਨਿਭਾਉਣਾ, ਉਹ ਕਹਿੰਦੇ ਨੇ ਕੋਈ ਮਸਲਾ ਨਹੀਂ, ਅਸੀਂ ਤਾਂ ਪੇੜ ਅਖਾੜਾ ਗਾਣ ਵਾਲੇ ਬੰਦੇ ਆ, ਵੱਡਾ ਘਰਾਨਾ ਹੈ ਪੰਜਾਬੀ ਗਾਇਕੀ ਦਾ, ਮਾਣ ਤਰਾਣ ਪੰਜਾਬੀ, ਅਸੀਂ ਲੋਕ ਗਾਇਕੀ ਦੇ ਜਿਹੜੇ ਵੱਡੇ ਸੁਰਖੇਲ ਗਾਇਕ ਜਿਹੜੇ ਸਾਰੀ ਦੁਨੀਆ 'ਚ ਸਾਡਾ ਛੱਲਾ ਇੰਡੀਆ ਵਾਲਿਆਂ ਨੇ ਤਾਂ ਬਾਅਦ 'ਚ ਸੁਣਿਆ, ਸਾਡੇ ਇੱਥੇ ਪਹਿਲੇ ਬਾਬੇ ਨਾਇਤ ਨੇ ਗਾ ਛੜਿਆ ਸੀ, ਨਾਇਤ ਅਲੀ ਸਾਹਿਬ ਨੇ, ਉਸ ਤੋਂ ਬਾਅਦ ਸ਼ੌਕਤ ਅਲੀ ਸਾਹਿਬ, ਪੂਰੀ ਦੁਨੀਆ ਦੇ ਉੱਤੇ ਪੰਜਾਬੀ ਲੋਕ ਗਾਇਕੀ ਦੇ ਜਿਹੜੇ ਇੱਕ ਵੱਡਾ ਬਾਦਸ਼ਾਹ ਗਾਇਕ ਜਿਹੜਾ ਹੋਏ ਨੇ ਉਹ ਸ਼ੌਕਤ ਅਲੀ ਜੀ ਹੋਏ ਨੇ। ਅੱਗੋਂ ਉਹਨਾਂ ਦੀ ਹੀ ਕੰਟੀਨਿਊਟੀ, ਉਹਨਾਂ ਦੀ ਤੰਦ, ਉਹਨਾਂ ਦੇ ਸੁਰਾਂ, ਉਹਨਾਂ ਦੇ ਗਾਉਣਾਂ ਨੂੰ, ਉਹਨਾਂ ਦੇ ਰੰਗਾਂ ਨੂੰ ਅੱਗੇ ਲੈ ਕੇ ਟੁਰੇ ਨੇ ਔਰ ਉਸੇ ਤਰੰਗ ਨਾਲ, ਉਸੇ ਸੁਰ ਨਾਲ, ਉਸੇ ਰਚਾਓ ਨਾਲ ਉਹ ਉਹਨਾਂ ਦੇ ਬੇਟੇ ਨੇ, ਉਹ ਦੂਜੇ ਭਰਾ ਵੀ ਗਾਉਂਦੇ ਨੇ। ਅੱਜ ਉਹਨਾਂ 'ਚੋਂ ਇੱਕ ਖਾਸ ਉਚੇਚਾ ਸਾਡਾ ਮਾਣਯੋਗ ਗਾਇਕ ਜਨਾਬ ਇਮਰਾਨ ਸ਼ੌਕਤ ਅਲੀ, ਉਹਨਾਂ ਨੂੰ ਅਸੀਂ ਕਹਾਂਗੇ ਕਿ ਸਾਰੀ ਮੁਹੱਬਤ ਨਾਲ ਕਿ ਉਹ ਆਉਣ ਅਤੇ ਆਪਣਾ ਰੰਗ ਸਾਨੂੰ ਸੁਣਾਉਣ। ਇੱਕ ਵਾਰੀ ਖੁੱਲ੍ਹ ਕੇ ਤਾੜੀਆਂ ਸ਼ੌਕਤ ਅਲੀ ਹੋਰਾਂ ਦੇ ਸਾਹਿਬਜ਼ਾਦੇ, ਪੰਜਾਬੀ ਦੇ ਲੋਕ ਰੰਗਾਂ ਦੇ, ਪੰਜਾਬੀ ਗਾਵਣ ਦੇ ਬੜਾ ਇੱਕ ਵੱਡਾ ਨਾਂ, ਸਾਡਾ ਅਜੋਕਾ ਨਾਂ ਜਨਾਬ ਇਮਰਾਨ ਸ਼ੌਕਤ ਅਲੀ ਸਾਹਿਬ ਆ ਗਏ ਨੇ ਆਪਣੇ ਰੰਗਲੇ ਲਿਬਾਸ ਦੇ ਵਿੱਚ। ਅਤੇ ਮੇਰਾ ਖਿਆਲ ਇੱਕ ਮਾਈਕ ਵੀ ਦਿਓ ਵੀ। ਬਹੁਤ ਤਾੜੀਆਂ ਜੀ, ਇੱਕ ਵਾਰੀ ਫਿਰ ਖੁੱਲ੍ਹ ਕੇ ਤਾੜੀਆਂ ਮਾਰੋ ਨਾ ਜੀ। बिस्मिल्लाहिर्रहमानिर्रहीम। रब मेरे पंजाब नू, पंजाबी नू सदा सलामत रखे। इस छत थले जेड़े एडे कीमती लोग मेरे सामने तशरीफ फरमा ने, गोइंदी जी, बाबा नजमी जी, रब तुहानू सलामत रखे। मैं तीजी इंटरनेशनल पंजाबी कामयाब तरीन इस कॉन्फ्रेंस ते जनाब इज़्ज़त माब नासिर ढिल्लों जी ते अहमद रज़ा पंजाबी जी ते उन्होंने सारी संगत नू मुबारकबाद पेश करना कि उन्होंने एक गल सर मैं सुनी सी कि सनत ते हमेशा नतीजा लिखा जाता है, वजह नहीं। ते एदी कामयाबी माँ बोली दे नाल जुड़त तुहाडे अंदर दे गैरतमंद
ਤੇ ਅਣਖੀ ਪੰਜਾਬੀ ਹੋਣ ਦੀ ਦਲੀਲ ਹੈ। ਤੇ ਇੱਕ ਮਾਈਆ ਸ਼ੌਕਤ ਅਲੀ ਸਾਹਿਬ ਨੇ, ਮੇਰੇ ਵਾਲਿਦ ਸਾਹਿਬ ਨੇ ਲਿਖਿਆ ਸੀ, ਵੇ ਕੋਈ ਸੁਰਖ ਗੁਲਾਬ ਹੋਵੇ ਓਏ, ਕੋਈ ਸੁਰਖ ਗੁਲਾਬ ਹੋਵੇ, ਔਰ ਰੱਬਾ ਤੇਰੇ ਕੋਲ ਆਏ ਓਏ, ਸ਼ਾਲਾ ਉੱਥੇ ਵੀ ਪੰਜਾਬ ਹੋਵੇ ਓਏ, ਸ਼ਾਲਾ ਉੱਥੇ ਵੀ ਪੰਜਾਬ ਹੋਵੇ। ਤੇ ਇਹ ਬਹਾਰਾਂ ਜਿਹੜੀਆਂ ਨੇ ਮੇਰੇ ਸੂਫੀਆ ਦੀ ਧਰਤੀ ਹੈ। ਮੈਂ हज़रत मोहम्मद बख्श, मियाँ मोहम्मद बख्श रहमतुल्लाह अलैह आरफे खड़ी सरकार का कलाम सैफुल मलूक जनाब दी सेवा दे विच पेश करांगा। रहमत दामी पा खुदाया, होते बाग सुका कर हरिया, बूटा आस उम्मीद मेरी दा ओ कर दे मेवे भरे आ। ओ सदा बहार तेईस बागे, ओ सदा बहार तेईस बागे, ते कदे खजाना वे, होवन फैज हजारां ताई, ते हर भुखा फल खावे। ओ मैं अन्ना ते तिलकण रस्ता, ते क्यों कर रवे संभाला, ओ थके देवन वाले बहुते, तू हथ पकड़न वाला, ते लखां बेर बेरी नू लगदे, ओ लखां बेर बेरी नू लगदे, ते चढ़ जांदे ने कच्चे, ओ जेड़े पकण लाल मुहम्मद ओयो खांदे वट्टे। बिस्मिल्लाह, बहुत शुक्रिया। मियाँ साहब देश के बारे की फरमाते ने, देश अपने दियां वल्लां नालों ओते तुम्हें चुन चुन खाइए, ओ देश अपने दियां वल्लां नालों ओ तुम्हें चुन चुन खाइए, ते गैर मुल्क दियां बागां अंदर ओ मेवे खान न जाए। पावे रहिए बन के कुत्ते, ओ विच वतन दियां गलियां, ओ दर दर ठोकरां सहिए तामी, परदेसां तो भलियां। ओ मस्जिद ढा दे, मंदिर ढा दे, ओ मस्जिद ढा दे, मंदिर ढा दे, ते ढा दे जो कुछ ढेंदा, पर बंदियां दा ओ दिल ना टामी, सोना रब दिलां विच रहिंदा। हो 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 रब तुहानू सारिਆਂ ਨੂੰ सलामत रखे, चढ़दी कला च रखे। मैं सिर्फ और सिर्फ दो चार शेर जेड़े ने छले दे, जावो नी कोई मोड़ लिया वो,
लड़ के अल्लाह करे आ जावे जे सोना ओ देवा जान कदमा बिच तार के ओ छल्ला बेरी पूरे छल्ला बेरी पूरे वतन माईदा दूरे वतन माईदा दूरे वतन माईदा दूरे वतन माईदा ओ दूरे जाना पहले पूरे गल सुन छलिया ओ ढोला ओए ते थोकादा ओला ओ छला कालियां मरचां छला कालियां मरचां छला कालियां मरचां ओए पी के मरसा मोरा पी के ओ मरसा सिरे तेरे चढ़सा गल सुन छलिया ओ पावे बुरा छला ज़बरा छला ज़ेरा ज़बरा छला ज़ेरा ओ छला ज़ेरा ज़बरा ओए जिउंदे लैंदे न खबरां ओए मोया मलियां ने कबरां ओए जिउंदे लैंदे न खबरां मोया मलियां ने कबरां गल सुन छलिया ओ पावे बुरा वेला न आवे बहुत शुक्रिया सदा सलामत रहो। ਹਾਂਜੀ ਛੱਲਾ ਸਦਾ ਹੀ ਜਿੰਦਾ ਰਵੇ ਤੇ ਪੰਜਾਬ ਵੀ ਸਦਾ ਜਿੰਦਾ ਰਵੇ। ਸਾਡੇ ਕੋਲ ਅੱਜ ਚਨਾਹ ਦੀ ਕੱਦੀ ਦੇ ਇੱਕ ਅਜਿਹੇ ਜੀਨ ਹੈ ਜਿਨ੍ਹਾਂ ਨੂੰ ਵੇਖਿਆ ਲੱਗਦਾ ਹੈ ਕਿ ਅੱਜ ਵੀ ਚਨਾਹ ਵਸਦਾ ਹੈ। ਬੰਦਾ ਕੀ ਹੈ, ਬੰਦਿਆਈ ਕੀ ਹੈ, ਕੰਮ ਨਾਲ ਜੁੜਤ ਕੀ ਹੈ। ਗਵਰਨਮੈਂਟ ਜਾਮਿਆ ਮੁਹੰਮਦੀ ਸ਼ਰੀਫ ਕਾਲਜ ਕੁਝ ਸਾਲ ਪਹਿਲੇ ਇਹ ਉਹ ਕਾਲਜ ਆਇਆ ਜਿਹਨੂੰ ਮੈਂ ਅੱਖਾਂ ਨਾਲ ਵੇਖਿਆ ਹੈ ਕਿ ਉਹ ਕਾਲਜ ਦੇ ਵਿੱਚ ਵੀ ਜੰਗਲ ਆਇਆ ਔਰ ਇਹ ਜੰਗਲ ਮੈਂ ਸਿਆਸੀ ਪੱਖੋਂ, ਸਮਾਜੀ ਪੱਖੋਂ, ਤਾਲੀਮੀ ਪੱਖੋਂ ਅਤੇ ਜੋਗਰਾਫੀਆ ਦੇ ਪੱਖੋਂ ਸਾਰਾ ਹੀ ਕਹਿੰਦਾ ਪਿਆ। ਫਿਰ ਡਾਕਟਰ ਫੈਸਲ ਜੱਪਾ ਉੱਥੇ ਆਏ ਔਰ ਅੱਜ ਉਸ ਕਾਲਜ ਦੇ ਜਿਹੜੀ ਇੱਕ ਜਮਾਲੀਆਤ ਦਾ ਪਹਿਲੂ ਹੈ ਉਹ ਤਾਂ ਵੱਖਰਾ ਹੈ। ਮਤਲਬ ਸ਼ਾਇਦ ਪੰਜਾਬ 'ਚ ਵੈਦ ਕਾਲਜ ਹੋਵੇ ਜਿੱਥੇ ਮਿਊਜ਼ਿਕ ਬੇਸਡ ਐਡਮਿਸ਼ਨ ਫ੍ਰੀ ਹੈ। ਯਾਨੀ ਅਜਿਹੇ ਬੰਦੇ ਜਿੰਦਾ ਕੋਈ ਵੀ ਤਲਕ ਗਾਵਨ ਨਾਲ ਹੈ, ਕਿਸੇ ਇੰਸਟਰੂਮੈਂਟ ਨੂੰ ਵਜਾਵਣ ਨਾਲ ਹੈ। ਉਹਨਾਂ ਬੱਚਿਆਂ ਦੀ ਗਵਰਨਮੈਂਟ ਵੱਲੋਂ ਨਹੀਂ ਲੇਕਿਨ ਇਹਨਾਂ ਆਪਣੇ ਵੱਲੋਂ ਉਹਨਾਂ ਦੀ ਸਾਰੀ ਫੀਸ ਆਪਣੇ ਸਿਰ ਚੁੱਕੀ ਹੋਈ ਹੁੰਦੀ ਹੈ। ਅੱਛਾ, ਇਹ ਅਜਿਹਾ ਕਾਲਜ ਹੈ ਜਿੱਥੇ ਸਾਡੀ ਬਾਹਰ ਦੀ ਵਸੋਂ ਦਾ ਜਿਹੜਾ ਨਾਚ ਸੀ, ਝੁੰਮਰ, ਦਰੀਸ, ਉਹ ਲਗਭਗ ਮੁੱਕਦਾ ਜਾਂਦਾ ਸੀ। ਪਿਛਲੇ ਕਈ ਸਾਲਾਂ ਤੋਂ ਪੰਜਾਬ 'ਚ ਜਿੱਥੇ ਵੀ ਢੋਲ ਵੱਜਿਆ ਅਤੇ ਜਿੱਥੇ ਵੀ ਪੰਜਾਬੀ ਦਾ ਹੱਥ ਪੈਰ ਉੱਠਿਆ ਅਤੇ ਉਹ ਝੁੰਮਰ ਦੀ ਸ਼ਕਲ ਦੇ ਵਿੱਚ ਜਾਮਿਆ ਮੁਹੰਮਦੀ ਸ਼ਰੀਫ ਕਾਲਜ ਦਾ ਹੀ ਉੱਠਿਆ। ਅੱਜ ਇਹਨਾਂ ਨੂੰ ਵੇਖ ਕੇ ਅਸੀਂ GC ਯੂਨੀਵਰਸਿਟੀ ਦੇ ਅੰਦਰ ਵੀ ਕੋਸ਼ਿਸ਼ ਕੀਤੀ, ਉੱਥੇ ਵੀ ਇਹ ਆਏ
ਔਰ ਟੀਮਾਂ ਵੀ ਬਣਾਈਆਂ ਤਾਂ ਕਿ ਝੁੰਮਰ ਉਸ ਪੰਜਾਬ ਦੇ ਜਿਹੜਾ ਸਦੀਆਂ ਤੋਂ ਆਉਣ ਵਾਲਾ ਨਾਚ ਹੈ ਔਰ ਕਲਾ ਦੀ ਉਹ ਸ਼ਕਲ ਜਿਹੜੀ ਸੌਫਟ ਇਮੇਜ ਨੂੰ ਸਹੀ ਪੈਦਾ ਕਰਦੀ ਹੈ, ਜਿਹੜਾ ਬਾਹਰ ਦੀਆਂ ਬਲਾਈ ਵੀ ਝੁੰਮਰ ਨਾਲ ਹੀ ਇਹ ਡਰਾਉਂਦੇ ਨੇ, ਔਰ ਉਹ ਝੁੰਮਰ ਪੰਜਾਬ 'ਚ ਆਮ ਕੀਤੀ ਜਾਵੇ। ਔਰ ਤੁਸੀਂ 2 ਘੰਟੇ ਪਹਿਲੇ ਉਹਦਾ ਇੱਕ ਨਮੂਨਾ ਬਾਹਰ ਸਟੇਜ 'ਤੇ ਵੇਖ ਚੁੱਕੇ ਹੋ। ਇਹ ਸਾਰੇ ਸਟੂਡੈਂਟ ਸਨ, ਕੋਈ ਪ੍ਰੋਫੈਸ਼ਨਲ ਨਹੀਂ ਸਨ। ਔਰ ਇਹ ਜਿਹੜਾ ਸੋ ਕਾਲਡ ਮਤਲਬ ਅਸੀਂ ਟਾਈਆਂ ਲਾ ਕੇ 2-2 ਟਾਈਆਂ ਲਾ ਕੇ ਮੁਅੱਜ਼ਜ਼ ਹੋ ਜਾਂਦੇ ਹਾਂ, ਅਤੇ ਪੰਜਾਬੀ ਦੇ ਅੱਗੇ ਢੋਲ ਵੱਜਦਾ ਪਿਆ ਹੋਵੇ ਅਤੇ ਹੱਥ ਪੈਰ ਰੁਕ ਜਾਵਣ, ਇਹ ਲੱਗਦਾ ਹੀ ਨਹੀਂ। ਸਾਡੀਆਂ ਤਾਂ ਤਲਵਾਰਾਂ ਦੇ ਉੱਤੇ ਵੀ ਫੁੱਲ ਕੱਢੇ ਹੋਏ ਸਨ, ਸਾਡੇ ਸਰਾਣਿਆਂ ਉੱਤੇ ਫੁੱਲ ਕੱਢੇ ਹੋਏ ਸਨ, ਸਾਡੀਆਂ ਕੰਧਾਂ ਉੱਤੇ ਫੁੱਲ ਕੱਢੇ ਹੋਏ ਸਨ, ਕਿਉਂਕਿ ਅਸੀਂ ਅਮਨ ਵਾਲੇ ਹਾਂ, ਅਸੀਂ ਪਿਆਰ ਵਾਲੇ ਹਾਂ। ਸਾਡੇ ਨਾਚ ਦੇ ਵਿੱਚ ਵੀ ਪਿਆਰ ਸੀ। ਸੋ ਇਸ ਪਿਆਰ ਦਾ ਨਮੂਨਾ ਵਿਖਾਇਆ, ਬਾਹਰ ਦਾ ਉਹ ਰੰਗ ਵਿਖਾਇਆ ਜੱਪਾ ਸਾਹਿਬ ਨੇ। ਅਸੀਂ ਸਲਾਮ ਪੇਸ਼ ਕਰਨੇ ਹੈ। ਔਰ ਅੱਜ ਦਾ ਸਾਡਾ ਖੋਜ ਪੇਪਰ ਡਾਕਟਰ ਫੈਸਲ ਹਯਾਤ ਜੱਪਾ ਹੋਰਾਂ ਦਾ ਹੈ, ਬਾਹਰ ਦਾ ਬਿਆਨੀਆ, ਕਿ ਅਸਲ ਦੇ ਵਿੱਚ ਬਾਹਰ ਕੀ ਹੈ ਔਰ ਉਹਦੇ ਪਿੱਛੇ ਉਹ ਥਾਟ ਜਾਂ ਉਹ ਪੂਰਾ ਇੱਕ ਨਮੂਨਾ ਕੀ ਬਣਦਾ ਹੈ, ਉਹ ਇਸ ਖੋਜ ਪੇਪਰ 'ਚ ਹੋਵੇਗਾ। ਅੱਛਾ, ਗੱਲ ਸੁਣੋ ਭਾਈ ਸਾਹਿਬ, ਇਹ ਸਾਰੇ ਮਹਿਮਾਨ ਸਾਡੇ ਗੱਲ ਸੁਣੋ। ਇੱਕ ਬੜੀ ਅਹਿਮ ਖਬਰ ਹੈ, 1 ਮਿੰਟ ਗੱਲ ਸੁਣਨਾ ਸਾਰੇ। ਅਬ ਮਿਲਣ ਵਾਲੇ ਹੋ ਭਾਈ ਜੀ, ਇਹ ਇੱਕ ਗੱਲ ਸੁਣਿਆ ਲੈ ਬਈ, ਜੇ ਰੱਤੀ ਪੰਜਾਬੀਆਂ ਦੀ ਸੁੱਖ ਨਾਲ ਵਸਦੀ ਜੇ ਨਾ ਅੰਦਰ, ਤਾਂ ਚੁੱਪ ਕਰਦੇ ਗੱਲ ਸੁਣਿਆ। ਅਤੇ ਹੁਣ ਵੀ ਜਿਹਨੇ ਗੱਲ ਕੀਤੀ ਨਾ, ਮੁੜ ਪੰਜਾਬੀਆਂ ਕੋਲ ਆਖਰੀ ਹੱਲ ਇਹ ਹੁੰਦਾ, ਉਹ ਮੁੜ ਖੇਡਦਿਆਂ ਪਿਆ ਕਹਿੰਦੇ ਨੇ ਨਾ, ਸਮਝ ਹੀ ਗਿਆ ਉਸੋ, ਫਿਰ ਜਿਹੜਾ ਬੋਲੇ ਆਹੋ ਜੀ। ਜੱਪਾ ਸਾਹਿਬ ਆ ਜਾਓ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਕਰੀਆ ਵੱਟੂ ਸਾਹਿਬ। ਮੈਂ ਆਪਣੇ ਆਰਟੀਕਲ ਤੋਂ ਪਹਿਲੇ ਇੱਕ ਗੱਲ ਇੱਥੇ ਕਰਦਾ ਜਾਵਾਂ। ਇਹ ਕਾਨਫਰੰਸਾਂ ਦੀ ਤਾਂ ਬੜੀ ਸਾਨੂੰ ਲੋੜ ਹੈ ਜਿਹੜੀਆਂ ਹੁੰਦੀਆਂ ਪਈਆਂ, ਲੇਕਿਨ ਉਸ ਤੋਂ ਵੀ ਵੱਧ ਉਹਨਾਂ ਲੋਕਾਂ ਦੇ ਕਿਰਦਾਰ ਦੀ ਲੋੜ ਹੈ ਜਿਹੜਾ ਪੰਜਾਬੀ ਦੇ ਨਾਂ 'ਤੇ ਖਾਂਦੇ ਪਏ ਨੇ। ਉਹਦੇ 'ਚ ਪੰਜਾਬੀ ਉਸਤਾਦ ਸਭ ਤੋਂ ਅਹਿਮ ਹੈ। ਜਿਤਨੇ ਤੱਕ ਪੰਜਾਬੀ ਉਸਤਾਦ ਆਪਣਾ ਰੋਲ ਅਦਾ ਨਾ ਕਰ ਸੀ, ਉਤਣ ਤੱਕ ਪੰਜਾਬੀ ਜ਼ਬਾਨ ਨੂੰ ਉੱਤੇ ਲੈ ਜਾਣਾ ਅਤੇ ਲਾਗੂ ਕਰਨ ਦਾ ਸ਼ਾਇਦ ਸਾਡਾ ਖ਼ਾਬ ਹੀ ਰਹੇ। ਇਹ ਮੇਰਾ ਖਿਆਲ ਹੈ। ਸਾਡੇ ਕੋਲ ਕਾਲਜ ਦੇ ਵਿੱਚ ਜਿਵੇਂ ਸਪੋਰਟਸ ਗਾਲਾ ਹੁੰਦਾ ਹੈ ਔਰ ਬਾਕੀ ਐਥਲੈਟਿਕਸ, ਕ੍ਰਿਕਟ, ਜੇ ਉਹ ਟੀਮਾਂ ਬਣਦੀਆਂ ਨੇ, ਸਾਡੇ ਕੋਲ ਮੈਂ ਉੱਥੇ ਝੁੰਮਰ ਦੀ ਬਾਕਾਇਦਾ ਟੀਮਾਂ ਬਣਾ ਕੇ ਮੁਕਾਬਲੇ ਵੀ ਕਰਵਾਉਣਾ ਅਤੇ ਇਨਾਮ ਵੀ ਦੇਣਾ ਵਾ ਸਪੋਰਟਸ ਗਾਲਾ 'ਤੇ। ਉਸ ਦਾ ਨਤੀਜਾ ਇਹ ਹੈ ਕਿ ਇਹਨਾਂ ਬੱਚਿਆਂ ਦੇ, ਚੂੰਕਿ ਉਹਦੇ ਸਾਡਾ ਕਮਾਲ ਨਹੀਂ ਹੈ, ਝੁੰਮਰ, ਟੱਪੇ, ਮਾਹੀਏ, ਗਾਵਣ ਇਹਨਾਂ ਦੇ ਖੂਨ ਸ਼ਾਮਿਲ ਹੈ, ਜਰਾਸੀਮ ਸ਼ਾਮਿਲ ਹੈ। ਮੈਂ ਉਹਨੂੰ ਪੰਜਾਬੀ ਨਹੀਂ ਸਮਝਦਾ, ਬਲਕਿ ਉਹ ਪੰਜਾਬੀ ਹੋ ਸਕਦਾ ਹੀ ਨਹੀਂ ਹੈ। ਜਿਹੜਾ ਬੰਦਾ ਅੱਜ ਕੱਲ੍ਹ ਪੋ ਮਾਂ ਦੇ ਵਿੱਚ ਵੀ ਰਜ਼ਾਈ ਸੁੱਤਾ ਪਿਆ ਨੇ, ਤਾਂ ਬਾਹਰ ਢੋਲ ਦੀ ਗਾਈ ਵਗਦੀ ਪਿਓ, ਆਪਣਾ ਜਿਸਮ ਜਿਹੜਾ ਕੰਟਰੋਲ ਕਰ ਲਵੇ, ਉਹ ਪੰਜਾਬੀ ਹੀ ਨਹੀਂ ਹੈ। ਇਨਾਮ ਦੇ ਅੰਦਰ ਉਹ ਢੋਲ ਦੀ ਗਾਈ, ਉਹ ਗੁੱਟੀ ਸ਼ਾਮਿਲ ਹੈ। ਅਸੀਂ ਸਿਰਫ ਉਹਨੂੰ ਪਾਲਿਸ਼ ਕਰਦੇ ਹਾਂ, ਜਿਹਨਾਂ ਨੂੰ ਮੌਕਾ ਦਿੰਦੇ ਹਾਂ। ਟੀਮਾਂ ਤੁਹਾਡੇ ਸਾਹਮਣੇ ਤੁਸੀਂ ਆ ਕੇ ਵੇਖ ਹੀ ਲਿਆ, ਕੋਈ ਪ੍ਰੋਫੈਸ਼ਨਲ ਨਹੀਂ ਵਾਕਈ। ਔਰ ਸਾਡੇ ਕੋਲ ਕਾਲਜ ਦੇ ਵਿੱਚ ਜਿਹੜਾ ਬੰਦਾ ਢੋਲ ਚੰਗਾ ਵਗਾ ਲੈਂਦਾ ਹੈ, ਜਿਹੜਾ ਬੰਦਾ ਗਾਵਣ ਚੰਗੇ ਗਾ ਲੈਂਦਾ ਹੈ, ਬਾਕੀ ਤਾਂ ਹੁੰਦਾ ਹੀ ਹੈ ਨਾ, ਕੋਈ ਨਾਤ ਖਾਨ ਵਾਸਤੇ ਸਪੈਸ਼ਲ ਕੋਟਾ ਹੁੰਦਾ ਹੈ ਉਸ ਵਾਸਤੇ, ਬਾਕੀ ਲੋਕਾਂ ਵਾਸਤੇ। ਇੱਥੇ ਮੈਂ ਆਪਣੇ ਕਾਲਜ ਦੇ ਵਿੱਚ, ਮੈਂ ਚੂੰਕਿ ਪ੍ਰਿੰਸੀਪਲ ਹਾਂ ਉੱਥੋਂ ਦਾ, ਜਿਹੜਾ ਚੰਗੇ ਗਾਵਣ ਗਾਵੇ, ਚੰਗਾ ਢੋਲ ਵਗਾ ਲਵੇ, ਜਾਂ ਕੋਈ ਵੀ ਲੋਕਲ ਐਕਟੀਵਿਟੀ ਫੋਕ ਨਾਲ ਜੁੜੇ ਹੋਵੇ, ਉਹਦਾ ਦਾਖਲਾ ਵੀ ਫਰੀ ਹੁੰਦਾ, ਉਹਦਾ ਕੋਈ ਮੈਰਿਟ ਵੀ ਹੁੰਦਾ ਔਰ ਉਹਦੀ ਫੀਸ ਵੀ ਕੋਈ ਨਹੀਂ ਹੁੰਦੀ। ਉਹ ਅਸੀਂ ਪੱਲਿਓਂ ਕਰਨੇ ਹਾਂ। ਅਗਰ ਇਸ ਤਰ੍ਹਾਂ ਦਾ ਥੋੜ੍ਹਾ ਜਿਹਾ ਇਨੀਸ਼ੀਏਟਿਵ ਪੰਜਾਬੀ ਉਸਤਾਦ ਲੈ ਜਾਵੇ ਤਾਂ ਮੇਰੇ ਖਿਆਲ ਸਕਾਫਤ ਮਰਦੀ ਨਹੀਂ ਹੈ। ਸਾਡੇ ਕੋਲ ਕਾਲਜ ਢੋਲੇ ਵੀ ਬੱਚੇ ਪੜ੍ਹਦੇ ਨੇ। ਅਗਰ ਵੱਟੂ ਸਾਹਿਬ ਨੂੰ ਮੈਂ ਰਿਕੁਐਸਟ ਕੀਤੀ ਕਿ ਅਗਰ ਵੇਲ ਹੋਵੇ ਤਾਂ ਬੱਚੇ ਸਾਡੇ ਨਾਲ ਨੇ, ਢੋਲਾ ਵੀ ਤੁਹਾਨੂੰ ਪੜ੍ਹ ਕੇ ਸੁਣਾ ਦੇ ਸਕਣਗੇ। ਬਿਆਨੀਆਂ, ਮੈਂ ਜੀ ਆਰਟੀਕਲ ਛੋਟਾ ਜਿਹਾ, ਪੰਜਾਬੀ ਅਦਬ ਰਾਹੀਂ ਬਾਹਰ ਦਾ ਬਿਆਨੀਆ, ਜਿਹੜਾ ਇੱਕ ਆਮ ਬਿਆਨੀਆ ਪੰਜਾਬੀਆਂ ਬਾਰੇ ਬਣਾਇਆ ਜਾਂਦਾ ਹੈ ਕਿ ਪੰਜਾਬੀਆਂ ਨੇ ਹਰ ਧਾੜਵੀ ਨੂੰ ਜੀ ਆਇਆਂ ਨੂੰ ਆਖਿਆ ਔਰ ਹਰ ਧਾੜਵੀ ਨੂੰ ਰਾਹ ਵੀ ਦਿੱਤਾ ਹੈ, ਅਤੇ ਉਹਨੂੰ
ਸਹੂਲਤ ਵੀ ਦਿੱਤੀ ਹੈ। ਇਹ ਮੇਰਾ ਖਿਆਲ ਹੈ ਸਿਰਫ ਜਿਵੇਂ ਸਾਨੂੰ ਬਾਕੀ ਪੰਜਾਬੀ ਬੋਲਦਿਆਂ ਨੂੰ ਵੇਖ ਕੇ ਉਹ ਆਖਦੇ ਨੇ ਕਿ ਇਹ ਹੀਣਾ ਹੈ, ਕਮਜ਼ੋਰ ਹੈ, ਜਾਂ ਇਹ ਦੂਸਰੇ ਪੱਖੋਂ ਇਹਨੂੰ ਪੇਂਡੂ, ਜੰਗਲੀ, ਇਹ ਉਹ ਦੇ ਲਕਬ ਦਿੱਤੇ ਜਾਂਦੇ ਨੇ। ਇਹ ਵੀ ਮੇਰਾ ਖਿਆਲ ਹੈ ਕਿ ਉਸ ਪੰਜਾਬੀ ਨੂੰ ਹੀਣਿਆਂ ਤੇ ਕਮਜ਼ੋਰ ਵਿਖਾਉਣ ਦਾ ਇੱਕ ਯਤਨ ਹੈ ਕਿ ਪੰਜਾਬੀ ਹਰ ਧਾੜਵੀ ਦਾ ਰਾਹ ਡੱਕਿਆ ਨਹੀਂ, ਉਸ ਦਾ ਸਾਥ ਦਿੱਤਾ ਹੈ। ਇਸ ਵਾਸਤੇ ਸ਼ਾਇਦ ਇਹਨਾਂ ਨੂੰ ਇਹ ਦੱਸਣਾ ਪਊਸੇ ਕਿ ਰਾਜਾ ਪੋਰਸ ਪੰਜਾਬੀ ਆ ਜਿਸ ਨੇ ਸਿਕੰਦਰ ਦਾ ਰਾਹ ਵੀ ਡੱਕਿਆ, ਬਲਕਿ ਉਸ ਦਾ ਬੜਾ ਫਿਕਰਾ ਬਹੁਤ ਮਸ਼ਹੂਰ ਹੋਇਆ ਜਦੋਂ ਸਿਕੰਦਰ ਨੂੰ ਢਾਹ ਕੇ ਤਲਵਾਰ ਕੱਢੀ ਮਾਰਨ ਵਾਸਤੇ ਤੇ ਨਜ਼ਰ ਪਈ ਆਪਣੇ ਹੱਥ ਤੇ ਬੱਧੇ ਹੋਏ ਗਾਨੇ ਤੇ ਜਿਹੜਾ ਨੁਸ਼ਾਬਾ ਬੱਧਾ ਈ, ਉਦੋਂ ਉਸ ਫਿਕਰਾ ਆਖਿਆ ਕਿ ਹਾਏ ਉਹ ਜ਼ਬਾਨੇ ਤੈਨੂੰ ਵੱਢ ਸੱਟਾਂ, ਅੱਜ ਰਾਜਪੂਤ ਨਹੀਂ ਮੂਰਾਂਦਾ ਜੇ ਸਿਕੰਦਰ ਮਾਰਾਂ ਤੇ। ਜਾਂ ਅਗਰ ਉਹਨਾਂ ਪੰਜਾਬੀਆਂ ਨੂੰ ਹੋਰ ਸੁਰਕ ਆਈ ਨਹੀਂ ਤੇ ਉਹਨਾਂ ਨੂੰ ਦੁੱਲੇ ਭੱਟੀ ਦਾ ਵੀ ਦੱਸਣਾ ਪਊਸੀ, ਜਾਂ ਆਪਣੀ ਜ਼ਬਾਨ ਔਰ ਅਨਾ ਪਿੱਛੇ ਸਿਰ ਲਾ ਦਿੱਤਾ। ਪਰ ਜਿਵੇਂ ਗੋਇੰਦੀ ਸਾਹਿਬ ਆਖ ਰਹੇ ਹਨ ਕਿ ਪਹਿਲੀ ਬਕਾਇਦਾ ਤਹਿਰੀਕ ਕਿਸਾਨਾਂ ਨੂੰ ਜਿਹੜੀ ਚੱਲੀ ਕਿ ਅਸੀਂ ਮਾਮਲਾ ਨਹੀਂ ਦੇਣਾ, ਧਰਤੀ ਵੀ ਸਾਡੀ, ਜ਼ਮੀਨ ਵੀ ਸਾਡੀ, ਕਾਸ਼ਤਕਾਰ ਵੀ ਅਸੀਂ, ਤੇ ਮਾਮਲਾ ਸਰਕਾਰ ਨੂੰ ਦੇਵੀਏ ਕਿਉਂ। ਜਾਂ ਉਹ 81 ਜਾਂ 83 ਸਾਲ ਦਾ ਬਾਬਾ ਰਾਏ ਅਹਿਮਦ ਖਾਨ ਖਰਲ ਜਿਸ ਨੇ ਉਸ ਬੁਢਾਪੇ ਦੀ ਉਮਰ ਦੇ ਵਿੱਚ ਪੂਰੇ ਲੋਕਾਂ ਨੂੰ ਇਕੱਠਿਆਂ ਕਰਕੇ ਤੇ ਇੱਕ ਇਤਨੀ ਵੱਡੀ ਬਗਾਵਤ ਜਨਮ ਲਈ ਉੱਥੋਂ, ਮੈਂ ਸਮਝਦਾ ਕਿ ਤਹਿਰੀਕ ਆਜ਼ਾਦੀ ਅਗਰ ਸ਼ੁਰੂ ਹੋਈ ਹੈ ਔਰ ਦੱਸਿਆ ਗਿਆ ਹੈ ਕਿ ਤਰੀਕਾਂ ਕਿਵੇਂ ਚੱਲਦੀਆਂ, ਤਾਂ ਉਹਦਾ ਮੋਹਰੀ ਜਾਂ ਮੁਹਰਕ ਉਹ ਰਾਏ ਅਹਿਮਦ ਖਾਨ ਖਰਲ ਜਾਂ ਉਹ 1857 ਦੇ ਸਾਡੇ ਸੂਰਮੇ ਹੀ ਹਨ ਜਿਨ੍ਹਾਂ ਨੇ ਉਹ ਆਪਣਾ ਪੇੜ ਬਣ ਕੇ ਸਾਨੂੰ ਦੱਸਿਆ ਹੈ। ਉੱਥੇ ਹੀ ਬਹੁਤ ਸਾਰੇ ਢੋਲਿਆਂ ਦੇ ਮਿਸਰੇ ਜਿਹੜੇ ਅੱਜ ਅਖਾਣ ਦੀ ਸੂਰਤ ਵਿੱਚ ਨੇ। ਜਾਂ ਸਾਡੇ ਕੋਲ ਰਾਠਾਊਪੁਣਾ ਇੱਕ ਨਾ ਬੜੀ ਅਜੀਬ ਜਿਹੀ ਟਰਮ ਇਸਤੇਮਾਲ ਹੁੰਦੀ ਹੈ ਕਿ ਰਾਠੂ ਆਉਂਦਾ ਹੈ ਜਿਹੜਾ ਬੰਦੂਕ ਚੰਗੀ ਚਲਾ ਲੈਂਦਾ ਹੋਵੇ, ਜਿਹੜਾ ਹਥਿਆਰ ਚੰਗਾ ਚਲਾ ਲੈਂਦਾ ਹੋਵੇ, ਜਿਹਦੇ ਕੋਲ ਬਹੁਤ ਸਾਰੇ ਕੁਝ ਐਸੇ ਰਾਖੇ ਹੋਵੇ ਜਿਹੜੇ ਲੋਕਾਂ ਨੂੰ ਮਾਰਦੇ ਕੁੱਟਦੇ ਹੋਵੇ। ਕਤਨ ਨਹੀਂ। ਜਿਹੜਾ ਢੋਲਿਆਂ ਦੇ ਵਿੱਚ ਮਿਸਰਾ ਰਾਠਾਂ ਦੇ ਬਾਰੇ ਕਿ ਮੈਂ ਰਾਠ ਉਹਨੂੰ ਆਣਾ ਜਿਹੜਾ ਕੀਤੀ ਹੋਈ ਗੱਲ ਤੂੰ ਸਿਰ ਚਵਾਰੇ। ਅਹਿਮਦ ਖਾਨ ਖਰਲ ਦੇ ਬਾਰੇ ਜਿਹੜੀ ਬੜੀ ਮਸ਼ਹੂਰ ਲੈਣਾ ਨੇ ਅੱਜ ਅਖਾਣਾਂ ਦੀ ਸੂਰਤ ਤੇ ਸਾਡੇ ਕੋਲ ਨੇ ਕਿ ਤੈਨੂੰ ਡੱਕਾਂ ਯਾਦ ਕਰਿੰਦੀਆਂ ਰਾਹ ਨੱਥੂ ਦੇ ਅਹਿਮਦ ਖਾਨਾ। ਅੱਜ ਵੀ ਉਹਨੂੰ ਲੋਕ ਯਾਦ ਕਰਦੇ ਨੇ ਜਦੋਂ ਇਹੋ ਜਿਹਾ ਮੌਕਾ ਬਣੇ। ਜਾਂ ਅਹਿਮਦ ਖਾਨ ਦੇ ਜ਼ਬਾਨ ਦੇ ਵਿੱਚੋਂ ਜਿਹੜੇ ਮਿਸਰੇ ਨਿਕਲੇ ਹੋਏ ਨੇ ਉਹ ਵੀ ਅਖਾਣ ਦੀ ਸੂਰਤ ਅੱਜ ਸਾਡੇ ਕੋਲ ਮੌਜੂਦ ਨੇ ਕਿ ਰੰਨਾ ਭੋਏ ਤੇ ਘੋੜੀਆਂ ਵੰਡ ਕਿਸੇ ਨਾ ਦਿੱਤੀਆਂ ਹੋਵਨ ਬੁੱਤ ਵਿੱਚ ਸਾਹ ਸਲਾਮੀ। ਪੰਜਾਬੀ ਦੀ ਮੌਤ ਹੈ ਕਿ ਉਹ ਇਹਨਾਂ ਤਿੰਨਾਂ ਚੀਜ਼ਾਂ, ਇਹ ਤਿੰਨੋਂ ਚੀਜ਼ਾਂ ਇੱਜ਼ਤ ਹੁੰਦੀਆਂ ਨੇ ਸਾਡੀਆਂ, ਇਹਨਾਂ ਪਿੱਛੇ ਹੀ ਪੰਜਾਬੀ ਹਮੇਸ਼ਾ ਸਿਰ ਦਿੰਦੇ ਆਏ ਨੇ। ਇਹ ਉਹ ਰਾਠ ਹਨ ਜਿਹਨਾਂ ਸਿਰ ਲਾ ਦਿੱਤਾ, ਆਪਣੀ ਗੈਰਤ ਤੇ ਸਮਝੌਤਾ ਨਹੀਂ ਕੀਤਾ। ਇੱਕ ਹੋਰ ਤੁਹਾਨੂੰ ਬੜਾ ਅਜੀਬ ਤੁਹਾਨੂੰ ਦੱਸਦਾ ਕਿ ਜਿਵੇਂ ਦੱਸਿਆ ਕਿ ਸਿਰਫ ਉਹ ਰਾਠ ਨਹੀਂ ਹੁੰਦਾ ਜਿਹੜਾ ਮਾਰੇ ਦਾੜੇ। ਇੱਕ ਕਹਾਣੀ ਸਾਡੇ ਕੋਲ ਲੋਕ ਕਹਾਣੀ ਹੈ ਮਾਲੀ ਵੱਟੂ, ਉਹਦੇ 'ਚੋਂ ਚਾਰ ਲੈਣਾ ਤੁਹਾਨੂੰ ਸੁਣਾਈਂਦਾ ਮੈਂ। ਮਾਲੀ ਵੱਟੂ ਜਿਹੜਾ ਹੈ ਉਹ ਮਾਮਲਾ ਨਾ ਦੇਵਣ ਪਿੱਛੋਂ ਮੁਲਤਾਨ ਦੀ ਜੇਲ੍ਹ 'ਚ ਕੈਦ ਹੋ ਗਿਆ। ਉਸ ਦੀ ਜਿਹੜੀ ਮੰਗੇਤਰ ਆਈ ਉਹ ਮਗਰੋਂ ਉਸ ਦੀ ਮੁਲਾਕਾਤ ਤੇ ਗਈ। ਉਸ ਨੂੰ ਜਿਹੜਾ ਨਵਾਬ ਆਏ ਉੱਥੋਂ ਦਾ, ਉਸ ਨੂੰ ਕਿਸੇ ਆਖਿਆ ਵੀ ਇਹ ਵੱਟੂ ਹੈ, ਮਾਲੀ ਵੱਟੂ ਹੈ, ਇਹਨੂੰ ਕੁਝ ਟਕੇ ਚ ਦੇ ਜਾਂ ਇਹਦੀ ਜੇਲ੍ਹ ਮਾਫ ਕਰ ਦੇ ਤੇ ਇਹ ਮੰਗ ਦੀ ਤੂੰ ਲੈ ਲਾ, ਬੜੀ ਸੋਹਣੀ ਹੈ। ਉੱਥੇ ਇੱਕ ਚਾਰ ਲੈਣਾ ਤੁਹਾਨੂੰ ਮੈਂ ਕੋਟ ਕਰਨਾ। ਨਵਾਬ ਕੁਰਸੀ ਤੇ ਬੈਠਾ ਹੈ, ਮਾਲੀ ਮੰਗ ਛੱਡ ਦੇ, ਜਿਤਨੇ ਪੈਸੇ ਮੰਗਣਾ ਹੈ ਉਹ ਵੀ ਦੇਣਾ, ਕੈਦੂ ਰਿਆ ਵੀ ਕਰੇਨਾ, ਮਾਮਲਾ ਵੀ ਮਾਫ ਕਰੇਨਾ। ਮਾਲੀ ਆਖਿਆ ਅਸੀਂ ਹਾਸੇ ਮੱਝੀ ਦੇ ਦੁੱਧਾਂ ਦੇ ਪਲੇ ਹੋਏ, ਇਤਨਾ ਅਰਸਾ ਤੇਰੀ ਕੈਦ ਵਿੱਚ ਹੋ ਗਿਆ ਹੈ, ਫਾਕੇ ਜਲ ਜਲ ਕੇ ਦਾਲ ਸੁਰਕ ਸੁਰਕ ਕੇ, ਨਾ ਅੱਖੀ ਵਿੱਚ ਕੁਝ ਦਿਸਦਾ ਹੈ ਤੇ ਨਾ ਕੰਨ ਸੁਣਦੇ ਨੇ, ਗੱਲ ਕੁਝ ਦਬਾ ਕੇ ਕਰ ਮੈਂ ਕੋਈ ਸੁਣਾ। ਉਸ ਸਿਪਾਹੀ ਨੂੰ ਆਖਿਆ ਅਗਾਂਹ ਹੋ ਖੜੋ ਭੈਣ ਚੋਦ, ਮੈਥੋਂ ਦਬ ਕੇ ਗੱਲ ਨਹੀਂ ਹੁੰਦੀ। ਮਾਲੀ ਕੁਰਸੀ ਤੇ ਅਗਾਂਹ ਹੋ ਗਿਆ, ਹੁਣ ਸੁਣ ਸੇ, ਆਖੇ ਬੜੀ ਸੁਣ ਸਾਂ, ਆਖੇ ਇਹ ਮੰਗ ਛੱਡ ਦੇ, ਮੈਨੂੰ ਜਾ ਦੇ। ਇਤਨੇ ਤਾਈਂ ਕੁਝ ਲਫ਼ਜ਼ ਹਨ ਨਵਾਬ ਦੀ ਜ਼ਬਾਨ ਵਿੱਚ, ਇੱਥੇ ਹੱਥ ਕੜੀ ਜੋੜ ਕੇ ਮਾਰੇ ਸੁਣਾ, ਟੋਪੀ ਹੱਥ ਕੜੀ ਦੀ ਆਓ ਪਈ ਹੈ, ਕੰਨਾਂ ਵਾਲੂ ਮੇਖ ਨਵਾਬ ਦੀ ਉੱਡੀ ਏ, ਡੱਠਾ ਪਿੱਛੇ ਤੇ ਜਿੰਦ ਪਹਿਲੇ ਨਿਕਲ ਗਈ। ਇਹ ਰਾਠ ਇਹੋ ਜਿਹੇ ਰਾਠਾਂ ਨਾਲ
ਪੰਜਾਬੀ ਲੋਕ ਅਦਾ ਵਾਕਈ ਭਰਿਆ ਪਿਆ ਹੈ। ਪੰਜਾਬੀ ਗਾਵਾਂ ਨਾਲ ਇਹੋ ਜਿਹੇ ਰਾਠਾਂ ਦੇ ਜ਼ਿਕਰ ਨਾਲ ਭਰਿਆ ਪਿਆ ਹੈ, ਜਿਨ੍ਹਾਂ ਵਿੱਚੋਂ ਨੂਰ ਸੁਲੇਮੇ ਦਾ ਚੱਦੜ, ਸ਼ਹਾਦਤ ਖਾਨ ਲਖੇਰਾ, ਮਸਤੀ ਖਰਲ, ਵਾਹ ਗਲਾਵਲ ਦਾ, ਮੁਖੇ ਖਾਨ ਗੋਂਦਲ, ਅਸਾਲਤ ਗਲੋਤਰ, ਨੂਰ ਕੰਦਾ ਦਾ ਸਿਪਰਾ, ਮਾਲੀ ਬੱਟੀ, ਅਮੀਰ ਬਰਵਾਣਾ, ਗੁਲਾਮ ਮੁਹੰਮਦ ਚੀਮਾ, ਫਤਿਹ ਖਾਨ ਬੁੱਚਰ, ਚੌਧਰੀ ਬਾਬ ਲੇਲਾ ਜਖਤਿਆਰ, ਹਰੋਲ, ਜਸਰਤ ਖੋਖਰ, ਨਾਰੰਗ ਸਾਹਿਬ, ਬਹਾਬ ਕਾਠੀਆ ਤੇ ਹੋਰ ਕਿੰਨੇ ਹੀ ਐਸੇ ਰਾਠ ਨੇ ਜਿਹੜੇ ਕਿ ਇਹ ਸਾਡਾ ਇਸ ਤਰ੍ਹਾਂ ਦਾ ਜ਼ਿਕਰ ਸਾਡੇ ਕੋਲ ਮੌਜੂਦ ਹੈ। ਇੱਕ ਹੋਰ ਮੈਂ ਤੁਹਾਨੂੰ ਇੱਕ ਨਵੇਂ ਤਰੀਕੇ ਦਾ ਰਾਠ ਤੁਹਾਨੂੰ ਦੱਸਣਾ ਕਿ ਰਾਠਾਚਾਰੀ ਹੁੰਦੀ ਬੇਸਿਕਲੀ ਕੀ ਹੈ। ਇੱਕ ਤੁਹਾਨੂੰ ਹੋਰ ਛੋਟੀ ਜਿਹੀ ਸਟੋਰੀ ਦੇ ਇਕੱਲੇ ਆਪਾਂ ਸੁਣਾਈ ਜਾਵਾਂ। ਅਮੀਰ ਵੀ ਮਲ ਦਾ ਖਰੋਲ ਹੋਇਆ, ਜਾਂਬਰੇ ਦੀ ਗੱਲ ਕਰਦਾ ਮੈਂ। ਅਮੀਰ ਵੀ ਮਲ ਦਾ ਹੋਇਆ ਹੈ ਤੇ ਮੀਰ ਵੀ ਮਲ ਦਾ ਹੋਇਆ ਹੈ। ਖਰੋਲ ਕੱਕੀ ਵਾਲੇ ਕਾਠਿਆਂ ਵਾਲਿਆਂ ਦੀ ਦੁਸ਼ਮਣੀ ਆਈ, ਪੀੜ੍ਹੀਆਂ ਦਾ ਵੈਰ ਆ ਇਹਨਾਂ ਦਾ। ਮੁੜ ਵੈਰ ਵੱਜ ਗਿਆ ਰਾਜਾ ਕੰਵਰ ਸਿੰਘ ਨਾਲ, ਸ਼ਮਸ਼ੇਰ ਸਿੰਘ ਨੂੰ ਵੀ ਇਹਨਾਂ ਮਾਰ ਛੱਡਿਆ। ਹੁਣ ਅਮੀਰ ਸਿੰਘ ਮਰ ਗਿਆ, ਉਹਦਾ ਬਤਰੀਆ ਸਾਲੇ ਚਾਚੇ ਮੀਰ ਤੇ ਉਹ ਸਾਲੇ ਦੇ ਵਿੱਚ ਚਾਚੇ ਬਤਰੀਏ 'ਚ ਕੁਝ ਅਣਬਣ ਬਣ ਗਈ। ਉਹ ਸਾਲੇ ਲੱਗਾ ਗਿਆ ਬਾਬ ਕਾਠੀਏ ਕੋਲ, ਉਸ ਆਖਿਆ ਵੀ ਚਾਚਾ ਲੜਾਈ ਤੇਰੀ ਮੇਰੀ ਚਾਚੇ ਨਾਲ ਹੈ, ਮੈਂ ਤੇ ਉਹਦੇ ਨਾਲ ਕੋਈ ਨੂੰ, ਤੂੰ ਤੇ ਮੈਂ ਸੁਲ੍ਹਾ ਕਰ ਲਵੀਏ। ਉਸ ਤੋਂ ਪਿੱਛੋਂ ਉਹ ਲੱਗਾ ਗਿਆ ਸਿੱਖਾਂ ਕੋਲ ਕਿ ਮੇਰਾ ਚਾਚੇ ਔਰ ਤੁਹਾਡਾ ਬੰਦਾ ਮਾਰਿਆ ਹੋਇਆ, ਮੈਂ ਤਾਂ ਮਾਰਿਆ ਹੋਇਆ ਕੋਈ ਨਹੀਂ। ਇਹ ਗੱਲ ਜਦੋਂ ਚਾਚੇ ਸੁਣੀ, ਮੀਰ ਸੁਣੀ, ਉਹਨੂੰ ਗੱਲ ਬੜੀ ਭੈੜੀ ਲੱਗੀ। ਉਸ ਆਖਿਆ ਮੇਰੇ ਬਤਰੀਏ ਮੈਨੂੰ ਕੀ ਕੀਤਾ, ਧੀ ਉਸ ਤੇ ਹਿੱਕਾ ਉਹ ਉਸੇ ਬਤਰੀਏ ਨੂੰ ਦਿੱਤੀ ਹੋਈ ਆਸ। ਉਸ ਧੀ ਵੀ ਨਾਲ ਲੈ ਲਈ, ਉੱਥੋਂ ਉਸ ਆਪਣੇ ਕਿੱਲੇ ਪੱਟ ਲੈ ਟੁਰ ਪਿਆ। ਮੇਰਾ ਹੁਣ ਇੱਥੇ ਬਾਹਣ ਕੂੜੇ ਬਤਰੀਆ ਮੇਰੇ ਨਾਲ ਕੋਈ ਨਹੀਂ, ਹਿੱਕੋ ਇੱਕ ਮਾਇਆ, ਕਾਠੀਏ ਬੜੇ ਡਾਢੇ ਨੇ, ਮੇਰਾ ਰਾਉਣ ਸ਼ਾਇਦ ਇੱਥੇ ਕੂੜੇ। ਉਹ ਕਿਤੇ ਟੁਰਦਾ ਟੁਰਦਾ ਪਿੰਡੀ ਭਟੀਆਂ ਆ ਗਿਆ। ਪਿੰਡੀ ਭਟੀਆਂ ਉਹਨੂੰ ਜਦੋਂ ਉਹਦੀ ਧੀ ਵੇਖੀ, ਉਹਨੇ ਸਾਕ ਮੰਗਿਆ, ਬਸ ਸਾਨੂੰ ਰਿਸ਼ਤਾ ਸੰਚ ਦੇ। ਉਸ ਆਖਿਆ ਇਹ ਤਾਂ ਗੱਲ ਕਾਈ ਨਹੀਂ। ਉਸ ਉੱਥੋਂ ਮੁੜ ਕਿੱਲੇ ਪੱਟ ਲੈ ਤੇ ਟੁਰ ਗਿਆ ਚਨਿਓਟ ਰਜੋਏ ਵਾਲੇ ਸੈਦਾਂ ਕੋਲ। ਸੈਦਾਂ ਵੀ ਉਵਾਕਾਰ ਕੀਤੀ, ਉਹਨਾਂ ਵੀ ਸਾਕ ਚਾ ਮੰਗਿਆ, ਬਸ ਸਾਨੂੰ ਸਾਕ ਦੇ। ਉਹ ਘੋੜੀ ਤੇ ਚੜ੍ਹ ਬੈਠਾ, ਘਰ ਦੀ ਨਾ ਕਿਉਂ ਦੱਸਿਓ, ਉਸ ਕੋਈ ਨਾ ਮੰਗੀ ਦਾ। ਉਸ ਆਖਿਆ ਮੈਂ ਇੱਕ ਬੰਦੇ ਨਾਲ ਸਲਾਹ ਕਰਨੀ, ਗੱਲ ਹੋਣੀ, ਤੂੰ ਵਿਖਿਆ ਰਠਾਊ ਪੁਣਾ ਹੁੰਦਾ ਕੀ ਹੈ, ਬਾਹਰ ਦਾ ਬਿਆਨੀਆਂ ਹੈ ਕੀ। ਉਹ ਘੋੜੀ ਤੇ ਚੜ੍ਹ ਬੈਠਾ ਹੈ, ਸਿੱਧਾ ਲੱਗਿਆ ਗਿਆ ਉਸੇ ਦੁਸ਼ਮਣ ਦੇ ਘਰ ਜਿੰਦੇ ਬੰਦੇ ਮਾਰੇ ਹੋਏ ਅਸਬਾਬ ਕਾਠੀਆ। ਜਾ ਕੇ ਲੱਥਾ, ਸਲਾਮ ਬਲਕਿ ਸਲਾਮ ਨਹੀਂ ਦਿੱਤਾ। ਆਖੇ ਮਾਰ ਬਾਪ ਬੈਠਾ ਹੈ। ਉਸ ਆਖਿਆ ਬੈਠਾ ਕਿ ਤੇਰੇ ਨਾਲ ਗੱਲ ਕਰਨੀ। ਉਸ ਆਖਿਆ ਕਰ ਲਾ। ਮਾਰ ਬਾਪ ਉਠੀ ਵਗਿਆ ਹੈ। ਲੋਕਾਂ ਆਖਿਆ ਉਹਦੇ ਕੋਲ ਤੀਰ ਤਲਵਾਰ ਹੈ, ਤੂੰ ਖਾਲੀ ਹੱਥੀ ਉੱਠਿਆ ਜਾਣਾ ਹੈ, ਕੋਈ ਤੂੰ ਵੀ ਤੀਰ ਤਲਵਾਰ ਲੈ ਲਾ। ਉਸ ਆਖਿਆ ਮੈਂ ਇਹਨੂੰ ਜਾਣਦਾ, ਇਹ 7 ਪੁਸ਼ਤੀਆ ਰਾਠ ਹੈ, ਕੋਈ ਆਈ ਦਾ ਨਹੀਂ ਬਣਿਆ। ਅਗਰ ਤੋੜ ਆਇਆ ਤੇ ਇਹਦਾ ਮਤਲਬ ਇਹ ਨਹੀਂ ਮੈਨੂੰ ਮਾਰਨ ਆਇਆ। ਬਾਪ ਕਾਠੀਆ ਉਠੀ ਬੈਠਾ, ਉਹਨਾਂ ਆਖਿਆ ਉਸ ਨੇੜੇ ਮੇਰੇ ਨਾ ਵੀ ਉੱਥੇ ਖੜੋ ਕੇ ਗੱਲ ਕਰ। ਉਸ ਆਖਿਆ ਗੜਾ ਪਵੀ ਤੋੜ ਆ ਗਿਆ ਤੇ ਵਿਸਾ ਅਜੇ ਨੂੰ ਕਰਦਾ। ਉਸ ਆਖਿਆ ਵਿਸਾ ਤੇਰਾ ਨਹੀਂ, ਮੈਥੇ ਆਪਣੇ ਤੇ ਕੋਈ ਨਹੀਂ, ਜਿਨ੍ਹਾਂ ਦੇ ਮੋਏ ਹੋਵੇ ਨਾ ਖੂਨ ਕਿਤੇ ਵੀ ਥੋੜਾ ਜਿਹਾ ਸੱਟ ਮਾਰੇ ਤਾਂ ਐਵੇਂ ਕੋਈ ਪਿਓ ਦਾਦੇ ਦੀ ਕਬਰ ਨਾ ਪੁਣੀ ਜਾਵੇ। ਇਹ ਰਾਠਾਂ ਦੀ ਗੱਲਾਂ ਆਉਂਦੀਆਂ। ਉਸ ਆਖਿਆ ਕਿਵੇਂ ਆਇਆ। ਉਸ ਆਖਿਆ ਐਂ ਜਾਈ ਮੈਥੋਂ ਬਟੀਆਂ ਤੇ ਰਜੋਇਆ ਸਾਕ ਮੰਗਿਆ ਆ। ਕਿ ਕਿੱਥੇ ਮੰਗਿਆ ਨੇ, ਜਦੋਂ ਇੱਥੇ ਆਇਆ। ਉਸ ਆਖਿਆ ਨਹੀਂ ਉੱਥੇ ਗਿਆ ਮੰਗਿਆ ਨੇ। ਉਸ ਆਖਿਆ ਨਹੀਂ ਇਹ ਗੱਲ ਕਾਈ ਨਹੀਂ, ਤੂੰ ਇੰਜ ਕਰ ਉੱਥੋਂ ਕਿੱਲੇ ਪੱਟ ਲਾ ਤੇ ਇੱਥੇ ਹੀ ਆ ਕੇ ਬਹਿ ਜਾ। ਜਿੱਤਣ ਤੇ ਤੇਰੀ ਧੀ ਨਾ ਪਰਨੀਤੀ, ਉਤਣ ਤੇ ਤੈਨੂੰ ਕੋਈ ਨਹੀਂ ਆਉਂਦਾ। ਖੈਰ ਮਾਰ ਬਹਾਬ ਉਸ ਦੀ ਧੀ ਆਪਣੇ ਘਰ ਲਿਆ ਕੇ ਆਪਣੇ ਘਰੋਂ ਬਰਨਾਈ। ਉਸਦੇ ਬਤਰੀਏ ਨਾਲ ਉਹਨਾਂ ਦੀ ਰਸਾਈ ਵੀ ਕਰਾਈ। ਉਸ ਜਿਸ ਧੀ ਬਰਨਾਲ ਹੈ ਉਸ ਆਖਿਆ ਉਸ ਵੈਰ ਤੇਰਾ ਮੇਰਾ ਉਹ ਜਿਹਾ ਹੀ, ਵੈਰ ਨਾ ਭੁੱਲ ਜਾਵੇਂ। ਉਹ ਵੈਰ ਜਿਹੜਾ ਹੈ ਉਸ ਆਖਿਆ ਬਈ ਹੁਣ ਪਿਓ ਬਣਿਆ ਹੈ ਤੇ ਇੰਜ ਨਾ ਕਰ, ਮੇਰੀ ਧੀ ਬੂਹੇ ਤੋਂ ਬਰਨਾਈ ਹੈ, ਹੁਣ ਵੈਰ ਵੀ ਜਣਾਈਨਾ ਹੈ। ਖੈਰ ਉਹ ਸੁਲ੍ਹਾ ਹੋ ਗਈ। ਦੱਸਣਾ ਮਕਸਦ ਇਹ ਆ ਕਿ ਰਾਠ ਇੰਜ ਦੇ ਵੀ ਅੰਦਰ ਫਿਰ ਉਹ ਧੀ ਜਿਹੜੀ ਹੈ ਸਾਰੀ ਉਮਰ ਉਸ ਜਿਹੜਾ ਪਿਓ ਦਾ ਦੁਸ਼ਮਣ ਆ ਤੇ ਲੇਕਿਨ ਬੂਹੇ ਤੋਂ ਬਰਨਾਇਆ, ਉਹਨੂੰ ਪਿਓ ਸਰਿੰਦੀ ਆ ਤੇ ਪਿਓ ਨੂੰ ਚਾਚਾ ਸਰਿੰਦੀ ਆ। ਮੁੜ ਜਿਹੜੀ ਮੁੜ ਉਸ ਰਾਠ ਦਾ ਕੰਮ ਵੇਖੋ ਕਿ ਹਰ ਈਦ ਵਰੇਣੇ ਦੇ ਉੱਤੇ ਜਿਹੜੀ ਈਦ ਹੋਵੇ, ਅੱਜ ਸੰਗ ਹੋਵੇ, ਉਹ ਮਗਰੋਂ ਪੇਕੇ ਬੂਆ ਹੁੰਦਾ ਜਿਹੜਾ ਉਹ ਕਾਠੀਏ ਦਾ ਬੂਆ ਉਸੇ ਤੋਂ ਜਾਂਦੀ ਆ, ਪਿਓ ਵਾਲੂ ਕੋਈ ਨਾਸ ਜਾਂਦੀ। ਔਰ ਇਹ ਸਿਰਫ ਮਰਦਾਂ ਦਾ ਨਹੀਂ, ਜ਼ਨਾਨੀਆਂ ਦਾ ਵੀ ਉਸੇ ਦੌਲਤ ਬੀਬੀ ਪਿੱਛੇ। ਫਿਰ ਬਾਪ ਆਖਿਆ ਪੁੱਤਰਾਂ ਨੂੰ ਬਹਾ ਕੇ ਮਰਨ ਲੱਗਿਆ ਕਿ ਮੈਂ ਜ਼ਿੰਦਗੀ 'ਚ ਬੜੇ ਰਾਠ ਵੇਖੇ ਨੇ, ਆਪਣੇ ਤੋਂ ਕੱਸੇ ਵੇਖੇ ਨੇ, ਜੇ ਮੈਥੋਂ ਕੋ ਵੱਡਾ ਰਾਠ ਮੈਂ ਵੇਖਿਆ ਤੇ ਆਏ ਛੋਰ ਵੇਖੀਏ। ਇਹਦਾ ਤਾਂ ਇਹਸਾਨ ਕੀਤਾ ਹੀ ਕੋਈ ਨਹੀਂ। ਇਹਸਾਨ ਤਾਂ ਮੈਂ ਕੀਤਾ ਇਸ ਤੇ ਪਿਓ ਤੇ, ਇਹਨੂੰ ਸਿਰਫ ਬੂਹੇ ਤੋਂ ਪਰਨਾਇਆ ਤੇ ਇਹ ਐਡੀ ਰਾਠ ਨਿਕਲੀ। ਪਿਓ ਨੂੰ ਪਿਓ ਸੱਦਣਾ ਛੱਡ ਦਿੱਤਾ, ਮੈਨੂੰ ਪਿਓ ਸੱਦਣ ਲੱਗ ਪਈ ਕਿਉਂਕਿ ਪਰਨਾਈਂਦੇ ਪਿਓ ਹਨ। ਖੈਰ
ਇਹੋ ਜਿਹੀ ਗੱਲਾਂ ਇਹ ਤੁਹਾਨੂੰ ਦੱਸਿਆ ਕਿ ਜ਼ਨਾਨੀਆਂ 'ਚ ਵੀ ਹਨ, ਜਾਂ ਅਗਰ ਇਹ ਜ਼ਨਾਨੀਆਂ ਹੋਰ ਵੇਖਣੀ ਹੋਵੇ ਤਾਂ ਇੱਕ ਹੋਰ ਸਾਡੇ ਕੋਲ ਰਠਾਊ ਪੁਣੇ ਦੀ ਇੱਕ ਜ਼ਨਾਨੀਆਂ ਲੋਕ ਕਹਾਣੀ ਹੈ, ਰਾਜ ਸਾਹਿਬ ਦਾ ਬੱਟੀ, ਉਹਦੇ 'ਚ ਭਰੇ ਤੇ ਇੱਕ ਔਰਤ ਹੋਈ, ਉਸ ਦਾ ਤੁਸੀਂ ਵੇਖ ਲਓ। ਉਹ ਵੀ ਇੰਝ ਜਦੋਂ ਸਿੱਖਾਂ ਨਾਲ ਸਿੱਖ ਗਏ ਉਹਨੂੰ ਨੱਪਣ ਵਾਸਤੇ, ਉਹਦਾ ਕਿਰਦਾਰ ਵੇਖ ਕੇ ਤੇ ਉਸ ਨੂੰ ਉਹਨਾਂ ਨੇ ਧੀ ਸੱਦ ਲਿਆ। ਸੋ ਇਹੋ ਜਿਹੇ ਇੱਕ ਤੁਹਾਨੂੰ ਇਸ ਜੰਗਲ ਦੇ ਵਿੱਚ ਨਾ, ਬਾਹਰ ਚੂੰਕਿ ਜੰਗਲ ਲੱਗ ਜਾਂਦਾ, ਜੰਗਲ ਤੁਹਾਨੂੰ ਨਿਆਂ ਦੇ ਇੱਕ ਵਿਖਾਵਾਂ ਕਿ ਇਨਸਾਫ ਕਿਵੇਂ ਹੁੰਦਾ ਸਾਡੇ ਕੋਲ ਜੰਗਲ ਦੇ ਵਿੱਚ। ਨਾ ਸਿਰਫ ਪਾਕਿਸਤਾਨ ਬਣਨ ਤੋਂ ਪਹਿਲੇ ਦੀ ਮੈਂ ਗੱਲ ਕਰ ਰਿਹਾ, ਇਹ ਜਿਹੜਾ ਹੁਣ ਦੱਸ ਰਿਹਾ ਪਾਕਿਸਤਾਨ ਬਣਨ ਤੋਂ ਬਾਅਦ ਗੱਲ ਕਰ ਰਿਹਾ ਮੈਂ। ਮਾਰ ਸ਼ੇਰ ਮਲਕੇ ਕਾ ਜੱਪਾ, ਉਹਨੂੰ ਕਤਲ ਕਰ ਛੜਿਆ ਸੰਗਾਂ ਦੇ ਉੱਤੇ। ਅਮੀਰ ਜਿਹੜਾ ਹੈ ਉਹ ਉਥੋਂ ਜੱਪਾ ਹੈ ਬਹਾਵਲੇ ਦਾ, ਬਹਾਵਲ ਤੇ ਨਿਜ਼ਾਮਤ ਦੋ ਬਿਰਾ ਹਨ। ਅਮੀਰ ਬਹਾਵਲ ਦਾ ਪੋਤਰੇ ਜਾਂ ਸ਼ੇਰ ਨੂੰ ਕਤਲ ਕਰ ਛੜਿਆ, ਕੇਸ ਅਦਾਲਤਾਂ 'ਚ ਵਗ ਗਿਆ, ਵਕੀਲ ਜਰਾ ਕਰਨ ਲੱਗ ਪਏ। ਇੱਕ ਦੇ ਵੀ ਜਰਾ ਹੁੰਦੀ ਪਈ ਹੈ, ਜੰਗ ਦਾ ਵਾਕਿਆ ਹੈ, ਇੱਕ ਦੇ ਵੀ ਜਰਾ ਹੁੰਦੀ ਰਹੀ, ਦੂਏ ਦੇ ਵੀ ਜਰਾ ਹੁੰਦੀ ਰਹੀ। ਫਿਰ ਜਦੋਂ ਵਕੀਲ ਕਿਸੇ ਪਾਸੇ ਨਾ ਲੱਗੀ ਨਾ, ਮੁਦਈਆਂ 'ਚੋਂ ਬੰਦਾ ਉਠੀਤਾ ਹੈ, ਉਹਨਾਂ ਆਖਿਆ ਕਿ ਇਹਦਾ ਛੱਕਾ ਚਾਚਾ ਆ ਕੇ ਅਦਾਲਤ ਵਿੱਚ ਬਿਆਨ 'ਚ ਦੇਵੇ, ਇਸ ਕੋਈ ਨੇ ਮਾਰਿਆ ਤਾਂ ਅਸੀਂ ਹੱਕ ਨੂੰ ਅਪੜੇ। ਘਰ ਆ ਗਏ, ਦੇਗਾਂ ਪੱਕਣ ਲੱਗ ਪਈ, ਹੁਣ ਤਾਂ ਕੇਸ ਘਰ ਆ ਗਿਆ। ਉਸ ਵਕਤ ਅੱਗੋਂ ਜਦੋਂ ਮਾਰ ਨਿਜ਼ਾਮਤ ਫਿਰ ਗਿਆ ਅਦਾਲਤ ਵਿੱਚ, ਉਸ ਬਿਆਨ ਨਾ ਦਿੱਤਾ, ਉਸ ਆਖਿਆ ਇਸੇ ਮੇਰੇ ਛੁਆਰ ਮਾਰਿਆ ਹੋਇਆ। ਲੋਕਾਂ ਨੂੰ ਗੱਲ ਕੀਤੀ ਕੀ ਕੀਤਾ ਹੋਈ, ਉਹ ਫਿਰ ਅਮੀਰ ਫਾਂਸੀ ਲੱਗ ਗਿਆ। ਉਸ ਆਖਿਆ ਪੋਤ ਫਾਇ ਲਵਾ ਛੱਡੇ। ਉਸ ਬੜਾ ਫਿਕਰਾ ਬੋਲਿਆ, ਉਸ ਆਖਿਆ ਇਸ ਪਿੱਛੇ, ਇਸ ਛੁਆਰ ਪਿੱਛੇ ਪੱਗ ਗੰਦੀ ਕਰ ਲਵਾਂ ਮੈਂ। ਇਹ ਸਾਡਾ ਬਾਹਰ ਦਾ ਬਿਆਨੀਆ। ਅਖੀਰ ਦੇ ਉੱਤੇ ਇੱਕ ਇਸੇ ਬਾਹਰ ਦਾ ਹੀ ਇੱਕ ਛੋਟਾ ਜਿਹਾ ਹੋਰ ਤੁਹਾਨੂੰ ਦੱਸ ਦੇਵਾਂ ਕਿ ਮੈਂ ਕਲਚਰ ਦਾ ਸਟੂਡੈਂਟ ਆ। ਮੈਂ ਕਿਸੇ ਕਲਚਰ ਨਹੀਂ ਵੇਖਿਆ। ਸ਼ੋਅ ਦਾ ਅਸੀਂ ਆਖਦੇ ਹਾਂ, ਮਾਝੇ ਸ਼ੋਅ ਦਾ ਉਹਨੂੰ ਆਖਦੇ ਨੇ ਜਿਹੜਾ ਨੀਅਤ ਦਾ ਭੈੜਾ ਹੋਵੇ। ਸਾਡੇ ਕੋਲ ਸ਼ੋਅ ਦਾ ਜੰਗਲ ਦੇ ਵਿੱਚ ਉਹਨੂੰ ਆਖਦੇ ਨੇ ਜਿਹੜਾ ਕਮਜ਼ੋਰ ਹੋਵੇ, ਨਿਤਾਣਾ ਹੋਵੇ। ਜਿਹੜਾ ਉਹ ਸ਼ੋਅ ਦਾ ਅਸੀਂ ਉਹਨੂੰ ਸਦਿੰਦੇ ਹਾਂ ਜਿਸ ਤੇ ਦੁੱਧ ਕੋਈ ਨਾ ਹੋਵੇ। ਅੱਜ ਵੀ ਉਹ ਜਿਹੜਾ ਨਿਮਾਣਾ ਬੰਦਾ ਹੁੰਦਾ ਨਾ, ਜਿਸ ਤੇ ਦੁੱਧ ਕੋਈ ਨਾ ਹੋਵੇ, ਲੱਗਦੇ ਬੰਦੇ ਤਰੋਕੜਾ, ਉਹਨੂੰ ਗਾਲ ਛੱਡਦੇ ਨੇ, ਲਿਆਰੀ ਗਾਲ ਛੱਡਦੇ ਨੇ। ਜਿੱਤਣ ਤੱਕ ਮਿਲਦੀ ਹੈ ਪੀਂਦਾ ਰਹੋ, ਜਦੋਂ ਵੇਖ ਜਾਵੇ ਸਾਡੇ ਬੰਨੇ ਤੇ ਦੁਬਾਰਾ ਕਿੱਲੇ ਦਾ ਗੱਲ ਛੱਡੀ। ਇਹ ਰਿਵਾਇਤ ਮੈਂ ਕਿਸੇ ਕਲਚਰ 'ਚ ਨਹੀਂ ਵੇਖੀ, ਸਿਰਫ ਪੰਜਾਬੀਆਂ 'ਚ ਵੇਖੀ ਹੈ। ਇੱਕ ਅਖੀਰ ਦੇ ਉੱਤੇ ਜਿਹੜਾ ਸਾਡਾ ਬਾਹਰ ਦਾ ਨੁਮਾਇੰਦਾ ਦੌੜਾ ਹੈ, ਉਹ ਪੜ੍ਹਸਾ ਮੈਂ ਤੇ ਇਜਾਜ਼ਤ। ਅਲਤਾਫ ਬਰਵਾਨਾ ਦਾ ਸ਼ੇਰ ਹੈ ਕਿ ਮੈਂ ਵਿਕਦੇ ਮਾਲ ਦਾ ਛੇੜੂ ਨਹੀਂ, ਮੈਂ ਹਰ ਖੁਦਦਾਰ ਦਾ ਸਾਈਂ ਹਾਂ। ਇਹ ਪੰਜਾਬੀ ਦੀ ਗੱਲ ਹੈ। ਪੰਜਾਬ ਨੂੰ ਕਿਵੇਂ ਸਮਝਦਾ ਹੈ ਕਿ ਮੈਂ ਵਿਕਦੇ ਮਾਲ ਦਾ ਛੇੜੂ ਨਹੀਂ, ਮੈਂ ਹਰ ਖੁਦਦਾਰ ਦਾ ਸਾਈਂ ਹਾਂ। ਅਲਤਾਫ ਬਚਾਈਏ ਸਿਰ ਦੇ ਕੇ, ਮੈਂ ਇਸ ਦਸਤਾਰ ਦਾ ਸਾਈਂ ਹਾਂ। ਦਰਿਆ ਦੀ ਲੀਕ ਦਾ ਲੇਖਾ ਨਹੀਂ, ਦਰਿਆ ਦੀ ਲੀਕ ਦਾ ਲੇਖਾ ਨਹੀਂ, ਮੈਂ ਪਾਰ ਉਰਵਾਰ ਦਾ ਸਾਈਂ ਹਾਂ। ਤੂੰ ਹੇਕਦ ਸ਼ਹਿਰ ਦਾ ਸ਼ਾਹ ਹੋਸੇ, ਮੈਂ ਸੰਦਲ ਬਾਰ ਦਾ ਸਾਈਂ ਹਾਂ। ਬਹੁਤ ਸ਼ੁਕਰੀਆ। ਅੱਛਾ, ਇੱਕ ਖਾਸ ਦਰਖਾਸਤ ਮੈਂ ਕਰਨੀ ਹੈ। ਸਾਨੂੰ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਦਾ ਆਪ ਨੂੰ ਅਹਿਸਾਸ ਹੋਣਾ ਚਾਹੀਦਾ ਹੈ ਕਿ ਬਹੁਤ ਸਾਰੇ ਲੋਕ ਜਿਹੜੇ ਇੱਥੋਂ ਮਤਲਬ ਲਾਹੌਰ ਦੇ ਨਹੀਂ ਹਨ, ਲਾਹੌਰ ਦੇ ਆਸੇ ਪਾਸੇ ਦੇ ਲੋਕ ਹਨ, ਔਰ ਕੁਝ ਲੋਕ ਇਹ ਹਨ ਜਿਹੜੇ ਬਾਕੀ ਕੰਟਰੀਜ਼ ਤੋਂ ਆਏ ਨੇ, ਖਾਸ ਇੱਥੇ ਪ੍ਰਾਹੁਣੇ ਨੇ ਸਾਡੇ। ਉਹਨਾਂ ਵਿਚਾਰਿਆਂ ਨੂੰ ਅਸੀਂ ਬਹੁਤ ਪਿੱਛੇ ਸੁੱਟ ਦਿੰਦੇ ਹਾਂ ਸੀਟਾਂ 'ਤੇ ਨਾ। ਅਸੀਂ ਅੱਗੇ ਸੀਟਾਂ ਰੱਖੀ ਹੋਈਆਂ ਉਹਨੂੰ। ਸਾਡੀ ਜਿਹੜੀ ਪੰਜਾਬੀ ਕਾਨਫਰੰਸ ਦੇ ਜਿਹੜੇ ਆ ਰਹੀ ਹਨ, ਉਹਨਾਂ ਦੇ ਵਿੱਚੋਂ ਹੀ ਦੋਸਤ ਜਿਹੜੇ ਹਨ ਉਹ ਅੱਗੇ ਸੀਟਸ 'ਤੇ ਸਾਨੂੰ ਬੈਠੇ ਨਜ਼ਰ ਆਉਂਦੇ ਹਨ। ਅਤੇ ਥੋੜ੍ਹਾ ਜਿਹਾ ਪਲੀਜ਼ ਦੋ ਚੀਜ਼ਾਂ ਦਾ ਖਿਆਲ ਰੱਖੋ। ਇੱਕ ਉਹਨਾਂ ਪ੍ਰਾਹੁਣਿਆਂ ਦਾ ਜਿਹੜੇ ਬਾਹਰੋਂ ਆਏ ਨੇ, ਅਤੇ ਦੂਸਰਾ ਜਦੋਂ ਕੋਈ ਇੱਥੇ ਔਰਤਾਂ ਬੀਬੀਆਂ ਆ ਜਾਣ ਉਹਨਾਂ ਵਾਸਤੇ ਸੀਟ ਛੱਡ ਦਿਓ। ਇਹ ਸੀਟ ਦੀ ਮੇਰੇ ਦਾਅਵੇਦਾਰੀ ਹੈ ਕਿ ਜਿਹੜੀ ਸੀਟ ਇੱਥੇ ਲੱਗੀ ਹੋਈ ਹੈ ਪਿੱਛੇ ਵੀ ਉਹੀ ਸੀਟ ਜੇ, ਕੋਈ ਬਦਲੀ ਹੋਈ ਨਹੀਂ ਜੇ। ਔਰ ਇਹ ਸੀਟ ਦੇ ਕੋਈ ਨਾ ਕੋਈ ਨੰਬਰ ਜੇ ਵੀ ਤੁਹਾਡੇ ਨੰਬਰ ਇਹਦੇ ਤੋਂ ਕੋਈ 99 ਆ ਜਾਣੇ ਨੇ ਅਤੇ ਪਿੱਛੇ ਤੁਸੀਂ ਜੱਸੋ ਤੇ 39 ਆਣੇ ਨੇ। ਬਸ ਇੱਕ ਅਰਜ਼ ਹੈ, ਅੱਗੇ ਤੁਹਾਡੀ ਆਪਣੀ ਮਰਜ਼ੀ। ਉਂਝ ਆਖ ਤਾਂ ਇਹਨਾਂ ਲਿਆ, ਪਰ ਇਹਨਾਂ ਵਿਚਾਰਿਆਂ ਨੂੰ ਕੀ ਪਤਾ। ਅੱਛਾ, ਜੱਪਾ ਸਾਹਿਬ ਦਾ ਸਾਰਾ ਆਰਟੀਕਲ ਅਸਲ 'ਚ ਪੰਜਾਬੀ ਮਿਥ ਨਾਲ, ਕਲਚਰ ਦਾ
ਮਿਥ ਔਰ ਕਲਚਰ ਲਫ਼ਜ਼ਾਂ ਦੇ ਵਿੱਚ ਸੈਕੰਡ ਆਰਡਰ ਸਿਗਨੀਫਿਕੇਸ਼ਨ 'ਚ ਕਿਵੇਂ ਆਉਂਦੀ ਹੈ ਉਵੇਂ ਸਮਝਣ ਦੀ ਲੋੜ ਸੀ। ਟਾਈਮ ਥੋੜ੍ਹਾ ਸੀ। ਇਹਦਾ ਮਤਲਬ ਹੈ ਕਿ ਔਰਤ ਵੱਡੀ ਥਾਂ 'ਤੇ ਰਹੀ ਸੀ ਔਰ ਉਹ ਚੀਜ਼ਾਂ ਮੁਕੱਦਸ ਔਰ ਪਵਿੱਤਰਤਾ ਨਾਲ ਜੁੜੀਆਂ ਹੋਈਆਂ ਸਨ। ਸੋ ਸਾਡੇ ਟਾਈਮ ਬੜਾ ਘੱਟ ਹੈ ਸਾਡੇ ਆਜੋ ਸਰ। ਅੱਛਾ, ਹੁਣ ਛੋਟਾ ਜਿਹਾ ਇੱਕ ਬਹੁਤ ਥੋੜ੍ਹੇ ਟਾਈਮ ਦਾ ਇੱਕ ਸਾਡਾ ਰਿਸਰਚ ਪੇਪਰ ਹੈ। ਸਾਡੇ ਲੈਲਪੁਰ ਤੋਂ ਬੜੇ ਮਾਣਯੋਗ ਸੂਝਵਾਨ ਪੰਜਾਬੀ ਦੇ ਉਸਤਾਦ ਪ੍ਰੋਫੈਸਰ ਡਾਕਟਰ ਮੁਹੰਮਦ ਅਯੂਬ ਸਾਹਿਬ, ਉਹਨਾਂ ਦੀ ਵਾਰੀ ਹੈ ਜੀ ਹੁਣ। ਉਹ ਫਿਲਾਸਫੀ ਆਫ ਬਾਬਾ ਗੁਰੂ ਨਾਨਕ, ਬਾਬਾ ਗੁਰੂ ਨਾਨਕ ਦੀ ਵਿਚਾਰਧਾਰਾ ਬਾਰੇ ਆਪਣੀ 10 ਮਿੰਟ ਦੀ ਗੁਫ਼ਤਗੂ ਕਰਨਗੇ, ਆਪਣਾ ਰਿਸਰਚ ਪੇਪਰ ਲਿਆਉਣਗੇ। ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਜਨਾਬ ਡਾਕਟਰ ਮੁਹੰਮਦ ਅਯੂਬ ਜੀ। ਬਿਸਮਿल्लाहिर्रहमानिर्रहीम। ਸਾਰੇ ਮਾਨਯੋਗ ਸੱਜਣਾਂ ਨੂੰ ਅਸਲਾਮੁ ਅਲੈਕਮ ਤੇ ਸਤਿ ਸ੍ਰੀ ਅਕਾਲ। ਮਿੱਤਰੋ, ਮੇਰੇ ਲੇਖ ਦਾ ਜਾਂ ਵਿਚਾਰ ਵਟਾਂਦਰੇ ਦਾ ਸਰਨਾਮਾ ਬਾਬਾ ਗੁਰੂ ਨਾਨਕ ਦੀ ਵਿਚਾਰਧਾਰਾ। ਨਾਨਕ ਨਾਮ ਚੜ੍ਹਦੀ ਕਲਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਪਿੱਛੇ ਸਰਬੱਤ ਦਾ ਭਲਾ। ਮਨੁੱਖਤਾ ਨੂੰ ਨਾਮ ਨਾਲ ਜੋੜਨ ਵਾਲਾ, ਉਹਨਾਂ ਨੂੰ ਹਮੇਸ਼ ਚੜ੍ਹਦੀ ਕਲਾ 'ਚ ਰਹਿਣ ਦੀ ਦੁਆ ਦੇਣ ਵਾਲਾ ਬਾਬਾ ਨਾਨਕ 1469 ਨੂੰ ਰਾਏ ਬੁਲਾਰ ਦੀ ਤਲਵੰਡੀ ਅਜੋਕਾ ਨਨਕਾਣਾ ਸਾਹਿਬ ਵਿੱਚ ਪਿਤਾ ਮਹਿਤਾ ਕਾਲੂ ਜੀ ਦੇ ਘਰ ਪੈਦਾ ਹੋਏ। ਬਹੁਤ ਸਾਰੀਆਂ ਕਿਤਾਬਾਂ 'ਚ ਇਹਨਾਂ ਦੇ ਪਰਿਵਾਰਕ ਜੀਆਂ ਦੇ ਬਾਰੇ ਮਤਭੇਦ ਜਿਹੜਾ ਉਹ ਮੌਜੂਦ ਹੈ। ਬਹੁਤੀਆਂ ਕਿਤਾਬਾਂ 'ਚ ਲਿਖਿਆ ਗਿਆ ਕਿ ਆਪ ਦੀ ਸਿਰਫ ਇੱਕ ਭੈਣ ਸੀ ਜੋ ਆਪ ਤੋਂ ਵੱਡੀ ਸੀ ਔਰ ਉਸ ਦਾ ਬੇਬੇ ਨਾਨਕੀ ਤੋਂ ਬਾਅਦ ਇhtਰਾਮਨ ਬੇਬੇ ਦਾ ਲਫ਼ਜ਼ ਐਡ ਕੀਤਾ ਗਿਆ ਉਹਨਾਂ ਦੇ ਨਾਂ ਦੇ ਨਾਲ, ਨਾਨਕੀ ਜਿਹੜਾ ਉਹਨਾਂ ਨੂੰ ਕਿਹਾ ਜਾਂਦਾ। ਜਦਕਿ ਇੱਕ ਖੋਜਵਾਨ ਨੇ ਜਾਂ ਸੂਝਵਾਨ ਨੇ ਉਹਨਾਂ ਦੇ ਇੱਕ ਭਰਾ ਦੀ 10ਵੀਂ ਪਾਈ ਹੈ, ਲੇਕਿਨ ਉਸ ਫਿਕਰੇ ਤੋਂ ਬਾਅਦ ਉਹ ਆਪਣੀ ਲਿਖਤ ਵਿੱਚ ਹੋਰ ਕੁਝ ਨਹੀਂ ਲਿਖ ਸਕੇ ਜਾਂ ਉਸ ਦਾ ਸਬੂਤ ਜਿਹੜਾ ਉਹ ਨਹੀਂ ਦੇ ਸਕੇ। ਦੁਨੀਆ ਵਿੱਚ ਜਦੋਂ ਬਾਬਾ ਜੀ ਤਸ਼ਰੀਫ ਲਿਆਏ ਤੇ ਉਸ ਦੀ ਸਭ ਤੋਂ ਪਹਿਲਾਂ ਇਤਲਾਹ ਉਹਨਾਂ ਦੇ ਪਰਿਵਾਰਕ ਜੀਆਂ ਨੂੰ ਮੁਸਲਮਾਨ ਦਾਈ ਬੀਬੀ ਦੌਲਤਾਂ ਨੇ ਦਿੱਤੀ ਤੇ ਉਸ ਸਮੇਂ ਉਹਨਾਂ ਨੇ ਦੱਸਿਆ ਕਿ ਨਾਨਕ ਬਹੁਤ ਖੂਬਸੂਰਤ ਤੇ ਨੂਰਾਨੀ ਮੁਖੜੇ ਵਾਲਾ ਹੈ। ਆਪਦੇ ਮੁਖੜੇ ਦੇ ਦੁਆਲੇ ਨੂਰ ਦਾ ਇੱਕ ਹਾਲਾ ਉਗੜਵਾ ਵਿਖਾਲੀ ਦੇ ਰਿਹਾ ਹੈ। ਇਸ ਤੋਂ ਪਹਿਲੇ ਕਿ ਮੈਂ ਨਾਨਕ ਦੀ ਵਿਚਾਰਧਾਰਾ ਦੇ ਬਾਰੇ ਤੁਹਾਡੇ ਨਾਲ ਕੁਝ ਸਾਂਝ ਕਰਾਂ, ਮਿੱਤਰੋ, ਸਾਨੂੰ ਉਹ ਸਮਾਜ, ਜਿਸ ਸਮਾਜ 'ਚ ਨਾਨਕ ਨੇ ਅੱਖ ਖੋਲ੍ਹੀ, ਉਸ ਵੇਲੇ ਦਾ ਸਮਾਜਿਕ ਤਾਣਾ ਬਾਣਾ, ਰਾਜਨੀਤਿਕ ਤਾਣਾ ਬਾਣਾ, ਮੁਆਸ਼ੀ ਤੌਰ 'ਤੇ, ਆਰਥਿਕ ਪੱਖੋਂ, ਸਿਆਸੀ ਪੱਖੋਂ ਸਾਨੂੰ ਉਹ ਦੇਖਣਾ ਪਵੇਗਾ ਤੇ ਫਿਰ ਅਸੀਂ ਨਾਨਕ ਦੀ ਵਿਚਾਰਧਾਰਾ ਨੂੰ ਸਮਝਣ ਦੇ ਸਰਮੱਥ ਜਿਹੜਾ ਉਹ ਹੁੰਦੇ ਆ। ਇਸ ਦੀ ਮਿਸਾਲ ਬਾਬਾ ਗੁਰੂ ਨਾਨਕ ਦੀ ਬਚਪਨ ਤੋਂ ਹੀ ਸਾਨੂੰ ਮਿਲਦੀਆਂ ਨੇ ਕਿ ਉਹ ਐਸਾ ਸਮਾਜ ਉਸਾਰਨਾ ਚਾਹੁੰਦੇ ਸਨ ਜਿਸ 'ਚ ਜ਼ਾਤ ਪਾਤ ਤੋਂ ਨਫ਼ਰਤ ਕੀਤੀ ਗਈ ਹੋਵੇ। ਉਹ ਸਾਰਿਆਂ ਬੰਦਿਆਂ ਨੂੰ ਆਜ਼ਾਦ ਇਨਸਾਨ ਤੇ ਸਮਾਜ
ਦੋਸਤ ਬੁਨਿਆਦ ਰੱਖਣਾ ਚਾਹੁੰਦੇ ਸਨ। ਇਹੋ ਕਾਰਨ ਹੈ ਕਿ ਨਾਨਕ ਖੇਡਦਿਆਂ ਹੋਇਆਂ ਇੱਕਦਮ ਸੋਚਾਂ ਵਿੱਚ ਗਵਾਚ ਜਾਂਦੇ ਸਨ। ਉਹਨਾਂ ਦੇ ਬੇਲੀ ਭਾਈ ਮਰਦਾਨਾ ਜੀ ਨੂੰ ਇਹ ਹਾਲਤ ਦੇਖ ਕੇ ਡਾਢੀ ਫਿਕਰ ਹੁੰਦੀ। 7 ਵਰ੍ਹਿਆਂ ਦੀ ਉਮਰ ਵਿੱਚ ਉਹਨਾਂ ਨੂੰ ਪੰਡਤ ਹਰਦਿਆਲ ਦੀ ਪਾਠਸ਼ਾਲਾ ਵਿੱਚ ਪੜ੍ਹਨ ਵਾਸਤੇ ਘੱਲ ਦਿੱਤਾ ਗਿਆ। ਕਿਉਂ ਜੇ ਨਾਨਕ ਸ਼ੁਰੂ ਤੋਂ ਹੀ ਬੁੱਤਾਂ ਤੋਂ ਨਫ਼ਰਤ ਕਰਦੇ ਸਨ, ਇਸ ਲਈ ਉਹਨਾਂ ਪੰਡਤ ਹਰਦਿਆਲ ਕੋਲੋਂ ਤਾਲੀਮ ਲੈਣ ਲਈ ਇਨਕਾਰ ਕਰ ਦਿੱਤਾ ਤੇ ਸਾਫ਼-ਸਾਫ਼ ਆਖਿਆ ਇਹ ਪੱਥਰ ਦੇ ਬੁੱਤ ਰੱਬ ਨਹੀਂ ਹੋ ਸਕਦੇ। ਜਦ 9 ਵਰ੍ਹਿਆਂ ਦੇ ਹੋਏ, ਮਹਿਤਾ ਕਾਲੂ ਜੀ ਨੇ ਰੀਤੀ ਰਿਵਾਜਾਂ ਮੁਤਾਬਕ ਅੰਗ ਸਾਕਾਂ ਨੂੰ ਇਕੱਠਾ ਕਰਕੇ ਜਿਹਨੂੰ ਪਹਿਨਾਵਣ ਦੀ ਰਸਮ ਕਰਨੀ ਚਾਹੀ, ਪਰ ਆਪ ਨੇ ਜਿਹਨੂੰ ਪਹਿਨਣ ਤੋਂ ਨਾ ਸਿਰਫ ਇਨਕਾਰ ਕੀਤਾ ਬਲਕਿ ਜਿਹਨੂੰ ਦੇ ਖਿਲਾਫ ਤਨਕੀਦ ਵੀ ਕੀਤੀ, ਜੋ ਦਰਅਸਲ ਉਸ ਵੇਲੇ ਦੇ ਬਾਮਨਵਾਦ ਦੇ ਖਿਲਾਫ ਇੱਕ ਬਗਾਵਤ ਦੀ ਛੋਟੀ ਜਿਹੀ ਮਿਸਾਲ ਸੀ। ਇੱਕ ਹੋਰ ਲਿਖਤ ਵਿੱਚ ਇਸ ਰਸਮ ਦੀ ਅਦਾਇਗੀ ਵੇਲੇ ਆਪ ਦੀ ਉਮਰ 11 ਵਰ੍ਹੇ ਲਿਖੀ ਗਈ ਹੈ। ਆਪਨੇ ਪੰਡਤ ਹਰਦਿਆਲ ਕੋਲੋਂ ਸੰਸਕ੍ਰਿਤ ਤੇ ਮੌਲਵੀ ਕੁਤਬੁੱਦੀਨ ਕੋਲੋਂ ਫਾਰਸੀ ਤੇ ਅਰਬੀ ਦੀ ਤਾਲੀਮ ਹਾਸਲ ਕੀਤੀ। ਆਪ ਦੇ ਉਸਤਾਦ ਮੌਲਵੀ ਕੁਤਬੁੱਦੀਨ ਅਕਸਰ ਆਪ ਦੀ ਤਾਰੀਫ ਇਹਨਾਂ ਸ਼ਬਦਾਂ ਵਿੱਚ ਕਰਦੇ ਹੁੰਦੇ ਸਨ ਕਿ ਆਪ ਦੀ ਜਿੰਨੀ ਤਾਰੀਫ ਕੀਤੀ ਜਾਵੇ ਘੱਟ ਹੈ। ਫਾਰਸੀ ਜ਼ਬਾਨ ਉੱਤੇ ਕੁਦਰਤ ਤੇ ਦਸਤਰਸਤ ਤੇ ਜ਼ਹਾਨਤ ਵਿੱਚ ਮੈਂ ਕਿਸੇ ਹੋਰ ਵਿੱਚ ਨਹੀਂ ਵੇਖੀ ਜਿੰਨੀ ਗੁਰੂ ਨਾਨਕ ਕੋਲ ਸੀ। ਲੱਗਦਾ ਹੈ ਇਸ ਨੂੰ ਰੱਬ ਨੇ ਖਾਸ ਤੌਰ ਤੇ ਨਵਾਜ਼ਿਆ ਹੈ। ਰੱਬ ਦੀ ਖਾਸ ਬਰਕਤ ਇਸ ਉੱਤੇ ਹੈ ਜੋ ਇੱਕ ਵਾਰ ਨਾਨਕ ਸੁਣਦਾ ਹੈ ਫੌਰਨ ਯਾਦ ਕਰ ਲੈਂਦਾ ਹੈ ਤੇ ਇਸ ਤੋਂ ਬਾਅਦ ਨਾਨਕ ਨੇ ਸਕੂਲ ਜਾਣਾ ਬੰਦ ਕਰ ਦਿੱਤਾ। ਮੁਖਤਸਰ ਕਰਦੇ ਹਾਂ, ਮੈਂ ਆਪਣੇ ਅਸਲ ਮੌਜ਼ੂ ਵੱਲ ਆਉਣਾ। ਆਪਣੇ ਬੇਸ਼ੁਮਾਰ ਮੁਲਕਾਂ ਦੀਆਂ ਯਾਤਰਾਵਾਂ ਵੀ ਕੀਤੀਆਂ। ਆਖਿਆ ਜਾਂਦਾ ਹੈ ਕਿ ਉਹਨਾਂ ਨੇ ਹਿੰਦੁਸਤਾਨ ਤੋਂ ਵੱਖ ਚੀਨ, ਅਸਾਮ, ਭੂਟਾਨ, ਨੇਪਾਲ, ਅਫਗਾਨਿਸਤਾਨ, ਇਰਾਕ ਤੇ ਅਰਬ ਦੇਸ਼ਾਂ ਦਾ ਵੀ ਸਫ਼ਰ ਕੀਤਾ। ਔਰ ਇੱਕ ਤਹਿਰੀਰ 'ਚ ਇੱਕ ਲਿਖਤ 'ਚ ਇਹ ਵੀ ਮਿਲਿਆ ਕਿ ਆਪ ਮੱਕੇ ਵੀ ਗਏ ਤੇ ਆਪ ਹਰਿਦੁਆਰ ਵੀ ਗਏ। ਜਦੋਂ ਆਪ ਨੇ ਜਕਤ ਯਾਤਰਾ ਪੂਰੀ ਕੀਤੀ ਤੇ ਫਿਰ ਆਪ ਮੁਸਤਕਿਲ ਤੌਰ ਤੇ ਕਰਤਾਰਪੁਰ ਜ਼ਿਲ੍ਹਾ ਨਨਕਾਣਾ ਸਾਹਿਬ ਜ਼ਿਲ੍ਹਾ ਨਾਰੋਵਾਲ ਆ ਗਏ ਔਰ ਆਪਣੇ ਹੱਥਾਂ ਦੇ ਨਾਲ ਮਿਹਨਤ ਜਾਂ ਵਾਈ ਬੀਜੀ ਜਿਹੜਾ ਉਹ ਕੰਮ ਸ਼ੁਰੂ ਕੀਤਾ ਔਰ ਇੱਕ ਫਿਲਾਸਫੀ ਦਿੱਤੀ ਜਿਹੜੀ ਕਿ ਇਸਲਾਮ ਧਰਮ ਦੇ ਬਿਲਕੁਲ ਨੇੜੇ। ਨਾਮ ਜਪਣਾ ਇਸਲਾਮ ਵੀ ਕਹਿੰਦਾ ਕਿ ਹਰ ਵੇਲੇ ਇਨਸਾਨ ਨੂੰ ਉਸ ਪਰਮਾਤਮਾ ਦੇ ਨਾਲ, ਉਸ ਸੋਹਣੇ ਰੱਬ ਦੇ ਨਾਲ ਜੁੜਨਾ ਚਾਹੀਦਾ, ਉਸ ਦੀ ਇਬਾਦਤ ਜਿਹੜੀ ਆ ਉਹ ਕਰਨੀ ਚਾਹੀਦੀ ਹੈ। ਦੂਜਾ ਕਿਰਤ ਕਰਨਾ ਕਿ ਆਪਣੇ ਹੱਥ ਦੇ ਨਾਲ ਮਿਹਨਤ ਕਰਨਾ। ਇਸਲਾਮ ਵੀ ਇਸ ਚੀਜ਼ ਦੀ ਇਜਾਜ਼ਤ ਦਿੰਦਾ ਕਿ ਹਲਾਲ ਤਰੀਕੇ ਨਾਲ ਆਪਣੇ ਹੱਥਾਂ ਦੇ ਨਾਲ ਮਿਹਨਤ ਕਰੋ, ਆਪ ਵੀ ਖਾਓ ਤੇ ਦੂਜਿਆਂ ਨੂੰ ਵੀ ਖਵਾਓ। ਤੇ ਤੀਜੇ ਬਾਬੇ ਨਾਨਕ ਦਾ ਸੰਦਾਤ ਕਿ ਵੰਡ ਛਕਣਾ ਕਿ ਇਹ ਵੀ ਇਸਲਾਮ ਦੇ ਆਇਨ ਮੁਤਾਬਕ ਹੈ। ਇਸਲਾਮ ਧਰਮ ਜਿਹੜਾ ਆਪਣੇ ਮੰਨਣ ਵਾਲਿਆਂ ਨੂੰ ਜ਼ਕਾਤ ਦਾ ਤਸੱਵਰ ਦਿੰਦਾ, ਖੈਰਾਤ ਦਾ, ਸਦਕੇ ਦਾ ਤਸੱਵਰ ਦਿੰਦਾ ਤੇ ਨਾਨਕ ਉਸ ਨੂੰ ਕਹਿ ਰਹੇ ਨੇ ਕਿ ਉਹਨੂੰ ਵੰਡ ਕੇ ਤਕਸੀਮ ਕਰਕੇ ਆਪਣੇ ਉਹ ਬੰਦੇ ਜਿਨ੍ਹਾਂ ਕੋਲ ਕੁਛ ਨਹੀਂ ਹੈ, ਆਪਣੇ ਤੋਂ ਨੀਵੇਂ ਬੰਦੇ ਜਿਹੜੇ ਆਰਥਿਕ ਪੱਖੋਂ ਨੇ, ਉਹਨਾਂ ਨੂੰ ਵੰਡ ਕੇ ਜਿਹੜਾ ਉਹ ਤੁਸੀਂ ਖਾਓ। ਨਾਰੋਵਾਲ 'ਚ ਕਰਤਾਰਪੁਰ ਸਾਹਿਬ 'ਚ ਬਾਬਾ ਜੀ ਨੇ ਵਫਾਤ ਪਾਈ। ਉਹਨਾਂ ਦੇ ਜਿਹੜੇ ਮੰਨਣ ਵਾਲੇ ਸਨ
ਉਹਨਾਂ ਦੇ ਘਰ ਚਲੋ ਜੀ ਠੀਕ ਹੋ ਗਿਆ ਜੀ। ਹਾਂ, ਹੁਣ ਮੈਂ ਗੱਲ ਕਰਦਾ ਉਹਨਾਂ ਦੀ ਕਿ ਮੈਂ ਸਾਰਾ ਪੜ੍ਹ ਹੀ ਦਿੰਦਾ, ਜ਼ਬਾਨੀ ਜ਼ਰਾ ਜਲਦੀ ਪੜ੍ਹਿਆ ਜਾਏਗਾ। ਬਾਬਾ ਗੁਰੂ ਨਾਨਕ ਜੀ ਦੇ ਤਸੱਵਰੇ ਰੱਬ ਨੂੰ ਜਪਜੀ ਸਾਹਿਬ ਵਿੱਚ ਵੇਖਿਆ ਜਾ ਸਕਦਾ ਹੈ। ਇਸ ਨੂੰ ਪੰਜਾਬੀ ਜ਼ਬਾਨ ਦੀ ਪਹਿਲੀ ਲੰਮੀ ਨਜ਼ਮ ਵੀ ਆਖਿਆ ਜਾਂਦਾ ਹੈ। ਬਾਬਾ ਜੀ ਨੇ ਆਪਣੇ ਵਿਚਾਰ ਜਾਮੀ, ਰੂਮੀ, ਇਰਾਕੀ ਤੇ ਹਾਫਜ਼ ਵਾਂਗੂ ਪੇਸ਼ ਕੀਤੇ ਨੇ। ਆਪਦੀਆਂ ਹਮਦੀਆ ਨਜ਼ਮਾਂ ਪੜ੍ਹਦੇ ਹੋਇਆ ਧਿਆਨ ਮੌਲਾਨਾ ਰੂਮੀ ਦੀ ਮਸਨਵੀ ਵੱਲ ਚਲਾ ਜਾਂਦਾ ਹੈ, ਪਰ ਇਹ ਕਿਤੇ ਨਹੀਂ ਸਾਬਤ ਹੋਇਆ ਕਿ ਆਪ ਨੇ ਮੌਲਾਨਾ ਰੂਮ ਦੀ ਪੈਰਵੀ ਕੀਤੀ ਹੈ। ਉੱਚੇ ਵਿਚਾਰਾਂ 'ਚ ਨੇੜਤਾ ਆਉਣਾ ਸੁਭਾਵਕ ਹੈ। ਜਪਜੀ ਸਾਹਿਬ ਦਾ ਪਾਠ ਸਿੱਖ ਹਰ ਰੋਜ਼ ਸਵੇਰੇ ਕਰਦੇ ਨੇ। ਜਪਜੀ ਸਾਹਿਬ ਰੱਬ ਦੇ ਬਿਆਨ ਤੋਂ ਸ਼ੁਰੂ ਹੁੰਦਾ ਹੈ ਤੇ ਇਨਸਾਨ ਨੂੰ ਹਰ ਤਰ੍ਹਾਂ ਦੇ ਖੌਫ ਤੋਂ ਮੁਕਤ ਕਰਦਿਆ ਇਹ। ਇਸ ਵਿੱਚ ਸ਼ਰੀਅਤ, ਤਰੀਕਤ, ਮਾਰਫਤ ਤੇ ਹਕੀਕਤ ਦੀਆਂ ਮੰਜ਼ਲਾਂ ਤੋਂ ਅਗਾਂਹ ਲੰਘਦਾ ਹੋਇਆ ਫਨਾ ਫਿ ਜ਼ਾਤ ਤੱਕ ਅਪੜਨ ਦਾ ਤਰੀਕਾ ਦੱਸਿਆ ਗਿਆ ਹੈ। ਇਸ ਦੀ ਇਬਤਦਾ ਮੂਲ ਮੰਤਰ ਤੋਂ ਹੁੰਦੀ ਹੈ। ਬੁਨਿਆਦੀ ਅਕੀਦਾ ਹੈ ਇੱਕ ਓਂਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿਬੰਗ ਗੁਰ ਪ੍ਰਸਾਦ। ਰੱਬ ਇੱਕ ਹੈ, ਉਸ ਦਾ ਨਾਮ ਪਾਕ ਤੇ ਉਹ ਕਾਰਸਾਜ਼ ਹੈ, ਉਹ ਖਾਲਕ ਹੈ। ਉਹਨੂੰ ਕਿਸੇ ਦਾ ਡਰ ਨਹੀਂ ਤੇ ਨਾ ਹੀ ਉਸ ਦੀ ਕਿਸੇ ਦੇ ਨਾਲ ਦੁਸ਼ਮਣੀ ਹੈ। ਉਹ ਲਾਫਾਨੀ ਹੈ, ਨਾ ਉਹ ਕਿਸੇ ਦੀ ਔਲਾਦ ਹੈ ਤੇ ਨਾ ਉਸ ਦੀ ਕੋਈ ਔਲਾਦ ਹੈ। ਉਸ ਤੱਕ ਰਸਾਈ ਕੇਵਲ ਮੁਰਸ਼ਦ ਦੇ ਵਸੀਲੇ ਨਾਲ ਹੀ ਮੁਮਕਿਨ ਹੈ। ਆਖਰੀ ਗੱਲ, ਚੁੱਕੇ ਪਿੱਛੋਂ ਆਵਾਜ਼ ਆ ਗਈ। ਆਦ ਸੱਚ ਜੁਗਾਤ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਰੱਬ ਅਜ਼ਲ ਤੋਂ ਪਹਿਲਾਂ ਵੀ ਸੱਚਾ ਸੀ ਤੇ ਰੋਜ਼ੇ ਅਜ਼ਲ ਤੋਂ ਸੱਚਾ ਹੈ ਤੇ ਆਉਂਦੀ ਭਲਕ ਵਿੱਚ ਵੀ ਸੱਚਾ ਰਹੇਗਾ। ਤੇ ਰੱਬ ਦੀ ਰਜ਼ਾ ਅੰਦਰ ਰਾਜ਼ੀ ਰਹਿਣ ਵਾਲਾ ਹੀ ਇਨਸਾਨ ਮੰਜ਼ਿਲੇ ਮਕਸੂਦ ਤੱਕ ਪਹੁੰਚਦਾ ਹੈ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਬਹੁਤ ਸ਼ੁਕਰੀਆ। ਬਹੁਤ ਸ਼ੁਕਰੀਆ ਡਾਕਟਰ ਅਯੂਬ ਸਾਹਿਬ। ਨਹੀਂ ਇਸ ਤੋਂ ਅਗਲਾ ਹਾਂ ਅੱਧੇ ਘੰਟੇ ਬਾਅਦ ਹੋਏਗਾ। ਉਹ ਮੈਂ ਤੁਹਾਨੂੰ ਬੁਲਾਵਾਂਗਾ, ਤੁਸੀਂ ਇੱਥੇ ਬੈਠੋ। ਨਹੀਂ ਹੋ ਜਾਂਦਾ ਥੋੜ੍ਹਾ ਜਿਹਾ ਟਾਈਮ ਦਾ। ਸਾਡੇ ਜਿਵੇਂ ਹੁਣੇ ਗਜ਼ਨਫਰ ਸਾਹਿਬ ਆਏ ਐਜ਼ ਏ ਮੋਡਰੇਟਰ ਨੇ ਅਗਲੇ ਸੈਸ਼ਨ ਦੇ, ਸੋ ਸਾਰਾ ਟਾਈਮ ਥੋੜ੍ਹਾ ਵੱਧ ਚੱਲ ਰਿਹਾ ਹੈ। ਸ਼ੈਡਿਊਲ ਜੋ ਸਾਡਾ ਛਪਿਆ ਹੋਇਆ ਹੈ ਉਹਦੇ ਵਿੱਚ ਫਿਰ ਇਹ ਕਿ ਅਸੀਂ ਹੁਣ ਸਾਰਿਆਂ ਨੂੰ ਹੀ ਰਿਕੁਐਸਟਾਂ ਕਰ ਰਹੇ ਹਾਂ ਕਿ ਬਈ ਆਪਣੇ ਟਾਈਮ ਦੇ ਵਿੱਚ ਹੀ ਚੀਜ਼ਾਂ ਨੂੰ ਨਿਬੇੜਨ। ਸੋ ਹੁਣ ਇੱਕ ਅਹਿਮ ਗੱਲ ਜਿਹੜੀ ਬਾਹਰ ਵੀ ਇਸ ਵੇਲੇ ਮੇਰੀ ਆਵਾਜ਼ ਜਾ ਰਹੀ ਹੈ, ਸਾਰੀ ਟਰਾਂਸਮਿਸ਼ਨ ਹੈ ਅਤੇ ਇੱਥੇ ਬੈਠੇ ਵੀ ਜਿੰਨੇ ਵੀ ਜੀ ਨੇ, ਮੈਂ ਇਹ ਚਾਹਾਂਗਾ ਕਿ ਜਿਹੜੀ ਗੱਲਬਾਤ ਹੈ ਅੱਧੇ ਘੰਟੇ ਦੀ ਗੱਲਬਾਤ ਹੈ ਔਰ ਇਹ ਇੰਝ ਹੀ ਬੈਠ ਕੇ ਟਿਕ ਕੇ ਧਿਆਨ ਨਾਲ ਸੁਣਨਾ, ਕਿਉਂਕਿ ਬੜੇ ਗਿਆਨੀ ਧਿਆਨੀ ਸਾਡੇ ਵੜ ਕੇ ਜਿਨ੍ਹਾਂ ਦਾ ਵੱਡਾ ਕੰਟਰੀਬਿਊਸ਼ਨ ਹੈ ਫਿਲਮ ਦੇ ਹਵਾਲੇ ਨਾਲ ਵੀ, ਆਰਟ ਦੇ ਹਵਾਲੇ ਨਾਲ ਵੀ, ਪੋਇਟਰੀ ਦੇ ਵਿੱਚ ਵੀ ਵੱਡਾ ਕੰਮ, ਵੱਡਾ ਨਾਂ ਆ। ਸੋ ਜਗਤ ਪੱਧਰ ਦੇ ਇਹ ਸਮਝ ਲਓ ਕਿ ਇਹਨਾਂ ਦਾ ਕੰਮ ਹੈ, ਪੰਜਾਬੀ ਦੇ ਵਿੱਚ ਵੀ, ਉਰਦੂ ਦੇ ਵਿੱਚ ਵੀ, ਅੰਗਰੇਜ਼ੀ ਦੇ ਵਿੱਚ ਵੀ, ਔਰ ਥੀਏਟਰ ਡਾਇਰੈਕਟਰ ਵੀ ਨੇ, ਪਲੇ ਰਾਈਟ ਵੀ ਕੀਤਾ ਹੈ, ਬਹੁਤ ਸ਼ਾਇਰੀ ਦੀਆਂ ਕਿਤਾਬਾਂ ਨੇ, ਟੈਲੀਵਿਜ਼ਨ ਮੂਵੀਜ਼ ਦੇ ਬੜੇ ਸਕ੍ਰਿਪਟ ਨੇ। ਇਹਨਾਂ ਦਾ ਮਤਲਬ ਲੰਬਾ ਚੌੜਾ ਇੱਕ ਕੰਮ ਹੈ। ਔਰ ਨਾਵਲਿਸਟ ਨੇ, ਹੁਣੇ ਅੰਗਰੇਜ਼ੀ ਦਾ ਨਾਵਲ ਵੀ ਆਇਆ ਬੜਾ ਉਹ ਖਾਸ, ਬਲਕਿ ਉਹਦੇ ਮੁਤਨਾਜ਼ਾ ਜਿਹਾ ਵੀ ਹੋ ਗਿਆ। ਸੋ ਪ੍ਰਾਈਡ ਆਫ ਪਰਫਾਰਮੈਂਸ ਜਿਹੜਾ ਸਾਡਾ ਮੁਲਕ ਦਾ ਸਭ ਤੋਂ ਵੱਡਾ ਅਵਾਰਡ ਰਿਸ਼ਤਦਾਰਤੀ, ਉਹ ਵੀ ਇਹਨਾਂ ਨੂੰ ਮਿਲਿਆ।
ਸੋ ਇਹ ਸ਼ਾਇਰੀ ਲਿਖਤ ਦੇ ਹਵਾਲੇ ਨਾਲ, ਨਾਵਲਕਾਰੀ ਦੇ ਹਵਾਲੇ ਨਾਲ ਵੱਡਾ ਨਾਂ ਮਾਣਯੋਗ ਸਰਮਦ ਸਬਾਈ ਜੀ ਸਾਡੇ ਵਟ ਕੇ ਆਏ ਹੋਏ ਨੇ ਅੱਜ, ਤੇ ਉਹਨਾਂ ਦੀਆਂ ਗੱਲਾਂ ਸੁਣਨੀਆਂ ਨੇ। ਉਹਨਾਂ ਦੀਆਂ ਗੱਲਾਂ ਸਾਨੂੰ ਸੁਣਵਾਉਣੀਆਂ ਨੇ ਅਕਮਲ ਸ਼ਹਿਜ਼ਾਦ ਘੁੰਮਣ ਹੋਰਾਂ ਨੇ। ਅਕਮਲ ਸ਼ਹਿਜ਼ਾਦ ਘੁੰਮਣ ਵੀ ਸਾਡਾ ਸੂਝਵਾਨ ਨੇ, ਪਾਰਖ ਨੇ, ਪੱਤਰਕਾਰ ਨੇ, ਕਹਾਣੀਕਾਰ ਨੇ, ਵਧੀਆ ਲੇਖਕ ਨੇ, ਔਰ ਇਹਨਾਂ ਦੇ ਵੀ ਸਿਆਸੀ ਸਮਾਜੀ ਮਾਮਲਿਆਂ ਤੋਂ ਲੈ ਕੇ ਮੀਡੀਆ ਤੱਕ ਬਹੁਤ ਕੰਮ ਹੈ। ਬਹੁਤ ਸਾਰੀਆਂ ਕਿਤਾਬਾਂ ਵੀ ਇਹਨਾਂ ਦੀਆਂ ਛਪੀਆਂ। ਕੱਲ੍ਹ ਵੀ ਇਹਨਾਂ ਦੇ ਤੁਸੀਂ ਵਿਚਾਰ, ਕੱਲ੍ਹ ਦਾ ਜਿਹੜਾ ਪੋਲੀਟੀਕਲ ਪੰਜਾਬ ਦੇ ਬਿਆਨੀਏ ਦੇ ਉੱਤੇ ਇਹਨਾਂ ਦਾ ਸੈਸ਼ਨ ਸੀ, ਉਸ ਨੂੰ ਵੀ ਮੋਡਰੇਟ ਕੀਤਾ, ਤੇ ਹੁਣ ਵੀ ਇਸ ਮੁਕਾਲਮੇ ਦੇ ਉਹ ਸਰਮਦ ਸਬਾਈ ਹੋਰਾਂ ਨਾਲ ਮੁਕਾਲਮਾ ਕਰਨਗੇ। ਮੈਂ ਦੋਵੇਂ ਮਿੱਤਰ ਪਿਆਰਿਆਂ ਨੂੰ ਕਹਾਂਗਾ ਕਿ ਉਹ ਸਟੇਜ 'ਤੇ ਆ ਜਾਣ। ਅਕਮਲ ਸ਼ਹਿਜ਼ਾਦ ਘੁੰਮਣ ਐਜ਼ ਏ ਮੋਡਰੇਟਰ, ਐਜ਼ ਏ ਮਤਲਬ ਸਮਝ ਲਓ ਹੋਸਟ, ਤੇ ਜਨਾਬ ਮਾਣਯੋਗ ਸਰਮਦ ਸਬਾਈ ਜੀ ਉਹਨਾਂ ਦੇ ਨਾਲ ਗੱਲਬਾਤ ਦਾ ਇੱਕ ਸੈਸ਼ਨ। ਬੜੀ ਮੁਹੱਬਤ ਤੇ ਖੁੱਲ੍ਹ ਕੇ ਇੱਕ ਵਾਰੀ ਤਾੜੀਆਂ ਮਾਰੋ ਬਾਬਾ ਜੀ ਵਾਸਤੇ। ਤੇ ਆਵਾਜਾਈ ਜਿਨ੍ਹਾਂ ਨੇ ਟਿਕ ਕੇ ਬੈਠਣਾ, ਆਉਣ ਜਾਣ ਵਾਲਾ ਸਿਲਸਿਲਾ ਨਹੀਂ, ਇਹ ਗੱਲ ਜਿਹੜੀ ਨਾ ਉਹ ਧਿਆਨ ਨਾਲ ਸੁਣਨ ਵਾਲੀ ਪਲੀਜ਼। ਬਿਸਮਿਲ੍ਲਾ। ਬਹੁਤ ਸ਼ੁਕਰੀਆ ਅਫਜ਼ਲ ਸਾਹਿਬ ਜੀ। ਤੁਸੀਂ ਬਾਰ-ਬਾਰ ਕਹਿ ਰਹੇ ਹੋ ਕਿ ਧਿਆਨ ਨਾਲ ਸੁਣੋ ਤੇ ਬੈਠ ਜਾਓ। ਜਿਹੜੇ ਜਾਣਾ ਚਾਹੁੰਦੇ ਨੇ ਉਹ ਬੇਸ਼ੱਕ ਚਲੇ ਜਾਣ, ਜਿਹੜੇ ਨਹੀਂ ਗੱਲ ਸੁਣਨਾ ਚਾਹੁੰਦੇ ਬੇਸ਼ੱਕ ਨਾ ਸੁਣਨ। ਜਿਹੜੇ ਬੈਠਣ ਦੇ ਉਹ ਗੱਲ ਵੀ ਸੁਣ ਲੈਂਦੇ ਤੇ ਗੱਲ ਹੋ ਵੀ ਜਾਏਗੀ। ਸਰਮਦ ਸਾਹਿਬ, ਜਿਸ ਤਰ੍ਹਾਂ ਕਿ ਅਫਜ਼ਲ ਨੇ ਕਿਹਾ ਕਿ ਸਾਡੇ ਵਿੱਚ ਕੁਝ ਲੋਕ ਜਿਹੜੇ ਨੇ ਉਹ ਤਖਲੀਕੀ ਤੌਰ 'ਤੇ ਸਮਝਦੇ ਨੇ ਕਿ ਬਈ ਸਿਰਫ ਆਪਣੀ ਜ਼ੁਬਾਨ ਯਾਨੀ ਮਾਂ ਬੋਲੀ ਵਿੱਚ ਲਿਖੋ। ਜ਼ੁਬਾਨਾਂ ਸਾਰੀਆਂ ਹੀ ਸਾਡੀਆਂ ਹੁੰਦੀਆਂ ਨੇ, ਅਤੇ ਉਹ ਇੱਕ ਵੇਲਾ ਅਤੇ ਲੋੜ ਹੁੰਦੀ ਹੈ ਜਿਹਦੇ ਮੁਤਾਬਿਕ, ਜਾਂ ਜਿਹੜਾ ਤੁਹਾਡਾ ਮੂਡ ਹੁੰਦਾ ਜਾਂ ਇੱਕ ਸੁਭਾਅ ਬਣਿਆ ਹੁੰਦਾ, ਉਹਦੇ ਮੁਤਾਬਿਕ ਤੁਸੀਂ ਤਖਲੀਕੀ ਤਹਿਰੀਰਾਂ ਲਿਖਦੇ ਹੋ। ਸਰਮਦ ਸਾਹਿਬ ਨੇ 1971 ਦੇ ਵਿੱਚ ਗਵਰਨਮੈਂਟ ਕਾਲਜ ਦੀ ਤਾਰੀਖ ਦੇ ਵਿੱਚ ਸਭ ਤੋਂ ਪਹਿਲਾਂ ਇਹਨਾਂ ਦਾ ਡਰਾਮਾ ਤੂੰ ਕੌਣ ਪੰਜਾਬੀ ਦੇ ਵਿੱਚ ਜਿਹੜਾ ਉਸਮਾਨ ਪੀਰਜ਼ਾਦਾ ਨੇ ਡਾਇਰੈਕਟ ਕੀਤਾ ਔਰ ਖੁਦ ਵੀ ਉਹਦੇ 'ਚ ਪਰਫਾਰਮ ਕੀਤਾ। ਇਹਨਾਂ ਦੇ ਪੰਜਾਬੀ ਡਰਾਮੇ ਔਰ ਉਰਦੂ ਡਰਾਮੇ ਦਾ ਆੜੇ ਤਿਰਛੇ ਆਇਨੇ ਦੇ ਨਾਂ ਤੋਂ ਲਮਜ਼ ਔਰ ਸਾਂਝ ਦੀ ਸਾਂਝ ਨਾਲ ਛਪ ਚੁੱਕੇ ਨੇ, ਔਰ ਇੰਟਰਨੈਸ਼ਨਲੀ ਇਹਨਾਂ ਦੇ ਡਰਾਮੇ ਜਿਹੜੇ ਨੇ ਉਹ ਖੇਡੇ ਗਏ ਨੇ। ਇਸ ਤੋਂ ਇਲਾਵਾ ਉਰਦੂ ਸ਼ਾਇਰੀ ਦੀਆਂ ਕਈ ਕਿਤਾਬਾਂ ਨੇ, ਪੰਜਾਬੀ 'ਚ ਵੀ ਸ਼ਾਇਰੀ ਕੀਤੀ ਇਹਨਾਂ, ਔਰ ਮਾਹੇ ਮੀਰ ਇਹਨਾਂ ਦੀ ਬੜੀ ਮਾਰੂਫ ਫਿਲਮ ਹੈ, ਟੋਬਾ ਟੇਕ ਸਿੰਘ ਡਰਾਮਾ, ਸੁਗੰਧੀ, ਹੋਰ ਇਸ ਤਰ੍ਹਾਂ ਕਈ, ਔਰ ਫਨਕਾਰ ਗਲੀ 80s ਦੇ ਵਿੱਚ ਬੜਾ ਮਸ਼ਹੂਰ ਇਹਨਾਂ ਦਾ ਟੈਲੀ ਪਲੇ ਰਿਹਾ, ਟੈਲੀ ਫਿਲਮ। ਔਰ ਪਿਛਲੇ ਸਾਲ ਇਹਨਾਂ ਦਾ ਅੰਗਰੇਜ਼ੀ ਦੇ ਵਿੱਚ ਨਾਵਲ ਦੀ ਬਲੈਸਡ ਕਰਸ, ਅਤੇ ਉਹ ਹਾਰਿਸ ਖਲੀਕ ਨੇ ਉਹਦੇ ਬਾਰੇ ਲਿਖਿਆ ਕਿ ਇਹ ਅੰਗਰੇਜ਼ੀ ਦੇ ਵਿੱਚ ਪੰਜਾਬੀ ਲਿਖੀ ਹੈ, ਅਤੇ ਚੁੱਕੇ ਜ਼ਾਹਰ ਉਹਦੇ ਵਿੱਚ ਕਲਚਰ ਲਾਹੌਰ ਦਾ, ਪੰਜਾਬ ਦਾ ਔਰ ਪਾਕਿਸਤਾਨ ਦਾ ਜਿਸ ਤਰੀਕੇ ਨਾਲ ਗੁੰਨਿਆ, ਉਹ ਸਿਰਫ ਇਹੀ ਕਰ ਸਕਦੇ ਸਨ। ਅੱਛਾ, ਜਿਹੜਾ ਮੇਰਾ ਇਹਨਾਂ ਨਾਲ ਪਹਿਲਾ ਟਾਕਰਾ ਹੋਇਆ ਉਹ ਇਸ ਤਰ੍ਹਾਂ ਹੋਇਆ ਕਿ 2005 ਦੇ ਵਿੱਚ ਇੱਕ ਜਰਮਨੀ ਦੇ ਪ੍ਰੋਫੈਸਰ ਸਨ, ਪ੍ਰੋਫੈਸਰ ਲੈਂਗਸਫੈਲਡ, ਉਹਨਾਂ ਦੇ ਨਾਂ ਜਰਮਨੀ ਦੇ ਵਿੱਚ ਫਿਲਮ ਅਵਾਰਡ ਵੀ ਹੁੰਦਾ ਹੈ, ਅਤੇ ਉਹ ਸਾਡੇ TV ਪ੍ਰੋਡਕਸ਼ਨ ਦੇ ਟੀਚਰ ਸਨ NCA ਦੇ ਵਿੱਚ। ਤੋ ਇੱਕ ਦਿਨ ਉਹਨਾਂ ਨੂੰ ਕਿਸ ਤਰ੍ਹਾਂ ਪਤਾ ਚੱਲਿਆ ਕਿ ਮੈਂ ਪੰਜਾਬੀ 'ਚ ਕਹਾਣੀ ਲਿਖਣਾ, ਤਾਂ ਅੰਗਰੇਜ਼ੀ 'ਚ ਟਰਾਂਸਲੇਟ ਕਰਕੇ ਉਹਨਾਂ ਕਿਹਾ ਕਿ ਤੂੰ ਮੈਨੂੰ ਮਿਲਣਾ ਹੈ, ਤੂੰ ਮੈਂ ਕੋਰਸ ਡਿਜ਼ਾਈਨ ਕਰ ਰਿਹਾ ਅਤੇ ਉਹਦੇ ਵਿੱਚ ਤੂੰ ਦਾਖਲਾ ਲੈਣਾ। ਉਹ ਸੀ 1 ਸਾਲ ਦਾ ਪ੍ਰੋਫੈਸ਼ਨਲ ਡਿਪਲੋਮਾ ਸਕਰੀਨ ਪਲੇ ਔਰ ਸਕ੍ਰਿਪਟਿੰਗ ਦੇ ਵਿੱਚ। ਅੱਛਾ, ਜਿਹੜਾ ਇੰਟਰਵਿਊ ਬੋਰਡ ਸੀ ਉਹ ਪ੍ਰੋਫੈਸਰ ਲੈਂਗਸਫੈਲਡ, ਅਮਜਦ ਸਲਾਮ ਅਮਜਦ, ਹਸੀਨਾ ਮੋਇਨ ਔਰ ਸਰਮਦ ਸਬਾਈ ਸਾਹਿਬ। ਉਹ ਜਰਮਨੀ ਵਾਲਾ ਪ੍ਰੋਫੈਸਰ ਚੁੱਕੇ, ਉਹਨੂੰ ਤੇ ਉਹ ਪੰਜਾਬੀ ਜਾਂ ਉਰਦੂ ਨਹੀਂ ਸੀ ਆਉਂਦੀ। ਉਹ ਮੈਨੂੰ ਕਹਿੰਦਾ ਅਕਮਲ ਇੰਟਰੋਡਿਊਸ ਯੋਰਸੈਲਫ। ਤੋ ਮੈਂ ਕਿਹਾ ਜੀ ਕਿ ਆਈ ਐਮ ਫਰਾਮ ਡਸਕਾ ਡਿਸਟ੍ਰਿਕਟ ਸਿਆਲਕੋਟ ਐਂਡ ਆਈ ਐਮ ਅ ਫਾਰਮਰ। ਅਤੇ ਸਰਮਦ ਸਾਹਿਬ ਕਹਿੰਦੇ ਨੇ ਉਹ ਤੂੰ ਡਸਕੇ ਦਾ ਅਤੇ ਫਿਰ ਪੰਜਾਬੀ ਬੋਲ। ਉਹ ਸਾਰਾ ਮੇਰਾ ਇੰਟਰਵਿਊ ਜਿਹੜਾ ਹੈ ਉਹ ਪੰਜਾਬੀ ਦੇ ਵਿੱਚ ਹੋਇਆ। ਸਰਮਦ ਸਾਹਿਬ ਦੇ ਨਾਲ ਉਦੋਂ ਦੀ ਜਿਹੀ ਪੰਜਾਬੀ ਤੇ ਦੋਸਤੀ ਸ਼ੁਰੂ ਹੋਈ, ਖੈ ਬਖੈ ਤੋਂ ਕਿ ਉਹ ਅੱਜ ਵੀ ਕਾਇਮ ਹੈ। ਮੈਂ ਉਹਨਾਂ ਦਾ ਬਹੁਤ ਸ਼ੁਕਰੀਆ ਅਦਾ ਕਰਨਾ, ਉਹਨਾਂ ਦੀ ਮਿਹਰਬਾਨੀ ਕੋ ਮੇਰੇ ਕਹਿਣ 'ਤੇ ਪੰਜਾਬੀ ਕਾਨਫਰੰਸ ਦੇ ਵਿੱਚ ਔਰ ਵੱਟੂ ਸਾਹਿਬ ਨੇ ਸੈਸ਼ਨ ਰੱਖ ਵੀ ਦਿੱਤਾ। ਅਤੇ ਸਰਮਦ ਸਾਹਿਬ, ਹੁਣ ਮੈਨੂੰ ਨਹੀਂ ਪਤਾ ਕਿ ਮੈਂ ਤੁਹਾਡੇ ਕੋਲ ਸਵਾਲ ਕੀ ਕਰਨਾ। ਪੰਜਾਬੀ ਬੋਲ, ਪੰਜਾਬੀ। ਸਰਮਦ ਸਾਹਿਬ ਜਿਹੜੇ ਨੇ ਉਹ ਡਾਇਰੈਕਟ ਮੈਸੇਜਿੰਗ ਦੇ ਬਲੀਵ ਨਹੀਂ ਰੱਖਦੇ। ਉਹ ਸਮਝਦੇ ਨੇ ਕਿ ਜਿਹੜਾ ਤਖਲੀਕਾਰ ਹੈ, ਹਰ ਤਖਲੀਕਾਰ ਦਾ ਆਪਣਾ ਅੰਗ ਹੁੰਦਾ ਹੈ ਨਾ, ਕਿ ਉਹ ਆਪਣੇ ਸੁਭਾਅ ਦੇ ਨਾਲ ਗੱਲ ਕਰਦਾ। ਅਤੇ ਸਰਮਦ ਸਾਹਿਬ, ਇਹ ਜ਼ਰਾ ਤੁਸੀਂ ਦੱਸੋ ਕਿ ਤੁਹਾਡਾ ਪਹਿਲਾ ਪਲੇ ਤਾਂ ਪੰਜਾਬੀ 'ਚ ਆਇਆ,
ਤੇ ਉਸ ਤੋਂ ਬਾਅਦ ਉਸ ਤਰੀਕੇ ਨਾਲ ਅਮੂਮੀ ਤੌਰ ਤੇ ਹੁੰਦਾ ਹੈ ਕਿ ਜਿਹੜੀ ਤੁਹਾਡੀ ਪਹਿਲੀ ਕਾਮਯਾਬੀ ਜਾਂ ਪਹਿਲੀ ਹਿੱਟ ਤੁਸੀਂ ਅੱਛੇ ਤਰੀਕੇ ਨਾਲ ਰੱਖ ਲੈਂਦੇ ਹੋ, ਫਿਰ ਤੁਸੀਂ ਉਸੇ ਹੀ ਲਾਈਨ ਤੇ ਚੱਲਦੇ ਰਹਿੰਦੇ ਹੋ। ਲੇਕਿਨ ਤੁਹਾਡੇ ਵਿੱਚ ਬੜੀ ਡਾਇਵਰਸ਼ਨ ਆ ਗਈ, ਤੁਸੀਂ ਅੰਗਰੇਜ਼ੀ 'ਚ ਵੀ ਲਿਖਿਆ, ਉਰਦੂ 'ਚ ਵੀ ਲਿਖਿਆ, ਔਰ ਖਾਸ ਤੌਰ ਤੇ ਜ਼ਿਆਦਾ ਉਰਦੂ 'ਚ। ਤੁਸੀਂ ਅੱਜ ਦੇ ਸਮੇਂ ਦੇ ਵਿੱਚ ਕੀ ਸਮਝਦੇ ਹੋ ਕਿ ਜਿਹੜੀ ਪੰਜਾਬੀ ਲਿਟਰੇਚਰ ਹੈ ਔਰ ਪੰਜਾਬੀ ਕਲਚਰ ਹੈ ਔਰ ਪੰਜਾਬੀ ਜ਼ੁਬਾਨ ਹੈ, ਉਹਨੂੰ ਕੀ ਚੈਲੰਜਸ ਨੇ, ਔਰ ਜਿਹੜੀ ਨਵੀਂ ਪੀੜ੍ਹੀ ਹੈ, ਨਵੇਂ ਲਿਖਣ ਵਾਲੇ, ਉਹਨਾਂ ਨੂੰ ਕੀ ਕਰਨਾ ਚਾਹੀਦਾ? यार अब ये चल रहा है, ऐसा चल रहा है, ठीक है। हाँ बस बस बस। अच्छा की सवाल जनाब ਦਾ ਸੀ ਕਿ ਭਾਈ ਨਹੀਂ ਉਹ ਇਹ ਹੁੰਦਾ ਹੈ ਕਿ ਭਾਈ ਉਹ ਪਹਿਲੀ ਗੱਲ ਹੈ ਕਿ ਤੇਰਾ ਇੰਟਰਵਿਊ ਜਦੋਂ ਹੋਇਆ ਸੀ, ਸਾਨੂੰ ਯਾਦ ਹੈ ਜੀ ਸਾਡੇ ਕਾਲਜ ਸੀ, ਗਵਰਨਮੈਂਟ ਕਾਲਜ ਪੜ੍ਹਨੇ ਸਾਂ, ਤੇ ਉੱਥੇ ਅੰਗਰੇਜ਼ੀ ਦਾ ਬੜਾ ਦਬਦਬਾ ਸੀ, ਮਤਲਬ ਕਲੋਨੀਅਲ ਇੱਕ ਕਾਲਜ ਸੀ। ਹੈਲੋ ਸਰਮਦ, ਹਾਊ ਆਰ ਯੂ, ਇਹ ਉਹ ਮਤਲਬ ਅੰਗਰੇਜ਼ੀ, ਅਤੇ ਅਸੀਂ ਇਹ ਨਹੀਂ ਕਹਿ ਸਕਦੇ ਸਾਂ ਥੈਂਕ ਯੂ, ਮਤਲਬ ਇੰਨੀ ਜਿਹੀ ਗੱਲ ਨਹੀਂ ਕਰ ਸਕਦਾ ਫਾਈਨ ਥੈਂਕ ਯੂ ਔਰ ਸਮਥਿੰਗ। ਉਹ ਫਿਰ ਡਾਕਟਰ ਨਜ਼ੀਰ ਸਾਹਿਬ ਸਾਡੇ ਪ੍ਰਿੰਸੀਪਲ ਸਨ, ਉਹ ਅਸੀਂ ਸਵੇਰੇ ਕੈਂਟੀਨ 'ਚ ਬੈਠੇ ਹੁੰਦੇ ਸਨ, ਅਤੇ ਉਹ ਆ ਜਾਂਦੇ ਸਨ, ਰਾਊਂਡ ਦੇ ਉੱਤੇ ਆਉਂਦੇ ਸਨ, ਤਾਂ ਸੀਨੀਅਰ ਮੁੰਡੇ ਜਿਹੜੇ ਸਨ ਨੱਸ ਜਾਂਦੇ ਸਨ, ਅਤੇ ਮੈਨੂੰ ਪਤਾ ਨਹੀਂ ਸੀ, ਮੈਂ ਫਸਟ ਈਅਰ 'ਚ ਆਇਆ ਤਾਂ ਮੈਂ ਬੈਠਾ ਹਾਂ, ਉਹ ਮੇਰੇ ਜ਼ਿਹਨ 'ਚ ਬੜਾ ਕਲੋਨੀਅਲ, ਬੜਾ ਅੰਗਰੇਜ਼ਾਂ ਦਾ ਕਾਲਜ ਹੈ ਭਾਈ, ਅਤੇ ਇੱਕ ਬੰਦਾ ਨਿੱਕਰ ਪਾਈ ਹੈ, ਉਹਨੇ ਜਨਾਬ ਬਨੈਣ ਜੀ ਪਾਈ ਹੈ, ਲੰਮੇ ਵਾਲ ਨੇ, ਉਹ ਕਹਿੰਦਾ ਕਾਕਾ ਤੂੰ ਇੱਥੇ ਕੀ ਕਰ ਰਿਹਾ, ਤੇਰੇ ਤਾਂ ਅੰਦਰ ਕਲਾਸ ਹੋ ਰਹੀ ਹੈ। ਮੈਂ ਭਾਈ ਬੜਾ ਕੋਈ ਮਾਲੀ ਹੈ, ਕੌਣ ਹੈ ਭਾਈ, ਅੰਗਰੇਜ਼ਾਂ ਦੇ ਕਾਲਜ 'ਚ ਇਹ ਬੰਦਾ ਇਹੋ ਜਿਹੀਆਂ ਗੱਲਾਂ ਕਰ ਰਿਹਾ ਕਿ ਭਾਈ ਉਹ ਪੰਜਾਬੀ 'ਚ ਗੱਲ ਕਰ ਰਿਹਾ, ਅਤੇ ਲੇਕਿਨ ਰੋਹ ਬੜਾ ਸੀ। ਮੇਰਾ ਹੱਥ ਫੜਿਆ ਅਤੇ ਕਲਾਸ 'ਚ ਲੈ ਗਏ। ਕਲਾਸ 'ਚ ਗਏ ਅਤੇ ਉਹ ਪ੍ਰੋਫੈਸਰ ਬੜਾ ਮੁਦੱਬਰ ਜਿਹਾ ਪ੍ਰੋਫੈਸਰ ਸੀ, ਉਹਨੂੰ ਉਹ ਤੁਹਾਡਾ ਮੁੰਡਾ ਬਾਹਰ ਚਾਹ ਪੀ ਰਿਹਾ, ਤੁਸੀਂ ਅੰਦਰ ਕਲਾਸ ਪੜ੍ਹਾਈ ਜਾ ਰਹੇ ਹੋ। ਮੈਂ ਕਿਹਾ ਵੀ ਬੜਾ ਬੇਤਕੱਲਫ ਬੰਦਾ ਹੈ, ਬੜਾ ਬਦਤਮੀਜ਼ ਹੈ, ਦੇਖੋ ਕਿਸ ਤਰ੍ਹਾਂ ਗੱਲਾਂ ਕਰੀ ਜਾ ਰਿਹਾ। ਉਹ ਮੈਂ ਬੈਠਾ ਅਤੇ ਮੈਂ ਉਹ ਨਾਲ ਦੇ ਮੁੰਡੇ ਨੂੰ ਪੁੱਛਿਆ ਯਾਰ ਉਹ ਬੰਦਾ ਕੌਣ ਸੀ, ਕਹਿੰਦਾ ਪ੍ਰਿੰਸੀਪਲ ਹੈ ਗਵਰਨਮੈਂਟ ਕਾਲਜ ਦਾ। ਅਤੇ ਸਮਝੋ ਕਿ ਸਾਨੂੰ ਪਹਿਲਾਂ ਉਹਨਾਂ ਨੇ ਜੋਲਟ ਦਿੱਤਾ ਕਿ ਬਈ ਇਹ ਸਿਰਫ ਅੰਗਰੇਜ਼ੀ ਦਾ ਕਾਲਜ ਨਹੀਂ ਹੈ, ਇਹਦੇ 'ਚ ਤਾਂ ਭਾਈ ਉਸਤਾਦ ਦਾਮਨ ਵੀ ਆਉਂਦਾ ਹੈ, ਇਹਦੇ ਜਨਾਬ ਬੜੇ ਲੋਕ ਆਉਂਦੇ ਨੇ, ਮੌਸੀਕਾਰ ਆਉਂਦੇ ਨੇ, ਸ਼ਾਇਰ ਆਉਂਦੇ ਨੇ, ਮਤਲਬ ਬੜੇ ਲੋਕ ਪੈਦਾ ਹੋਏ ਨੇ ਇਹਦੇ 'ਚ, ਔਰ ਸ਼ਾਹ ਹੁਸੈਨ ਦਾ ਲਾਹੌਰ ਹੈ। ਅਤੇ ਸਾਨੂੰ ਤਾਂ ਇੰਝ ਲੱਗਾ ਕਿ ਬਈ ਸਾਨੂੰ ਤਾਂ ਰੋਜ਼ ਸ਼ਾਹ ਹੁਸੈਨ ਮਿਲਣ ਆਉਂਦਾ, ਜੋ ਡਾਕਟਰ ਨਜ਼ੀਰ ਸਾਹਿਬ ਆਉਂਦੇ ਸਨ, ਉਹ ਥੱਲੇ ਬਹਿ ਜਾਂਦੇ ਸਨ ਸਾਡੇ ਨਾਲ, ਕੰਟੀਨ 'ਚ ਬਹਿ ਜਾਂਦੇ ਸਨ, ਸੀੜੀਆਂ 'ਤੇ ਬਹਿ ਜਾਣਾ, ਗੱਪਾਂ ਮਾਰਨੀਆਂ, ਆਪਣੇ ਘਰ ਲੈ ਜਾਣਾ, ਪੀੜੀਆਂ ਉਹਦੇ ਪਈਆਂ, ਕੋਈ ਸੋਫਾ ਸ਼ੋਫਾ ਨਹੀਂ, ਅਤੇ ਉਹ ਇੱਕ ਹੋਰ ਦੁਨੀਆ ਸੀ। ਅਤੇ ਪਹਿਲੋਂ ਤਾਂ ਉਹਨਾਂ ਨੇ ਸਾਡੀ ਮਤਲਬ ਅੱਖ ਖੋਲ੍ਹੀ। ਹਾਲਾਂਕਿ ਪੰਜਾਬੀ ਜ਼ਬਾਨ ਤਾਂ ਸਾਡੀ ਮਤਲਬ ਮਾਦਰੀ ਜ਼ਬਾਨ ਸੀ, ਸਾਡੀ ਮਾਂ ਬਹੁਤ ਖੂਬਸੂਰਤ ਪੰਜਾਬੀ ਬੋਲਦੀ ਸੀ, ਔਰ ਬੜੀ ਜਿਹੜੀ ਕੋਈ ਡਰਾਮਾ ਸ਼ਰਾਮਾ ਮੈਂ ਲਿਖਿਆ ਹੈ, ਅਤੇ ਉਹ ਇੰਸਪੀਰੇਸ਼ਨ ਉੱਥੋਂ ਹੀ ਹੈ, ਮਤਲਬ ਕਿਉਂਕਿ ਉਹ ਜਿਸ ਤਰ੍ਹਾਂ ਉਹਦੇ 'ਚ ਸੀ ਇੱਕ ਥੀਏਟਰਕਲ ਸਟਾਈਲ ਸੀ, ਗੱਲ ਸੁਣਾਉਣ ਦਾ ਜਿਹੜਾ ਹੁਨਰ ਸੀ ਉਹ ਬਹੁਤ ਆਲਾ ਸੀ। ਅਤੇ ਪੰਜਾਬੀ ਕੋਈ ਏਲੀਅਨ ਜ਼ਬਾਨ ਥੋੜ੍ਹੀ ਹੈ ਕਿ ਉਹਨੂੰ ਇਸ ਤਰ੍ਹਾਂ ਟਰੀਟ ਕਰੋ ਤੁਸੀਂ। ਫਿਰ ਇੰਟਰਵਿਊਜ਼ ਇਹ 'ਚ ਹੁੰਦਾ ਹੈ ਕਿ ਜੀ ਕਿਸੇ ਨੇ ਗਾਲਿਬ ਨੂੰ ਗਾਲਿਬ ਕਹਿ ਦਿੱਤਾ ਅਤੇ ਉਹ ਵਿਚਾਰਾ ਰਿਜੈਕਟ ਹੋ ਜਾਂਦਾ ਹੈ। ਉਹ ਬਾਈ ਉਹਦੇ 'ਚ ਪਤਾ ਨਹੀਂ ਜ਼ਹਾਨਤ ਕਿੰਨੀ ਹੈ, ਅਤੇ ਤੁਸੀਂ ਤਲਫੁਜ਼ 'ਤੇ ਉਹਨੂੰ ਤੁਸੀਂ ਜੱਜ ਕਰਦੇ ਹੋ, ਜਾਂ ਅੰਗਰੇਜ਼ੀ ਦਾ ਤਲਫੁਜ਼ ਗਲਤ ਹੋ ਗਿਆ ਥੋੜ੍ਹਾ ਬਹੁਤ, ਅਤੇ ਤੁਸੀਂ ਕਹਿੰਦੇ ਜੀ ਇਹ ਤਾਂ ਅਨਪੜ੍ਹ ਬੰਦਾ ਹੈ। ਕਿਉਂਕਿ ਜਿਹੜੀ ਸਾਡੀ ਸੁਸਾਇਟੀ ਵਿੱਚ ਪਾਵਰ ਕੋਡਸ ਨੇ ਨਾ ਜ਼ਬਾਨ ਦੀ ਤਾਕਤ ਦੇ ਜਿਹੜੇ ਨੇ ਮਰਤਬੇ ਬਣਾਏ ਗਏ ਨੇ, ਉਹਦੇ 'ਚ ਇਹ ਹੈ ਕਿ ਬਈ ਅੰਗਰੇਜ਼ੀ ਜ਼ਬਾਨ ਬੋਲੋਗੇ ਤਾਂ ਬੜਾ ਜੀ ਤੁਸੀਂ ਬੜੇ ਐਜੂਕੇਟਿਡ ਹੋ, ਬੜੇ ਬਾਹੂ ਹੈਗੇ ਹੋ, ਅਤੇ ਜਿਹੜੇ ਉਰਦੂ ਬੋਲੋਗੇ ਤਾਂ ਜੀ ਬੜੇ ਜੀ ਤਹਿਜ਼ੀਬ ਯਾਫਤਾ ਅਤੇ ਫਲਾਣਾ ਫਲਾਣਾ, ਅਤੇ ਪੰਜਾਬੀ ਬੋਲੋਗੇ ਜੀ ਮਾਤੜ ਹੈ, ਕੋਈ ਬਕਵਾਸ ਕਰ ਰਿਹਾ, ਵੀ ਪੇਂਡੂ ਸ਼ੈਂਡੂ ਜਿਹਾ। ਅਤੇ ਉਹਦੀ ਵਜ੍ਹਾ ਨਾਲ ਜਿਹੜਾ ਅਸਲ ਉਹਦਾ ਬੰਦੇ ਦਾ ਜਿਹੜਾ ਹੈ ਯਾਨੀ ਟੈਲੈਂਟ ਹੈ ਜਿਹੜਾ, ਉਹ ਸਾਨੂੰ ਸਮਝ ਨਹੀਂ ਆਉਂਦਾ। ਅਤੇ ਇਸ ਲਈ ਇਹਦਾ ਇੰਟਰਵਿਊ ਜਿਹੜਾ ਸੀ, ਉਹਨੇ ਕਿਹਾ ਮੈਂ ਡਸਕੇ ਦਾ, ਅਤੇ ਮੈਂ ਕਿਹਾ ਯਾਰ ਤੂੰ ਪੰਜਾਬੀ ਬੋਲ। ਹਾਲਾਂਕਿ ਸਾਰੇ ਉਹ ਲੈਂਗਸਫੀਲਡ ਬੈਠਾ ਉੱਥੇ,
ਅੰਗਰੇਜ਼ੀ 'ਚ ਸਾਰਾ ਕੁਝ ਹੋ ਰਿਹਾ ਤੇ ਇਹ ਐਜੂਕੇਸ਼ਨ ਸਾਡਾ ਸਿਸਟਮ ਜਿਹੜਾ ਹੈ ਉਹਦੇ 'ਚ ਜਿਹੜਾ ਓਨ ਕਰਨਾ ਜ਼ਬਾਨ ਨੂੰ ਉਹ ਬਹੁਤ ਜ਼ਰੂਰੀ ਹੈ। ਜਿਸ ਤਰ੍ਹਾਂ ਡਾਕਟਰ ਨਜ਼ੀਰ ਨੇ ਉਹਨੂੰ ਓਨ ਕੀਤਾ ਹੈ। ਉਹ ਇੱਕ ਕਲੋਨੀਅਲ ਕਾਲਜ 'ਚ ਦਾ ਪ੍ਰਿੰਸੀਪਲ ਹੈ, ਲੇਕਿਨ ਉਹਨੇ ਓਨ ਕੀਤਾ ਉਹਨੂੰ ਕਿ ਭਈ ਇਹ ਜ਼ਬਾਨ ਹੈ, ਇਹ ਬੋਲੋ, ਕੋਈ ਮਸਲਾ ਨਹੀਂ ਹੈ। ਤੇ ਉਹ ਕੌਨਫੀਡੈਂਸ ਫਿਰ ਇਸ ਤਰ੍ਹਾਂ ਆਉਂਦਾ ਹੈ। ਬਾਕੀ ਜ਼ਬਾਨ, ਉਹ ਇੱਕ ਬੰਦਾ ਹੈ ਯਾਕ ਦਰੀਦਾ, ਬਹੁਤ ਬੜਾ ਫਿਲਾਸਫਰ ਸੀ, ਤੇ ਉਹ ਇੱਕ ਵਾਰੀ ਮੇਰੀ ਉਹਦਾ ਮੁਲਾਕਾਤ ਹੋ ਗਈ ਇਤਫਾਕ ਨਾਲ, ਤੇ ਉਹਨੇ ਮੇਰੇ ਨਾਲ ਗੱਲਾਂ ਸ਼ੱਲਾਂ ਕਰਦਾ ਰਿਹਾ, ਤੇ ਉਹਨੇ ਮੈਨੂੰ ਕਿਹਾ ਸੀ ਕਿ the language of power must be replaced with the language of art। ਕਿ ਜਿਹੜੀ ਤਾਕਤ ਦੀਆਂ ਜ਼ਬਾਨਾਂ ਨੇ, ਉਹ ਤਾਕਤ ਦੇ ਵਿੱਚ ਲਹਿਜੇ ਦੀਆਂ ਜ਼ਬਾਨਾਂ ਨੇ, ਜਾਂ ਤਾਕਤ ਜਿਹੜੀਆਂ ਸ਼ੋਅ ਕਰਦੀਆਂ ਨੇ, ਅਸਰਟ ਕਰਦੀਆਂ ਨੇ, ਉਹਨੂੰ ਡੀਪਾਵਰ ਕਰੋ, ਔਰ ਉਹ ਆਰਟ ਦੇ ਜ਼ਰੀਏ ਹੋ ਸਕਦਾ ਹੈ। ਔਰ ਅਗਰ ਪੰਜਾਬੀ ਨੇ ਕਿਸੇ ਨੂੰ ਡੀਪਾਵਰ ਕਰਨਾ ਹੈ, ਅਵਲ ਤਾਂ ਜ਼ਰੂਰਤ ਨਹੀਂ ਹੈ ਕਿ ਭਾਈ ਕਿਸੇ ਨੂੰ ਕਿਸੇ ਦੀ ਖਬਰ ਲਾਸ਼ 'ਤੇ ਖਲੋ ਕੇ ਹਾ ਕਰਨਾ ਕੋਈ ਅੱਛੀ ਗੱਲ ਨਹੀਂ। ਉਹਦੇ ਬਜਾਏ ਅਸੀਂ ਉਹਨੂੰ ਖੂਬਸੂਰਤ ਤਰੀਕੇ ਨਾਲ ਇਸ ਤਰ੍ਹਾਂ ਬਿਆਨ ਕਰਨਾ ਹੀ ਹੈ ਕਿ ਉਹ ਦੂਸਰੀ ਚੀਜ਼ ਮਾਂਦ ਪੜ ਜਾਏ, ਜਾਂ ਉਹਦਾ ਅਸਰ ਘੱਟ ਜਾਏ, ਜਾਂ ਤਾਕਤ ਉਹਦੀ ਜਿਹੜੀ ਹੈ ਉਹ ਜ਼ਾਇਲ ਹੋ ਜਾਏ। ਤੇ ਉਹਦਾ ਇਲਾਜ ਇਹੀ ਹੈ ਕਿ ਕ੍ਰੀਏਟਿਵ ਕੰਮ ਕੀਤਾ ਜਾਏ ਆਰਟ ਦੇ ਜ਼ਰੀਏ। ਔਰ ਆਰਟ ਜਿਹੜਾ ਉਹ ਜ਼ਬਾਨ 'ਤੇ ਇੰਸੀਡੈਂਟਲ ਹੈ, ਬਈ ਉਹ ਸਾਊਂਡਸ ਨੇ, ਉਹਦੀਆਂ ਕੋਈ ਬੰਦਿਸ਼ਾਂ ਨੇ, ਉਹਦੇ ਪਿੱਛੇ ਕੋਈ ਲਹਿਜੇ ਨੇ, ਉਹਦੇ ਪਿੱਛੇ ਕਲਚਰ ਹੈ, ਉਹਦੇ ਪਹਾੜ ਨੇ, ਚਸ਼ਮੇ ਨੇ, ਜ਼ਾਇਕੇ ਨੇ, ਖਾਣੇ ਨੇ, ਗਾਣੇ ਨੇ, ਲੋਕ ਸੰਗੀਤ ਹੈ, ਸਭ ਕੁਛ ਹੈ। ਲੇਕਿਨ ਜ਼ਬਾਨ ਜਿਹੜੀ ਅਗਰ ਤੁਸੀਂ ਅੰਗਰੇਜ਼ੀ 'ਚ ਵੀ ਲਿਖੋ, ਉਰਦੂ 'ਚ ਲਿਖੋ, ਜਿੱਥੇ ਮਰਜ਼ੀ ਲਿਖੋ, ਉਹਦਾ ਜਿਹੜਾ ਈਥੋਸ ਹੈ, ਯਾਨੀ ਉਹਦੇ ਜਿਹੜਾ ਖਮੀਰ ਹੈ, ਉਹ ਪੰਜਾਬੀ ਹੋਣਾ ਚਾਹੀਦਾ, ਤਾਂ ਕਿ ਉਹ ਜ਼ਬਾਨ ਦੀ ਜਿਹੜੀ ਤਾਕਤ ਹੈ ਉਹ ਜ਼ਾਇਲ ਹੋ ਜਾਏ। ਸਾਡੇ ਬਹੁਤ ਸਾਰੇ ਪੰਜਾਬੀ ਰਾਈਟਰਸ ਜਿਹੜੇ ਨੇ, ਮੰਟੋ ਸਾਹਿਬ ਦੇਖੋ, ਮੰਟੋ ਸਾਹਿਬ ਕਿਆ ਉਰਦੂ ਲਿਖਦੇ ਨੇ, ਕੋਈ ਲਖਨਊ ਦੀ ਉਰਦੂ ਤਾਂ ਨਹੀਂ ਲਿਖ ਰਹੇ ਜਾਂ ਦਿੱਲੀ ਦੀ, ਉਹ ਪੰਜਾਬ ਦੀ ਉਰਦੂ ਲਿਖ ਰਹੇ। ਖੁਸ਼ਵੰਤ ਸਿੰਘ ਅੰਗਰੇਜ਼ੀ ਲਿਖਦਾ ਹੈ, ਲੇਕਿਨ ਪੰਜਾਬ ਦੀ ਅੰਗਰੇਜ਼ੀ ਲਿਖਦਾ। ਤੇ ਉਹ ਪੁੱਛਦੇ ਮੈਨੂੰ ਕਿ ਭਾਈ ਤੁਸੀਂ ਕਿਸ ਜ਼ਬਾਨ ਵਿੱਚ ਲਿਖਦੇ ਹੋ? ਮੈਂ ਕਹਿੰਦਾ ਮੈਂ ਪੰਜਾਬੀ ਜ਼ਬਾਨ ਵਿੱਚ ਲਿਖਦਾ, ਭਾਵੇਂ ਮੈਂ ਉਰਦੂ 'ਚ ਲਿਖਾਂ, ਅੰਗਰੇਜ਼ੀ ਲਿਖਾਂ, ਉਹ ਹੁੰਦੀ ਪੰਜਾਬੀ ਵਿੱਚ ਹੀ ਹੈ। ਅੱਛਾ ਸਰਮਾ ਸਾਹਿਬ, ਤੁਹਾਡਾ ਇਹ ਖਿਆਲ ਹੈ ਕਿ ਜਿਹੜੀ ਪੰਜਾਬੀ ਜ਼ਬਾਨ ਹੈ ਉਹਨੂੰ ਕੋਈ ਖਤਰਾ ਨਹੀਂ? ਜਿਹੜੇ ਸਾਡੇ ਸੂਫੀਆ ਦੀ ਜਾਂ ਜਿਹੜੀ ਸਾਡੀ ਓਰਲ ਟ੍ਰੈਡੀਸ਼ਨ ਹੈ ਉਹ ਇੰਨੀ ਸਟਰੋਂਗ ਹੈ ਕਿ ਉਹਦਾ ਕੋਈ ਤੋੜ ਹੀ ਨਹੀਂ, ਜਿਵੇਂ ਸ਼ਾਹ ਹੁਸੈਨ ਨੇ, ਬੁੱਲੇ ਸ਼ਾਹ ਨੇ। ਨਹੀਂ ਤਾਂ ਮਿਊਜ਼ਿਕ ਦੇਖੋ ਨਾ, ਮਿਊਜ਼ਿਕ ਭਾਈ ਤੁਹਾਡੇ ਕੋਲ ਨੂਰ ਜਹਾਂ ਹੈ, ਤੁਹਾਡੇ ਕੋਲ ਜ਼ੁਬੈਦਾ ਖਾਨਮ ਹੈ, ਤੁਹਾਡੇ ਕੋਲ ਨੁਸਰਤ ਫਤਿਹ ਅਲੀ ਖਾਨ ਹੈ, ਮੈਨੂੰ ਕੀ ਡਰਨ ਦੀ ਜ਼ਰੂਰਤ? ਮੈਂ ਤਾਂ ਬੜਾ ਕੌਨਫੀਡੈਂਟ ਹਾਂ। ਤੁਸੀਂ ਇੱਕ ਲਾ ਦਿੰਦੇ ਹੋ, ਮਨ ਟੰਟ ਕੇ ਬੇਪਰਵਾਹ ਨਾਲ, ਸਭ ਖਤਮ ਹਰ ਚੀਜ਼, ਸੁਰਖੀ ਪਾਊਡਰ, ਇਹ ਗਲੈਮਰ ਸ਼ਲੈਮਰ ਖਤਮ। ਉਹ ਇੱਕ ਬੰਦੇ ਦੀ ਮਤਲਬ ਉਹ ਹੱਥੋਂ ਆਵਾਜ਼ ਆਉਂਦੀ ਹੈ ਜਦੋਂ, ਤੇ ਉਹ ਗੱਲ ਖਤਮ ਹੋ ਜਾਂਦੀ ਹੈ। ਅੱਛਾ ਸਰਮਾ ਸਾਹਿਬ, ਇਹ ਤੁਸੀਂ ਦੱਸੋ ਕਿ ਜਿਹੜਾ ਸਾਡੇ ਇੱਕ ਹੈ ਕਿ ਜੀ ਪੰਜਾਬੀ ਜ਼ੁਬਾਨ ਪਿਛਲੇ ਜਦੋਂ ਪਾਕਿਸਤਾਨ ਬਣਨ ਤੋਂ ਬਾਅਦ ਜਿਹੜੇ ਪਾਕਿਸਤਾਨੀ ਨੇ, ਖਾਸ ਤੌਰ 'ਤੇ ਪੰਜਾਬ ਨੇ ਆਪਣੀ ਜ਼ੁਬਾਨ ਛੱਡ ਕੇ ਇੱਕ ਕੰਪਲੈਕਸ ਜਿਹਾ ਪੈਦਾ ਹੋ ਗਿਆ ਜੀ, ਜਿਵੇਂ ਤੁਸੀਂ ਪਹਿਲੇ ਗੱਲ ਕੀਤੀ ਕਿ ਉਰਦੂ ਬੋਲਣਾ, ਅੰਗਰੇਜ਼ੀ ਬੋਲਣਾ, ਔਰ ਫਿਰ ਸਮਝਣਾ ਕਿ ਸ਼ਾਇਦ ਇਹਦੇ 'ਚ ਕੋਈ ਅਸੀਂ ਇਲਮੀ ਤੌਰ 'ਤੇ ਤਰੱਕੀ ਨਹੀਂ ਕਰ ਸਕਦੇ। ਹੁਣ ਕੋਈ 80 ਸਾਲਾਂ ਬਾਅਦ, 78 ਸਾਲਾਂ ਬਾਅਦ, ਥੋੜ੍ਹਾ ਜਿਹਾ ਪਿਛਲੇ ਕੁਝ ਸਾਲਾਂ ਤੋਂ, ਮਤਲਬ ਤੁਸੀਂ ਵੇਖੋ ਕਿ 95 92 ਜਾਂ 50 ਦੀ ਜਿਹੜੀ ਦਹਾਈ ਸੀ, ਉਹਦੇ ਵਿੱਚ ਡਾਕਟਰ ਫਕੀਰ ਮੁਹੰਮਦ ਫਕੀਰ, ਸਲੀਮ ਖਾਂ ਗਿੰਮੀ ਜਾਂ ਆਸਫ ਖਾਨ ਜਾਂ ਉਹਨਾਂ ਦੇ ਸਾਥੀਆਂ, ਉਸ ਜ਼ਮਾਨੇ ਦੇ ਵਿੱਚ ਪੰਜਾਬੀ ਦੇ ਵਿੱਚ ਕੰਮ ਕਰਨ ਨੂੰ ਇੰਝ ਸਮਝਿਆ ਜਾਂਦਾ ਸੀ ਕਿ ਜਿਵੇਂ ਕੋਈ ਇਹ ਪਾਕਿਸਤਾਨ ਦੇ ਖਿਲਾਫ ਹੋ ਰਿਹਾ ਜਾਂ ਕੋਈ ਗੱਦਾਰੀ ਹੈ। ਇਹ ਰਵੱਈਏ ਕਿਆ ਵਕਤੀ ਹੁੰਦੇ ਨੇ, ਜਾਂ ਇਹ ਕੋਈ ਇਹ ਬਣਾਏ ਜਾਂਦੇ ਨੇ, ਜਾਂ ਇਹ ਨੈਚੁਰਲ ਹੁੰਦੇ ਨੇ? ਇਹਦਾ ਕਿਸ ਤਰੀਕੇ ਨਾਲ ਪੰਜਾਬੀ ਇੱਕ ਬਿਹਤਰ ਆਪਣੇ, ਕਿਸੇ 'ਤੇ ਇਹ ਨਹੀਂ ਕਿ ਤੁਸੀਂ ਦੂਜੇ 'ਤੇ ਕਬਜ਼ਾ ਕਰਨਾ ਹੈ, ਦੂਜੇ ਨੂੰ ਹੀਣਾ ਕਰਨਾ ਹੈ, ਦੂਜੇ ਨੂੰ ਥੱਲੇ ਕਰਨਾ ਹੈ, ਲੇਕਿਨ ਇਹ ਵੀ ਕਿ ਕਿਸ ਤਰੀਕੇ ਨਾਲ ਬਿਹਤਰ ਤਰੀਕੇ ਨਾਲ ਪ੍ਰੈਜੈਂਟੇਸ਼ਨ ਹੋ ਸਕਦੀ? ਭਾਈ ਜਿਹਨੇ ਲਿਖਣਾ ਪੰਜਾਬੀ ਉਹ ਲਿਖਦਾ ਰਹੇਗਾ, ਉਹਨੂੰ ਇਹ ਪਰਵਾਹ ਥੋੜ੍ਹੀ ਹੈ ਕਿ ਮੈਨੂੰ ਵਤਨ ਦੁਸ਼ਮਣ ਕਹਿ ਰਿਹਾ, ਜਾਂ ਉਰਦੂ ਦੁਸ਼ਮਣ ਕਹਿ ਰਿਹਾ, ਜਾਂ ਫਲਾਂ ਕਹਿ ਰਿਹਾ। ਉਹਨੇ ਤਾਂ ਲਿਖਣਾ, ਉਹਨੂੰ ਲਿਖਦਾ ਰਹੇਗਾ। ਉਹ ਸ਼ਿਵ ਕੁਮਾਰ ਬਟਾਲਵੀ ਜਿਹੜਾ ਇਸ ਚੱਕਰ 'ਚ ਪਿਆ ਹੈ ਕਿ ਬਈ ਉਸ ਇਹਦੀ ਕੀ ਮਤਲਬ ਤੇ ਇਹ ਕੀ ਹੈ ਤੇ ਉਹ ਕੀ ਹੈ, ਉਹ ਤਾਂ ਆਪਣਾ ਕੰਮ ਕਰਕੇ ਚਲਾ ਗਿਆ। ਅਸੀਂ ਅਬ ਲੜਦੇ ਰਹਾਂਗੇ ਆਪਸ ਵਿੱਚ, ਜਾਂ ਇਹੀ ਕਰਦੇ ਰਹਾਂਗੇ ਕਿ ਇਹ ਕਿਉਂ ਹੋਇਆ ਤੇ ਉਹ ਕਿਉਂ ਹੋਇਆ। ਜਿਹਨੇ ਕੰਮ ਕਰਨਾ ਉਹ ਤਾਂ ਕੰਮ ਕਰ ਜਾਏਗਾ।
ਕਿਸੇ ਨੇ ਕਿਤਾਬ ਲਿਖਣੀ ਹੈ ਉਹ ਕਿਤਾਬ ਲਿਖ ਜਾਏਗਾ, ਸ਼ਾਇਰੀ ਕਰਨੀ ਹੈ ਸ਼ਾਇਰੀ ਕਰ ਜਾਏਗਾ। ਉਹ ਇਸ ਚੱਕਰਾਂ 'ਚ ਥੋੜ੍ਹੀ ਪਏਗਾ ਕਿ ਬਈ ਮੈਨੂੰ ਵਤਨ ਦੁਸ਼ਮਣ ਕਿਹਾ ਜਾ ਰਿਹਾ ਹੈ ਜਾਂ ਮੈਂ ਫਲਾਂ ਕੀਤਾ ਜਾ ਰਿਹਾ ਹੈ। ਉਹ ਮੇਰਾ ਨਹੀਂ ਖਿਆਲ। ਔਰ ਇਸ ਲਈ ਉਹ ਆਸਫ ਖਾਨ ਸਾਹਿਬ ਨੇ ਜਿਹੜਾ ਕੰਮ ਕੀਤਾ ਜਾਂ ਹੋਰ ਲੋਕ ਕਰ ਰਹੇ ਨੇ, ਨਰਿੰਦਰ ਸਾਹਿਬ ਨੇ, ਬੜੇ ਉਹ ਮੁਸ਼ਤਾਕ ਸੂਫੀ ਸਾਹਿਬ ਨੇ, ਬਹੁਤ ਆਲਾ ਲੋਕ ਨੇ, ਉਹ ਆਪਣਾ ਕੰਮ ਕਰੀ ਜਾ ਰਹੇ ਨੇ। ਉਹ ਇਸ ਚੱਕਰ 'ਚ ਤਾਂ ਨਹੀਂ ਪੈਂਦੇ। ਅੱਛਾ ਜੀ, ਮੈਂ ਤੇ ਸਰਮਦ ਸਾਹਿਬ ਤੇ ਗੱਲਬਾਤ ਕਰਦੇ ਹੀ ਰਹਿੰਦੇ ਆ। ਮੈਂ ਚਾਹੁੰਦਾ ਕਿ ਜਿਹੜੇ ਹਾਲ 'ਚ ਦੋਸਤ ਬੈਠੇ ਨੇ, ਅਗਰ ਇਹਨਾਂ ਕੋਲ ਵੀ ਸਵਾਲ ਲੈ ਜਾਣ ਤੇ ਇਹ ਸੈਸ਼ਨ ਜ਼ਿਆਦਾ ਬਿਹਤਰ ਹੋ ਸਕਦਾ। ਮਾਈਕ੍ਰੋਫੋਨ ਦਿਓ ਜੀ ਜ਼ਰਾ। ਕੋਈ ਅਗਰ ਕੋਈ ਗੱਲ ਕਰਨਾ ਚਾਹੁੰਦਾ ਤੇ ਹੱਥ ਖੜਾ ਕਰੋ। ਮਲਕ ਸਾਹਿਬ ਨੂੰ ਦਿਓ ਜੀ। ਸਰਮਦ ਸਾਹਿਬ ਜਿਸ ਤਰ੍ਹਾਂ ਕਹਿ ਰਹੇ ਸਨ, ਮੈਂ ਵੀ ਇਹ ਸਮਝਦਾ ਕਿ ਜਿਸ ਤਰ੍ਹਾਂ ਇੱਕ ਆਦਮੀ ਦਾ ਤੈਤੂ ਸ਼ਊਰ ਹੁੰਦਾ, ਉਸ ਤਰ੍ਹਾਂ ਇੱਕ ਸੁਸਾਇਟੀ ਜਾਂ ਸਮਾਜ ਦਾ ਤੈਤੂ ਸ਼ਊਰ ਵੀ ਹੁੰਦਾ। ਸਟੇਟ ਦੇ ਨਾਲ ਜਿਹੜੀਆਂ ਜੁੜੀਆਂ ਹੋਈਆਂ ਹਕੀਕਤਾਂ ਨੇ, ਤੁਸੀਂ ਉਹਨਾਂ ਦੇ ਹੋਣ ਤੋਂ ਵੀ ਇਨਕਾਰ ਨਹੀਂ ਕਰ ਸਕਦੇ। ਕਿਤਾਬਾਂ ਦੇ ਵਿੱਚ ਜਿਹੜੇ ਮੁਖਤਲਿਫ ਲਿੰਗੁਇਸਟ ਨੇ ਜਾਂ ਜਿਹੜੇ ਸਾਈਕੋਲੋਜਿਸਟ ਨੇ, ਜ਼ਬਾਨ ਦੇ ਉੱਤੇ ਕੰਮ ਕਰਨ ਵਾਲੇ, ਉਹ ਇਸ ਗੱਲ ਦੇ ਉੱਤੇ ਕਾਇਲ ਨੇ ਕਿ ਮਾਦਰੀ ਜ਼ਬਾਨ ਜਾਂ ਮਾਂ ਬੋਲੀ ਜਿਹੜੀ ਹੈ ਸਿੱਖੀ ਨਹੀਂ ਜਾਂਦੀ, ਐਕਵਾਇਰ ਕੀਤੀ ਜਾਂਦੀ ਹੈ, ਤੁਹਾਡੇ ਮਾਹੌਲ ਦਾ ਹਿੱਸਾ ਹੁੰਦੀ ਹੈ। ਤੁਹਾਡਾ ਪਿਓ ਵੀ ਬੋਲ ਰਿਹਾ, ਮਾਂ ਵੀ, ਭੈਣ ਭਰਾ, ਬਾਕੀ ਹਰ ਪਾਸੇ ਉਹ ਸਾਊਂਡ ਜਿਹੜੀਆਂ ਕੰਨ ਦੇ ਵਿੱਚ ਪੈਂਦੀਆਂ ਨੇ, ਉਹਨਾਂ 'ਚ ਮਾਨਵੀਅਤ ਪੈਦਾ ਹੋ ਜਾਂਦੀ ਹੈ ਤੁਹਾਡੇ ਮਾਹੌਲ ਦੇ ਹਵਾਲੇ ਦੇ ਨਾਲ। ਤੇ ਇਹ ਗੱਲ ਤਾਂ ਠੀਕ ਹੈ, ਲੇਕਿਨ ਨਾਲ ਹੀ ਇਹਦੇ ਇੱਕ ਮਤਵਾਜ਼ੀ ਹਕੀਕਤ ਹੋਰ ਵੀ ਹੈ ਕਿ ਕਿਸੇ ਸਮਾਜ ਦੇ ਅੰਦਰ ਜ਼ੁਬਾਨ ਦੇ ਸਟੇਟਸ ਦਾ ਦਾਰੋ ਮਦਾਰ ਆਮ ਤੌਰ 'ਤੇ ਗੈਰ ਲਿਸਾਨੀ ਮਲਹੂਜ਼ਾਤ ਦੇ ਉੱਤੇ ਹੁੰਦਾ ਹੈ। ਯਾਨੀ ਉਹਦੇ ਨਾਲ ਨੌਕਰੀ ਮਿਲਣ ਦੇ ਇਮਕਾਨਾਤ ਵਿੱਚ ਇਜ਼ਾਫਾ ਹੋਏਗਾ ਜਾਂ ਨਹੀਂ, ਉਹਦੇ ਨਾਲ ਕਾਰੋਬਾਰ ਤੁਸੀਂ ਨਾ ਹੁੰਦੇ ਤੇ ਕਿਸੇ ਡਿਸਕਸ਼ਨ ਅਸੀਂ ਤੁਹਾਡੀ ਜਿਹੜੀ ਕੰਮ ਕਰ ਗਈ, ਤੁਹਾਡਾ ਵੀ ਤੇ ਇਹਨਾਂ ਦਾ ਵੀ। ਤੇ ਮਤਲਬ ਐਵੇਂ ਕਿ ਨਿਸਾਬ ਦੀ ਕਿਹੜੀ ਜ਼ੁਬਾਨ ਨੇ, ਕਿਹਨੂੰ ਲਾਜ਼ਮੀ ਮਜ਼ਮੂਨ ਦੀ ਹਸੀਅਤ ਹਾਸਿਲ ਹੈ, ਤੇ ਇਹਦੇ ਨਾਲ ਫਰਕ ਤੇ ਪੈਂਦਾ ਵੇ। ਯਾਨੀ ਗੱਲ ਲੰਮੀ ਹੋ ਗਈ, ਕਹਿਣ ਦਾ ਮਤਲਬ ਐਵੇਂ ਕਿ ਬੜੀ ਮੁਸ਼ਕਲ ਬਾਜ਼ ਔਕਾਤ ਪੇਸ਼ ਆ ਜਾਂਦੀ ਹੈ ਕਿ ਆਈਡੀਆ ਲੱਗਦਾ ਹੈ ਪੰਜਾਬੀ ਦੇ ਵਿੱਚ ਸੋਚ ਰਿਹਾ ਹੈ, ਥੋੜ੍ਹਾ ਜਿਹਾ ਉਰਦੂ ਦੇ ਵਿੱਚ ਸੋਚ ਰਿਹਾ ਹੈ, ਲਿਖਣੀ ਅੰਗਰੇਜ਼ੀ ਪੈ ਜਾਂਦੀ ਹੈ, ਤਕਰੀਰ ਕਰਨੀ ਹੋਏ ਤੇ ਉਰਦੂ ਦੇ ਵਿੱਚ, ਤੇ ਇਬਾਦਤ ਕਰਨੀ ਹੋਏ ਤੇ ਫਿਰ ਇੱਕ ਚੌਥੀ ਜ਼ੁਬਾਨ ਦੇ ਵਿੱਚ। ਤੇ ਇਹ ਜਿਹੜੀਆਂ ਰਿਐਲਿਟੀ, ਮਤਲਬ ਇੱਕ ਸਮਾਜੀ ਰਿਐਲਿਟੀ ਹੈ, ਇੱਕ ਮਮਲਕਤੀ ਰਿਐਲਿਟੀ ਹੈ, ਕਿਸ ਤਰ੍ਹਾਂ ਜੋੜਾਂਗੇ ਜਾਂ ਕਰਨਾ ਕੀ ਚਾਹੀਦਾ ਸਾਨੂੰ, ਜਾਂ ਬੇਪਰਵਾਹ ਹੋ ਕੇ ਲਿਖਦੇ ਜਾਈਏ ਜਿਸ ਤਰ੍ਹਾਂ ਤੁਸੀਂ ਕਿਹਾ? ਨਹੀਂ, ਉਹਦੇ ਫਿਰ ਤੁਹਾਨੂੰ ਯੂ ਹੈਵ ਟੂ ਲਰਨ ਦ ਟੈਕਨੀਕਸ ਆਫ ਦ ਸਟੇਟ ਐਂਡ ਜੋ ਵੀ ਲਿੰਗੁਇਸਟਿਕ ਬੁਲਸ਼ਿਟ ਹੈ ਤੇ ਉਹ ਮਾਸਟਰ ਕਰਨੀ ਪਏਗੀ ਨਾ, ਕਿ ਭਾਈ ਇੰਟਰਵਿਊ ਦੇਣ ਜਾਣਾ ਤਾਂ ਅੰਗਰੇਜ਼ੀ ਠੀਕ ਕਰ ਲਾਂ, ਮੈਂ ਉਰਦੂ ਆਪਣੀ ਠੀਕ ਕਰ ਲਾਂ, ਕਿਉਂਕਿ ਮੈਨੂੰ ਨੌਕਰੀ ਚਾਹੀਦੀ ਹੈ। ਪੰਜਾਬੀ ਸਾਈਕੀ ਇਹ ਵੀ ਤਾਂ ਹੈ ਨਾ, ਟੂ ਪਲੇ ਵਿਦ ਦ ਸਿਸਟਮ ਔਰ ਸਟ੍ਰੈਟੇਜਾਈਜ਼ ਕੀਤਾ ਜਾਏ, ਮੁਖਤਲਿਫ ਸਟ੍ਰੈਟੇਜੀਜ਼ ਬਣਾਈ ਜਾਣ, ਕਿਉਂਕਿ ਤੁਸੀਂ ਇੱਥੇ ਰਹਿਣਾ ਹੈ, ਸਰਵਾਈਵ ਕਰਨਾ ਹੈ ਪੰਜਾਬ ਵਿੱਚ, ਤੇ ਹਾਊ ਟੂ ਯਾਨੀ ਕਿ ਸਬਵਰਟ ਕਿਸ ਤਰ੍ਹਾਂ ਕਰਨਾ ਹੈ, ਉਹਦੇ ਵਾਸਤੇ ਜ਼ਰੂਰੀ ਹੈ ਕਿ ਉਹ ਚੀਜ਼ਾਂ ਜਿਹੜੀਆਂ ਗਿਵਨ ਨੇ, ਗਿਵਨ ਟੈਕਨੀਕਸ ਨੇ, ਮਾਰਕੀਟੇਬਲ ਜਿਹੜੀਆਂ ਸਕਿੱਲਸ ਨੇ, ਉਹ ਲਰਨ ਕੀਤੀਆਂ ਜਾਣ। ਤਾਂ ਅਗਰ ਮਾਰਕੀਟੇਬਲ ਸਕਿੱਲ ਨਹੀਂ ਹੈ ਤਾਂ ਤੁਹਾਨੂੰ ਨੌਕਰੀ ਤਾਂ ਨਹੀਂ ਮਿਲੇਗੀ ਨਾ। ਲੇਕਿਨ ਅਗਰ ਤੁਸੀਂ ਮਾਰਕੀਟੇਬਲ ਸਕਿੱਲ ਨੂੰ ਹੀ ਆਪਣਾ ਹੀ ਬੀਇੰਗ ਬਣਾ ਲਓ ਕਿ ਸਾਰਾ ਕੁਝ ਹੀ ਦੇ ਦਿਓ ਉਹਨੂੰ, ਆਪਣਾ ਮਤਲਬ ਖਮੀਰ ਵੀ ਦੇ ਦਿਓ, ਆਪਣੀ ਮੈਮਰੀ ਵੀ ਦੇ ਦਿਓ, ਤਾਂ ਜ਼ਾਹਿਰ ਹੈ ਉਹ ਇੱਕ ਮਸਲਾ ਹੈ। ਸੋ ਯੂ ਹੈਵ ਟੂ ਪਲੇ ਵਿਦਿਨ ਦ ਸਿਸਟਮ, ਤੁਸੀਂ ਪਲੇ ਕਰਦੇ ਹੋ ਔਰ ਟੈਕਨੀਕਸ ਮਾਸਟਰ ਕਰਦੇ ਹੋ ਤਾਂ ਕਿ ਤੁਸੀਂ ਸਰਵਾਈਵ ਕਰ ਸਕੋ। ਵਰਨਾ ਤਾਂ ਇੱਕ ਫੈਂਟਸੀ ਰਹੇਗੀ ਕਿ ਭਾਈ ਉਹ ਪੰਜਾਬੀ ਤੇ ਅਸੀਂ ਹੈ ਤੇ ਉਹ ਤੁਹਾਨੂੰ ਇਟ ਵਿਲ ਨਾਟ ਟੇਕ ਯੂ ਐਨੀਵੇਅਰ। ਤੇ ਪੰਜਾਬ ਤੇ ਇਹਦੇ 'ਚ ਬਹੁਤ ਜ਼ਬਰਦਸਤ ਹੈਗਾ। ਉਹ ਕਹਿੰਦਾ ਬਹੂ ਤੈਨੂੰ ਕਿੰਨੀ ਅੰਗਰੇਜ਼ੀ ਆਉਂਦੀ ਹੈ, ਲਓ ਜੀ ਆ ਲੈ ਲਾ, ਫਲਾਣਾ ਲੈ ਲਾ, ਖੁਸ਼ਵੰਤ ਸਿੰਘ ਲੈ ਲਾ। ਉਹ ਕਹਿੰਦਾ ਬਈ ਕਿੰਨੀ ਸਾਇੰਸ ਆਉਂਦੀ ਆ, ਕਹਿੰਦਾ ਜੀ ਬੜੀ ਸਾਇੰਸ ਆਉਂਦੀ ਹੈ। ਕਹਿੰਦਾ ਅਬਦੁਲ ਸਲਾਮ ਲੈ ਲਾ, ਡਾਕਟਰ ਅਬਦੁਲ ਸਲਾਮ। ਮਤਲਬ
ਉਹਨਾਂ ਨੇ ਕ੍ਰੀਏਟ ਕੀਤੇ ਬਈ ਕਿੱਡਾ ਤੇਰਾ ਗਾਣਾ ਆਉਂਦਾ, ਤੈਨੂੰ ਕੀ ਆਉਂਦਾ ਹੈ, ਬੜੇ ਗੁਲਾਮ ਅਲੀ ਖਾਨ ਲੈ ਲੈ। ਮਤਲਬ ਪੰਜਾਬ ਦੀ ਜਿਹੜੀ ਸਟ੍ਰੈਟਜੀ ਸੀ ਨਾ, ਸਾਰੀਆਂ ਚੀਜ਼ਾਂ, ਮੰਟੋ ਦੀ ਆਪਣਾ ਬਈ ਕਿਹੜਾ ਸ਼ਾਰਟ ਸਟੋਰੀ ਰਾਈਟਰ ਹੈ ਭਾਈ, ਉਹ ਜੀ ਮੰਟੋ ਸਾਹਿਬ ਨੇ ਜਾਂ ਫਲਾਣ, ਸਾਰਾ ਕੰਮ ਪ੍ਰੋਡਕਟ 'ਤੇ ਹੈ। ਉਦੋਂ ਗੌਤਮ ਕਹਿੰਦੇ ਕਿ ਡੋਂਟ ਫਾਈਟ ਫਾਇਰ ਵਿਦ ਫਾਇਰ, ਕਿ ਅੱਗ ਨਾਲ ਲੜਨ ਦੀ ਤੈਨੂੰ ਅੱਗ ਦੀ ਕੀ ਜ਼ਰੂਰਤ ਹੈ, ਕ੍ਰੀਏਟ ਵਾਟਰ, ਪਾਣੀ ਪੈਦਾ ਕਰ, ਉਹ ਖੁਦ ਬਹੁਤ ਖਤਮ ਹੋ ਜਾਏਗੀ। ਤੇ ਦਿਸ ਇਜ਼ ਦ ਵੇ ਟੂ ਸਰਵਾਈਵ ਹੈ। ਸਹੀਦ ਸਾਹਿਬ, ਮੇਰਾ ਜੀ ਸਵਾਲ ਹੈ, ਤੁਹਾਡੀ ਜਿਹੜੀ ਆਖਰੀ ਗੱਲ ਹੈ ਕਿ ਅੱਗ ਦੇ ਨਾਲ ਲੜਨ ਲਈ ਅੱਗ ਬਣਨਾ ਤੇ ਪਾਣੀ ਕ੍ਰੀਏਟ ਕਰਨਾ, ਮੇਰਾ ਸਵਾਲ ਇਹ ਹੈ ਕਿ ਮਸਲਨ ਜਿਹੜੀ ਸਾਡੀ ਨੌਜਵਾਨ ਨਸਲ ਹੈ ਉਹਨਾਂ ਦੇ ਅੰਦਰ ਕਿਤਾਬਾਂ ਪੜ੍ਹਨ ਦੀ ਸ਼ੌਕ ਜਾਂ ਆਦਤ ਉਵੇਂ ਨਹੀਂ ਜਿਹੜੀ ਸਾਡੀ ਜਨਰੇਸ਼ਨ ਦੇ ਲੋਕ ਪੜ੍ਹਦੇ ਸਨ ਜਾਂ ਸਾਡੇ ਤੋਂ ਪਹਿਲੇ ਕਿਤਾਬਾਂ ਪੜ੍ਹਦੇ ਸਨ। ਅਤੇ ਜਿਹੜੀ ਸਾਇੰਸ ਟੈਕਨੋਲੋਜੀ, ਜਿਹੜੀ ਬੱਚੇ ਜਿਵੇਂ ਆਪਣੀ ਜ਼ਿੰਦਗੀ ਨੂੰ ਹੁਣ ਵੇਖਦੇ ਨੇ, ਉਹਦੀ ਸਿਰਫ ਮਟੀਰੀਅਲਿਜ਼ਮ ਹੈ, ਉਸ ਤਰ੍ਹਾਂ ਦਾ ਨਾ ਰੋਮਾਂਸ ਹੈ, ਨਾ ਫਲਸਫਾ ਹੈ, ਨਾ ਕੁਝ ਮਟੀਰੀਅਲ ਇੰਟਰਸਟ ਨੇ ਕਿ ਉਹਨਾਂ ਨੇ ਕਿਵੇਂ ਅੱਗੇ ਵਧਣਾ। ਅਤੇ ਇਹ ਜਿਹੜਾ ਹੈ, ਉਹ ਜਿਹੜਾ ਪਾਣੀ ਕ੍ਰੀਏਟ ਕਰਨਾ ਹੈ ਅੱਗ ਨਾਲ ਲੜਨ ਵਾਸਤੇ, ਉਹ ਪਾਣੀ ਕਿਵੇਂ ਕ੍ਰੀਏਟ ਹੋਏਗਾ? ਉਹੀ ਨਾ, ਅੰਗਰੇਜ਼ੀ ਸਿੱਖੋ ਨਾ, ਸਾਇੰਸ ਸਿੱਖੋ, ਸਾਰੀਆਂ ਚੀਜ਼ਾਂ ਸਿੱਖੋ, ਮਾਰਕੀਟੇਬਲ ਸਕਿੱਲਸ ਜਿਹੜੀਆਂ ਨੇ। ਮਤਲਬ ਹੈ, ਤੁਸੀਂ ਕਹਿ ਰਹੇ ਹੋ ਨਾ ਕਿ ਪਾਣੀ ਦਾ ਮਤਲਬ ਹੈ ਕਿ ਤੁਸੀਂ ਕ੍ਰੀਏਟ ਕਰਦੇ ਹੋ, ਕ੍ਰੀਏਟ। ਤੋ ਇਹ ਇੱਕ ਸਟ੍ਰੈਟਜੀ ਤੇ ਹੈ ਨਾ ਕਿ ਪਾਣੀ ਹੋਏਗਾ ਤੇ ਅੱਗ ਖੁਦ ਬਹੁਤ ਬੁਝ ਜਾਏਗੀ। ਅਗਰ ਪਾਣੀ ਨਹੀਂ ਹੈ ਤੇ ਫਿਰ ਮਤਲਬ ਅਗਰ ਪਾਣੀ ਨਹੀਂ ਹੈ ਤੇ ਫਿਰ ਕੀ ਕਰੋਗੇ? ਫਿਰ ਤੇ ਅੱਗ ਨਾਲ ਅੱਗ ਲੜਦੇ ਰਹੋ ਜਾਂ ਸੜ ਜਾਓਗੇ। ਸੋ ਦੀ ਆਈਡੀਆ ਇਜ਼ ਦਿਸ ਕਿ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਪ੍ਰੋਡਕਸ਼ਨ, ਮਤਲਬ ਪ੍ਰੋਡਿਊਸ ਕਰਨਾ, ਪੈਦਾ ਕਰਨਾ, ਚੀਜ਼ਾਂ ਤਖਲੀਕ ਕਰਦੇ ਰਹਿਣਾ, ਤਖਲੀਕ ਕਰਦੇ ਰਹਿਣਾ, ਹਰ ਵਕਤ ਤਖਲੀਕੀ ਤੌਰ 'ਤੇ ਸੋਚਦੇ ਰਹਿਣਾ, ਵਰਨਾ ਨਹੀਂ। ਉਹ ਬਾਕੀ ਇਹ ਹੈ ਕਿ ਜੀ ਉਹ ਨਵੀਂ ਜਨਰੇਸ਼ਨ ਤੇ ਇਹ ਉਹ ਇਹ ਸਾਰਾ ਨੋਸਟੈਲਜੀਆ ਸਾਡਾ ਕਿ ਜੀ ਅਸੀਂ ਤਾਂ ਬੜੇ ਰੋਮਾਂਟਿਕ ਸਾਂ, ਅਸੀਂ ਫਲਾਣੇ ਸਾਂ, ਅਸੀਂ ਫਲਾਣੇ। ਉਹ ਮੈਮਰੀ ਹੈ, ਉਹ ਤੋਂ ਕੋਲ ਸਿੱਖ, ਉਹਦੇ ਨਾਲ ਚਲਦੇ ਚਲਦੇ ਅੱਗੇ ਜਾਣਾ ਪਏਗਾ ਨਾ। ਉਹ ਨਵੀਂ ਜਨਰੇਸ਼ਨ, ਉਹਦੇ ਨਵੇਂ ਚੈਲੰਜਸ ਨੇ, ਅਟੈਂਸ਼ਨ ਸਪੈਨਸ ਹੋ ਰਹੇ ਨੇ, ਐਨਵਾਇਰਮੈਂਟ ਹੋ ਰਿਹਾ ਹੈ, ਜਿਹੜੀ ਰਿਦਮ ਆਫ ਲਾਈਫ ਜਿਹੜੀ ਹੈ, ਰਫਤਾਰ ਜ਼ਿੰਦਗੀ ਦੀ, ਉਹ ਮੁਖਤਲਿਫ ਹੈ। ਉਹੋ ਜਿਹੀ ਰਫਤਾਰ ਥੋੜ੍ਹੀ ਕਿ ਟਾਂਗਾ ਜਾ ਰਿਹਾ ਤਾਂ ਟਕ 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 'ਤੇ ਹੋ ਰਿਹਾ ਜਾਂ ਕੋਈ। ਸੋ ਇਹ ਸਾਰੀਆਂ ਚੀਜ਼ਾਂ ਸਾਡੇ 'ਤੇ ਅਸਰ ਅੰਦਾਜ਼ ਹੁੰਦੀਆਂ ਅਤੇ ਉਹਦੇ ਮੁਤਾਬਿਕ ਫਿਰ ਉਸ ਚੈਲੰਜ ਨੂੰ ਲੈ ਕੇ ਬੰਦੇ ਨੇ ਸਟ੍ਰੈਟਜੀ ਬਣਾਉਣੀ ਹੈ ਔਰ ਉਹਦੇ ਬਾਅਦ ਫਿਰ ਉਹਨੂੰ ਮਤਲਬ ਫੇਸ ਕਰਨਾ। ਜੀ ਸਰ, ਤੁਸੀਂ ਗੱਲ ਕਰ ਰਹੇ ਸੀ ਸ਼ਿਵ ਕੁਮਾਰ ਬਟਾਲਵੀ ਦੀ ਮਿਸਾਲ ਦੇ ਰਹੇ ਸੀ ਕਿ ਸ਼ਿਵ ਕੁਮਾਰ ਬਟਾਲਵੀ ਨੇ ਲਿਖ ਦਿੱਤਾ ਪੰਜਾਬੀ ਦੇ ਅੰਦਰ ਅਤੇ ਬਾਕੀ ਵੀ ਲਿਖਦੇ ਰਹਿਣ। ਇਸੇ ਤਰੀਕੇ ਨਾਲ ਮੈਡਮ ਨੂਰਜਹਾਨ ਦੀ ਮਿਸਾਲ ਦਿੱਤੀ, ਸਾਰੀਆਂ ਬਹੁਤ ਵੱਡੀਆਂ ਮਿਸਾਲਾਂ ਹਨ। ਲੇਕਿਨ ਸਰ ਮੈਂ ਛੋਟੀ ਜਿਹੀ ਗੱਲ ਇਹ ਸਮਝਣਾ ਚਾਹਾਂਗਾ ਕਿ ਜਿੱਥੇ ਸਟੇਟ ਦੀ ਓਨਰਸ਼ਿਪ ਨਹੀਂ ਹੈ ਔਰ ਆਪਣੀ ਜ਼ਬਾਨ ਤੋਂ ਤੋੜਿਆ ਜਾਂਦਾ ਹੈ, ਉਹਦੇ 'ਚ ਹਰ ਤਰੀਕੇ ਦੇ ਨਾਲ ਐਜੂਕੇਸ਼ਨ ਸਿਸਟਮ ਦੇ ਅੰਦਰ ਉਹ ਬੋਲੀ ਨਹੀਂ ਹੈ। ਸ਼ੁਰੂ ਤੋਂ ਸਕੂਲਸ ਦੇ ਅੰਦਰ, ਸਕੂਲਸ ਤੋਂ ਪਹਿਲਾਂ ਹੀ ਬੱਚੇ ਨੂੰ ਇਹ ਕਹਿ ਦਿੱਤਾ ਜਾਂਦਾ ਹੈ ਕਿ ਇਹ ਤੂੰ ਨਹੀਂ ਗੱਲ ਕਰਨੀ, ਪੰਜਾਬੀ 'ਚ ਨਹੀਂ ਬੋਲਣੀ। ਇਸ ਤਰੀਕੇ ਦੀਆਂ 4-5 ਮਿਸਾਲਾਂ ਹੋਰ ਵੀ ਅਸੀਂ ਦੇ ਸਕਦੇ ਹਾਂ। ਅਤੇ ਮੈਂ ਸਰ ਸਮਝਣਾ ਇਹ ਚਾਹਾਂਗਾ ਕਿ ਜਿਹੜੀ ਕ੍ਰੀਏਸ਼ਨ ਹੈ ਉਸ ਬੋਲੀ ਦੇ ਅੰਦਰ, ਜਦੋਂ ਸ਼ੁਰੂ ਤੋਂ ਹੀ ਉਸ ਨੂੰ ਹਟਕ ਪਾ ਦਿੱਤੀ ਜਾਏਗੀ ਉਸ ਬੋਲੀ ਦੇ ਅੰਦਰ, ਅਤੇ ਉਹ ਫਿਰ ਕਿਵੇਂ ਉਹ ਕ੍ਰੀਏਟ ਕਰ ਪਾਏਗਾ? ਮਿਸਾਲ ਮੈਂ ਆਪਣੇ ਪਾਕਿਸਤਾਨੀ ਪੰਜਾਬ ਦੀ ਤੁਹਾਨੂੰ ਦਿੰਦਾ ਕਿ ਇੱਥੇ ਜੋ ਕੁਝ ਹੋ ਰਹੀ ਹੈ, ਇਹਦੇ ਅੰਦਰ ਹੁਣ ਪੰਜਾਬੀ ਦੇ ਅੰਦਰ ਜੋ ਕੁਝ ਕ੍ਰੀਏਟ ਹੋ ਰਹੀ ਹੈ, ਤੁਹਾਨੂੰ ਲੱਗਦਾ ਹੈ ਕਿ ਉਹ ਸੱਚੀ ਕ੍ਰੀਏਸ਼ਨਸ ਹੈ? ਔਰ ਅਗਰ ਇਹਦੇ ਅੰਦਰ ਇਹ ਹਟਕ, ਇਹ ਸਾਰੀ ਚੀਜ਼ਾਂ ਇਹ ਨਾ ਹੋਏ ਔਰ ਨੈਚੁਰਲ ਪ੍ਰੋਸੈਸ ਦੇ ਤਹਿਤ ਚੀਜ਼ਾਂ ਚੱਲਣ, ਤੇ ਉਹ ਕ੍ਰੀਏਸ਼ਨ ਕਿਸ ਤਰ੍ਹਾਂ ਦੀ ਹੋਏਗੀ? ਦੇਖੋ ਜੀ, ਦੋ ਪ੍ਰੋਬਲਮਸ ਹੈ। ਇੱਕ ਹੈ ਪੋਲੀਟੀਕਲ ਔਰ ਸੋਸ਼ੋਲੋਜੀਕਲ ਪੋਜੀਸ਼ਨ ਆਫ ਪੰਜਾਬੀ ਲੈਂਗੁਏਜਿਸ ਦੀਆਂ, ਬਾਕੀ ਜ਼ਬਾਨਾਂ ਦਾ ਵੀ, ਸਿੰਧੀ, ਪੰਜਾਬੀ, ਆਪਣਾ ਪਸ਼ਤੋ, ਇਹ ਸਾਰੇ ਜ਼ਬਾਨਾਂ ਦਾ ਇੱਕ ਸੋਸ਼ੋਲੋਜੀਕਲ ਯਾਨੀ ਇੱਕ ਪੋਲੀਟੀਕਲ ਸਟੇਟ ਦੀ ਲੈਵਲ 'ਤੇ ਮਤਲਬ ਉਹਦੀ ਪੋਜੀਸ਼ਨ ਹੈ, ਅਤੇ ਇੱਕ ਉਹਦੀ ਆਵਾਮ ਦੀ ਜਾਂ ਲੋਕਾਂ ਦੀ ਔਰ ਕ੍ਰੀਏਟੀਵਿਟੀ ਔਰ ਲਿਖਣਾ ਪੜ੍ਹਨਾ। ਜਿਹੜੀ ਐਜੂਕੇਸ਼ਨ ਦਾ ਸਿਸਟਮ ਜਿਹੜਾ ਹੈ ਉਹ ਜ਼ਾਹਿਰ ਸਟੇਟ ਦੇ ਹੱਥ 'ਚ ਹੈ ਕਿ ਉਹ ਤੁਹਾਨੂੰ ਕਹਿੰਦੇ ਨਹੀਂ ਪੜ੍ਹਨ ਦਿੰਦਾ। ਫਰਜ਼ ਅਸੀਂ ਕਹਿੰਦੇ ਹਾਂ ਜੀ 8ਵੀਂ ਤੱਕ ਜ਼ਬਾਨ ਪੜ੍ਹਾਉਣੀ ਚਾਹੀਦੀ ਹੈ, ਅਤੇ ਉਹ ਨਹੀਂ ਕਰਦੇ। ਅਗਰ
ਜਾਂ ਅਸੀਂ ਕਹਿੰਦੇ ਹਾਂ ਜੀ ਪੰਜਾਬੀ ਵਿੱਚ ਬਹੁਤ ਜ਼ਿਆਦਾ ਅਖਬਾਰ ਛਪਣੇ ਚਾਹੀਦੇ ਨੇ ਜਾਂ ਕੁਝ ਹੋਣਾ ਚਾਹੀਦਾ ਹੈ। ਇੱਕ ਜ਼ਮਾਨੇ 'ਚ ਹੈ ਸੀ ਨਾ ਅਖਬਾਰ ਛਪਿਆ ਸੀ ਸੱਜਣ ਤੇ ਉਹ ਵੀ ਮਤਲਬ ਖਤਮ ਕਰ ਦਿੱਤਾ ਗਿਆ ਕਿਉਂਕਿ ਉਹ ਹਾਲਾਂਕਿ ਉਹਦੇ 'ਚ ਬੜੇ ਬੜੇ ਪੰਜਾਬੀ ਫਿਊਡਲ ਜਿਹੜੇ ਸਨ ਉਹ ਇਨਵੈਸਟ ਕਰਨ ਨੂੰ ਕੋਸ਼ਿਸ਼ ਕੀਤੀ ਉਹਨਾਂ ਨੇ ਲੇਕਿਨ ਨਹੀਂ ਕੀਤੀ। ਤੇ ਸਟੇਟ ਦੇ ਜਿਹੜੇ ਮਸਲੇ ਨੇ ਨਾ ਉਹ ਪੋਲੀਟੀਕਲ ਮਸਲੇ ਨੇ ਔਰ ਉਹਨਾਂ ਦਾ ਹੱਲ ਜਿਹੜਾ ਹੈ ਉਹ ਇੱਕ ਤਰੀਕਾ ਹੈ ਕਿ ਅਰਨ ਕੀਤਾ ਜਾਏ, ਯਾਨੀ ਕਿ ਉਹਨੂੰ ਇੰਨਾ ਐਨਰਿਚ ਕਰ ਦਿੱਤਾ ਜਾਏ ਕਿ ਉਹ ਇਨਐਵਿਟੇਬਲ ਹੋ ਜਾਏ, ਕਿ ਉਹ ਮਜਬੂਰ ਹੋ ਜਾਏ ਸਟੇਟ ਕਿ ਬਈ ਆਈ ਹੈਵ ਟੂ ਰੈਕਗਨਾਈਜ਼, ਇਹਨੂੰ ਮੈਂ ਅਗਰ ਨਾ ਰੈਕਗਨਾਈਜ਼ ਕੀਤਾ ਤੇ ਮੇਰੀ ਸਟੇਟ ਜਿਹੜੀ ਉਹ ਥ੍ਰੈਟਨਡ ਹੈ ਜਾਂ ਖਤਮ ਹੋ ਜਾਏਗੀ। ਤੇ ਇੱਕ ਹੈ ਕਿ ਸਟੇਟ ਇਟਸੈਲਫ ਕਦੀ ਨਹੀਂ ਕਰੇਗੀ, ਉਹ ਕੁਛ ਨਹੀਂ, ਉਹ ਤੇ ਜਾਏਗੀ ਆਪਣੇ ਜੋ ਗਲੋਬਲ ਔਰ ਜਿਹੜੇ ਇੰਟਰਸਟ ਨੇ ਉਹਨਾਂ ਦੇ ਪੁਸ਼, ਉਹਨਾਂ ਦੀ ਫੋਰਸ ਦੇ ਵਿੱਚ ਆਏਗੀ, ਉਹ ਉਹੀ ਡਿਸੀਜਨ ਲਏਗੀ ਜਿਹੜੇ ਕਿ ਉਹਨੂੰ ਸੂਟ ਕਰਦੇ ਨੇ ਔਰ ਜਿਹੜੀ ਉਹਦੀ ਪਾਵਰ ਨੂੰ ਜ਼ਿਆਦਾ ਮੁਸਤਹਕਮ ਕਰਦੇ ਨੇ। ਮੇਰੇ ਹਾਲ ਕਾਫੀ ਸਵਾਲ ਹੋ ਗਏ ਨੇ, ਅਗਰ ਕੋਈ ਹੋਰ ਜੀ ਸਰ, ਤੁਹਾਡੇ ਮੁਕਾਲਮੇ ਤੋਂ ਮੈਂ ਇਹ ਸਮਝਿਆ ਕਿ ਖੁਦਰੋ ਪੌਦੇ ਜਿਹੜੇ ਖੁਦ ਉਗਦੇ ਰਹਿਣ ਆਪਣੀ ਤਾਕਤ ਨਾਲ, ਉਹ ਤੇ ਸਰਵਾਈਵ ਕਰਨ ਆਪਣੀ ਜ਼ੁਬਾਨ ਨੂੰ ਬਣਾਉਣ, ਬਾਕੀ ਜਿਹੜੀ ਮੇਨ ਕਲਟੀਵੇਸ਼ਨ ਹੈ ਉਹ ਕਲੋਨੀਅਲ ਹੀ ਰਹੇ। ਤੇ ਮਤਲਬ ਅਗਰ ਅਸੀਂ ਇਸ ਟਾਈਮ ਨੂੰ ਇਹ ਸਮਝੀਏ ਕਿ ਉਹ ਖੁਦਰੋ ਪੌਦਿਆਂ ਨੇ ਇੰਨਾ ਮੋਮੈਂਟਮ ਪੈਦਾ ਕਰ ਦਿੱਤਾ ਕਿ ਹੁਣ ਕਲਟੀਵੇਸ਼ਨ ਵੀ ਉਹੀ ਹੋਏ ਜੋ ਮਾਦਰੀ ਜ਼ੁਬਾਨ ਦੀ ਹੈ, ਤੇ ਉਹਦੇ ਨਾਲ ਇਸ ਜ਼ੁਬਾਨ ਦੀ ਤਰਵੀਜ, ਇਸ਼ਾਅਤ ਔਰ ਬੜੋਤਰੀ 'ਚ ਬੜਾ ਅੱਗੇ ਚਲੀ ਜਾਏਗੀ। ਜੈਸਾ ਇਕਬਾਲ ਔਰ ਫੈਜ਼ ਅਗਰ ਸਕੂਲ ਵਿੱਚ ਪੰਜਾਬੀ ਪੜ੍ਹੇ ਹੁੰਦੇ ਤਾਂ ਮੁਮਕਿਨ ਹੈ ਨਤੀਜਾ ਹੋਰ ਹੁੰਦਾ। ਤੇ ਅੱਜ ਦੇ ਫੈਜ਼ ਔਰ ਇਕਬਾਲ ਨੂੰ ਅਗਰ ਅਸੀਂ ਸਕੂਲ 'ਚ ਪੰਜਾਬੀ ਪੜ੍ਹਾ ਦਈਏ ਤਾਂ ਮੁਮਕਿਨ ਹੈ ਉਹਦੀ ਸ਼ਾਇਰੀ ਅੱਗੇ ਜਾਂ ਉਹਦਾ ਕਲਾਮ ਜਾਂ ਉਹਦੀ ਆਰਟ ਜਿਹੜੀ ਹੈ ਉਹ ਆਪਣੀ ਜ਼ੁਬਾਨ 'ਚ ਆ ਜਾਏ। ਯਾਨੀ ਇਹਦੇ ਬਾਰੇ 'ਚ ਤੁਹਾਡਾ ਕੀ ਖਿਆਲ? ਦੇਖੋ, ਜਿਹੜਾ ਤਖਲੀਕੀ ਅਮਲ ਹੈ ਕ੍ਰੀਏਟਿਵ, ਉਹ ਜ਼ਬਾਨ ਦੀ ਜਿਹੜੀ ਹੁੰਦੀ ਹੈ ਨਾ ਸੋਸ਼ਲ ਹਾਇਰਾਰਕੀ, ਉਹਦੀ ਸੋਸ਼ਲ ਜੋ ਵੀ ਹੁੰਦੀ ਉਹ ਤੋਂ ਡਿਲਿੰਕ ਕਰ ਦਿੰਦਾ, ਉਹ ਡਿਲਿੰਕ ਕਰ ਦਿੰਦਾ। ਮਤਲਬ ਵਾਰਿਸ ਸ਼ਾਹ ਇਸ ਲਈ ਤਾਂ ਨਹੀਂ ਲਿਖ ਰਿਹਾ ਕਿ ਮੈਂ ਪੰਜਾਬੀ ਨੂੰ ਪ੍ਰਮੋਟ ਕਰਨਾ ਹੈ, ਇਸ ਲਈ ਤਾਂ ਨਹੀਂ ਲਿਖ ਰਿਹਾ, ਜਾਂ ਗਾਲਿਬ ਇਸ ਲਈ ਤਾਂ ਨਹੀਂ ਲਿਖ ਰਿਹਾ ਕਿ ਜੀ ਮੈਂ ਉਰਦੂ ਨੂੰ ਪ੍ਰਮੋਟ ਕਰਨਾ। ਜਿਹੜਾ ਕ੍ਰੀਏਟਿਵ ਰਿਲੇਸ਼ਨਸ਼ਿਪ ਹੈ, ਤਖਲੀਕੀ ਜਿਹੜਾ ਤਾਲੁਕ ਪੈਦਾ ਹੋ ਰਿਹਾ ਉਹਦੇ ਨਾਲ, ਜ਼ਬਾਨ ਨਾਲ, ਉਹ ਜ਼ਬਾਨ ਨੂੰ ਉਹਦੇ ਜੀ ਸਿਆਸਤ ਅਤੇ ਉਹਦੀ ਸਮਾਜੀ ਜਿਹੜੀ ਹੈਸੀਅਤ ਹੁੰਦੀ ਹੈ ਉਹ ਤੋਂ ਡਿਲਿੰਕ ਕਰ ਦਿੰਦਾ। ਉਹਦੇ ਇਕਬਾਲ ਅਤੇ ਫੈਜ਼ ਨੂੰ ਉਰਦੂਆਈਟ ਜਿਹੜੇ ਨੇ ਉਹ ਜ਼ਿਆਦਾ ਮੰਨਦੇ, ਸ਼ੁਰੂ ਤੋਂ ਬਿਲਕੁਲ ਨਹੀਂ ਮੰਨਦੇ ਸਨ ਕਿ ਬਈ ਇਹ ਪੰਜਾਬੀ ਕਿਸ ਤਰ੍ਹਾਂ ਲਿਖ ਸਕਦਾ ਹੈ ਉਰਦੂ, ਲੇਕਿਨ ਉਹ ਸਟ੍ਰੈਟਜੀ ਹੈ ਜਿਹੜੀ ਕਿ ਪੰਜਾਬ ਦੀ ਹੈ। ਜਿਸ ਤਰ੍ਹਾਂ ਕਿ ਭਾਈ ਆਪਣਾ ਅਬਦੁਲ ਸਲਾਮ ਸਾਹਿਬ ਜਿਹੜੇ ਨੇ ਉਹ ਬਹੁਤ ਵੱਡੇ ਨੋਬੈਲ ਉਹਨਾਂ ਨੇ ਲਿਆ ਜੀ ਸਾਇੰਸ ਦੇ ਵਿੱਚ। ਮਤਲਬ ਇੱਕ ਉਹ ਸਟ੍ਰੈਟਜੀ ਹੈ ਨਾ, ਉਹ ਪੰਜਾਬੀ ਦੇ ਚੱਕਰ 'ਚ ਰਹਿੰਦਾ ਕਿ ਭਾਈ ਮੈਂ ਤਾਂ ਪੰਜਾਬੀ ਹਾਂ, ਮੈਂ ਤਾਂ ਪੈ ਹੋਇਆ, ਮੈਂ ਤਾਂ ਫਲਾਣਾ ਤੇ ਉਹਨੇ ਕਿੱਥੇ ਨੋਬਲ ਪ੍ਰਾਈਜ਼ ਲੈਣਾ ਸੀ। ਗੱਲ ਹੈ ਕਿ ਉਹ ਸਟੇਟ ਨੂੰ ਜਾਂ ਜਿਹੜੀ ਐਸਟੈਬਲਿਸ਼ਡ ਹੁੰਦੀਆਂ ਨੇ ਚੀਜ਼ਾਂ ਉਹਨਾਂ ਨੂੰ ਚੈਲੰਜ ਕਰਨ ਵਾਸਤੇ ਉਹਨਾਂ ਨੂੰ ਮਾਸਟਰ ਵੀ ਕਰਨਾ ਪੈਂਦਾ। ਤੁਸੀਂ ਅਗਰ ਉਹਨੂੰ ਮਾਸਟਰ ਨਹੀਂ ਕਰ ਸਕਦੇ ਤਾਂ ਤੁਸੀਂ ਉਹਨੂੰ ਉਲਟਾ ਕਿਸ ਤਰ੍ਹਾਂ ਸਕਦੇ ਹੋ, ਤੁਸੀਂ ਉਹਨੂੰ ਡੈਂਟ ਕਿਸ ਤਰ੍ਹਾਂ ਪਾ ਸਕਦੇ ਹੋ? ਸੋਚੋ ਨਾ ਖੁਦ ਹੀ। ਜੀ ਜੀ ਬੋਲੋ, ਆਨ ਕਰ ਲਓ ਮਾਈਕ। ਆਨ ਹੋ ਗਿਆ। ਮੇਰਾ ਸਵਾਲ ਹੈ ਕਿ ਸਰ ਸਾਰਾ ਸਿਲੇਬਸ ਦਫ਼ਤਰੀ ਜ਼ਬਾਨ ਤੇ ਹਰ ਤਰ੍ਹਾਂ ਦੀ ਜਿਹੜੀ ਹੈ ਕਮਿਊਨੀਕੇਸ਼ਨ ਹੈ ਉਹ ਸਾਰੀ ਉਰਦੂ ਜਾਂ ਇੰਗਲਿਸ਼ ਹੋ ਰਹੀ ਹੈ, ਤੇ ਕਿਆ ਪੰਜਾਬੀ ਜ਼ਬਾਨ ਦੀ ਸਰਵਾਈਵਲ ਸਿਰਫ ਹੋਣਾ ਹੀ ਰਹੇਗੀ ਕਿ ਅਸੀਂ ਆਪਸ ਦੇ ਵਿੱਚ ਕਮਿਊਨੀਕੇਟ ਜਿਹੜਾ ਪੰਜਾਬੀ 'ਚ ਕਰੀਏ ਸਿਰਫ, ਦੈਟਸ ਇਟ? ਦੂਸਰਾ ਦੈਟਸ ਇਟ ਨਹੀਂ, ਲੇਕਿਨ ਸਰ ਇਸ ਤਰ੍ਹਾਂ ਸਰਵਾਈਵਲ ਕਿਸ ਤਰ੍ਹਾਂ ਚਲੇਗੀ ਪੰਜਾਬੀ ਦੀ? ਯਾਨੀ ਸਰ ਜੀ ਕੀ ਮੈਨੂੰ ਤਾਂ ਗੱਲ ਨਹੀਂ ਸਮਝ ਆਈ ਕਿ ਬਈ ਸਾਰੀ ਮੇਰਾ ਮਤਲਬ ਹੈ ਸਿਲੇਬਸ ਸਕੂਲਾਂ ਦਾ। ਇੱਕ ਤਾਂ ਮੈਂ ਸਰ ਕੋਈ ਨਹੀਂ ਹੈ, ਮੈਨੂੰ ਸਰਮਦ ਮੈਨੂੰ ਕਹਿ ਦੇ ਤੂੰ। ਅੱਛਾ ਚਲੋ ਸਰਮਦ ਸਾਹਿਬ, ਸਕੂਲਾਂ ਕਾਲਜਾਂ ਦਾ ਦਫ਼ਤਰਾਂ ਦਾ ਸਾਰਾ ਜਿਹੜੀ ਉਹ ਯਾਰ ਉਹ ਸਟੇਟ ਦਾ ਸਿਸਟਮ ਹੈ ਨਾ, ਉਹਨੇ ਨਹੀਂ ਬਦਲਣਾ, ਉਹਨੇ ਆਪਣਾ ਰੱਖਣਾ ਹੈ ਜੋ ਉਹਨੂੰ ਜੋ ਦੀ ਮਜਬੂਰੀ ਹੈ। ਠੀਕ ਹੈ, ਸਾਡਾ ਕੰਮ ਹੈ ਕਿ ਅਸੀਂ ਆਪਣਾ ਕੰਮ ਕਰਦੇ ਜਾਈਏ, ਬਸ ਇੰਨੀ ਜਿਹੀ ਗੱਲ ਹੈ। ਤੇ ਦੂਸਰਾ, ਅਗਰ ਤੁਸੀਂ ਆਪਣਾ ਕੰਮ ਨਹੀਂ ਕਰੋਗੇ ਤਾਂ ਉਹ ਕੁਝ ਵੀ ਨਹੀਂ ਹੋਣਾ। ਪ੍ਰੋਡਕਟ ਤਖਲੀਕ ਜ਼ਿਆਦਾ ਤੋਂ ਜ਼ਿਆਦਾ। ਪੰਜਾਬੀ ਮਿਊਜ਼ਿਕ ਜਿਹੜਾ ਹੈ ਉਹਦਾ ਕੋਈ ਹੈ ਮੁਕਾਬਲਾ? ਕੈਨੇਡਾ 'ਚ ਚਲੇ ਜਾਓ, ਅਮਰੀਕਾ 'ਚ ਚਲੇ ਜਾਓ, ਤਾਂ ਬਸ ਕੋਈ ਮੁਕਾਬਲਾ ਨਹੀਂ ਹੈ। ਤੇ ਅਸੀਂ ਸੈਮੀਨਾਰ ਜਿੰਨੇ ਮਰਜ਼ੀ ਕਰਦੇ ਕੁਝ ਨਹੀਂ ਹੋਣਾ।
ਉਹਨੇ ਇੱਕ ਗਾਣਾ ਗਾਣਾ ਖਤਮ ਕਰ ਦੇਣਾ ਹੈ। ਨੁਸਰਤ ਫਤਿਹ ਅਲੀ ਖਾਨ ਨੇ ਉਹ ਇੱਕ ਕਵਾਲੀ ਗਾਏਗਾ ਇਸ ਤਰ੍ਹਾਂ ਦਾ ਗੈਬ, ਉਹ ਪੀਟਰ ਗੈਬਰੀਅਲ ਵੀ ਰੋਣ ਲੱਗ ਪਏਗਾ ਤੇ ਫਿਲਿਪ ਗੁਲਾਬਸ ਵੀ ਕਹੇਗਾ ਸਰ ਕੀ ਬਾਤ ਹੈ, ਆਪ ਤੋਂ ਗੌਤਮ ਹੈ। ਉਹ ਤੇ ਕਦਮਾਂ 'ਚ ਬਹਿ ਜਾਏਗਾ। ਉਹਨੇ ਮੰਡੋਨਾ ਨੂੰ ਵੀ ਬਿਠਾ ਦਿੱਤਾ, ਬੜੇ ਬੜੇ ਲੋਕਾਂ ਨੂੰ ਬਿਠਾ ਦਿੱਤਾ। ਐਡੇ ਐਡੇ ਵੱਡੇ ਲੋਕ, ਪੀਟਰ ਗੈਬਰੀਅਲ ਜਿਹਾ ਬੰਦਾ, ਉਹਦਾ ਆਸ਼ਿਕ, ਤੇ ਉਹ ਕਿਸ ਤਰ੍ਹਾਂ ਹੋ ਗਿਆ ਭਾਈ? ਉਹ ਅਬਦੁਲ ਸਲਾਮ ਕਿਸ ਤਰ੍ਹਾਂ ਲੈ ਗਿਆ ਨੋਬੈਲ ਪ੍ਰਾਈਜ਼? ਸਟ੍ਰੈਟਜੀਜ਼ ਮਾਸਟਰ ਕੀਤਾ ਗਲੋਬਲ ਚੀਜ਼ਾਂ ਨੂੰ। ਤੇ ਅਸੀਂ ਐਵੇਂ ਖਾਂ ਭਾਈ ਉਹ ਜਿਹੜਾ ਹੁੰਦਾ ਹੈ ਡੱਡੂ, ਜਿਹੜਾ ਉਹ ਤੋਂ F-16 ਗੁਜ਼ਰ ਜਾਂਦਾ, ਉਹਨੂੰ ਸਮਝ ਨਹੀਂ ਆਉਂਦੀ ਕੀ ਹੋ ਰਿਹਾ ਮੇਰੇ ਨਾਲ। ਤੇ ਉਹਨੂੰ ਬਾਹਰ ਕੱਢੋ, ਉਹਨੂੰ ਕੋਈ ਸ਼ਾਬਾਸ਼ ਲਵਾਓ। ਜੱਫੀਆਂ ਛੱਪੀਆਂ ਪਾਈ ਦੀਆਂ ਨੇ, ਕੋਈ ਸਾਡਾ ਇੱਕ ਕਲਚਰ ਥੋੜ੍ਹੀ ਹੈ। ਅਸੀਂ ਤਾਂ ਇਨਹੈਰਿਟ ਕਰਨੇ ਸਾਰੀ ਦੁਨੀਆ ਨੂੰ। ਅਸੀਂ ਕੋਈ ਐ ਤਾਂ ਨਹੀਂ ਕਿ ਇੱਕ ਜਗ੍ਹਾ ਬੈਠੇ ਹੋਏ ਹਾਂ। ਇੱਥੇ ਬੈਠ ਕੇ ਸਾਨੂੰ ਸਾਰੀ ਦੁਨੀਆ ਨੂੰ ਵੇਖਣਾ ਚਾਹੀਦਾ। ਦਰਿਆ ਸਿੰਧ ਤੱਕ ਖਲੋ ਕੇ ਆਈਫਲ ਟਾਵਰ ਨੂੰ ਵੇਖੋ, ਆਈਫਲ ਟਾਵਰ 'ਤੇ ਬੈਠ ਕੇ ਇਹਨੂੰ ਨਾ ਵੇਖੋ, ਕਿਉਂਕਿ ਦੋਵਾਂ ਦਾ ਪਰਸਪੈਕਟਿਵ ਡਿਫਰੈਂਟ ਹੈ। ਉਹ ਮੈਂ ਇੱਕ ਮਿਸਾਲ ਦੇਣਾ, ਉਸ ਦਿਨ ਵੀ ਮੈਂ ਗੱਲ ਕੀਤੀ ਸੀ ਕਿ ਮਿਊਜ਼ਿਕ ਹੋ ਗਿਆ ਜਾਂ ਕੋਈ ਵੀ ਚੀਜ਼ ਹੋ ਗਈ, ਉਹ ਵੈਸਟ ਦਾ ਬੰਦਾ ਆਉਂਦਾ ਹੈ, ਉਹ ਕਹਿੰਦਾ ਜੀ ਸ਼ੇਕਸਪੀਅਰ ਪੜ੍ਹ ਜਾਂਦਾ ਹੈ, ਅਤੇ ਮੈਨੂੰ ਪਤਾ ਹੀ ਨਹੀਂ ਹੈ ਕਿ ਮੈਂ ਸ਼ਾਹ ਹੁਸੈਨ ਕੌਣ ਹੈ ਅਤੇ ਬੁੱਲੇ ਸ਼ਾਹ ਕੌਣ ਹੈ ਅਤੇ ਵਾਰਿਸ ਸ਼ਾਹ ਕੌਣ ਹੈ। ਅਤੇ ਮੈਂ ਤਾਂ ਡਰ ਗਿਆ ਨਾ ਉਹਦੇ ਕੋਲੋਂ, ਮਰੂਬ ਹੋ ਗਿਆ। ਔਰ ਉਹਨੇ ਅਗਰ ਮੈਨੂੰ ਪਤਾ ਹੈ ਇਸ ਚੀਜ਼ਾਂ ਦਾ, ਮੈਂ ਅੰਦਰੋਂ ਭਰਿਆ ਤਾਂ ਉਹ ਸ਼ੇਕਸਪੀਅਰ ਬੋਲ ਜਾਂਦਾ ਹੈ, ਤਾਂ ਮੈਂ ਕਹਿੰਦਾ ਸਰ ਕਿਆ ਬਾਤ ਹੈ, ਸ਼ੇਕਸਪੀਅਰ ਦੀ ਮਜ਼ਾ ਆ ਗਿਆ, ਕਮਾਲ ਹੈ। ਪਰ ਇਹ ਵੀ ਜ਼ਰਾ ਵੇਖ ਲੈਣਾ, ਸ਼ਾਹ ਹੁਸੈਨ ਨੂੰ ਵੀ ਵੇਖ ਲੈਣਾ, ਹੈ ਜੀ ਵਾਰਿਸ ਸ਼ਾਹ ਨੂੰ ਵੇਖ ਲੈਣਾ, ਠੀਕ ਹੈ। ਅਗਰ ਮੈਨੂੰ ਪਤਾ ਹੀ ਨਹੀਂ ਹੈ, ਉਹ ਜਿਸ ਤਰ੍ਹਾਂ ਮੇਰਾ ਬੇਟਾ ਕਹਿੰਦਾ ਮੈਂ ਡਰਮ ਸਿੱਖਣਾ ਹੈ, ਮੈਂ ਕਿਹਾ ਪਹਿਲਾਂ ਤਬਲਾ ਸਿੱਖ। ਉਹਨੇ ਕੀ ਬਕਵਾਸ ਕਰ ਰਿਹਾ, ਮੈਂ ਮਰਾਸੀ ਹਾਂ ਕਿ ਤਬਲਾ ਸਿੱਖਾਂ ਮੈਂ? ਇੰਝ ਹੀ ਜਿਸ ਤਰ੍ਹਾਂ ਮੈਂ ਪੰਜਾਬੀ 'ਚ ਲਿਖਾਂ ਕਿ ਮੈਂ ਕੋਈ ਹੋਏਗਾ ਕੋਈ ਫਲਾਣਾ ਹੈਗਾ। ਮੈਂ ਕਿਹਾ ਬਈ ਗੱਲ ਸੁਣ, ਉਹ ਡਰਮਰ ਆਏਗਾ ਨਾ ਕੋਈ, ਤੇ ਉਹ ਤੇਰੇ ਸਾਹਮਣੇ ਵਜਾਏਗਾ ਡਰਮ, ਤੇ ਤੂੰ ਪਾਗਲ ਹੋ ਜਾਏਗਾ ਕਿ ਬਈ ਕਿਆ ਡਰਮ ਵੱਜ ਗਏ ਨੇ। ਅਤੇ ਤੈਨੂੰ ਅਗਰ ਪਤਾ ਹੋਏਗਾ ਕਿ ਬਈ ਇਹਨਾਂ ਕੋਲ 2 ਬੀਟਸ ਨੇ, 1 2 3 1 2 3 4, ਅਤੇ ਸਾਡੇ ਕੋਲ ਤਾਂ ਜਨਾਬ 6.5 ਦੀ ਵੀ ਬੀਟ ਹੈ, ਅਤੇ 7 ਦੀ ਵੀ ਹੈ, ਅਤੇ 14 ਦੀ ਵੀ ਹੈ, ਅਤੇ 12 ਦੀ ਵੀ ਹੈ, ਅਤੇ ਅਤੇ ਤੂੰ ਉਹਨੂੰ ਕਹੀਂ, ਉਸ ਬੰਦੇ ਨੂੰ ਕਹੀਂ ਕਿ ਯਾਰ ਇਹ 14 ਮਾਤਰੇ ਦੀ ਇਹ ਬੀਟ ਵਜਾ ਦੇ, ਜਾਂ 7 ਮਾਤਰੇ ਦੀ, ਕਿ ਧਾ ਤਿੱਟ ਕਿੱਟ ਧਾਗੇ ਤਿੰਨ, ਧਾ ਤਿੱਟ ਕਿੱਟ ਧਾਗੇ ਦਿਨ, ਧਾ ਤਿੱਟ ਕਿੱਟ, ਉਹ ਰੋਣ ਲੱਗ ਪਏਗਾ। ਕਿਉਂ ਭਾਈ ਰਮੀਜ਼? ਅਸੀਂ ਤੁਹਾਡੇ ਮੁਕਾਈਏ ਕਿ ਨਾ ਮੁਕਾਈਏ, ਬੱਚਾ ਇਨਸ਼ਾਅੱਲਾ ਮੁਕਾ ਦੇਗਾ ਸਾਡਾ ਸੈਸ਼ਨ। ਤੇ ਤੁਹਾਡਾ ਬਹੁਤ ਸ਼ੁਕਰੀਆ ਸਰਮਦ ਸਾਹਿਬ, ਤੁਹਾਡਾ ਬਹੁਤ ਸ਼ੁਕਰੀਆ, ਤੇ ਬੇਟੇ ਤੇਰਾ ਬਹੁਤ ਸ਼ੁਕਰੀਆ। ਹੀਰੋ ਠੀਕ ਕੀ ਹੋਇਆ?
ਬਹੁਤ ਬਹੁਤ ਸ਼ੁਕਰਾਨਾ, ਬਹੁਤ ਮੁਹੱਬਤ ਮਾਣਯੋਗ ਸਰਮਦ ਸਬਾਈ ਜੀ ਔਰ ਅਕਮਲ ਸ਼ਹਜ਼ਾਦ ਘੁੰਮਣ ਜੀ, ਆਪ ਦੀਆਂ ਮੁਹੱਬਤਾਂ ਦਾ ਸ਼ੁਕਰਾਨਾ। ਔਰ ਤੁਸੀਂ ਬੜੀਆਂ ਸਹਿਜ ਨਾਲ, ਧੀਰਜ ਨਾਲ, ਧਿਆਨ ਨਾਲ, ਮੁਹੱਬਤ ਨਾਲ ਗੱਲਾਂ ਸੁਣੀਆਂ, ਤੁਹਾਡੀ ਮਿਹਰਬਾਨੀ ਹੈ। ਤੇ ਹੁਣ ਉਹ ਗੱਲਾਂ ਜਿਹੜਾ ਸਾਨੂੰ ਗੁੜਤੀ ਦੇ ਵਿੱਚ ਮਿਲਦੀਆਂ ਨੇ, ਉਹ ਸਾਡਾ ਧਰਮ ਹੈ, ਸਾਡਾ ਮਜ਼ਹਬ ਹੈ, ਔਰ ਉਹ ਕਬਰ ਤੱਕ ਸਾਡੇ ਨਾਲ ਹੈ। ਸਾਨੂੰ ਸਾਡੀ ਬੋਲੀ ਦੇ ਵਿੱਚ ਦੁਨੀਆ ਦੀਆਂ ਜਿੰਨੀਆਂ ਵੀ ਕਿਤਾਬਾਂ ਨੇ, ਭਾਵੇਂ ਅਸਮਾਨਾਂ ਦੀਆਂ ਕਿਤਾਬਾਂ ਨੇ, ਉਹ ਜਿਹੜੀ ਵੀ ਕੌਮ ਹੈ ਆਪਣੀ ਬੋਲੀ 'ਚ ਪੜ੍ਹਦੀ ਹੈ। ਇੰਜੀਲ ਅੰਗਰੇਜ਼ੀ 'ਚ ਨਹੀਂ ਸੀ ਉਤਰੀ, ਪਰ ਉਹਦੀ ਪ੍ਰੇਅਰ, ਇਬਾਦਤ ਅੰਗਰੇਜ਼ੀ 'ਚ ਹੁੰਦੀ ਹੈ ਹਰ ਚਰਚ ਵਿੱਚ। ਇੰਝ ਹੀ ਹਰ ਕੌਮ ਨੇ ਆਪਣੀ ਆਪਣੀ ਬੋਲੀ ਦੇ ਵਿੱਚ ਉਸ ਫਲਸਫੇ ਨੂੰ, ਉਸ ਕਿਤਾਬ ਨੂੰ, ਉਸ ਇਲਮ ਨੂੰ ਪੜ੍ਹਿਆ, ਸਮਝਿਆ, ਜਾਣਿਆ। ਅਸੀਂ ਸਮਝਿਆ ਜਾਣਿਆ ਕੋਈ ਨਾ, ਨਾ ਜਾਣਿਆ, ਨਾ ਮਾਣਿਆ, ਨਾ ਰਸ, ਨਾ ਚਸ। ਐਡੀਆਂ ਐਡੀਆਂ ਆਫਾਕੀ ਗੱਲਾਂ, ਕਾਇਨਾਤੀ ਗੱਲਾਂ, ਕੁਦਰਤ ਵਾਲੀਆਂ ਗੱਲਾਂ, ਸੱਚ ਵਾਲੀਆਂ, ਪ੍ਰੇਮ ਵਾਲੀਆਂ, ਸਾਂਝ ਦੀਆਂ, ਇਨਸਾਨੀਅਤ ਦੀਆਂ, ਮੁਹੱਬਤ ਦੀਆਂ ਗੱਲਾਂ, ਲੋਕਾਂ ਦੇ ਭਲੇ ਦੀਆਂ ਗੱਲਾਂ, ਲੋਕਾਂ ਦੀ ਆਜ਼ਾਦੀ, ਖੁਸ਼ੀ, ਤਰੱਕੀ ਦੀਆਂ ਗੱਲਾਂ ਜਿਹੜੀਆਂ ਰੱਬ, ਲੋਕਾਂ, ਪੀਰਾਂ, ਪੈਗੰਬਰਾਂ ਨੇ ਕੀਤੀਆਂ, ਉਹ ਸਾਨੂੰ ਰਟਾ ਰਟਾ ਕੇ ਨਾ ਤੋਤੇ ਜਿਹੇ ਬਣਾ ਦਿੱਤਾ। ਸਾਨੂੰ ਬੋਲੀ ਦੇ ਪੜ੍ਹਨ ਦੇ ਸਵਾਬ ਦੇ ਵਿੱਚ ਹੀ ਪਾ ਦਿੱਤਾ, ਪਰ ਸਾਨੂੰ ਪੱਲੇ ਨਹੀਂ ਪਈ ਕਿ ਗੱਲ ਕੀ ਹੈ। ਇਸ ਲਈ ਇਸ ਪੱਖ ਦੇ ਉੱਤੇ ਵੀ ਪੰਜਾਬੀ ਦੇ ਵਿੱਚ ਅਸੀਂ ਚਾਹੁੰਦੇ ਸੀ ਕਿ ਗੱਲਬਾਤ ਹੋਵੇ। ਇੱਥੇ ਜਿਹੜੇ ਦੀਨ ਦੇ ਜਾਣੂ ਲੋਕ ਨੇ, ਉਹ ਆ ਕੇ ਗੱਲਬਾਤ ਕਰਨ। ਸੋ ਸਾਡਾ ਜਿਹੜਾ ਅਗਲਾ ਸੈਸ਼ਨ ਹੈ, ਜ਼ੁਬਾਨ, ਮਜ਼ਹਬ ਤੇ ਕਲਚਰ ਦੀ ਆਪਸੀ ਸਾਂਝ, ਇਹ ਜੀ ਅ ਕਾਮਨ ਹੈਰੀਟੇਜ ਆਫ ਰਿਲੀਜਨ, ਲੈਂਗੁਏਜ ਐਂਡ ਕਲਚਰ। ਸੋ ਇਹ ਸਾਡਾ ਇਹ ਸੈਸ਼ਨ ਹੈ, ਜਿਹਨੂੰ ਬੜੇ ਧਿਆਨ ਨਾਲ ਸਮਝ ਕੇ, ਬਲਕਿ ਇਬਾਦਤ ਸਮਝ ਕੇ ਸੁਣ ਲੈਣਾ। ਹੋ ਸਕਦਾ ਕਿ ਇਸ ਗੱਲ ਰਾਹੀਂ ਤੁਹਾਨੂੰ ਪਤਾ ਲੱਗੇ ਕਿ ਜਿਹੜੀ ਧਰਮ ਵਾਲੇ, ਮਜ਼ਹਬ ਵਾਲੀ ਗੱਲ ਹੈ, ਫਕੀਰਾਂ ਦਰਵੇਸ਼ਾਂ ਵਾਲੀ ਗੱਲ ਹੈ, ਪੀਰਾਂ ਪੈਗੰਬਰਾਂ ਵਾਲੀ ਗੱਲ ਹੈ, ਉਹ ਸਾਡੇ ਤੱਕ ਪੁੱਜੇ, ਰੱਬ ਦੀਆਂ ਗੱਲਾਂ ਸਾਡੇ ਤੱਕ ਪੁੱਜਣ, ਤੇ ਉਹ ਸਾਡੀ ਬੋਲੀ 'ਚ ਪੁੱਜਣ, ਸਾਨੂੰ ਸਿੱਧੀ ਸਮਝ ਆਵੇ। ਤੇ ਇਸ ਮੁੱਦੇ ਦੇ ਉੱਤੇ ਗੱਲ ਹੋ ਰਹੀ ਹੈ। ਤੇ ਗੱਲਬਾਤ ਦੇ ਜਿਹੜੇ ਮੋਡਰੇਟਰ ਨੇ, ਜਿਨ੍ਹਾਂ ਨੇ ਸਾਡੇ ਆਪਣੇ ਪੈਨਲਿਸਟਾਂ ਦੇ ਨਾਲ, ਜਿਹੜੇ ਖਾਸ ਮਹਿਮਾਨ ਨੇ, ਜਿਨ੍ਹਾਂ ਨੂੰ ਉਹਨਾਂ ਨੇ ਇੰਗੇਜ ਕੀਤਾ ਹੈ, ਆਪਣੇ ਪ੍ਰਾਹੁਣਿਆਂ ਦਾ, ਆਪਣੇ ਪੈਨਲਿਸਟਾਂ ਦਾ ਉਹ ਤਾਰਫ ਖੁਦ ਕਰਵਾਉਣਗੇ। ਇੱਕ ਕੁਰਸੀ ਹੋਰ ਲਵਾਓ ਨਾ, ਨਹੀਂ ਤੁਸੀਂ ਇੱਧਰ ਹੀ ਬਹਿਣਾ। ਤੇ ਉਹ ਜਨਾਬ ਡਾਕਟਰ ਗਜ਼ਨਫਰ ਹੁਸੈਨ ਜੀ ਨੇ। ਤੇ ਡਾਕਟਰ ਗਜ਼ਨਫਰ ਹੁਸੈਨ ਸੂਝਵਾਨ ਨੇ, ਔਰ ਧਰਮ ਦੇ ਮਾਮਲਿਆਂ ਨੂੰ, ਫਕੀਰੀ ਦੀ ਰੀਤ ਦੇ ਮਾਮਲਿਆਂ ਨੂੰ, ਮਜ਼ਹਬ ਔਰ ਕਲਚਰ ਦੀ ਜਿਹੜੀ ਸਾਂਝ ਹੈ, ਉਸ ਮਾਮਲਿਆਂ ਦੇ ਉੱਤੇ ਇਹਨਾਂ ਦੀ ਬੜੀ ਨਜ਼ਰ ਹੈ। ਤੇ ਉਹ ਸਾਡੇ ਅੱਜ ਦੇ ਸੈਸ਼ਨ ਦੇ ਮੋਡਰੇਟਰ ਨੇ। ਇਹਨਾਂ ਦੇ ਮਹਿਮਾਨ ਨੇ ਸੈਯਦ ਇਸ਼ਫਾਕ ਮਹੀਉਦੀਨ, ਡਾਕਟਰ ਖਾਲਿਦ ਸਾਹਿਬ, ਜਿਨ੍ਹਾਂ ਨੂੰ ਤਮਗਾ ਇਮਤਿਆਜ਼ ਵੀ ਮਿਲਿਆ ਔਰ ਵੱਡੇ ਅਹਿਮ ਨਾਂ ਨੇ, ਪ੍ਰੋਫੈਸਰ ਡਾਕਟਰ ਗੁਲਾਮ ਮਹੀਉਦੀਨ। ਇਹਨਾਂ ਨੂੰ ਵੀ ਮੈਂ ਆਖਾਂਗਾ ਕਿ ਸਟੇਜ 'ਤੇ ਆ ਜਾਣ। ਇਹਨਾਂ ਦਾ ਤਾਰਫ ਬਕਾਇਦਾ ਜਿਹੜੇ ਸਾਡੇ ਮੋਡਰੇਟਰ ਨੇ ਉਹ ਕਰਵਾਉਣਗੇ। ਜਨਾਬ ਡਾਕਟਰ ਗਜ਼ਨਫਰ ਹੁਸੈਨ। ਤੇ ਤੀਸਰੀ ਕੁਰਸੀ ਨਹੀਂ ਵਿੱਚ ਲਾ ਰਹੇ? ਅੱਛਾ ਓਕੇ ਉਹਨਾਂ ਹੈ ਜੀ, ਉੱਤੇ ਲੈ ਆਓ ਨਾ, ਉਹਨਾਂ ਨੂੰ ਆਉਣ ਦਿਓ। बिस्मिल्लाहिर्रहमानिर्रहीम। ਨਾਲ ਕਰੋ, ਹੈਲਪ ਆਊਟ ਕਰੋ ਪਲੀਜ਼। वनसल्ली वनसल्लिम अला रसूलिल करीम। ਬਹਿ ਲੈਣ ਦਿਓ ਉਹਨਾਂ ਨੂੰ, ਆ ਕੇ ਫਿਰ ਸ਼ੁਰੂ ਕਰਨਾ। बिस्मिल्लाहिर्रहमानिर्रहीम। नामदहु वनसल्ली वनसल्लिम अला रसूलिल करीम। अम्मा बाद फौज़ बिल्लाहि मिनश शैतानिर रजीम। बिस्मिल्लाहिर्रहमानिर्रहीम। लखां करोड़ां दरूद प्यारे नबी पाक हज़रत मुहम्मद अरबी सल्लल्लाहु अलैहि वसल्लम ते, आप दी आल ते, आप दे सहाबा ते। मेरा नाम जी डॉक्टर गज़नफर बुखारी है। बाबा गुरु नानक यूनिवर्सिटी विखे मैं पंजाबी पढ़ाना वा।
ਔਰ ਮੈਂ ਬਹੁਤ ਧੰਨਵਾਦ ਕਰਦਾ ਵਾਂ ਜਨਾਬ ਅਹਿਮਦ ਰਜ਼ਾ ਸਾਹਿਬ ਦਾ ਔਰ ਨਾਸਿਰ ਢਿੱਲੋਂ ਸਾਹਿਬ ਦਾ ਕਿ ਉਹਨਾਂ ਨੇ ਸਾਨੂੰ ਇੱਥੇ ਪੈਨਲ 'ਚ ਬੁਲਾਇਆ। ਸਾਡੇ ਨਾਲ ਜੀ ਪਹਿਲੇ ਮਹਿਮਾਨ ਨੇ ਪ੍ਰੋਫੈਸਰ ਡਾਕਟਰ ਗੁਲਾਮ ਮੁਹੀਉਦੀਨ ਸਾਹਿਬ। ਇਹ ਪੰਜਾਬੀ 'ਚ PhD ਨੇ ਔਰ ਬਹੁਤ ਬੜੇ ਮਜ਼ਹਬੀ ਸਕਾਲਰ ਨੇ, ਅਰਬੀ ਦੇ ਸਾਡੇ ਨਾਲ ਮੌਜੂਦ ਹੈਗੇ ਨੇ। ਔਰ ਅਬਰੇ ਕਰਮ TV ਔਰ ARY ਤੇ ਵੀ ਇਹਨਾਂ ਦੇ ਪ੍ਰੋਗਰਾਮ ਆਉਂਦੇ ਰਹਿੰਦੇ ਨੇ। ਇਹਨਾਂ ਦੀ ਤਾਲੀਆਂ ਮਾਰੀਆਂ ਜਾਣ ਜੀ। ਦੂਸਰੇ ਮਹਿਮਾਨ ਨੇ ਸਾਡੇ ਨਾਲ ਪੀਰ ਇਸ਼ਫਾਕ ਮੁਹੀਉਦੀਨ ਸਾਹਿਬ, ਇਹਨਾਂ ਲਈ ਵੀ ਕਲੈਪਿੰਗ ਕੀਤੀ ਜਾਏ। ਔਰ ਅੱਜ ਦੇ ਪ੍ਰੋਗਰਾਮ ਦੇ ਫਖਰ ਜਿਨ੍ਹਾਂ ਨੂੰ 17 ਇਮਤਿਆਜ਼ ਮਿਲਿਆ ਡਾਕਟਰ ਖਾਲਿਦ ਮਹਿਮੂਦ ਸਾਹਿਬ, ਇਹਨਾਂ ਲਈ ਵੀ ਕਲੈਪਿੰਗ ਕੀਤੀ ਜਾਏ। ਜ਼ੁਬਾਨ ਦੇ ਹਵਾਲੇ ਨਾਲ ਪਹਿਲਾ ਸਵਾਲ ਡਾਕਟਰ ਮੁਹੀਉਦੀਨ ਸਾਹਿਬ ਤੋਂ। ਡਾਕਟਰ ਸਾਹਿਬ ਜ਼ੁਬਾਨ ਕੀ ਹੈ? ਜ਼ੁਬਾਨ ਬਾਰੇ ਜ਼ਰਾ ਸਾਡੇ ਦੇਖਣ ਵਾਲਿਆਂ ਨੂੰ ਦੱਸੋ, ਤੁਸੀਂ ਜ਼ੁਬਾਨ ਬਾਰੇ ਗੱਲਬਾਤ ਕਰੋ ਤੁਸੀਂ। ਬਿਸਮਿल्लाहिर्रहमानिर्रहीम। माइक खोलो। लाइट नहीं बिस्मिल्लाह। माइक जरा ओपन करो। बहुत शुक्रिया। माइक नेड़े करो माइक। सब तो पहले तो मैं शुक्रगुजार हाँ साढ़े तमाम अहबाब का जिन्होंने इस खूबसूरत इंटरनेशनल तीसरी पंजाबी कॉन्फ्रेंस का इनेकाद किया। तो जो तुसी सवाल पूछा है जुबान के हवाले दे नाल, बाद लोग इसनूं ज़बान कहते हैं, बाद इसनूं जुबान कहते हैं। ये भी आहले इलम का इख्तिलाफ है। बाद मुहक्किकीन वो ये कहते हैं कि ज़बान है जड़ा वजूद गोश्त का हिस्सा इनू कहते हैं, तो जुबान ये उत्ते जो लफ्ज़ जो नुतक हुंदा है उसनूं जुबान कहते हैं। तो कुरान और सुन्नत दे विच इस दे अहकामात बहुत सारे आए ने। और जुबान के बारे दे विच अल्लाह तबारक व तआला दी ज़ाते बबरकात ने इरशाद फरमाया, अर्रहमान अल्लमल कुरान खलकल इंसान अल्लमहुल बयान। इंसान नूं तखलीक कीता ते उसनूं बयान कुव्वते बयान अता कीता। ते ओह किहदे नाल है? ओह इस जुबान दे नाल है। ते साडे अरबी दे विच कहंदे ने हुआ वसीहिया वसीलतुन, ये एक वसीला है मा फिल इंसान व मा फी कल्बिही, जो कुछ इंसान दे दिल दे विच ते जो उस वजूद दे विच ਉਹਦੇ ਜ਼ਰੀਏ ਦੇ ਨਾਲ ਇਜ਼ਹਾਰ ਹੁੰਦਾ ਹੈ। ਤੇ हज़रत मौला अली पाक करमल्लाहु वजहुल करीम आप ਦਾ बड़ा खूबसूरत जुमला है नाहजुल बलागा ਦੇ ਵਿੱਚ। आप फरमाते ने तकल्लमू तुअरफू, ਤੁਸੀਂ ਬੋਲੋ ਤੇ ਤੁਹਾਡੇ ਬੋਲਣ ਦੇ ਨਾਲ ਹੀ ਤੁਹਾਡਾ ਤਾਰਫ ਹੋ ਜਾਏਗਾ। ਤੇ ਅੱਗੇ फरमाते ने फ़इन्नल मरअ मखबून तहत लिसानिही, ਬਈ ਬੰਦਾ ਆਪਣੀ ਜ਼ੁਬਾਨ ਦੇ ਥੱਲੇ ਛੁਪਿਆ ਹੁੰਦਾ ਹੈ ਕਿ ਉਹ ਹੈ ਕੀ ਹੈ। तो बड़ा प्यारा शेर है ज़ुहैर बिन नबी सुलमा का। वो कहता है पूरे बंदे के वजूद दे विच दो ही शैवां ने असल, ते लिसानुल फता निसफुन व निसफुन फवादुहु फलम यबका इल्ला सूरतुल लहमी वद्दमी। लिसानुल फता निसफुन, अद्धा ते बंदे दे विच ओदी जुबान ही है, व निसफुन फवादुहु ते बाकी अद्ध ओदा दिल है। वजूद इंसानी दे विच अद्धा ते जुबान है ते बाकी अद्धा दिल है। फलम यबका इल्ला सूरतुल लहमी वद्दमी, ते बाकी जो कुछ है गोश्त पोस्त है, इस तो अलावा कुछ नहीं है। असल ते बंदा अपनी जुबान नाल ही है। ते देखो कुरान मजीद दे विच भी है जुबान कितनी आला चीज़ है और इसके कमालात क्या ने। सूरह यूसुफ है ना कुरान मजीद दे विच, ते वैसे लुत्फ की गल है भी ये 12वीं सूरत है डॉक्टर साहब, ते 12वीं सपारे च ते ये रुकू भी 12 ही ने, ते ये 12 भरावां दा ही तज़किरा है। ते 12 साल ही हज़रत यूसुफ अलैहिस्सलाम नूं जेल च रहना पिया। ते इहनूं गौर नाल कोई पढ़े ते 12 नेकियां दा इहदे तज़किरा है जिहड़ियां जन्नत च लैके जांदियां, ते 12 गुनाहां तो रोकिया गया। ते इहदे विच हज़रत यूसुफ अलैहिस्सलाम जेल तो जिहड़ा बाहर आए ना, ते बाहर निकलन दी जिहड़ी बुनियाद बनी, वैसे तो रब दा फजल ही सी, लेकिन जिहड़ी बुनियाद बनी वो ये फलम्मा कल्लमहू काला इन्नकल यौम लदैना मकीनुन अमीन। अजीज़े मिस्र ते बादशाह ने जदों अपनी गलबात दसी भी आ ख्वाब आया है, तो आपने अपनी जुबान नूं हरकत दी, ते जदों वो गल्लां सोहणियां दसियां
ਤੇ ਉਹ ਬਾਦਸ਼ਾਹ ਮੁਤਾਸਰ ਹੋਇਆ ਤੇ ਉਹਨੇ ਪੁੱਛਿਆ ਫਿਰ ਮਿਸਰ ਦਾ ਹੱਲ ਕੀ ਹੈ, ਤੇ ਆਪਨੇ ਉਹਦਾ ਹੱਲ ਦੱਸਿਆ ਤੇ ਉਹਨੇ ਕਿਹਾ ਹੁਣ ਤੁਸੀਂ ਕਲਾਮ ਕੀਤਾ ਹੈ ਤੇ ਹੁਣ ਅੱਜ ਤੋਂ ਬਾਅਦ ਤੁਹਾਡੀ ਇੱਜ਼ਤ ਹੀ ਇੱਜ਼ਤ ਹੈ। ਤੇ ਜ਼ੁਬਾਨ ਦੀ ਇਹ ਅਹਿਮੀਅਤ ਇਸ ਨੂੰ ਅੱਲਾਹ ਤਾਲਾ ਨੇ ਕੁਰਾਨ ਮਜੀਦ ਦੇ ਵਿੱਚ ਵੀ ਬਾਰਹਾ ਬਹੁਤ ਸਾਰੇ ਮਕਾਮਾਤ ਦੇ ਉੱਤੇ ਬਿਆਨ ਕੀਤਾ ਹੈ। ਬਹੁਤ ਸੋਹਣਾ ਜੀ। ਅੱਛਾ, ਪੀਰ ਸੈਯਦ ਇਸ਼ਫਾਕ ਮੁਹੀਉਦੀਨ ਸਾਹਿਬ ਜੀ ਸਾਡੇ ਨਾਲ ਮੌਜੂਦ ਹੈਗੇ ਨੇ, ਦਰਬਾਰ ਆਲੀਆ ਹਜ਼ਰਤ ਸੈਯਦ ਬਰਕਤ ਅਲੀ ਸ਼ਾਹ ਸਾਹਿਬ ਫੈਸਲਾਬਾਦ ਤੋਂ, ਔਰ ਬਹੁਤ ਸੂਫੀ ਘਰਾਨਾ ਹੈ ਔਰ ਰੂਹਾਨੀਅਤ ਨਾਲ ਜੁੜੇ ਨੇ। ਔਰ ਸਭ ਤੋਂ ਬੜੀ ਗੱਲ ਹੈਗੀ ਹੈ ਕਿ ਉਹਨਾਂ ਨੇ ਕਾਫੀ ਸਾਰੀਆਂ ਸੂਫੀਜ਼ਮ ਉੱਤੇ ਕਿਤਾਬਾਂ ਵੀ ਲਿਖੀਆਂ ਨੇ। ਸੋ ਬਾਬਾ ਫਰੀਦ ਜੀ ਰਹਿਮਤੁल्लाह ਤਾਲਾ ਅਲੈਹ ਚੂँकि ਪੰਜਾਬੀ ਦੇ ਪਹਿਲੇ ਸੂਫੀ ਸ਼ਾਇਰ ਨੇ ਔਰ ਬਹੁਤ ਪੜ੍ਹੇ ਲਿਖੇ ਪੰਜਾਬੀ ਨੇ। ਸੋ ਬਾਬਾ ਜੀ ਦੇ ਕੋਲੋਂ ਸਾਨੂੰ ਮਿਲਦਾ ਹੈ ਚਿੱਲਾ ਮਾਖੂਸ, ਜਿਹਨਾਂ ਨੇ ਚਿੱਲਾ ਕੀਤਾ। ਇੱਕ ਉਹਨਾਂ ਦਾ ਕੰਮ ਮਿਲਦਾ ਹੈ ਪੰਜਾਬੀ ਸ਼ਾਇਰੀ, ਜਿਹੜੀ ਸਾਨੂੰ ਗੁਰੂ ਗ੍ਰੰਥ ਰਾਹੀਂ ਸਾਡੇ ਤੀਕਰ ਪਹੁੰਚਦੀ ਹੈ। ਇੱਕ ਉਹਨਾਂ ਦਾ ਸਾਨੂੰ ਮਿਲਦਾ ਹੈਗਾ ਮੁਕਾਲਮਾ ਬੈਨ ਅਲ ਮਜ਼ਾਹਿਬ, ਇੰਟਰਫੇਥ ਡਾਇਲੌਗ। ਮੈਂ ਸ਼ਾਹ ਸਾਹਿਬ ਤੁਹਾਡੇ ਕੋਲ ਪੁੱਛਣਾ ਚਾਹਾਂਗਾ ਕਿ ਬਾਬਾ ਜੀ ਦਾ ਸਭ ਤੋਂ ਬੜਾ ਕੰਮ ਕੀ ਹੈ? ਚਿੱਲਾ ਮਾਖੂਸ ਬੜਾ ਕੰਮ ਸੀ, ਪੰਜਾਬੀ ਸ਼ਾਇਰੀ ਵੱਡਾ ਕੰਮ ਹੈਗਾ ਵੇ, ਜਾਂ ਜਿਹੜਾ ਇੰਟਰਫੇਥ ਡਾਇਲੌਗ ਹੈਗਾ ਮੁਕਾਲਮਾ ਬੈਨ ਅਲ ਮਜ਼ਾਹਿਬ ਆਪਣੇ ਜਮਾਤਖਾਨੇ 'ਤੇ ਕੀਤਾ? ਇਸ ਬਾਰੇ ਜ਼ਰਾ ਸਾਡੇ ਨਾਲ ਆਪਣੇ ਤੁਸੀਂ ਵਿਚਾਰ ਸਾਂਝੇ ਕਰੋ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮੁ ਅਲੈਕੁਮ ਸਭ ਦੋਸਤਾਂ ਨੂੰ, ਸਭ ਅਹਿਬਾਬ ਨੂੰ ਮੇਰੀ ਤਰਫੋਂ। ਅੱਛਾ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਗੱਲ ਕੀਤੀ ਆ ਔਰ ਕਾਨਫਰੰਸ ਵੀ ਪੰਜਾਬੀ ਦੇ ਉੱਤੇ ਚੱਲ ਰਹੀ ਆ ਔਰ 2 ਦਿਨ ਦੇ ਵਿੱਚ ਇਹਦੇ ਉੱਤੇ ਕਾਫੀ ਪੰਜਾਬੀ ਦੇ ਉੱਤੇ ਬੋਲਿਆ ਗਿਆ, ਜਿਹਦੇ ਵਿੱਚ ਹਰ ਕਿਸਮ ਦਾ ਟੌਪਿਕ ਜਿਹੜਾ ਸੀ ਸੂਫੀਆ ਇਕਰਾਮ ਦਾ ਵੀ ਆਇਆ, ਬਜ਼ੁਰਗਾਂ ਨੇ ਦੀਨ ਦਾ ਔਰ ਦੁਨੀਆਦਾਰਾਂ ਦਾ ਵੀ, ਔਰ ਆਪਣੀ ਪੰਜਾਬੀ ਜ਼ੁਬਾਨ ਦੇ ਨਾਲ ਇਹਦੇ ਉੱਤੇ ਕਾਫੀ ਕੋਸ਼ਿਸ਼ ਹੋਈ ਆ ਔਰ ਕਾਫੀ ਕੁਝ ਬੋਲਿਆ ਗਿਆ ਔਰ ਮਜ਼ੀਦ ਵੀ ਇਨਸ਼ਾਅੱਲਾ ਅੱਗੇ ਬੋਲਿਆ ਜਾ ਰਿਹਾ। ਉਹਦੇ ਵਿੱਚ ਇਹ ਆ ਕਿ ਸਾਡਾ ਮੌਜੂ ਜਿਹੜਾ ਵਾ, ਜਿਸ ਤਰ੍ਹਾਂ ਬਾਬਾ ਫਰੀਦ ਸਾਹਿਬ ਦਾ ਜਾਂ ਸੂਫੀਆ ਇਕਰਾਮ ਦਾ, ਕਿ ਪੰਜਾਬੀ ਜ਼ੁਬਾਨ ਜਿਹੜੀ ਆ ਇਹਦੇ ਵਿੱਚ ਸੂਫੀਆ ਇਕਰਾਮ ਨੇ ਕੀ ਕੰਮ ਕੀਤਾ। ਅਗਰ ਦੇਖਿਆ ਜਾਵੇ ਤੇ ਪੰਜਾਬੀ ਜ਼ੁਬਾਨ ਨੂੰ ਜ਼ਿਆਦਾ ਨਸ਼ਰ ਕਰਨ ਵਾਸਤੇ, ਸਾਡੇ ਤੱਕ ਪਹੁੰਚਾਉਣ ਵਾਸਤੇ ਜਿਤਨਾ ਕਿਰਦਾਰ ਸੂਫੀਆ ਇਕਰਾਮ ਦਾ, ਮੇਰਾ ਖਿਆਲ ਆ ਕਿ ਕਿਸੇ ਹੋਰ ਦਾ ਇਹਦੇ ਵਿੱਚ ਕਿਰਦਾਰ ਨਹੀਂ। ਕਿਉਂ ਕਿ ਅਗਰ ਅਸੀਂ ਥੋੜ੍ਹਾ ਜਿਹਾ, ਮੈਂ ਪਿੱਛੇ ਜਾਵਾਂਗਾ ਡਾਕਟਰ ਸਾਹਿਬ ਪਹਿਲੋਂ, ਫਿਰ ਮੈਂ ਬਾਅਦ 'ਚ ਇਸ ਨੂੰ ਆਉਣਾ, ਕਿ ਦੇਖੋ ਕਿ ਇਹ ਖਿੱਤਾ ਜਿਹੜਾ ਇੰਡੀਆ ਦਾ, ਇਸ ਇੰਡੀਆ ਦੇ ਖਿੱਤੇ ਦੇ ਵਿੱਚ ਮੁਖਤਲਿਫ ਅਦਵਾਰ ਗੁਜ਼ਰੇ ਆ ਔਰ ਉਹਨਾਂ ਦੇ ਵਿੱਚ ਮੁਖਤਲਿਫ ਬਾਦਸ਼ਾਹ ਜਿਹੜੇ ਆਏ, ਮੁਖਤਲਿਫ ਹਕੂਮਤਾਂ ਆਈਆਂ, ਔਰ ਜਿਹੜੇ ਵੀ ਬਾਦਸ਼ਾਹ ਜਾਂ ਹਕੂਮਤਾਂ ਆਈਆਂ, ਕੁਛ ਇਰਾਕ ਤੋਂ ਆਏ, ਕੁਛ ਈਰਾਨ ਤੋਂ ਆਏ, ਕੋਈ ਮੰਗੋਲ ਆਏ ਜਾਂ ਕੋਈ ਵੀ ਅਫਗਾਨਿਸਤਾਨ ਤੋਂ ਆਏ, ਜਿਹੜੇ ਵੀ ਬਾਦਸ਼ਾਹ ਆਏ ਉਹਨਾਂ ਨੇ ਆ ਕੇ ਇੱਥੇ ਆਪਣੀ ਜਿਹੜੀ ਉਹਨਾਂ ਦੀ ਆਪਣੀ ਜ਼ੁਬਾਨ ਸੀ ਉਸ ਨੂੰ ਜ਼ਿਆਦਾ ਦਰਬਾਰੀ ਜ਼ੁਬਾਨ ਪ੍ਰਮੋਟ ਕੀਤਾ ਔਰ ਉਸ ਦੇ ਉੱਤੇ ਜ਼ਿਆਦਾ ਜ਼ੋਰ ਦਿੱਤਾ। ਔਰ ਉਹਨਾਂ ਦੇ ਵਿੱਚ ਅਰਬੀ ਔਰ ਫਾਰਸੀ ਜਾਂ ਉਸ ਤੋਂ ਪਹਿਲੋਂ ਸੰਸਕ੍ਰਿਤ ਜ਼ੁਬਾਨ ਜਿਹੜੀ ਸੀ ਉਹਦੇ ਉੱਤੇ ਉਹ ਚੱਲ ਰਹੀ ਸੀ। ਪੰਜਾਬੀ ਜ਼ੁਬਾਨ ਜਿਹੜੀ ਸੀ ਹੈ ਸੀ ਇਸ ਖਿੱਤੇ 'ਚ, ਲੇਕਿਨ ਇੱਕ ਗੁਮਨਾਮ ਜ਼ੁਬਾਨ ਸੀ ਔਰ ਉਹ ਦਿਹਾਤ ਦੇ ਵਿੱਚ, ਪਿੰਡਾਂ ਦੇ ਵਿੱਚ ਜਾਂ ਜਿਸ ਤਰ੍ਹਾਂ ਕੋਈ ਦੂਰ ਦਰਾਜ਼ ਦੇ ਲੋਕ ਜਿਹੜੇ ਸੀ ਉਹਨਾਂ ਦੇ ਵਿੱਚ ਇਹ ਪੰਜਾਬੀ ਜ਼ੁਬਾਨ ਜਿਹੜੀ ਆ ਇਹ ਬੋਲੀ ਜਾ ਰਹੀ ਸੀ। ਲੇਕਿਨ ਦਰਬਾਰਾਂ ਦੇ ਵਿੱਚ ਜਾਂ ਮੁਖਤਲਿਫ ਹਕੂਮਤ ਲੈਵਲ ਦੇ ਉੱਤੇ ਇਹਦੀ ਕੋਈ ਸ਼ਨਾਸਾਈ ਨਹੀਂ ਸੀ। ਤੇ ਫਿਰ ਜਿਹੜੇ ਉਹ ਬਾਦਸ਼ਾਹ ਆਏ, ਜਿਨ੍ਹਾਂ ਦੀਆਂ ਹਕੂਮਤਾਂ ਆਈਆਂ, ਉਹਨਾਂ ਨੇ ਆ ਕੇ ਜਿਹੜੀ ਮਾਦਰੀ ਜ਼ੁਬਾਨ ਸੀ ਉਸ ਜ਼ੁਬਾਨ ਨੂੰ ਜ਼ਿਆਦਾ ਅੱਗੇ ਲਿਆਂਦਾ ਔਰ ਅਰਬੀ ਔਰ ਫਾਰਸੀ ਨੂੰ ਇਹ ਆ ਕੇ ਜ਼ਿਆਦਾ ਲੋਕਾਂ ਦੇ ਵਿੱਚ ਦਰਬਾਰੀ ਜ਼ੁਬਾਨ ਦੇ ਤੌਰ 'ਤੇ ਪੇਸ਼ ਕੀਤਾ। ਲੇਕਿਨ ਉਹਦੇ ਨਾਲ ਉਸੇ ਇਲਾਕੇ ਦੇ ਵਿੱਚੋਂ, ਅਰਬ ਦੇ ਇਲਾਕੇ ਦੇ ਵਿੱਚੋਂ, ਇਰਾਕ, ਈਰਾਨ ਦੇ ਇਲਾਕੇ ਦੇ ਵਿੱਚੋਂ, ਅਫਗਾਨਿਸਤਾਨ ਜਾਂ ਉਜ਼ਬੇਕਿਸਤਾਨ, ਮੁਖਤਲਿਫ ਇਲਾਕਿਆਂ ਦੇ ਵਿੱਚੋਂ ਸੂਫੀਆ ਇਕਰਾਮ ਵੀ ਇੱਥੇ ਤਸ਼ਰੀਫ ਲੈ ਕੇ ਆਏ। ਉਹਨਾਂ ਦਾ ਬੜਾ ਕਮਾਲ ਇਹ ਸੀ ਕਿ ਸੂਫੀਆ ਇਕਰਾਮ ਨੇ ਆ ਕੇ ਇੱਥੇ ਦੇ ਲੋਕਾਂ ਨੂੰ ਆਪਣੀ ਜ਼ੁਬਾਨ ਦੇ ਨਾਲ ਦੀਨ ਨਹੀਂ ਸਮਝਾਇਆ। ਇਹਨਾਂ ਲੋਕਾਂ ਨੂੰ ਜਿਹੜੀ ਜ਼ੁਬਾਨ ਇਹ ਬੋਲਦੇ ਸੀ ਉਸ ਜ਼ੁਬਾਨ ਨੂੰ ਪ੍ਰਮੋਟ ਕੀਤਾ। ਉਹਨਾਂ ਨੇ ਦੇਖੋ ਕਿ ਉਹਦੀ ਇੱਕ ਮਿਸਾਲ ਆ ਕਿ ਆਪਣੇ ख्वाजा मोइनुद्दीन चिश्ती ਸਾਹਿਬ ਅਜਮੇਰ ਸ਼ਰੀਫ ਦੇ ਵਿੱਚ ਤਸ਼ਰੀਫ ਲੈ ਕੇ ਆਏ। ਜਿਸ ਵੇਲੇ ਇੱਥੇ ਤਸ਼ਰੀਫ ਲੈ ਕੇ ਆਏ, ਇੱਥੇ ਦੀ ਉਹ ਪ੍ਰਿਥਵੀ ਰਾਜਾ ਚੌਹਾਨ ਜਿਹੜਾ ਉਹਦੀ ਉਸ ਵੇਲੇ ਹਕੂਮਤ ਸੀ, ਇੱਥੇ ਦੀ ਜ਼ੁਬਾਨ, ਇੱਥੇ ਦਾ ਕਲਚਰ, ਇੱਥੇ ਦੀ ਜਿਹੜੀ ਸਕਾਫਤ ਸੀ ਉਹ ਉਸ ਤੋਂ ਉਹ ਵਾਕਿਫ ਨਹੀਂ ਸੀ। ਇੱਥੇ ਆ ਕੇ ਕੁਝ ਵਕਤ ਗੁਜ਼ਾਰਿਆ, ਲੇਕਿਨ ਆਪਣੀ ਜੋ ਡਿਊਟੀ ਜਿਸ ਮਕਸਦ ਵਾਸਤੇ ਆਇਆ ਸੀ ਉਹ ਮਕਸਦ 'ਚ ਕਾਮਯਾਬ ਨਹੀਂ ਹੋ ਸਕੇ। ਫਿਰ ਆਪ ਵਾਪਸ ਫਿਰ ਉਸ ਵੇਲੇ ਇਸਲਾਮ ਦਾ ਜਾਂ ਸੂਫੀਜ਼ਮ ਦਾ ਜਾਂ ਤਸਵਫ ਦਾ ਕੈਪੀਟਲ ਜਿਹੜਾ ਸੀ ਜਾਂ ਦਾਰਲ ਹਕੂਮਤ ਜਿਹੜਾ ਸੀ ਉਹ ਬਗਦਾਦ ਸ਼ਰੀਫ ਸੀ।
ਫਿਰ ਆਪ ਵਾਪਸ ਤਸ਼ਰੀਫ ਲੈ ਕੇ ਗਏ ਬਗਦਾਦ ਸ਼ਰੀਫ ਆਪਣੇ ਕੈਪੀਟਲ ਦੇ ਵਿੱਚ। ਉੱਥੇ ਜਾ ਕੇ ਆਪਣੇ ਦਾਰੁਲ ਖਿਲਾਫਾ ਦੇ ਵਿੱਚ ਜਾ ਕੇ ਹਜ਼ੂਰ ਗੌਸ ਸਕਲੈਨ ਸੈਯਦ ਅਬਦੁਲ ਕਾਦਰ ਜਿਲਾਨੀ ਆਪ ਦੀ ਖਿਦਮਤ 'ਚ ਹਾਜ਼ਰ ਹੋਏ। ਉੱਥੇ ਮਸ਼ਾਵਰਤ ਹੋਈ। ਮਸ਼ਾਵਰਤ ਦੇ ਵਿੱਚ ਇਹ ਤੈਅ ਪਾਇਆ ਕਿ ਉਹਨਾਂ ਲੋਕਾਂ ਨੂੰ ਅਗਰ ਉੱਥੇ ਜਾ ਕੇ ਤੁਸੀਂ ਆਪਣੀ ਗੱਲ ਸੁਣਾਉਣੀ ਚਾਹੁੰਦੇ ਹੋ ਤੇ ਉਹਨਾਂ ਦੀ ਜ਼ੁਬਾਨ ਇਖਤਿਆਰ ਕਰੋ। ਫਿਰ ਉੱਥੇ ਬੈਠ ਕੇ ਫਿਰ ਆ ਕਿ ख्वाजा मोइनुद्दीन चिश्ती आपने पंजाबी ਜ਼ੁਬਾਨ, ਪੰਜਾਬੀ ਕਲਚਰ, ਸਕਾਫਤ ਜਾਂ ਜੋ ਇਸ ਇਲਾਕੇ ਦਾ ਉਸ ਵੇਲੇ ਸੀ ਅਦਵਾਰ ਇੱਥੇ ਚੱਲਦੇ ਉਹ ਲੈ ਔਰ ਬਕਾਇਦਾ ਫਿਰ ਇੱਥੇ ਮਿਊਜ਼ਿਕ ਦੇ ਨਾਲ ਆਸ਼ਨਾਈ ਕੀਤੀ ਔਰ ਮੁਖਤਲਿਫ ਫਿਰ ਆ ਕਿ ਚੀਜ਼ਾਂ ਜਿਹੜੀਆਂ ਕਵਾਲਾ ਜਿਹੜੀ ਅੱਜ ਕੌਲ ਬਿਆਨ ਕੀਤੇ ਜਾਂਦੇ ਆ ਉਹਨਾਂ ਨੂੰ ਆ ਕੇ ਤਿਆਰ ਕਰਕੇ ਆ ਕੇ ਇੱਥੇ ਆ ਕੇ ਦੀਨ ਨੂੰ ਫੈਲਾਇਆ ਔਰ ਪੰਜਾਬੀ ਜ਼ੁਬਾਨ 'ਚ। ਔਰ ਇਸ ਪੰਜਾਬੀ ਜ਼ੁਬਾਨ ਨੂੰ ਪ੍ਰਮੋਟ ਕਰਨ ਦੇ ਵਿੱਚ ਕਵਾਲੀ ਆ, ਦੋੜੇ ਆ, ਕਾਫੀਏ ਆ ਜਿਹੜੇ ਬਜ਼ੁਰਗਾਂ ਨੇ ਦੀਨ ਨੇ ਲਿਖੇ। ਵਰਨਾ ਕਿਸੇ ਨੇ ਪੰਜਾਬੀ ਜ਼ੁਬਾਨ ਸਿਰਫ ਆਪਸ ਦੇ ਵਿੱਚ ਗੱਲਬਾਤ ਵਾਸਤੇ ਪੰਜਾਬੀ ਜ਼ੁਬਾਨ ਰਹਿ ਜਾਣੀ ਸੀ, ਲੇਕਿਨ ਉਹਨਾਂ ਨੇ ਮੁਖਤਲਿਫ ਅਕਵਾਲ ਜਿਹੜੇ ਸੀ ਜਾਂ ਦੋੜੇ ਜਾਂ ਕਾਫੀਆਂ ਜਾਂ 12 ਮਾਹੇ ਉਹ ਇਸ ਤਰ੍ਹਾਂ ਲਿਖੇ ਲੋਕਾਂ ਦੇ ਵਿੱਚ ਉਹ ਆਮ ਹੋਏ। ਲੋਕਾਂ 'ਚ ਜਿਸ ਵੇਲੇ ਆਮ ਹੋਏ ਲੋਕਾਂ ਦੇ ਘਰਾਂ ਦੇ ਵਿੱਚ ਦਰਬਾਰਾਂ ਦੇ ਵਿੱਚ ਅਮੀਰ ਖੁਸਰੋ ਸਾਹਿਬ ਨੇ ਵੀ ਦੇਖੋ ਜਾਂ ਬਾਕੀ ਵੀ ਔਲੀਆ ਇਕਰਾਮ ਨੇ ਇੱਥੇ ਫਿਰ ਉਸ ਜ਼ੁਬਾਨ ਨੂੰ ਪ੍ਰਮੋਟ ਕੀਤਾ। ਬਾਬਾ ਫਰੀਦ ਸਾਹਿਬ ਦਾ ਜਿਸ ਤਰ੍ਹਾਂ ਇਹਨਾਂ ਨੇ ਜ਼ਿਕਰ ਕੀਤਾ ਸ਼ਾਹ ਸਾਹਿਬ ਨੇ ਕਿਬਲਾ ਨੇ ਕਿ ਬਾਬਾ ਫਰੀਦ ਸਾਹਿਬ ਉਸ ਵਕਤ ਜਿਹੜਾ ਦੌਰ ਚੱਲ ਰਿਹਾ ਸੀ ਕਿ ਉਸ ਜਗ੍ਹਾ ਦੇ ਉੱਤੇ ਬੈਠੇ ਸੀ ਉਹ ਗੇਟਵੇ ਸੀ। ਗੇਟਵੇ ਕਿਹਦਾ ਸੀ? ਏਸ਼ੀਆ ਦਾ ਜਾਂ ਦਿੱਲੀ ਦਾ ਜਾਂ ਸਿੰਧ ਦਾ ਪਾਕਪਤਨ ਸ਼ਰੀਫ। ਜਿਸ ਨੇ ਵੀ ਗੁਜ਼ਰਨਾ ਸੀ ਉੱਥੋਂ ਹੋ ਕੇ ਗੁਜ਼ਰਨਾ ਸੀ, ਉੱਥੋਂ ਹਰ ਜ਼ੁਬਾਨ ਦੇ ਆਦਮੀ ਨੇ ਗੁਜ਼ਰਨਾ ਸੀ ਔਰ ਹਰ ਮਜ਼ਹਬ ਦੇ ਆਦਮੀ ਨੇ ਗੁਜ਼ਰਨਾ ਸੀ। ਬਾਬਾ ਫਰੀਦ ਸਾਹਿਬ ਨੇ ਇੱਕ ਇੰਟਰਫੇਸ ਦਾ ਉੱਥੇ ਸੰਗੇ ਬੁਨਿਆਦ ਰੱਖਿਆ ਕਿ ਜਿਹਦੇ ਵਿੱਚ ਆਪ ਨੇ ਪਰਹੇਜ਼ ਨਹੀਂ ਕੀਤੀ ਕਿ ਹਿੰਦੂ ਆ, ਸਿੱਖ ਆ, ਈਸਾਈ ਆ, ਮੁਸਲਮਾਨ ਆ ਜਾਂ ਇਹ ਫਾਰਸੀ ਬੋਲਦਾ ਜਾਂ ਅਰਬੀ ਬੋਲਦਾ ਜਾਂ ਪੰਜਾਬੀ ਬੋਲਦਾ। ਆਪ ਨੇ ਇੱਕ ਮਰਕਜ਼ ਕਾਇਮ ਕੀਤਾ। ਉਸ ਮਰਕਜ਼ ਦੇ ਵਿੱਚ ਮੁਲਤਾਨ ਤੋਂ ਵੀ ਜਿਹੜੇ ਸੀ ਔਰ ਦਿੱਲੀ ਤੋਂ ਠੱਠੇ ਤੱਕ ਜਿਹੜਾ ਜਾਂ ਮੁਖਤਲਿਫ ਅਫਗਾਨਿਸਤਾਨ ਦੇ ਇਲਾਕੇ ਜਾਂ ਕਿ ਈਰਾਨ ਔਰ ਇਰਾਕ ਦੇ ਇਲਾਕੇ ਉੱਥੇ ਆਪਣੇ ਰਵਾਬਤ ਬਣਾਏ ਔਰ ਉੱਥੋਂ ਫਿਰ ਬਜ਼ੁਰਗਾਂ ਨੇ ਦੀਨ ਇਸ ਇਲਾਕੇ 'ਚ ਆਏ। ਉਹਨਾਂ ਨੇ ਆ ਕੇ ਇੱਕ ਇਹਦਾ ਸੰਗੇ ਬੁਨਿਆਦ ਰੱਖਿਆ ਕਿ ਜਿੱਥੇ ਹਰ ਕਿਸਮ ਦਾ ਜਿਹੜਾ ਸੀ ਇਹ ਆ ਕਿ ਇਨਸਾਨ ਆ ਕੇ ਇੱਕ ਇਨਸਾਨੀਅਤ ਦਾ ਦਰਸ ਦਿੱਤਾ ਕਿ ਉਹ ਉੱਥੇ ਆ ਕੇ ਇਕੱਠੇ ਹੋ ਕੇ ਬੈਠੇ ਆ। ਉਹਨਾਂ ਨੇ ਕੋਈ ਫਰਕ ਨਹੀਂ ਰੱਖਿਆ ਕਿ ਇਹ ਹਿੰਦੂ ਆ, ਸਿੱਖ ਆ, ਈਸਾਈ ਆ ਜਾਂ ਸਾਡੇ ਆਪਣੇ ਮਜ਼ਹਬ ਦੇ ਹਿਸਾਬ ਨਾਲ ਸ਼ੀਆ, ਸੁੰਨੀ, ਵਹਾਬੀ ਨਹੀਂ। ਆਪ ਨੇ ਕਿਹਾ ਇੱਕ ਇਨਸਾਨ ਆ। ਤੇ ਫਿਰ ਦਰਵੇਸ਼ਾਂ ਨੇ, ਬਜ਼ੁਰਗਾਂ ਨੇ, ਦੀਨ ਨੇ ਇੱਕ ਇਨਸਾਨੀਅਤ ਦਾ ਦਰਸ ਦਿੱਤਾ। ਉਹਦੇ ਨਾਲ ਜਿਹੜੇ ਲੋਕ ਇੱਥੇ ਦੇ ਮੁਕਾਮੀ ਲੋਕ ਸੀ, ਗਰੀਬ ਲੋਕ ਸੀ, ਪੰਜਾਬੀ ਜ਼ੁਬਾਨ ਬੋਲਣ ਵਾਲੇ ਸੀ, ਉਹ ਆਪ ਦੇ ਨਾਲ ਅਟੈਚ ਹੋਏ। ਆਪ ਨੇ ਉਹਨਾਂ ਨੂੰ ਦਰਸ ਜਿਹੜਾ ਦਿੱਤਾ ਫਿਰ ਉਹਨਾਂ ਦੀ ਜ਼ੁਬਾਨ 'ਚ ਦਿੱਤਾ। ਜਿਸ ਵੇਲੇ ਉਹ ਦਰਸ ਦਿੱਤਾ ਕਿ ਦੇਖੋ ਅੱਜ ਉਹਦਾ ਨਤੀਜਾ ਕਿ ਅੱਜ ਇਸ ਬਰੇ ਸਗੀਰ ਦੇ ਵਿੱਚ ਜਿਤਨਾ ਵੀ ਤਸੱਵਫ ਆ ਉਹ ਜ਼ਿਆਦਾਤਰ ਪੰਜਾਬੀ ਜ਼ੁਬਾਨ ਦੇ ਵਿੱਚ ਬਿਆਨ ਕੀਤਾ ਜਾ ਰਿਹਾ। ਹਾਲਾਂਕਿ ਤਸੱਵਫ ਜਿਹੜਾ ਵਾ, ਦੀਨ ਜਿਹੜਾ ਵਾ ਉਹ ਤਾਂ ਅਰਬੀ ਜ਼ੁਬਾਨ ਦੇ ਵਿੱਚ ਅਰਬ ਤੋਂ, ਲੇਕਿਨ ਉੱਥੋਂ ਚੱਲ ਕੇ ਤਸੱਵਫ ਦਾ ਦਾਰੁਲ ਖਿਲਾਫਾ ਜਿਹੜਾ ਫਿਰ ਬਗਦਾਦ ਸ਼ਰੀਫ ਜਾਂ ਇਰਾਕ ਦਾ ਇਲਾਕਾ ਬਣਿਆ। ਉੱਥੇ ਫਿਰ ਫਾਰਸੀ ਔਰ ਅਰਬੀ ਦੇ ਵਿੱਚ ਤੁਹਾਨੂੰ ਜ਼ਿਆਦਾ ਜਿਹੜਾ ਤਸੱਵਫ ਮਿਲੇਗਾ। ਲੇਕਿਨ ਮੇਰੇ ਖਿਆਲ ਦੇ ਵਿੱਚ ਅਗਰ ਦੇਖਿਆ ਜਾਵੇ ਕਿ ਅਗਰ ਜਿਹੜਾ ਇੰਡੀਆ ਪਾਕਿਸਤਾਨ ਦੇ ਵਿੱਚ ਜਿਹੜਾ ਤਸੱਵਫ ਆ ਉਹ ਪੰਜਾਬੀ ਜ਼ੁਬਾਨ ਦੇ ਵਿੱਚ ਤੁਹਾਨੂੰ ਉਰਦੂ 'ਚ ਨਹੀਂ ਮਿਲੇਗਾ, ਫਾਰਸੀ 'ਚ ਹੈ ਠੀਕ ਆ, ਲੇਕਿਨ ਬਜ਼ੁਰਗਾਂ ਨੇ ਦੀਨ ਨੇ ਇਹਦੇ ਉੱਤੇ ਕੰਮ ਕੀਤਾ ਇੱਥੇ। ਲੇਕਿਨ ਜ਼ਿਆਦਾ ਤਸੱਵਫ ਨੂੰ ਪੰਜਾਬੀ ਜ਼ੁਬਾਨ ਦੇ ਵਿੱਚ ਬਿਆਨ ਕੀਤਾ ਤਾਂ ਕਿ ਸਾਡੇ ਲੋਕਾਂ ਨੂੰ ਉਹਦੀ ਸਮਝ ਆ ਸਕੇ। ਔਰ ਉਹਦੇ ਮੁਤਾਬਕ ਜਦੋਂ ਸਾਡੇ ਜ਼ਿਕਰ ਅਛਾਈ ਦਾ ਇੱਕ ਪੈਗਾਮ ਪਹੁੰਚਿਆ, ਇੱਕ ਭਾਈਚਾਰੇ ਦਾ ਪੈਗਾਮ ਜਿਹੜਾ ਬਾਬਾ ਫਰੀਦ ਸਾਹਿਬ ਨੇ ਦਿੱਤਾ, ख्वाजा मोइनुद्दीन चिश्ती ਸਾਹਿਬ ਨੇ ਦਿੱਤਾ ਜਾਂ ਬੁੱਲੇ ਸ਼ਾਹ ਸਾਹਿਬ ਨੇ ਦਿੱਤਾ ਜਾਂ ਸੁਲਤਾਨ ਬਾਹੂ ਸਾਹਿਬ ਨੇ ਦਿੱਤਾ ਜਾਂ ਫਿਰ ਉਸ ਤੋਂ ਬਾਅਦ ਬਾਬਾ ਨਾਨਕ ਸਾਹਿਬ ਨੇ ਕਿ ਅਵਲ ਅੱਲਾ ਨੂਰ ਅਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਥੀ ਸਭ ਜਗ ਉਪਜਿਆ ਕੌਣ ਭਲੇ ਕੌਣ ਮੰਦੇ। ਕਿ ਯਾਨੀ ਇਹ ਪੈਗਾਮ ਜਿਹੜਾ ਇੱਕ ਦਰਸ ਜਿਹੜਾ ਸੀ ਮੁਹੱਬਤ ਦਾ, ਇਹ ਬਜ਼ੁਰਗਾਂ ਨੇ ਦੀਨ ਔਲੀਆ ਇਕਰਾਮ ਨੇ ਇਸ ਤਰੀਕੇ ਦੇ ਨਾਲ ਸਾਡੇ ਜ਼ਿਕਰ ਪਹੁੰਚਾਇਆ, ਸਾਡੇ ਦਿਲਾਂ 'ਚ ਘਰ ਕਰ ਗਿਆ। ਅੱਜ ਦੇਖੋ ਕਿ ਇਸ ਪੂਰੇ ਇਸ ਬਰੇ ਸਗੀਰ ਦੇ ਵਿੱਚ ਇੱਕ ਭਾਈਚਾਰੇ ਦੀ ਫਜ਼ਾ ਅਗਰ ਕਾਇਮ ਆ ਤੇ ਦਰਬਾਰੀ ਨਿਜ਼ਾਮ ਦੇ ਵਿੱਚ ਕਾਇਮ ਆ ਕਿ ਜਿਸ ਦਰਬਾਰੀ ਨਿਜ਼ਾਮ ਦੇ ਵਿੱਚ ਦੇਖੋ ਕਿ ਬਾਬਾ ਫਰੀਦ ਸਾਹਿਬ ਦੇ ਤੁਸੀਂ ਤਮੀਜ਼ ਨਹੀਂ ਕਰ ਸਕਦੇ ਕਿ ਉੱਥੇ ਹਿੰਦੂ ਜਾ ਰਿਹਾ, ਉੱਥੇ ਸਿੱਖ ਜਾ ਰਿਹਾ, ਉੱਥੇ ਮੁਸਲਮਾਨ ਜਾ ਰਿਹਾ, ਉੱਥੇ ਸਾਰੇ ਜਾ ਰਹੇ। ਕਿਉਂ ਕਿ ਆਪ ਦੀ ਤਾਲੀਮ ਹੀ ਇਹ ਸੀ ਕਿ ਇੰਟਰਫੇਸ ਦੇ ਹਿਸਾਬ ਨਾਲ
ਕਿ ਸਾਰੇ ਮੇਰੇ ਕੋ ਆਓ ਤਾਂ ਕਿ ਇੱਕ ਅਛਾਈ ਦੀ ਜਿਹੜੀ ਆ ਦੁਨੀਆ ਦੇ ਉੱਤੇ ਉਹ ਕਾਇਮ ਕੀਤੀ ਜਾ ਸਕੇ। ਬਹੁਤ ਸੋਹਣਾ ਜੀ। ਸ਼ਾਹ ਸਾਹਿਬ ਨੇ ਬੜੇ ਸੋਹਣੇ ਢੰਗ ਨਾਲ ਬਹੁਤ ਖੂਬਸੂਰਤ ਤਰੀਕੇ ਨਾਲ ਸੂਫੀਜ਼ਮ ਦਾ ਔਰ ਪੰਜਾਬੀ ਦਾ ਆਪਸ ਵਿੱਚ ਜਿਹੜਾ ਇੱਕ ਸੰਬੰਧ ਹੈ ਉਸ ਉੱਤੇ ਗੱਲ ਕੀਤੀ ਹੈ। ਸਾਡੇ ਨਾਲ ਬੜੀ ਖੂਬਸੂਰਤ ਹਸਤੀ ਮੌਜੂਦ ਨੇ, ਡਾਕਟਰ ਖਾਲਿਦ ਮਹਿਮੂਦ ਸਾਹਿਬ, ਬਹੁਤ ਬੜੇ ਖੋਜਕਾਰ ਨੇ ਔਰ ਬਹੁਤ ਖੂਬਸੂਰਤ ਦਾਨਿਸ਼ਵਰ ਨੇ, ਸੂਝਵਾਨ ਨੇ, ਔਰ ਉਹਨਾਂ ਦੀਆਂ ਇਹ ਜਿਹੜੀਆਂ ਸੇਵਾਵਾਂ ਹੈਗੀਆਂ ਨੇ ਇਹਨਾਂ ਨੂੰ ਮੰਨਿਆ ਗਿਆ ਔਰ ਇਹਨਾਂ ਨੂੰ ਗੌਰਮੈਂਟ ਆਫ ਪਾਕਿਸਤਾਨ ਨੇ ਤਮਗਾ ਇਮਤਿਆਜ਼ ਦਿੱਤਾ। ਇਹਨਾਂ ਲਈ ਕਲੈਪਿੰਗ ਕੀਤੀ ਜਾਏ। ਔਰ ਇਹਨਾਂ ਦੀ ਖਸੂਸੀ ਨਿਗਾਹ ਹੈ ਨਵੀਂ ਪੀੜ੍ਹੀ ਦੇ ਜਿਹੜੇ ਮਸਾਇਲ ਨੇ ਉਹਨਾਂ ਦੇ ਉੱਤੇ। ਤਾਂ ਮੈਂ ਸਮਝਣਾ ਵਾ ਕਿ ਨਵੀਂ ਪੀੜ੍ਹੀ ਦਾ ਜਿਹੜਾ ਸਭ ਤੋਂ ਵੱਡਾ ਮਸਲਾ ਹੈਗਾ ਉਹ ਨਵੀਂ ਪੀੜ੍ਹੀ ਅੰਦਰ ਹੁਸੜ ਹੈ। ਅਜੋਕੇ ਸਮੇਂ ਦੀ ਜਿਹੜੀ ਨਵੀਂ ਜਨਰੇਸ਼ਨ ਹੈ ਉਸ ਦੇ ਵਿੱਚ ਕੀ ਹੈ? ਹੁਸੜ ਹੈ। ਤਾਂ ਸਵਾਲ ਹੈ ਇਹਨਾਂ ਨੂੰ ਪੁੱਛਾਂਗੇ ਕਿ ਜੇ ਤੁਸੀਂ ਦੱਸੋ ਕਿ ਨਵੀਂ ਪੀੜ੍ਹੀ ਅੰਦਰ ਜਿਹੜਾ ਹੁਸੜ ਹੈ ਇਹ ਕੀ ਸਮਝਦੇ ਹੋ, ਇਹਦੀ ਕੀ ਵਜ੍ਹਾ ਹੈ ਤੇ ਇਸ ਸੂਰਤ ਹਾਲ ਤੋਂ ਅਸੀਂ ਕਿਵੇਂ ਨਿਕਲ ਸਕਦੇ ਹਾਂ? ਸਾਡੀ ਨਵੀਂ ਪੀੜ੍ਹੀ ਕਿਵੇਂ ਇਸ ਤੋਂ ਨਿਕਲ ਸਕਦੀ ਹੈਗੀ? ਥੈਂਕ ਯੂ। अस्सलाम वालेकुम जी। डॉक्टर साहब जैसे तुसी सवाल किया ਉਹਦੇ 'ਚ ਮੈਂ ਸਭ ਤੋਂ ਪਹਿਲੇ अर्ज करना चाह रहा कि दुनिया के अंदर इस टाइम तकरीबन 7000 ਜ਼ੁਬਾਨਾਂ बोलियां जा रही हैं और पंजाबी ਜ਼ੁਬਾਨ दुनिया दियां 20 बड़ियां ਜ਼ੁਬਾਨਾਂ 'ਚ शामिल है। सब तो पहले सानू इस चीज़ ਨੂੰ समझना चाहिए। लेकिन ਉਹਦੇ बावजूद वक्त ਦੇ ਨਾਲ ਪੰਜਾਬੀ ਬੋਲਣ ਵਾਲਿਆਂ ਦੀ ਤਾਦਾਦ ਖਤਮ ਹੋ ਰਹੀ। ਲੈਂਗੁਏਜ ਦੀ ਜਾਂ ਜ਼ੁਬਾਨ ਦੀ ਤਾਲੀਮ ਦੇ ਅੰਦਰ ਅਸੀਂ ਇਹਨੂੰ ਕਹਿੰਦੇ ਹਾਂ ਲੈਂਗੁਏਜ ਡੈਥ, ਜ਼ੁਬਾਨ ਦੀ ਮੌਤ ਹੋ ਜਾਣਾ। ਮਗਰ ਇਹ ਅਜੀਬ ਸੂਰਤ ਹਾਲ ਹੈ ਕਿ ਅਗਰ ਪੰਜਾਬੀ ਦਾ ਅਸੀਂ ਸਰਵੇ ਕਰਨੇ ਹਾਂ ਤੇ ਸਿਰਫ ਪਾਕਿਸਤਾਨ ਦੇ ਸੂਬਾ ਪੰਜਾਬ ਦੇ ਅੰਦਰ ਤਕਰੀਬਨ 100 ਮਿਲੀਅਨ ਪੰਜਾਬੀ ਰਹਾਇਸ਼ ਪਜ਼ੀਰ ਹੈ। ਹਿੰਦੁਸਤਾਨ ਦੇ ਪੰਜਾਬ ਦੇ ਅੰਦਰ ਤਕਰੀਬਨ 33 ਤੋਂ 35 ਮਿਲੀਅਨ ਪੰਜਾਬੀ ਇਸ ਟਾਈਮ ਰਹਿ ਰਿਹਾ। ਔਰ ਅਗਰ ਅਸੀਂ ਡਾਇਸਪੋਰਾ ਦੀ ਗੱਲ ਕਰੀਏ, ਜਿਹੜੇ ਪੰਜਾਬੀ ਦੂਸਰੇ ਮੁਲਕਾਂ 'ਚ ਆਬਾਦ ਨੇ, ਕੈਨੇਡਾ, UK, ਅਮਰੀਕਾ, ਸਾਊਥ ਅਫਰੀਕਾ, ਕੇਨੀਆ, ਮਲੇਸ਼ੀਆ, ਇੰਡੋਨੇਸ਼ੀਆ, ਔਰ ਉਹ ਵੀ ਤਕਰੀਬਨ ਮਿਲੀਅਨਸ ਦੇ ਅੰਦਰ ਨੇ। ਮਗਰ ਉਹਦੇ ਬਾਵਜੂਦ 1951 ਦੀ ਜਿਹੜੀ ਮਰਦਮਸ਼ੁਮਾਰੀ ਪਾਕਿਸਤਾਨ 'ਚ ਹੋਈ, ਪਾਕਿਸਤਾਨ ਦੇ ਅੰਦਰ 57% ਪੰਜਾਬੀ ਸਪੀਕਰ ਸਨ ਔਰ ਬਦਕਿਸਮਤੀ ਦੇ ਨਾਲ 2023 ਦੀ ਜਿਹੜੀ ਮਰਦਮਸ਼ੁਮਾਰੀ ਹੈ ਉਹਦੇ 'ਚ ਉਹ 57% ਕਮ ਹੋ ਕੇ 36% ਤੇ ਆ ਗਿਆ। ਇਹਦੀ ਸਭ ਤੋਂ ਬੜੀ ਵਜ੍ਹਾ ਇੰਟਰਨੈਸ਼ਨਲਾਈਜੇਸ਼ਨ, ਟੈਕਨੋਲੋਜਾਈਜੇਸ਼ਨ, ਮੈਕਡੋਨਲਡਾਈਜੇਸ਼ਨ। थैंक यू, थैंक यू। और असी इन्हां चीज़ां दे अंदर इस कदर गुम हो गए कि असी अपने कल्चर नूं बिल्कुल भुल गए। ਉਹਦੇ ਵਿੱਚ ਚूँकि तुसी नई जनरेशन ਦੀ ਗੱਲ ਕੀਤੀ, नई पीढ़ी ਦੀ ਗੱਲ ਕੀਤੀ, ਤੇ नई पीढ़ी ਜਦੋਂ ਇਹਨਾਂ ਚੀਜ਼ਾਂ ਦੇ ਅੰਦਰ ਇਸ ਕਦਰ ਇਨਵੋਲਵ ਹੋ ਗਈ ਕਿ ਸੁਬਹ ਸਵੇਰੇ ਜਾਗਣ ਦਾ ਕਲਚਰ ਖਤਮ ਹੋ ਗਿਆ। ਜਿਹੜਾ ਵਾਰਿਸ ਸ਼ਾਹ ਨੇ ਕਿਹਾ, ਚਿੜੀ ਚੂਕ ਦੀ ਨਾਲ ਜੋ ਟੁਰੇ ਪਾਂਦੀ, ਪਈਆਂ ਦੁੱਧ ਦੇ ਵਿੱਚ ਮਧਾਣੀਆਂ ਨੇ, ਇੱਕ ਨਾ ਉੱਠ ਕੇ ਰੇੜਕਾ ਪਾ ਦਿੱਤਾ, ਇੱਕ ਨਾ ਲੱਭਦੀਆਂ ਫਿਰਨ ਮਧਾਣੀਆਂ। ਸੋ ਅੱਜ ਦੀ ਸੁਬਹ ਨਾ ਤੇ ਕੋਈ ਬੜੀ ਸੁਬਹ ਸਫ਼ਰ ਤੇ ਚੱਲਦਾ ਔਰ ਨਾ ਹੀ ਸਾਡੀਆਂ ਮਾਵਾਂ, ਸਾਡੀਆਂ ਬੀਬੀਆਂ ਉੱਠ ਕੇ ਤੇ ਮਧਾਣੀਆਂ ਰੇੜਕੇ ਵਾਸਤੇ ਪਾਉਂਦੀਆਂ। ਲਿਹਾਜ਼ਾ ਸਾਡੀ ਨਵੀਂ ਪੀੜ੍ਹੀ ਸੁੱਤੀ ਹੈ ਔਰ ਉਹਦੇ ਸੌਣ ਦਾ ਇਹ ਨਤੀਜਾ ਨਿਕਲ ਰਿਹਾ ਕਿ ਅਸੀਂ ਆਪਣੀ ਜ਼ੁਬਾਨ, ਆਪਣੇ ਕਲਚਰ, ਹੱਤਾ ਕਿ ਆਪਣੇ ਮਜ਼ਹਬ ਤੋਂ ਬਹੁਤ ਪਿੱਛੇ ਹਟਦੇ ਜਾ ਰਹੇ। 2007-8 ਦੇ ਅੰਦਰ ਡੇਵਿਡ ਕ੍ਰਿਸਟਲ ਨੇ ਇੱਕ ਕਿਤਾਬ ਲਿਖੀ, ਜਦੋਂ ਮੋਬਾਈਲਸ ਦੇ ਉੱਤੇ ਟੈਕਸਟ ਮੈਸੇਜਿੰਗ ਬਹੁਤ ਜ਼ਿਆਦਾ ਫੈਸ਼ਨ ਬਣੀ। ਉਹਨੇ ਇੱਕ ਕਿਤਾਬ ਲਿਖੀ ਦ ਗ੍ਰੇਟ ਡਿਬੇਟ, ਔਰ ਉਹਦਾ ਜਿਹੜਾ ਟੌਪਿਕ ਸੀ, ਟਾਈਟਲ ਸੀ, ਉਹ ਵੀ ਉਹਨੇ ਟੈਕਸਟ ਲੈਂਗੁਏਜ 'ਚ ਲਿਖਿਆ ਔਰ ਪੂਰੀ ਦੀ ਪੂਰੀ ਕਿਤਾਬ ਟੈਕਸਟ ਲੈਂਗੁਏਜ 'ਚ ਲਿਖੀ। ਜੈਸੇ ਗ੍ਰੇਟ GREAT ਨਹੀਂ ਲਿਖਿਆ ਉਹਨੇ, GR ਔਰ ਨਿਊਮੈਰੀਕਲ 8 ਪਾ ਦਿੱਤਾ
और डिबेट DB और अगे न्यूमेरिकल 8 पाया। और उस किताब ने इतनी शोहरत पाई कि न्यूजीलैंड के अंदर बच्चों ने, नवी पीढ़ी ने टैक्सट लैंग्वेजेस बहुत ज़्यादा करनी शुरू कर दी। तो न्यूजीलैंड के स्कूल बोर्ड ने 2010 के अंदर ये इजाज़त दी कि अगर स्टूडेंट्स चाहन तो वो टैक्सट लैंग्वेज के अंदर अपना पेपर हल कर सकते हैं। अगर दुनिया जुबानां नूं महफूज करन वास्ते इतना कुछ कर रही है तो क्या असी अपने बच्चों नूं पंजाबी दे विच बोलन तो इलावा पढ़ान और लिखान का काम नहीं कर सकते? और अगर असी वो नहीं करांगे तो फिर नो डाउट क्रिएटिविटी होंदी रहेगी, लोग लिखते रहेंगे, लेकिन जिहड़ी स्टेट की ओनरशिप है, जिहड़ा स्टेट का रोल है, अगर वो इहदे च शामिल नहीं होएगा तो आहिस्ता आहिस्ता असीं इस जुबान तो हट जावांगे। लेकिन दुख की बात यह है कि डेड लैंग्वेज उस लैंग्वेज नूं कहंदे ने जिहदा कोई भी बोलन वाला जिंदा ना रहे। मगर पंजाबी दे मिलियंस बोलन वाले जिंदा ने, लेकिन उसके बावजूद ये आहिस्ता आहिस्ता डेथ की तरफ जा रही है। और इस वास्ते सानू अपनी नई पीढ़ी नूं ना सिर्फ इस जुबान की तरफ लियाना है, क्योंकि जो इस जुबान की तरफ आवांगे तो असी कल्चर की तरफ आवांगे। और गुरदास मान कहते ने पंजाबी ये जुबाने नहीं रकाने मेरे देश दिए। और अज दे मशहूर गुलूकार सतिंदर सरताज ने कहा, मैं गुरमुखी दा बेटा मैनू तोड़ दे ने अखर। क्या ते अज सानू सोचना चाहिए कि अगर ये अखर ही सानू टोरदे ने ते असी इन्हां अखरां तो दूर क्यों? बहुत शुक्रिया। बहुत सोहना जी, बड़े सोहने बहुत सोहने ढंग दे नाल उन्हां ने दस्सिया कि नवीं पीढ़ी नूं असी किस तरह पंजाबी नाल जोड़ सकने आ। असी नवीं पीढ़ी नूं सूफियां दे नाल जोड़ के, सूफियां दी थाट्स दे नाल जोड़ के असी उन्हां नूं असी दस सकते कि पंजाबी की है। नानक दी फिलासफी, फरीद जी दी फिलासफी, बुल्ले शाह दी फिलासफी समझा के और नवीं पीढ़ी नूं कलम किताब दे नाल जोड़ के, क्योंकि लैंग्वेज का यह है कि एक पीढ़ी जो त्रुटती है ना, दूसरी त्रुटन तो बाद लैंग्वेज मर जाती है। वो अपनी मौत जर लैंदी है। प्यारे विद्यार्थी और सुरका, वो अपनी मौत जर लैंदी है, किसी अगे मिन्नतां नहीं करती। जबान च बड़ी अनाह होंदी है, ईगो होंदी है। वो नहीं कहती आओ जनाब मैनू लिखो, सैफ साहब तुसी आओ मैं लिखो, टिल्लू साहब तुसी मैनू बोलो, नहीं वो नहीं कहेगी तुहानू कदी। सानू खुद इनिशिएटिव सानू खुद ही करना पवेगा ये सारा कुछ। सो बहुत सोहने तरीके नाल उन्होंने दस्सिया कि असीं नवीं पीढ़ी नूं किवें, नवीं पीढ़ी नूं कलम किताब दे नाल जोड़ के, सूफी विचारधारा दे नाल जोड़ के असीं जिहड़ा उस जुबान नूं हमेशा लई जिंदा रख सकने आ। सो प्रोफैसर गुलाम मोहिउद्दीन साहब जी कोल पुछने आ कि कुरान और हदीस दे विच माँ बोली बारे की फरमाया गया है, और अल्लाह और अल्लाह के रसूल हज़रत मुहम्मद अरबी सल्लल्लाहु अलैहि वसल्लम ने माँ बोली की अहमियत बारे की फरमाया है, और इस बारे विचार साडे नाल सांझे करो। सवाल है तो मैं समझना कि अज के सारे दोस्तों को ये समझना भी चाहिए है कि असा मतलब जिस मज़हब के नाल ताल्लुक रखने हैं, मैं रखना दीगर, क्या सानू कुरान सुन्नत ने भी इस हवाले दे नाल पाबंद किया है? तो सूरह इब्राहिम है, उसकी आयत नंबर 3 है, अल्लाह सोने ने इरशाद फरमाया, वमा अरसलना मिर रसूलिन इल्ला बिलिसानी कौमिही लियुबय्यिना लहुम। असां जेड़ा भी रसूल घल्लिया है ना, जेड़े भी नबी रसूल आए ने, तो असां उन्हां नूं उस कौम की जुबान दे के भेजा है। लियुबय्यिना लहुम, वो उस कौम की बोली दे विच जाके उन्होंने गलबात की ताकि लियुबय्यिना लहुम उन्हां नूं गलबात चंगी तरह समझ आए। और दूसरे मकाम के उत्ते अल्लाह ताला ने इरशाद फरमाया, इन्ना सूरह यूसुफ है, इन्ना अनज़लनाहु कुरआनन अरबिय्यन लअल्लकुम ताक़िलून, कि असां कुरान नूं अरबी तां नाज़िल कीता क्योंकि अगे जड़े मुखातब सन अव्वलीन वो अरबी सन। लअल्लकुम ताक़िलून, ताकि तुहानूं समझ आए, तुहानूं कोई शऊर आवे, पता चले। यानी जिस वक्त तक मुबल्लिग दी जुबान ते सामे दी जुबान एक ना होएगी, उदों तक गल पल्ले नहीं पैगी। तो ये साडे लिए भी जरूरी है, साडे असातिज़ा कराम लिए। मैं तो ये भी मशवरा देंगा अज दी इस तीसरी इंटरनेशनल पंजाबी कॉन्फ्रेंस के उनवान तो अपने तमाम जितने सुनने वाले ने उन्होंने ऑल ओवर द वर्ल्ड, के जितने साडे सियासतदान ने जिन्होंने दुनिया फॉलो कर दी है, जितने साडे उलमा ने जिन्होंने दुनिया फॉलो कर दी है, जितने साडे शुआरा ने
ਜਾਂ ਜਿਤਨੇ ਸਾਡੇ ਮਤਲਬ ਕਾਮੇਡੀਅਨ ਨੇ, ਜਿਸ ਅੰਦਾਜ਼ ਸੇ ਤੇ ਮਤਲਬ ਹਰ ਤਬਕਾ ਫਿਕਰ, ਹਰ ਮਕਤਬਾ ਫਿਕਰ ਔਰ ਹਰ ਮਸਲਕ ਔਰ ਹਰ ਮਜ਼ਹਬ ਦਾ ਮਤਲਬ ਨੁਮਾਇੰਦਾ ਮੌਜੂਦ ਹੈ। ਮੈਂ ਚਾਹੁੰਦਾ ਉਹ ਲੋਕ ਜਿਨ੍ਹਾਂ ਨੂੰ ਦੁਨੀਆ ਫਾਲੋ ਕਰਦੀ ਏ ਉਹਨਾਂ ਨੂੰ ਕਮ ਅਜ਼ ਕਮ ਆਪਣੀ ਮਾਦਰੀ ਜ਼ੁਬਾਨ 'ਚ ਜ਼ਰੂਰ ਬੋਲਣਾ ਚਾਹੀਦਾ, ਕਿਉਂਕਿ ਜਿਸ ਵਕਤ ਉਹ ਬੋਲਣਗੇ ਤੇ ਉਹਨਾਂ ਦੇ ਫਾਲੋਅਰ, ਉਹਨਾਂ ਦੇ ਦਿਲਾਂ ਦੇ ਵਿੱਚ ਖੁਦ ਬ ਖੁਦ ਮੁਹੱਬਤ ਪੈਦਾ ਹੋਏਗੀ। और अल्लाह ताला ने भी इरशाद फरमाया इन्ना जालना कुरान अरबी है, इतने जालना फरमाया, पहले इन्ना अनजलना फरमाया, और एक तीसरे चौथे मकाम के उत्ते दी एक लॉजिक भी दसी, फरमाया वलऊ जालना कुरान आजमी लकालू लौला फुसिलत आयातुहु आजमी व अरबी। अल्लाह करीम फरमांदा है जे असां इस कुरान नू ये जुबान अरबी दी बजाय असां इनू अजमी च नाजल कर दे ਤੇ ਲੋਕਾਂ ਨੇ ਆਪਸ ਦੇ ਵਿੱਚ ਟੱਕਰਾਂ ਮਾਰਨੀਆਂ ਸਨ ਤੇ ਕਹਿਣਾ ਹੀ ਲਕਾਲੂ ਲੌਲਾ ਫੁਸਿਲਤ ਆਯਾਤੁਹੂ, ਸਾਨੂੰ ਸਮਝ ਹੀ ਨਹੀਂ ਆਈ। ਤੇ ਅਸਾਂ ਅਰਬੀ ਇਹ ਕਿਤਾਬ ਅਜਮੀ ਤੇ ਇਸ ਲਈ ਅਸਾਂ ਇਹਨਾਂ ਤੱਕ ਇਹ ਅਰਬੀ ਚ ਪਹੁੰਚਾਈਏ ਤਾਂ ਕਿ ਇਹਨਾਂ ਨੂੰ ਗੱਲ ਸਮਝ ਆਏ। ਔਰ ਇਸ ਲਈ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਹਜ਼ੂਰ ਦੀ ਜ਼ਾਤੇ ਮੁਬਰਕਾਤ ਆਪ ਜਦੋਂ ਵੀ ਕਿਸੇ ਇਲਾਕੇ 'ਚ ਕਿਸੇ ਮੁਬਲਗ ਨੂੰ ਭੇਜਦੇ ਸਨ ਤੇ ਆਪ ਉਹਨੂੰ ਉਸ ਇਲਾਕੇ ਦੀ ਜ਼ੁਬਾਨ ਸਿਖਾਉਂਦੇ ਸਨ। हज़रत ज़ैद बिन साबित रदी अल्लाह तआला अन्हु सरकार ने फरमाया तुसी यहूदियों के नाल खतो किताबत करनी है तो जाओ जाके तो उन्होंने जुबान सीख के आओ। तो आप फरमाते हैं मैं थोड़े दिनों के ही उन्होंने जुबान सीख के आ गया। और एक कुरान पाक की होर आयत सुनो तो होर लुत्फ आएगा। अल्लाह ताला इरशाद फरमांदा है फ़इन्नमा यस्सरनाहु बिलिसानिका लितुबश्शिरा बिहिल मुत्तकीन व तुनज़िरा बिही कौमल लुद्दा। फरमाया ये जड़ा कुरान है ना यस्सरनाहु बिलिसानिका, ए मेरे हबीब असां तुहाडी बोली दे वसीले नाल सौखा कर दिता। यस्सरनाहु असां सौखा कीता बिलिसानिका तुहाडी बोली नाल, तुहाडी जुबान दी बरकत नाल असां सौखा कर दिता। लितुबश्शिरा बिल मुत्तकीन, ताकि जड़े मुत्तकी लोग ने उन्हां नूं खुशखबरियां सुनाओ। वतुनज़िरा बिही कौमल लुद्दा, ते जड़े झगड़ालू कौम ने उन्हां नूं डराओ कि भैड़े काम ना करो, चंगे काम करो। इसलिए कुरान पाक, हदीसे पाक, साढ़े सूफिया कराम, बजुर्गां ने दीन, औलिया कराम, उन्हां दी जिंदगी देखिए तो उन्हां दा तरीका कार ही सी कि वो उस कौम की जुबान च गलबात करके मिठे अंदाज मुहब्बत दे नाल उन्हां नूं। साढ़े बाबा जी करमां वाले सरकार आप दा वतीरा सी, आप किसी नूं मुरीद नहीं कहंदे सन। इतने बड़े पीर सन लेकिन कहंदे ना पीर मुरीद नहीं, ए जिहड़े ने साढ़े बेली ने। हुण जिहड़ी लज्जत बेली दे विच क्या वो बेस्ट फ्रेंड दे विच हो सकदी है? नहीं। इसलिए सानू भी चाहिए कि असां अपने बच्चों नूं, अपनियां नस्लों नूं, अपने मुआशरे नूं कुरान और सुन्नत दे हुक्म दे मुताबिक ही कम अज़ कम अपनी मादरी बोली जरूर सिखाई। बहुत शुक्रिया जी, बहुत बहुत मेहरबानी। और असी अपने पैनलिस्ट का शुक्रिया अदा कर रहे हैं। बहुत मेहरबानी डॉक्टर साहब, पीर साहब दी, प्रोफैसर साहब दी और डॉक्टर साहब दी, बहुत धन्नवादी हाँ असी। एक खत्म करन लगे हाँ जी, एक जुमला मैं सिर्फ अर्ज करना चाहांगा। ये बोली बच्चों को सिखानी जरूरी इसलिए भी है, साड़ा चूंकि ताल्लुक है हारूनाबाद तो, प्रोफैसर सैफुल्ला चीमा साहब अल्लाह सलामत रखे, ढिल्लू साहब, साड़ा पिंड है 93 सिकसार, तो उतों बंदे कुछ आ गए इत्थे लाहौर। लाहौर कुछ अरसा रहे, इत्थे दे अंग्रेजी स्कूलों पढ़ के वो बच्चे एक बारी गए साढ़े पिंड, तो उत्थे रूड़ी दे उत्ते ना फुल उगे सन जिन्होंने हम पंजाबी च पद पेड़े कहने हैं। तो वो बच्चों ने जदों आके ना वो फोटो बनाए तो कहन लगे वट अ ब्यूटीफुल फ्लावर। तो अब्बे ने लित्र ला लिया तो 2-4 मारे, उन्हें कहा कंजरो इनू मतलब है भी तुसी की कही जाते जे, ये खूबसूरत फ्लावर, वो ये तो असां इन्हां नूं पद पेड़े कहने आ। तो जे असां अपने बच्चों नूं ना अपनी बोली सिखावांगे तो घरां च पद पेड़ ही पैदा होणगे। बहुत बहुत शुक्रिया जी, बहुत मेहरबानी, बहुत थैंक यू, बहुत शुक्रिया सर, बहुत मेहरबानी। जिउंदे बसदे रहो, रब चढ़दी कला बख्शे।
ਸਭ ਦੋਸਤ ਬਹਿ ਜਾਣ, ਜਿੰਨੇ ਧਿਆਨ ਔਰ ਜ਼ਿੰਮੇਵਾਰੀ ਨਾਲ ਖੜੇ ਨੇ ਉਨੇ ਹੀ ਮੁਹੱਬਤ ਨਾਲ ਬਹਿ ਜਾਣ ਤੇ ਵਧੀਆ ਹੋ ਜਾਏਗਾ। ਤੁਹਾਨੂੰ ਹੁਣ ਮੈਂ ਕੁਝ ਲਈ ਗੱਲ ਕਰਨੀ ਹੈ, ਤੁਹਾਨੂੰ ਬਹਿਣਾ ਪੈ ਜਾਣਾ, ਕਿਉਂਕਿ ਖੁਸ਼ੀ ਕਿਹਨੂੰ ਚੰਗੀ ਨਹੀਂ ਲੱਗਦੀ। ਤੇ ਇੱਕ ਅਜੇ ਜੀ ਜਿਹੜਾ ਸਾਡੀ ਪੰਜਾਬੀ ਹਾਸ ਰਸ ਦਾ, ਕਾਮੇਡੀ ਦਾ ਪੂਰੀ ਜਗਤ 'ਚ ਜਿਹੜਾ ਸਾਡੇ ਲਈ ਮਾਣ ਹੈ, ਆਪਣੇ ਕੰਮ ਵੱਲੋਂ ਮਹਾਨ ਹੈ, ਜਿਨ੍ਹਾਂ ਨੇ ਬਹੁਤ ਜਗਤ ਭਰ ਦੇ ਵਿੱਚ ਮਤਲਬ ਹੁਣ ਜਿਸ ਤਰ੍ਹਾਂ ਸਮਝੋ ਕਿ ਵਿਰਲੇ ਚੰਗੇ ਜਿਹੜੇ ਕਾਮੇਡੀਅਨ ਨੇ, ਜਿਨ੍ਹਾਂ ਨੂੰ ਵੱਡੀ ਚੰਗੀ ਬਰੀਕ ਗੱਲ ਸੁਝਦੀ ਹੈ, ਜਿਹੜੇ ਬੜੇ ਮਤਲਬ ਉਹ ਤਾਂ ਮੇਰੇ ਗਰਾਈ ਨੇ ਭਾਈ, ਲੈਲਪੁਰੀਏ ਨੇ, ਮੇਰੇ ਗਰਾਈ ਨੇ, ਮੇਰੇ ਪਿਆਰੇ ਨੇ। ਤੇ ਅਸੀਂ ਹਰ ਸਾਲ ਪੰਜਾਬੀ ਹਾਸ ਰਸ ਜਾਂ ਕਾਮੇਡੀ ਦਾ, ਕਲਾ ਦਾ, ਉਹਦੇ ਕਈ ਪੱਖ ਨੇ, ਇਹਨਾਂ ਦਾ ਤਾਂ ਲੰਮਾ ਚੌੜਾ ਤਾਰਫ ਹੈ, ਫਿਲਮ ਦਾ, ਥੀਏਟਰ ਦਾ, ਟੀਵੀ ਦਾ, ਔਰ ਜਿਹੜਾ ਅੱਜ ਕੱਲ੍ਹ ਤੇ ਹੁਣ ਜੋ ਪੈਰਲਲ ਇਲੈਕਟ੍ਰੋਨਿਕ ਮੀਡੀਆ ਹੈ, ਉਹਦੇ ਵਿੱਚ ਜਿਹੜੇ ਵੱਡੇ ਵੱਡੇ ਮਤਲਬ ਲੀਡ ਸ਼ੋਅ ਹੁੰਦੇ ਨੇ, ਉਹਨਾਂ ਦੇ ਵਿੱਚ ਇਹਨਾਂ ਨੂੰ ਅਸੀਂ ਪਿਛਲੇ 15 ਸਾਲ ਤੋਂ ਵੇਖ ਰਹੇ ਹਾਂ, ਬਲਕਿ ਇਸ ਤੋਂ ਵੀ ਵੱਧ। ਤੇ ਜੋ ਜਿਨ੍ਹਾਂ ਨੇ ਪੰਜਾਬੀ ਲੋਕਾਈ ਖਲਕਤ ਲਈ, ਉਹਦੇ ਸੁੱਖ ਲਈ, ਉਹਦੇ ਖੁਸ਼ੀ ਲਈ ਜਿਹੜਾ ਵੱਡਾ ਕੰਟਰੀਬਿਊਟ ਕੀਤਾ ਹੈ, ਉਸ ਕੰਟਰੀਬਿਊਟ ਦੇ ਕਹਿ ਲਓ ਕਿ ਦੇ ਸਦਕੇ ਜਾਂ ਵਸੀਲੇ ਇਹ ਪੰਜਾਬੀ ਇੰਟਰਨੈਸ਼ਨਲ ਕਾਨਫਰੰਸ, ਜਿਹੜੀ ਤੀਜੀ ਪੰਜਾਬੀ ਇੰਟਰਨੈਸ਼ਨਲ ਕਾਨਫਰੰਸ ਹੈ, ਇਹਨਾਂ ਨੇ ਇੱਕ ਉਚੇਚਾ ਜਿਹੜਾ ਐਵਾਰਡ ਹੈ, ਨੁਮਾਇੰਦਾ ਐਵਾਰਡ, ਜਿਹੜਾ ਇੱਕ ਖਾਸ ਐਵਾਰਡ ਦੇਣ ਦਾ ਫੈਸਲਾ ਕੀਤਾ। ਹਰ ਖੇਤਰ ਦੇ ਵਿੱਚ ਅੱਗੋਂ ਐਵਾਰਡ ਜਿਹੜੇ ਨੇ ਉਹਨਾਂ ਦੀ ਪੂਰੀ ਇੱਕ ਸੈਰੇਮਨੀ ਹੋਏਗੀ, ਲੇਕਿਨ ਇਹ ਹੈ ਕਿ ਹੁਣ ਜੋ ਨੋਈਅਤ ਹੈ ਉਹ ਸਾਡੇ ਜਿਹੜੇ ਅੱਜ ਦੇ ਐਵਾਰਡ ਜੇਤੂ ਆਰਟਿਸਟ ਨੇ, ਕਾਮੇਡੀਅਨ ਨੇ, ਔਰ ਬੜੇ ਸੁਰੀਲੇ ਵੀ ਨੇ, ਬੜੇ ਰੂਹਦਾਰ ਨੇ, ਉਹਨਾਂ ਦੀ ਵਰਸਟੈਲਿਟੀ ਦਾ ਵੀ ਮੈਂ ਇਸ ਲਈ ਤਾਰਫ ਕਰਾਣਾ ਕਿ ਮੇਰੀਆਂ ਇਹਨਾਂ ਗੱਲਾਂ ਤੋਂ ਇਹ ਤੁਹਾਡੇ ਤੱਕ ਗੱਲ ਪਹੁੰਚ ਜਾਵੇ ਕਿ ਅਸੀਂ ਕਿਹੜੀ ਵੈਲਿਊ ਦੇ ਨਾਲ ਅਸੀਂ ਉਹਨਾਂ ਨੂੰ ਐਵਾਰਡ ਦੇ ਰਹੇ ਹਾਂ। ਉਹਨਾਂ ਦੀ ਰਿਕਾਰਡਿੰਗ ਹੈ ਇਸ ਵੇਲੇ ਕਿਤੇ ਉਹਨਾਂ ਦਾ ਪਹੁੰਚਣ ਦਾ, ਤਾਂ ਸਾਡੇ ਕੋਲ ਆ ਗਏ ਕਿ ਇਹਨੂੰ ਅਸੀਂ ਪਹਿਲੇ ਨਿਬੇੜ ਲਈਏ। ਸੋ ਅਸੀਂ ਇੱਕ ਹਲਕਾ ਇਹ ਸ਼ਗਨ ਕਰਦੇ ਹਾਂ ਕਿ ਤੀਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਵੱਲੋਂ ਐਵਾਰਡ ਦੇਣਿਆ ਜਿਨ੍ਹਾਂ ਦੇ ਹੱਥੋਂ ਅਸੀਂ ਐਵਾਰਡ ਦਿਵਾਉਣਾ ਹੈ, ਉਸ ਨੂੰ ਸਾਰੀ ਦੁਨੀਆ ਜਾਣਦੀ ਹੈ, ਜਿਵੇਂ ਉਸ ਨੂੰ ਵੀ ਜਾਣਦੀ ਜਿਹਨੂੰ ਐਵਾਰਡ ਮਿਲਣਾ ਹੈ। ਮੈਂ ਸਲੀਮ ਅਲਬੇਲਾ ਹੋਰਾਂ ਨੂੰ ਕਹਾਂਗਾ ਕਿ ਉਹ ਐਵਾਰਡ ਦੇਣ ਲਈ ਤਸ਼ਰੀਫ ਲਿਆਉਣ। ਔਰ ਵਾਜਿਦ ਖਾਨ ਤੁਸੀਂ ਵੀ ਤਸ਼ਰੀਫ ਲਿਆਓ। ਵਾਜਿਦ ਖਾਨ ਵੀ ਇੱਕ ਵੱਡਾ ਨਾਮ ਹੈ ਪੰਜਾਬੀ ਕਾਮੇਡੀ ਦਾ, ਦਰਮਿਆਨ 'ਚ ਖੜੇ ਹੋਣਾ। ਤੇ ਹੁਣ ਮੈਂ ਨਾਸਰ ਢਿੱਲੋਂ ਸਾਹਿਬ ਕਿੱਥੇ ਨੇ? ਖੜੇ ਹੋ ਜਾਓ, ਸਟੇਜ ਤੇ ਆ ਗਏ ਨਾਸਰ ਢਿੱਲੋਂ ਸਾਹਿਬ ਵੀ। ਹੁਣ ਮੈਂ ਦੱਸ ਦਿਆਂ ਚਾਰ ਲਫ਼ਜ਼ਾਂ ਦੇ ਵਿੱਚ, ਬੈਠੇ ਖੜੇ ਹੋ ਜਾਓ ਲਾਈਨ 'ਚ। ਹਾਂ, ਸੋ ਪੰਜਾਬੀ ਲੋਕਾਈ ਨੂੰ ਜਗਤ ਭਰ ਦੇ ਵਿੱਚ ਖੁਸ਼ੀਆਂ ਵੰਡਣ ਵਾਲਾ, ਆਪਣੀ ਕਲਾ ਰਾਹੀਂ ਫਿਲਮ ਐਂਡ ਟੀਵੀ ਦਾ ਵੱਡਾ ਨਾਂ, ਥੀਏਟਰ ਦਾ ਵੱਡਾ ਨਾਂ, ਲੈਲਪੁਰ ਸ਼ਹਿਰ ਤੋਂ ਇਹਨਾਂ ਦਾ ਬਿਲੋਂਗ ਹੈ। ਇੱਕ ਪਿਛਲੇ ਕੋਈ 35 ਸਾਲ ਤੋਂ ਕਲਾ ਦੀ ਸੇਵਾ ਕਰਦੇ ਪਏ ਨੇ। ਇਹਨਾਂ ਦੀ ਇਹ ਸੇਵਾ ਪੱਖੋਂ ਤੀਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਉਹਨਾਂ ਨੂੰ ਉਚੇਚਾ ਸਨਮਾਨਿਤ ਕਰ ਰਹੀ ਹੈ, ਐਵਾਰਡ ਦੇ ਰਹੇ ਨੇ। ਐਵਾਰਡ ਦੇ ਜੇਤੂ ਨੇ ਸਾਡਾ ਮਾਣ ਤਰਾਣ ਜਨਾਬ ਸਖਾਵਤ ਨਾਜ਼ ਸਾਹਿਬ। ਸਖਾਵਤ ਨਾਜ਼ ਹੋਰਾਂ ਨੂੰ ਇਹ ਐਵਾਰਡ ਜਾਂਦਾ ਹੈ, ਤੇ ਤੁਹਾਡੇ ਸਾਰਿਆਂ ਦੀਆਂ ਭਰਪੂਰ ਤਾੜੀਆਂ 'ਚ
ਮੈਂ ਚਾਹਾਂਗਾ ਕਿ ਸਲੀਮ ਅਲਬੇਲਾ ਜੀ ਔਰ ਇੱਥੇ ਨਾਲ ਹੀ ਖੜੇ ਰਹਿਣ ਬੇਸ਼ੱਕ, ਤੇ ਮਾਈਕ ਵੀ ਸਾਨੂੰ ਮਿਲ ਜਾਏ। ਤੇ ਹਾਂ ਇੰਜੀ ਠੀਕ ਹੈ, ਇਹ ਬਹੁਤ ਅੱਛਾ। ਲਓ ਜੀ, ਇਹਨਾਂ ਵਾਸਤੇ ਦੁਆ ਵੀ ਕਰੋ ਤੇ ਤਾੜੀਆਂ ਦਾ ਇੰਤਜ਼ਾਮ ਵੀ ਕਰੋ। ਹੈਲੋ ਲਵ ਯੂ ਭਾਜੀ, ਖਲੋ ਕੇ ਗੱਲ ਕਰਨੀ ਪੈਣੀ, ਜ਼ਿਆਦਾ ਦੇਰ ਬਹਿਣ ਦੇ ਅਸੀਂ ਆਦੀ ਨਹੀਂ। ਉਹ ਤੁਸੀਂ ਖਲੋਵੋ, ਤੁਸੀਂ ਵੈਸੇ ਵੈਸੇ ਵੀ ਹੀ- ਲੱਗਦਾ ਸਾਡੀ ਰਿਸਪੈਕਟ ਹੋ ਰਹੀ ਜਦੋਂ ਬੈਠੇ ਹੋਈਏ। ਨਹੀਂ ਬਹਿ ਕੇ ਠੀਕ ਨਹੀਂ, ਤੁਸੀਂ ਖਲੋਵੋ ਭਾਜੀ, ਤੁਸੀਂ 3-3 ਘੰਟੇ ਨਹਿਰ ਤੇ ਖਲੋਤੇ ਰਹਿੰਦੇ ਹੋ। ਅਸੀਂ ਨਹਿਰ ਤੇ ਖਲੋਂਦੇ ਸੀ ਤੇ ਇਹੋ ਜਿਹੀਆਂ ਚੀਜ਼ਾਂ ਨਹਿਰ ਚੋਂ ਕੱਢੀਆਂ ਨੇ ਨਾ। ਇਹ ਚੀਜ਼ ਕੱਢ ਕੇ ਨਾ ਜਿਹਦੀ ਹੋਵੇ ਉਹਦੀ ਦਈ ਦੀ ਆ, ਤੁਸੀਂ ਤਾਂ ਘਰ ਹੀ ਰੱਖ ਲਈ। ਉਹ ਮਾਰੋ ਤੂੰ ਫਿਟੇ ਮੂੰਹ ਤੇਰਾ। ਮੈਂ ਕਿਹਾ ਇਹਨੂੰ ਹੀ ਘਰ ਰੱਖ ਲਓ, ਹੋਰ ਜਾਨਵਰ ਰੱਖਣ ਤੋਂ ਬਿਹਤਰ ਹੈ। ਮਾਸ਼ਾਅੱਲਾ, ਅੱਜ ਪੈਂਟ ਕੋਟ ਏਡਾ ਸੋਹਣਾ ਲੱਗਦਾ, ਬੰਦ ਬੈਂਕ ਦਾ ਮੈਨੇਜਰ ਹੁੰਦਾ। ਇਹ ਵੀ ਬੈਂਕ 'ਚ ਚੈੱਕ ਦੀ ਸ਼ਰਟ ਜਮ੍ਹਾਂ ਕਰਾਉਣ ਚਲਾ ਗਿਆ। ਇਹ ਜਾਲੀ 5000 ਦਾ ਨੋਟ ਜਾ ਕੇ ਕਹਿੰਦਾ ਜਮ੍ਹਾਂ ਕਰ ਲਓ, ਕਹਿੰਦੇ ਇਹ ਤੇ ਜਾਲੀ ਆ। ਕਹਿੰਦਾ ਤੁਸੀਂ ਮੇਰੇ ਅਕਾਊਂਟ 'ਚ ਹੀ ਕਰਨਾ। ਔਰ ਮਾਸ਼ਾਅੱਲਾ ਸਲੀਮ ਭਾਈ ਦੀ ਸਿਹਤ ਵੇਖੋ, ਇਹੋ ਜਿਹਾ ਬੰਦਾ ਬੈਂਕ 'ਚ ਜਾਵੇ ਤੇ ਇਹੋ ਜਿਹਾ ਤਾਂ ਮੈਨੇਜਰ ਚੂਹਾ ਹੁੰਦਾ। ਬਾਅਦ 'ਚੋਂ ਰੋ ਰਿਹਾ ਨਾ, ਕੀ ਹੋਇਆ ਮੇਰੇ ਮੈਨੇਜਰ ਨੂੰ ਬਿੱਲੀ ਲੱਗ ਗਈ। ਇਹੋ ਜਿਹੇ ਮੈਨੇਜਰ ਦੀ ਬੈਂਕ 'ਚ ਸਿਰਫ ਇਹ ਡਿਊਟੀ ਹੁੰਦੀ ਕਿ ਤੂੰ ਪਾਟੇ ਨੋਟਾਂ ਨੂੰ ਟੇਪ ਲਾਉਣੀ ਹੈ। ਬਹੁਤ ਸ਼ੁਕਰੀਆ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ, ਮੁਬਾਰਕ। ਇਹ ਜੀ ਸਭ ਤੋਂ ਸਖਾਵਤ ਪਹਿਲੇ ਭਾਈ ਬੜੀ ਸਾਹਿਬ। ਮੁਹੱਬਤ ਹੈ ਪੰਜਾਬੀ ਕਾਨਫਰੰਸ ਵਾਲਿਆਂ ਦੀ, ਜਿਹੜੇ ਸਾਂਝਾ ਦੇਸ਼ ਕਰਨ ਲਈ ਬੜੀ ਕੋਸ਼ਿਸ਼ ਕਰ ਰਹੇ ਨੇ, ਤੇ ਸਾਡਾ ਵੀ ਇਹਦੇ ਵਿੱਚ ਬੜਾ ਸ਼ੌਕ ਹੈ ਕਿ ਅਸੀਂ ਸਾਰੇ ਇੱਕ ਦੂਸਰੇ ਨੂੰ ਭੈਣ ਭਰਾ ਮਿਲ ਕੇ ਇਕੱਠੇ ਬਿਲਕੁਲ। ਰਹੀਏ। ਔਰ ਸਭ ਕਿ ਤੋਂ ਜਿੰਨੀ- ਪਹਿਲੇ ਜਿਹੜੇ ਸਾਡੇ ਪ੍ਰਾਹੁਣੇ ਆਏ ਨੇ ਬੜੀ ਬੜੀ ਦੂਰੋਂ, 7 ਸਮੁੰਦਰ ਤੋਂ ਪਾਰ, ਜੀ, ਜੀ, ਸਰ। ਅਸੀਂ ਉਹਨਾਂ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ। ਜੀ ਵੈਲਕਮ ਜੀ। ਤੇ ਇਹ ਸਾਂਝ ਮੁਹੱਬਤਾਂ ਵਧਣੀਆਂ ਚਾਹੀਦੀਆਂ ਨੇ ਬੇਸ਼ੱਕ। ਇਹ ਜਿਹੜੀਆਂ ਦੂਰੀਆਂ ਪੈ ਗਈਆਂ ਨੇ ਖਤਮ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਅਸੀਂ ਅੱਜ ਤੱਕ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦੇ ਦੋਸਤ ਭੈਣ ਭਰਾ ਜਦੋਂ ਵੀ ਮਿਲੇ ਨੇ ਤੇ ਬੜੀ ਖੁਸ਼ੀ ਹੋਈ ਹੈ। ਉਹਨਾਂ ਨੇ ਵੀ ਬੜੀ ਮੁਹੱਬਤ ਦਾ ਇਜ਼ਹਾਰ ਕੀਤਾ ਹੈ, ਅਸੀਂ ਵੀ ਉਹਨਾਂ ਦੇ ਨਾਲ ਉਸੇ ਮੁਹੱਬਤ ਦਾ ਇਜ਼ਹਾਰ ਕੀਤਾ ਹੈ। ਤੇ ਮੈਂ ਤੇ ਇੱਕ ਥੋੜਾ ਜਿਹਾ ਇੱਕ ਗਾਣਾ ਜਿਹੜਾ ਉਹ ਮੈਂ ਇਨਸ਼ਾਅੱਲਾ ਚੜ੍ਹਦੇ ਤੇ ਲਹਿੰਦੇ ਪੰਜਾਬ ਦੀ ਮੁਹੱਬਤ ਦੇ ਬਾਰੇ ਜੇ ਲਿਖਿਆ, ਜੇ ਰਿਕਾਰਡ ਕਰਨਾ ਹੈ, ਬਹੁਤ ਜਲਦ ਪੇਸ਼ ਹੋਏਗਾ। ਉਹਦਾ ਇੱਕ ਸ਼ੇਰ ਸਿਰਫ ਪੇਸ਼ ਕਰ ਰਿਹਾ ਜੀ ਕਿ ਜਦੋਂ ਵੱਜਦੀ ਏ ਕੰਨਾਂ ਨਾਲ ਮੇਰੇ, ਵਾਹ, ਜਦੋਂ ਵੱਜਦੀ ਏ ਕੰਨਾਂ ਨਾਲ ਮੇਰੇ ਤੇ ਮਿੱਠਾ ਮਿੱਠਾ ਰਸ ਘੋਲਦੀ, ਜਦੋਂ ਸੁਣਨਾ ਪੰਜਾਬੀ ਬੋਲੀ ਤੇ ਲੱਗੇ ਮੇਰੀ ਮਾਂ ਬੋਲਦੀ। ਹਾਏ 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 ਬਈ ਕਿਆ ਕਹਿੰਦੇ, ਬਹੁਤ ਵਧੀਆ। ਇਹ ਗਾਣੇ ਦੀ ਪਹਿਲੀ ਲਾਈਨ ਦੁਬਾਰਾ ਇਨਸ਼ਾਅੱਲਾ ਪੂਰਾ ਗਾਣਾ ਤੁਹਾਡੇ ਸਾਹਮਣੇ ਪੇਸ਼ ਕੀਤਾ ਜਾਏਗਾ। ਜਦੋਂ ਵੱਜਦੀ ਏ ਕੰਨਾਂ ਨਾਲ ਮੇਰੇ ਤੇ ਮਿੱਠਾ ਮਿੱਠਾ ਰਸ ਘੋਲਦੀ, ਜਦੋਂ ਸੁਣਨਾ ਪੰਜਾਬੀ ਬੋਲੀ ਤੇ ਲੱਗੇ ਮੇਰੀ ਮਾਂ ਬੋਲਦੀ। ਬਹੁਤ ਵਧੀਆ, ਠੀਕ ਹੈ। ਤੇ ਨਹੀਂ ਅੰਮਾ ਤੁਹਾਡੀ ਤੇ ਵੈਸੇ ਹਾਂਜੀ ਵੈਸੇ ਵੀ ਬੜਾ ਬੋਲਦੀ ਸੀ। ਮੈਂ ਕਿ ਪੁੱਤਰ ਕੰਮ ਤੇ ਜਾ, ਤੇਰਾ ਪਿਓ ਜਾਂਦਾ, ਤੂੰ ਨਹੀਂ ਜਾਂਦਾ। ਜਦੋਂ ਹੁਣ ਬੋਲਣ ਦੇ ਉਹਨੂੰ ਹੁਣ ਨਹੀਂ ਜੀ, ਇਹ ਮਾਂ ਬੋਲੀ ਨੂੰ ਜ਼ਿੰਦਾ ਰੱਖਣਾ ਚਾਹੀਦਾ। ਅਸੀਂ ਪੰਜਾਬੀ 'ਚ ਆਪਣੀ ਆਉਣ ਵਾਲੀਆਂ ਮਾਂ ਨਸਲਾਂ ਬੋਲੀ 'ਚ- ਜ਼ਿੰਦਾ ਰੱਖ ਲਾਂਗੇ, ਤੂੰ ਖਾ ਪੀ ਕੇ ਆਪਣੇ ਆਪ ਨੂੰ ਜ਼ਿੰਦਾ ਰੱਖ। ਮੈਂ ਇੱਕ ਬੰਦੇ ਦਾ 50 ਲੱਖ ਖਾ ਗਿਆ, ਔਰ ਕਿੰਨਾ ਖਾ ਜਾਵਾਂ। ਅਸਲ ਦੇ ਵਿੱਚ ਨਾ ਜਦੋਂ ਸਾਡੀ ਮਾਂ ਹੀ ਮਰ ਗਈ ਤਾਂ ਫਿਰ ਕਿਸੇ ਨੇ ਰੋਟੀ ਵੀ ਨਹੀਂ ਪੁੱਛਣੀ। ਹਾਏ ਹਾਏ ਹਾਏ, ਉਹ ਮਾਂ ਹੀ ਸੀ, ਉਹ ਮਾਂ ਹੀ ਸੀ ਜਿਹੜੀ ਇਹੋ ਜਿਹੇ ਬੱਚੇ ਨੂੰ ਭੋਰੇ ਪਾ ਕੇ ਜਵਾਨ ਕਰ ਗਈ। ਭੋਰੇ ਪਾ ਕੇ ਜਾਂ ਹੋਰੇ ਪਾ ਕੇ। ਸਾਡੇ ਭਾਈ ਇੱਥੇ ਫੈਸਲਾਬਾਦ ਹੈ, ਫੈਸਲਾਬਾਦ ਲੈਲਪੁਰ ਤੇ ਪੰਜਾਬ 'ਚੋਂ ਜਿੰਨਾ ਉਧਰੋਂ ਆਇਆ, ਜਲੰਧਰ, ਹੁਸ਼ਿਆਰਪੁਰ, ਉੱਥੇ ਬੈਠਾ ਤੇ ਅਫਜ਼ਲ ਸਾਹਿਲ ਸਾਹਿਬ ਵੀ ਫੈਸਲਾਬਾਦ ਦੇ ਆ, ਮੈਂ ਉਕਾੜੇ ਤੋਂ ਆ। ਕੀ ਬਾਤ ਜੀ। ਇਹ ਲਾਹੌਰੀਏ ਨੇ ਪੱਕੇ, ਓਏ ਅਸੀਂ ਲਾਹੌਰੀਏ ਹੁੰਨੇ ਆ ਓਏ। ਸ਼ੁਕਰ ਜੀ। ਇਹ ਤੇ ਬਹੁਤ ਬੋਲੇ ਨੇ ਤੇ 3 ਦਿਨ ਹੋ ਗਏ ਬੋਲੀ ਜਾਂਦੇ, ਇਹਨਾਂ ਦੀ ਜ਼ੁਬਾਨ ਨੂੰ ਖੱਲੀਆਂ ਪੈ ਗਈਆਂ ਹੁਣ। ਇਹ ਘਰ ਜਾ ਕੇ ਨਾ ਜ਼ੁਬਾਨ ਘੁੱਟਦੇ ਆ। ਅੱਛਾ ਦੇਖੋ, ਪੰਜਾਬੀ ਬੋਲਣ ਦੇ ਨਾਲ ਨਾ ਜ਼ੁਬਾਨ ਥੱਕਦੀ ਨਹੀਂ, ਵਾਕਈ ਉਹ ਜ਼ਿਆਦਾ ਫਰੈਸ਼ ਹੋ ਜਾਂਦੀ ਹੈ। ਹੁਣ ਵੇਖੋ ਨਾ, ਜਿਵੇਂ ਗੈਸ ਵਾਲੀ ਬੋਤਲ ਪੀ ਕੇ ਛੱਤ ਨਾਲ ਲੱਗ ਗਿਆ। ਮੈਂ ਕਿਹਾ ਕੀ ਹੋਇਆ, ਕਹਿੰਦਾ ਭੱਜ ਗੈਸ ਚੜ ਗਈ। ਅੰਬ ਵਾਲੀ ਬੋਤਲ 'ਚ ਨਮਕ ਪਾ ਕੇ ਕਹਿੰਦਾ ਉਬਲਣ ਨਹੀਂ ਦਈ। ਉਹ ਕਹਿੰਦੇ ਸੈਵਨ ਨਾ ਉਬਲਦੀ, ਅੰਬ ਵਾਲੀ ਨਹੀਂ। ਚੂਪੇ ਅੰਬ ਚੂਪਣ ਡਿਆ। ਮੈਂ ਕਿਹਾ ਇਹ ਕੀ, ਕਹਿੰਦਾ ਉਹਨਾਂ ਨੇ ਸਹੀ ਨਹੀਂ ਚੂਪੇ।
ਇਹ ਕੋਈ ਅੰਬ ਚੂਪਦਾ ਹੋਵੇ ਮਗਰ ਪਾ ਕੇ ਟਕ ਨਾ ਸੁੱਟੀ ਮੈਂ ਲੈਣੀ ਹੈ। ਕੈਸਾ ਜ਼ਿੰਮੇਦਾਰ ਆਦਮੀ ਆ ਜੀ ਵੇਖ, ਮਿੱਠੇ ਵਾਲੇ ਨੂੰ ਕਹਿੰਦਾ ਮਿੱਠੇ ਕਿੰਨੇ ਦੇ ਦਰਜਨ, ਕਹਿੰਦਾ 100 ਰੁਪਏ ਦੇ, ਕਹਿੰਦਾ 50 ਲਾ ਲਾ, ਉਹ ਵੀ ਕਹਿੰਦਾ ਵੇ ਚੂਪੇ ਹੋ ਚੂਪ ਲੈ। ਅੱਗੋਂ ਸ਼ਰਮਿੰਦਾ ਨਹੀਂ ਹੋਇਆ, ਕਹਿੰਦਾ ਇਹਨਾਂ ਦੇ ਫਿਰ 30 ਲਾ ਲਾ, ਇਹਨਾਂ 'ਚ ਰਸ ਕੱਟ। ਰੋਹ ਵਾਲੀ ਮਸ਼ੀਨ ਤੋਂ ਮਾਰ ਪੈ ਗਈ, ਹੈ ਰੋਹ ਵਾਲੀ ਮਸ਼ੀਨ ਤੋਂ। ਅੱਛਾ, ਉਹਨੇ ਗੰਨਾ ਵਿੱਚ ਦਿੱਤਾ, ਉੱਤੇ ਬਹਿ ਕੇ ਝੂਟੇ ਲੈਣ ਡਿਆ। ਉਹ ਨਹੀਂ, ਇਹ ਤੇ ਗੱਲ ਗਲਤ ਹੈ। ਇਹ ਵੀ ਗੰਨਾ ਦਿੱਤਾ ਹੀ ਗੰਨਾ- ਨਹੀਂ ਉਹਨੇ ਭਾਜੀ। ਪਹਿਲੇ ਤੇ ਸਲੀਮ ਸਾਹਿਬ ਕੋਲ ਖੜੇ ਸੀ, ਉਹਨੇ ਇਹਨਾਂ ਨੂੰ ਗੰਨਾ ਸਮਝ ਕੇ ਵੇਚ ਦੇ ਦਿੱਤਾ। ਉਹ ਤੇ ਇਹਨੇ ਚੀਕਾਂ ਚੂਕਾਂ ਮਾਰੀਆਂ ਤੇ ਉਹਨੇ ਛੱਡਿਆ ਨਹੀਂ, ਤੇ ਦੂਰਾ ਕਰਕੇ ਫਿਰ ਦੇਣ ਲੱਗਾ ਸੀ। ਤੂੰ ਵੀ ਸਮਝਾਇਆ ਨਹੀਂ ਉਹਨੂੰ, ਤਮਾਸ਼ਾ ਵੇਖ ਰਿਹਾ ਉੱਥੇ। ਮੈਂ ਸਮਝਾਇਆ, ਮੈਂ ਕਿਹਾ ਸੋਹਣਿਆ ਖਾਲੀ ਸਲੀਮ ਨਹੀਂ, ਪਿੱਛੇ 2 ਨਿੰਬੂ ਵੀ ਲਾ। ਉਹ ਮਰ ਗਏ। ਸਲੀਮ ਭਾਈ ਮਾਸ਼ਾਅੱਲਾ ਸੇ ਰੋਹ ਵਾਲੀ ਮਸ਼ੀਨ 'ਚ ਗੰਨਾ ਦਿੱਤਾ, ਇਹ ਕਹਿੰਦਾ ਭਾਈ ਇਹ ਜਾਂਦਾ ਕਿੱਥੇ ਆ? ਉਹ ਕਹਿੰਦਾ ਭਾਈ ਵੀਰੇ ਲੋਕੇਸ਼ਨ ਲਾ ਲਾ। ਸਿਹਤਮੰਦ ਆਦਮੀ ਮਾਸ਼ਾਅੱਲਾ। ਕਬਰਸਤਾਨ ਗਿਆ ਤੇ ਦਾਦੇ ਦੀ ਕਬਰ ਭੁੱਲ ਗਿਆ। ਉਹਨੂੰ ਕਹਿੰਦਾ ਉਹਦੀ ਕਬਰ ਕਿੱਥੇ, ਜਿਹੜਾ ਗੋਹੇ ਤੋਂ ਤਿਲਕ ਕੇ ਕਿੱਲੇ 'ਚ ਵੱਜ ਕੇ ਮਰਿਆ? ਇਹਦੇ ਵਾਲਦ ਸਾਹਿਬ ਵੀ ਮਰ ਗਏ ਤੇ ਵਿੱਚ ਨਿੰਬੂ ਸੁੱਟ ਰਿਹਾ। ਮੈਂ ਕਿਹਾ ਇਹ ਕੀ ਕਰ ਰਿਹਾ? ਕਹਿੰਦਾ ਅੱਬਾ ਜੀ ਨੂੰ ਸ਼ਿਕੰਜਵੀ ਬਹੁਤ ਪਸੰਦ ਹੈ। ਇਹਦੇ ਵਾਲਦ ਸਾਹਿਬ ਫੌਤ ਹੈ ਤੇ ਜਨਾਜ਼ੇ ਦੇ ਖਲੋ ਕਹਿੰਦਾ ਮੇਰੇ ਵਾਲਦ ਸਾਹਿਬ ਫੌਤ ਹੋ ਗਏ ਨੇ, ਇਹਨਾਂ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਦੋਸਤਾਂ ਤੱਕ ਪਹੁੰਚਾਓ। ਇਹਦਾ ਅੱਬੂ ਮਰ ਗਿਆ। ਮੈਂ ਗਿਆ ਅਫਸੋਸ ਲਈ ਤੇ ਰੋਵੇ ਹੀ ਨਾ। ਮੈਂ ਕਿਹਾ ਸਖਾਵਤ, ਤੇਰੇ ਅੱਬੂ ਮਰ ਗਏ, ਤੂੰ ਰੋ ਹੀ ਨਹੀਂ ਰਿਹਾ। ਕਹਿੰਦਾ ਚੁੱਪ ਕਰ, ਮੇਰੇ ਕੋਲ ਇੱਕ ਹੋਰ ਹੈਗਾ। ਔਰ ਉਦੋਂ ਦਾ ਮੰਗ ਕੇ ਲਗਾਏ ਨੇ, ਹੁਣ ਤੱਕ ਵਾਪਸ ਹੀ ਨਹੀਂ ਕੀਤਾ। ਇਹ ਜੀ ਤੁਹਾਨੂੰ ਖੁਸ਼ ਕਰਨ ਵਾਸਤੇ ਮੁਹੱਬਤਾਂ ਘਰ 'ਚ ਰੱਖਣ ਵਾਲਾ ਹੈ ਹੀ ਨਹੀਂ, ਅਸੀਂ ਡੇਰੇ ਤੇ ਰੱਖਿਆ। ਆਉਂਦੇ ਜਾਂਦੇ ਨੂੰ ਪੈਂਦਾ। ਅੱਛਾ, ਫਿਰ ਤੁਹਾਡੇ ਵੱਲ ਹੀ ਪੈਂਦਾ, ਸਾਡੇ ਵੱਲ ਤੇ ਗਿੱਜਿਆ ਸੀ। ਜ਼ਾਹਿਰ ਹੈ ਜੀ, ਜਿੱਥੇ ਜੰਮੇ ਹੋਣ ਉੱਥੇ ਗਿੱਜਣਾ ਹੀ ਪੈਂਦਾ। ਵਾਜਦ ਭਾਈ ਵੀ ਮਾਸ਼ਾਅੱਲਾ, ਦੇਖੋ ਕਿੱਡਾ ਲੱਗਦਾ ਐਡਾ ਮੂੰਹ ਹੈ, ਲੱਗਦਾ ਪੂਰੇ ਪਿੰਡ ਨੇ ਰਲ ਕੇ ਖੋਤਾ ਪਾਲਿਆ। ਚਲੋ ਯਾਰ, ਵੱਡਾ ਮੂੰਹ ਹੈ, ਕੋਈ ਪਰਸਨੈਲਿਟੀ ਹੈ, ਬੰਦਾ ਸੋਹਣਾ ਲੱਗਦਾ ਹੈ। ਦੇਖੋ ਇਹ ਕੀ ਮੂੰਹ ਹੈ। ਸਵੇਰੇ ਸਵੇਰੇ ਉੱਠ ਕੇ ਸ਼ੇਵ ਨਹੀਂ ਕਰਦੇ, ਸ਼ਾਰਪਨਰ 'ਚ ਮੂੰਹ ਦੇ ਕੇ ਬੱਚਿਆਂ ਨੂੰ ਕਹਿੰਦਾ ਲੱਤਾਂ ਘੁਮਾ ਦਿਓ। ਔਰ ਜਿੱਡਾ ਮੂੰਹ ਇਹਦਾ ਨਾਈ ਸ਼ੇਵ ਨਹੀਂ ਕਰਦਾ। ਉਹ ਜਿਹੜੇ ਵਾਢੀਆਂ ਕਰਨ ਵਾਲੇ ਨਹੀਂ, ਉਹ ਹੁੰਦੇ ਨਾਲੇ ਢੋਲੇ ਮਾਈਏ ਗਾਉਂਦੇ, ਨਾਲੇ ਸ਼ੇਵ ਕਰਦੇ। ਢੋਲੇ ਮਾਈਏ ਕਿਆ ਕਹਿੰਦੇ? ਵੈਸੇ ਸਲੀਮ ਸਾਹਿਬ, ਸਲੀਮ ਮੱਛੀ ਫੜਨ ਗਏ ਨੇ, ਕੁੰਡੀ ਸੁੱਟੀ, ਮੱਛੀ ਇਹਨੂੰ ਖਿੱਚ ਕੇ ਅੰਦਰ ਲੈ ਗਈ। ਮੱਛੀਆਂ ਨੂੰ ਕਹਿੰਦੀ ਸੀ ਆਓ, ਨਹੀਂ ਮੈਂ ਮੱਛੀ ਫੜੀ। ਸਲੀਮ ਸਾਹਿਬ ਨੇ ਇੰਝ ਹੀ ਹੁੰਦੀ ਹੈ। ਤੇ ਇੱਕ ਵਾਰੀ ਗਰਮੀਆਂ 'ਚ ਨਹਿਰ ਤੇ ਨਹਾਣ ਗਏ। ਅੱਛਾ, ਇਹਨਾਂ ਨੇ ਪਾਣੀ ਛਾਲ ਮਾਰੀ, ਮੂੰਹ ਬਾਹਰ ਕੱਢਿਆ ਤੇ ਸਾਹਮਣੇ ਸੱਪ ਇਹਨਾਂ ਨੂੰ ਵੇਖ ਕੇ ਕਹਿੰਦਾ ਓਏ ਸੱਪ। ਇਹ ਮੈਨੂੰ ਮਿਲਿਆ, ਰਗੜਾਂ ਲੱਗੀਆਂ। ਮੈਂ ਕਿਹਾ ਕੀ ਹੋਇਆ? ਕਹਿੰਦਾ ਮੈਂ ਕੱਲ ਨਹਿਰ ਤੇ ਗਿਆ ਸੀ, ਸਾਰਿਆਂ ਨੇ ਨਹਿਰ ਤੋਂ ਪੁਲ ਤੋਂ ਛਾਲਾਂ ਮਾਰੀਆਂ, ਇਹਨੇ ਅੰਡਰਪਾਸ 'ਚ ਮਾਰਤੀ। ਸਲੀਮ ਸਾਹਿਬ ਨੇ ਸੁੱਕੀ ਨਹਿਰ 'ਚ ਛਾਲ ਮਾਰਨ ਲਈ ਨਾ ਬਾਹਰੋਂ ਪਾਣੀ ਉੱਤੇ ਪਾ ਲਿਆ। ਉਹ ਮੇਰਾ ਗਿੱਲਾ ਹੋ ਕੇ ਮਾਰ ਰਿਹਾ ਸਾਲ। ਹੋਰ ਸਲੀਮ ਸਾਹਿਬ ਠੀਕ ਹੋ? ਢੋਲਕ ਵਾਲਾ ਤੁਸੀਂ ਲਿਆਏ, ਇਹਦੇ ਕੋਈ ਫਾਇਦਾ ਵੀ ਲੈਣਾ ਜਾਂ ਨਹੀਂ? ਆਹੋ, ਇੱਕ ਆਰਫ ਲੋਹਾਰ ਸਾਹਿਬ ਸਾਡੇ ਬਹੁਤ ਵੱਡੇ ਫਨਕਾਰ ਰਹੇ, ਉਹਨਾਂ ਦੀ ਤਾਲੀਆਂ ਜ਼ੋਰਦਾਰ। ਵਾਹ ਵਾਹ ਜੀ ਵਾਹ। ਉਹ ਇੱਕ ਜਗ੍ਹਾ ਤੇ ਗਾਉਣ ਵਾਸਤੇ ਗਏ ਨੇ। ਉਹਨਾਂ ਦਾ ਸਟਾਈਲ ਤੁਹਾਨੂੰ ਪਤਾ ਹੈ ਮਾਸ਼ਾਅੱਲਾ, ਪੰਜਾਬ ਖਿੜ ਜਾਂਦਾ ਉਹਨਾਂ ਨੂੰ ਵੇਖ ਕੇ। ਉਹਨਾਂ ਦੀ ਡਰੈਸਿੰਗ, ਉਹਨਾਂ ਦੇ ਗੁਫ਼ਤਗੂ, ਉਹਨਾਂ ਦੀ ਗਾਣ ਦਾ ਸਟਾਈਲ, ਉਹ ਲੱਗਦਾ ਕਿ ਵਾਕਈ ਪੰਜਾਬ ਇੱਕ ਸਾਡੀ ਨਾ ਤਾਕਤ ਹੈ ਬਹੁਤ ਵੱਡੀ। ਉਹ ਇੱਕ ਜਗ੍ਹਾ ਤੇ ਗਾਉਣ ਗਏ ਨੇ ਤੇ ਉਹਨਾਂ ਨੂੰ ਕਿਸੇ ਨੇ ਫਰਮਾਇਸ਼ ਕਰਤੀ ਕਿ ਸਾਨੂੰ ਉਹ ਗਾਣਾ ਸੁਣਾਓ, ਮੈਂ ਅੰਬ ਚੂਪਣ ਲਈ ਗਈ, ਬਾਗ 'ਚ ਫੜੀ ਗਈ। ਅੱਛਾ, ਮੈਡਮ ਨੂਰ ਚਾਂਦ ਜੀ ਦਾ ਗਾਇਆ ਹੋਇਆ ਗਾਣਾ ਆਰਫ ਲੋਹਾਰ ਸਾਹਿਬ ਨੂੰ ਉਹਨਾਂ ਨੇ ਕਿਹਾ, ਤੇ ਉਹਨਾਂ ਨੇ ਕਿਵੇਂ ਗਾਇਆ ਜੀ? ਆਓ ਜਰਾ ਖੜੇ ਹੋ ਜਾਓ ਹੁਣ ਥੋੜੇ ਜਿਹੇ, ਅੱਗੇ ਆ ਜਾਓ। ਜ਼ਿਆਦਾ ਬਹਿਣਾ ਵੀ ਨਹੀਂ ਠੀਕ ਹੁੰਦਾ। ਆਰਫ ਲੋਹਾਰ ਸਾਹਿਬ ਨੇ ਕਿਹਾ, ਲੈ ਬਈ ਸੁਣ ਲਓ, ਜੇ ਤੁਸੀਂ ਉਹ ਗਾਣਾ ਸੁਣਨਾ ਤੇ ਮੈਂ ਤੁਹਾਡੇ ਅੱਗੇ ਜ਼ਿੱਦ ਨਹੀਂ ਕਰਦਾ, ਲੇਕਿਨ ਮੈਂ ਤੁਹਾਨੂੰ ਦੱਸ ਦਿਆਂਗਾ ਕਿ ਸਾਨੂੰ ਇਹ ਗਾਣੇ ਵੀ ਆਉਂਦੇ ਨੇ। ਤੇ ਉਹਨਾਂ ਨੇ ਸ਼ੁਰੂ ਕਿਵੇਂ ਕੀਤਾ? 1 2 1 2 3 ਟਿੰਗ ਟਿੰਗ ਡਿੰਗ ਡਿੰਗ ਟਿੰਗ ਟਿੰਗ ਡਿੰਗ ਡਿੰਗ ਟਿੰਗ ਡਿੰਗ ਡਿੰਗ ਟਿੰਗ ਡਿੰਗ, ਮੇਰਾ ਸੋਹਣਾ ਅੰਬਸਤਾਨ, ਟਿੰਗ ਡਿੰਗ ਡਿੰਗ ਟਿੰਗ ਟਿੰਗ ਡਿੰਗ, ਇੱਥੇ ਕਿਸੇ ਵੀ ਅੰਬ ਦਾ ਘਾਟਾ ਨਹੀਂ, ਟਿੰਗ ਡਿੰਗ ਡਿੰਗ ਟਿੰਗ ਟਿੰਗ ਡਿੰਗ, ਏ ਅੰਬ ਤੂੰ ਲੈ ਜਾ ਚੁੱਪ ਕਰਕੇ, ਫਿਸਿਆਈ ਏ ਪਾਟਾ ਨਹੀਂ, ਮੈਂ ਅੰਬ ਚੂਪਣ ਲਈ ਗਈ, ਓ ਮੈਂ ਤੇ ਬਾਗ ਵਿੱਚ, ਓ ਮੈਂ ਤੇ ਅੰਬ ਚੂਪਣ ਲਈ ਗਈ, ਅੰਬ ਪੁੱਟ ਤੂੰ, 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 ਪੁੱਟ ਤੂੰ, ਕਰੇ ਸਾਈਂ ਐਵੇਂ ਮਾਲੀ ਕੋਲੋਂ ਕਿਹੜੀ ਗੱਲੋਂ ਡਰੇ ਸਾਈਂ, ਓ ਮੈਂ ਤੇ ਅੰਬ ਚੂਪ ਲਈ ਗਈ, ਓ ਮੈਂ ਤੇ ਬਾਗ ਵਿੱਚ ਹੈ ਫੜੀ ਗਈ,
ਮੈਂ ਤੇ ਅੰਬ ਚੂਪਣ ਗਈ, ਅੰਬ ਲੈ ਵੜੀ ਵਿੱਚ ਰੋਈ, ਅੰਬ ਓਏ ਅੰਬ ਲੈ ਵੜੀ ਵਿੱਚ ਰੋਈ, ਅੰਬ ਉੱਥੇ ਚੂਪ ਚੂਪ ਕਮਲੀ ਹੋਈ, ਉੱਥੇ ਓਏ ਅੰਬ ਲੈ ਵੜੀ ਵਿੱਚ ਰੋਈ, ਉੱਥੇ ਚੂਪ ਚੂਪ ਕਮਲੀ ਹੋਈ। ਉਹ ਲੰਗੜਾ ਅੰਬ ਨਹੀਂ ਉਹ ਦੇਂਦਾ ਕੋਈ, ਉਹ ਮੈਂ ਤੇ ਅੰਬ ਚੂਪਣ ਲਈ, ਹੋ ਮੈਂ ਤੇ ਬਾਗ ਵਿੱਚ, ਹੋ ਮੈਂ ਤੇ ਅੰਬ ਚੂਪਣ ਲਈ ਗਈ। ਅੰਬਾਂ ਛੁਪਾ ਲੋ ਕੁੜੀਓ, ਵਾਹ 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 ਵਾਹ। ਬਹੁਤ ਸ਼ੁਕਰੀਆ, ਬਹੁਤ ਮੁਹੱਬਤਾਂ ਦੀਆਂ ਇਹ ਜਿਹੜੀਆਂ ਸਾਂਝਾਂ ਨੇ, ਅੱਲਾਹ ਤਾਲਾ ਇਹਨਾਂ ਨੂੰ ਕਾਇਮ ਰੱਖੇ ਔਰ ਇਸੇ ਤਰ੍ਹਾਂ ਵਧਾਈ ਰੱਖੇ। ਨਾਸਰ ਢਿੱਲੋਂ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ, ਜਿੰਨੇ ਵੀ ਇੰਤਜ਼ਾਮੀਆਂ ਨੇ ਜਿਹੜੇ ਇਸ ਕੰਮ 'ਚ ਲੱਗੇ ਹੋਏ ਨੇ। ਸਾਨੂੰ ਚਾਹੀਦਾ ਸਾਰੇ ਰਲ ਕੇ ਉਹਨਾਂ ਦਾ ਸਾਥ ਦਈਏ, ਤੇ ਅੱਲਾਹ ਨੇ ਚਾਹਿਆ ਤੇ ਇਨਸ਼ਾਅੱਲਾ ਇੱਕ ਦਿਨ ਇੱਕ ਹੋ ਕੇ ਜ਼ਰੂਰ ਵਿਖਾਵਾਂਗੇ ਸਭ ਨੂੰ। ਥੈਂਕ ਯੂ, ਬਹੁਤ ਸ਼ੁਕਰੀਆ। ਪਿਆਰੇ ਭੈਣੋ ਤੇ ਭਰਾਓ, ਤੁਸੀਂ ਇਹ ਦੇਖੋ ਕਿ ਫਨਕਾਰ ਕਮੇਡੀਅਨਸ ਜਿਹੜੇ ਨੇ ਤੁਹਾਡੇ ਪੰਜਾਬ ਦੇ, ਤੁਹਾਡੇ ਆਪਣੇ ਮੁਲਕ ਦੇ, ਉਹ ਮਾਸ਼ਾਅੱਲਾ ਕਿੰਨੇ ਫੇਮ, ਕਿੰਨੇ ਹਰ ਦਿਲ ਅਜ਼ੀਜ਼ ਹੁੰਦੇ ਨੇ ਕਿ ਤੁਸੀਂ ਦੇਖੋ ਇਹ ਸਿਰਫ ਜੋੜੀ ਸਟੇਜ ਤੇ ਆਈ ਹੈ ਤੇ ਮਾਸ਼ਾਅੱਲਾ ਰੌਣਕ ਇੱਧਰ ਵੀ ਲੱਗ ਗਈ, ਇੱਧਰ ਵੀ। ਜਿਹੜਾ ਬਾਹਰ ਪੰਡਾਲ ਸੀ ਉਹ ਵੀ ਸਾਰਾ ਅੰਦਰ ਆ ਗਿਆ। ਹੁਣ ਜਿੰਨਾ ਪੰਡਾਲ ਹੈ, ਮੇਰੇ ਵੱਲੋਂ ਤੁਹਾਨੂੰ ਇੱਕ ਰਿਕੁਐਸਟ ਹੈ, ਸਾਡੇ ਸੁਪਰਸਟਾਰ ਸਖਾਵਤ ਸਾਹਿਬ ਨੂੰ ਅੱਜ ਇਹ ਪੰਜਾਬੀ ਕਾਨਫਰੰਸ ਵੱਲੋਂ ਜਿਹੜਾ ਅਵਾਰਡ ਮਿਲਿਆ, ਤੁਹਾਡੀਆਂ ਤਾਲੀਆਂ ਦੀ ਗੂੰਜ ਇੰਨੀ ਹੋਣੀ ਚਾਹੀਦੀ ਕਿ ਇਹਨਾਂ ਦੇ ਕੰਨ ਤਾਜ਼ਾ ਹੋ ਜਾਣ। ਬਹੁਤ ਹੈਲੋ ਹੈਲੋ, ਇਹ ਤਾਲੀਆਂ ਬਹੁਤ ਘੱਟ ਆ ਜੀ, ਇਹ ਪੰਜਾਬ ਬਹੁਤ ਬਹੁਤ ਮੁਬਾਰਕ। ਇਹ ਤੇ ਇਹਨਾਂ ਨੇ ਸੁਣਾਇਆ ਜੀ ਗਾਣਾ ਆਪਣਾ ਅੰਬ ਚੂਪਣ ਲਈ ਗਈ, ਹਾਂਜੀ, ਉਤੋਂ ਹੁਣ ਕੱਚੀ ਲੱਸੀ ਬਣਾ ਲਈ ਹੈ। ਮੈਂ ਕਹਿੰਦਾ ਇਹ ਮੌਸਮ ਨਹੀਂ ਗਿਆ, ਐਵੇਂ ਜੋੜ ਹੀ ਨਾ ਜੁੜ ਜਾਣ। ਇੱਕ ਗਾਣਾ ਅਸੀਂ ਗਾਇਆ ਜੀ ਪੰਜਾਬੀ, ਬੜਾ ਵਧੀਆ, ਕਿ ਉਹ ਬੜੀ ਅੱਛੀ ਆਰਟਿਸਟ ਹੈ ਪਾਕਿਸਤਾਨ ਦੀ। ਤੁਹਾਡੀ ਤਾਲੀਆਂ ਦੀ ਗੂੰਜ 'ਚ ਫਾਰਿਆ ਖਾਨ, ਆਈਏ ਤਸ਼ਰੀਫ ਫਾਰਿਆ ਜੀ ਆਏ। जी जी आ जाए। वाह जी, इधर भी आ जाओ। अस्सलाम वालेकुम सबको। फारिया आज पंजाबी बोलनी तू। अस्सलाम वालेकुम सारिਆਂ ਨੂੰ। हाँ दसो की हाल आ? ठीक आ, ਤੁਸੀਂ ਸੁਣਾਓ? ਵਧੀਆ ਵਧੀਆ, ਸ਼ੁਕਰ ਆ। कैसा लग ਰਿਹਾ ਤੁਹਾਨੂੰ ਇਹ ਪੰਜਾਬ ਦਾ ਕਲਚਰ? ਬਹੁਤ ਚੰਗਾ ਲੱਗ ਰਿਹਾ ਸਾਰਿਆਂ ਨੂੰ ਇੱਥੇ ਵੇਖ ਕੇ। ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ। ਤੇ ਇੱਕ ਗਾਣਾ ਸੀ ਗਾਇਆ ਜੀ ਦੋਨਾਂ ਨੇ ਰਲ ਕੇ, ਤੁਹਾਨੂੰ ਅਸੀਂ ਸੁਣਾਉਂਦੇ ਹਾਂ। ਲਓ ਜੀ।
ਬਹੁਤ ਅੱਛਾ। ਤੇ ਇਹ ਵੀ ਕਿਤੇ ਕਿਤੇ ਆਪਣਾ ਸ਼ੌਕ ਪੂਰਾ ਕਰ ਔਰ ਲਈਦਾ। ਪੰਜਾਬੀ ਦੇ ਹਵਾਲੇ ਨਾਲ ਬਹੁਤ ਖੂਬਸੂਰਤ ਗੀਤ ਪਿਛਲੀ ਕਾਨਫਰੰਸ ਦੇ ਵਿੱਚ ਵੀ ਇਹਨਾਂ ਨੇ ਸਪੈਸ਼ਲੀ ਪੰਜਾਬੀ ਔਰ ਸਾਂਝ ਦਾ ਗੀਤ, ਅਮਨ ਦਾ ਗੀਤ ਗਾਇਆ ਸੀ। ਇਸ ਵਾਰੀ ਵੀ ਇਹਨਾਂ ਦੇ ਕੋਲੋਂ ਅਸੀਂ ਇੰਜ ਦਾ ਹੀ ਇੱਕ ਹੋਰ ਨਵਾਂ ਗੀਤ ਜਿਹੜਾ ਸੁਣਨੇ ਆ। ਬਿਸਮਿਲ੍ਲਾ। ਜੀ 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 ਬਿਸਮਿਲ੍ਲਾ। ਸਾਨੂੰ
ਡਿਊਟੀ ਸੀ ਜਿੰਨੀ ਦੇਰ ਇਹ ਮਾਂ ਬੋਲੀ ਲਈ ਕੁਛ ਨਾ ਕੁਛ ਹੁੰਦਾ ਰਹੇਗਾ, ਅਸੀਂ ਹਾਜ਼ਰ ਹਾਂ। ਬਹੁਤ ਮੁਹੱਬਤ, ਬਹੁਤ ਸ਼ੁਕਰੀਆ, ਬਹੁਤ ਵਧੀਆ। ਤਾੜੀਆਂ ਇੱਕ ਵਾਰੀ ਖੁੱਲ੍ਹ ਕੇ ਸਲੀਮ ਅਲਬੇਲਾ ਹੋਰਾਂ ਦੀ ਗਾਇਕੀ ਦੇ ਨਾਂ ਵੀ, ਉਹਨਾਂ ਦੀ ਕਾਮੇਡੀ ਦੇ ਨਾਂ ਵੀ, ਜਿਹੜੀ ਇਹਨਾਂ ਦੀ ਖਿਦਮਤ ਹੈ। ਇਹ ਸਾਡੇ ਪਹਿਲੇ ਅਵਾਰਡ ਜਿਹੜਾ ਪਿਛਲੀ ਕਾਨਫਰੰਸ 'ਚ ਇਹਨਾਂ ਨੇ ਅਵਾਰਡ, ਠਹਿਰੋ ਇੱਕ ਮਿੰਟ, ਤੁਹਾਡੇ ਲਈ ਉਹ ਜ਼ਰਾ ਗਿਫਟ ਪੈਕ ਹੈ ਜੀ ਤੁਹਾਡੇ ਵਾਸਤੇ। ਮੋਡਰੇਟਰ ਕੌਣ? ਰਾਏ ਸਲਾਹੁਦੀਨ ਅਹਿਮਦ ਕੌਣ? ਸਾਰੇ ਦੋਸਤ, ਕਿੰਨਾ ਤੁਹਾਨੂੰ ਮਜ਼ਾ ਆਉਗਾ ਜੇ ਇੱਥੇ ਬੈਠੋ ਤੇ ਕਿੰਨਾ ਤੁਸੀਂ ਫਸ ਕੇ ਬੈਠੋਗੇ, ਹੈ ਨਾ। ਅਗਰ ਕੋਸ਼ਿਸ਼ ਹੋਵੇ ਤੇ ਹੁਣ ਜਿਹੜਾ ਮੁੱਦਾ ਮਾਮਲਾ ਤੁਹਾਡੇ ਨਾਲ ਸਾਂਝਾ ਹੋਣ ਲੱਗਾ, ਉਹ ਸਾਡੇ ਜੀਵਨ ਦਾ ਹੈ। ਉਹ ਸਾਡੇ ਜਿਉਂਦੇ ਰਹਿਣ ਲਈ ਅਸੀਂ ਖੁਰਾਕ ਖਾਂਦੇ ਹਾਂ। ਜਿਹੜੀ ਖੁਰਾਕ, ਜਿਹੜੀ ਫਸਲ, ਜਿਹੜਾ ਅਨਾਜ ਇਸ ਧਰਤੀ 'ਤੇ ਉੱਗਦਾ ਹੈ, ਉਹ ਸਾਡਾ ਵਾਹੀਵਾਨ, ਸਾਡਾ ਕਿਸਾਨ ਉਹ ਉਸ ਨੂੰ ਉਗਾਉਂਦਾ ਹੈ। ਪਰ ਪੂਰਾ ਨਿਜ਼ਾਮ ਉਹਨੂੰ ਕਿਸ ਤਰ੍ਹਾਂ ਕਲਪਾਉਂਦਾ ਹੈ ਔਰ ਕਿਹੜੀਆਂ ਔਕੜਾਂ 'ਚੋਂ ਉਹ ਲੰਘਦਾ ਹੈ, ਉਹ ਸਾਰਿਆਂ ਦਾ ਬਿਆਨ ਜਿਹੜਾ ਹੈ ਉਹ ਅੱਜ ਦੇ ਸਾਡੇ ਪੈਨਲਿਸਟ ਕਰਨਗੇ। ਇਹ ਜਿਹੜਾ ਪੰਜਾਬ ਦੇ ਕਿਸਾਨ ਦੀਆਂ ਜੋ ਔਕੜਾਂ ਨੇ, ਇਸ ਜਿਹੜੀਆਂ ਮੁਸ਼ਕਲਾਂ ਨੇ, ਉਹਨਾਂ ਦੇ ਉੱਤੇ, ਇਸ ਮੁੱਦੇ 'ਤੇ ਵਿਚਾਰ ਕਰਨ ਲਈ ਸਾਡੇ ਮੋਡਰੇਟਰ ਨੇ ਰਾਜਾ ਸਲਾਹੁਦੀਨ ਅਹਿਮਦ। ਮੈਂ ਰਾਜਾ ਸੌਰੀ ਰਾਏ, ਕਿਉਂਕਿ ਵਿੱਚ ਇੱਕ ਰਾਜਾ ਜੀ ਵੀ ਨੇ ਨਾ, ਰਾਏ ਸਲਾਹੁਦੀਨ ਅਹਿਮਦ, ਜਿਹੜਾ ਕਿ ਕਿਸਾਨੀ ਦੇ ਮਾਮਲਿਆਂ ਦੇ ਚੰਗੇ ਜਾਣੂ ਨੇ। ਆਪ ਵੀ YBG ਨਾਲ ਇਹਨਾਂ ਦੀ ਜੁੜਤ ਹੈ। ਜੋ ਸਿਸਟਮ ਇਹਨਾਂ ਨਾਲ, ਉਹਦੇ ਵੀ ਕਾਰਗੁਜ਼ਾਰੀਆਂ ਦੇ ਉੱਤੇ ਇਹਨਾਂ ਦੀ ਖਾਸ ਨਜ਼ਰ ਹੈ। ਇਹ ਰੱਖਣ ਤੁਹਾਡੀ ਚੇਅਰ ਹੈ। ਅੱਛਾ, ਤੇ ਜਿਹੜੇ ਪੈਨਲਿਸਟ ਨੇ ਉਹਨਾਂ ਦਾ ਤਾਰਫ ਇਹ ਖੁਦ ਕਰਾਉਣਗੇ ਸਾਡੇ ਮੋਡਰੇਟਰ। ਮੈਂ ਰਾਜਾ ਸਾਦਕੁੱਲਾ ਜੀ ਜਿਹੜੇ ਪੰਜਾਬੀ ਦੇ ਵਿੱਚ ਸੂਝਵਾਨ ਨੇ ਔਰ ਨਾਲ ਉਹ ਲੇਖਕ ਨੇ, ਨਾਲ ਉਹ ਬਹੁਤ ਵਧੀਆ ਵੱਡੇ ਪੰਜਾਬੀ ਦੇ ਅਜੋਕੇ ਸ਼ਾਇਰ ਨੇ। ਮੈਂ ਰਾਜਾ ਸਾਦਕੁੱਲਾ ਹੋਰਾਂ ਨੂੰ ਕਹਾਂਗਾ ਕਿ ਉਹ, ਔਰ ਜ਼ੇਬੀ ਹੰਜਰਾ ਨਹੀਂ ਆ ਸਕੇ, ਨਾ ਦੱਸ ਦਿਓ ਜਿਹੜੇ ਨਹੀਂ ਆਏ। ਨਹੀਂ, ਉਹ ਉੱਥੇ ਆਓ। ਮੈਂ ਜਿਹੜੇ ਹੈ ਨੇ ਮੈਨੂੰ ਦੇ ਦਿਓ, ਬਾਕੀ ਤੁਸੀਂ ਸ਼ੁਰੂ ਕਰ ਦਿਓ। ਨਾ, ਆਬਦ ਗਿੱਲ ਸਾਹਿਬ ਨੂੰ ਕਹਾਂਗਾ ਕਿ ਉਹ ਵੀ ਸਟੇਜ ਤੇ ਆ ਜਾਓ। ਮੀਆਂ ਇਫਤਖਾਰ ਨੇਕੋਕਾਰਾ ਜੀ ਤੇ ਸ਼ਾਨ ਇਲਾਹੀ ਵਿਰਕ, ਅਹਿਸਾਨ ਇਲਾਹੀ ਵਿਰਕ, ਮੀਆਂ ਇਫਤਖਾਰ ਨੇਕੋਕਾਰਾ, ਆਬਦ ਗਿੱਲ ਜੀ ਤੇ ਰਾਜਾ ਸਾਦਕੁੱਲਾ। ਸਭ ਯਾਰ ਰਸਤਾ ਦਿਓ ਸਾਡੇ ਮਹਿਮਾਨਾਂ ਨੂੰ, ਤੇ ਆਉਣ ਦਿਓ। ਤੁਸੀਂ ਇੱਥੋਂ ਛੱਡ ਦਿਓ। ਸਭ ਮੈਂ ਜਿਹੜੇ ਬਾਕਸਰ ਦੋਸਤ ਨੇ ਉਹਨਾਂ ਨੂੰ ਮੈਂ ਕਹਿਣਾ ਕਿ ਇਹ ਜਿਹੜਾ ਜਗ੍ਹਾ ਖਾਲੀ ਕਰਾਈ ਜਾਵੇ, ਬੜੀ ਮਿਹਰਬਾਨੀ। ਸਾਡੇ ਮਹਿਮਾਨ ਨਹੀਂ ਆ ਪਾ ਰਹੇ ਨੇ, ਤੁਸੀਂ ਮਤਲਬ ਇੰਝ ਆਏ ਹੋ ਜਿਵੇਂ ਮਤਲਬ ਸਿਰਫ ਤੁਸੀਂ ਹੀ ਆਉਣਾ ਸੀ ਇੱਥੇ। ਅੱਛਾ ਅੱਛਾ, ਰਾਜਾ ਸਾਹਿਬ ਨੂੰ ਲੰਘਣ ਦਿਓ ਯਾਰ ਪਲੀਜ਼। ਯਾਰ ਤੁਸੀਂ ਜਿਹੜੇ ਕਿਹਨਾਂ ਦੀ ਡਿਊਟੀ ਇੱਥੇ, ਉਹਨਾਂ ਨੂੰ ਅੱਗੇ ਪਿੱਛੇ ਹੋਰ ਅੱਗੇ ਲੈ ਜਾਓ ਪੌੜੀਆਂ ਤੋਂ। ਇਹ ਰਸਤਾ ਖਾਲੀ ਕਰਾਓ ਨਾ, ਇੰਜ ਜਿਵੇਂ ਤੁਹਾਡਾ ਜ਼ਿਹਨ ਖਾਲੀ ਹੈ। ਬਾਬਾ ਰਾਜਾ ਸਾਹਿਬ ਬੜੀ ਪਰੇਸ਼ਾਨ ਹੋਣ, ਆਪਾਂ ਕਿਉਂ ਹੋਈਏ? ਉਹ ਤੇ ਆਏ ਕੋਈ ਨਹੀਂ, ਵਟ ਸਾਹਿਬ
ਲੈ ਵੀ ਜਿੰਨਾ ਤੁਸੀਂ ਸਾਰਾ ਪੰਡਾਲ ਸਾਰਾ ਹਾਲ ਭਰਿਆ ਹੋਇਆ ਹੈ, ਔਰ ਇਸੇ ਤਰ੍ਹਾਂ ਹੋ ਸਕਦਾ ਜ਼ਿਹਨੀ ਤੌਰ 'ਤੇ ਤੁਸੀਂ ਖਾਲੀ ਹੋ ਤੇ ਇਹਨਾਂ ਗੱਲਾਂ ਦੇ ਨਾਲ ਭਰਨਾ ਹੈ, ਪਰ ਤੁਸੀਂ ਪਲੀਜ਼ ਕੋਈ ਆਵਾਜ਼ ਨਾ ਆਵੇ। ਇਹ ਆਪਣੇ ਆਪ ਨੂੰ ਖੁਦ ਹੀ ਕਹਿ ਲੈਣਾ, ਮੈਂ ਤੁਹਾਨੂੰ ਕਹਿ ਦਿੱਤਾ ਹੈ। ਅੱਗੋਂ ਤੁਸੀਂ ਇਸ ਚੀਜ਼ ਦਾ ਖਿਆਲ ਰੱਖਣਾ, ਕਿਉਂਕਿ ਇਹ ਖਾਸ ਮੁੱਦਾ ਹੈ ਔਰ ਸਾਰਾ ਜੀਵਨ ਇਸ ਮਾਮਲੇ 'ਤੇ ਹੈ। ਚੜ੍ਹਦਾ ਹੋਵੇ ਪੰਜਾਬ, ਲਹਿੰਦਾ ਪੰਜਾਬ ਹੋਵੇ, ਦੁਨੀਆ ਸਾਰਾ ਖਾਸ ਤੌਰ 'ਤੇ ਜਿਹੜਾ ਸਾਊਥ ਏਸ਼ੀਅਨ ਰੀਜਨ ਹੈ, ਇਹਦੇ ਵਿੱਚ ਕਿਸਾਨੀ ਨੂੰ, ਜ਼ਿਮੀਂਦਾਰਾਂ ਨੂੰ ਬਹੁਤ ਵੱਡੀਆਂ ਮੁਸ਼ਕਲਾਂ ਨੇ, ਵੱਡੀਆਂ ਔਕੜਾਂ ਨੇ। ਇੱਥੋਂ ਤੱਕ ਕਿ ਛੋਟਾ ਜ਼ਿਮੀਂਦਾਰ ਤੋਂ ਉਂਝ ਹੀ ਵਿਚਾਰਾ ਮਰ ਮੁੱਕ ਗਿਆ, ਉਹਦੇ 'ਤੇ ਵੀ ਵੱਡੀਆਂ ਮੱਛੀਆਂ ਦਾ ਕਬਜ਼ਾ ਤੇ ਕੰਪਨੀਆਂ ਦਾ ਕਬਜ਼ਾ ਤੇ ਸਰਕਾਰਾਂ ਦਾ ਜੋ ਧਿਆਨ ਹੈ, ਉਹਦੇ ਬਾਰੇ ਜੋ ਬਿਆਨ ਹੈ ਉਹ ਸਾਨੂੰ ਸੁਣਨ ਨੂੰ ਮਿਲੇਗਾ। ਸਾਡੇ YBG ਦੇ ਵੱਡੇ ਮਾਹਿਰ ਸਿਆਣੇ ਜਿਹੜੇ YBG ਨਾਲ ਵੀ ਜੁੜੇ ਨੇ ਔਰ ਉਸ ਦੀ ਪੂਰੀ ਤਹਿਰੀਕ ਦੇ ਨਾਲ ਵੀ ਜੁੜੇ ਨੇ, ਉਹਨਾਂ ਦੀਆਂ ਗੱਲਾਂ ਸੁਣਨੀਆਂ। ਮੈਂ ਬੋਲ ਇਸ ਲਈ ਰਿਹਾ ਕਿ ਤੁਸੀਂ ਖਾਮੋਸ਼ ਹੋ ਜਾਓ ਤਾਂ ਜੀ ਅਸੀਂ ਸਟਾਰਟ ਕਰਾਈਏ ਪਲੀਜ਼। ਇਹ ਜਿਹੜਾ ਰਸ਼ ਜਿਹਾ ਇਹਨੂੰ ਨਿਕਲ ਦਿਓ। ਭਾਈਜਾਨ ਬਲਕਿ ਮਾਈ ਜਾਨ, ਚਲੋ ਜੀ ਬਿਸਮਿल्लाह। ओवर टू गजनफर हुसैन जी, राय सलाहुद्दीन अहमद साहब। दो बारी हो गया, मैं तीजी गलती करांगा फिर ही मेरी बख्शिश है। आऊज़ु बिल्लाहि मिनश्शैतानिर रजीम, बिस्मिल्लाहिर रहमानिर रहीम। रब्बि इश्रह ली सदरी व यस्सिर ली अमरी वाहलुल उक़दतम मिन लिसानी यफ़क़हू क़ौली। सब तो पहले तो मैं इस प्रोग्राम की जिहड़ी इंतज़ामिया है, मोहतरम जनाब नासिर ढिल्लों साहब ते अहमद रज़ा पंजाबी साहब, ਉਹਨਾਂ ਦਾ ਦਿਲੋਂ ਇੱਕ ਸ਼ੁਕਰੀਆ ਅਦਾ ਕਰਨਾ ਕਿ ਉਹਨਾਂ ਨੇ ਥੋੜ੍ਹੇ ਅਰਸੇ ਦੇ ਵਿੱਚ ਉਹ ਕਰ ਵਿਖਾਇਆ ਜਿਹੜਾ ਕੋਈ ਨਹੀਂ ਕਰ ਪਾਇਆ, ਜੋ ਮੈਂ ਮਹਿਸੂਸ ਕੀਤਾ। ਇਸ ਵਜ੍ਹਾ ਤੋਂ ਪਹਿਲੇ ਦਿਨ ਸਾਰਿਆਂ ਦੋਸਤਾਂ ਵਾਸਤੇ ਤਾੜੀਆਂ ਹੋਣੀਆਂ ਚਾਹੀਦੀਆਂ ਨੇ ਜੀ, ਤੁਹਾਡੀ ਭਰਪੂਰਤਾ ਲਈ। ਜ਼ਿੰਦਗੀ ਤੇ ਇਹਨਾਂ ਨੂੰ ਦੋਵਾਂ ਭਰਾਵਾਂ ਨੂੰ ਆਮ ਬੰਦਿਆਂ ਜਿੰਨੀ ਲੱਭਣੀ, लेकिन ये मेरा अंदाज़ा है और मैनू बड़ा पक्का इहदे ते यकीन है कि उम्र इन्हां दी बहुत है कि इन्हां नू अल्लाह ताला जिहड़ा है वो बड़ी देर तक लोगों दे विच जिंदा रखेगा, इन्हां दी गल बात बनी रहेगी तो जुड़ी रहेगी। दूसरे नंबर ते खामोशी इस वजह तो ज़रूरी है कि जिन्नी देर तक खामोशी नहीं होएगी गल दी समझ नहीं आएगी। कल परसों एक प्रोग्राम दे विच ते एक मेहमान सन, उन्होंने भी इस बारे च गल कीती सी। दूसरे नंबर ते मैं शुक्रिया अदा करना चाहना उन्हां मेहमानां दा जिहड़े सरहद पार तो आए ने, वो लखां रुपये ला के ते हज़ारां किलोमीटर सफ़र करके आए ने। और उन्होंने उस दिन भी इस प्रोग्राम में कहा सी कि वो तुहाडे सज्जे खब्बे दोस्तां दा जिहड़ा शोर है वो नहीं बर्दाश्त करते ते चीज़ां नूं अगे चलन दिओ। अगली गल ये वे कि जिहड़े साडे पैनलिस्ट ने उन्हां दा मैं तारफ करवाउणा और जिहड़ा साडा मौजू है उहदे बारे च भी असीं गल करने आ। पैनलिस्ट के अंदर मेरे सब तो पहले जिहड़े नाल बैठे ने राजा सादकुल्ला साहब ने। राजा सादकुल्ला साहब जिहड़े ने ये रिटायर्ड सीनियर वाइस प्रेजिडेंट ने HBL बैंक तो, पंजाबी शायर ने और पंजाबी तहरीक दे नाल 1985 तो जुड़े हुए हैं। इकनॉमिक्स के हवाले नाल असीं इन्हां नाल कोई सवाल करांगे, ਜ਼ਿਮੀਂਦਾਰਾਂ ਦੀ ਇਕਨੋਮਿਕਸ ਦੇ ਵੱਲ ਨਾਲ। ਦੂਸਰੇ ਨੰਬਰ ਤੇ ਆਬਦ ਗਿੱਲ ਸਾਹਿਬ ਬੈਠੇ ਨੇ। ਆਬਦ ਗਿੱਲ ਸਾਹਿਬ ਜਿਹੜੇ ਨੇ ਇਹ ਜਾਇਕਾ ਦੇ ਡਿਪਟੀ ਚੀਫ ਨੇ, ਪਾਕਿਸਤਾਨ ਦੇ ਫਾਰ ਐਜੂਕੇਸ਼ਨ ਵੀ ਨੇ ਔਰ ਇਹਨਾਂ ਦਾ ਕਿਸਾਨੀ ਨਾਲ ਵੀ ਤਾਲੁਕ ਹੈ, ਕਿਸਾਨ ਵੀ ਨੇ, ਮੇਰੇ ਗਵਾਂਢੀ ਵੀ ਨੇ। ਔਰ ਜਾਇਕਾ ਜਿਹੜੀ ਹੈ ਇਹ ਵਰਲਡ ਬੈਂਕ ਤੋਂ ਬਾਅਦ ਦੂਸਰੀ ਲਾਰਜੈਸਟ ਡੋਨਰ ਏਜੰਸੀ ਜਿਹੜੀ ਦੁਨੀਆ ਨੂੰ ਫੰਡ ਵੀ ਕਰਦੀ। ਤੀਸਰੇ ਨੰਬਰ ਤੇ ਸ਼ਾਨ ਇਲਾਹੀ ਵਿਰਕ ਸਾਹਿਬ ਬੈਠੇ ਨੇ। ਸ਼ਾਨ ਇਲਾਹੀ ਵਿਰਕ ਸਾਹਿਬ ਜਿਹੜੇ ਨੇ ਵਿਰਕ ਸਾਹਿਬ ਜਿਹੜੇ ਨੇ ਉਹਨਾਂ ਦਾ ਮਾਸ਼ਾਅੱਲਾ ਬੜਾ ਲੰਮਾ ਚੌੜਾ ਤਾਰਫ ਹੈ। ਉਹ ਸੋਸ਼ਲ ਮੀਡੀਆ ਐਕਟਿਵਿਸਟ ਵੀ ਨੇ ਔਰ ਤੁਹਾਡੇ 'ਚ ਬਹੁਤ ਸਾਰੇ ਲੋਕ ਉਹਨਾਂ ਨੂੰ ਜਾਣਦੇ ਵੀ ਨੇ। ਚੌਥੇ ਨੰਬਰ ਤੇ ਮੀਆਂ ਇਫਤਖਾਰ ਨੇਕੋਕਾਰਾ ਸਾਹਿਬ ਬੈਠੇ ਨੇ। ਨੇਕੋਕਾਰਾ ਸਾਹਿਬ ਵੀ ਜਿਹੜੇ ਨੇ ਸੋਸ਼ਲ ਮੀਡੀਆ ਐਕਟਿਵਿਸਟ ਨੇ, ਕਿਸਾਨੀ ਦੇ ਉੱਤੇ ਗੱਲ ਕਰਦੇ ਨੇ। ਹੁਣ ਕਿਉਂਕਿ ਵਕਤ ਥੋੜ੍ਹਾ ਹੈ, ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਸਾਨੂੰ ਵਲੇਟਣੀਆਂ ਪੈ ਰਹੀਆਂ ਨੇ ਔਰ ਸਪੀਡ ਦੇ ਨਾਲ ਅਸੀਂ ਜਿਹੜਾ ਸਾਡਾ ਪ੍ਰੋਗਰਾਮ ਹੈ
ਉਹਨੂੰ ਅਸੀਂ ਤੇਜ਼ੀ ਦੇ ਨਾਲ ਲੈ ਕੇ ਚੱਲਣਾ ਹੈ। ਇਹ ਹੁਣ ਸਾਡੀ ਮਜਬੂਰੀ ਬਣ ਗਈ। ਹੁਣ ਜਿਹੜਾ ਅੱਜ ਦਾ ਸਾਡਾ ਪ੍ਰੋਗਰਾਮ ਹੈ, ਇਹ ਬੇਸਿਕਲੀ ਪੰਜਾਬੀ ਕਿਸਾਨਾਂ ਦੀਆਂ ਔਕੜਾਂ ਦੇ ਉੱਤੇ, ਕਿ ਜਿਹੜਾ ਪੰਜਾਬੀ ਕਿਸਾਨ ਹੈ ਉਹ ਕਿੰਨਾ ਤਕਲੀਫਾਂ ਦੇ ਵਿੱਚ, ਕਿੰਨਾ ਕਰਬਾਂ ਦੇ ਵਿੱਚ, ਰਿਆਸਤ ਉਹਦੇ ਨਾਲ ਕੀ ਕਰ ਰਹੀ ਹੈ, ਉਹਦੇ ਜ਼ਾਤੀ ਮਸਾਇਲ ਕੀ ਨੇ, ਬਾਕੀ ਕੀ ਚੀਜ਼ਾਂ ਨੇ, ਇਹਨਾਂ ਦੇ ਉੱਤੇ ਅਸੀਂ ਗੱਲਬਾਤ ਸ਼ੁਰੂ ਕਰਨੇ ਆ। ਸਭ ਤੋਂ ਪਹਿਲੇ ਮੈਂ ਰਾਜਾ ਸਾਦਕੁੱਲਾ ਸਾਹਿਬ ਨਾਲ ਗੱਲ ਕਰਨਾ ਜੀ। ਰਾਜਾ ਸਾਹਿਬ, ਤੁਸੀਂ ਇਹ ਦੱਸੋ ਕਿ ਜਿਹੜਾ ਕਿਸਾਨ ਹੈ ਉਹ ਤੁਹਾਨੂੰ ਪਤਾ ਆਪਣੇ ਹੱਥਾਂ ਤੇ ਛਾਲਿਆਂ ਪਾ ਕੇ ਇਸ ਕੌਮ ਨੂੰ ਪਾਲ ਰਿਹਾ ਹੈ, ਬੜੀ ਮਿਹਨਤ ਕਰਦਾ ਹੈ, ਉਹਦੀ ਥਕਨ, ਉਹਦੇ ਬਾਕੀ ਸਾਰੇ ਮਾਮਲਾਤ ਬੜੀ ਕੋਸ਼ਿਸ਼ ਕਰਦਾ ਹੈ। ਜਦੋਂ ਗੰਦਮ ਦੀ ਖਰੀਦਦਾਰੀ ਦੇ ਵਿੱਚ ਸਰਕਾਰ ਉਹਦੇ ਕੋਲ ਖਰੀਦਦਾਰੀ ਨਹੀਂ ਕਰ ਸਕੀ, ਤੁਸੀਂ ਕੀ ਸਮਝਦੇ ਜੇ ਕਿ ਇਸ ਖਰੀਦਦਾਰੀ ਨਾ ਕਰਨ ਦਾ ਇੰਪੈਕਟ ਜਿਹੜਾ ਹੈ ਉਹ ਕਿਸਾਨ ਦੀ ਮਈਸ਼ਤ ਦੇ ਉੱਤੇ, ਔਰ ਕਿਆ ਮੁਸਤਕਬਲ ਦੇ ਵਿੱਚ ਗੌਰਮੈਂਟ ਦੀ ਮਈਸ਼ਤ ਦੇ ਉੱਤੇ ਜਾਂ ਬਾਕੀ ਚੀਜ਼ਾਂ ਨੂੰ ਇਫੈਕਟ ਕਰੇਗਾ ਜਾਂ ਨਹੀਂ ਕਰੇਗਾ? ਬਹੁਤ ਸ਼ੁਕਰੀਆ ਰਾਏ ਸਾਹਿਬ। ਮੇਰਾ ਖਿਆਲ ਹੈ ਚਲਦਾ ਵੀ ਆਵਾਜ਼ ਆ ਰਹੀ ਹੈ। ਸਭ ਦੋਸਤਾਂ ਦਾ ਅਸਲਾਮ ਅਲੈਕੁਮ। ਮੈਨੇ ਬੰਦੇ ਵੇਖ ਕੇ ਖੁਸ਼ੀ ਹੋਈ। ਮੈਂ ਇੱਕ ਦੋ ਗੱਲਾਂ ਕਰਕੇ ਤੇ ਫਿਰ ਸਵਾਲ ਤੇ ਆ ਜਾਵਾਂਗਾ। ਮੈਂ ਇਹ ਤੀਜੀ ਪੰਜਾਬੀ ਕਾਨਫਰੰਸ ਦੇ ਵਿੱਚ ਇੱਕ ਜਿਹੜੀ ਖਾਸ ਚੀਜ਼ ਵੇਖੀ ਔਰ ਮੈਂ ਬੜਾ ਖੁਸ਼ ਹੋਇਆ। ਉਹ ਕੀ ਹੈ? ਅਹਿਮਦ ਰਜ਼ਾ ਬੱਟੂ ਧਿਆਨ ਕਰਿਆ ਜੇ, ਇਹ ਇਸ ਕਾਨਫਰੰਸ ਦੀ ਖਾਸ ਚੀਜ਼ ਕੀ ਹੈ? ਅਗਰ ਤੁਸੀਂ ਤੱਤ ਕੱਢੋ ਨਾ ਕਿ 90 ਤੋਂ 95% ਬੰਦੇ ਜਿਹੜੇ ਨੇ ਬਾਹਰੋਂ ਆਏ ਦੇ ਨੇ, ਲੌਰੀਏ ਘੱਟ ਨੇ, ਇਹਦੇ ਵਾਸਤੇ ਤਾੜੀ ਮਾਰੋ। ਦੂਰੋਂ ਪੈਂਡੇ ਕਰਕੇ ਆਏ ਨੇ ਔਰ ਜਿਹਨੇ ਵੀ ਕੰਮ ਕੀਤਾ ਹੈ ਵੀ ਇਹ ਬਹੁਤ ਆਲਾ ਕੰਮ ਹੋਇਆ ਹੈ। ਕਿ ਸਾਰਾ ਇਹ ਪ੍ਰਕਾਸ਼ ਟੰਡਨ ਆਪਣੀ ਕਿਤਾਬ ਲਿਖਦਾ ਹੈ, ਇਕਬਾਲ ਕੈਸਰ ਜੀ, ਪੰਜਾਬ ਕੇ 100 ਸਾਲ ਵਿੱਚ, ਉਹ ਕਹਿੰਦਾ ਹੈ ਕਿ ਲਾਹੌਰ ਹਰ ਪੰਜਾਬੀ ਦਾ ਦੂਜਾ ਘਰ ਹੈ, ਭਾਵੇਂ ਉਹ ਕਿੱਧਰੇ ਦਾ ਵੀ ਹੋਵੇ, ਮੀਆਂ ਵਾਲੀ ਦਾ ਹੋਵੇ, ਮੰਚਨਾਬਾਦ ਦਾ ਹੋਵੇ, ਲਾਹੌਰ ਨੂੰ ਆਪਣਾ ਘਰ ਹੀ ਸਮਝਦਾ। ਸੋ ਲਾਹੌਰ ਵਿੱਚ ਔਰ ਇੱਕ ਹੈ ਵੇ ਕਿ ਲਾਹੌਰ ਨੂੰ ਤਖਤ ਲਾਹੌਰ ਵੀ ਬਾਹਰੋਂ ਆ ਕੇ ਲੋਕਾਂ ਬਣਾਇਆ ਹੈ। ਲਾਹੌਰ ਦੀ ਇੱਜ਼ਤ ਬਾਹਰ ਵਾਲਿਆਂ ਕੀਤੀ ਆ ਕੇ। ਅੱਛਾ, ਹੁਣ ਗੱਲ ਜਿਹੜੀ ਹੈ ਇਹ ਕਰਕੇ ਖੁਸ਼ੀ ਦੇ ਨਾਲ ਜਿਹੜਾ ਸਵਾਲ ਹੈ ਤੁਹਾਡਾ ਉਹ ਬੜਾ ਤਕਲੀਫਦੇਹ ਵੀ ਹੈ। ਤਕਲੀਫਦੇਹ ਇਸ ਵਾਸਤੇ ਕਿ ਜਿਸ ਤਰੀਕੇ ਨਾਲ ਇਹਨਾਂ ਜਿਸ ਤਰ੍ਹਾਂ ਦੱਸਿਆ, ਮੈਂ ਬੈਂਕ ਵਿੱਚ ਨੌਕਰੀ ਕੀਤੀ, ਰਿਟਾਇਰ ਹੋਇਆ। ਰਿਟਾਇਰ ਹੋ ਕੇ 8-7 ਸਾਲ ਪਹਿਲੇ ਮੈਂ ਕਿਹਾ ਮੈਂ ਭਾਈ ਆਪ ਕਰਾਂਗਾ, ਜਿਹੜੀ ਥੋੜ੍ਹੀ ਬਹੁਤ ਬਜ਼ੁਰਗਾਂ ਦੀ ਬੱਚੀ ਖੁਚੀ ਹੈ ਸੀ। ਅਤੇ ਉੱਥੇ ਮੈਂ ਗਿਆ, ਪਹਿਲੇ ਵੀ ਅੰਦਾਜ਼ੇ ਤੇ ਐ ਸਨ ਔਕੜਾਂ ਦੇ, ਪਰ ਉੱਥੇ ਜਾ ਕੇ ਵੇਖਿਆ ਕਿ ਸੂਰਤ ਹਾਲ ਕਿੰਨੀ ਖਰਾਬ ਹੈ। ਸੂਰਤ ਹਾਲ ਇੰਨੀ ਖਰਾਬ ਹੈ ਕਿ ਤੁਸੀਂ ਜਾਂਦੇ ਹੋ, 5 ਡੰਗਰ ਬੱਝੇ ਹੋਏ, ਅਤੇ ਮੈਨੂੰ ਕਹਿੰਦਾ ਚਾਹ ਪੀਓਗੇ ਕਿ ਕੋਕੋ ਕੋਲਾ ਪੀਣਾ ਜੇ? ਮੈਂ ਕਿਹਾ ਮੈਂ ਲੱਸੀ ਪੀਣੀ ਹੈ। ਅੱਛਾ, ਉਹ ਇੱਕ ਦੂਜੇ ਦਾ ਮੂੰਹ ਵੇਖਣ ਲੱਗ ਪਏ। 5 ਡੰਗਰ ਉਹਦੇ ਬੱਝੇ ਅਤੇ 3 ਡੰਗਰ ਉਹਦੇ। ਉਹ ਮੈਂ ਕਿਹਾ ਕੀ ਹੋਇਆ ਹੈ? ਕਹਿੰਦੇ ਜੀ ਲੱਸੀ ਕੋਨੀ ਜੇ, ਸਾਰਾ ਦੁੱਧ ਵੇਚ ਛੜੀਦਾ। ਕਿਉਂ ਵੇਚ ਛੱਡਦੇ ਨੇ ਦੁੱਧ? ਮੈਂ ਪੁੱਛਿਆ। ਉਹਨੇ ਆਖਿਆ ਜੀ ਉਂਝ ਗੁਜ਼ਾਰਾ ਨਹੀਂ ਹੁੰਦਾ, ਅਸੀਂ ਡੰਗਰਾਂ ਦੇ ਦੁੱਧ 'ਤੇ ਹੀ ਚੱਲਦੇ ਜੇ ਪਏ, ਵਾਈ ਬੀਜੀ ਸਾਨੂੰ ਕੁਝ ਨਹੀਂ ਦਿੰਦੀ। ਉਹ ਸਾਰੀ ਗੱਲ ਦੇ ਬਾਅਦ ਮੈਂ ਉਹਦੇ ਬਾਅਦ ਫਿਰ ਬਾਕੀ ਜੇ ਟੁਰੇ ਤੇ ਜਿਹੜੀ ਹੁਣ ਇਹਨਾਂ ਨੇ ਗੱਲ ਕੀਤੀ ਹੈ ਕਿ ਸਰਕਾਰਾਂ ਦੇ ਵਿੱਚ ਵੀ ਬੜਾ ਜ਼ੁਲਮ ਕੀਤਾ, ਬੜਾ ਜ਼ੁਲਮ ਕਮਾਇਆ। ਖਾਸ ਕਰ 1 ਸਾਲ ਪਿੱਛੇ ਟੁਰ ਜਾਂਦੇ ਹਾਂ, ਕਣਕ ਵਾਧੂ ਹੋ ਗਈ, ਠੀਕ ਹੈ ਜੀ, ਘੱਟ ਹੋਈ ਥੋੜ੍ਹੀ, ਜਿਹੜੇ ਬਾਅਦ ਘੱਟ ਹੋਈ, ਮੈਂ ਉਸ ਸਾਲ ਦੀ ਗੱਲ ਉਸ ਤੋਂ ਪਹਿਲੇ ਦੀ ਕਰ ਲੈਣਾ, ਅਤੇ ਲੋਕਾਂ ਨੇ ਅੰਦਰਾਂ 'ਚ ਰੱਖ ਲਈ। ਜਿਹੜੇ ਅੰਦਰਾਂ 'ਚ ਰੱਖ ਲਈ ਅਤੇ ਫਿਰ ਪਟਵਾਰੀ ਵੀ ਅਤੇ ਪੁਲਿਸ ਵੀ ਅਤੇ ਮਹਿਕਮੇ ਵੀ ਪੈ ਗਏ ਕਿ ਇਹਨਾਂ ਦੇ ਅੰਦਰਾਂ 'ਚੋਂ ਕੱਢੋ, ਕੂੜਾ 'ਚੋਂ ਕੱਢੋ। ਉਹਨਾਂ ਦੇ ਭੜੋਲੇ ਵੀ ਫਰੋਲ ਲਏ ਉਹਨਾਂ ਨੇ। ਲੇਕਿਨ ਉਸ ਤੋਂ ਅਗਲਾ ਸਾਲ ਜਿਸ ਲਈ ਆਇਆ, ਉਹਦੇ ਵਿੱਚ IMF ਦਾ ਬਹਾਨਾ ਕਰ ਲਓ ਕਿ ਜੀ ਉਹ ਸਾਨੂੰ ਪੈਸੇ ਲੈਣੇ ਉਹਨਾਂ ਨੇ ਕਿਹਾ ਵੇ, ਸਰਕਾਰ ਦਾ ਕਰ ਲਓ, ਜਾਂ 10 ਰੁਪਏ ਰੋਟੀ ਖਵਾਉਣ ਦੇ ਚਾਅ 'ਚ, ਮਤਲਬ ਚਿੱਤ ਕੇ ਬੋਲ ਰਿਹਾ ਕਿ ਜੀ ਸ਼ਹਿਰੀਏ ਨੂੰ 10 ਰੁਪਏ ਦੀ ਰੋਟੀ ਲੱਭਣੀ ਚਾਹੀਦੀ। ਉਹ ਰੋਟੀ ਨਹੀਂ ਲੱਭੀ 10 ਦੀ, ਲੇਕਿਨ 65% ਜਿਹੜੀ ਇਕੋਨਮੀ ਜੁੜੀ ਹੋਈ ਸੀ ਵਾਈ ਬੀਜੇ ਦੇ ਨਾਲ, ਉਹਨੂੰ ਰਗੜਾ ਲੱਗ ਗਿਆ ਜੀ। ਠੀਕ ਹੋ, ਸਾਰੇ ਜ਼ਿਮੀਂਦਾਰ ਬੈਠੇ ਹੋ, ਪੱਗਾਂ ਵਾਲੇ ਬੈਠੇ ਹੋ, ਦੂਜੇ ਬੈਠੇ ਹੋ, ਐਸਾ ਰਗੜਾ ਲੱਗਾ ਕਿ ਘੱਟ ਤੋਂ ਘੱਟ 3200-3400 ਰੁਪਇਆ ਖਰਚਾ ਸੀ ਕਿੱਲੇ ਦੇ ਉੱਤੇ। ਅਗਰ ਤੁਸੀਂ ਮਨ 'ਤੇ ਲਾਵੋ ਤੇ 1800-2100 ਦੇ ਵਿੱਚ ਵਿਕੀ ਜਾ ਕੇ ਕਣਕ, ਉਹ ਵੀ ਨਖਰਿਆਂ ਨਾਲ ਉਹਨਾਂ ਲਈ, ਲੈਣ ਵਾਲਿਆਂ ਨੇ ਲੈਂਦਾ ਹੀ ਕੋਈ ਨਹੀਂ ਸੀ। ਵੇਖੋ ਉਹ ਐਡਾ ਜ਼ੁਲਮ ਕਮਾਇਆ। ਔਰ ਉਹਦੇ ਬਾਅਦ ਫਿਰ ਉਹਦੇ ਉੱਤੇ ਵੀ ਵਾਜੇ ਵਜਾਏ ਗਏ ਕਿ ਹਮਨੇ ਰੋਟੀ ਸੀ, हमने सस्ती कर दी। ਉਹ ਖੁਦਾ ਦਾ ਖੌਫ ਕਰੋ
65% ਨੂੰ ਤੁਸੀਂ ਰਗੜਾ ਲਾ ਕੇ ਤੇ ਉਹ ਜਿੰਨਾ 10-20% ਵਾਸਤੇ ਕੰਮ ਪੇ ਕਰਦੇ ਸੋ ਉੱਥੇ ਤੱਕ ਵੀ ਫਾਇਦਾ ਪਹੁੰਚਿਆ ਨਹੀਂ। ਇਹ ਵੇਲਾ ਸੀ ਉਹਨੇ ਓਕਲਾ ਦੇ ਵਿੱਚ ਮੈਂ ਜਿੱਥੇ ਕਹੋਗੇ ਮੈਂ ਗੱਲ ਮੁਕਸਰ ਕਰ ਲਾਂਗਾ। ਜੀ ਜੀ ਮੈਂ ਵਾਪਸ ਆਉਣਾ ਤੁਹਾਡੇ ਲਈ ਦੁਬਾਰਾ। ਅੱਛਾ, ਉਹ ਜਿਹੜੀ ਗੱਲ ਹੈ ਨਾ ਜੀ, ਮੈਂ ਜ਼ਰਾ ਜੀ ਥੋੜੀ ਨਵੀਂ ਜ਼ਰਾ ਜੀ ਗੱਲ ਕਰ ਲਾਂ ਉਹਦੇ ਨਾਲ। ਇਹ ਮਸਲਾ ਹੈ, ਇਹਨਾਂ ਨੇ ਉਹਨੇ ਕਹਿੰਦੇ ਕੀ ਨੇ, ਮੈਂ ਸਿਰਫ ਇੰਨੀ ਗੱਲ ਕਰ ਜਾਵਾਂ ਕਿ ਮਸਲਾ ਕਿੱਥੇ ਹੈ। ਮਸਲਾ ਇਹ ਵੇ ਕਿ ਜੀ MSP ਮਿਨੀਮਮ ਸਪੋਰਟ ਪ੍ਰਾਈਸ, ਘੱਟ ਤੋਂ ਘੱਟ ਕੀਮਤ ਮੁਕਰਰ ਕਰਨਾ, ਇਹ ਕਰਦੇ ਸਨ। ਬੜੀ ਬਦਮਾਸ਼ੀ ਹੁੰਦੀ ਸੀ ਫੂਡ ਦੇ ਮਹਿਕਮੇ 'ਚ, ਬੜੀ ਪਾਸਕੋਲਾਂ ਦੀ ਹੁੰਦੀ ਸੀ, ਬਾਰਦਾਨੀਆਂ 'ਚ ਹੁੰਦੀ ਸੀ, ਲੇਕਿਨ ਹੁੰਦਾ ਸੀ ਇੱਕ ਥ੍ਰੈਸ਼ਹੋਲਡ, ਇੱਕ ਹੁੰਦੇ ਸੀ ਅੱਧ ਕੈਸ ਦੇ ਉੱਤੇ ਲੈਣੀ ਕਣਕ। ਇਹਨਾਂ ਕਿਹਾ ਉਡਾ ਦਿਓ ਜੀ, ਉਡਾ ਦਿੱਤੀ ਗਈ, ਉਹਦਾ ਆਲਟਰਨੇਟ ਕੋਈ ਨਹੀਂ ਦਿੱਤਾ। ਇਹ ਜੀ ਫ੍ਰੀ ਮਾਰਕੀਟ ਹੋਵੇਗੀ, ਜਿਹੜੀ ਫ੍ਰੀ ਮਾਰਕੀਟ ਕਰਨੀ ਸਾਨੇ ਉਹ ਭੂਤ ਨਹੀਂ ਦਿਓ, ਉਹ ਜਿਹੜੀ ਫ੍ਰੀ ਮਾਰਕੀਟ ਹੈ ਤਾੜ ਦਿਓ ਮਾਰਕੀਟ ਹੈ ਜੀ। ਉਹ ਇਹ ਫ੍ਰੀ ਮਾਰਕੀਟ ਕਰਨੀ ਸਾਜੇ ਤੇ ਫ੍ਰੀ ਕੀ ਹੈ, ਉਹ ਜ਼ਿਲ੍ਹਾ ਬੰਦੀਆਂ ਤੁਸੀਂ ਕਰ ਦਿੱਤੀਆਂ। ਮੰਡੀਆਂ ਦੇ ਵਿੱਚ ਜੇ ਕਿਸੇ ਨੇ ਕਿਹਾ ਕਿ ਮੈਂ ਲੈਣਾ ਵਾ, ਬੰਦੇ ਨੇ ਵਪਾਰੀ ਨੇ ਕਿ ਮੈਂ 3200 ਦਾ ਲੈਣਾ, ਤੁਸੀਂ ਕਿਹਾ ਨਹੀਂ ਇਸ ਮੰਡੀ 'ਚ 2800 ਤੋਂ ਵੱਧ ਲਈਆ ਤੇ ਅੰਦਰ ਦੇ ਦਿਆਂਗੇ, ਪਰਚੇ ਤੁਸੀਂ ਕਰ ਲਏ, ਬਾਹਰ ਤੁਸੀਂ ਜਾਣ ਨਹੀਂ ਦਿੰਦੇ ਕਣਕ ਸਾਡੀ। ਅਸੀਂ ਲਾ ਕੇ ਕਣਕ ਜਿਸਲੇ ਉਹ ਲੈ ਕੇ ਟੁਰਨੇ ਆ ਤੇ ਸਾਨੂੰ ਇਹ ਨਹੀਂ ਪਤਾ ਹੁੰਦਾ। ਇਹ ਰਵਾਇਤ ਦੁਨੀਆ ਦੀ ਚੀਜ਼ ਹੈ ਜ਼ਿਮੀਂਦਾਰ ਦੀ। ਹਰ ਬੰਦਾ ਸੁਨਿਆਰਾ, ਲੁਹਾਰ, ਤਰਖਾਨ ਜਿਹੜਾ ਵੀ ਹੋਵੇਗਾ ਉਹ ਹਰ ਚੀਜ਼ ਦਾ ਜੀ, ਉਹ ਹਰ ਚੀਜ਼ ਜਿਹੜੀ ਇਹ ਕੀਮਤ ਆਪ ਮੁਕਰਰ ਕਰਦਾ ਹੈ। ਸਾਡੀ ਕੀਮਤ ਇਹ ਮੁਕਰਰ ਕਰਦੇ ਨੇ। ਸਰ ਟਾਈਮ ਦਾ ਜ਼ਰਾ ਖਿਆਲ ਰੱਖੋ। ਦੇਖੋ ਇਹ ਮੈਨੂੰ ਕਹਿੰਦੇ ਟਾਈਮ ਦਾ, ਮੈਂ ਟਾਈਮ ਦਾ ਖਿਆਲ ਕਰ ਲਿਆ ਜੀ, ਮੈਂ ਮੁਕਾਨਾ ਪਿਆ। और मेहरबानी क्योंकि ऐसे सवाल फिर ज़्यादा कवर हो जाएंगे अगर इस तरह से टॉपिक। ਤੇ ਇਹ ਮੇਰਾ ਮਤਲਬ ਓਕੜਾ ਨੇ ਅੱਗੇ ਜਿਸ ਅਸੀਂ ਆਵਾਂਗੇ ਹੁਣ ਗੰਨੇ ਦੀ ਗੱਲ ਮੈਂ ਅਜੇ ਨਹੀਂ ਕਰ ਸਕਿਆ, ਉਹ ਗੰਨੇ ਦੀ ਕਰਾਂਗਾ ਜੋ ਗੰਨੇ NLP ਹੁੰਦੀ। ਜੀ ਥੈਂਕ ਯੂ ਜੀ। ਆਬਦਗਿਲ ਸਾਹਿਬ ਇਹ ਦੱਸੋ ਵੀ ਜਿਹੜੇ ਕਿਸਾਨਾਂ ਦੇ ਬੱਚੇ ਨੇ, ਅਸੀਂ ਵੇਖਦੇ ਹਾਂ ਵੀ ਉਹ ਕਿਤਾਬਾਂ ਘੱਟ ਪੜ੍ਹ ਰਹੇ ਨੇ ਤੇ ਕਰਜ਼ਿਆਂ ਦੀਆਂ ਪਰਚੀਆਂ ਬਹੁਤੀਆਂ ਪੜ੍ਹ ਰਹੇ ਨੇ। ਉਹਨਾਂ ਅੱਗੇ ਜਗ੍ਹਾ ਤੇ ਜਿਹੜੇ ਮਸਲੇ ਆ ਰਹੇ ਨੇ, ਇਹ ਦੱਸੋ ਕਿ ਜਿਹੜਾ ਸਾਡਾ ਨੌਜਵਾਨ ਹੈ ਪੰਜਾਬੀ, ਤਾਲੀਮ ਉਹਦੇ ਮੁਆਸ਼ੀ ਹਾਲਾਤ ਨੂੰ ਕਿਵੇਂ ਜ਼ਿਆਦਾ ਬਿਹਤਰ ਕਰ ਸਕਦੀ ਹੈ? ਜਾਇਕਾ ਇਹਦੇ 'ਚ ਕੀ ਕਰ ਰਹੀ ਹੈ, ਔਰ ਬਾਕੀ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਅਸੀਂ ਇਖਤਿਆਰ ਕਰਕੇ ਆਪਣੀ ਮਦਦ ਆਪ ਕਰ ਲਈਏ? ਬਿਸਮਿਲ੍ਲਾਹ ਰਹਿਮਾਨ ਰਹੀਮ। ਅਸਲ ਵਿੱਚ ਜਿਹੜੀ ਅਸੀਂ ਗੱਲ ਕਰ ਰਹੇ ਹਾਂ, ਜ਼ਮੀਨਦਾਰ ਦੀ ਗੱਲ ਕਰਨਾ ਜਾਂ ਜ਼ਰਾਇਤ ਦੀ ਗੱਲ ਕਰਨਾ, ਇਹ ਜਿਹੜੀ ਗੱਲ ਹੈ ਸਾਡੇ ਮੁਲਕ ਦੀ ਸਲਾਮਤੀ ਦੀ ਗੱਲ ਹੈ ਤੇ ਇਹ ਪੰਜਾਬ ਦੇ ਮੁਸਤਕਬਲ ਦੀ ਗੱਲ ਹੈ। ਸਾਡਾ ਮੁਆਸ਼ੀ ਮੁਸਤਕਬਲ ਅਗਰ ਬਿਹਤਰ ਹੋਏਗਾ ਤੇ ਬਾਕੀ ਸਾਰੀ ਜਿਹੜੀ ਅਸੀਂ ਚੀਜ਼ਾਂ ਹਾਸਲ ਕਰਨਾ ਚਾਹੁੰਦੇ ਉਹ ਵੀ ਕਰਾਂਗੇ। ਤੇ ਤੁਸੀਂ ਗੱਲ ਕੀਤੀ ਹੈ ਹੁਣ ਜਿਹੜਾ ਜ਼ਿਮੀਂਦਾਰ ਹੈ ਉਹਦੀ ਨੌਜਵਾਨ ਨਸਲ ਜਿਹੜੀ ਹੈ ਸ਼ੋਬੇ ਲਈ ਕਿਉਂ ਨਹੀਂ ਆ ਰਹੀ? ਨਹੀਂ, ਉਹ ਸਵਾਲ ਬਾਅਦ ਵਿੱਚ ਜੀ। ਅੱਛਾ, ਇਹ ਸਵਾਲ ਇਹ ਵੇ ਕਿ ਵੀ ਇੰਪੈਕਟ ਕੀ ਆਏਗਾ ਐਜੂਕੇਸ਼ਨ ਦੇ ਨਾਲ? ਜੇ ਤਾਲੀਮ ਹੋਵੇਗੀ ਤਾਂ ਉਹਦਾ ਇੰਪੈਕਟ ਕੀ ਹੋਏਗਾ? ਜੀ ਜੀ। ਅੱਛਾ, ਕੋਈ ਵੀ ਦੁਨੀਆ 'ਚ ਜਿਹੜਾ ਕੰਮ ਹੈ ਨਾ ਜੀ, ਉਹਦੇ 'ਚ ਇੱਕ ਇਨਪੁਟ ਹੁੰਦੀ ਹੈ ਤੇ ਦੂਸਰੀ ਆਊਟਪੁੱਟ ਹੁੰਦੀ ਹੈ। ਕੁਝ ਅਸੀਂ ਅਮਲ ਕਰਨੇ ਆ ਜਿੰਦਾ ਕੁਝ ਨਤੀਜਾ ਨਿਕਲਦਾ ਹੈ। ਅਸੀਂ ਜਦੋਂ ਜ਼ਰਾਇਤ ਦੀ ਗੱਲ ਕਰਨੇ ਆ, ਜ਼ਿੰਮੇਦਾਰੀ ਦੀ ਗੱਲ ਕਰਨੇ ਆ, ਕਾਸ਼ਤਕਾਰੀ ਦੀ ਗੱਲ ਕਰਨੇ ਆ, ਤੇ ਉਹਦੇ 'ਚ ਇਨਪੁੱਟ ਅਸੀਂ ਗਿਣਨੇ ਆ ਬੀ, ਖਾਦ ਤੇ ਉਸ ਤੋਂ ਬਾਅਦ ਸਪਰੇਅ ਨੂੰ, ਔਰ ਇਸ ਤੋਂ ਬਾਅਦ ਅਸੀਂ ਪਾਣੀ ਲਾਉਣਾ। ਇਹਨਾਂ ਚੀਜ਼ਾਂ ਨੂੰ ਅਸੀਂ ਇਨਪੁੱਟ ਗਿਣਨੇ ਆ। ਲੇਕਿਨ ਜਿਹੜੀ ਸਾਰਿਆਂ ਤੋਂ ਵੱਡੀ ਇਨਪੁੱਟ ਹੈ ਜਾਂ ਸਾਰਿਆਂ ਤੋਂ ਵੱਡਾ ਜਿਹੜਾ ਇਹਦਾ ਜ਼ਰੀਆ ਹੈ ਇਹਨੂੰ ਬਿਹਤਰ ਕਰਨ ਦਾ, ਉਹ ਬੇਸਿਕਲੀ ਹਿਊਮਨ ਰਿਸੋਰਸ ਹੈ, ਉਹ ਹਿਊਮਨ ਕੈਪੀਟਲ ਹੈ ਜਿਹਨੂੰ ਕਰਨਾ ਹੁੰਦਾ ਹੈ। ਅਗਰ ਉਹ ਕਰਨ ਵਾਲੇ ਲੋਕ ਜਿਹੜੇ ਨੇ ਉਹ ਬਿਹਤਰ ਨਹੀਂ ਹੋਣਗੇ ਤੇ ਬਾਕੀ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਤੁਸੀਂ ਕਦੀ ਵੀ ਉਹਦੇ ਨਾਲ ਨਤੀਜਾ ਹਾਸਲ ਨਹੀਂ ਕਰ ਸਕਦੇ। ਹੁਣ ਅਗਰ ਸਾਡਾ ਨੌਜਵਾਨ ਜਿਹੜਾ ਹੈ ਉਹ ਪੜ੍ਹਿਆ ਲਿਖਿਆ ਨਹੀਂ, ਉਹਦੀ ਰਸਾਈ ਮਾਲੂਮਾਤ ਤੱਕ ਨਹੀਂ ਹੈ, ਔਰ ਉਹ ਬਿਹਤਰ ਜਿਹੜੀ ਤਰੀਕੇ ਨੇ ਉਹਨੂੰ ਨਹੀਂ ਜਾਣਦਾ, ਤੇ ਸਾਫ਼ ਜ਼ਾਹਿਰ ਹੈ ਉਹ ਸਾਡੀ ਜ਼ਰਾਇਤ ਦਾ ਬਹੁਤ ਵੱਡਾ ਅਸਰ ਹੋਏਗਾ। ਮੈਂ ਸਿਰਫ ਇੱਕ ਤੁਹਾਨੂੰ ਸੂਰਤ-ਏ-ਹਾਲ ਦੱਸਣਾ ਕਿ ਇਸ ਟਾਈਮ ਤਾਲੀਮ ਜਿਹੜੀ ਉਹ ਕਿੰਨੀ ਜ਼ਰੂਰੀ ਹੈ ਤੇ ਉਹਦੀ ਵਜ੍ਹਾ ਤੋਂ ਇਸ ਟਾਈਮ ਅਸੀਂ ਕਿੱਥੇ ਖੜੇ ਹਾਂ। ਪੂਰੇ ਪਾਕਿਸਤਾਨ ਵਿੱਚ 5 ਤੋਂ 16 ਸਾਲ ਦੇ ਜਿਹੜੇ ਬਾਲ ਨੇ ਉਹ 2.5 ਕਰੋੜ ਐਸੇ ਨੇ ਜਿਹੜੇ ਸਕੂਲਾਂ 'ਚ ਨਹੀਂ ਜਾ ਰਹੇ, ਉਹ ਤਾਲੀਮ ਤੱਕ ਉਹਨਾਂ ਦੀ ਰਸਾਈ ਨਹੀਂ। 2.5 ਕਰੋੜ ਜਿਹੜੀ ਹੈ ਨਾ ਉਹ ਆਸਟ੍ਰੇਲੀਆ ਪੂਰੇ ਦੀ ਆਬਾਦੀ ਹੈ, ਤੇ ਸਾਡੇ ਕੋਲ 2.5 ਕਰੋੜ ਜਿਹੜੇ ਬਾਲ ਨੇ ਉਹ ਸਕੂਲਾਂ ਤੱਕ ਉਹਨਾਂ ਦੀ ਰਸਾਈ ਨਹੀਂ। ਔਰ ਇਹਨਾਂ 2.5 ਕਰੋੜਾਂ ਵਿੱਚੋਂ 1.25 ਕਰੋੜ ਉਹ ਬੱਚੇ ਨੇ ਜਿਹੜੇ ਸਿਰਫ ਪੰਜਾਬ ਵਿੱਚ ਨੇ, ਸਕੂਲੇ ਨਹੀਂ ਜਾ ਰਹੇ। ਬਾਕੀ ਸਿੰਧ, ਖੈਬਰ ਪਖਤੂਨਖਵਾ ਤੇ ਬਲੋਚਿਸਤਾਨ ਦੀ ਵੱਖਰੀ ਗੱਲ ਹੈ। ਤੇ ਦੂਸਰੀ ਗੱਲ ਇਹ ਵੀ ਕਿ ਜਿਹੜੇ ਨੌਜਵਾਨ ਸਾਡੇ ਜਿਹੜੇ ਹੁਣ ਸਕੂਲ ਦੀ ਉਮਰ ਤੋਂ ਅੱਗੇ ਵੱਧ ਗਏ ਨੇ, ਅੱਗੇ ਚਲੇ ਗਏ ਨੇ, ਉਹਨਾਂ ਲਈ ਅਗਰ ਤੁਸੀਂ ਨਜ਼ਰ ਦੌੜਾਓ ਤੇ ਪੂਰੇ ਪਾਕਿਸਤਾਨ ਦੇ 7 ਕਰੋੜ ਅਫਰਾਦ ਉਹ ਨੇ ਜਿਹੜਾ ਆਪਣਾ ਨਾਂ ਲਿਖਣਾ ਪੜ੍ਹਨਾ ਵੀ ਨਹੀਂ ਜਾਣਦੇ ਤੇ ਬੁਨਿਆਦੀ ਹਿਸਾਬ ਕਿਤਾਬ ਕਰਨਾ ਨਹੀਂ ਆਉਂਦਾ ਉਹਨਾਂ ਨੂੰ। ਤੇ ਉਹਨਾਂ 7 ਕਰੋੜਾਂ ਚੋਂ 3 ਕਰੋੜ ਐਸੇ ਨੇ ਜਿਹੜੇ ਪੰਜਾਬ ਵਿੱਚ ਰਹਿੰਦੇ ਨੇ। ਅਗਰ ਤੁਹਾਡੀ ਸੂਰਤ-ਏ-ਹਾਲ ਤਾਲੀਮ ਦੀ ਇਹ ਹੋਵੇਗੀ
ਤੇ ਜ਼ਰਾਇਤ ਛੱਡੋ, ਤੁਸੀਂ ਕੋਈ ਵੀ ਸ਼ੋਭਾ ਜਿਹੜਾ ਉਹਦੇ 'ਚ ਅੱਗੇ ਨਹੀਂ ਵੱਧ ਸਕਦੇ, ਕਿਉਂਕਿ ਤਾਲੀਮ ਜਿਹੜੀ ਹੈ ਉਹ ਬੁਨਿਆਦੀ ਤੌਰ ਤੇ ਤੁਹਾਨੂੰ ਉਹ ਹੁਨਰ ਔਰ ਉਸ ਹੁਨਰ ਨੂੰ ਇਸਤੇਮਾਲ ਕਰਕੇ ਤੇ ਆਪਣੇ ਹਾਲਾਤ ਨੂੰ ਬਿਹਤਰ ਕਰਨਾ ਸਿਖਾਉਂਦੀ ਹੈ। ਅਗਰ ਅਸੀਂ ਜ਼ਰਾਇਤ ਦੇ ਜਿਹੜੇ ਸਾਡੇ ਤਰੀਕੇ ਪਹਿਲੇ ਚੱਲ ਰਹੇ ਸਨ ਉਹਨੂੰ ਅਸੀਂ ਐਜ਼ ਏ ਬਤੌਰੇ ਮਿਹਨਤ ਮਜ਼ਦੂਰੀ ਹੀ ਲਵਾਂਗੇ ਔਰ ਇਸ ਜ਼ਰਾਇਤ ਨੂੰ ਅਸੀਂ ਕਾਰੋਬਾਰ ਨਹੀਂ ਬਣਾਵਾਂਗੇ, ਇਹਨੂੰ ਅਸੀਂ ਸ਼ੋਭਾ ਨਹੀਂ ਬਣਾਵਾਂਗੇ ਔਰ ਇਸ ਜ਼ਰਾਇਤ ਨੂੰ ਅਸੀਂ ਇੱਕ ਮੁਨਾਫਾ ਬਖਸ਼ ਇੱਕ ਪਲੇਟਫਾਰਮ ਨਹੀਂ ਬਣਾਵਾਂਗੇ ਤੇ ਸਾਡੇ ਜਿਹੜੀ ਇਹਦੇ 'ਚ ਬਿਹਤਰੀ ਹੈ ਉਹਦੇ ਆਉਣ ਦੇ ਕੋਈ ਮਕਾਨਾਤ ਨਹੀਂ ਗਏ। ਤੇ ਇਸ ਗੱਲੋਂ ਸਾਡੀ ਜਿਹੜੀ ਤਾਲੀਮ ਦੀ ਸੂਰਤ ਹਾਲ ਹੈ ਔਰ ਸਾਡੇ ਅੱਜ ਜਿਹੜਾ ਬੱਚਾ ਸਕੂਲ ਤੋਂ ਬਾਹਰ ਹੈ, ਆਉਣ ਵਾਲੇ 10 15 20 ਸਾਲਾਂ ਬਾਅਦ ਉਹ ਜਦੋਂ ਇਸ ਪ੍ਰੈਕਟੀਕਲ ਲਾਈਫ ਵਿੱਚ ਹੋਵੇਗਾ ਤੇ ਉਹ ਸਾਡੀ ਜ਼ਰਾਇਤ ਵਿੱਚ ਕੋਈ ਬਿਹਤਰੀ ਨਹੀਂ ਲਿਆ ਸਕਦਾ, ਕਿਉਂਕਿ ਅਸੀਂ ਜਿੰਨੇ ਸ਼ੋਬੇ ਨੇ ਅਸੀਂ ਵਕਾਲਤ ਕਹਿੰਦੇ ਹਾਂ ਤਾਂ ਉਹਦੀ ਇੱਕ ਡਿਗਰੀ ਹੈ ਤੇ ਡਿਗਰੀ ਕਰਨ ਤੋਂ ਬਾਅਦ ਉਹਨੇ ਇੱਕ ਪ੍ਰੈਕਟਿਸ ਤੋਂ ਬਾਅਦ ਲਾਇਸੈਂਸ ਮਿਲਣਾ ਹੈ, ਡਾਕਟਰੀ ਹੈ ਤਾਂ ਉਸ ਤੋਂ ਬਾਅਦ ਪ੍ਰੈਕਟਿਸ ਤੋਂ ਬਾਅਦ ਲਾਇਸੈਂਸ ਮਿਲਣਾ ਹੈ। ਅਗਰ ਅਸੀਂ ਉਹਨਾਂ ਨੂੰ ਪ੍ਰੋਫੈਸ਼ਨ ਕਹਿੰਦੇ ਹਾਂ, ਜ਼ਰਾਇਤ ਵੀ ਇੱਕ ਪ੍ਰੋਫੈਸ਼ਨ ਹੈ। ਅਗਰ ਜ਼ਰਾਇਤ ਇਹ ਚੀਜ਼ਾਂ ਨਹੀਂ ਲਿਆਈਆਂ ਜਾਣਗੀਆਂ ਤੇ ਅਸੀਂ ਇਹਨੂੰ ਜ਼ਰਾਇਤ ਨੂੰ ਕਦੀ ਬਿਹਤਰ ਨਹੀਂ ਕਰ ਸਕਦੇ, ਨਾ ਇਹਦੇ ਜਿੱਦਤ ਆਏਗੀ ਤੇ ਨਾ ਹੀ ਇਹਨੂੰ ਮੁਨਾਫਾ ਬਖਸ਼ ਬਣਾ ਸਕਦੇ ਹਾਂ। ਇਸ ਗੱਲੋਂ ਇਹ ਤਾਲੀਮ ਜਿਹੜੀ ਉਹਨੂੰ ਅਸੀਂ ਉਹਦੇ ਨਾਲ ਜੋੜਨਾ ਬੜਾ ਜ਼ਰੂਰੀ ਹੈ। ਜੀ ਸ਼ਾਨ ਇਲਾਈ ਵਿਰਕ ਸਾਹਿਬ, ਸ਼ਾਨ ਇਲਾਈ ਵਿਰਕ ਸਾਹਿਬ ਇਹ ਦੱਸੋ ਵੀ ਕਿਸਾਨ ਜਿਹੜਾ ਹੈ, ਅਜੇ ਤਾਂ ਉਹਨਾਂ ਦੱਸਿਆ ਵੀ ਕੁਛ ਨਹੀਂ। ਮੈਨੂੰ ਇੱਕ ਨਿੱਕੀ ਜਿਹੀ ਗੱਲ ਦੀ ਇਜਾਜ਼ਤ ਹੈ। ਸ਼ਾਨ ਲਈ ਵਿਰਕ ਸਾਹਿਬ ਨੂੰ ਮੈਂ ਆਖਿਆ ਕਿ ਇੱਥੇ ਮੁਸ਼ਾਇਰੇ ਹੁੰਦੇ ਸਨ ਹਜ਼ੂਰੀ ਬਾਗ 'ਚ, ਉਹਦੇ ਵਿੱਚ ਉਸਤਾਦ ਇਸ਼ਕ ਲਹਿਰ, ਉਸਤਾਦ ਅਮਨ ਤੋਂ ਪਹਿਲੇ ਵਾਲੇ, ਉਸਤਾਦ ਹਮਦਨ ਮੋਰੀ ਸਾਰੇ ਹੁੰਦੇ ਸਨ। ਤੇ ਉੱਥੇ ਮੈਂ ਕਿਹਾ ਸਭ ਤੋਂ ਵੱਡਾ ਸ਼ਾਇਰ ਕੌਣ ਹੁੰਦਾ ਸੀ? ਕਹਿੰਦੇ ਨੇ ਕੌਣ? ਮੈਂ ਕਿਹਾ ਜਿਹੜਾ ਹਾਕੀਆਂ ਵਾਲੇ ਆਪਣੇ ਨਾਲ ਲਿਆਂਦਾ ਸੀ। ਕਹਿੰਦੇ ਨੇ ਮੈਂ ਲੈ ਕੇ ਆਇਆ। ਤਾੜੀ ਮਾਰੋ। ਅੱਛਾ, ਵੈਰੀ ਗੁੱਡ ਵੈਰੀ। ਸ਼ਾਨ ਇਲਾਈ ਸਾਹਿਬ ਇਹ ਦੱਸੋ ਬਈ ਜਿਹੜਾ ਜ਼ਿਮੀਦਾਰ ਹੈ ਹਾੜ ਤੋਂ ਪਹਿਲੇ, ਮੇਰਾ ਜ਼ਾਤੀ ਇਹ ਖਿਆਲ ਹੈ ਵੀ ਹਾੜ ਤੋਂ ਪਹਿਲੇ ਵੀ ਉਹ ਤੇ ਮੋਇਆ ਸੀ, ਜਦੋਂ ਹਾੜ ਆਇਆ ਉਹ ਦੂਜੀ ਵਾਰੀ ਮੋਇਆ। ਇਹ ਜਿਹੜਾ ਹਾੜ ਆਇਆ ਤੁਸੀਂ ਇਹਦਾ ਕੀ ਨੁਕਸਾਨ ਸਮਝਦੇ ਜੇ ਵੀ ਕਿੰਨਾ ਨੁਕਸਾਨ ਹੋਇਆ, ਇਹਦੀ ਵਜ੍ਹਾ ਕੀ ਹੈ ਤੇ ਕੀ ਇਸ ਹਾੜ ਦਾ ਅੱਗੇ ਕੋਈ ਸਾਡੇ ਕੋਲ ਹੱਲ ਵੀ ਹੈ ਜਾਂ ਅਸੀਂ ਦੁਬਾਰਾ 6 ਮਹੀਨੇ ਬਾਅਦ ਆਪਣੇ ਜੁੱਲੀ ਬਿਸਤਰੇ ਗੋਲ ਕਰੀਏ, ਮਾਲ ਡੰਗਰ ਹੋਣੇ ਨਾਲ ਟਾਈਮ ਨਾ ਕੱਢੀਏ? ਪਤਾ ਤਾਂ ਹੈਗਾ ਨਾ ਸਾਨੂੰ ਵੀ ਕਿੱਥੇ ਬਾਰਿਸ਼ਾਂ ਹੋਣੀਆਂ। ਹਾਂ, ਤੁਹਾਡਾ ਕੋਈ ਸਵਾਲ ਹੈ ਵੇ? ਹਾਂ, ਬੱਤੀ ਦੱਬ ਲਓ। ਹੈਲੋ, ਮੇਰਾ ਅਸੀਂ ਕਿਸਾਨੀ ਦੇ ਮੁੱਦੇ ਤੇ ਨਹੀਂ ਮੈਂ ਗੱਲ ਕਰ ਸਕਦਾ। ਕਰੋ ਕਰੋ, ਤੁਸੀਂ ਕਰ ਸਕਦੇ ਹੋ, ਲੇਕਿਨ ਇਹ ਸਵਾਲ ਦਾ ਜਵਾਬ ਦੇ ਦਿਓ ਤਾਂ ਚਲੋ। ਜਵਾਬ ਮੈਂ ਦੇ ਦਿਆਂਗਾ, ਨਹੀਂ ਦੇ ਦਿਆਂਗਾ, ਕਲਾਈਮੇਟ ਚੇਂਜ ਦੇ ਦਿਆਂਗਾ। ਵੇਖੋ ਮੈਂ ਨਾ ਗੱਲ ਕੀਤੀ ਹੈ ਗਿੱਲ ਸਾਹਿਬ ਨੇ, ਬੜੀ ਸੋਹਣੀ ਗੱਲ ਕੀਤੀ ਹੈ। ਤਲੀਮ ਜਿਹੜੀ ਹੈ ਉਹ ਸਾਨੂੰ, ਅੱਛਾ ਗਿੱਲ ਸਾਹਿਬ ਨੇ ਗੱਲ ਕੀਤੀ ਹੈ ਤਲੀਮ ਦੀ ਕਿ ਜਿਸੋ ਕਦੇ ਆਪਣਾ ਪੜ੍ਹਾਂਗੇ ਤੇ ਅੱਛੇ ਤਰੀਕੇ ਨਾਲ ਅਸੀਂ ਨਾ ਜ਼ਿਮੀਂਦਾਰਾ ਕਰ ਸਕਾਂਗੇ। ਮੈਂ ਕਿਹਾ ਠੀਕ ਹੈ, ਬਹੁਤ ਆਲਾ, ਬਹੁਤ ਅੱਛੀ ਗੱਲ ਹੈ, ਲੇਕਿਨ ਜਦੋਂ ਰੇਟ ਹੀ ਨਹੀਂ ਮਿਲਣਗੇ ਉੱਥੇ ਤੁਹਾਡੀ ਤਲੀਮ ਕੀ ਕਰੇਗੀ? ਠੀਕ, ਮੈਂ ਤੁਹਾਨੂੰ ਇੱਕ ਗੱਲ ਦੱਸਣਾ ਵਾ, ਜਦੋਂ ਦੇ ਅਸੀਂ ਕਿਸਾਨ ਹਾਂ ਉਦੋਂ ਤੋਂ ਲੈ ਕੇ ਹਾਕਮੇ ਵਕਤ ਸਾਡੇ ਨਾਲ ਬਦਮਾਸ਼ੀ ਕਰ ਰਿਹਾ ਹੈ। ਹਕੂਮਤਾਂ ਬਾਦਸ਼ਾਹੀਆਂ ਸਾਡੇ ਨਾਂ ਤੇ ਚੱਲੀਆਂ ਨੇ। ਇਹ ਦੁੱਖ ਅੱਜ ਦਾ ਨਹੀਂ ਹੈ, ਇਹ ਬਹੁਤ ਪੁਰਾਣਾ ਹੈ। ਠੀਕ, ਅੱਛਾ ਇੱਕ ਨਾਰਾ ਚੱਲਦਾ ਹੁੰਦਾ ਸੀ ਕਿ ਕਿਸਾਨ ਖੁਸ਼ਹਾਲ ਪਾਕਿਸਤਾਨ ਖੁਸ਼ਹਾਲ। ਤੁਸੀਂ ਵੇਖ ਲਓ ਹੁਣ, ਕਿਸਾਨ ਖੁਸ਼ਹਾਲ ਹੈ ਤੇ ਪਾਕਿਸਤਾਨ ਦਾ ਤੁਹਾਨੂੰ ਆਪਣੀ ਹਾਲਤ ਦਾ ਪਤਾ ਲੱਗ ਜਾਣਾ। ਅੱਛਾ, ਫਿਰ ਲੋਕ ਕਹਿੰਦੇ ਨੇ ਕਿ ਰਿਆਸਤ ਜਿਹੜੀ ਹੈ ਮਾਂ ਹੁੰਦੀ ਹੈ। ਚਲੋ ਮੰਨ ਲੈਂਦੇ ਆ ਕਿ ਰਿਆਸਤ ਮਾਂ ਹੈ ਤੇ ਫਿਰ ਮੈਂ ਨਾ ਪਿਓ ਕਿਸਾਨ ਹੈ। मैं ना वहाँ रियासत कमलिए किसान ना मार रंडी हो जाएंगी। टाइम का ख्याल रखना तुम सब। नहीं टाइम देखो, मैं एक और गल करना सर वेखो ना ਅਸੀਂ ਜਿਹੜੇ ਪੰਜਾਬੀ ਲੋਕ ਹਾਂ, ਸਾਡੇ ਦੇ 3 ਘੰਟੇ ਵੀ 5 ਮਿੰਟਾਂ 'ਚ ਲੰਘ ਜਾਂਦੇ ਹੁੰਦੇ ਨੇ।
ਤੇ ਸਰ ਵੇਖੋ ਜਦੋਂ ਪੰਜਾਬੀ ਮਾਂ ਬੋਲੀ ਏ ਤੇ ਨਾਲ ਕਿਸਾਨੀ ਏ ਤੇ ਟਾਈਮ ਤੇ ਸਾਰਾ ਚੋਖਾ ਇਹਨੂੰ ਮਿਲਣਾ ਚਾਹੀਦਾ ਨਾ ਜੀ। ਕੀ ਖਿਆਲ ਹੈ ਜੀ ਸਾਰੇ ਦੱਸੋ ਜ਼ਰਾ। ਜਿਹੜਾ ਮਿਲਣਾ ਤਾਂ ਚਾਹੀਦਾ ਲੇਕਿਨ ਜਿਹੜਾ ਸਾਨੂੰ ਦਿੱਤਾ ਗਿਆ ਅਸੀਂ ਉਹਨੂੰ ਵਾਇਲੇਟ ਨਹੀਂ ਸਰ ਬਾਕੀਆਂ ਤੇ ਸਾਡੇ ਕੋਲ ਧੱਕੇ ਨਾਲ ਚੋਖਾ ਟਾਈਮ ਲੈ ਲਿਆ ਨਾ। ਹੁਣ ਤੁਸੀਂ ਅਸਾਂ ਲੈ ਜਾਣਾ ਜੀ। ਸਾਹਿਬ ਦਾ ਦੱਸ ਢਿੱਲੋਂ ਸਾਹਿਬ। ਅੱਛਾ ਨਾ ਬੇਸਿਕਲੀ ਤੁਹਾਨੂੰ ਮੈਂ ਗੱਲ ਦੱਸਣਾ ਵਾ। ਹਾਂਜੀ ਹਾਂਜੀ ਇਹ ਜੱਟ ਜਟਾਲੀ ਚੱਲੀ ਤਾਂ ਹੈ। ਅੱਛਾ ਜੀ ਮੈਂ ਛੋਟੀ ਜਿਹੀ ਤੁਹਾਨੂੰ ਇੱਕ ਗੱਲ ਦੱਸਣਾ ਵਾ। ਜਦੋਂ ਕਿਸਾਨ ਕੋਲੋਂ ਜਿਹੜੀ ਵੀ ਚੀਜ਼ ਜਾਂਦੀ ਹੈ ਨਾ ਉਹ ਸਾਡੇ ਪਾਕਿਸਤਾਨੀ ਰੁਪਈਏ 'ਚ ਜਾਂਦੀ ਹੈ। ਜਦੋਂ ਸਾਨੂੰ ਵਾਪਸ ਮਿਲਦੀ ਉਹ ਡਾਲਰ ਨਾਲ ਮਿਲਦੀ ਹੈ। ਤੇ ਮੈਂ ਅਕਸਰ ਆਉਂਦਾ ਹੁੰਦਾ ਵਾਂ ਸੋਸ਼ਲ ਮੀਡੀਆ ਤੇ ਕਿ ਯਾਰ ਹਰ ਸ਼ਾਇਦ ਤੁਸੀਂ ਡਾਲਰ ਨਾਲ ਕਰ ਦਿੱਤੀ ਹੈ ਤੇ ਯਾਰ ਸਾਡੀ ਕਿਸਾਨੀ ਵੀ ਡਾਲਰ ਨਾਲ ਕਰ ਛੱਡੋ। ਅਗਲੀ ਗੱਲ ਸੁਣਨਾ ਮੈਂ ਤੁਹਾਡੀ ਹੀ ਕਰਨਾ ਪਿਆ ਗੱਲ। ਮੈਂ ਤੁਹਾਡੀ ਗੱਲ ਕਰਨਾ ਪਿਆ। ਹੁਣ ਛੋਟਾ ਜਿਹਾ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਇੱਕ ਦੱਸਣਾ ਮੈਂ ਇੱਕ ਗੱਲ। ਹਰ ਘਰ ਦੇ ਵਿੱਚ ਉਹ ਗੱਲ ਹੋਣੀ ਹੈ। ਸਾਡੇ ਕੋਲ ਆਲੂ ਜਾਂਦਾ ਮਿਸਾਲ ਤੌਰ ਤੇ 50-100 ਰੁਪਏ ਕਿਲੋ ਜਾਂਦਾ। ਯਾਰ ਤੁਸੀਂ ਯਾਰ ਇੱਕ ਗੱਲ ਕਰ ਲੈਂਦੇ ਤੇ ਮੇਰਾ ਵੀਰ ਸਵਾਲ ਦੀ ਵਾਰੀ ਤੂੰ ਇੱਕ ਆਪਣਾ ਸੈਸ਼ਨ ਕਰ ਲਈ। ਤੁਹਾਡੀ ਉਹ ਆਪਣਾ ਸੈਸ਼ਨ ਇੱਕ ਕਰ ਲਈ। ਤੁਹਾਡੀ ਕੰਪਨੀ ਦੀ ਮਸ਼ਹੂਰੀ ਹੋ ਗਈ ਬਸ ਦੁਬਾਰਾ ਨਹੀਂ ਸਾਹ ਲੈ ਜਰਾ। ਅੱਛਾ ਆਲੂ ਸਾਡੇ ਕੋਲ ਜਾਂਦਾ ਹੈ ਇਹ ਕੋਈ 150 ਜਾਂਦਾ ਹੈ। ਇੱਕ ਮਿਸਾਲ ਦਿੰਦੇ ਆਪਾਂ। ਜਦੋਂ ਵਾਪਸ ਸਾਨੂੰ ਆਲੂ ਮਿਲਦਾ ਨਾ ਜੀ 2000 ਰੁਪਏ ਕਿਲੋ ਮਿਲਦਾ ਹੈ। ਆੜਾ ਚਿਪਸ ਹੈ ਤੁਹਾਡੀ ਕੀ ਖਰਚਾ ਹੈ? ਉਹ ਦਿਨ ਦੁਗਣਾ ਤੇ ਰਾਤ ਚੁਗਣਾ ਤਰੱਕੀ ਕਰਦਾ ਹੈ ਮਿੱਲ ਵਾਲਾ। ਇੰਝ ਹੀ ਏ ਗੰਨੇ ਵਾਲੀਆਂ ਮਿੱਲਾਂ ਇੰਝ ਹੀ ਖੱਟੀ ਕਰਦੀਆਂ ਨੇ ਪਈਆਂ। ਇੰਝ ਹੀ ਚੌਲਾਂ ਵਾਲੀਆਂ ਮਿੱਲਾਂ ਇੰਝ ਹੀ ਉਹ ਆਟੇ ਵਾਲੀਆਂ ਜਿਹੜੀ ਚੱਕੀਆਂ ਹੁੰਦੀਆਂ ਉਹ ਮਿੱਲਾਂ ਬਣ ਗਈਆਂ ਨੇ ਉਹ ਵੀ ਇੰਝ ਹੀ ਖੱਟੀਆਂ ਕਰਦੀਆਂ ਨੇ ਪਈਆਂ। ਉਹ ਵਾਪਸ ਤੁਹਾਨੂੰ ਡਾਲਰ ਦੇ ਰੇਟ ਨਾਲ ਮਿਲਦਾ। ਠੀਕ ਹੋ ਗਿਆ ਜੀ। ਉਹਨੇ ਸਾਰਾ ਜਦੋਂ ਮੈਂ ਜਿਵੇਂ ਗੱਲ ਤੋਰੀ ਏ ਕਿ ਇਹ ਬਾਦਸ਼ਾਹੀਆਂ ਇਹ ਸਾਡੇ ਤੇ ਚੱਲੀਆਂ ਨੇ, ਹਕੂਮਤਾਂ ਸਾਡੇ ਤੇ ਚੱਲੀਆਂ ਨੇ। ਠੀਕ ਹੈ ਜੀ। ਇਹ ਦੁੱਖ ਪੁਰਾਣਾ ਹੈ। ਇਹ ਨਿਜ਼ਾਮ ਇੱਕ ਮਾਲੀਆਤੀ ਨਿਜ਼ਾਮ, ਇਹ ਮਾਸ਼ੀ ਤਬਕਾਤੀ ਨਿਜ਼ਾਮ, ਇਹ ਸਰ ਉਹ ਬਦਲਣਾ ਪੈਣਾ। ਹਕੂਮਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਕੋਈ ਕਫਨ ਲਾ ਜਾਂਦੀ ਏ, ਕੋਈ ਡੰਡਾ ਠੋਕ ਜਾਂਦੀ ਏ, ਕੋਈ ਮੱਖਣ ਮੁੱਛਾਂ 'ਚ ਮੱਖਣ ਲਾ ਜਾਂਦੀ ਏ। ਇਹ ਕੰਮ ਨਹੀਂ ਹੈ। ਕੰਮ ਇਸ ਨਿਜ਼ਾਮ ਨੂੰ ਬਦਲਣਾ। ਇਹ ਮਾਸ਼ੀ ਤਬਕਾਤੀ ਜਿਹੜਾ ਨਿਜ਼ਾਮ ਹੈ ਉਹਨੂੰ ਬਦਲਣਾ। ਜਦੋਂ ਜਿੰਨੀ ਦੇਰ ਤੱਕ ਕਿਸਾਨ ਮਜ਼ਦੂਰ ਮਿਹਨਤ ਕਸ਼ ਅੱਗੇ ਨਾ ਆਇਆ ਇਹ ਮਸਲੇ ਹੱਲ ਨਹੀਂ ਜੇ ਹੋਣੇ। ਮੈਂ ਤੁਹਾਨੂੰ ਨਾ ਇੱਕ ਛੋਟੀ ਜਿਹੀ ਮਿਸਾਲ ਦਿੰਦਾ ਵਾਂ ਇਹ ਤਬਕਾਤੀ ਨਿਜ਼ਾਮ ਕੀ ਹੈ। ਝਟਕੀ ਜੀ ਗੱਲ 'ਚ ਮੇਰੇ ਕੋਲ ਦੀ ਮੇਰੇ ਲੱਗਦਿਆਂ ਦੀ ਗੱਲ ਹੈ। ਬਰਾਦਰੀ ਪਹਿਲੇ ਨੰਬਰ ਤੇ ਮਾਜ਼ਰਤ ਮੈਂ ਕਰਨਾ ਵਾਂ ਕਿਉਂਕਿ ਅਸੀਂ ਸਾਰੇ ਬਾਬੇ ਆਦਮ ਦੀ ਔਲਾਦ ਹਾਂ ਤੇ ਸਾਡੀਆਂ ਪਹਿਚਾਨਾਂ ਨੇ, ਸਾਡੀ ਕੰਮਾਂ ਨਾਲ ਪਹਿਚਾਨਾਂ ਨੇ। ਕੋਈ ਵੀ ਆਵੇ ਤਾਂ ਅੱਗੇ ਗੱਲ ਹੁੰਦੀ ਸੀ ਪਈ ਉਹਨੇ ਕਿਹਾ ਯਾਰ ਮੈਨੂੰ ਨਾ ਮੇਰੇ ਤੇ ਸਵਾਲ ਕੀਤਾ ਕਿ ਤੁਸੀਂ ਯਾਰ ਵੀਰੇ ਕੌਣ ਹੋ? ਕੋਈ ਰਾਜਪੂਤ ਹੋ ਕਿ ਜੱਟ ਹੋ? ਮੈਂ ਕਿਹਾ ਯਾਰ ਅਸੀਂ ਬਾਬੇ ਨਾਲ ਆਦਮ ਦੇ ਸ਼ਰੀਕੇ 'ਚੋਂ ਯਾਰ। ਉਹ ਸਾਰੇ ਅਸੀਂ ਇੱਕ ਹੀ ਹਾਂ ਯਾਰ। ਮਾਜ਼ਰਤ ਨਾਲ ਗੱਲ ਕਰਨ ਲੱਗਾ ਵਾਂ ਕਿਉਂਕਿ ਸਾਡੇ ਕੋਲ ਤਬਕਾਤੀ ਨਿਜ਼ਾਮ ਤੁਹਾਨੂੰ ਦੱਸਣ ਲੱਗਾ। ਇੱਕ ਨਾ ਸਾਡੇ ਕੋਲ ਮੈਂ ਨਾਂ ਨਹੀਂ ਲੈਣਾ ਤੇ ਉਹ ਨਾਲ ਦੇ ਪਿੰਡ ਦੇ ਵਿੱਚ ਨਾ ਉਹ ਨਾਈਆਂ ਨੇ ਇੱਕ ਨਾ ਮੱਝ ਲੈ ਲਈ। ਮੱਝ ਲੈ ਲਈ ਤੇ ਉਹ ਚੌਧਰੀਆਂ ਨੇ ਸਰਕਾਰ ਮੱਝ ਕਢਾ ਦਿੱਤੀ। ਚੌਧਰੀ ਸਾਹਿਬ ਨੇ ਮੱਝ ਕਢਾ ਕੇ ਤੇ ਖੁਰੇ ਦੇ ਨਾਲ ਆਪ ਲੱਗ ਗਿਆ। ਹੁਣ ਪੁੱਤਰ ਨੂੰ ਪਤਾ ਸੀ ਕਿ ਮੱਝ ਨੇ ਮੇਰੇ ਪਿਓ ਕਢਾਈਏ। ਤੂੰ ਨੇ ਕਿਹਾ ਪਿਓ ਕਿੰਨਾ ਜ਼ੁਲਮ ਕੀਤਾ ਈ, ਮੱਝ ਵੀ ਤੂੰ ਆਪ ਕਢਾਈਏ, ਖੁਰੇ ਤੇ ਵੀ ਆਪ ਤੂੰ ਲੱਗ ਗਏ। ਉਹਨੇ ਆਖਿਆ, ਉਹਨੂੰ ਗਾਲ ਕੱਢ ਕੇ ਉਹਨੇ ਆਖਿਆ ਉਹਨਾਂ ਤੁਸੀਂ ਕਿਸੇ ਜੋਗੇ ਨਹੀਂ ਹੈ। ਉਹਨੇ ਜੇ ਇਹਨੇ ਮੱਝ ਲੈ ਲਈਏ ਤੇ ਲੱਸੀ ਆਪਣੇ ਘਰੋਂ ਪੀਣੀ ਏ ਤੇ ਫਿਰ ਅਸੀਂ ਚੋਰੀ ਕਾਹਦੇ ਆ? ਅਸੀਂ ਜਨਾਬ ਅਸੀਂ ਉਹ ਕਿਸਾਨ ਆ, ਅਸੀਂ ਸੱਚੀ ਮੁੱਚੀ ਉਹ ਤਬਕਾਤੀ ਨਿਜ਼ਾਮ ਦੇ ਅਸੀਂ ਸਾਰੇ ਹੀ ਕਮੀ ਆ। ਜੀ ਵਰਕ ਸਾਹਿਬ ਕੀ ਖਿਆਲ ਅੱਗੇ ਚਲੀਏ? ਹਾਂ ਟਾਈਮ ਘੱਟ, ਮਿਹਰਬਾਨੀ। ਅੱਛਾ ਜੀ ਨੇਕੋਕਾਰਾ ਸਾਹਿਬ ਦੀ ਵਾਰੀ ਆ ਗਈ ਜੀ। ਨੇਕੋਕਾਰਾ ਸਾਹਿਬ ਇਹ ਦੱਸੋ
ਇਹ ਦੱਸੋ ਵੀ ਕਿਸਾਨ ਜਿਹੜਾ ਹੈ ਉਹ ਖੁੱਲੀਆਂ ਹਵਾਵਾਂ 'ਚ ਵੀ ਕੈਦੀ ਹੈ, ਖੁੱਲੀਆਂ ਹਵਾਵਾਂ 'ਚ ਵੀ ਕੈਦੀ ਹੈ। ਦੱਸੋ ਵੀ ਮਾਰਕੀਟ ਦੇ ਵਿੱਚ ਜਿਹੜੇ ਸਾਡੀ ਹੁਣ ਬਦਹਾਲੀ ਹੋ ਰਹੀ ਹੈ ਉਹਦੀ ਵਜ੍ਹਾ ਜਿਹੜੀ ਹੈ ਵੱਧਦੀਆਂ ਕੀਮਤਾਂ ਨੇ ਚੀਜ਼ਾਂ ਦੀਆਂ ਜਾਂ ਘਟਦੀਆਂ ਕੀਮਤਾਂ ਨੇ ਫਸਲਾਂ ਦੀਆਂ। जी बिस्मिल्लाहिर्रहमानिर्रहीम अय्याका नअबुदु व अय्याका नस्तईन। माशाल्लाह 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 सुभान अल्लाह सुभान अल्लाह। बरकत है, ਇਹ ਬਰਕਤ ਹੈ ਜੀ, ਬਰਕਤ। अच्छा जी गुजारिश ये वे कि किसान ते कॉन्फ्रेंस हो रही है। पहले छोटी जी गल मैंने एक दोस्त आख्या गल पंजाबी दी है ते किसान दा उत्थे तलक ही है। मैं आख्या भी गल ते पंजाबी दी है, असी कराना है इंतकाल ते इंतकाल कराने वास्ते पत्तीदार जरूरी होंदे ने। असी पत्तीदार हाँ किसान, बस बहुत आला। असी पत्तीदार हाँ, जिन्ना चेर पत्तीदार उत्थे नहीं जावेगा इंतकाल किवें होना है। दूजी गल बई किसान जिहड़ा है उहदे मसैल ते क्यों परेशान है। वेखो ना 1 किलो कणक दा असीं गड्ढीए ना ते 40 किलो पैदावार सन लभदी है। 1 मण बीज दा 1 किले च गड्ढने आ, उस 1 मण तो नार्मल एवरेज है 40 मण। जिहड़ा 1 मण तो 40 मण एवरेज ले आंदा है वो अजे भी कर्जदार है। जिस बंदे जी जी जिस बंदे एक ताजर ने 1 किलो कणक का लिया है उस 950 ग्राम दलिया पैदा किया उहदे विचों। 950 ग्राम दलिया पैदा वो किलो कणक का साढ़े को किवें लिया 30 रुपये किलो, मिसाल 75 रुपये किलो बन जाता नॉर्मल 3000 की एवरेज नाल। जो 75 रुपये किलो साढ़े को किलो कणक का लैके 950 ग्राम दलिया पैक करके उसनों अगे उस डिवाइड किया सिर्फ 400 ग्राम के 2 पैकेट, 150 फिर भी बचा लिया। 400 ग्राम का 1 पैकेट वो दे रहा है 190 रुपए च। मार्केट च पता कर लो 75 रुपये उसका खर्चा है, 35 रुपये उसकी टोटल कास्ट पा दो, फैक्ट्री का खर्चा, पैकिंग का खर्चा 105 रुपये बन गया। 105 खर्च करके साढ़े को 85 रुपये बचत लै रहा है। असी अजे भी कर्जदार हाँ। असी क्यों कर्जदार हाँ? साढ़े कर्जियां की एक वजह है। मिसाल के तौर पर 2021-22 की गल ले लो, जो मेरा टाइम होया मैं दस दिया बस नेड़े ही है टाइम जी। अच्छा 2000 जिवें दियां तुसीं गल्लां करदे पए जो जिवें नेड़े ही है। सर जिंदगी और मौत लपेटो साहब अल्लाह दे हाथे च, जेड़ी रात कबर च बाहर कोई नहीं। लपेटो लपेटो दी गल गुजारिश है वे 2021-22 का हिसाब लाओ 9000 तो DAP लभदी पई है। यूरिया का रेट है 2500 रुपया, नाल बाकी खादां जिहड़ियां छोटियां मोटियां असीं पाने आ। अगे साडी मशीनरी आ गई। उस टाइम रूसी ट्रैक्टर 510 जिहड़ा है ये 45 तो 47 लाख का, 385 जिहड़ा कबाड़ है। एक तो साढ़े को मशीनरियां की अगर गल होंदी तो मैं उहदे ते दसदा भी सानू लुट कौन कौन रहा है। मुद्दा किसानी है तो टाइम भी थोड़ा है। 85 उस टाइम आई 22 तो 25 लाख का, 2 साल उत्ते आ गए। उस टाइम कणक का रेट है 3900 रुपया, 2 साल अगे आए हूँ चाहिए तो ये आई बैग गेर अगन लगता, साढ़ा उन्हें बैग गेर लाख छड़ दिता है। वो रूसी ट्रैक्टर 70 लाख का है। 85 ट्रैक्टर सारे किसान तुसीं लैंदे हो, साड़ियां जरूरतां ने वो 38 तो 40 लाख का हो गया। तो DAP 15000 की, यूरिया 2500 तो टुरी तो 4500 तो टुर गई। हुण साडी कणक का रेट की होना चाहिए जी? वो घट तो घट 5000 होना चाहिए जी। कुछ बंदे आंदे ने किसान जिहड़ा ना ये लुट लैंदा है। वो यार खुदा दा वास्ता है असी माफिया नहीं जी, असी तो मुफ्ती देण नूं तैयार हाँ कणक। तू साडे कोलों लवे सही, सानू थोड़ी जी सबसिडी दिओ। मैं कसम रब दी 1600 तो मन ले लो, सानू दिओ इंडिया के रेट ते DAP। सानू दिओ तुसीं इंडिया दे रेट की हो गया भाई किंदे नाल है ओ किंदे नाल है ओ साडे प्रोग्राम में किसानां नूं किसानां नूं सबसिडी दिओ। जी जी किसानां नूं तुसीं सबसिडी दिओ। ओए हाथ जोड़ो भाई। अच्छा नहीं करा साहब मेरा बात करो जी। बहुत हो गया।
ਅੱਛਾ ਕਿਸਾਨਾਂ ਨੂੰ ਤੁਸੀਂ ਥੋੜੀ ਜਿਹੀ ਸਬਸਿਡੀ ਦਿਓ। ਹੁਣ ਕੀ ਬੈਠੋ ਹੈ ਜੀ। ਕਿ ਸਾਨੂੰ ਘਾਟਾ ਏਕੜ ਸਿਰ 30,000 ਘਟ ਗਿਆ, 3000 ਰੇਟ ਇਸ ਟਾਈਮ ਚੱਲ ਰਿਹਾ ਮਾਰਕੀਟ ਵਿੱਚ। ਅਗਲਾ ਐਲਾਨ ਹੈ 3500 ਦਾ। ਵਾਈਡ ਅਪ ਕਰੋ। ਅੱਛਾ ਜੀ, ਮੈਂ ਇੱਥੇ ਇੱਕ ਚੀਜ਼ ਐਡ ਕਰਾਂ, ਕਿਉਂਕਿ ਬੇਸਿਕਲੀ ਇਹ ਆਪਣਾ ਅਮਰਦਾ ਪੰਜਾਬੀ ਸਾਹਿਬ, ਨਾਸਰ ਢਿੱਲੋਂ ਸਾਹਿਬ ਦੀ ਮਿਹਰਬਾਨੀ, ਇਹਨਾਂ ਨੇ ਸਾਨੂੰ ਇਹ ਮੌਕਾ ਦੇ ਦਿੱਤਾ। ਅਸੀਂ ਵੀ ਸੋਸ਼ਲ ਮੀਡੀਆ 'ਤੇ ਕੋਈ ਰੌਲਾ ਬੜਾ ਪਾਉਂਦੇ। ਹੁਣ ਮੈਂ ਸਿਰਫ ਸਵਾਲ ਕੀਤੀ ਜਾ ਰਿਹਾ ਅਤੇ ਜਵਾਬ ਮੈਂ ਕੋਈ ਨਹੀਂ ਦਿੰਦਾ ਪਿਆ, ਅਤੇ ਮੈਨੂੰ ਵੀ ਚੱਸ ਨਹੀਂ ਆਉਂਦੀ ਪਈ। ਇਸ ਵਜ੍ਹਾ ਤੋਂ ਨਾ ਮੈਂ ਚਾਹੁੰਦਾ ਕਿ ਇੱਕ ਦੋ ਸਵਾਲਾਂ ਦੇ ਜਵਾਬ ਮੈਂ ਵੀ ਤੁਹਾਡੇ ਜਿਹੜੀਆਂ ਗੱਲਾਂ ਆਈਆਂ ਨਾ ਮੈਂ ਵੀ ਦੇ ਲਾਂ ਵਿੱਚ। ਦੇਖੋ ਗੱਲ ਇਹ ਵੇ ਕਿ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਨਾ ਕਿ ਉਹ ਆਟਾ ਮਹਿੰਗਾ ਵੇਚਦਾ ਪਿਆ। ਅੱਜ ਮੇਰਾ ਜਿਹੜਾ ਮੁੱਦਾ ਹੈ ਨਾ, ਮੈਂ ਇਸ ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਮੁਖਤਲਿਫ ਕਰਨਾ ਚਾਹੁੰਦਾ। ਅਸੀਂ ਇਹ ਨਹੀਂ ਚਾਹੁੰਦੇ ਕਿ ਅਸੀਂ ਤੁਹਾਡਾ ਸਾਰੇ ਲੋਕਾਂ ਦਾ ਕੀਮਤੀ ਵਕਤ ਲਈਏ ਔਰ ਉਸ ਤੋਂ ਬਾਅਦ ਅੱਲਾ ਦੇ ਸਪੁਰਦ ਅਸੀਂ ਕੁਛ ਨਤੀਜਾ ਵੀ ਕੱਢਣਾ। ਹਮੇਸ਼ਾ ਅਸੀਂ ਹਕੂਮਤਾਂ 'ਤੇ ਤਨਕੀਦ ਕਰੀਏ, ਹਕੂਮਤ ਇੱਕ ਆਏਗੀ, ਦੂਜੀ ਆਏਗੀ, ਤੀਜੀ ਆਏਗੀ, ਚੌਥੀ ਆਏਗੀ। ਸ਼ਿਕਾਰੀ ਦਾ ਕੰਮ ਸ਼ਿਕਾਰ ਖੇਡਣਾ ਹੈ, ਸ਼ਿਕਾਰ ਦਾ ਕੰਮ ਹੈ ਬਚਣਾ। ਉਹਨੇ ਖੇਡਣਾ ਹੈ, ਤੁਹਾਡਾ ਕੰਮ ਨਹੀਂ ਤੁਸੀਂ ਉਹਨੂੰ ਕਹੋ ਸ਼ਿਕਾਰ ਨਾ ਖੇਡ। ਤੀਰਾਂ ਅੱਗੇ ਖਲੋ ਕੇ ਤੁਸੀਂ ਉਹਨੂੰ ਇਹ ਨਹੀਂ ਕਹਿ ਸਕਦੇ ਵੀ ਤੀਰ ਨਾ ਚਲਾਈ, ਤੀਰ ਨਾ ਚਲਾਈ। ਉਹਨੇ ਤੀਰ ਹੀ ਚਲਾਉਣਾ, ਉਹਦਾ ਉਹੀ ਕੰਮ ਹੈ। ਠੀਕ ਹੈ ਨਾ। ਹੁਣ ਸਾਨੂੰ ਕਿਹਨੇ ਰੋਕਿਆ ਕਿ ਅਸੀਂ ਉਹ ਆਟਾ ਪੈਕ ਆਪ ਨਾ ਕਰਕੇ ਵੇਚੀਏ? ਸਵਾਲ ਇਹ ਵੇ। ਸਾਨੂੰ ਕਿਸੇ ਨਹੀਂ ਰੋਕਿਆ, ਸਾਨੂੰ ਕਿਸੇ ਨਹੀਂ ਰੋਕਿਆ। ਉਹ ਆਟਾ ਜੇ ਪੈਕ ਕਰਕੇ ਵੇਚਣ ਵਾਲੇ ਨੂੰ ਵੀ ਤੁਸੀਂ ਵੇਖੋਗੇ ਨਾ, ਉਹ ਤੁਹਾਡਾ ਹੀ ਸੱਜਾ ਖੱਬਾ ਭਰਾ ਹੀ ਹੋਏਗਾ। ਉਹਨੇ ਗੱਡੀ ਨਹੀਂ ਹੈ, ਉਹਨੇ ਵੇਚੀ ਹੈ। ਉਹ ਤੁਹਾਡੇ ਨਾਲੋਂ ਮੇਰੇ ਨਾਲੋਂ ਚੰਗਾ ਹੈ। ਔਰ ਉਹਦੀ ਵਜ੍ਹਾ ਕੀ ਹੈ ਮੈਂ ਤੁਹਾਨੂੰ ਦੱਸਣਾ। ਉਹਦੀ ਵਜ੍ਹਾ ਹੈ ਕਿ ਪਾਕਿਸਤਾਨ ਦਾ ਕਾਨੂੰਨ ਜਿਹੜਾ ਹੈ ਉਹ ਪ੍ਰਾਈਸ ਜਿਹੜੀ ਰੈਗੂਲੇਸ਼ਨਾਂ ਨੇ ਉਹ ਓਪਨ ਚੀਜ਼ਾਂ ਦੇ ਉੱਤੇ ਨੇ, ਬ੍ਰਾਂਡਸ ਦੇ ਉੱਤੇ ਨਹੀਂ ਨੇ। ਤੁਸੀਂ ਅੱਜ ABC ਨਾ ਰੱਖੋ। ਮੈਂ ਦੁੱਧ ਬੜਾ ਅਰਸਾ ਵੇਚਿਆ, ਮਾਰਕੀਟ 100 ਤੋਂ ਉੱਤੇ ਵੇਚਣ ਨਹੀਂ ਸੀ ਦਿੰਦੇ। ਅਸੀਂ ABC ਨਾ ਰੱਖਿਆ ਸੀ, ਅਸੀਂ 250 ਨੂੰ ਵੇਚਦੇ ਰਹੇ। ਕੋਈ ਬੰਦਾ ਨਹੀਂ ਤੁਹਾਨੂੰ ਪੁੱਛ ਸਕਦਾ। ਜਦੋਂ ਤੁਸੀਂ ਬ੍ਰਾਂਡ ਬਣਾਓਗੇ, ਮੈਂ ਸਾਰਿਆਂ ਨੂੰ ਪੈਗਾਮ ਦੇਣਾ ਚਾਹੁੰਦਾ ਕਿਸਾਨਾਂ ਨੂੰ, ਯੂਥ, ਆਬਦ ਗਿੱਲ ਸਾਹਿਬ ਵੱਲੋਂ ਮੈਂ ਆਵਾਂਗਾ, ਯੂਥ ਨੂੰ ਇਹ ਪੈਗਾਮ ਹੈ ਕਿ ਬਾਈ ਬ੍ਰਾਂਡਿੰਗ ਲੈ ਆਓ। ਔਰ ਐਜੂਕੇਸ਼ਨ ਜਿਹੜੀ ਹੈ ਉਹ ਮੈਂ ਵਿਰਕ ਸਾਹਿਬ ਨਾਲ ਵੈਸੇ ਆਇਆ ਤਾਂ ਬੜਾ ਮਸਲਾ ਇਹਨਾਂ ਨਾਲ ਪੰਗਾ ਲੈ ਲੈਣਾ ਛੋਟੀ ਗੱਲ ਨਹੀਂ ਹੈ, ਲੇਕਿਨ ਮੈਂ ਲੈਣ ਲੱਗਾ। ਬੱਚਾ ਤੁਹਾਡਾ ਭਾਈ ਆ, ਮੇਰੀ ਗੱਲ ਸੁਣੋ। ਐਜੂਕੇਸ਼ਨ ਉਸ ਵਕਤ ਕੰਮ ਦਿੰਦੀ ਜਦੋਂ ਤੁਹਾਡੇ ਤੇ ਪੂਰੀ ਦੁਨੀਆ ਦੀਆਂ ਮੰਡੀਆਂ ਖੁੱਲ ਜਾਂਦੀਆਂ। ਪੂਰੀ ਦੁਨੀਆ ਦੀਆਂ ਮੰਡੀਆਂ ਖੁੱਲ ਜਾਂਦੀਆਂ। ਇਹ ਤੇ ਮੇਰੀ ਨਾ ਰਿਕੁਐਸਟ ਦੇ ਉੱਤੇ ਕੁਝ ਦੋਸਤ ਆਏ ਨੇ। ਇੱਕ ਇਮਰਾਨ ਸਾਹਿਬ ਨੇ ਮਿਸਲ ਸਿਆਲਕੋਟ ਤੋਂ ਤਸ਼ਰੀਫ ਲਿਆਏ ਨੇ, ਈ-ਕਾਮਰਸ ਦੇ ਨਾਲ 6ਵਾਂ ਪ੍ਰਾਈਜ਼ ਜਿੱਤਿਆ ਕੈਲ ਦੇ ਵਿੱਚ। ਸਾਡੇ ਹੀ ਬੱਚੇ ਨੇ। ਮੇਰਾ ਆਪਣਾ ਛੋਟਾ ਭਾਈ ਹੈ ਰਾਇਮ ਨਦੀਮ ਖਾਲਦ, ਉਹ ਆਪਣਾ ਸੌਫਟਵੇਅਰ ਦੀ ਦੁਨੀਆ ਦੇ ਵਿੱਚ ਉਹਦਾ ਬੜਾ ਨਾਂ ਹੈ। ਆਬਦ ਗਿੱਲ ਸਾਹਿਬ ਨੇ ਮੇਰੇ ਪਿੰਡ ਦੇ ਨੇ। ਠੀਕ ਹੈ। ਇਹਨਾਂ ਨੇ ਮਤਲਬ ਇਹਨਾਂ ਦੇ ਬਜ਼ੁਰਗਾਂ ਨੇ 3 ਕਿੱਲੇ ਆਪਣੀ ਪੈਲੀ ਵੇਚ ਕੇ ਤੇ ਇਹਨਾਂ ਨੂੰ ਪੜਾਇਆ। ਅੱਜ ਸਾਰੇ ਮਾਸ਼ਾਅੱਲਾ ਕਿਤੇ ਦੇ ਕਿਤੇ ਨੇ। ਐਜੂਕੇਸ਼ਨ ਹੈ। ਜਿਹੜੇ ਇਹਨਾਂ ਦੇ ਪਤਰੇਰ ਮਸੇਰ ਮੁਲੇਰ ਨੇ ਸਾਰੇ ਉੱਥੇ ਹੀ ਬੈਠੇ ਨੇ। ਚੀਜ਼ਾਂ ਨਹੀਂ ਬਦਲੀਆਂ। ਸਮੀ ਇੱਥੇ ਬੈਠਾ ਮੇਰਾ ਕਜ਼ਨ ਹੈ, ਬਾਕੀ ਲੋਕ ਨੇ, ਕਾਸਮ ਕਾਦੀ ਬੈਠਾ। ਇਹ ਸਾਰੇ ਉਹ ਲੋਕ ਨੇ ਜਿਹੜੇ ਤਾਲੀਮ ਦੀ ਵਜ੍ਹਾ ਤੋਂ ਸਾਡੇ ਨਾਲੋਂ ਬਹੁਤ ਅੱਗੇ ਚਲੇ ਗਏ। ਇਸ ਵਜ੍ਹਾ ਤੋਂ ਅਸੀਂ ਤਾਲੀਮ ਨੂੰ ਇਸ ਫੈਕਟਰ ਤੋਂ ਅਲੱਗਾ ਨਹੀਂ ਕਰ ਸਕਦੇ। ਸਰ ਦੇ ਲਓ ਹੁਣ ਸਵਾਲ ਅਸੀਂ ਲੈਣੇ ਨੇ ਵਾਪਸ ਆਡੀਅנס ਕੋਲੋਂ। ਬਿਲਕੁਲ, ਮੈਂ ਬਸ ਇਹ ਛੋਟੀ ਜਿਹੀ ਗੱਲ ਕਰਕੇ ਨਾ ਜੀ, ਉਹ ਗੱਲ ਮੈਂ ਕਰਨੀ ਹੈ ਜੀ। ਬਹੁਤ ਸੋਹਣੀਆਂ ਗੱਲਾਂ ਹੋਈਆਂ। ਤੁਸੀਂ ਵੇਖਿਆ ਹਾਕੀਆਂ ਵਾਲਿਆਂ ਦਾ ਕੰਮ ਵੀ ਵੇਖਿਆ ਤੁਸੀਂ, ਉਹਨਾਂ ਗੱਲਾਂ ਹੀ ਬਹੁਤ ਸੋਹਣੀਆਂ ਕੀਤੀਆਂ। ਉਹ ਮੈਂ ਵੀ ਹਾਕੀ ਵਾਲਾ ਹੋ ਗਿਆ। ਤੇ ਇਹ ਮੈਂ ਜਿਹੜੀ ਗੱਲ ਕਰਨਾ ਚਾਹੁੰਦਾ ਨਾ ਕਿ ਇਹ ਵੇਖਿਆ ਕਰੋ ਕਿ ਸਾਡੇ ਨਾਲ ਹੁੰਦੀ ਕੀ ਹੈ ਤੇ ਅਸੀਂ ਆਪ ਉਹਦਾ ਧਿਆਨ ਕਿਉਂ ਨਹੀਂ ਕਰਦੇ। 65% ਕਮ ਅਜ਼ ਕਮ ਪੰਜਾਬ ਪਾਕਿਸਤਾਨ ਦੇ ਜਿਹੜੇ ਲੋਕ ਹਨ ਸਿਫਾਈ ਨਾਲ, ਕਿਸਾਨੀ ਨਾਲ ਜੁੜੇ ਆ ਕਿਸੇ ਨਾ ਕਿਸੇ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਤਰੀਕੇ ਨਾਲ। ਅਸੀਂ ਇੱਕ ਪੋਲੀਟੀਕਲ ਅਲੀਟ ਭੇਜਨੇ ਆ ਅੰਦਰ ਉਹਨਾਂ ਨੂੰ। ਅੱਛਾ, ਉਹ ਸਾਰੇ ਜਿਹੜੇ ਨੇ ਨਾ ਉਹ ਜਾ ਕੇ ਨਾ ਬਜਾਏ ਐਸੇ ਕਿਸਾਨਾਂ ਦੀ ਗੱਲ ਕਰਨ ਜਾਂ ਕਿਸਾਨਾਂ ਦੇ ਨਾਲ ਟੁਰਨ, ਉਹ ਜਾ ਕੇ ਆਪ ਕਬਜ਼ਾ ਗਰੁੱਪ ਬਣ ਜਾਂਦੇ ਨੇ। ਉਹਨਾਂ ਨੂੰ ਲੋੜ ਨਹੀਂ ਰਹਿੰਦੀ, ਭਾਵੇਂ 10 ਕਿੱਲਿਆਂ ਦੇ ਨੇ, 12 ਕਿੱਲਿਆਂ ਦੇ ਨੇ। ਸੋ ਇਹ ਲੋੜ ਹੈ ਸਾਨੂੰ ਆਪਣੇ ਤੌਰ ਦੇ ਉੱਤੇ ਆਪਣੀ ਸੱਥਾਂ 'ਤੇ, ਆਪਣੇ ਪਿੰਡਾਂ 'ਚ, ਆਪਣੇ ਗਰਾਵਾਂ 'ਚ ਕਿ ਉਹਨਾਂ ਨੂੰ ਜਿਨ੍ਹਾਂ ਨੂੰ ਵੋਟ ਦੇ ਕੇ ਤੁਸੀਂ ਅਗਲੇ ਪੈਰ ਅੱਗੇ ਤੋਰਦੇ ਹੋ, ਉਹਨਾਂ ਬੰਦਿਆਂ ਨੂੰ ਤੁਸੀਂ ਜਾ ਕੇ ਗਲੇ 'ਚ ਕੱਪੜਾ ਪਾਓ ਅਤੇ ਆਪਣੇ ਮੁੱਦੇ ਨੂੰ ਅੱਗੇ ਰੱਖਿਆ ਕਰੋ। ਦੂਜੀ ਗੱਲ ਜਿਹੜੀ ਮੈਂ ਕਰਨ ਲੱਗਾ ਕਿ ਕਦੀ ਧਿਆਨ ਕੀਤਾ ਜੇ ਕਿ ਚੀਨੀ ਕਿਉਂ ਮਹਿੰਗੀ ਹੋ ਜਾਂਦੀ ਹੈ? ਖਾਣੇ ਦਾ ਕੀ ਰੇਟ ਹੈ ਇਸ ਵੇਲੇ? ਗੰਨੇ ਵਾਲੇ ਕਿੰਨੇ ਬੈਠੇ ਹੋ ਵਾਈਵਾਨ ਵਿੱਚ ਦੱਸੋ? 400 ਰੁਪਏ ਮਨ ਦੇਣ ਦੀ ਕੋਸ਼ਿਸ਼ ਕਰਦੇ ਨੇ ਤੇ ਰੇਟ ਕੀ ਹੁੰਦਾ ਹੈ? ਕਾਰਟੇਲਿੰਗ ਕਰ ਲੈਂਦੇ ਨੇ, ਜੁੜ ਜਾਂਦੇ ਨੇ। ਔਰ ਜੁੜ ਜਾਂਦੇ ਨੇ ਜਿਸ ਵੇਲੇ ਆਪਸ ਵਿੱਚ ਇੱਕ ਰੇਟ ਖਾਸ ਕਿਸਮ ਦਾ ਮੁਕਰਰ ਕਰਦੇ ਨੇ। ਤੇ ਇਹ ਦਰਬਾਰ ਸਰਕਾਰ ਜਿਹੜਾ ਹੈ ਵੇ ਮੁਕਾਨ ਲਗਾ ਜੀ, ਇਹ ਦਰਬਾਰ ਸਰਕਾਰ ਜਿਹੜਾ ਹੈ ਵੇ ਉਹ ਸਾਨੂੰ ਆਪ ਗੱਲ ਕਰਨੀ ਪੈਣੀ ਹੈ। ਉਹ ਜਿਹੜੀ ਵੇਖੋ ਨਾ ਜਿੰਨੀਆਂ ਆਪਣੀਆਂ ਸ਼ੂਗਰ ਮਿੱਲਾਂ ਨੇ ਉਹ ਕਿਹਨਾਂ ਦੀਆਂ ਨੇ?
ਉਹ ਆਪ ਵੇਖ ਲਓ ਤੁਸੀਂ। ਤੇ ਅਸਲ ਵੇਖ ਲਓ ਕਿ ਸਾਡੀ ਮਹਿੰਗਾਈ ਦੀ ਵਜ੍ਹਾ ਕੌਣ ਲੋਕ ਨੇ। ਉਹ ਮਖਸੂਸ ਤਬਕਾ ਜਿਨ੍ਹਾਂ ਨੂੰ ਅਸੀਂ ਚੌਧਰੀ ਬਣਾ ਕੇ ਭੇਜਨੇ ਆ। ਮੇਰੀਆਂ ਗੱਲਾਂ ਮੇਰਾ ਖਿਆਲ ਸੁਣੀ ਟਾਢੀਆਂ ਹੋ ਗਈਆਂ ਨੇ। ਮਿਹਰਬਾਨੀ ਮੈਂ ਹੁਣ ਬਸ ਕਰਨਾ। ਅੱਛਾ ਜੀ, ਮੈਨੇਜਮੈਂਟ ਦੀ ਤਰਫੋਂ ਕਿਉਂਕਿ ਬਾਰ-ਬਾਰ ਟਾਈਮ ਦਾ ਆ ਰਿਹਾ, ਟਾਈਮ ਕਿਉਂਕਿ ਸਾਰਾ ਡਿਸਟਰਬ ਹੋ ਗਿਆ, ਹਾਲ ਦੇ ਵਿੱਚੋਂ ਅਸੀਂ ਕੋਈ ਸਵਾਲ ਲੈ ਲੈਂਦੇ ਹਾਂ। ਕਿਹੜਾ ਸਵਾਲ ਕਰਨਾ ਚਾਹ ਰਿਹਾ ਕੋਈ ਦੋਸਤ? ਹਾਂਜੀ, ਤੁਹਾਡੇ ਕੋਲ ਲੈ ਲਈ ਜੀ ਸਰ। ਜੀ ਤੁਸੀਂ ਕਿਸਾਨੀ ਦੀ ਗੱਲ ਕਰ ਰਹੇ ਹੋ। ਕਿਸਾਨੀ ਦੀ ਅੱਜ ਦੇ ਠੀਕ ਹੈ ਕਿ ਬਹੁਤ ਵੱਡੇ ਸਵਾਲ ਨੇ ਔਰ ਬਹੁਤ ਪੰਜਾਬ ਦੀ ਸਾਰੀ ਇਕਨੋਮੀ ਜਿਹੜੀ ਹੈਗੀ ਹੈ ਉਹ ਜ਼ਰਾਅਤ ਤੇ ਖਲੋਤੀ ਹੋਈ ਸੀ ਬੇਸ਼ੱਕ, ਔਰ ਉਹਦੇ ਉੱਤੇ ਸਭ ਤੋਂ ਵੱਡੀ ਭਾਰੀ ਸੱਟ ਮਾਰੀ ਗਈ। ਇੱਧਰ ਵੀ ਉੱਧਰ ਵੀ। ਉੱਧਰ ਦਾ ਕਿਸਾਨ ਮੈਦਾਨ 'ਚ ਉਤਰਿਆ, ਉਹਨੇ ਆਪਣੇ ਹੱਕ ਲੈ ਮਨਵਾਏ। ਇੱਧਰ ਦਾ ਕਿਸਾਨ ਕਿੱਥੇ? ਠੀਕ ਹੈ, ਅੰਦਰ ਬਹਿ ਕੇ ਗੱਲਾਂ ਕਰਨੀਆਂ, ਮੈਦਾਨ 'ਚ ਨਿਕਲ ਕੇ ਗੱਲਾਂ, ਦੋ ਵੱਖਰੀਆਂ ਵੱਖਰੀਆਂ ਗੱਲਾਂ ਨੇ। ਠੀਕ ਹੈ, ਤੁਸੀਂ ਯੂਟਿਊਬਰ ਵੀ ਹੋ, ਤੁਸੀਂ ਕਿਸਾਨ ਵੀ ਹੋਵੋਗੇ, ਲੇਕਿਨ ਸਾਨੂੰ ਇਹ ਭੁੱਲਣਾ ਨਹੀਂ ਚਾਹੀਦਾ ਕਿ 1932-33 ਤੋਂ ਲੈ ਕੇ ਕਿਸਾਨ ਮੂਵਮੈਂਟ ਚੱਲੀ। ਭਗਤ ਸਿੰਘ ਉਹਦੇ 'ਚ ਜੰਮਿਆ, ਜਿਹੜਾ ਜਲਿਆਂਵਾਲੇ ਬਾਗ ਦਾ ਸਾਰਾ ਉਹਦੇ 'ਚ ਹੋਇਆ। ਔਰ ਉਸ ਤੋਂ ਅੱਗੇ ਚੱਲੋ, ਅੱਜ ਦਿੱਲੀ 'ਚ ਜੋ ਕੁਝ ਹੋਇਆ ਉਹ ਕੀ ਹੈ? ਉਹ ਪੰਜਾਬੀ ਕਿਸਾਨ ਨਹੀਂ ਜੋ ਅਸੀਂ ਆ। ਸਾਡੀ ਸ਼ਨਾਖਤ ਕਿੱਥੇ? ਉਹ ਦੁੱਲਾ ਭੱਟੀ ਕਿਸਾਨੀ ਲਹਿਰ ਕਿਸਾਨੀ ਲਹਿਰ ਦੇ ਵਿੱਚ ਪੈਦਾ ਹੋਇਆ। ਸਾਡੀ ਅੱਜ ਦੀ ਸ਼ਨਾਖਤ ਕਿੱਥੇ ਹੈਗੀ ਹੈ? ਸਾਡਾ ਕਿਸਾਨ ਕਿੱਥੇ ਖਲੋਤਾ ਹੈ? ਕਿ ਇਹਦੇ 'ਚ ਏਕਾ ਨਹੀਂ ਹੋ ਸਕਦਾ? ਇਹ ਮਿੱਲਾਂ ਵਾਲੇ, ਇਹ ਆਪਣਾ ਇਕਤਦਾਰ ਤੇ ਬੈਠੇ ਹੋਏ, ਇਹਨਾਂ ਸਾਰਿਆਂ ਦੇ ਗਰੇਬਾਨ ਨੂੰ ਹੱਥ ਨਹੀਂ ਪਾ ਸਕਦਾ? ਕਿਉਂ ਨਹੀਂ ਪਾ ਸਕਦਾ? ਇਹਦਾ ਬਿਹਤਰੀਨ। ਅੱਛਾ, ਇਹਦਾ ਨਾ ਮੈਂ ਤੁਹਾਨੂੰ ਇਹਦਾ ਬੜਾ ਅੱਛਾ ਮੈਂ ਹੀ ਜਵਾਬ ਦਿੰਦਾ। ਦੇਖੋ, ਇਹਨਾਂ ਦੀ ਅਹਿਮਦ ਰਜ਼ਾ ਬਾਈ ਔਰ ਬੱਟੂ ਸਾਹਿਬ ਦੀ ਜਿਹੜੀ ਢਿੱਲੋਂ ਸਾਹਿਬ ਦੀ ਕੋਸ਼ਿਸ਼ ਹੈ ਨਾ, ਤੁਹਾਡੇ ਵਾਸਤੇ ਬੜੀ, ਮੈਂ ਤੁਹਾਨੂੰ ਮੁਤਮਿਨ ਕਰਨ ਵਾਸਤੇ ਇੱਕ ਬੜੀ ਪਿਆਰੀ ਗੱਲ ਦੱਸਣਾ। ਇਸ ਹਾਲ ਦੇ ਵਿੱਚ, ਜਿਵੇਂ ਮੈਂ ਪਹਿਲੇ ਕਿਹਾ ਸੀ, ਇਸ ਪ੍ਰੋਗਰਾਮ ਨੂੰ ਪ੍ਰੋਗਰਾਮ ਬਰਾਏ ਪ੍ਰੋਗਰਾਮ ਨਹੀਂ ਰਹਿਣ ਦਿਆਂਗੇ। ਅਸੀਂ ਇਹਦੀ ਸਰ ਕੰਪੇਨ ਕੀਤੀ ਹੈ ਔਰ ਕੰਪੇਨ ਦੇ ਨਤੀਜੇ ਦੇ ਵਿੱਚ ਇਸ ਗੱਲ ਦੇ ਉੱਤੇ ਤੁਸੀਂ ਦਾਦ ਦੇਣੀ, ਸਾਰਿਆਂ ਦੋਸਤਾਂ ਨੇ ਭਰਪੂਰ ਦਾਦ ਦੇਣੀ ਹੈ ਕਿ ਇਸ ਹਾਲ ਦੇ ਵਿੱਚ ਇਸ ਵਕਤ ਕਿਸਾਨ ਤਨਜ਼ੀਮਾਂ ਪਾਕਿਸਤਾਨ ਦੀਆਂ ਜਿੰਨੀਆਂ ਨੇ, ਸਰ ਮੇਰੇ ਤੇਰੇ ਸਵਾਲ ਦਾ ਜਵਾਬ ਤੁਸੀਂ ਲੈ ਲਓ ਹੁਣ। ਕਿਸਾਨ ਤਨਜ਼ੀਮਾਂ ਜਿੰਨੀਆਂ ਨੇ, ਕਿਸਾਨ ਇਤਿਹਾਦ ਤੋਂ ਲੱਗ ਕੇ ਕਿਸਾਨ ਬੋਰਡ ਤੋਂ ਲੱਗ ਕੇ ਸਾਰੇ ਲੋਕ ਇਸ ਵਕਤ ਮੌਜੂਦ ਨੇ। ਤਾੜੀ ਮਾਰੋ ਜੀ, ਤੁਸੀਂ ਅੰਦਾਜ਼ਾ ਲਾਓ, ਠੀਕ ਹੈ? ਔਰ ਜ਼ੋਰ ਇਹ ਤਾੜੀਆਂ ਵੱਜਣੀਆਂ ਜੀ। ਨਹੀਂ ਔਰ ਇਹ ਵੀ ਮੈਂ ਤੁਹਾਨੂੰ ਮਜ਼ੇ ਦੀ ਗੱਲ ਦੱਸਾਂ ਸਰ, ਮੈਂ ਇਹ ਵੀ ਤੁਹਾਨੂੰ ਮਜ਼ੇ ਦੀ ਗੱਲ ਦੱਸਾਂ ਕਿ ਉਹਨਾਂ 'ਚ ਮਹਿਮਾਨ ਵੀ ਨਹੀਂ ਅਸੀਂ ਲਿਆ, ਉਹ ਬੈਠੇ ਨੇ, ਉਹ ਆਏ ਨੇ, ਉਹ ਨੁਮਾਇੰਦਗੀ ਕਰ ਰਹੇ ਨੇ। ਅਸੀਂ ਇਨਸ਼ਾਅੱਲਾ ਸਾਰਿਆਂ ਨੂੰ ਮਿਲ ਕੇ ਇੱਕ ਫੋਰਮ ਬਣਾ ਰਹੇ ਹਾਂ ਔਰ ਗਵਰਨਮੈਂਟ ਲੈਵਲ ਤੇ ਪੂਰਾ ਕਰਾਂਗੇ। ਮੇਰੇ ਵੱਲੋਂ ਵੀ ਦੋਸਤ ਕਿ ਜਨਾਬ ਮੈਂ ਕਿਸਾਨ ਦਾ ਪੁੱਤਰ ਹਾਂ ਔਰ ਮੇਰੇ ਅੱਬਾ ਜੀ ਅਗਰ ਕਹਿਣ ਵੀ ਨੱਕੇ ਮੋੜਨੇ ਨੇ, ਖਾਦ ਖਿਲਾਰਨੀ ਹੈ, ਬੀਂ ਪਾਉਣਾ, ਤੇ ਮੈਂ ਉਹਦੇ 'ਚ ਟਾਈਮ ਦਿਆਂ ਕਿ ਮੈਂ ਬ੍ਰਾਂਡ ਬਣਾਉਣ ਬਹਿ ਜਾਵਾਂ। ਬਿਜ਼ਨਸ ਇਜ਼ ਅ ਵੈਰੀ ਡਿਫਰੈਂਟ ਡੋਮੇਨ। ਵਾਈ ਵਾਣੀ ਕਰਨਾ ਇੱਕ ਪੂਰਾ ਬੰਦਾ ਖਾ ਜਾਣ ਵਾਲੀ ਸ਼ੈ ਹੈ। ਤੇ ਮੈਂ ਪਹਿਲਾਂ ਕਣਕ ਬੀਜਾਂ, ਫਿਰ ਮੈਂ ਕਣਕ ਇਕੱਠੀ ਕਰਾਂ, ਫਿਰ ਮੈਨੂੰ ਪੀਆਂ, ਫਿਰ ਉਹਨੂੰ ਮੈਂ ਪੈਕ ਕਰਾਂ, ਫਿਰ ਮੈਂ ਮੰਡੀਆਂ 'ਚ ਲੈ ਕੇ ਜਾਵਾਂ, ਫਿਰ ਮੈਂ ਉਹਨੂੰ ਵੇਚਣ ਬਹਿ ਜਾਵਾਂ, ਤੇ ਪਿੱਛੇ ਤੇ ਸਾਰਾ ਉੱਜੜ ਜਾਏਗਾ। ਇਹ ਸਾਨੂੰ ਪ੍ਰੈਕਟੀਕੈਲਿਟੀ ਨਾਲ ਦੱਸੋ ਕਿ ਕਿਆ ਸਰਕਾਰ ਸਾਡੇ ਬ੍ਰਾਂਡਸ ਬਣਾ ਸਕਦੀ ਹੈ? ਅਸੀਂ ਤੇ ਕਣਕ ਵੇਚਣੀ ਹੈ। ਅਸੀਂ ਇੱਕ ਘਰ ਦੇ ਵਿੱਚ ਨਾ 4-4 ਜੀਆਂ ਤੇ ਵੰਡ ਕੇ ਹੀ ਕੰਮ ਹੋਣਾ। ਕੁਝ ਵਾਈ ਲੈ ਜਾਣ ਤੇ ਕੋਈ ਬ੍ਰਾਂਡਾਂ ਲੈ ਜਾਣ, ਬਸ। ਬਹੁਤ ਸ਼ੁਕਰੀਆ ਜੀ, ਟਾਈਮ ਥੋੜਾ ਹੈ। ਰਾਏ ਸਾਹਿਬ ਛੋਟਾ ਜਿਹਾ ਸਵਾਲ। ਸਾਰੇ ਦੋਸਤ ਬਸ ਜ਼ਿਆਦਾ ਟਾਈਮ ਨਹੀਂ ਲਵਾਂਗਾ, ਸਿਰਫ ਛੋਟਾ ਜਿਹਾ ਸਵਾਲ ਹੈ, ਜ਼ਿਆਦਾ ਟਾਈਮ ਨਹੀਂ ਲਵਾਂ। ਤੁਸੀਂ ਸਾਰਿਆਂ ਨੇ ਤਨਜ਼ੀਮਾਂ ਦੀਆਂ ਗੱਲਾਂ ਕੀਤੀਆਂ ਨੇ, ਤੇ ਕਾਫੀ ਤਨਜ਼ੀਮਾਂ ਬੈਠੀਆਂ ਨੇ। ਮੇਰੀ ਗੁਜ਼ਾਰਿਸ਼ ਹੈ ਸਾਰੇ ਇਕੱਠੇ ਹੋ ਜਾਓ, ਅਲੱਗ-ਅਲੱਗ ਨਹੀਂ ਰਹਿਣਾ, ਠੀਕ ਹੈ ਨਾ? ਦੂਜੀ ਗੱਲ ਇਹ ਹੈ ਕਿ ਮੱਥਾ ਲਾਉਣ 'ਚ ਅਸੀਂ ਬਹੁਤ ਅੱਗੇ ਹਾਂ, ਜਾਂ ਅਸੀਂ ਮੱਥਾ ਲਾ ਲਈਏ ਜਾਂ ਲੰਮੇ ਪੈ ਜਾਈਏ, ਠੀਕ ਹੈ ਨਾ? ਮੈਂ ਕਚਹਿਰੀ ਗਿਆ, ਕਚਹਿਰੀ ਰਸ਼ ਹੈ, DPO ਦਫ਼ਤਰ ਗਿਆ, ਉੱਥੇ ਰਸ਼ ਹੈ, ਮੈਂ DCO ਦਫ਼ਤਰ ਗਿਆ, ਉੱਥੇ ਰਸ਼ ਹੈ, ਜ਼ਰਾਅਤ ਦੇ ਦਫ਼ਤਰ ਗਿਆ ਤਾਂ ਕੋਈ ਬੰਦਾ ਨਹੀਂ ਹੈਗਾ। ਅਸੀਂ ਕਿਤੇ ਗਏ ਹਾਂ ਲਿਜਾ ਕੇ ਜ਼ਮੀਨ ਨੂੰ ਮਿੱਟੀ ਲੈ ਕੇ ਜਾਈਏ, ਖਾਦ ਕਿੰਨੀ ਪਾਣੀ ਹੈ, ਕਿਹੜੀ ਫਸਲ, ਕਿਹੜਾ ਬੀਜ ਲਾਣਾ ਹੈ। ਦੇਖੋ, ਤਾਲੀਮ ਦੀ ਗੱਲ ਕੀਤੀ ਹੈ, ਤਾਲੀਮ ਤੋਂ ਬਿਨਾਂ ਕੋਈ ਚੀਜ਼ ਨਹੀਂ ਹੋ ਸਕਦੀ। ਸਾਨੂੰ ਆਪਣਾ ਵੀ ਮੁਹਾਸਬਾ ਕਰਨਾ ਚਾਹੀਦਾ ਹੈ। ਆਖਰੀ ਗੱਲ ਇਹ ਹੈ ਕਿ ਅਸੀਂ ਸਾਰੀ ਕਾਨਫਰੰਸ ਤੋਂ ਬਾਅਦ ਮੇਰੀ ਗੁਜ਼ਾਰਿਸ਼ ਹੈ ਸਾਰਿਆਂ ਨੂੰ ਕਿ ਕੋਈ ਨਤੀਜਾ ਕੱਢਿਆ ਕਰੋ ਤਾਂ ਕਿ ਸਾਡੀ ਰਹਿਨਮਾਈ ਹੋਵੇ, ਉਸ ਨਤੀਜੇ ਨੂੰ ਲੈ ਕੇ ਅਸੀਂ ਅੱਗੇ ਕੰਮ ਕਰੀਏ। ਸਰ ਵਕਤ ਥੋੜਾ ਸੀ, ਅਸੀਂ ਨਾ ਇੱਕ ਕਰਾਰਦਾਦ ਪੂਰੀ ਬਣਾਈ ਸੀ, ਲੇਕਿਨ ਹੁਣ ਟਾਈਮ ਥੋੜਾ, ਉਹਦੇ ਤੇ ਬਾਹਰ ਲੋਕ ਸਾਈਨ ਕਰ ਚੁੱਕੇ ਨੇ। ਕਿਸਾਨ ਤਨਜ਼ੀਮਾਂ ਐਲਾਨ ਵੀ ਹੈ। ਰਾਏ ਸਾਹਿਬ ਇੱਕ ਮਿੰਟ ਪਲੀਜ਼। ਤੁਸੀਂ ਇਹ ਸਾਨੂੰ ਦੱਸਿਆ ਕਿ ਕਿਸਾਨ ਤਨਜ਼ੀਮਾਂ ਬੈਠੀਆਂ ਨੇ, ਇਹਨਾਂ ਦੇ ਰੈਲੇਵੈਂਟ ਕੁਐਸਚਨ ਹੈ ਕਿ ਬਈ ਇਹ ਸਾਰੇ ਇਕੱਠੇ ਕਿਉਂ ਨਹੀਂ ਹੁੰਦੇ? ਇਹ ਆਪਣੇ ਆਪਣੇ ਮਫਾਦਾਤ ਲੈ ਕੇ ਬਹਿ ਜਾਂਦੇ ਨੇ। ਇਹ ਪੂਰੇ ਪੰਜਾਬ ਦੇ ਕਿਸਾਨਾਂ ਦੇ ਨੁਕਸਾਨ ਦੇ ਜ਼ਿੰਮੇਦਾਰ ਨੇ। ਸਰ ਅਸੀਂ ਨਾ ਇਹਨਾਂ ਦੀ ਅੱਛਾ, ਮੈਂ ਦਾ ਜਵਾਬ ਦੇਣਾ, ਕਿਹੜੀ ਕਮਿਊਨਿਟੀ ਜਿਹੜੀ ਇੱਥੇ ਇਕੱਠੀ ਹੈ?
ਇਹ ਵੀ ਗੱਲ ਠੀਕ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸਭ ਤੋਂ ਵੱਡੀ ਵਜ੍ਹਾ ਹੈ ਕਿ ਸਾਨੂੰ ਇਹਨਾਂ ਗਰੁੱਪਾਂ ਨੂੰ, ਜਿਤਨੇ ਕਿਸਾਨ ਗਰੁੱਪ ਨੇ, ਉਹਨਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈ। ਹਾਂਜੀ। ਔਰ ਫਿਰ ਉਹਨਾਂ ਨੂੰ ਅੱਗੇ ਕਹਿਣਾ ਚਾਹੀਦਾ ਹੈ ਕਿ ਤੁਸੀਂ ਪੋਲੀਟੀਕਲ ਗਰੁੱਪਾਂ ਦੇ ਵਿੰਗ ਨਾ ਬਣੋ, ਤੁਸੀਂ ਆਪਣੀ ਗੱਲ ਕਰੋ। ਅਸਲ ਗੱਲ ਅਸੀਂ ਇਹ ਕਹਿੰਦੇ ਹਾਂ ਕਿ ਪੋਲੀਟੀਕਲ ਪਾਰਟੀਆਂ ਦੇ ਵਿੰਗਸ ਨਾ ਬਣੋ, ਕਿਸਾਨ ਦੇ ਰਾਈਟਸ ਦੀ ਗੱਲ ਕਰੋ ਤੇ ਮਸਲਾ ਹੱਲ ਹੋ ਜਾਏਗਾ। ਜਿਹੜੀ ਹੁੰਦੀ ਨਾ, ਤੁਸੀਂ ਕਹਿੰਦੇ ਹੋ ਸਾਰਿਆਂ ਨੂੰ ਇੱਕ ਕਰ ਦਿਓ। ਪਹਿਲੇ ਸਵੇਰੇ ਸੁਹੇਲ ਸਾਹਿਬ ਵੀ ਕਹਿ ਰਹੇ ਸੀ, ਅਜ਼ੀਜ਼ੀ ਸਾਹਿਬ, ਸਾਰੇ ਇੱਕ ਕਦੀ ਨਹੀਂ ਹੋ ਸਕਦੇ ਹੁੰਦੇ ਕਿਸੇ ਵੀ ਸਮਾਜ ਦੇ ਅੰਦਰ। ਸੋ ਪੋਰਸ਼ਨ ਹੁੰਦੇ ਨੇ, ਗਰੁੱਪਿੰਗ ਹੁੰਦੀ ਹੈ। ਉਹਨਾਂ ਗਰੁੱਪਾਂ ਦੇ ਅੰਦਰ ਜਦੋਂ ਕੰਪੀਟੀਸ਼ਨ ਪੈਦਾ ਹੁੰਦਾ ਹੈ ਤਾਂ ਫਿਰ ਪ੍ਰੋਡਕਟਿਵਿਟੀ ਵੱਧਦੀ ਹੈ। ਇਹ ਮੈਂ ਇਹਨਾਂ ਦੇ ਬਿਆਫ ਤੇ ਤੁਹਾਨੂੰ ਜਵਾਬ ਦੇ ਦਿੱਤਾ, ਇਸ ਲਈ ਕਿ ਆਪਾਂ ਇਹਨੂੰ ਗੱਲ ਨੂੰ ਜਲਦੀ ਨਿਬੇੜ ਲਈਏ। ਬਹੁਤ ਬਹੁਤ ਸ਼ੁਕਰੀਆ। ਲਓ ਜੀ, ਸਾਡੇ ਸਾਰੇ ਮਹਿਮਾਨਾਂ ਵਾਸਤੇ ਜਿਹੜੇ ਲੋਕ ਆਏ ਨੇ, ਖਤਮ ਕਰੀਏ ਜੀ, ਇਹਨਾਂ ਸਾਰਿਆਂ ਵਾਸਤੇ ਇੱਕ ਭਰਪੂਰ ਤਾੜੀਆਂ ਮਾਰ ਦਿਓ ਤੇ ਅੱਲਾ ਦੇ ਸਪੁਰਦ। ਸਰ ਇਜਾਜ਼ਤ। सब तो है ओके ओके अच्छा अच्छा चलो जी ए सारे जिन्ने पैनलिस्ट ने ग्रुप फोटो इन्हों का हो जाए और ਜਿਹੜੇ गिफ्ट जल्दी जल्दी ਐ ਜੀ ਅੱਗੇ ਆ ਜਾਓ। ਲੋ ਬਈ ਮਿੱਤਰੋ, ਇਹ ਗਰੁੱਪ ਫੋਟੋ ਹੋਣ ਲੱਗੀ ਔਰ ਕਿਸਾਨਾਂ ਦੇ ਹੱਥੀਂ ਵੀ ਇੱਕ ਇਤਰਾਫ ਕਰਨਾ ਚਾਹੁੰਦਾ ਇੱਥੇ। ਮੇਰਾ ਨਾਮ ਹੈ ਜੀ ਅਕਮਲ ਸੈਫ ਚੱਠਾ, ਮੈਂ ਸਾਬਕਾ ਮੈਂਬਰ ਸੂਬਾਈ ਅਸੈਂਬਲੀ ਹਾਂ। ਤੇ ਮੈਂ ਇੱਕ ਇਤਰਾਫ ਕਰਨਾ ਚਾਹੁੰਦਾ ਇੱਥੇ ਕਿ ਅਸੀਂ ਅਸੈਂਬਲੀ ਦੇ ਵਿੱਚ ਜ਼ਿਮੀਦਾਰ ਜਿਹੜੇ ਆ ਤਕਰੀਬਨ ਕੋਈ 70-75% ਆ, ਲੇਕਿਨ ਮੈਂ ਆਪਣੇ ਆਪ ਨੂੰ ਵੀ ਉਹਨਾਂ ਦੇ ਵਿੱਚ ਹੀ ਸ਼ਾਮਲ ਕਰਦਿਆਂ ਹੋਏ ਗੱਲ ਕਰਾਂਗਾ ਕਿ ਅਸੀਂ ਅਸੈਂਬਲੀਆਂ ਦੇ ਵਿੱਚ ਜ਼ਿਮੀਦਾਰਾਂ ਦੀ ਨੁਮਾਇੰਦਗੀ ਕਰ ਹੀ ਨਹੀਂ ਸਕੇ। ਔਰ ਉਹਦੇ ਵਿੱਚ ਸਾਡੀਆਂ ਮਜਬੂਰੀਆਂ ਇਹ ਨੇ ਜਿਹੜੀਆਂ ਕਿ ਇੱਥੇ ਹੁਣੇ ਗੱਲ ਵੀ ਹੋਈ ਹੈ ਕਿ ਅਸੀਂ ਸਾਰੇ ਪਾਰਟੀਆਂ ਦੇ ਵਿੱਚ ਔਰ ਮੁxtਲਿਫ ਧੜਿਆਂ ਦੇ ਵਿੱਚ ਵੱਡੇ ਹਾਂ ਤੇ ਉਹਦੀ ਵਜ੍ਹਾ ਤੋਂ ਅਸੀਂ ਸਿਰਫ ਔਰ ਸਿਰਫ ਆਪਣੀ ਜਿਹੜੀ ਪਾਰਟੀ ਹੈ ਉਹਦੇ ਮਤਹਿਤ ਹੋ ਕੇ ਤੇ ਅਸੀਂ ਸਾਰੀ ਜੀ ਸਰ, ਇਹਦੇ ਬਾਰੇ ਗੱਲ ਹੁੰਦੀ। ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਸਾਥੀ। ਅੱਛਾ ਜੀ, ਜਿਹੜੇ ਗਵਰਨਮੈਂਟ ਕਾਲਜ ਯੂਨੀਵਰਸਿਟੀ ਲੋਕ ਪੜ੍ਹਦੇ ਨੇ ਉਹਨਾਂ ਨੂੰ ਰਾਵੀਅਨ ਕਿਹਾ ਜਾਂਦਾ ਹੈ। ਮੈਂ ਵੀ ਉਹਨਾਂ 'ਚੋਂ ਸ਼ਾਮਲ ਹਾਂ। ਸਾਡੀ ਇੱਕ ਓਲਡ ਰਾਵੀਅਨ ਯੂਨੀਅਨ ਵੀ ਹੈ ਵੇ ਜਿਹਦੇ ਇਲੈਕਸ਼ਨ ਹੁੰਦੇ ਨੇ। ਸਾਡੇ ਇੱਥੇ ਬੜੇ ਪਿਆਰੇ ਮਿੱਤਰ ਮਜ਼ਹਰ ਬਰਲਾਸ ਸਾਹਿਬ ਆਏ ਨੇ, ਜਿਨ੍ਹਾਂ ਦੇ ਕਾਲਮ ਤੁਸੀਂ ਸਾਰੇ ਪੜ੍ਹਦੇ ਹੋ ਔਰ ਸਹਾਫਤ 'ਚ ਇੱਕ ਵੱਡਾ ਨਾਂ ਨੇ। ਉਹਨਾਂ ਦੇ ਨਾਲ ਸੰਗੀ ਮਿੱਤਰ ਓਲਡ ਰਾਵੀਅਨ ਯੂਨੀਅਨ ਦੇ ਮਿੱਤਰ ਸਾਰੇ ਇਕੱਠੇ ਹੋਏ ਨੇ। ਸਾਜਿਦ ਗੁਰਾਇਆ ਸਾਹਿਬ ਜਿਹੜੇ ਨੇ ਇਹਨਾਂ ਦੇ ਨਾਲ ਸ਼ਾਮਿਲ ਨੇ ਜਨਾਬ ਓਲਡ ਰਾਵੀਅਨ ਯੂਨੀਅਨ ਦੇ। ਗੁਜ਼ਾਰਿਸ਼ ਕਰਨੇ ਆ ਕਿ ਮਜ਼ਹਰ ਬਰਲਾਸ ਸਾਹਿਬ ਔਰ ਇਹਨਾਂ ਦੇ ਨਾਲ ਸਾਜਿਦ ਗੁਰਾਇਆ ਸਾਹਿਬ, ਜਾਵੇਦ ਮੋਕਾ ਸਾਹਿਬ ਔਰ ਵਕਾਸ ਬੁੱਟਰ ਔਰ ਮਲਿਕ ਫਾਰੂਕ ਸਾਹਿਬ ਸਟੇਜ ਉੱਤੇ ਆ ਜਾਣ ਔਰ ਅਸੀਂ ਓਲਡ ਰਾਵੀਅਨ ਵੱਲੋਂ ਵੀ ਕੀ ਇਨੀਸ਼ੀਏਟਿਵ ਹੋ ਸਕਦਾ ਪੰਜਾਬੀ ਲਈ, ਉਸ ਬਾਰੇ ਥੋੜ੍ਹੀ ਬਹੁਤ ਉਹਨਾਂ ਦੇ ਬਾਰੇ ਗੱਲ ਸੁਣੀ ਜਾ ਸਕੇ। ਮਜ਼ਹਰ ਬਰਲਾਸ ਸਾਹਿਬ, ਗੁਜ਼ਾਰਿਸ਼ ਹੈ ਕਿ ਸਟੇਜ ਉੱਤੇ ਆ ਜਾਓ ਔਰ ਸਾਜਿਦ ਗੁਰਾਇਆ ਸਾਹਿਬ ਤੁਸੀਂ ਵੀ ਆ ਜਾਓ। ਜਾਵੇਦ ਮੋਕਾ ਸਾਹਿਬ, ਵਕਾਸ ਬੁੱਟਰ ਔਰ ਮਲਿਕ ਫਾਰੂਕ, ਜਹਾਂਗੀਰ ਮੇਓ ਸਾਹਿਬ, ਜਹਾਂਗੀਰ ਸਾਹਿਬ ਤੁਸੀਂ ਵੀ ਕਾਈਂਡਲੀ ਆ ਜਾਓ। ਇਹ ਜੀ ਓਲਡ ਰਾਵੀਅਨ ਯੂਨੀਅਨ ਦੀ ਟੀਮ ਹੈ ਸਾਡੀ ਗਵਰਨਮੈਂਟ ਕਾਲਜ ਯੂਨੀਵਰਸਿਟੀ ਤੋਂ। ਔਰ ਤੁਸੀਂ ਜਾਣਦੇ ਹੋ ਕਿ ਰਾਵੀਅਨ ਜਿਹੜੇ ਨੇ ਉਹ ਬਿਊਰੋਕ੍ਰੇਸੀ 'ਚ ਬਹੁਤ ਜ਼ਿਆਦਾ ਨੇ ਔਰ ਇਹ ਕਿਸਾਨੀ ਮੁੱਦਾ ਡਾਇਰੈਕਟ ਬਿਊਰੋਕ੍ਰੇਸੀ ਨਾਲ ਵੀ ਵੱਜਦਾ ਜਾ ਕੇ। ਤੇ ਜੇ ਸਾਡੇ ਬਾਂਹ ਬੇਲੀ ਬਣ ਗਏ ਤੇ ਹੋ ਸਕਦਾ ਅਸੀਂ ਕਿਸਾਨਾਂ ਲਈ ਕੁਝ ਬਿਹਤਰ ਕਰ ਲਈਏ। ਬ੍ਰਾਂਡ ਜਿਹੜਾ ਹੈ ਉਹ ਬਣ ਜਾਏਗਾ। ਕਿਸਾਨ ਆਪ ਹੀ ਇੱਕ ਬ੍ਰਾਂਡ ਹੈ, ਅੱਜ ਦਾ ਨਹੀਂ ਸਦੀਆਂ ਤੋਂ ਬ੍ਰਾਂਡ ਆ ਅਸੀਂ। ਸਾਨੂੰ ਇਹ ਬ੍ਰਾਂਡ ਕੀ ਕਹਿੰਦੇ ਨੇ। ਆਓ ਜੀ ਦੋਸਤੋ, ਜੀ ਮਜ਼ਹਰ ਬਰਲਾਸ ਸਾਹਿਬ ਨੇ, ਸਾजिद गुराया साहब ने, जावेद मोका साहब, वकास बुट्टर, मलिक फारूक और जहांगीर मेयो साहब स्टेज के उत्ते मौजूद ने। जनाब माइक दे देना जरा, बरलास साहब को माइक देना काइंडली। हेलो हेलो ਬਾਜਾ ਸਾਹਿਬ ਕੀ ਆ ਆਜੋ ਨਹੀਂ ਹੋਲਡ ਲਓ ਜੀ। ਬਿਸਮਿਲ੍ਲਾਹਿਰ ਰਹਿਮਾਨ ਰਹੀਮ। ਸਾਰੇ ਸੱਜਣਾ ਤੇ ਮਿੱਤਰਾਂ ਨੂੰ ਮੁਬਾਰਕ ਹੋਵੇ। ਤੇ ਮੈਨੂੰ ਤੇ ਉਂਝ ਚਾਅ ਚੜਿਆ ਕਿ ਪੰਜਾਬੀ ਬੋਲਣ ਵਾਲੇ ਇਕੱਠੇ ਹੋਏ ਨੇ।
ਉਹਨਾਂ ਦਾ ਇਕੱਠ ਵੇਖ ਕੇ ਖੁਸ਼ੀ ਹੋਈ ਹੈ। ਤੇ ਅਸੀਂ ਗਵਰਨਮੈਂਟ ਕਾਲਜ ਲਾਹੌਰ ਵਿੱਚ ਪੜ੍ਹਨ ਵਾਲੇ ਜਿਹੜੇ ਸਾਰੇ ਪੁਰਾਣੇ ਪੜ੍ਹਾਕੂ ਇਕੱਠੇ ਹੋਏ, ਅਸੀਂ ਕਿਹਾ ਰਲ ਕੇ ਤੁਹਾਨੂੰ ਮੁਬਾਰਕਬਾਦ ਦਈਏ ਬਈ ਤੁਸੀਂ ਬੜਾ ਚੰਗਾ ਵਧੀਆ ਕੰਮ ਕਰ ਰਹੇ ਹੋ। ਜਿਹੜੀ ਬੋਲੀ ਧਰਤੀ ਨਾਲ ਜੁੜੀ ਹੈ ਉਹਨੂੰ ਅੱਗੇ ਵਧਣਾ ਚਾਹੀਦਾ ਹੈ। ਸਾਡੇ ਲਾਇਕ ਜੋ ਸੇਵਾ ਹੋਵੇ ਅਸੀਂ ਤਾਬਿਆਦਾਰ, ਅਸੀਂ ਖਿਦਮਤਗੁਜ਼ਾਰ। ਮੇਰਾ ਬਹੁਤ ਸ਼ੁਕਰੀਆ ਜੀ। ਸਭ ਨੂੰ ਅਸਲਾਮ ਵਾਲੇਕਮ ਤੇ ਸਤਿ ਸ੍ਰੀ ਅਕਾਲ। ਭੁੱਟੂ ਸਾਹਿਬ ਮੁਬਾਰਕ ਹੋਵੇ ਤੁਹਾਨੂੰ, ਬੜੇ ਅੱਛੇ ਫੰਕਸ਼ਨ ਦੀ। ਉਸਮਾਨ ਭਾਈ ਤੁਹਾਨੂੰ ਵੀ। ਅਸੀਂ GC ਯੂਸ਼ ਵੀ ਇਨਸ਼ਾਅੱਲਾ ਪਲਾਨ ਕਰਾਂਗੇ ਪੰਜਾਬੀ ਕਾਨਫਰੰਸ, ਤੇ ਔਰ ਸਾਰੇ ਦੋਸਤਾਂ ਨੂੰ ਬੁਲਾਵਾਂਗੇ ਅਸੀਂ, ਇੰਟਰਨੈਸ਼ਨਲੀ ਵੀ ਲੋਕਲੀ ਵੀ। ਪ੍ਰਹਲਾਦ ਸਾਹਿਬ ਜੰਗ ਅਖਬਾਰ ਦੇ ਕਾਲਮਨਿਸਟ ਨੇ। ਸਾਡੀ ਪਹਿਲਾਂ ਵੀ ਬੜੀ ਗੱਲਬਾਤ ਹੁੰਦੀ ਰਹਿੰਦੀ ਹੈ ਕਿ ਪੰਜਾਬੀ ਜਿਹੜੀ ਜ਼ਬਾਨ ਹੈ ਸਾਡੀ, ਇਹਨੂੰ ਪ੍ਰਮੋਟ ਕਰਨਾ ਚਾਹੀਦਾ ਹੈ। ਔਰ ਉਸਮਾਨ ਭਾਈ ਸਾਹਿਬ ਸਾਡੇ ਗਵਾਹ ਨੇ ਓਲਡ ਹਾਵੀ ਦੇ ਤੌਰ ਤੇ। ਅਸੀਂ ਮੈਕਸਿਮਮ ਕੋਸ਼ਿਸ਼ ਕੀਤੀ ਹੈ ਔਰ ਅਸੀਂ ਬੜੇ ਖੁਸ਼ ਹੋਏ ਹਾਂ। ਭੱਟੂ ਸਾਹਿਬ ਨੂੰ ਮੁਬਾਰਕਬਾਦ ਫਿਰ ਮੈਂ ਦਿਆਂਗਾ ਪੂਰੀ ਟੀਮ ਨਾਲ। ਬਹੁਤ ਅੱਛਾ ਫੰਕਸ਼ਨ ਮਾਸ਼ਾਅੱਲਾ ਇਨੀਸ਼ੀਏਟਿਵ ਲਿਆ ਹੈ। ਆਹਿਸਤਾ ਆਹਿਸਤਾ ਇਨਸ਼ਾਅੱਲਾ ਵੱਡਾ ਹੁੰਦਾ ਜਾਏਗਾ। ਅਸੀਂ ਨਾਲ ਹਾਂ ਤੁਹਾਡੇ। ਥੈਂਕ ਯੂ ਜੀ, ਥੈਂਕ ਯੂ। ਤੇ ਅਫਜ਼ਲ ਸਾਹਿਬ ਦਾ ਤੇ ਸਾਡਾ ਜਿਹੜਾ ਪਿਆਰ ਹੈ ਨਾ ਬੜਾ ਪੁਰਾਣਾ ਹੈ, ਜਵਾਨੀ ਦਾ। ਸ਼ੁਕਰੀਆ। ਜਵਾਨੀ ਦਾ ਕਹਿ ਕੇ ਪ੍ਰਹਲਾਦ ਸਾਹਿਬ ਨੂੰ ਇਹ ਕਾਲਮ ਲਿਖਣ ਬੜਾ ਅੱਛਾ ਜਿਹਾ ਜੋ ਵੀ ਹੈ ਕਾਨਫਰੰਸ ਹੋਈ ਹੈ ਤੇ ਆਇੰਦਾ ਵੀ ਜੋ ਹੋਏਗਾ। ਲਓ ਜਨਾਬ, ਲਓ ਜੀ ਇਹ ਗਿਫਟ ਨੇ ਤੁਹਾਡੇ ਲਈ। ਤਾੜੀਆਂ ਮਾਰੋ ਜੀ ਸਾਰੇ ਇਹਨਾਂ ਦੇ ਮਾਣ ਸਤਿਕਾਰ ਲਈ। ਤੇ ਸਾਨੂੰ ਬੜੀ ਖੁਸ਼ੀ ਹੈ ਕਿ ਮੇਰੇ ਹਮਦਮੇ ਦਰੀਨਾ ਇਹ 91 23 ਦੇ ਅਸੀਂ ਮਿੱਤਰ ਹਾਂ। ਮਜ਼ਹਰ ਬਰਲਾਸ਼ ਤੇ ਅਸੀਂ ਬੜੀਆਂ ਸੋਹਣੀਆਂ ਨਜ਼ਮਾਂ ਆਖੀਆਂ ਨੇ ਕਿਸ ਜ਼ਮਾਨੇ 'ਚ, ਔਰ ਐਸੀਆਂ ਨਜ਼ਮਾਂ ਜਿਹੜੀਆਂ ਅਸੀਂ ਤੁਹਾਨੂੰ ਸੁਣਾ ਵੀ ਨਹੀਂ ਸਕਦੇ। ਪੂਰਾ ਟਿਲ ਲਾ ਕੇ ਵੀ, ਹਾਂ ਕੋਈ ਕੱਲਾ ਆ ਕੇ ਸੁਣ ਸਕਦਾ। ਅੱਛਾ, ਹੁਣ ਜ਼ਰਾ ਹੋਰ ਕੰਨ ਰਸ ਵਾਲੇ ਜਰਾ ਮਿੱਠੇ ਹੋ ਜਾਓ, ਕਿਉਂਕਿ ਅਗਲਾ ਰੰਗ ਜਿਹੜਾ ਹੈ ਉਹ ਹੈ, ਬੇਸ਼ੱਕ ਉਹਦਾ ਦੁਰਾਨੀਆ ਥੋੜ੍ਹਾ ਹੈ ਕਿਉਂਕਿ ਸਾਡੇ ਪੂਰੀ ਇੱਕ ਸੈਰੇਮਨੀ ਹੈ। ਪਿੱਛੇ ਵੀ ਇੱਕ ਵੱਡਾ ਸਾਰਾ 1 ਘੰਟੇ ਦਾ ਪ੍ਰੋਗਰਾਮ ਸਾਨੂੰ ਛੱਡਣਾ ਪੈ ਗਿਆ ਪੂਰੇ ਸ਼ੈਡਿਊਲ ਦੇ ਵਿੱਚੋਂ, ਕਿਉਂਕਿ ਅਗਰ ਅਸੀਂ ਉਸ ਨੂੰ ਕੰਟੀਨਿਊ ਕਰਦੇ ਤਾਂ ਸ਼ਾਇਦ ਗੱਲ ਜਿਹੜੀ ਨਾ ਤੁਹਾਡੇ ਲਈ ਕਾਫੀ ਔਖੀ ਹੋ ਜਾਂਦੀ। ਸੋ ਥੈਂਕ ਯੂ ਜੀ। ਮੁਕਾਓ ਹੁਣ ਸਟੇਜ ਤੋਂ, ਅਸੀਂ ਅੱਗੇ ਵਧੀਏ। ਸਾਡੇ ਬੜੇ ਹੀ ਸੁਰੀਲੇ ਗਾਇਕ ਜਿਹੜੇ ਦੁਨੀਆ ਭਰ ਦੇ ਵਿੱਚ ਆਪਣੀ ਫਕੀਰੀ, ਸਭ ਦੋਸਤਾਂ ਨੂੰ ਕਹਾਂਗਾ ਆ ਜਿੰਨੇ ਇੱਥੇ ਖੜੇ ਨੇ, ਇੱਥੇ ਅੱਗੇ ਕੋਈ ਸਾਡੇ ਵੱਲੋਂ ਵੀ ਕੋਈ ਖੜਾ ਕਿ ਕੋਈ ਦੁਸ਼ਮਣ ਹੀ ਇਕੱਠਾ ਹੋਇਆ ਸਾਰਾ? ਅੱਛਾ। ਲੇਕਿਨ ਸਾਰੇ ਮਿੱਤਰ ਨੇ, ਸਾਰੇ ਪਿਆਰੇ ਨੇ, ਸਾਰੇ ਮਾਣ ਵਾਲੇ ਨੇ। ਲੇਕਿਨ ਕਿ ਇੱਥੇ ਡੇਰੇ ਨਾ ਲਾਣ ਪੱਕੇ, ਇੱਥੋਂ ਇਹਨੂੰ ਲਾਂਘਾ ਬਣਾਓ ਨਾ, ਇੱਥੇ ਜਨਾਬ ਉੱਥੇ ਉਹ ਪੂਰਾ ਇਕੱਠ ਬਣਾ ਲੈਂਦੇ ਨੇ। ਚਲੋ ਮੈਂ ਹੁਣ 2 ਗਾਵਨ ਅਸੀਂ ਸੁਣਾਂਗੇ ਸਾਰੀਆਂ ਮੁਹੱਬਤਾਂ ਦੇ ਨਾਲ, ਔਰ ਬੜੇ ਸੁਰੀਲੇ ਮਤਲਬ ਵਿਰਲੇ ਸੁਰੀਲੇ ਜਿਹੜੇ ਨੇ ਉਹਨਾਂ ਦੇ ਵਿੱਚੋਂ ਇਹ ਗਾਇਕ ਬਾਬਾ ਫਰੀਦ ਦੀ ਨਗਰੀ ਦਾ ਗਾਇਕ, ਫਕੀਰ ਦਰਵੇਸ਼ਾਂ ਨੂੰ ਗਾਵਣ ਵਾਲਾ, ਗਜ਼ਲ ਨੂੰ ਗਾਵਣ ਵਾਲਾ, ਮੈਲੋਡੀਜ਼ ਨੂੰ, ਹਰ ਰੰਗ ਦੇ ਵਿੱਚ ਇਹਨਾਂ ਦਾ ਆਪਣਾ ਹੀ ਸੁਰੀਲਾ ਰੰਗ ਹੈ। ਜਿਹੜਾ ਵਿਰਸਾ ਸਭ ਤੋਂ ਵੱਡਾ ਪ੍ਰੋਗਰਾਮ ਹੈ ਸਾਡਾ ਮਿਊਜ਼ਿਕ ਦਾ, ਉਹਦੇ ਵਿੱਚ ਇਹ ਸਭ ਤੋਂ ਜ਼ਿਆਦਾ ਵਾਰੀ ਜਿਸ ਸਿੰਗਰ ਨੇ ਗਾਇਆ ਉਹ ਸਾਡਾ ਅੱਜ ਦਾ ਉਚੇਚਾ ਗਾਇਕ ਹੈ, ਸਾਡਾ ਮੇਰਾ ਤੇ ਵੀਰ ਹੈ ਨਿੱਕਾ, ਮੇਰਾ ਮਿੱਤਰ ਹੈ ਪਿਆਰਾ, ਇਹ ਵਾਹਦਤ ਰਮੀਜ਼ ਹੈ। ਵਾਹਦਤ ਰਮੀਜ਼ ਮਤਲਬ ਇਸ ਵੇਲੇ ਸਮਝ ਲਓ ਕਿ ਜਿਹੜੇ ਥੋੜ੍ਹੇ ਸੁਰੀਲੇ ਗਾਇਕ ਨੇ ਨਾ, ਔਰ ਪੱਕੇ ਨੇ। ਦੁਨੀਆ ਵੀ ਗਾਈ ਹੋਈ ਹੈ, ਇੰਡੀਆ ਤੋਂ ਲੈ ਕੇ ਵੱਡੇ ਉਸਤਾਦਾਂ ਔਰ ਪੰਡਤਾਂ ਨੇ ਇਹਨਾਂ ਦੀ ਗਾਇਕੀ ਦੇ ਉੱਤੇ ਉਹਨੂੰ ਪਸੰਦ ਕੀਤਾ ਹੈ, ਬੜੀ ਮੋਹਰ ਲਾਈ ਹੈ। ਸੋ ਮੈਂ ਰਿਆਜ਼ ਨੂੰ ਕਹਾਂਗਾ ਕਿ ਉਹ ਸੰਗਤ ਵਾਸਤੇ ਆ ਜਾਣ ਤੇ ਤੁਹਾਡੇ ਸਾਰਿਆਂ ਦੀਆਂ ਮੈਨੂੰ ਹੁਣ ਥੋੜ੍ਹਾ ਜਿਹਾ ਇਸ ਲਈ ਕਰਨਾ ਕਿ ਇਹਨਾਂ ਨੂੰ ਮਾਈਕ ਵੀ ਦੇ ਦਿਓ ਤਾਂ ਜੇ ਮੈਂ ਆਪਣੇ ਜਿਹੜੇ ਉਚੇਚੇ ਗਾਇਕ ਨੂੰ ਬੁਲਾਵਾਂਗਾ ਤੇ ਸਾਰੇ ਪਲੀਜ਼ ਸਾਰੇ ਬਹਿ ਜਾਣ। ਹੁਣ ਗਾਵਣ ਹੈ, ਉਸ ਤੋਂ ਬਾਅਦ ਅਸੀਂ ਅਵਾਰਡ ਸੈਰੇਮਨੀ ਹੈ, ਫਿਰ ਮੁਸ਼ਾਇਰਾ ਵੀ ਹੈ, ਨਾਲ ਆਰਫ ਲੋਹਾਰ ਸਾਨੂੰ ਆਪਣੀਆਂ ਸੁਰਾਂ ਸੁਣਾਉਣਗੇ। ਸੋ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਜਿਸ ਤਰ੍ਹਾਂ 2 ਦਿਨ ਤੋਂ ਸਾਨੂੰ ਮੁਹੱਬਤ ਨਾਲ
ਸੁਣਿਆ ਜਾਣਿਆ, ਬਹੁਤ ਕੁਝ ਬੜਾ ਸੈਲੀਬ੍ਰੇਟ ਕੀਤਾ, ਪੂਰਾ ਜਸ਼ਨ ਮਨਾ ਲਿਆ ਅਸੀਂ। ਕਾਨਫਰੰਸ ਵੀ ਔਰ ਨਾਲ ਹੀ ਇਸ ਨੂੰ ਮੇਲਾ ਵੀ ਬਣਾ ਦਿੱਤਾ, ਇੱਕ ਪੂਰੀ ਫੈਸਟੀਵਿਟੀ ਚੱਲੀ ਹੈ ਜਿਹਦੇ ਵਿੱਚ ਬੜਾ ਕੁਝ ਹੈ, ਖਾਣ ਪੀਵਣ ਤੋਂ ਲੈ ਕੇ ਕਿਤਾਬਾਂ ਤੋਂ ਲੈ ਕੇ ਹੋਰ ਬਹੁਤ ਵੰਨ ਸ਼ੈਵਾਂ ਜਿਹੜੀਆਂ ਬਾਹਰ ਪੰਡਾਲ ਸਟਾਲਾਂ 'ਚ ਮੌਜੂਦ ਨੇ ਉਹ। ਔਰ ਉਸ ਤੋਂ ਬਾਅਦ ਤੁਸੀਂ ਵੇਖੋ ਕਿ ਕਿੱਡੇ ਕਿੱਡੇ ਅਹਿਮ ਮਸਲਿਆਂ ਦੇ ਉੱਤੇ ਜਿਨ੍ਹਾਂ ਦੇ ਜਿਹੜਾ ਸਾਡੇ ਨਾਲ ਵਾਹ ਪੈਂਦੇ ਨੇ, ਅਸੀਂ ਬੜੇ ਕਹਿੰਦੇ ਕਹਾਉਂਦੇ ਵੱਡੇ ਸੂਝਵਾਨ ਆਪਣੇ ਆਪਣੇ ਕੰਮ ਦੇ ਮਾਹਿਰ ਲੋਕਾਂ ਨੂੰ ਪੈਨਲ ਡਿਸਕਸ਼ਨ 'ਤੇ ਇੰਗੇਜ ਕੀਤਾ ਔਰ ਉਹਨਾਂ ਨੇ ਬਹੁਤ ਵਧੀਆ ਗੱਲਾਂ ਕੀਤੀਆਂ। ਵੱਡੇ ਜਿਹੜੇ ਪੋਲੀਟੀਕਲ ਲੀਡਰਸ ਨੇ ਉਹਨਾਂ ਨੂੰ ਅਸੀਂ ਉਚੇਚੇ ਤੌਰ ਤੇ ਬੁਲਾਇਆ। ਕੱਲ ਉਹਨਾਂ ਦਾ ਸਾਰਾ ਮਾਮਲਾ ਔਰ ਗੱਲਬਾਤ ਵੀ ਤੁਸੀਂ ਸੁਣੀ। ਸੋ ਇਹ ਸਾਰਾ ਕੁਝ ਅਸੀਂ ਸਮਝਦੇ ਹਾਂ ਕਿ ਟੁਰਿਆ ਹੋਇਆ ਕੰਮ ਤੇ ਹੌਲੀ ਹੌਲੀ ਟੁਰਦਾ ਰਹੇਗਾ ਔਰ ਅਸੀਂ ਉਸ ਮੰਜ਼ਿਲ ਤੇ ਜ਼ਰੂਰ ਪੁੱਜਾਂਗੇ ਜਿਹੜੀ ਹੈ ਕਿ ਪੰਜਾਬ ਦੀ ਲੋਕਾਈ ਦੇ ਹੱਕ ਹਕੂਕ ਦੀ, ਉਹਦੀ ਆਜ਼ਾਦੀ ਦੀ ਗੱਲ, ਤਰੱਕੀ ਦੀ ਗੱਲ ਹੋਵੇ ਔਰ ਸਭ ਤੋਂ ਵੱਡੀ ਗੱਲ ਜਿਹਦੇ ਉੱਤੇ ਅਸੀਂ ਖੜੇ ਹਾਂ, ਪਹਿਰਾ ਦਿੰਦੇ ਹਾਂ, ਉਦੋਂ ਤੱਕ ਅਸੀਂ ਖੜੇ ਔਰ ਪਹਿਰਾ ਦਿੰਦੇ ਰਹਾਂਗੇ ਜਦ ਤੱਕ ਪੰਜਾਬ ਦੇ ਅੰਦਰ ਪੰਜਾਬੀ ਜ਼ੁਬਾਨ ਨੂੰ ਪਹਿਲੀ ਤੋਂ ਲੈ ਕੇ BA ਤੱਕ ਜ਼ਰੀਆ ਤਾਲੀਮ ਨਹੀਂ ਬਣਾਇਆ ਜਾਂਦਾ, ਤਦ ਤੱਕ ਅਸੀਂ ਇਸ ਗੱਲ ਦੇ ਉੱਤੇ ਖੜੇ ਹਾਂ ਔਰ ਖੜੇ ਰਵਾਂਗੇ ਇਨਸ਼ਾਅੱਲਾ। ਔਰ ਅਸੀਂ ਸਰਕਾਰਾਂ ਨੂੰ ਮਜਬੂਰ ਕਰਾਂਗੇ ਕਿ ਪੰਜਾਬ ਨੂੰ ਉਹਦੀ ਜ਼ੁਬਾਨ ਮੋੜੋ, ਪੰਜਾਬ ਅਸੈਂਬਲੀ 'ਚ ਜ਼ੁਬਾਨ ਉਹ ਬੋਲੋ। ਜਿਸ ਤਰ੍ਹਾਂ ਸਿੰਧ ਦੇ ਵਿੱਚ ਅਦਾਲਤਾਂ ਦੀ ਬੋਲੀ ਸਿੰਧੀ ਹੈ, ਇੰਝ ਹੀ FIR ਸਿੰਧੀ 'ਚ ਹੁੰਦੀ ਹੈ ਤੇ ਪੰਜਾਬੀ ਬੋਲੀ ਜਿਹੜੀ ਉਸ ਤੋਂ ਵੀ ਕਿੰਨੀ ਪੁਰਾਣੀ ਹੈ, ਕਿੰਨੀ ਕਦੀਮ ਹੈ, ਉਸ ਵੱਡੀ ਬੋਲੀ ਹੈ, ਵੱਡੇ ਜ਼ਿਆਦਾ ਪਾਪੂਲੇਸ਼ਨ ਦੀ ਬੋਲੀ ਹੈ। ਉਸ ਬੋਲੀ ਨੂੰ ਤੁਸੀਂ ਇਗਨੋਰ ਕਰਕੇ ਤੇ ਹੋਰ ਬੋਲੀਆਂ ਨੂੰ ਪ੍ਰਿਵਿਲੇਜ ਦਿੱਤੀ। ਅਸੀਂ ਇਹਦੇ ਉੱਤੇ ਮੰਗ ਕਰਦੇ ਹਾਂ ਕਿ ਪੰਜਾਬ ਨੂੰ ਉਹਦੀ ਜ਼ੁਬਾਨ ਮੋੜੀ ਜਾਵੇ। ਸੋ ਗੱਲਾਂ ਹੋ ਗਈਆਂ, ਮੈਨੂੰ ਵੀ ਕਿਉਂਕਿ ਥੋੜਾ ਰੱਖਣਾ ਪੈਂਦਾ। ਉਹ ਜਿਹੜਾ ਇੰਝ ਲੱਗਦਾ ਉਹ ਪੱਗਾਂ ਵਾਲੇ ਨਾ, ਜਿਸ ਤਰ੍ਹਾਂ ਹਾਕੀ ਵਾਲੇ ਨਹੀਂ ਮੈਚ ਸ਼ੁਰੂ ਹੋਣ ਤੋਂ ਪਹਿਲੇ ਤੇ ਸਿਰ ਜੋੜਦੇ ਇਕੱਠੇ ਤੇ ਵਿੱਚ ਕਰਦੇ ਹਾਂ ਅਸੀਂ ਇੱਥੇ ਨਾ ਟਿਕ ਕੇ ਨਹੀਂ ਬਹਿਣਾ, ਬਹਿਣ ਨਹੀਂ ਦੇਣਾ। ਇਹ ਜਿਹੜੇ ਜਿੰਨੇ ਨੇ ਨਾ ਇਹਨਾਂ ਨੂੰ ਅਸੀਂ ਹਰਾਉਣਾ ਹੈ। ਉਹ ਭਾਈ ਉਹ ਮੈਨੂੰ ਲੱਗਦਾ ਉਹ ਕੋਈ ਟਿਕ ਟਾਕ ਦੀ ਐਕਟੀਵਿਟੀ ਹੋ ਰਹੀ ਹੈ। ਉਹ ਬੜਾ ਇੰਝ ਮੋਰ ਪੰਖ ਜੇ ਉਹਨਾਂ ਨੇ ਕੱਢੇ ਨੇ, ਉਹ ਬਹੁਤ ਵਧੀਆ ਲੱਗ ਰਹੇ ਨੇ। ਤੁਹਾਨੂੰ ਵੀ ਧੌਣ ਘੁਮਾ ਕੇ ਐਕਸਰਸਾਈਜ਼ ਦਾ ਮੌਕਾ ਦੇ ਰਹੇ ਹਾਂ। ਵੇਖੋ ਕਿੱਡੇ ਸੋਹਣੇ ਲੱਗਦੇ ਨੇ ਜਵਾਨ, ਤੁਹਾਨੂੰ ਸਲੂਟ ਆ ਵੀ। ਇਹਨਾਂ ਵਾਸਤੇ ਤਾੜੀਆਂ ਵੀ ਤਿਆਰ ਹੋ ਕੇ ਆਏ ਨੇ, ਫੱਬ ਕੇ ਆਏ ਨੇ। ਇਹ ਸਾਰੇ ਫੁੱਲਾਂ ਵਾਲੇ ਨੇ ਮਾਸ਼ਾਅੱਲਾ। ਸ਼ੁਕਰ ਹੈ ਇੱਥੇ ਫੁੱਲਾਂ ਵਾਲੇ ਬਣੇ ਫਿਰਦੇ ਨੇ, ਕਿਸੇ ਮਹੱਲੇ 'ਚ ਨਹੀਂ। ਅੱਛਾ ਹੋ ਗਿਆ ਜੀ ਸੈੱਟ। ਲਓ ਜੀ, ਪਾਕਪਤਨ ਬਾਬਾ ਫਰੀਦ ਦੀ ਨਗਰੀ, ਉੱਥੋਂ ਦਾ ਇੱਕ ਸੁਰੰਗਲਾ ਗਾਇਕ ਜਿਹਨੇ ਸ਼ੁਰੂ 'ਚ ਪੂਰੇ ਪੰਜਾਬ ਨੂੰ ਵਿਨ ਕੀਤਾ ਤੇ ਮੇਰਾ 2006-07 'ਚ ਇਹਨਾਂ ਨਾਲ ਪਹਿਲੀ ਮੁਲਾਕਾਤ ਹੋਈ। ਮੀਡੀਆ 'ਤੇ ਮੈਂ ਪਹਿਲੀ ਵਾਰੀ ਮੇਰੇ ਨਾਲ ਇਹਨਾਂ ਦਾ ਇੰਟਰਵਿਊ ਹੋਇਆ ਔਰ ਗੱਲਾਂ ਹੋਈਆਂ ਔਰ ਉਸ ਤੋਂ ਬਾਅਦ ਸਾਡੀ ਸਾਂਝ ਮੁਹੱਬਤ ਔਰ ਸ਼ਫਕਤ। ਫਿਰ ਜਨਾਬ ਅਸੀਂ ਵੇਖਿਆ ਕਿ ਦਿਨੋਂ ਦਿਨ ਹਵਾ ਦੇ ਨਾਮੇ ਲੱਗਾ ਇਹਦਾ ਗਾਵਣ ਪੂਰੀ ਹਿੰਦ ਸਿੰਧ 'ਚ ਫੈਲਿਆ, ਹਿੰਦੁਸਤਾਨ ਪਾਕਿਸਤਾਨ ਦੇ ਵਿੱਚ ਔਰ ਪੂਰੇ ਅਮਰੀਕਾ ਦਾ ਵੀ ਪਿੱਛੇ ਟੂਰ ਲਾ ਕੇ ਆਏ, ਹੋਰ ਮੁਲਕਾਂ 'ਚ ਵੀ ਗਏ। ਸੋ ਐਸਾ ਸੁਰੀਲਾ ਗਾਇਕ ਕਿ ਹਰ ਰੰਗ ਨੂੰ ਬਹੁਤ ਹੀ ਸਲੀਕੇ ਸੁਭਾਅ ਰਚਾਓ ਨਾਲ ਸੂਫੀਆਂ ਫਕੀਰਾਂ ਨੂੰ ਬਹੁਤ ਸੋਹਣਾ ਗਾਉਂਦਾ ਹੈ। ਤੁਹਾਡੀਆਂ ਤਾੜੀਆਂ 'ਚ ਤਸ਼ਰੀਫ ਲਿਆਉਂਦੇ ਨੇ ਸਾਡੇ ਮਾਣਯੋਗ ਸੁਰੀਲੇ ਸੁਰੰਗਲੇ ਗਾਇਕ ਵਹਦਤ ਰਮੀਜ਼। ਬਿਸਮਿਲ੍ਲਾ ਬਿਸਮਿਲ੍ਲਾ। ਜਾਨੀ ਇਹ ਉਹਨਾਂ ਮੈਂ ਸੁਰੰਗਲੇ ਆਏ ਫਕੀਰ ਸਫਦੀਨ ਜੀ, ਬਿਸਮਿਲ੍ਲਾ। ਤੁਹਾਡਾ ਵੀ ਬੜਾ ਨਾਵਾਂ ਜੀ। ਸਾਨੂੰ ਅਸੀਂ ਸਵਾਗਤ ਕਰਦੇ ਹਾਂ ਫਕੀਰ ਖਾਨਾ ਮਿਊਜ਼ੀਅਮ ਦੇ ਐਗਜ਼ੈਕਟਿਵ ਔਰ ਵਡਕੇ ਔਰ ਪੰਜਾਬ ਦੀ ਤਵਾਰੀਖ ਦੇ ਚੰਗੇ ਵੱਡੇ ਜਾਣਕਾਰ ਬਲਕਿ ਪਹਿਰੇਦਾਰ ਹੈ, ਉਹਨਾਂ ਦੇ ਕੋਲ ਪੂਰੀ ਤਵਾਰੀਖ ਹੈ। ਲਓ ਜੀ, ਸਾਡਾ ਇੱਕ ਹੋਰ ਲੈਜੈਂਡਰੀ ਨਾਂ, ਇੱਕ ਵੱਡਾ ਨਾਂ ਹੈਦਰ ਸੁਲਤਾਨ ਜੀ, ਸੁਲਤਾਨ ਰਾਈ ਹੋਰਾਂ ਦੇ ਬੇਟੇ ਜੋ ਬਹੁਤ ਵੱਡੇ ਸਾਡੇ ਸੁਪਰਸਟਾਰ ਨੇ। ਇਹਨਾਂ ਦਾ ਵੀ ਅਸੀਂ ਸਵਾਗਤ ਕਰਦੇ ਹਾਂ। ਬੜੀ ਤਾੜੀਆਂ ਮਾਰੋ ਜੀ ਸਾਡੇ ਪ੍ਰਾਹੁਣਿਆਂ ਵਾਸਤੇ। ਥੈਂਕ ਯੂ। ਹੋ ਗਿਆ ਜੀ ਔਨ।
हेलो हेलो माइक चेक यार रखना इधर है आपने थोड़ा इसे खोलें इधर बाहर निकालें इसे हेलो माइक चेक हेलो हेलो माइक चेक हेलो ਅਸੀਂ ਵਿੱਚ ਥੋੜਾ ਜਿਹਾ ਇੱਕ ਕਹਿ ਲਓ ਕਿ ਫਾਇਦਾ ਚੁੱਕ ਲਈਏ ਸਾਜ਼ ਸੁਰ ਹੋਵਣ ਦਾ ਔਰ ਜਿਵੇਂ ਮੈਂ ਹੁਣੇ ਤੁਹਾਨੂੰ ਦੱਸਿਆ ਕਿ ਸਾਡੇ ਇਸ ਮੁਲਕ ਦੇ ਜਿਨ੍ਹਾਂ ਨੇ ਪੰਜਾਬੀ ਫਿਲਮ ਰਾਹੀਂ ਪੂਰੀ ਦੁਨੀਆ ਦੇ ਉੱਤੇ ਇੱਕ ਖਾਸ ਨਾਮ ਬਣਾਇਆ ਸੁਲਤਾਨ ਰਾਈ ਜੀ ਅੱਗੋਂ ਉਹਨਾਂ ਦੇ ਹੀ ਸਾਹਿਬਜ਼ਾਦੇ ਜੋ ਬੜਾ ਇੱਕ ਇਸ ਵੇਲੇ ਸਾਡੇ ਫਿਲਮ ਸਟਾਰ ਨੇ ਵੱਡਾ ਇੱਕ ਨਾਂ ਹੈ हैदर सुल्तान जी और आप भी प्रोड्यूस भी करते हैं और फिल्में बना भी रहे हैं और फिल्म आप ज़ाहिर है एक्टर भी काम करते हैं साढ़े खास मेहमान बने ने अज की इस कॉन्फ्रेंस से मेरा दिल है कि वो आउण और आके दो लफ्ज़ प्यार दे सांझ दे पंजाब बारे पंजाबी बारे अपने दो लफ्ज़ साढ़े नाल स्टेज पर आके सांझे करन तुहाडे सारिਆਂ ਦੀਆਂ ਤਾੜੀਆਂ 'ਚ मैं तुहाडे रूबरू करा रहा जनाब हैदर सुल्तान होरां नूं बिस्मिल्लाह जी अस्सलाम वालेकुम तो वेलकम सारिਆਂ ਨੂੰ ਜਿੰਨੇ ਵੀ ਆਏ ਨੇ ਜੀ ਆਇਆਂ ਨੂੰ ਪਹਿਲੀ ਗੱਲ ਤਾਂ ਇਹ ਹੈ ਕਿ ਥੈਂਕ ਯੂ ਸੋ ਮਚ ਤੁਸੀਂ ਮੈਨੂੰ ਇਸ ਇੰਨੇ ਅੱਛੇ ਇਵੈਂਟ ਦਾ ਪਾਰਟ ਮੈਨੂੰ ਬਣਾਇਆ ਮੈਨੂੰ ਇਨਵਾਈਟ ਕੀਤਾ ਤੇ ਜਿੰਨੇ ਵੀ ਸਾਡੇ ਇੱਥੇ ਭੈਣ ਭਰਾ ਆਏ ਨੇ ਸਾਰਿਆਂ ਨੂੰ ਵੈਲਕਮ ਕਹਿਣਾ ਵਾ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਮੈਂ ਅੱਜ ਫਸਟ ਟਾਈਮ ਇਹੋ ਜਿਹਾ ਫੈਸਟੀਵਲ ਅਟੈਂਡ ਕਰ ਰਿਹਾ ਤੇ ਇੰਨਾ ਵੱਡਾ ਸਮੁੰਦਰ ਹੈਗਾ ਪੰਜਾਬ ਦੀ ਧਰਤੀ ਦਾ ਜਿਹਦੇ ਵਿੱਚ ਇਹੋ ਜਿਹੇ ਹੀਰੇ ਪਏ ਨੇ ਮੈਨੂੰ ਇੱਥੇ ਆ ਕੇ ਪਤਾ ਲੱਗਿਆ ਮੈਨੂੰ ਕਿ ਮਾਸ਼ਾਅੱਲਾ ਕੀ ਗੱਲ ਤੇ ਬੜੀ ਖੁਸ਼ੀ ਹੋਈ ਹੈ ਤੇ ਮੈਂ ਚਾਹੁੰਦਾ ਹਾਂ ਕਿ ਸਾਡੀ ਹਕੂਮਤ ਇਹੋ ਜਿਹੇ ਇਵੈਂਟਸ ਕਰਦੀ ਰਹੇ ਅੱਗੇ ਵੀ ਤੇ ਕੋਲੈਬੋਰੇਸ਼ਨ ਤੇ ਬਹੁਤ ਸਾਰਾ ਕੰਮ ਹੋਣਾ ਚਾਹੀਦਾ ਹੈ ਫਿਲਮਾਂ ਵੀ ਬਣੀਆਂ ਚਾਹੀਦੀਆਂ ਨੇ ਤੇ ਇਹੋ ਜਿਹੇ ਫੰਕਸ਼ਨਸ ਇਹੋ ਜਿਹੇ ਇਵੈਂਟਸ ਹੋਣੇ ਚਾਹੀਦੇ ਨੇ ਤੇ ਮੈਂ ਇੱਕ ਗੱਲ ਪਹਿਲੇ ਵੀ ਕੀਤੀ ਦੁਬਾਰਾ ਵੀ ਕਹਾਂਗਾ ਕਿ ਅਗਰ ਅਸੀਂ ਇਹ ਥੋੜ੍ਹਾ ਜਿਹਾ ਵੀਜ਼ਾ ਪ੍ਰੋਸੈਸ ਅਗਰ ਈਜ਼ੀ ਕਰ ਦਈਏ ਤਾਂ ਕਿ ਲੋਕਾਂ ਦੀ ਆਉਣ ਜਾਣ ਲਈ ਥੋੜ੍ਹਾ ਜਿਹਾ ਮਸਲਾ ਜਿਹੜਾ ਬਣਿਆ ਹੈ ਹੋਰ ਰਿਲੈਕਸ ਹੋ ਜਾਵੇ ਸਾਡਾ ਪਹਿਲੇ ਵੀ ਇੱਕ ਹੀ ਘਰ ਸੀ ਮੈਂ ਚਾਹੁੰਦਾ ਦੁਬਾਰਾ ਕੀ ਘਰ ਬਣ ਜਾਏ ਤਾਂ ਬੜਾ ਅੱਛਾ ਹੋ ਜਾਏਗਾ ਬੜੀ ਮਿਹਰਬਾਨੀ ਬਹੁਤ ਸ਼ੁਕਰੀਆ ਇਹ ਬਹੁਤ ਸੋਹਣੀ ਗੱਲ ਹੈਦਰ ਸੁਲਤਾਨ ਹੋਰਾਂ ਕੀਤੀ ਕਿ ਸਾਂਝ ਦੀ ਗੱਲ ਹੈ ਅਮਨ ਦੀ ਔਰ ਇੱਕ ਦੂਸਰੇ ਦੀ ਆਵਾਜਾਈ ਦੀ ਅਸੀਂ ਗੁਆਂਢੀਆਂ ਦੇ ਨਾਲ ਅੱਛੇ ਤਾਲੁਕਾਤ ਬਣਨ ਔਰ ਅਸੀਂ ਚਾਹੁੰਦੇ ਹਾਂ ਕਿ ਇੱਥੇ ਇਸ ਖਿੱਤੇ 'ਚ ਅਮਨ ਹੋਵੇ ਔਰ ਲੋਕ ਜਿਹੜੇ ਨੇ ਸਾਂਝੀ ਇੱਕ ਵਿਉਂਤ ਦੇ ਨਾਲ ਇੱਕ ਦੂਸਰੇ ਦੀ ਤਰੱਕੀ ਦਾ ਬਾਇਸ ਬਣਨ ਸੋ ਜਿੰਨੇ ਸਟੇਜ ਦੇ ਅੱਗੇ ਦੋਸਤ ਨੇ ਭਾਵੇਂ ਉਹ ਸਾਡੇ ਨੇ ਤੇ ਭਾਵੇਂ ਬਗਾਨੇ ਨੇ ਉਹਨਾਂ ਨੂੰ ਅਸੀਂ ਕਹਾਂਗੇ ਕਿ ਹੁਣ ਉਹ ਬਹਿ ਜਾਣ ਕਿਉਂਕਿ ਇਹ ਸੁਰ ਦਾ ਮਾਮਲਾ ਹੈ ਸੁਰ 'ਚ ਕੋਈ ਵੀ ਬੇਸੁਰੀ ਮਾਮਲਾ ਨਹੀਂ ਠੀਕ ਅੱਛਾ ਹੈਲੋ ਤੇ ਹੁਣ ਜੇ ਤੁਸੀਂ ਟਿਕਦੇ ਹੋ ਤੇ ਮੈਂ ਫਿਰ ਇੱਕ ਵਾਰੀ ਫਿਰ ਉਹਨਾਂ ਨੂੰ ਬਕਾਇਦਾ ਦੁਬਾਰਾ ਤੋਂ ਦਾਵਤ ਦਿਆਂ ਲਓ ਜੀ ਫਿਰ ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਗਾਇਕੀ ਦਾ ਆਗਾਜ਼ ਕਰਦੇ ਨੇ ਔਰ ਸਾਨੂੰ ਮੇਰਾ 10 ਤੋਂ 15 ਮਿੰਟ ਦਾ ਇਹਨਾਂ ਦਾ ਸੈਸ਼ਨ ਹੈ ਗਾਇਕੀ ਦਾ ਲੇਕਿਨ ਹੈ ਕਿ ਇਹ ਤੁਸੀਂ ਜਦੋਂ ਸੁਣੋਗੇ ਤੇ ਤੁਸੀਂ ਰਜਵਾਂ ਜਿਹਾ ਇੱਕ ਅਹਿਸਾਸ ਲੈ ਕੇ ਜਾਓਗੇ ਤਾੜੀਆਂ ਦੇ ਨਾਲ ਆਓ ਸੁਣਨੇ ਆ ਵਾਹਦਤ ਰਮੀਜ਼ ਹੋਰਾਂ ਨੂੰ ਸਭ ਦੀ ਬੜੀ ਮੁਹੱਬਤ ਸਭ ਦੀ ਇਜਾਜ਼ਤ ਦੇ ਨਾਲ ਸਭ ਤੋਂ ਪਹਿਲੇ ਮੈਂ हज़रत शाह हुसैन सरकार दा कलाम पेश करांगा हाँ
ਅਟਕਿਆ ਬੇਪਰਵਾਹ ਦੇ ਨਾਲ ਮਨ ਅਟਕਿਆ ਬੇਪਰਵਾਹ ਦੇ ਨਾਲ ਮਨ ਅਟਕਿਆ ਬੇਪਰਵਾਹ ਦੇ ਨਾਲ ਮਨ ਅਟਕਿਆ ਬੇਪਰਵਾਹ ਦੇ ਨਾਲ ਉਸ ਦੀਨ ਦੁਨੀ ਦੇ ਸ਼ਾਹ ਦੇ ਨਾਲ ਉਸ ਦੀਨ ਦੁਨੀ ਦੇ ਸ਼ਾਹ ਦੇ ਨਾਲ ਮਨ ਅਟਕਿਆ ਬੇਪਰਵਾਹ ਦੇ ਨਾਲ ਮਨ ਅਟਕਿਆ ਬੇਪਰਵਾਹ ਦੇ ਨਾਲ ਉਸ ਦੀਨ ਦੁਨੀ ਦੇ ਸ਼ਾਹ ਦੇ ਨਾਲ ਉਸ ਦੀਨ ਦੁਨੀ ਦੇ ਸ਼ਾਹ ਦੇ ਨਾਲ ਮਨ ਅਟਕਿਆ ਬੇਪਰਵਾਹ ਦੇ ਨਾਲ ਮਨ ਅਟਕਿਆ ਬੇਪਰਵਾਹ ਦੇ ਨਾਲ ਨਦੀਆਂ ਪਾਰ ਰਾਂਝਣ ਦਾ ਠਾਣਾ ਨਦੀਆਂ ਪਾਰ ਰਾਂਝਣ ਦਾ ਠਾਣਾ ਕੀਤੇ ਕੋਲ ਜ਼ਰੂਰੀ ਜਾਣਾ ਕੀਤੇ ਕੋਲ ਜ਼ਰੂਰੀ ਜਾਣਾ ਮਿੰਨਤਾਂ ਕਰੇ ਮਲਾ ਦੇ ਨਾਲ ਮਨ ਅਟਕਿਆ ਬੇਪਰਵਾਹ ਦੇ ਨਾਲ ਮਨ ਅਟਕਿਆ ਬੇਪਰਵਾਹ ਦੇ ਨਾਲ ਕਾਜ਼ੀ ਮੁੱਲਾ ਮੱਤੀ ਦੇਂਦੇ ਕਾਜ਼ੀ ਕਾਜ਼ੀ ਮੁੱਲਾ ਮੱਤੀ ਦੇਂਦੇ ਕਾਜ਼ੀ ਮੁੱਲਾ ਮੱਤੀ ਦੇਂਦੇ ਕਣੇ ਸਿਆਣੇ ਰਾਹ ਦਸੇਂਦੇ ਕਣੇ ਸਿਆਣੇ ਰਾਹ ਦਸੇਂਦੇ ਇਸ਼ਕ ਕੀ ਲੱਗੇ ਰਾਹ ਦੇ ਨਾਲ ਮਨ ਅਟਕਿਆ ਬੇਪਰਵਾਹ ਦੇ ਨਾਲ ਮਨ ਅਟਕਿਆ ਬੇਪਰਵਾਹ ਦੇ ਨਾਲ ਸਜਣ ਬਿਨ ਰਾਤਾਂ ਹੋਈਆਂ ਵੱਡੀਆਂ ਸਜਣ ਬਿਨ ਰਾਤਾਂ ਹੋਈਆਂ ਵੱਡੀਆਂ ਸਜਣ ਬਿਨ ਰਾਤਾਂ ਹੋਈਆਂ ਵੱਡੀਆਂ ਸਜਣ ਬਿਨ ਰਾਤਾਂ ਹੋਈਆਂ ਸਜਣ ਬਿਨ ਰਾਤਾਂ ਹੋਈਆਂ ਵੱਡੀਆਂ ਸਜਣ ਬਿਨ ਰਾਤਾਂ ਹੋਈਆਂ ਵੱਡੀਆਂ ਸਜਣ ਬਿਨ ਰਾਤਾਂ ਹੋਈਆਂ ਵੱਡੀਆਂ ਰਾਂਝਾ ਜੋਗੀ ਰਾਂਝਾ ਰਾਂਝਾ ਜੋਗੀ ਮੈਂ ਜੁਗਿਆਣੀ ਰਾਂਝਾ ਜੋਗੀ ਮੈਂ ਜੁਗਿਆਣੀ ਕਮਲੀ ਕਰਕੇ ਛੱਡੀਆਂ ਸਜਣ ਬਿਨ ਰਾਤਾਂ ਹੋਈਆਂ ਵੱਡੀਆਂ ਰਾਤਾਂ ਹੋਈਆਂ ਵੱਡੀਆਂ ਸਜਣ ਬਿਨ
ਰਾਤਾਂ ਹੋਈਆਂ ਵੱਡੀਆਂ ਕਹੇ ਹੁਸੈਨ ਫਕੀਰ ਸਾਈਂ ਦਾ ਕਹੇ ਹੁਸੈਨ ਫਕੀਰ ਸਾਈਂ ਦਾ ਓੜਕ ਕੰਮ ਅੱਲਾ ਦੇ ਨਾਲ ਮਨ ਅਟਕਿਆ ਬੇਪਰਵਾਹ ਦੇ ਨਾਲ ਮਨ ਅਟਕਿਆ ਬੇਪਰਵਾਹ ਦੇ ਨਾਲ। बहुत शुक्रिया। ये एक फरमाइश है, पेश करता हूँ। हाड़ियो सजना डर दी वाज न मारा मत मनहूस कहा ये बहुत शुक्रिया। हुण आखिर विच एक धमाल पेश करांगे। बला झूले लालन हो लाल मेरी हो लाल मेरी पत रखियो बला झूले लालन सिंधड़ी दा सेवन दा शाहबाज कलंदर हक दमादम मस्त कलंदर सखी शाहबाज कलंदर अली दम दम दे अंदर हो लाल मेरी हो लाल मेरी। मामा नू पीरा बछड़े देने मामा नू पीरा बछड़े देना मामा नू पीरा बछड़े देना भैणा नू देना वीर मिला झूले लालन भैणा नू देना भैणा नू देना वीर मिला झूले लालन सिंधड़ी दा सेवन दा शाहबाज कलंदर हक दमादम मस्त कलंदर सखी शाहबाज कलंदर अली दम दम दे अंदर हो लाल मेरी हो लाल मेरी। जनन जनन तेरी नौबत बाजे। रियाज भाई मेरे नाल तबले ते मौजूद ने, नौबत सुनाणगे तुहानू। जनन तेरी नौबत बाजे जनन जनन तेरी नौबत बाजे जनन जनन तेरी नौबत बाजे जनन जनन तेरी नौबत बाजे नाल बजे घड़ी आलो बला झूले लालन नाल बजे नाल बजे घड़ी आलो बला झूले लालन
ਸਿੰਦੜੇ ਦਾ ਸੇਵਨ ਦਾ ਸ਼ਾਹਬਾਜ਼ ਕਲੰਦਰ ਹੱਕ ਦਮਦਮ ਮਸਤ ਕਲੰਦਰ ਸਖੀ ਸ਼ਾਹਬਾਜ਼ ਕਲੰਦਰ ਅਲੀ ਦਮਦਮ ਦੇ ਅੰਦਰ ਹੱਕ ਦਮਦਮ ਮਸਤ ਕਲੰਦਰ ਸਖੀ ਸ਼ਾਹਬਾਜ਼ ਕਲੰਦਰ ਅਲੀ ਦਮਦਮ ਦੇ ਅੰਦਰ ਹੱਕ ਦਮਦਮ ਮਸਤ ਕਲੰਦਰ ਸਖੀ ਸ਼ਾਹਬਾਜ਼ ਕਲੰਦਰ ਅਲੀ ਦਮਦਮ ਦੇ ਅੰਦਰ ਹੱਕ ਦਮਦਮ ਮਸਤ ਕਲੰਦਰ ਸਖੀ ਸ਼ਾਹਬਾਜ਼ ਕਲੰਦਰ ਅਲੀ ਦਮਦਮ ਦੇ ਅੰਦਰ ਹੱਕ ਦਮਦਮ ਮਸਤ ਕਲੰਦਰ ਸਖੀ ਸ਼ਾਹਬਾਜ਼ ਕਲੰਦਰ ਅਲੀ ਦਮਦਮ ਦੇ ਅੰਦਰ ਹੱਕ ਦਮਦਮ ਮਸਤ ਕਲੰਦਰ ਸਖੀ ਸ਼ਾਹਬਾਜ਼ ਕਲੰਦਰ ਅਲੀ ਦਮਦਮ ਦੇ ਅੰਦਰ ਹੱਕ ਦਮਦਮ ਮਸਤ ਕਲੰਦਰ ਸਖੀ ਸ਼ਾਹਬਾਜ਼ ਕਲੰਦਰ ਅਲੀ ਦਮਦਮ ਦੇ ਅੰਦਰ ਹੱਕ ਦਮਦਮ ਮਸਤ ਕਲੰਦਰ। ਵਾਹ ਐਕਸੀਲੈਂਟ, ਬਹੁਤ ਸ਼ੁਕਰੀਆ। ਵਾਹ ਜੀ ਵਾਹ। ਸਭ ਤੋਂ ਜ਼ਿਆਦਾ ਸ਼ਹਜ਼ਾਦ ਜੋਈਏ ਨੇ ਮਾਣਿਆ ਸਵਾਦ, ਤੇ ਇਹ ਜਿਹੜਾ ਤੋਹਫਾ ਹੈ ਨਾ, ਗਿਫਟ ਜਿਹੜਾ ਪੈਕ ਹੈ, ਉਹ ਵੀ ਇਹ ਸ਼ਹਜ਼ਾਦ ਜੋਈਏ ਉਹਨਾਂ ਨੂੰ ਪੇਸ਼ ਕਰੇ ਤੇ ਨਾਲ ਫੋਟੋ ਛਕਾਣੀ ਹੈ ਵੱਡੀ ਸਾਰੀ ਤੇ ਗੱਲ ਬਣਾਉਣੀ ਹੈ। ਤੇ ਕੈਸਾ ਲੱਗਾ ਜੀ ਇਬਾਦਤ ਰਮੀਜ਼ ਦਾ ਗਾਵਣ? ਖੁੱਲ ਕੇ ਦੱਸੋ ਜ਼ਰਾ। ਬਹੁਤ ਅੱਛਾ। ਰਿਆਜ਼ ਹੋਰਾਂ ਦੀ ਤਬਲੇ ਦੀ ਸੰਗਤ ਕੈਸੀ ਰਹੀ? ਵਾਓ, ਜਿਉਂਦੇ ਰਹੋ। ਸਲੀਮ ਜ਼ਿਆ ਸਾਹਿਬ ਨੂੰ ਬੁਲਾਓ ਤੇ ਫੇਅਰ ਡੀਲ ਤੋਂ ਕਾਸਿਮ ਸਾਹਿਬ ਨੂੰ। ਪਹਿਲੇ ਸਲੀਮ ਸਾਹਿਬ ਨੂੰ ਬੁਲਾਓ, ਫਿਰ ਬੁਲਾ ਲਓ। ਸਲੀਮ ਜ਼ਿਆ ਸਾਹਿਬ ਨੂੰ ਅਸੀਂ ਬੁਲਾ ਰਹੇ ਹਾਂ ਸਟੇਜ ਤੇ। ਸਲੀਮ ਜ਼ਿਆ ਸਾਹਿਬ ਪਲੀਜ਼। ਉਹਨਾਂ ਨੇ ਕੁਝ ਪ੍ਰਾਹੁਣਿਆਂ ਨੂੰ ਬੁਲਾਣਾ ਹੈ ਤੇ ਸਲੀਮ ਜ਼ਿਆ ਸਾਹਿਬ ਬਿਸਮਿਲ੍ਲਾ। ਉਹ ਪ੍ਰਾਹੁਣੇ ਬੁਲਾਓ ਜੀ ਫਟਾਫਟ। ਜੀ ਕਾਸਮ ਅਵਾਨ ਸਾਹਿਬ ਤਸ਼ਰੀਫ ਲਿਆਏ ਨੇ ਫੇਅਰ ਡੀਲ ਮਾਰਕੀਟਿੰਗ ਤੋਂ, ਡਾਇਰੈਕਟਰ ਸੇਲ ਨੇ, ਤੇ ਚੌਧਰੀ ਅਬਦੁਲ ਰਊਫ ਸਾਹਿਬ ਚੇਅਰਮੈਨ ਫੇਅਰ ਗਰੁੱਪ ਆਪਣੀ ਜ਼ਾਤੀ ਮਸਰੂਫੀਅਤ ਦੀ ਵਜ੍ਹਾ ਤੋਂ ਤਸ਼ਰੀਫ ਨਹੀਂ ਲਿਆ ਸਕੇ ਤੇ ਉਹਨਾਂ ਦੀ ਨੁਮਾਇੰਦਗੀ ਕਰਨ ਲਈ ਉਹ ਸਟੇਜ ਤੇ ਤਸ਼ਰੀਫ ਲਿਆ ਰਹੇ ਨੇ। ਮੈਂ ਰਿਕੁਐਸਟ ਕਰਾਂਗਾ ਕਿ ਸਟੇਜ ਤੇ ਆਓ ਤੇ ਮੁਖਤਸਰ ਜਿਹੜਾ ਨਾ ਜੀ ਚੌਧਰੀ ਸਾਹਿਬ ਵੱਲੋਂ ਆਪਣਾ ਮੈਸੇਜ ਦਿਓ। ਬਿਸਮਿਲ੍ਲਾਹਿਰ ਰਹਿਮਾਨਿਰ ਰਹੀਮ। ਸਭ ਤੋਂ ਪਹਿਲਾਂ ਮੈਂ ਇਸ ਇਵੈਂਟ ਦੇ ਆਰਗੇਨਾਈਜ਼ਰਸ ਢਿੱਲੋਂ ਸਾਹਿਬ ਨੇ ਤੇ ਉਹਨਾਂ ਦੀ ਟੀਮ ਨੇ, ਸਲੀਮ ਜ਼ਿਆ ਸਾਹਿਬ ਨੇ, ਜਿਤਨੇ ਵੀ ਲੋਕ ਜਿਨ੍ਹਾਂ ਨੇ ਇਸ ਇਵੈਂਟ ਨੂੰ ਪਾਰਟਿਸਿਪੇਟ ਕੀਤਾ ਹੈ, ਮੈਂ ਸਭ ਨੂੰ ਮੁਬਾਰਕਬਾਦ ਪੇਸ਼ ਕਰਨਾ। ਸਰ, ਸਭ ਤੋਂ ਪਹਿਲੇ ਤਾਂ ਮੈਂ ਬੜਾ ਮਿਸ ਕਰ ਰਿਹਾ ਕਿ ਮੈਂ ਪਹਿਲੇ 2 ਦਿਨ ਇਸ ਇਵੈਂਟ 'ਚ ਸ਼ਿਰਕਤ ਨਹੀਂ ਕਰ ਸਕਿਆ ਤੇ ਮੈਨੂੰ ਲੱਗਦਾ ਕਿ ਮੈਂ ਬਹੁਤ ਵੱਡੀ ਗਲਤੀ ਕੀਤੀ, ਕਿਉਂਕਿ ਮੈਨੂੰ ਇੰਨਾ ਕੁ ਮਜ਼ਾ ਆ ਰਿਹਾ ਹੈ ਪੰਜਾਬੀ ਦੇਖ ਕੇ, ਔਰ ਜ਼ਿੰਦਗੀ 'ਚ ਪਹਿਲੀ ਦਫਾ ਮੈਂ ਵੀ ਇੱਕ ਪੰਜਾਬੀ ਦੇ ਵਿੱਚ ਕਿਸੇ ਜਗ੍ਹਾ ਤੇ ਸਪੀਚ ਕਰ ਰਿਹਾ ਤੇ ਮੈਨੂੰ ਪ੍ਰਾਊਡ ਫੀਲ ਹੋ ਰਿਹਾ ਕਿ ਮੈਂ, ਯਕੀਨ ਕਰੋ ਕਿ ਮੈਂ ਆਪਣੇ ਅਲਫਾਜ਼ ਨਹੀਂ ਬਿਆਨ ਕਰ ਸਕਦਾ। ਇਸ ਦੌਰ ਦੇ ਵਿੱਚ ਜਿਹਨੂੰ ਇੰਗਲਿਸ਼ ਜ਼ੁਬਾਨ ਵਾਕਈ ਤੁਸੀਂ ਲੋਕ ਪੰਜਾਬੀ ਨੂੰ ਜ਼ਿੰਦਾ ਰੱਖਣਾ ਚਾਹੁੰਦੇ ਹੋ ਤੇ ਪੰਜਾਬੀ ਵਾਕਈ ਜ਼ਿੰਦਾਬਾਦ ਹੈ। ਤੇ ਫੇਅਰ ਡੀਲ ਮਾਰਕੀਟਿੰਗ ਦੀ ਨੁਮਾਇੰਦਗੀ ਕਰਦੇ ਹੋਇਆ ਮੈਂ ਚੌਧਰੀ ਅਬਦੁਲ ਰਊਫ ਸਾਹਿਬ ਜਿਹੜੇ ਸਾਡੇ ਚੇਅਰਮੈਨ ਨੇ, ਉਹ ਮਸਰੂਫੀਅਤ ਦੀ ਵਜ੍ਹਾ ਤੋਂ ਨਹੀਂ ਆ ਸਕੇ ਤੇ ਫੇਅਰ ਡੀਲ ਮਾਰਕੀਟਿੰਗ ਹਮੇਸ਼ਾ ਇਸ ਤਰ੍ਹਾਂ ਦੇ ਇਵੈਂਟਸ ਨੂੰ, ਕਲਚਰ ਨੂੰ, ਨਾਸਰ ਢਿੱਲੋਂ ਸਾਹਿਬ ਤੁਹਾਨੂੰ, ਤੁਹਾਡੀ ਪੂਰੀ ਟੀਮ ਨੂੰ ਹਮੇਸ਼ਾ ਸਪੋਰਟ ਕਰਦੀ ਰਹੇਗੀ। ਜਿਸ ਤਰ੍ਹਾਂ ਇਸ ਇਵੈਂਟ ਦੇ ਵਿੱਚ ਅਸੀਂ ਸਪੋਰਟ ਕੀਤਾ ਹੈ, ਹਰ ਇਵੈਂਟ ਦੇ ਵਿੱਚ ਅਸੀਂ ਤੁਹਾਨੂੰ ਸਪੋਰਟ ਕਰਨ ਵਾਸਤੇ ਰੈਡੀ ਹਾਂ ਤੇ ਮੈਂ ਉਮੀਦ ਕਰਨਾ ਕਿ ਕਾਸਮ ਸਾਹਿਬ ਤੁਹਾਡੇ ਲਈ ਖਾਸ ਤੋਹਫਾ ਹੈ। ਇਲਿਆਸ ਭਾਈ ਜ਼ਰਾ ਸਟੇਜ ਤੇ ਤਸ਼ਰੀਫ ਲਿਆਓ ਪਲੀਜ਼। ਘੁੰਮਣ ਸਾਹਿਬ, ਪ੍ਰਾਚਾ ਸਾਹਿਬ ਜ਼ਰਾ ਸਟੇਜ ਤੇ ਤਸ਼ਰੀਫ ਲਿਆਓ ਪਲੀਜ਼।
ਬਹੁਤ ਸ਼ੁਕਰੀਆ। ਹੁਣ ਇੱਕ ਦਫਾ ਐਲਾਨ ਕਰ ਦਿਓ, ਜਿਹੜੇ ਜਿਹੜੇ ਲੋਕ ਹੋਣਗੇ ਇੱਥੇ ਉਹਨਾਂ ਨੂੰ ਦੇ ਦੇਵਾਂਗੇ, ਬਾਕੀਆਂ ਨੂੰ ਫਿਰ ਆਪਾਂ ਦੇ ਦੇਵਾਂਗੇ। ਅੱਛਾ, ਜਿਨ੍ਹਾਂ ਦਾ ਅਵਾਰਡ ਅਨਾਉਂਸ ਹੈ, ਜਿਹੜੇ ਬੜੇ ਅਹਿਮ ਔਰ ਖ਼ਾਸ ਲੋਕ ਨੇ, ਅਸੀਂ ਚਾਹੁੰਦੇ ਹਾਂ ਕਿ ਉਹ ਫਟਾਫਟ ਇੱਥੋਂ ਜਗ੍ਹਾ ਬਣਾ ਦਿਓ। ਪ੍ਰਾਹੁਣੇ ਜਿਹੜੇ ਬਾਹਰੋਂ ਆਏ ਨੇ ਉਹਨਾਂ ਨੇ ਆਉਣਾ ਹੈ, ਜਿਹੜੇ ਆਸਟ੍ਰੇਲੀਆ ਤੋਂ, ਅਮਰੀਕਾ, ਕੈਨੇਡਾ ਤੋਂ ਆਏ ਨੇ, ਉਹਨਾਂ ਨੂੰ ਇੱਕ ਤਾਂ ਰਸਤਾ ਦੇਣਾ ਹੈ, ਔਰ ਕਿਉਂਕਿ ਉਹਨਾਂ ਨੇ ਅਸੀਂ ਅਵਾਰਡ ਉਹਨਾਂ ਨੂੰ ਪੇਸ਼ ਕਰਨੇ ਨੇ, ਅਤੇ ਕੁਝ ਸ਼ੀਲਡਸ ਨੇ ਜਿਹੜੀਆਂ ਪੇਸ਼ ਕਰਨੀਆਂ ਨੇ, ਕਿਉਂਕਿ ਸਾਰੇ ਕੰਟਰੀਬਿਊਟਰਸ ਨੇ, ਉਹਨਾਂ ਨੇ ਵੀ ਇਹ ਰਲ ਕੇ ਸਾਰੇ ਇਸ ਇਵੈਂਟ ਨੂੰ, ਇਸ ਵੱਡੀ ਕਾਨਫਰੰਸ ਨੂੰ ਹੋਰ ਵੱਡਾ ਕੀਤਾ, ਕਾਮਯਾਬ ਬਣਾਇਆ। ਅਤੇ ਅਸੀਂ ਚਾਹਾਂਗੇ ਕਿ ਸਾਰੇ, ਜਿੱਥੇ ਤੱਕ ਮੇਰੀ ਆਵਾਜ਼ ਜਾ ਰਹੀ ਹੈ ਬਾਹਰ, ਅਗਰ ਟਰਾਂਸਮਿਸ਼ਨ ਚੱਲ ਰਹੀ ਹੈ ਤਾਂ ਫਿਰ ਮੇਰਾ ਖਿਆਲ ਯਕੀਨਨ ਆਵਾਜ਼ ਸਭ ਤੱਕ ਗਈ ਹੋਏਗੀ ਜਾਂ ਜਾ ਰਹੀ ਹੈ, ਅਤੇ ਅਸੀਂ ਬੁਲਾ ਰਹੇ ਹਾਂ ਕਿ ਉਹ ਸਭ ਆ ਜਾਣ। ਜਿਨ੍ਹਾਂ ਲੋਕਾਂ ਦੇ ਅਵਾਰਡਸ ਅਨਾਉਂਸ ਨੇ, ਜਿਨ੍ਹਾਂ ਦੀਆਂ ਪੋਸਟਾਂ ਉਹਨਾਂ ਨੇ ਵੇਖ ਲਈਆਂ ਸਭ ਨੇ, ਅਤੇ ਉਹ ਬੜੇ ਬੜੇ ਅਹਿਮ ਅਵਾਰਡ ਨੇ, ਵੱਡੇ ਵੱਡੇ ਲੋਕ ਨੇ। ਅਤੇ ਹੁਣ ਅਸੀਂ ਪਲੀਜ਼ ਯਾਰ ਇੱਥੇ ਸਾਈਡ 'ਤੇ ਹੋ ਕੇ ਕਰ ਲਓ। ਇਹ ਭਾਈ ਸਾਹਿਬ ਪਲੀਜ਼ ਪਲੀਜ਼ ਇੱਥੇ ਇਹਨਾਂ ਲੋਕਾਂ ਨੂੰ ਬੁਲਾ ਲਓ ਨਾ, ਹਾਂ। ਜਿਹੜੇ ਹਨ ਇੱਥੇ ਅਵੇਲੇਬਲ ਹਨ ਉਹਨਾਂ ਨੂੰ ਦਿਓ, ਤੇ ਬਾਕੀ ਫਿਰ ਜਦੋਂ ਆਉਂਦੇ ਨੇ ਉਦੋਂ ਬੁਲਾ ਲਓ ਨਾ। ਜਿਹੜੇ ਨਜ਼ਰ ਆਉਂਦੇ ਨੇ ਦੇਈ ਜਾਂਦੇ ਆ। ਬਾਬਾ ਜੀ ਨੂੰ ਬੁਲਾ ਲਓ, ਇਕਬਾਲ ਕੈਸਰ ਸਾਹਿਬ ਬੈਠੇ। ਇਕਬਾਲ ਕੈਸਰ ਸਾਹਿਬ ਔਰ ਬਾਬਾ ਨਜਮੀ ਜੀ ਔਰ ਦੀਪ ਸਈਦਾ ਜੀ, ਅਸੀਂ ਉਹਨਾਂ ਨੂੰ ਕਹਾਂਗੇ ਕਿ ਇਹ ਜਤਾਲਾ ਸਾਹਿਬ ਜ਼ਰਾ ਸਟੇਜ ਹੈ ਨਹੀਂ ਆ ਸਕਦਾ, ਤਾਂ ਇਹ ਬਾਕੀ ਕੋ ਹੋਰ ਦੋਸਤ ਬਾਬਾ ਜੀ ਤੁਸੀਂ ਆਓ ਨਾ, ਸਟੇਜ ਤੇ ਅਵਾਰਡ ਦੇਣੇ ਨੇ। ਹੈ ਬਾਬਾ ਨਜਮੀ ਜੀ, ਤੁਸੀਂ ਸਟੇਜ ਤੇ ਤਸ਼ਰੀਫ ਲਿਆਓ। ਬਾਬਾ ਜੀ ਤੁਹਾਡੀਆਂ ਤਾੜੀਆਂ ਨਾਲ ਹੀ ਆਉਣਗੇ ਲੱਗਦਾ। ਆ ਜਾਓ ਆ ਜਾਓ। ਅੱਛਾ, ਪਹਿਲੇ ਪਾਕਿਸਤਾਨੀ ਸ਼ੀਲਡ ਦੇ ਦਿਓ ਨਾ, ਜਿਹੜੀ ਇੱਥੋਂ ਵਾਲੀ ਕਿਤੇ ਫੜਾ ਉਰੇ। ਅੱਛਾ, ਹੈਲੋ, ਪਹਿਲੇ ਦੇ ਦਿਓ, ਮੈਂ ਬੋਲਦੇ ਹਾਂ। ਇਹ ਜੀ ਸਫਰਨੋਸ਼ ਪੰਜਾਬੀ ਸ਼ੀਲਡ ਇਹਨਾਂ ਵਾਸਤੇ ਸਪੈਸ਼ਲ। ਸਫਰਨੋਸ਼ ਪੰਜਾਬੀ, ਇਹਨਾਂ ਦਾ ਬਹੁਤ ਵੱਡਾ ਕਾਫਲਾ ਆਇਆ, ਇਹਨਾਂ ਦੇ ਨੁਮਾਇੰਦੇ ਜਿਹੜੇ ਨੇ ਉਹ ਆ ਜਾਣ। ਪਾਕਿਸਤਾਨ ਖਰਲ ਫਾਊਂਡੇਸ਼ਨ ਦੇ ਨੁਮਾਇੰਦੇ ਆ ਜਾਣ। ਸੈਯਦ ਸ਼ਾਹਿਦ ਤਕੀ ਸਾਹਿਬ ਉਹ ਤਸ਼ਰੀਫ ਲੈ ਆਉਣ, ਔਰ ਚੱਠਾ ਗਲੋਬਲ ਫੈਮਿਲੀ ਵਾਲੇ ਆ ਜਾਣ। ਜ਼ਰਾ ਜਲਦੀ ਜਲਦੀ ਆ ਜਾਣ, ਅਸੀਂ ਫਿਰ ਦੁਬਾਰਾ ਰਿਪੀਟ ਨਹੀਂ ਕਰਨਾ। ਅਗਰ ਕੋਈ ਮਿਸ ਹੋ ਗਏ ਦੋਸਤ, ਤੇ ਅਸੀਂ ਉਹਨਾਂ ਨੂੰ ਬਾਅਦ ਦੇ ਵਿੱਚ ਉਹਨਾਂ ਨੂੰ ਪਹੁੰਚਾ ਦਿਆਂਗੇ। ਰਾਏ ਅਹਿਮਦ ਖਾਂ ਖਰਲ ਫੈਮਿਲੀ ਵੱਲੋਂ ਨੁਮਾਇੰਦਾ ਆ ਜਾਏ। ਹਸਨ ਭੱਟੀ ਔਰ ਪੰਜਾਬੀ ਮਹਾਜ਼ ਵਾਲੇ ਨੁਮਾਇੰਦਾ ਆ ਜਾਏ। ਅਕਮਲ ਸ਼ਹਿਜ਼ਾਦ ਘੁੰਮਣ ਜੀ ਅਗਰ ਇੱਥੇ ਹੈ ਨੇ ਤਾਂ ਉਹ ਆ ਜਾਣ। ਉਹ ਮੇਰਾ ਖਿਆਲ ਚਲੇ ਗਏ ਹੁਣ। ਅਤੇ ਪੰਜਾਬ ਸਟੂਡੈਂਟ ਕੌਂਸਲ ਇਸਲਾਮਾਬਾਦ ਵਾਲੇ ਦਾ ਨੁਮਾਇੰਦਾ ਆ ਜਾਏ। ਸਰਮਦ ਸਾਹਿਬ ਚਲੇ ਗਏ ਨੇ, ਹੈ ਨਾ। ਪੈਨਸਲ ਕਿਸੇ ਕੋਲ ਹੈ ਵਾਧੂ ਤੇ ਉਹਨੂੰ ਤਰ੍ਹਾਂ ਦੇਣਾ। ਸ਼ਾਨ ਇਲਾਹੀ ਵਿਰਕ ਜੀ ਉਹ ਆ ਜਾਣ। ਬੀ ਕੇ ਗੋਂਦਲ, ਮੁਹੰਮਦ ਸਲੀਮ ਜ਼ਿਆ, ਮੈਂ ਐਮ ਇਲਿਆਸ ਮਿਊ, ਅਸਦ ਰਾਂਝਾ, ਇਜਾਜ਼ ਰਾਮੇ, ਬਾਬਰ ਜ਼ਮਾਨ ਢਿੱਲੋਂ, ਫਰरुख ਸ਼ਹਬਾਜ਼ ਵੜੈਚ, ਐਮ ਕਾਸਮ ਬੁੱਟਰ, ਓਲਡ ਰਾਵੀਅਨ ਗਵਰਨਮੈਂਟ ਕਾਲਜ ਲਾਹੌਰ ਦੇ ਦਾ ਨੁਮਾਇੰਦਾ ਉਹ ਮੇਰਾ ਖਿਆਲ ਹੋ ਗਿਆ। ਸੁਲਤਾਨ ਆਫ ਵਿਰਕਗੜ੍ਹ ਤੇ ਹਾਂ ਨਾਜ਼ਿਸ਼ ਸੈਦ ਕਿ ਨਵਾਜ਼ਿਸ਼ ਸੈਦ ਜ਼ਹੀਰ ਭੱਟੀ ਔਰ ਖਲੀਲ ਆ ਜਾਓ। ਹੁਣ ਤੁਸੀਂ ਮਿਲਦੇ ਜੀ ਜਿਹੜੇ ਜਿਹੜੇ ਆਪਣੇ ਕੋਲ ਦੋਸਤ ਇਸ ਵੇਲੇ ਆ ਗਏ ਨੇ। ਬੀ ਕੇ ਗੋਂਦਲ ਸਾਹਿਬ ਜੀ ਸਾਡੇ ਸੋਸ਼ਲ ਮੀਡੀਆ ਐਕਟਿਵਿਸਟ, ਔਰ ਇੱਥੇ ਤੇ ਪੰਜਾਬੀ ਦੀ ਗੱਲ ਕਰਦੇ ਰਹੇ, ਅਮਰੀਕਾ ਜਾ ਕੇ ਵੀ ਪੰਜਾਬੀ ਨਹੀਂ ਬੋਲੇ, ਤੇ ਬਹੁਤ ਪਿਆਰੇ ਸਾਡੇ ਜੀ। ਹਾਂ,
ਨਾਲ ਸਾਡੇ ਹਸਨ ਭੱਟੀ ਸਾਹਿਬ ਸੋਸ਼ਲ ਮੀਡੀਆ ਤੇ ਨੈਸ਼ਨਲ ਚੈਨਲ ਤੇ ਪੰਜਾਬੀ ਦੀ ਭਰਪੂਰ ਗੱਲ ਕਰਦੇ ਰਹਿਣ। ਤੇ ਫਰਕ ਸ਼ਬਾਜ਼ ਵੜਾਈ ਸਾਹਿਬ ਵੀ ਆ ਗਏ, ਤਸ਼ਰੀਫ ਲਿਆਓ ਸਰ। ਫਰਕ ਸ਼ਬਾਜ਼ ਵੜਾਈ ਸਾਹਿਬ ਸਾਡੇ ਮੀਡੀਆ ਦਾ ਵੱਡਾ ਨਾਮ, ਉਹ ਨੈਸ਼ਨਲ ਮੀਡੀਆ ਹੋਵੇ, ਸੋਸ਼ਲ ਮੀਡੀਆ ਹੋਵੇ, ਸਾਡੀ ਇੱਕ ਜਾਨਦਾਰ ਆਵਾਜ਼ ਫਰਕ ਸੁਹੇਲ ਵੜਾਈ ਸਾਹਿਬ। ਨਾਲ ਭੱਟੀ ਸਾਹਿਬ ਤੋਂ ਅੱਗੇ ਸਲੀਮ ਮਿਊ ਸਾਹਿਬ ਖੜੇ ਨੇ, ਸੌਰੀ ਇਲਿਆਸ ਮਿਊ ਸਾਹਿਬ ਖੜੇ ਨੇ। ਸਾਡੀ ਇਸ ਜਿਤਨੀ ਵੀ ਇਹ ਪੰਜਾਬੀ ਇਸ ਦੀ ਆਪਣੀ ਕਾਨਫਰੰਸ ਵਾਸਤੇ ਇੱਕ ਕੋਰ ਟੀਮ ਸੀ, ਉਹਦੇ ਵਾਸਤੇ ਅਸੀਂ ਜਿੱਥੇ ਥਾਂ ਗਏ ਉਹਦੇ 'ਚ ਮਿਊ ਸਾਹਿਬ ਸਾਡੇ ਨਾਲ ਸਨ, ਔਰ ਨਾਲ ਸਲੀਮ ਭਾਈ ਖੜੇ ਨੇ, ਸਲੀਮ ਜ਼ਿਆ ਸਾਹਿਬ ਜਿਹੜੇ ਇਸ ਵਾਰੀ ਪਿਛਲੀ ਕਾਨਫਰੰਸ ਵੀ ਸਾਡੇ ਨਾਲ ਸੀ, ਲੇਕਿਨ ਇਸ ਵਾਰੀ ਜਿਹੜੇ ਅੱਗੇ ਵੱਧ ਚੜ੍ਹ ਕੇ ਜਿਹੜੇ ਜੀ ਆਏ ਉਹਨਾਂ ਦੇ ਵਿੱਚ ਸਲੀਮ ਜ਼ਿਆ ਸਾਹਿਬ ਸਾਡੇ ਨਾਲ ਚੱਲੇ ਨੇ। ਔਰ ਇਹ ਕਾਫਲਾ ਜਿਵੇਂ ਅੱਗੇ ਵੱਧਦਾ ਜਾ ਰਹੀ ਹੈ, ਜਿਵੇਂ ਬਣਦਾ ਜਾ ਰਹੀ ਹੈ, ਮਿਊ ਸਾਹਿਬ ਖੜੇ ਨੇ, ਸਲੀਮ ਸਾਹਿਬ ਖੜੇ ਨੇ, ਹਸਨ ਭੱਟੀ ਸਾਹਿਬ ਖੜੇ ਨੇ, ਗੋਂਦਲ ਸਾਹਿਬ ਖੜੇ ਨੇ। ਇਹ ਇੰਝ ਹੀ ਹੈ, ਜਿੰਨਾ ਵੱਡਾ ਅਸੀਂ ਕਾਫਲਾ ਬਣਾ ਲਵਾਂਗੇ ਉਨਾ ਛੇਤੀ ਅਸੀਂ ਪੰਜਾਬੀ ਦੇ ਹੱਕਾਂ ਦੀ ਗੱਲ ਉਹ ਮਨਵਾ ਲਵਾਂਗੇ। ਸੋ ਸ਼ੁਕਰੀਆ ਜੀ ਤੁਹਾਡੇ ਆਉਣ ਦਾ, ਇਸ ਪੰਜਾਬੀ ਕਾਨਫਰੰਸ ਦਾ ਹਿੱਸਾ ਬਣਨ ਦਾ। ਮਾਣ ਹੋ ਤੁਸੀਂ ਸਾਡਾ, ਔਰ ਹਮੇਸ਼ਾ ਮਾਣ ਬਣ ਕੇ ਰਹਿਣਾ ਹੈ। ਹਾਂਜੀ ਦਿਲਵਾ ਦਿਓ। ਹਾਂਜੀ ਸਫਰਨੋਸ਼ ਵਾਲੇ ਦੋਸਤ ਕਿੱਥੇ ਆ ਨਹੀਂ ਰਹੇ, ਆ ਜਾਣ ਜੀ ਸਫਰਨੋਸ਼ ਵਾਲੇ ਦੋਸਤ। ਬਹੁਤ ਪਿਆਰੇ ਪੰਜਾਬੀ ਪਿਆਰੇ, ਬਹੁਤ ਮਿਹਨਤੀ ਬੱਚੇ, ਔਰ ਬੜੀ ਮਿਹਨਤ ਕੀਤੀ ਇਹਨਾਂ ਨੇ ਇਸ ਕਾਨਫਰੰਸ ਵਾਸਤੇ। ਇਸ ਕਾਨਫਰੰਸ ਦਾ ਅੱਜ ਜਿਹੜਾ ਮੁੱਖ ਮੁਹਾਂਦਰਾ ਤੁਸੀਂ ਦੇਖ ਰਹੇ ਹੋ, ਇਹਦੇ 'ਚ ਵੱਡੀ ਕੰਟਰੀਬਿਊਸ਼ਨ ਹੈ ਸਫਰਨੋਸ਼ ਪੰਜਾਬੀ ਦੇ ਦੋਸਤਾਂ ਦੀ। ਸਖਾਵਤ ਨਵਾਜ਼ ਸਈਦ ਸਾਹਿਬ ਆ ਜਾਓ ਤੁਸੀਂ ਪਲੀਜ਼। ਨਵਾਜ਼ ਸਈਦ ਸਾਹਿਬ ਤੁਹਾਡੀ ਸ਼ੀਲਡ ਹੈ, ਤੁਸੀਂ ਬਹੁਤ ਮਿਹਨਤ ਕੀਤੀ ਇਸ ਕਾਨਫਰੰਸ ਵਾਸਤੇ, ਹਮੇਸ਼ਾ ਕਾਨਫਰੰਸ ਵਾਸਤੇ ਮਿਹਨਤ ਕਰਦਾ ਰਹਿੰਦੇ ਹੋ। ਔਰ ਜਿਹੜਾ ਰੂਪ ਜਿਹੜਾ ਮੁਹਾਂਦਰਾ ਬਣਦਾ ਜਾ ਰਿਹਾ ਪੰਜਾਬੀ ਦਾ, ਉਹ ਸਾਰੇ ਇਹਨਾਂ ਦੋਸਤਾਂ ਦਾ ਕਰਕੇ ਬਣਦਾ ਜਾ ਰਿਹਾ। ਬਾਬਾ ਜੀ ਆਓ, ਇਲਿਆਸ ਮਿਊ ਸਾਹਿਬ ਜੀ, ਹਸਨ ਸਾਹਿਬ, ਹਾਂਜੀ ਬਾਬਾ ਜੀ ਆਓ। ਯਾਰ ਤੂੰ ਮਾਈਕ ਤੋਂ ਨਾ। ਅੱਛਾ, ਜਿਨ੍ਹਾਂ ਦਾ ਨਾਂ ਅਨਾਉਂਸ ਹੋਇਆ ਉਹ ਆ ਜਾਣ। ਬਿਸਮਿਲ੍ਲਾ। ਤਾੜੀਆਂ ਤੁਸੀਂ ਮਾੜੀਆਂ ਮਾਰਨੀਆਂ। ਰਾਏ ਮੁਹੰਮਦ ਖਾਨ ਨਾਸਰ ਜੀ ਸਾਡੇ ਵਟਕੇ, ਸਾਡਾ ਮਾਣ, ਉਹ ਨਜ਼ਰ ਆ ਗਏ ਨੇ ਤੇ ਮੇਰੇ ਕੋਲ ਜ਼ਾਹਿਰ ਹੈ ਨਾਲ ਰਾਏ ਹਸਨ, ਇਹਨਾਂ ਦੀ ਮੁਹੱਬਤ, ਸਭ ਜੀਆਂ ਦਾ ਸਵਾਗਤ। ਸ਼ੱਕਰ ਖਾਂਦਾ ਪਿਆ। ਆਹੋ ਆ ਜਾ, ਤੂੰ ਵੀ ਤੇ ਚੁਗਣੀ ਹੈ, ਕਿਹੜੀ ਖਾਣੀ ਹੈ। ਬਹੁਤ ਅੱਛੇ। ਸੋ ਅਸੀਂ ਬਾਕੀ ਜਿਹੜੇ ਅਸੀਂ ਨਾਂ ਅਨਾਉਂਸ ਕੀਤੇ ਨੇ ਉਹਨਾਂ ਤੱਕ ਉਹਨਾਂ ਦੀ ਸ਼ੀਲਡ ਅਸੀਂ ਪਹੁੰਚਾ ਦਿਆਂਗੇ। ਆ ਗਏ ਹੋ ਤੇ ਫਿਰ ਫਟਾਫਟ ਆਓ ਯਾਰ, ਰਸਤਾ ਦਿਓ। ਜਿਹੜਾ ਜਿਹੜਾ ਇੱਥੇ ਇੱਕ ਸਮਾਨ ਪਿਆ ਹੋਇਆ ਸਾਈਡਾਂ ਤੇ, ਇੱਥੋਂ ਜਿਹੜਾ ਬੰਦਾ ਕਹੇ ਜੀ ਮੈਂ ਇਹਦੀ ਸ਼ੀਲਡ ਹੈ ਤੇ ਮੈਂ ਜਾਣ ਦਿਓ, ਤੁਹਾਨੂੰ ਰਸਤਾ ਦੇ ਦੇਣਾ। ਬਾਕੀ ਤੇ ਸਿਰਫ ਨਜ਼ਾਰਾ ਕਰਨ ਲਈ ਖੜੇ ਨੇ ਨਾ, ਰਾਹ ਰੋਕ ਕੇ। ਤੇ ਇਸ ਲਈ ਕੁਝ ਇਹ ਵੀ ਹੈ ਕਿ ਬੱਚੇ ਅਗਰ ਵੱਡਿਆਂ ਨੂੰ, ਖਵਾਤੀਨ ਨੂੰ ਅਗਰ ਜਗ੍ਹਾ ਦੇਣ ਤੇ ਉਹ ਬੜਾ ਅੱਛਾ ਅਮਲ ਹੋਏਗਾ। ਹਾਂ, ਫਰਕ ਸੁਹੇਲ ਵੜਾਇਤ ਜੀ, ਬੜਾ ਵੱਡਾ ਸਾਡਾ ਮੀਡੀਆ ਦਾ ਬਹੁਤ ਵੱਡਾ ਨਾਂ, ਔਰ ਬੜਾ ਹੱਕ ਸੱਚ ਦੀ ਪੱਤਰਕਾਰੀ ਕਰਨ ਵਾਲੇ ਜਰਨਲਿਸਟ ਜਨਾਬ ਫਰਕ ਵੜਾਇਤ। ਫਰਕ ਸ਼ਬਾਜ਼ ਵੜਾਇਤ ਜੀ, ਤੁਸੀਂ ਜਿਹੜੇ ਚਿਹਰਾ ਸਾਹਮਣੇ ਆਏਗਾ ਸਾਰੇ ਪਛਾਣ ਜਾਓਗੇ। ਕੀ ਹਾਲ ਨੇ? ਮੈਂ ਦੀਪ ਸਈਦਾ ਜੀ ਹੋਰਾਂ ਨੂੰ ਕਹਾਂਗਾ ਕਿ ਉਹ ਆਣ ਔਰ ਫਰਕ ਹੋਰਾਂ ਨੂੰ
ਅਵਾਰਡ ਦੇਣ। ਅੱਛਾ, ਉਹਨਾਂ ਨੂੰ ਤਾਂ ਆਉਣ ਹੀ ਨਹੀਂ ਦਿੱਤਾ। ਮੈਂ ਡਾਕਟਰ ਜ਼ਹੀਰ ਵਟੂ ਨੂੰ ਕਹਾਂਗਾ ਕਿ ਉਹ ਵੀ ਅੱਛਾ ਚਲੋ ਹੋ ਗਿਆ। ਬਹੁਤ ਤਾੜੀਆਂ ਜੀ ਸਾਡੇ ਇਸ ਬੇਬਾਕ ਜਰਨਲਿਸਟ। ਅੱਛਾ ਠੀਕ ਹੈ। ਅੱਛਾ ਜੀ, ਹੁਣ ਅਸੀਂ ਅੱਗੇ ਵਧੀਏ। ਇਹ ਤਾਂ ਹੋ ਗਿਆ ਅਨਾਉਂਸ, ਇਹਨਾਂ ਨੂੰ ਪਹੁੰਚਾ ਦਿਆਂਗੇ ਤਾਂ ਜੇ ਅਸੀਂ ਛੇਤੀ ਛੇਤੀ ਮੁਕਾਉਂਦੇ ਹਾਂ, ਫਿਰ ਅਸੀਂ ਨਾ। ਅੱਛਾ ਜੀ, ਸਾਡੇ ਪ੍ਰਾਹੁਣੇ ਜਿਹੜੇ ਨੇ, ਅੱਛਾ ਇੱਕ ਹੋਰ ਅਸੀਂ ਜ਼ਰੂਰ ਹੈ। ਸਾਡੇ ਜਿਹੜੇ ਪ੍ਰਾਹੁਣੇ ਨੇ ਉਹਨਾਂ ਨੂੰ ਹੁਣ ਇਹ ਰਸਤਾ ਸਾਨੂੰ ਬਹਰਹਾਲ, ਜਾਂ ਤਾਂ ਕੋਈ ਐਸਾ ਜੀ ਹੋਵੇ ਜਿਹੜਾ ਉਹਨਾਂ ਨੂੰ ਇਸ ਰਸਤਿਓਂ ਲੈ ਆਵੇ ਅੰਦਰ, ਤੇ ਅਸੀਂ ਉਹਨਾਂ ਦਾ, ਕਿਉਂਕਿ ਅਸੀਂ ਉਹਨਾਂ ਨੂੰ ਮਾਣ ਸਨਮਾਨ ਸਟੇਜ ਦੇ ਉੱਤੇ ਹੀ ਬੁਲਾ ਕੇ ਦੇਣਾ ਚਾਹੁੰਦੇ ਹਾਂ, ਤੁਹਾਡੇ ਰੂਬਰੂ ਵੀ ਕਰਾਉਣਾ ਚਾਹੁੰਦੇ ਹਾਂ, ਕਿਉਂਕਿ ਉਹ ਵਾਕਈ ਲੰਮੇ ਸਫ਼ਰਾਂ ਤੋਂ, ਅਮਰੀਕਾ ਤੋਂ, ਆਸਟ੍ਰੇਲੀਆ ਤੋਂ, ਕੈਨੇਡਾ ਤੋਂ, UK ਤੋਂ ਆਏ ਨੇ ਮਹਿਮਾਨ, ਤੇ ਉਹਨਾਂ ਨੂੰ ਮਾਣ ਦੇਣਾ, ਸਨਮਾਨ ਦੇਣਾ, ਤੇ ਔਰ ਦੂਸਰਾ ਰਾਹ ਦੇਣਾ, ਇਹ ਵੀ ਬਹੁਤ ਜ਼ਰੂਰੀ ਹੈ। ਤੁਹਾਡੀ ਬਹੁਤ ਮਿਹਰਬਾਨੀ। ਮੈਨੂੰ ਇਹ ਵੀ ਰੌਲੇ ਨੇ ਬੜੇ, ਤੇ ਇਹ ਉਹ ਜ਼ਰੂਰ ਹੋ ਜਾਏ। ਅਸੀਂ ਜੀ ਜੀ ਹਾਂ, ਖਰਲ ਫਾਊਂਡੇਸ਼ਨ ਵਾਲੇ ਮਿੱਤਰ ਆ ਗਏ ਨੇ ਜੀ, ਇਹਨਾਂ ਵਾਸਤੇ ਇਹਨਾਂ ਦਾ ਵੀ ਬੜਾ ਸਾਂਝ ਹੈ, ਕੰਟਰੀਬਿਊਸ਼ਨ ਹੈ। ਆਉਂਦਿਆਂ ਵੇਖ ਕੇ ਤੁਸੀਂ ਇਹਨਾਂ ਦੀ ਫੱਬ ਵੇਖ ਕੇ, ਤੇ ਨਾਲ ਇਹਨਾਂ ਦਾ ਖੰਡਾ ਵੇਖ ਕੇ, ਖੰਡਾ ਹੀ ਕਹਿੰਦੇ ਨੇ ਜੀ ਭਾਜੀ, ਇਹਨੂੰ ਖੰਡਾ ਹੀ ਕਹਿੰਦੇ ਨੇ, ਖੂੰਡਾ। ਹਾਂ ਖੂੰਡਾ ਜੀ, ਖੂੰਡਾ ਦੇਖੋ, ਇਹਨਾਂ ਦੇ ਖੂੰਡੇ ਦੇ ਨਾਂ ਦੀਆਂ ਤਾੜੀਆਂ। ਆ ਜਾਓ ਆ ਜਾਓ ਆ ਜਾਓ। ਅਸਾਂ ਜੇ ਆਰਫ ਲੁਹਾਰਵੀ ਨੂੰ ਸੁਣਨਾ ਹੈ, ਤੇ ਪੂਰੇ ਪੰਜਾਬ ਦੇ ਜਿਹੜੇ 94 ਨੁਮਾਇੰਦਾ 10-12 ਸ਼ਾਇਰ ਨੇ, ਉਹਨਾਂ ਦੀ ਸ਼ਾਇਰੀ ਸੁਣਨੀ ਹੈ, ਤੇ ਫਿਰ ਸਾਡਾ ਅੱਜ ਦਾ ਜਿਹੜਾ ਹੈ, ਬਲਕਿ ਓਵਰਆਲ ਜਿਹੜੀ ਕਾਨਫਰੰਸ ਹੈ ਉਹ ਆਪਣੇ ਇਖਤਤਾਮ ਤੇ ਪਹੁੰਚੇਗੀ। ਤੇ ਤੋਏ ਨਾਲ ਤਾੜੀਆਂ ਮਾਰੋ ਭਾਜੀ। ਹਾਂ ਖਰਲ ਰਾਏ ਅਹਿਮਦ ਖਾਨ ਖਰਲ ਹੋਰਾਂ ਦੀ ਫੈਮਿਲੀ ਚੋਂ ਅਸੀਂ ਸੋਚ ਰਹੇ ਹਾਂ ਕਿ ਕੋਈ ਜੀ ਆ ਜਾਏ। ਅਸੀਂ ਇਨਵਾਈਟ ਕੀਤਾ ਸੀ ਉਹਨਾਂ ਨੂੰ, ਤੇ ਜੇ ਉਹ ਹੈ ਨੇ ਮੌਜੂਦ ਤੇ ਫਟਾਫਟ ਆ ਜਾਣ, ਤਾਂ ਜੇ ਅਸੀਂ ਇਹ ਸ਼ਗਨ ਕਰ ਲਈਏ ਕਿ ਹਾਂ। ਨਹੀਂ ਅੱਛਾ, ਅਵਾਰਡ ਸ਼ੁਰੂ ਕਰਦੇ। ਉਹ ਫਿਰ ਅਵਾਰਡ ਵਾਲੇ ਨੂੰ ਚੇਚਾ ਬੁਲਾਓ ਨਾ, ਠੀਕ ਹੈ। ਅੱਛਾ ਅੱਛਾ, ਕਿੱਥੇ ਨੇ ਉਹ ਪੋਸਟਾਂ ਹੀ ਵਿਖਾ ਦਿਓ ਮੈਨੂੰ ਬਸ। ਇਹਦੇ ਨਾਲ ਕਾਹਦਾ ਹੈ, ਕਾਹਦਾ ਅਵਾਰਡ ਹੈ? ਅੱਛਾ ਮੇਰੇ ਕੋਲ, ਹਾਂ ਓਕੇ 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 ਜੀ। ਲਓ ਜੀ, ਬਿਲਕੁਲ ਸਮਝ ਲਓ ਕਿ 10 ਲੋਕ ਨੇ ਜਿਨ੍ਹਾਂ ਨੂੰ ਅਵਾਰਡ ਜਾਣੇ ਨੇ, ਤੇ ਤੁਸਾਂ ਬਸ ਧੀਰਜ ਰੱਖਣੀ, ਤਸੱਲੀ ਰੱਖਣੀ ਔਰ ਚੁੱਪ ਰੱਖਣੀ। ਤੇ ਜਿਸਲੇ ਕਿਸੇ ਨੂੰ ਅਵਾਰਡ ਮਿਲੇ ਤੇ ਤਾੜੀਆਂ ਦੇ ਨਾਲ ਗੱਲ ਚੁੱਕ ਰੱਖਣੀ। ਫਿਰ ਮੈਂ ਵੇਖਾਂ, ਮੈਨੂੰ ਅਹਿਮਦ ਨਵਾਜ਼ ਵੱਟੂ ਸਾਹਿਬ, ਨਹੀਂ ਅਹਿਮਦ ਨਵਾਜ਼ ਨਹੀਂ, ਅਹਿਮਦ ਰਜ਼ਾ ਵੱਟੂ ਸਾਹਿਬ ਨੇ ਸਵੇਰੇ ਸਵੇਰੇ ਇਹ ਪੂਰੀ ਇੱਕ ਲਿਸਟ ਭੇਜੀ ਸੀ। ਇਹ ਆ ਗਈ ਆ ਗਈ। ਅੱਛਾ, ਇਹ ਜਿਹੜਾ ਲਾਈਫ ਟਾਈਮ ਅਵਾਰਡ ਉਹਦਾ ਅਸੀਂ ਬਾਅਦ 'ਚ ਆਖਰ 'ਤੇ ਦੇ ਰਹੇ ਹਾਂ। ਉਸ ਤੋਂ ਬਾਅਦ ਹਾਂ ਪੰਜਾਬੀ
ਸੋਸ਼ਲ ਮੀਡੀਆ ਐਕਟਿਵਿਸਟ ਦਾ ਐਵਾਰਡ ਮਜਾਜਣ ਦੇ ਨਾਂ ਤੋਂ ਸਭ ਜਾਣਦੇ ਨੇ। ਡਾਕਟਰ ਮਾਰੀਆ ਤਾਹਿਰ ਇਹਨਾਂ ਦਾ ਮਤਲਬ ਇਹ ਲਾਹੌਰਨ ਵੀ ਹੈ ਤੇ ਇਹ ਕੀ ਹੈ ਇੰਗਲਿਸਤਾਨੀ ਵੀ ਹੈ ਤੇ ਔਰ ਫਿਰ ਆ ਕਿ ਬੜੀ ਪੱਕੀ ਪੀढ़ी ਪੰਜਾਬਣ ਹੈ। ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਪੱਖ ਦੀ ਬੋਲੀ ਤੋਂ ਲੈ ਕੇ ਪੂਰੀ ਤਾਰੀਖ ਔਰ ਸਿਆਸਤ ਦੇ ਉੱਤੇ ਇਹਨਾਂ ਦਾ ਜਿਹੜਾ ਵੀਲੌਗ ਇਹਨਾਂ ਦੇ ਉਹ ਪੂਰੀ ਦੁਨੀਆ 'ਚ ਧੁੰਮੇ ਹੋਏ ਨੇ। ਔਰ ਫਰਕ ਸ਼ਬਾਜ਼ ਵੜੈਚਰਾਂ ਨੂੰ ਕਹਾਂਗੇ ਕਿ ਇਹਨਾਂ ਦੇ ਹੱਥੋਂ ਅਸੀਂ ਚਾਹਾਂਗੇ ਕਿ ਉਹ ਐਵਾਰਡ, ਕਿਉਂਕਿ ਇੱਕ ਮੀਡੀਆ ਦਾ ਬੰਦਾ ਮੀਡੀਆ ਵਾਲਿਆਂ ਨੂੰ ਹੀ ਜੇ ਸੋਸ਼ਲ ਮੀਡੀਆ ਨੂੰ ਐਵਾਰਡ ਦੇਵੇ ਤੇ ਡਾਕਟਰ ਮਾਰੀਆ ਤਾਹਿਰ ਜਿਹੜੀ ਲਾਹੌਰ ਦੀ ਮਜਾਜਣ, ਇਹਦੇ ਵਾਸਤੇ ਸਪੈਸ਼ਲ ਜਿਹੜਾ ਹੈ ਪਾਕਿਸਤਾਨ ਆਪਣਾ ਤੀਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਵੱਲੋਂ ਪੰਜਾਬੀ ਸੋਸ਼ਲ ਮੀਡੀਆ ਐਕਟਿਵਿਸਟ ਐਵਾਰਡ। ਤਾੜੀਆਂ ਖੁੱਲ੍ਹ ਕੇ ਮਾਰੋ ਜੀ। ਦੱਸੋ ਹਾਂ ਹਾਂ ਮੈਨੂੰ ਪਤਾ ਲੱਗ ਜਾਵੇ ਨਾ। ਅਗਲਾ ਐਵਾਰਡ ਅੱਛਾ ਲਓ ਜੀ, ਇੱਕ ਆਵਾਜ਼ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਜਿਸ ਆਵਾਜ਼ ਨੇ ਪੰਜਾਬੀ ਜਿਹੜੀ ਸੁਚਲ ਕਵਿਤਾ ਹੈ, ਵੱਡੀ ਕਵਿਤਾ ਹੈ, ਫਕੀਰਾਂ ਦਰਵੇਸ਼ਾਂ ਤੋਂ ਲੈ ਕੇ ਅਜੋਕੀ ਜਿਹੜੀ ਸ਼ਾਇਰੀ ਹੈ, ਕਿਉਂਕਿ ਅਸੀਂ ਸਮਝਦੇ ਹਾਂ ਕਿ ਗਾਇਕ ਤੇ ਇੱਕ ਤੋਂ ਇੱਕ ਪੂਰੇ ਪੰਜਾਬ 'ਚ ਪੰਜਾਬੀ ਜਗਤ 'ਚ ਬਹੁਤ ਨੇ, ਪਰ ਜਿਹੜੇ ਸੱਚੇ ਸੁੱਚੇ ਸੋਹਣੇ ਕੰਟੈਂਟ ਨੂੰ ਗਾਉਂਦੇ ਨੇ, ਫਕੀਰਾਂ ਦਰਵੇਸ਼ਾਂ ਨੂੰ ਗਾਉਂਦੇ ਨੇ, ਅੱਜ ਦੇ ਜਿਹੜੀ ਸ਼ਾਇਰੀ ਹੈ ਔਰ ਜਿਹਦੇ ਵਿੱਚ ਕੋਈ ਸੂਝ ਸਿਆਣਪ ਦੀ, ਵਿਜ਼ਡਮ ਦੀ, ਕੋਈ ਸੁਰਾਂ ਦੀ, ਕੋਈ ਮੁਹੱਬਤਾਂ ਦੀ, ਕੋਈ ਜ਼ਿੰਦਗੀ ਦੀ, ਭਲੇ ਦੀ, ਖੈਰ ਦੀ ਗੱਲ ਹੈ, ਉਹ ਗਾਉਣ ਵਾਲਾ ਇੱਕ ਸਾਡਾ ਨੌਖੇਜ਼, ਨਵੇਲਾ, ਸੁਰੀਲਾ ਔਰ ਚੰਗਾ ਪੜ੍ਹਿਆ ਲਿਖਿਆ ਸੁਰੀਲਾ ਗਾਇਕ ਰਮਜ਼ਾਨ ਜਾਨੀ। ਉੱਠ ਸ਼ਾਹ ਹੁਸੈਨਾ ਵੇਖ ਲੈ। ਰਮਜ਼ਾਨ ਜਾਨੀ ਨੂੰ ਪੰਜਾਬੀ ਗਾਇਕੀ ਦਾ ਐਵਾਰਡ ਜਾ ਰਿਹਾ ਹੈ ਤੇ ਪੰਜਾਬੀ ਗਾਇਕੀ ਦਾ ਐਵਾਰਡ ਮੈਂ ਅਹਿਮਦ ਰਜ਼ਾ ਪੰਜਾਬੀ ਔਰ ਢਿੱਲੋਂ ਸਾਹਿਬ, ਨਾਸਰ ਢਿੱਲੋਂ ਜੀ ਔਰ ਇਹਨਾਂ ਨੂੰ ਆਖਾਂਗਾ, ਮੇਰਾ ਖਿਆਲ ਡਾਕਟਰ ਜ਼ਹੀਰ ਤੁਸੀਂ ਵੀ ਨਾਲ ਜੁੜੋ। ਦੋ ਜੀ ਰੱਜ ਕੇ ਜੀ ਤਾੜੀਆਂ ਇਹਨਾਂ ਵਾਸਤੇ। ਅੱਛਾ, ਅਗਲਾ ਐਵਾਰਡ ਪੰਜਾਬੀ ਲੋਕ ਸੇਵਾ ਦਾ ਐਵਾਰਡ ਮੈਨੂੰ ਪਤਾ ਆ ਦੋ ਚਾਰ ਲੱਗਦੇ ਦਿਲਬਾਗ ਸਿੰਘ ਜੀ ਉਹਨਾਂ ਨੂੰ ਕਹਾਂਗੇ ਕਿ ਉਹ ਆਉਣ ਐਵਾਰਡ ਦੇਣ ਵਾਸਤੇ, ਅਗਲਾ ਐਵਾਰਡ ਦੇਣ ਲਈ। ਬਿਸਮਿਲ੍ਲਾ ਬਿਸਮਿਲ੍ਲਾ। ਇਹ ਐਵਾਰਡ ਹੈ ਜੀ ਸਾਡੀ ਅਜੋਕੀ ਪੀੜ੍ਹੀ ਦੇ ਵਿੱਚ ਨਵੇਂ ਜੀ ਜਿਹੜੇ ਸਾਡੀ ਨੌਜਵਾਨ ਪੀੜ੍ਹੀ ਜਿਸ ਤਰ੍ਹਾਂ ਲੋਕ ਸੇਵਾ 'ਚ ਨਿਤਰੀ ਹੈ ਇਸ ਵਾਰੀ ਮੈਦਾਨ ਦੇ ਵਿੱਚ। ਜਦੋਂ ਪੰਜਾਬ 'ਚ ਹੜ੍ਹ ਦੀ ਆਫਤ ਆਈ, ਉਂਝ ਤੇ ਉਹ ਵਾਈ ਵਾਣ ਨੇ ਜ਼ਿਮੀਂਦਾਰੇ ਦੇ ਨਾਲ ਜੁੜੇ ਹੈ, ਉਹਦੇ ਵਿੱਚ ਵੀ ਉਹ ਲੋਕ ਭਲੇ ਦੇ ਪੱਖ ਦੇ ਉੱਤੇ ਉਹਨਾਂ ਦੀ ਵੀਲੌਗਿੰਗ ਔਰ ਟਿਕਟੌਕ ਉਹ ਸਭ ਜਾਣਦੇ ਨੇ। ਜਿਸ ਲਈ ਉਹ ਸਾਹਮਣੇ ਆਉਣਗੇ, ਮੈਂ ਇੱਥੇ ਪੰਡਾਲ ਦੇ ਵਿੱਚ ਉਹਨਾਂ ਦੇ ਸਭ ਤੋਂ ਜ਼ਿਆਦਾ ਫੈਨ ਵੇਖੇ ਨੇ ਔਰ ਕਈ ਲੋਕ ਉਹਨਾਂ ਨੂੰ ਲੱਭਦੇ ਸਨ। ਜਦੋਂ ਚਿਹਰਾ ਸਾਹਮਣੇ ਆਏਗਾ, ਜਿਹਨੇ ਹੜ੍ਹਾਂ ਦੇ ਵਿੱਚ ਜਿਹੜੇ ਮੁਸ਼ਕਲ ਦੇ ਵਿੱਚ ਆਏ ਹੋਏ ਲੋਕਾਂ ਨੂੰ, ਉਹਨਾਂ ਦੀ ਬਹਾਲੀ ਵਾਸਤੇ ਉਹਨਾਂ ਨੂੰ ਉਸ ਮੁਸੀਬਤ 'ਚੋਂ ਕੱਢਿਆ ਔਰ ਉਹਨਾਂ ਦੀ ਪੁੱਜ ਕੇ ਸੇਵਾ ਕੀਤੀ, ਉਹ ਨਾਂ ਹੈ ਵਕਾਰ ਭਿੰਡਰ ਦਾ। ਵਕਾਰ ਭਿੰਡਰ ਨੂੰ ਇਹ ਐਵਾਰਡ ਜਾਂਦਾ ਹੈ। ਸਾਰੀਆਂ ਅੱਛਾ, ਪੰਜਾਬੀ ਕਾਮੇਡੀਅਨ ਐਵਾਰਡ ਤੁਹਾਨੂੰ ਦੱਸ ਦਈਏ ਕਿ ਅਸੀਂ ਸਖਾਵਤ ਨਾਜ਼ ਹੋਰਾਂ ਨੂੰ ਥੋੜ੍ਹੀ ਦੇਰ ਪਹਿਲੇ ਦੇ ਚੁੱਕੇ ਹਾਂ। ਬਾਬਾ ਨਜ਼ਮੀ ਨੂੰ ਇੱਕ ਵਾਰੀ ਫੇਰ ਕਵਾਂਗੇ ਔਰ ਜ਼ਹੀਰ ਵੱਟੂ ਸਾਹਿਬ ਨੂੰ ਵੀ ਕਵਾਂਗੇ ਕਿ ਉਹ ਜ਼ਰਾ ਸਾਹਮਣੇ ਆ ਜਾਣ ਐਵਾਰਡ ਦੇਣ ਵਾਸਤੇ। ਨਹੀਂ, ਉਹ ਉਹਨਾਂ ਨੂੰ ਬਾਅਦ ਮਿਲ ਜਾਂਦਾ। ਹਾਂ,
ਸੋ ਇਹ ਅਵਾਰਡ ਜਾਂਦਾ ਹੈ, ਮੈਂ ਡਿਟੇਲ ਦੇ ਵਿੱਚ ਜਾਵਾਂ ਉਹਨਾਂ ਦੀਆਂ ਕਿਤਾਬਾਂ ਕਹਾਣੀ ਦੇ ਹਵਾਲੇ ਨਾਲ ਕਰੀ ਤੇ ਉਹ ਵੱਖਰੀਆਂ ਨੇ, ਪਰ ਸ਼ਾਇਰੀ ਦੇ ਵਿੱਚ ਜਿਹੜਾ ਅਵਾਰਡ ਜਾ ਰਿਹਾ ਹੈ ਉਹ ਇਸ ਵੇਲੇ ਮੈਂ ਸਮਝਦਾ ਕਿ ਪੂਰੇ ਪੰਜਾਬੀ ਜਗਤ ਦੇ ਵਿੱਚ ਜਿਹੜੇ ਸਭ ਤੋਂ ਜ਼ਿਆਦਾ ਜਾਣੇ ਪਛਾਣੇ ਔਰ ਬੜੇ ਸੁਰਖੇਲ ਔਰ ਬੜੇ ਗੂੜੇ ਆਪਣੀ ਬੋਲੀ ਦਾ ਮਾਣ ਤਰਾਣ ਉਹਨਾਂ ਨੇ ਇਹ ਪੂਰੀ ਜਗਤ 'ਚ ਪਹੁੰਚਾਤਾ। ਰਾਏ ਮੁਹੰਮਦ ਖਾਨ ਨਾਸਰ ਹੋਰਾਂ ਨੂੰ ਮੈਂ ਕਹਾਂਗਾ ਕਿ ਉਹ ਆਣ ਔਰ ਪੰਜਾਬੀ ਸ਼ਾਇਰੀ ਅਵਾਰਡ ਉਹਨਾਂ ਦਾ ਉਚੇਚਾ। ਵਕਾਰ ਭਿੰਡਰ ਦੇ ਬਾਰੇ ਮੈਂ ਡਿਟੇਲ 'ਚ ਦੱਸ ਬੈਠਾ, ਉਹ ਕੱਟ ਕੇ ਉਹਦੇ ਨਾਲ ਇਹ ਗੱਲ ਲਾ ਦਿੱਤੀ ਜਾਵੇ। ਲਓ ਜੀ, ਵਕਾਰ ਭਿੰਡਰ ਨੇ ਲੋਕ ਸੇਵਾ ਦਾ ਬੜਾ ਵੱਡਾ ਦਾਨ ਕੀਤਾ। ਹਾਂ, ਤੇ ਬਿਸਮਿਲ੍ਲਾ ਇੱਕ ਵਾਰੀ ਰੱਜ ਕੇ ਫਿਰ ਤਾੜੀਆਂ ਕਿ ਇਹਨਾਂ ਨੇ ਹੜ੍ਹ ਵਿੱਚ ਫਸੇ ਹੋਏ ਲੋਕਾਂ ਦੀ ਬਹਾਲੀ ਵਾਸਤੇ ਬਹੁਤ ਤਨ ਮਨ ਮਤਲਬ ਲਾ ਦਿੱਤਾ। ਔਰ ਫਿਰ ਹੈ ਕਿ ਵਾਈ ਵਾਂਡ ਵੀ ਨੇ ਬਹੁਤ ਪੰਜਾਬੀ ਦੀ ਗੱਲ ਇਹਨਾਂ ਨੇ ਕੀਤੀ ਹੈ, ਨਾਲ ਨਾਲ ਲੋਕ ਸੇਵਾ ਦਾ ਕੰਮ ਵੀ ਕੀਤਾ ਹੈ। ਵਕਾਰ ਭਿੰਡਰ ਸਾਰਾ ਵਾਸਤੇ ਰਜਵੀਆਂ ਤਾੜੀਆਂ ਜੀ। ਤੇ ਹਾਂ, ਜਿਵੇਂ ਆਖਿਆ ਕਿ ਇਹਨਾਂ ਦੀਆਂ ਕਿਤਾਬਾਂ 5-6 ਕਿਤਾਬਾਂ ਉਹਦੇ ਨਾਲ ਨਾਲ ਪੂਰੀ ਜਗਤ ਦੇ ਵਿੱਚ ਜਿਹੜੀ ਇਸ ਵੇਲੇ ਸਭ ਤੋਂ ਜ਼ਿਆਦਾ ਜਿਨ੍ਹਾਂ ਪੰਜਾਬੀ ਸੁਖਨ ਦਾ ਨਾਂ ਉੱਚਾ ਕੀਤਾ ਹੈ ਉਹ ਸਾਡੇ ਮਾਣਯੋਗ ਪੰਜਾਬ ਦੇ ਸੁਰਖੇਲ ਸ਼ਾਇਰ ਜਨਾਬ ਰਾਏ ਮੁਹੰਮਦ ਖਾਨ ਨਾਸਰ। ਮੈਂ ਬਾਬਾ ਨਜਮੀ ਹੋਰਾਂ ਨੂੰ ਕਹਾਂਗਾ ਔਰ ਡਾਕਟਰ ਜ਼ਹੀਰ ਵੱਟੂ ਹੋਰਾਂ ਨੂੰ ਕਹਾਂਗਾ ਕਿ ਉਹ ਅਵਾਰਡ ਉਹਨਾਂ ਨੂੰ ਦੇਣ। ਸਗੀਰ ਤਬਸਮ ਸਾਹਿਬ ਕਿਧਰੇ ਨੇੜੇ ਨੇ, ਉਹ ਇਸ ਤੋਂ ਬਾਅਦ ਅਗਲਾ ਅਵਾਰਡ ਦੀਪ ਜੀ ਨੂੰ। ਹਾਂ, ਸਗੀਰ ਤਬਸਮ ਸਾਹਿਬ, ਸਗੀਰ ਤਬਸਮ ਵੀ ਨਾਲ ਆ ਗਏ। ਹਾਂਜੀ, ਫਿਰ ਤਾੜੀ ਮਾਰ ਲਈ। ਤਾੜੀ ਜੀ ਰੱਜ ਕੇ ਮਾਰੋ ਜੀ। ਸਾਨੂੰ ਮਾਣ ਹੈ ਕਿ ਅਸੀਂ ਇਹ ਪੰਜਾਬੀ ਕਾਨਫਰੰਸ ਰਾਏ ਮੁਹੰਮਦ ਖਾਨ ਨਾਸਰ ਹੋਰਾਂ ਨੂੰ ਸ਼ਾਇਰੀ ਦਾ ਅਵਾਰਡ ਦੇ ਰਹੀ। ਹਾਂ ਹਾਂ, ਰਾਏ ਸਾਹਿਬ ਮੈਂ ਚਾਹਾਂਗਾ ਕਿ ਤੁਸੀਂ ਜ਼ਰਾ ਠਹਿਰੋ ਤੇ ਤੁਹਾਡੇ ਹੱਥੋਂ ਅਸੀਂ ਇੱਕ ਅਵਾਰਡ ਵੀ ਦਵਾਈਏ। ਤੇ ਹਾਂ, ਪੰਜਾਬੀ ਲੇਖਕ ਅਵਾਰਡ ਇਹ ਬਹੁਤ ਵੱਡਾ ਅਵਾਰਡ ਹੈ। ਅਸੀਂ ਸਾਰੇ ਅਵਾਰਡ ਉਸੇ ਕਦਰ ਦੇ ਨੇ, ਉਸੇ ਉਪਜ ਦੇ ਨੇ, ਪਰ ਇਹ ਅਵਾਰਡ ਜਿਹੜਾ ਹੈ ਇਹ ਹਮੀਦ ਰਾਜ਼ੀ ਸਾਹਿਬ ਨੂੰ ਜਾ ਰਿਹਾ ਹੈ। ਹਮੀਦ ਰਾਜ਼ੀ ਸਾਹਿਬ ਦਾ ਬਹੁਤ ਵੱਡਾ ਕੰਮ ਹੈ ਤਰਜਮੇ ਦੇ ਵਿੱਚ, ਸਫ਼ਰਨਾਮਿਆਂ ਦੇ ਵਿੱਚ, ਨਾਵਲਸ ਦੇ ਵਿੱਚ। ਸੋ ਪੰਜਾਬੀ ਨੂੰ ਔਰ ਦੁਨੀਆ ਦੀ ਵੱਡੇ ਜਿਹੜਾ ਸੁਖਨ ਹੈ ਉਸ ਨੂੰ ਪੰਜਾਬੀ ਵਿੱਚ ਨੋਬਲ ਲੌਰੀਏਟ ਜਿਹੜੇ ਰਾਈਟਰਸ ਨੇ ਉਹਨਾਂ ਨੂੰ ਇਹਨਾਂ ਨੇ ਪੰਜਾਬੀ ਦੇ ਵਿੱਚ ਕੀਤਾ। ਫਿਰ ਜਿੰਨੇ ਸਫ਼ਰਨਾਮੇ ਔਰ ਇਹ ਮੇਰਾ ਖਿਆਲ ਲੇਟ 80s ਤੋਂ ਇਹਨਾਂ ਦੀਆਂ ਲਿਖਤਾਂ ਕਿਤਾਬਾਂ ਸਾਹਮਣੇ ਆਈਆਂ। ਉਸ ਤੋਂ ਬਾਅਦ ਅੱਜ ਤੱਕ ਇਹਨਾਂ ਦਾ ਸਫ਼ਰ, ਰੇਲਵੇ ਦੇ ਬਹੁਤ ਵੱਡੇ ਅਫਸਰ ਦੇ ਤੌਰ ਤੇ ਇਹ ਰਿਟਾਇਰ ਹੋਏ ਨੇ। ਅੱਜ ਕੱਲ੍ਹ ਮੁਹਤਸਬ ਨੇ, ਜੱਜ ਨੇ, ਮੁਹਤਸਬ ਪੰਜਾਬ ਨੇ, ਤੇ ਨਾਲ ਨਾਲ ਇਹਨਾਂ ਦਾ ਜਿਹੜਾ ਕੰਮ ਹੈ ਖਾਸ ਤੌਰ ਤੇ ਪੰਜਾਬੀ ਲਿਖਤ ਦਾ ਉਹ ਮਾਣਯੋਗ ਹੈ। ਤੇ ਇਹਨਾਂ ਦੇ ਇਸ ਲੰਮੇ ਕੰਮ ਦੇ ਉੱਤੇ ਬਹੁਤ ਵੱਡੀਆਂ ਲਿਖਤਾਂ ਪੰਜਾਬੀ ਸੁਖਨ ਨੂੰ, ਪੰਜਾਬੀ ਲੁਕਾਈ ਵਾਸਤੇ ਦਾਨ ਕਰਨ ਤੇ ਇਹ ਇੰਟਰਨੈਸ਼ਨਲ ਕਾਨਫਰੰਸ ਇਹਨਾਂ ਨੂੰ ਪੰਜਾਬੀ ਲੇਖਕ ਅਵਾਰਡ ਜਿਹੜੇ ਉਸ ਤੋਂ ਨਵਾਜ਼ ਰਹੀ ਹੈ। ਮੈਂ ਰਾਏ ਮੁਹੰਮਦ ਖਾਨ ਨਾਸਰ ਜੀ ਹੋਰਾਂ ਨੂੰ ਕਹਾਂਗਾ ਔਰ ਕਿ ਇਹ ਅਵਾਰਡ ਇਕਬਾਲ ਕੈਸਰ ਜੀ ਤੁਸੀਂ ਆਇਓ ਜ਼ਰਾ, ਇਹ ਅਵਾਰਡ ਉਹਨਾਂ ਨੂੰ ਅਸੀਂ ਦਈਏ। ਸਈਦਾ ਦੀਪ ਜੀ ਹੋਰਾਂ ਨੂੰ ਵੀ ਕਹਾਂਗੇ ਕਿ ਉਹ ਵੀ ਨਾਲ ਰਲਣ। ਬਿਸਮਿਲ੍ਲਾ, ਉਹ ਵੀ ਆ ਜਾਂਦੇ ਨਾਲ। ਦੀਪ ਜੀ ਮੈਂ ਅਫਜ਼ਲ ਸਾਹਿਬ ਸਾਹਿਬ ਨੂੰ ਵੀ ਕਹਾਂਗਾ ਕਿ ਉਹ ਵੀ ਨਾਲ ਰਲ ਜਾਣ। ਔਰ ਇਸ ਤੋਂ ਬਾਅਦ ਅਫਜ਼ਲ ਸਾਹਿਬ ਨੂੰ ਦੁਬਾਰਾ ਨਾ ਕਹਿਣਾ। ਮੈਂ ਅਫਜ਼ਲ ਸੈਰ ਸਾਹਿਬ ਨੂੰ ਕਹਾਂਗਾ ਕਿ ਹੁਣ ਕਿਸੇ ਅਵਾਰਡ 'ਚ ਨਾ ਆਵਣ। ਹੁਣ ਹਾਂ, ਇਕਬਾਲ ਕੈਸਰ ਜੀ ਕਿੱਥੇ ਨੇ? ਫੇਰ ਆਓ ਜ਼ਰਾ। ਤੁਸੀਂ ਤੁਹਾਡੀਆਂ ਇੰਨੀਆਂ ਲਿਸ਼ਕਾਂ ਨੇ, ਇੰਨੀਆਂ ਲਿਖਤਾਂ ਨੇ, ਤੇ ਤੁਸੀਂ ਐਵੇਂ ਨਿਕਲ ਜਾਂਦੇ ਹੋ।
ਤੁਹਾਡਾ ਬੜੇ ਲੋੜ ਹੈ ਸਾਨੂੰ। ਅਗਲਾ ਐਵਾਰਡ ਪੰਜਾਬੀ ਸਮਾਜ ਸੇਵਾ ਐਵਾਰਡ, ਲੋਕਾਈ ਦੀ ਸੇਵਾ, ਜਮਹੂਰੀ ਤੋਂ ਲੈ ਕੇ ਇਨਸਾਨੀ ਹੱਕਾਂ ਦੇ ਉੱਤੇ ਪਿਛਲੇ 40 ਸਾਲ ਤੋਂ ਇਹਨਾਂ ਨੇ ਪਹਿਰਾ ਦਿੱਤਾ। ਬਹੁਤ ਵੱਡਾ ਇਹਨਾਂ ਦਾ ਕੰਟਰੀਬਿਊਸ਼ਨ ਹੈ ਕਿ ਜਿੱਥੇ ਜਿੱਥੇ ਵੀ ਇਨਸਾਨੀ ਹੱਕਾਂ ਦੀ ਗੱਲ, ਔਰਤਾਂ ਦੇ ਹੱਕਾਂ ਦੀ ਗੱਲ, ਪੰਜਾਬ ਦੇ ਹੱਕਾਂ ਦੀ ਗੱਲ ਹੋਈ ਹੋਵੇ, ਔਰ ਉੱਥੇ ਉਹਨਾਂ ਦੀ ਸੇਵਾ ਲਈ, ਉਹਨਾਂ ਦੇ ਹਕੂਕ ਵਾਸਤੇ ਇਹਨਾਂ ਦੀ ਲੰਬੀ ਜਦੋਜਹਿਦ ਹੈ। ਸਰਕਾਰ ਵੱਲੋਂ ਵੀ ਇਹਨਾਂ ਨੂੰ ਅਵਾਰਡਸ ਮਿਲੇ ਨੇ, ਲੇਕਿਨ ਸਾਨੂੰ ਮਾਣ ਹੈ ਕਿ ਅਸੀਂ ਤੀਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਇਹਨਾਂ ਦੀ ਲੰਮੀ ਸਮਾਜ ਸੇਵਾ ਦੇ ਨਤੀਜੇ 'ਚ ਅਸੀਂ ਇਹਨਾਂ ਨੂੰ ਪੰਜਾਬੀ ਸਮਾਜ ਸੇਵਾ ਅਵਾਰਡ ਦੇ ਰਹੇ ਹਾਂ। ਸ਼ਹੀਦਾ ਦੀਪ ਸ਼ਹੀਦਾ ਜੀ ਹੋਰਾਂ ਨੂੰ, ਔਰ ਮੈਂ ਇਕਬਾਲ ਕੈਸਰ ਹੋਰਾਂ ਨੂੰ ਕਹਾਂਗਾ, ਔਰ ਨਾਲ ਮੈਂ ਇਕਰਾ ਪ੍ਰੀਤ ਨੂੰ ਵੀ ਕਹਾਂਗਾ ਕਿ ਉਹ ਵੀ ਆਉਣ ਔਰ ਇਹ ਨਾਲ ਜੁੜਨ, ਕਿਉਂਕਿ ਇਹ ਵੀ ਉਹਨਾਂ ਦੀ ਅੱਗੋਂ ਦੀਵੇ ਨਾਲ ਦੀਵਾ ਬਲੇਗਾ ਲਾ ਲਈ ਹੁਣ, ਤੇ ਇਹ ਕੰਟੀਨਿਊਟੀ ਬਣੇਗੀ। ਇਹ ਅਹਿਮਦ ਰਜ਼ਾ ਵੀ ਨਾਲ ਜੀ। ਹਾਂ, ਹੁਣ ਮੈਂ ਅਫਜ਼ਲ ਸਾਹਿਰ ਸਾਹਿਬ ਨੂੰ ਨਹੀਂ ਕਹਿ ਸਕਦਾ। ਦੀਪ ਜੀ ਇਹ ਲਾ ਜਰਾ, ਲਵੀ ਰਜਵੀਆਂ ਤਾੜਵੀਆਂ, ਬਹੁਤ ਵਧੀਆ। ਬਹੁਤ ਅੱਛਾ, ਬਹੁਤ ਖੁਸ਼ੀ ਹੋਈ। ਤੇ ਜੱਪਾ ਸਾਹਿਬ ਚਲੇ ਗਏ। ਡਾਕਟਰ ਫੈਸਲ ਜੱਪਾ ਹੋਰਾਂ ਨੂੰ ਪੰਜਾਬੀ ਸੇਵਕ ਅਵਾਰਡ, ਜਿਹੜੇ ਪੰਜਾਬੀ ਇਲਮੀ ਅਦਬੀ ਸੇਵਾ ਹੈ ਔਰ ਪੰਜਾਬੀ ਲਹਿਰ ਦੀ ਸੇਵਾ ਹੈ ਨਾ, ਥੈਂਕ ਯੂ, ਉਹ ਅਵਾਰਡ ਜਿਹੜਾ ਹੈ ਉਹ ਜੱਪਾ ਸਾਹਿਬ ਤੱਕ ਪਹੁੰਚ ਜਾਏਗਾ। ਉਹ ਆਪਣੀ ਪੂਰੀ ਟੀਮ ਲੈ ਕੇ ਆਏ ਸਨ। ਉਹ ਜਾਮੇ ਮਮਦੀਪੁਰਾ ਡਿਗਰੀ ਕਾਲਜ ਦੇ ਉਹ ਪ੍ਰਿੰਸੀਪਲ ਨੇ ਔਰ ਪੰਜਾਬੀ ਦੇ ਡਾਕਟਰ ਨੇ। PhD ਉਹਨਾਂ ਨੇ ਕੀਤੀ ਹੈ, ਔਰ ਖ਼ਾਸ ਤੌਰ 'ਤੇ ਉਸ ਬਾਰ ਦੇ ਉੱਤੇ, ਉਹਨਾਂ ਦੇ ਮਾਮਲਿਆਂ ਦੇ ਉੱਤੇ, ਪੁਆਣੇ ਦੀਆਂ ਸੱਥਾਂ ਦੇ ਉੱਤੇ ਉਹਨਾਂ ਦਾ ਕੰਮ ਹੈ। ਤੇ ਉਹਨਾਂ ਦੀ ਲੰਮੀ ਸੇਵਾ ਹੈ, ਔਰ ਜਿੱਥੇ ਜਿੱਥੇ ਪੰਜਾਬੀ ਦੀ ਗੱਲ ਹੋਈ ਉਹਨਾਂ ਨੇ ਉਹਦੇ ਉੱਤੇ ਨਾਲ ਆਪਣੀ ਸਾਂਝ ਔਰ ਜੁੜਤ ਵਿਖਾਈ, ਤੇ ਉਸ ਦੇ ਸੇਵਾ 'ਚ ਅਸੀਂ ਪੰਜਾਬੀ ਸੇਵਕ ਅਵਾਰਡ ਉਹਨਾਂ ਨੂੰ ਦਿੱਤਾ ਹੈ, ਉਹਨਾਂ ਤੱਕ ਪਹੁੰਚ ਜਾਏਗਾ। ਤੇ ਜੀ ਡਾਰਾਂ ਵਾਲੇ ਜਿਹੜਾ ਮੇਰਾ ਨਾਨਕਿਆਂ ਦੇ ਨੇੜੇ ਦਾ ਪਿੰਡ ਹੈ, ਉਹ ਉੱਥੇ ਰਹਿ ਕੇ ਜਿਹੜੇ ਇਸ ਵੇਲੇ ਪੰਜਾਬੀ ਸੇਵਾ ਦੇ ਵਿੱਚ ਜੁਟੇ ਹੋਏ ਲੋਕ ਨੇ, ਜਿਨ੍ਹਾਂ ਨੇ ਸਿਦਕ ਦੇ ਨਾਲ ਔਰ ਸੋਸ਼ਲ ਮੀਡੀਆ ਦੇ ਉੱਤੇ ਵੀ ਔਰ ਅਮਲੀ ਤੌਰ ਦੇ ਉੱਤੇ ਵੀ ਜਿੱਥੇ ਜਿੱਥੇ ਪੰਜਾਬ ਔਰ ਪੰਜਾਬੀ ਦੀ ਗੱਲ ਹੋਈ, ਉਹਨਾਂ ਨੇ ਉਹਦੇ ਉੱਤੇ ਪਹਿਰਾ ਦਿੱਤਾ, ਨਾਲ ਖੜੇ ਹੋਏ। ਸੈਫ ਅਲੀ ਚੀਮਾ, ਉਹਨਾਂ ਨੂੰ ਪੰਜਾਬੀ ਸੇਵਕ ਅਵਾਰਡ ਦਿੱਤਾ ਜਾ ਰਿਹਾ। ਜੀ ਮੈਂ ਆਪਣਾ ਅਵਾਰਡ ਡੈਡੀਕੇਟ ਕਰਨਾ ਚਾਹੁੰਦਾ ਵਾਂ ਪ੍ਰੋਫੈਸਰ ਸਲੀਮ ਜ਼ਿਆ ਸਟੇਜ ਤੇ ਆਉਣ, ਲਿਆਸ ਸੰਜਮ ਸਾਹਿਬ ਸਾਡੇ ਲਾਹੌਰ ਤੋਂ ਦੋਸਤ, ਬਾਬਰ ਢਿੱਲੂ, ਇਮਤਿਆਜ਼ ਕੈਦ, ਸ਼ਹਜ਼ਾਦ ਸਦੀਕ, ਸ਼ਹਜ਼ਾਦ ਜੋਈਆ, ਨਾਸਰ ਢਿੱਲੂ ਸਾਹਿਬ। ਲੈ ਵੀ ਡੈਡੀਕੇਸ਼ਨ ਤੇ ਇੰਨੀ ਹੋ ਗਈ ਹੈ ਕਿ ਹੁਣ ਮੈਨੂੰ ਲੱਗਦਾ ਇਹ ਅਵਾਰਡ ਵੰਡਿਆ ਗਿਆ ਜੇ। ਕੋਈ ਰਹਿੰਦਾ ਤਾਂ ਨਹੀਂ, ਹੁਣ ਆਖਰੀ ਰਹਿ ਗਏ। ਲਓ ਜੀ, ਮੈਨੂੰ ਲੱਗਦਾ ਹੁਣ ਆਖਰੀ, ਮੇਰਾ ਮੋਬਾਈਲ ਕਿੱਥੇ ਹੈ? ਹਾਂ ਨਹੀਂ, ਹਾਂ, ਪੰਜਾਬੀ ਪਬਲਿਸ਼ਰ ਅਵਾਰਡ। ਪੰਜਾਬੀ ਦੇ ਹਵਾਲੇ ਨਾਲ ਪਬਲਿਸ਼ਿੰਗ ਤੁਹਾਨੂੰ ਪਤਾ ਘਾਟੇ ਦਾ ਸੌਦਾ ਹੈ, ਔਰ ਪੰਜਾਬੀ ਕਿਤਾਬ ਪੰਜਾਬੀ ਜ਼ਰੀਆ ਤਾਲੀਮ ਨਾ ਹੋਣ ਕਰਕੇ ਬਹੁਤ ਘੱਟ ਵਿਕਦੀ ਹੈ। ਲੇਕਿਨ ਉਹਨਾਂ ਅਜੇ ਜੀਆਂ ਦੇ ਸਿਦਕ ਨੂੰ ਸਲਾਮ ਹੈ। ਹਾਂ, ਅਬਦੁਲ ਹਫੀਜ਼, ਮੈਨੂੰ ਯਾਦ ਹੈ ਕਿ 91-92 'ਚ ਜਦੋਂ ਮੈਂ ਲਾਹੌਰ ਆਇਆ, ਪੰਜਾਬੀ ਕਾਜ਼ ਨਾਲ ਜੁੜਿਆ, ਰਵੇਲ ਰਸਾਲਾ, ਸਵੇਰ ਇੰਟਰਨੈਸ਼ਨਲ ਹੋਵੇ, ਭੁਲੇਖਾ ਹੋਵੇ, ਉਸ ਤੋਂ ਬਾਅਦ ਜਿੰਨੇ ਵੀ ਪੰਜਾਬੀ ਦੇ ਰਸਾਲੇ ਕਿਤਾਬਾਂ, ਉਹਦੇ ਵਿੱਚੋਂ ਮੈਂ ਸਮਝਣਾ ਕਿ ਕੋਈ 40% ਜਿੰਨੀਆਂ ਕਿਤਾਬਾਂ ਛਪੀਆਂ ਨੇ ਉਹ
ਉਹ ਟਾਈਪ ਵੀ ਉਹਨੇ ਕੀਤੀਆਂ ਨੇ, ਉਸ ਦੇ ਛਪਣ ਦੇ ਵਿੱਚ ਵੀ ਬਹੁਤ ਵੱਡਾ ਕੰਟਰੀਬਿਊਸ਼ਨ ਹੈ। ਸੁਲੇਖ ਪਬਲੀਕੇਸ਼ਨ ਦੀਆਂ ਬਹੁਤ ਸਾਰੀਆਂ ਕਿਤਾਬਾਂ ਸਾਹਮਣੇ ਆਈਆਂ। ਸੋ ਅਬਦੁਲ ਹਫੀਜ਼ ਜੋ ਸੁਲੇਖ ਪਬਲਿਸ਼ਰਸ ਦੇ ਮਾਲਕ ਨੇ, ਉਹਨਾਂ ਨੂੰ ਪੰਜਾਬੀ ਪਬਲਿਸ਼ਰ ਅਵਾਰਡ ਦਿੱਤਾ ਜਾ ਰਿਹਾ ਜੀ। ਔਰ ਇਹ ਅਵਾਰਡ ਵਸੂਲ ਕਰਨਗੇ ਡਾਕਟਰ ਜ਼ਹੀਰ ਵੱਟੂ। ਸਫਰਨੋਸ਼ ਪੰਜਾਬੀ ਦੇ ਦੋਸਤ ਆ ਕੇ ਇਹ ਅਵਾਰਡ ਸਾਨੂੰ ਉਹ ਦੇਣ, ਤਾਂ ਜੇ ਅਗਲੇ 2 ਆਖਰੀ ਅਵਾਰਡ ਅਸੀਂ ਅਨਾਉਂਸ ਕਰੀਏ ਤੇ ਮੁਕਾਈਏ। ਇੱਧਰ ਆ ਮੈਂ ਕਾਕਾਨ ਇੱਕ ਮਿੰਟ ਸਰ, ਇੱਕ ਮਿੰਟ। ਹਾਂਜੀ, ਤੁਸੀਂ ਦੇਖ ਰਹੇ ਹੋਵੋਗੇ ਤੀਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ। ਸਵਾਲ ਤੇ ਬਣਦਾ ਹੋਏਗਾ ਕਿ ਇਹ ਸਫ਼ਰ ਕਿਦਾਂ ਤੋਂ ਸ਼ੁਰੂ ਹੋਇਆ ਉਸੇ ਅੱਜ ਇੱਥੇ ਤੱਕ ਜਿਹੜਾ ਆਪੜਾ ਹੈ। ਕੁਝ ਲੋਕ ਤੇ ਹੋਣਗੇ ਜਿਨ੍ਹਾਂ ਨੇ ਕੋਈ ਉਂਗਲ ਪਕੜ ਕੇ ਕਿਸੇ ਨੂੰ ਇਸ ਰਾਹ ਤੇ ਲਾਇਆ ਹੋਏਗਾ। ਕੋਈ ਲੋਕ ਤੇ ਹੋਣਗੇ ਜਿਨ੍ਹਾਂ ਨੇ ਰਾਹ ਦੇ ਕੰਢੇ ਸਾਫ਼ ਕੀਤੇ ਹੋਣਗੇ। ਕੋਈ ਲੋਕ ਤੇ ਹੋਣਗੇ ਜਿਨ੍ਹਾਂ ਨੇ ਸਿਰ ਤੇ ਹੱਥ ਰੱਖਾ ਹੋਏਗਾ। ਸਾਡੇ ਸਮਾਜ ਦੇ ਅੰਦਰ ਅਜਿਹੇ ਲੋਕ ਲੱਭਦੇ ਨਹੀਂ। ਜੇ ਲੱਭਦੇ ਨੇ ਤੇ ਛੇਤੀ ਹੌਸਲਾ ਹਾਰ ਜਾਂਦੇ ਨੇ, ਰਾਹ ਬਦਲ ਜਾਂਦੇ ਨੇ। ਸਿਦਕ ਸਲਾਮਤ ਨਹੀਂ ਰਹਿੰਦਾ, ਇਸ਼ਕ ਸਲਾਮਤ ਨਹੀਂ ਰਹਿੰਦਾ। ਪੰਜਾਬੀ ਪ੍ਰਚਾਰ ਦੀ ਅਗਰ ਗੱਲ ਕਰੀਏ, 2014 'ਚ ਪੰਜਾਬੀ ਪ੍ਰਚਾਰ ਦਾ ਬਣਨਾ ਔਰ ਨਾਲ ਹੀ ਪ੍ਰੈਕਟੀਕਲੀ ਪੰਜਾਬੀ ਦੀ ਸੇਵਾ ਵਾਸਤੇ ਪੰਜਾਬੀ ਪ੍ਰਚਾਰ ਦੇ ਕੰਮ, ਉਸ ਨੂੰ ਯਕੀਨਨ ਸਾਡੇ ਸਾਰੇ ਇੱਥੋਂ ਲਹਿੰਦੇ ਪੰਜਾਬ ਦੇ ਪੰਜਾਬੀ, ਪੂਰੀ ਦੁਨੀਆ ਦੇ ਪੰਜਾਬੀ ਉਹ ਜਾਣਦੇ ਨੇ। 2013 ਦੇ ਐਂਡ ਦੇ ਵਿੱਚ ਇੱਕ ਸ਼ਖਸੀਅਤ ਮੈਨੂੰ ਮਿਲੀ ਸੀ ਔਰ ਉਹਨਾਂ ਦੇ ਨਾਲ ਮੇਰੀ ਕੋਈ 1 ਘੰਟੇ ਦੀ ਮੀਟਿੰਗ ਹੋਈ ਸੀ। ਸਰਦੀਆਂ ਦੇ ਦਿਨ ਸਨ ਤੇ 2 ਕੱਪ ਚਾਹ ਦੇ ਅਸੀਂ ਪੀਤੇ ਸਨ। ਮੇਰੇ ਦਫ਼ਤਰ ਆਏ ਸਨ ਤੇ ਮੇਰੇ ਕੋਈ ਸਵਾਲ ਸਨ, ਜਿਵੇਂ ਅੱਜ ਦੇ ਕੁਝ ਨਵੇਂ ਯੂਨੀਵਰਸਿਟੀਆਂ ਦੇ ਕੁੜੀਆਂ ਮੁੰਡਿਆਂ ਦੇ ਸਵਾਲ ਹੁੰਦੇ ਨੇ। ਉਹਨਾਂ ਤੋਂ ਮੈਂ ਪੁੱਛਿਆ ਸੀ ਕਿ ਪੰਜਾਬੀ ਕਿਉਂ ਜ਼ਰੂਰੀ ਹੈ ਔਰ ਪੰਜਾਬੀ ਲਈ ਸਾਨੂੰ ਕੀ ਕੀ ਕਰਨਾ ਹੈ। ਸੋ ਉਸ ਦਿਨ ਉਹਨਾਂ ਨੇ ਜੋ ਮੇਰੇ ਕਨਸੈਪਟ ਦੀ ਕਲੈਰਿਟੀ ਸੀ, ਮੇਰੇ ਸਵਾਲਾਂ ਦੇ ਜਵਾਬ ਸਨ, ਅਗਰ ਇਹ ਸ਼ਖਸੀਅਤ ਨਾ ਮਿਲਦੀ ਤੇ ਸ਼ਾਇਦ ਅੱਜ ਮੈਂ ਪੰਜਾਬੀ ਦੀ ਇਸ ਥਾਂ ਤੇ ਨਾ ਖੜਾ ਹੁੰਦਾ। ਔਰ ਮੈਨੂੰ ਇਹ ਆਖਦੇ ਹੋਏ ਵੀ ਸ਼ਾਇਦ ਇਹ ਬੜਾ ਅਜੀਬ ਲੱਗਦਾ ਹੈ ਕਿ ਇਹ ਪੰਜਾਬੀ ਕਾਨਫਰੰਸਾਂ ਅਗਰ ਉਹ ਸ਼ਖਸੀਅਤ ਨਾ ਹੁੰਦੀ ਤੇ ਸ਼ਾਇਦ ਅਸੀਂ ਨਾ ਦੇਖ ਸਕਦੇ। ਮੇਰੀ ਮੁਰਾਦ ਹੈ ਤਾਰਿਕ ਜਟਾਲਾ ਸਾਹਿਬ ਤੋਂ। ਤਾਰਿਕ ਜਟਾਲਾ ਸਾਹਿਬ ਦੇ ਨਾਮ ਅਸੀਂ ਇਸ ਵਾਰ ਦੇ ਲਾਈਫ ਟਾਈਮ ਅਚੀਵਮੈਂਟ ਅਵਾਰਡ ਉਹਨਾਂ ਦੇ ਨਾਂ ਕੀਤਾ ਹੈ ਔਰ ਸਾਨੂੰ ਫਖਰ ਹੈ ਕਿ ਅਵਾਰਡ ਉਹਨਾਂ ਦੇ ਨਾਂ ਲੱਗ ਕੇ ਹੋਰ ਵੱਡਾ ਹੋ ਜਾਏਗਾ। ਔਰ ਸਾਰੇ ਪੰਜਾਬੀ ਸੇਵਕ ਇਹਨਾਂ ਤੋਂ ਸਿੱਖਣਗੇ ਕਿ ਸਿਦਕ ਇਹ ਹੁੰਦਾ ਹੈ, ਇਸ਼ਕ ਇਹ ਹੁੰਦਾ ਹੈ। ਜੀ ਆਇਆਂ ਨੂੰ ਤਾਰਿਕ ਸਾਹਿਬ। ਅੱਛਾ ਜੀ, ਮੈਂ ਤਾਰਿਕ ਸਾਹਿਬ ਤੋਂ ਪੁੱਛਿਆ ਸੀ ਵੀ ਤੁਹਾਨੂੰ ਅਵਾਰਡ ਫਿਰ ਕਿਹਨਾਂ ਦੇ ਹੱਥੋਂ ਦਿਵਾਈਏ, ਤੇ ਤਾਰਿਕ ਸਾਹਿਬ ਨੇ ਕੋਈ 2-3 ਨਾਂ ਨਹੀਂ ਲਏ ਸਨ, ਸਿਰਫ ਇੱਕ ਸ਼ਖਸੀਅਤ ਦਾ ਨਾਂ ਲਿਆ ਸੀ ਔਰ ਉਹ ਕਿਹਾ ਸੀ ਮੈਨੂੰ ਦੀਪ ਸੈਦਾ ਰੋਤੇ ਦੀ ਅਵਾਰਡ ਦਿਵਾਉਣਾ। ਸੋ ਦੀਪ ਸੈਦਾ ਜੀ ਆਓ, ਤੁਸੀਂ ਤਾਰਿਕ ਸਾਹਿਬ ਨੂੰ ਅਵਾਰਡ ਦਿਓ। ਬਸ ਇੱਕ ਆਖਰੀ ਅਵਾਰਡ ਰਹਿੰਦਾ। ਅੱਛਾ ਤੂੰ ਕਰ ਦੇ ਯਾਰ। ਹਾਂਜੀ, ਫਿਰ ਮਾਰ ਦਈਏ ਤਾੜੀ। ਕਹਦੇ ਯਾਰ, ਮੈਨੂੰ ਭੁੱਲ ਜਾਣਾ। ਜੀ ਦੋਸਤੋ, 올 ਡਰਾਵੀਅਨ ਯੂਨੀਅਨ ਵੱਲੋਂ ਅਹਿਮਦ ਰਜ਼ਾ ਵੱਟੂ ਸਾਹਿਬ ਨੂੰ ਔਰ ਉਹਨਾਂ ਦੀ ਟੀਮ ਨੂੰ ਇੱਕ ਸ਼ੀਲਡ ਪੇਸ਼ ਕੀਤੀ ਜਾਂਦੀ। ਸਾਜਿਦ ਗੁਰਾਇਆ ਸਾਹਿਬ ਸਟੇਜ ਤੇ ਆ ਜਾਣ, ਉਹਨਾਂ ਦੇ ਸਾਥੀ ਮਜ਼ਹਰ ਬਰਲਾਸ ਸਾਹਿਬ ਅਗਰ ਮੌਜੂਦ ਨੇ ਕਾਈਂਡਲੀ ਉਹ ਵੀ ਸਟੇਜ ਤੇ ਆ ਜਾਣ। ਸਲਮਾਨ ਗਨੀ ਸਾਹਿਬ ਔਰ ਸਾਈ ਸਾਹਿਬ ਕਾਈਂਡਲੀ ਤੁਸੀਂ ਵੀ ਆ ਜਾਓ ਔਰ ਕੁਇਕਲੀ ਇਹ ਸ਼ਗਨ ਵੀ ਕਰ ਲਈਏ, ਫਿਰ ਅਸੀਂ ਪ੍ਰੋਗਰਾਮ ਨੂੰ
ਇੱਕ ਹੋਰ ਪੜਾਅ ਲੈ ਕੇ ਜਾਣਾ। ਇਹ ਚੀਜ਼ਾਂ ਤੇ ਪਹਿਲੇ ਅਸੀਂ ਨਿਬੇੜ ਚੁੱਕੇ ਸਾਂ, ਲੇਕਿਨ ਇਹ ਕਿ ਇਹ ਹੁਣ ਇੱਕ ਹੋਰ ਸ਼ਗਨ ਅਸੀਂ ਚਾਹੁੰਦੇ ਹਾਂ ਕਿ ਜ਼ਰਾ ਜਲਦੀ ਜਲਦੀ ਹੋ ਜਾਏ, ਕਿਉਂਕਿ ਸਾਡਾ ਇੱਕ ਅਵਾਰਡ ਰਹਿੰਦਾ ਹੈ ਤੇ ਉਸ ਤੋਂ ਬਾਅਦ ਅਸੀਂ ਅੱਗੇ ਵਧਣਾ ਹੈ। ਸਭ ਦੋਸਤ ਇੱਥੇ ਜਿਹੜਾ ਕੜਮਾਸ ਜਿਹਾ ਨਾ ਉਹ ਉਸ ਤੇ ਖਤਮ ਕਰਨ। ਬਹੁਤ ਬਹੁਤ ਸ਼ੁਕਰੀਆ, ਥੈਂਕ ਯੂ ਸਭ ਦੋਸਤਾਂ ਦਾ, ਮਿਹਰਬਾਨੀ। ਲਓ ਜੀ, ਰਸਤਾ ਦੇ ਦਿਓ, ਸਾਡੇ ਜਿਹੜੇ ਮਹਿਮਾਨ ਨੇ ਇਹ ਆਪਣੀ ਆਪਣੀਆਂ ਨਸ਼ਿਸਤਾਂ ਤੇ ਪਹੁੰਚ ਜਾਣ। ਬਲਕਿ ਇਹ ਜਿਹੜੇ ਅੱਗੇ ਖੜੇ ਨੇ, ਵੇ ਮੇਰਿਆ ਟਿਕਟੋਕਰਾ, ਵੇ ਸੋਹਣਿਆ, ਪਲੀਜ਼ ਜ਼ਰਾ ਇੱਥੋਂ ਘਟਾਓ। ਗੁੱਸਾ ਕਰਨਾ ਹੈ ਮੈਨੂੰ ਪਤਾ, ਇਸ ਤੋਂ ਇਲਾਵਾ ਹੋਣਾ ਵੀ ਕੀ ਤੇਰੇ ਕੋਲ, ਗੁੱਸਾ ਹੀ ਕਰ ਲੇਗਾ ਵੱਧ ਤੋਂ ਵੱਧ। ਔਰ ਇਹ ਕਰਦੇ ਰਹਿਣਾ ਚਾਹੀਦਾ। ਬੈਠ ਜਾਓ ਜੀ। ਅਸੀਂ ਮੈਂ ਅਗਲਾ ਅਵਾਰਡ ਦੇਣ ਵਾਸਤੇ ਬਾਬਾ ਨਜਮੀ ਹੋਰਾਂ ਨੂੰ, ਰਾਏ ਮੁਹੰਮਦ ਖਾਨ ਨਾਸਰ ਹੋਰਾਂ ਨੂੰ ਔਰ ਡਾਕਟਰ ਆਸਮ ਚੌਧਰੀ ਡਾਇਰੈਕਟਰ ਪਿਲਾਕ, ਉਹਨਾਂ ਨੂੰ ਸ਼ਫਾਤ ਅਬਾਸ ਬਲੋਚ ਡਿਪਟੀ ਡਾਇਰੈਕਟਰ ਪਿਲਾਕ ਆਰਟ ਐਂਡ ਕਲਚਰ, ਔਰ ਇਹਨਾਂ ਨੂੰ ਕਹਾਂਗਾ ਕਿ ਇਹ ਆ ਜਾਣ, ਕਿਉਂਕਿ ਅਗਲਾ ਲਾਈਫ ਟਾਈਮ ਅਚੀਵਮੈਂਟ ਅਹਿਮਦ ਰਜ਼ਾ ਪੰਜਾਬੀ ਹੋਰਾਂ ਨੂੰ ਵੀ ਕਹਾਂਗੇ ਕਿ ਉਹ ਵੀ ਆ ਜਾਣ, ਬਾਬਾ ਨਜਮੀ ਹੋਰੀ ਵੀ ਆ ਜਾਣ, ਕਿਉਂਕਿ ਅਗਲਾ ਜਿਹੜਾ ਅਵਾਰਡ ਹੈ ਆਖਰੀ ਅੱਜ ਦੀ ਨਸ਼ਿਸਤ 'ਚ ਆਖਰੀ ਜਾਂ ਪਹਿਲਾ ਸਮਝ ਕੇ ਅਸੀਂ ਇਹ ਅਵਾਰਡ ਦੇ ਰਹੇ ਹਾਂ। ਆ ਜਾਓ ਸਭ, ਜ਼ਰਾ ਮਹਿਮਾਨ ਆ ਜਾਣ। ਬਾਬਾ ਜੀ ਆ ਗਏ ਨੇ, ਹਾਂਜੀ। ਡਾਕਟਰ ਆਸਮ ਚੌਧਰੀ ਤੱਕ ਅਗਰ ਮੇਰੀ ਆਵਾਜ਼ ਜਾ ਰਹੀ, ਹਾਂ, ਡਾਇਰੈਕਟਰ ਪਿਲਾਕ ਨੇ ਵੀ ਪੰਜਾਬੀ ਦੇ ਉੱਤੇ, ਇਹਨਾਂ ਦੀ ਵੀ PhD ਹੈ। ਤੇ ਬਿਸਮਿਲ੍ਲਾ ਦੋਸਤੋ, ਤੁਹਾਡੀ ਖਾਮੋਸ਼ੀ ਚਾਹੀਦੀ ਹੈ। ਜੇ ਮੇਰੀ ਆਵਾਜ਼ ਸਭ ਤੱਕ ਜਾ ਰਹੀ ਹੈ ਤੇ ਇਹ ਚਾਹਾਂਗੇ ਕਿ ਖਾਮੋਸ਼ ਹੋ ਜਾਣ, ਸੁਣਨ। ਵਾਰਿਸ ਸ਼ਾਹ ਉਹ ਸਦਾ ਹੀ ਜੀਵਦੇ ਨੇ ਜਿਨ੍ਹਾਂ ਕੀਤੀਆਂ ਨੇਕ ਕਮਾਈਆਂ ਨਹੀਂ। ਸਾਡੇ ਅੱਜ ਦੇ ਤੀਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਵੱਲੋਂ ਲਾਈਫ ਟਾਈਮ ਅਚੀਵਮੈਂਟ ਅਵਾਰਡ ਜਿਸ ਹਸਤੀ ਨੂੰ, ਜਿਸ ਮਿੱਤਰ ਪਿਆਰੇ ਨੂੰ ਜਾ ਰਿਹਾ ਹੈ, ਉਹ ਬੜੇ ਪ੍ਰਸਿੱਧ ਸ਼ਾਇਰ ਨੇ, ਖੋਜਕਾਰ ਨੇ, ਪਾਰਖ ਨੇ, ਕਹਾਣੀਕਾਰ ਨੇ, ਫਿਲਮ ਰਾਈਟਰ ਨੇ, ਡਰਾਮਾ ਰਾਈਟਰ ਨੇ, ਡਾਇਰੈਕਟਰ ਪਿਲਾਕ ਪੰਜਾਬ ਇੰਸਟੀਚਿਊਟ ਆਫ ਲੈਂਗੁਏਜ ਆਰਟ ਐਂਡ ਕਲਚਰ, ਪਿਛਲੇ 20 ਸਾਲ ਤੇ ਇੱਥੇ ਪੰਜਾਬੀ ਆਰਟ ਲਿਟਰੇਚਰ ਔਰ ਕਲਚਰ ਦੀ ਸੇਵਾ ਤੇ ਲੱਗੇ ਹੋਏ ਨੇ। ਫਿਲਮ ਲੈਜੈਂਡ ਆਫ ਮੌਲਾ ਜੱਟ ਤੁਸੀਂ ਵੇਖੀ ਹੋਣੀ ਸਾਰਿਆਂ ਨੇ, ਉਹਦੇ ਵਿੱਚ ਗਾਣਾ ਤੁਸੀਂ ਇਹਨਾਂ ਦਾ ਵੀ ਸੁਣਿਆ, ਉਹਦੇ ਵਿੱਚ ਸਕ੍ਰਿਪਟ ਦੇ ਵਿੱਚ ਵੀ ਇਹਨਾਂ ਦਾ ਕੰਮ, ਚੰਨ ਪਿੱਛੇ ਲੁਕੀ ਹੋਈ ਰਾਤ ਰਹਿ ਜਾਣੀ ਹੈ, ਇਹ ਉਹਨਾਂ ਦਾ ਲਿਖਿਆ ਹੋਇਆ ਗੀਤ ਹੈ। PhD ਉਹਨਾਂ ਨੇ ਮਾਧੋ ਲਾਲ ਹੁਸੈਨ ਸ਼ਾਹ ਹੁਸੈਨ ਦੇ ਉੱਤੇ ਉਹਨਾਂ ਦੀ ਕੀਤੀ ਹੈ, ਔਰ ਪੋਸਟ ਡਾਕਟਰੇਟ ਪੰਜਾਬ ਯੂਨੀਵਰਸਿਟੀ ਤੋਂ ਪੰਜਾਬੀ ਲਿੰਗੁਇਸਟਿਕ ਪੋਲਿਸੀ, ਜਿਹੜੀ ਕਿ ਮਤਲਬ ਪਹਿਲੀ ਵਾਰੀ ਇਸ ਨੋਈਅਤ ਦਾ ਕੰਮ ਹੋਇਆ, ਤੇ ਐਡੀਟਰ ਤ੍ਰਿੰਜਣ ਨੇ। ਸੋ 16 ਤੋਂ ਵੱਧ ਇਹਨਾਂ ਦੀਆਂ ਖੋਜ ਤੋਂ ਲੈ ਕੇ ਸ਼ਾਇਰੀ ਤੋਂ ਲਿਖਤਾਂ ਦੀਆਂ ਕਿਤਾਬਾਂ ਨੇ। ਸੋ ਇਸ ਵੇਲੇ ਸਮਝਣਾ ਕਿ ਇਹਨਾਂ ਦੀਆਂ ਪੰਜਾਬੀ ਵਾਸਤੇ, ਪੰਜਾਬੀ ਸ਼ਾਇਰੀ ਵਾਸਤੇ, ਲਿਟਰੇਚਰ ਵਾਸਤੇ, ਪੰਜਾਬੀ ਬੋਲੀ ਵਾਸਤੇ ਇਹਨਾਂ ਦੀਆਂ ਖਿਦਮਾਤ ਦੇ ਸਿਲੇ 'ਚ ਇਹ ਤੀਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਜਨਾਬ ਡਾਕਟਰ ਖਾਕਾਨ ਹੈਦਰ ਗਾਜ਼ੀ ਹੋਰਾਂ ਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਦੇ ਰਹੀ ਹੈ। ਤੁਹਾਨੂੰ ਸਾਰਿਆਂ ਨੂੰ ਅਸੀਂ ਕਹਾਂਗੇ ਕਿ ਭਰਪੂਰ ਤਾੜੀਆਂ ਦੇ ਨਾਲ ਉਹਨਾਂ ਦਾ ਸਵਾਗਤ ਕਰਨ। ਔਰ ਮੈਨੂੰ ਵੀ ਕਿਹਾ ਗਿਆ ਕਿ ਮੈਂ ਵੀ ਇਹਨਾਂ ਦੇ ਨਾਲ ਸ਼ਾਮਲ ਹੋਣਾ ਹੈ। ਤੋ ਸਾਰੇ ਪ੍ਰਾਹੁਣੇ ਆ ਜਾਓ। ਬੱਟੂ ਸਾਹਿਬ ਤੁਸੀਂ ਵੀ ਆ ਜਾਓ। ਇਹਨਾਂ ਨੇ ਅਵਾਰਡ ਅਸੀਂ ਡਾਕਟਰ ਖਾਕਾਨ ਹੈਦਰ ਗਾਜ਼ੀ ਹੋਰਾਂ ਨੂੰ ਦਈਏ।
सर बहुत शुक्रिया वटू साहब और जिन्होंने एडा वड्डा मेला सजाया। मैं सिर्फ सब का शुक्रिया अदा करन दे नाल ये अवार्ड अपनी निक्की भैन एनुल हैदर के नाम करना चाहना और उन्होंने डेडिकेट करना। ਉਹਦੀ ਪ੍ਰੇਰਨਾ ਨਾਲ ਮੈਂ ਇਹ ਸਾਰਾ ਕੁਝ ਕੀਤਾ ਜੀ। ਜਿਉਂਦੇ ਵਾਸਤੇ ਰਹੋ। ਇਹਨੂੰ ਕਹਿੰਦੇ ਨੇ ਪੰਜਾਬੀ ਪੁੱਤਰ, ਇਹਨੂੰ ਕਹਿੰਦੇ ਨੇ ਪੰਜਾਬੀ ਹੋਣਾ। ਨਿੱਕੀ ਭੈਣ ਨੂੰ ਅਵਾਰਡ ਜਿਹੜਾ ਹੈ ਨਾਵੇਂ ਲਾਣਾ, ਇਹਨੂੰ ਕਹਿੰਦੇ ਨੇ ਪੰਜਾਬੀ ਹੋਣਾ। ਇਸ ਗੱਲ ਦੀ ਤਾਲੀ ਜ਼ਰੂਰ ਵਜਾ ਦੇਣਾ। ਪੰਜਾਬੀ ਬੋਲੀ ਦਾ ਬਹੁਤ ਸੋਹਣਾ ਵਧਾ ਕਰਨ ਵਾਲੇ ਪੰਜਾਬੀ ਕਲਚਰ ਦੀ ਚਲਦੀ ਫਿਰਦੀ ਤਸਵੀਰ। ਸ਼ੇਖੂਪੁਰਾ ਦੇ ਅੰਦਰ ਤੁਸੀਂ ਅਕਸਰ ਦੇਖਿਆ ਹੋਗਾ ਕਿ ਬੰਦਾ ਜਾਨਵਰਾਂ ਦੇ ਨਾਲ ਬਹੁਤ ਤੁਹਾਨੂੰ ਪਿਆਰ ਕਰਦਾ ਨਜ਼ਰ ਆਉਂਦਾ ਹੈ। ਤੇ ਮੇਰੇ ਵੇਖੜੇ ਪੰਜਾਬੀ ਹੁੰਦਾ ਹੀ ਹੋਏ ਜਿਹੜਾ ਇਨਸਾਨਾਂ ਨਾਲ ਤਾਂ ਪਿਆਰ ਕਰਦਾ ਵੀ ਹੈ, ਜਾਨਵਰਾਂ ਦੇ ਨਾਲ ਵੀ ਪਿਆਰ ਕਰਦਾ ਹੈ। ਬਹੁਤ ਵਾਇਰਲ ਸੋਸ਼ਲ ਮੀਡੀਆ ਤੇ ਫੇਸਬੁੱਕ ਹੋਵੇ, YouTube ਹੋਵੇ, ਇੰਸਟਾਗ੍ਰਾਮ ਹੋਵੇ, ਔਰ ਬੜੇ ਭਲੇ ਜਿਹੇ ਬੰਦੇ ਨੇ, ਚੰਗੇ ਜ਼ਿਮੀਦਾਰ ਹਨ, ਖਾਂਦੇ ਪੀਂਦੇ ਸ਼ਖਸ ਹਨ। ਲੇਕਿਨ ਉਹਨਾਂ ਦੇ ਕੋਲ ਚਲੇ ਜਾਈਏ ਤਾਂ ਕਦੇ ਲੱਗਦਾ ਹੀ ਨਹੀਂ ਕਿ ਯਾਰ ਇਹ ਕੋਈ ਸੁਲਤਾਨ ਵਿਰਕ ਹੈ। ਸੁਲਤਾਨ ਵਿਰਕ ਉਹ ਸਾਡੇ ਕੋਲ ਇਸ ਟਾਈਮ ਬੈਠੇ ਨੇ। ਔਰ ਮੈਨੂੰ ਖੁਸ਼ੀ ਹੋਈ ਕਿ ਤਿੰਨੋਂ ਦਿਨ ਸੁਲਤਾਨ ਵਿਰਕ ਸਾਹਿਬ ਉਹ ਸਪੈਸ਼ਲੀ ਇਸ ਕਾਨਫਰੰਸ ਵਾਸਤੇ ਤਸ਼ਰੀਫ ਲਿਆਂਦੇ ਰਹੇ। ਅਸੀਂ ਵੀ ਇਹਨਾਂ ਨੂੰ ਸੱਦਾ ਦੇਣ ਗਏ ਤੇ ਅੱਜ ਸਾਡੇ ਨਾਲ ਮੌਜੂਦ ਹਨ ਤੇ ਅਸੀਂ ਚਾਹਾਂਗੇ ਕਿ ਆਨਰੇਰੀ ਸ਼ੀਲਡ ਜਿਹੜੀ ਹੈ ਉਹ ਆਪਣੀ ਆ ਕੇ ਵਸੂਲ ਕਰਨ। ਜੀ ਸੁਲਤਾਨ ਵਿਰਕ ਸਾਹਿਬ ਵਾਸਤੇ ਢੇਰ ਸਾਰੀਆਂ ਤਾਲੀਆਂ ਔਰ ਉਹਨਾਂ ਨੂੰ ਸ਼ੀਲਡ ਪੇਸ਼ ਕੀਤੀ ਜਾ ਰਹੀ ਹੈ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਵੱਲੋਂ। ਇਹ ਤੀਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਹੈ। 3 ਵਰ੍ਹੇ ਹੋ ਗਏ ਨੇ ਇਸ ਕੰਮ ਨੂੰ ਟੋਰਦਿਆਂ। ਤੁਹਾਡਾ ਸਾਥ ਰਿਹਾ ਤੇ ਕਾਨਫਰੰਸ ਐਵੇਂ ਟੁਰਦੀ ਰਹੇਗੀ, ਹੋਰ ਵਧੇਗੀ, ਹੋਰ ਫੁੱਲੇਗੀ। ਬਹੁਤ ਸ਼ੁਕਰੀਆ ਵਿਰਕ ਸਾਹਿਬ। ਕਿੱਥੇ ਨੇ? ਕਿੱਥੇ ਭਲਾ ਕਿਹੜੇ ਨੇ? ਇਹ 3 ਅਵਾਰਡ ਯਾਰ ਉਹ ਕੱਢ ਲੈਣਾ ਤੂੰ, ਜਿਹੜਾ ਮੈਂ ਤੈਨੂੰ ਭਿਜਵਾਇਆ ਇਸ ਤਰ੍ਹਾਂ ਤੂੰ ਉਲਝਾ ਵੇ ਉਹਦੇ ਤੇ ਸਾਰੇ ਪਹਿਲੇ ਦੱਸ ਦਿਓ ਕਿ ਇੱਕ ਮਿੰਟ ਤੂੰ ਦੱਸ ਦੇ। ਜਿਹੜੇ NRI ਆਏ ਨੇ ਉਹਨਾਂ ਦੀਆਂ ਸ਼ੀਲਡਸ ਅਸੀਂ ਦੇਣੀਆਂ ਪੰਜਾਬੀ ਥੀਏਟਰ ਆਰਟਿਸਟ ਅਵਾਰਡ। ਹਾਂ ਜੀ ਬਲਕਿ ਕਹਿ ਦੇ ਤੇਰੇ ਸਾਹਮਣੇ ਸੀਰੀਅਸ ਆਵਾਜ਼ 'ਚ ਆ ਜਾਏਗਾ, ਰਿਕਾਰਡਿੰਗ 'ਚ ਆ ਜਾਏਗਾ। ਨਹੀਂ ਤੂੰ ਮੈਨੂੰ ਇਹਦਾ ਨਹੀਂ ਪਤਾ ਕਰਨਜੀਤ ਦਾ ਨਾ, ਤੂੰ ਇਕੱਠੇ ਕਹਿ ਦੇ। ਕਿਰਨਜੀਤ ਕੌਰ ਕੁਲਾਰ ਹੈ ਨਾ, ਗੁਰਜੀਤ ਸਿੰਘ ਸਿੱਧੂ ਕੁਮਾਰ। ਜੀ ਅੱਛਾ ਜੀ ਦੋਸਤੋ ਜ਼ਰਾ ਖਾਮੋਸ਼। ਸਾਡੇ 3 ਅਵਾਰਡ ਸਾਡੇ ਉਹਨਾਂ ਪੰਜਾਬੀ ਪਿਆਰਿਆਂ ਦੇ ਨਾਮ ਹਨ ਜਿਹੜੇ ਆਸਟ੍ਰੇਲੀਆ, ਕੈਨੇਡਾ ਔਰ ਅਮਰੀਕਾ ਤੋਂ ਇੱਥੇ ਸਾਡੇ ਕੋਲ ਆਏ। ਔਰ ਇਹ ਨਹੀਂ ਕਿ ਸਾਡੇ ਕੋਲ ਆਏ ਤੇ ਉਹਨਾਂ ਦੇ ਅਵਾਰਡ ਹਨ। ਉਹਨਾਂ ਦੀ ਇੱਕ ਸੂਝ, ਸਿਆਣਪ, ਉਹਨਾਂ ਦੀ ਗੱਲਬਾਤ, ਉਹਨਾਂ ਦਾ ਕੰਮ ਉਹ ਬਹੁਤ ਵੱਡਾ ਹੈ। ਤੇ ਮੈਂ ਸਿਰਫ ਪੁੱਛਣਾ ਚਾਹੁੰਦਾ ਕਿ ਕਿਆ ਉਹ ਲੋਕ ਇੱਥੇ ਅਵੇਲੇਬਲ ਹਨ ਜਾਂ ਕਿ ਅਸੀਂ ਬਾਕੀ ਕੰਮ ਕਰ ਲਈਏ ਤੇ ਫਿਰ ਬਾਅਦ ਵਿੱਚ ਅਵਾਰਡ ਦਈਏ। ਉਹ ਸ਼ਖਸੀਅਤਾਂ ਜਿਨ੍ਹਾਂ ਦਾ ਮੈਂ ਨਾਮ ਲੈ ਰਹੀ ਹਾਂ ਜੀ, ਇੰਦਰਜੀਤ ਸਿੰਘ ਬੈਂਸ ਹਨ ਔਰ ਪੰਜਾਬੀ ਇੰਟੈਲੈਕਚੁਅਲ ਅਵਾਰਡਸ ਹੈ ਜਾ ਰਹੀ ਹੈ ਜਸਵੰਤ ਸਿੰਘ ਗਿੱਲ ਸਾਹਿਬ ਨੂੰ, ਔਰ ਪੰਜਾਬੀ ਸਮਾਜ ਸੇਵਾ ਅਵਾਰਡ ਕਿਰਨਜੀਤ ਕੌਰ ਕੁਲਾਰ ਉਹਨਾਂ ਨੂੰ ਜਾ ਰਹੀ ਹੈ ਜਿਹੜੇ ਕਿ ਆਏ ਨੇ ਆਸਟ੍ਰੇਲੀਆ ਤੋਂ। ਮੇਰੇ ਖਿਆਲ ਦੇ ਵਿੱਚ ਇਹ ਸਾਰੇ ਲੋਕ ਬਾਹਰ ਕਿਤੇ ਉੱਥੇ ਬੈਠੇ ਆ ਤੇ ਦੁਬਾਰਾ ਫਿਰ ਆਪਾਂ ਉਹਨਾਂ ਨੂੰ ਬੁਲਾਉਂਦੇ ਆ। ਹੁਣ ਅਗਲੀ ਫਿਰ ਐਕਟੀਵਿਟੀਜ਼ ਤੇ ਚੱਲੀਏ। ਇਹ ਦੱਸ ਦਈਏ ਕਿ ਪੰਜਾਬੀ ਥੀਏਟਰ ਆਰਟਿਸਟ ਅਵਾਰਡ ਕੈਨੇਡਾ ਤੋਂ ਸਰੀ 'ਚ ਵਸਦੇ ਪੰਜਾਬੀ ਐਕਟਿਵਿਸਟ ਜਿਨ੍ਹਾਂ ਨੇ ਪੰਜਾਬੀ ਦੇ ਬਹੁਤ ਸਾਰੇ ਡਰਾਮੇ ਡਾਇਰੈਕਟ ਵੀ ਕੀਤੇ 15-16 ਔਰ ਉਸ ਤੋਂ ਜ਼ਿਆਦਾ 20-25 ਐਕਟ ਵੀ ਕੀਤੇ, ਫਿਲਮਾਂ ਪ੍ਰੋਡਿਊਸ ਕੀਤੀਆਂ, ਪਹਿਲੇ ਵੀਡੀਓਜ਼ ਬਣਾਈਆਂ ਬਹੁਤ ਜ਼ਿਆਦਾ। ਔਰ ਪੰਜਾਬੀ ਦੇ ਵਿੱਚ ਸੌਂਗ ਦੀ ਗਾਣਿਆਂ ਦੀ ਵੀਡੀਓ ਬਣਾਉਣ ਵਾਲੇ ਉਹ ਪਹਿਲੇ ਬੰਦੇ ਸਨ ਜਾਂ ਹੈ ਨੇ। ਔਰ ਉਹਨਾਂ ਨੇ ਬਹੁਤ ਕੰਮ ਕੀਤਾ ਹੈ, ਡਾਕੂਮੈਂਟਰੀਆਂ ਬਹੁਤ ਬਣਾਈਆਂ ਨੇ। ਸੋ ਪੰਜਾਬੀ ਥੀਏਟਰ ਆਰਟਿਸਟ ਅਵਾਰਡ ਇੰਦਰਜੀਤ ਸਿੰਘ ਬੈਂਸ ਹੋਰਾਂ ਨੂੰ ਇਹ ਸਾਡੀ ਕਾਨਫਰੰਸ ਵੱਲੋਂ ਮਿਲ ਰਿਹਾ। ਤੇ ਇੰਝ ਹੀ ਪੰਜਾਬੀ ਇੰਟੈਲੈਕਚੁਅਲ ਅਵਾਰਡ ਜਸਵੰਤ ਸਿੰਘ ਗਿੱਲ ਜੀ ਹੋਰਾਂ ਨੂੰ ਜਿਹੜੇ ਕਿ ਮਾਣਯੋਗ ਸਾਡੇ ਸੂਝਵਾਨ ਨੇ, ਪਾਰਖ ਨੇ ਔਰ ਉਹ ਪ੍ਰਿੰਸੀਪਲ ਰਿਟਾਇਰ ਹੋਏ, ਅੱਜ ਕੱਲ੍ਹ ਆਸਟ੍ਰੇਲੀਆ ਵਸਦੇ ਨੇ। ਲੁਧਿਆਣਾ ਕਾਲਜ ਦੇ ਮੇਰਾ ਖਿਆਲ ਗਵਰਨਮੈਂਟ ਡਿਗਰੀ ਕਾਲਜ ਦੇ
ਪ੍ਰਿੰਸੀਪਲ ਰਿਟਾਇਰ ਹੋਏ। ਸੋ ਤਵਾਰੀਖ ਦੇ ਉੱਤੇ ਉਹਨਾਂ ਦੀ ਗੂੜੀ ਨਜ਼ਰ ਹੈ, ਪੰਜਾਬ ਔਰ ਪੰਜਾਬੀਅਤ ਦੇ ਉੱਤੇ ਉਹਨਾਂ ਦਾ ਖਾਸ ਕੰਮ ਹੈ, ਔਰ ਉਹਨਾਂ ਨੇ ਬਹੁਤ ਇਹਦੇ ਉੱਤੇ ਘਾਲਣਾ ਕੀਤੀ ਉਮਰ ਦੀ। ਔਰ ਅਸੀਂ ਸਮਝਦੇ ਹਾਂ ਕਿ ਸਾਡੇ ਜਿਹੜੇ ਬਾਬੇ ਬੋੜ ਨੇ ਇਸ ਵੇਲੇ ਪੰਜਾਬੀ ਸੂਝ ਸਿਆਣਪ ਨੂੰ ਇੱਕ ਨਵੀਂ ਦਿਸ਼ਾ ਦਿੰਦੇ ਨੇ, ਉਹਦੀ ਗੱਲ ਅੱਗੇ ਟੋਰਦੇ ਨੇ। ਉਹਨਾਂ ਦੇ ਵਿੱਚ ਜਨਾਬ ਜਸਵੰਤ ਸਿੰਘ ਗਿੱਲ ਜੀ ਨੇ। ਸੋ ਪੰਜਾਬੀ ਇੰਟੈਲੈਕਚੁਅਲ ਅਵਾਰਡ ਇਸ ਕਾਨਫਰੰਸ ਵੱਲੋਂ, ਤੀਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਪਿਲਾਕ ਲਾਹੌਰ ਵੱਲੋਂ ਅਸੀਂ ਦੇ ਰਹੇ ਹਾਂ ਜਨਾਬ ਮਾਣਯੋਗ ਜਸਵੰਤ ਸਿੰਘ ਗਿੱਲ ਜੀ ਹੋਰਾਂ ਨੂੰ। ਉਹਨਾਂ ਵਾਸਤੇ ਤਾੜੀਆਂ ਬਹੁਤ ਜ਼ਿਆਦਾ। ਮੈਂ ਚਾਹਾਂਗਾ ਕਿ ਕਿਰਨਜੀਤ ਕੌਰ ਕੁੱਲਰ ਜੀ ਹੋਰਾਂ ਬਾਰੇ ਡਿਟੇਲ 'ਚ ਥੋੜ੍ਹਾ ਦੱਸ ਦਿੱਤਾ ਜਾਵੇ ਇਸ ਅਵਾਰਡ ਦੇ ਨੂੰ। ਉਹ ਮੈਂ ਅਹਿਮਦ ਰਜ਼ਾ ਬੱਟੂ ਨੂੰ ਕਹਾਂਗਾ। ਕਿਰਨਜੀਤ ਕੌਰ ਆਸਟ੍ਰੇਲੀਆ ਤੋਂ ਹਨ ਔਰ ਵੈਸੇ ਪੰਜਾਬੀ ਲਿਟਰੇਚਰ ਔਰ ਪੰਜਾਬੀ ਐਕਟੀਵਿਟੀਜ਼ ਦੇ ਵਿੱਚ ਕਾਫੀ ਜ਼ਿਆਦਾ ਇਹਨਾਂ ਦਾ ਸੋਹਣਾ ਕੰਮ ਹੈ, ਲੇਕਿਨ ਖਾਸ ਇਹਨਾਂ ਦਾ ਮੈਡੀਕਲ ਦੀ ਫੀਲਡ ਜਿਹੜੀ ਹੈ ਉਸ ਦੇ ਅੰਦਰ ਇਹਨਾਂ ਦਾ ਕਾਫੀ ਕੰਮ ਹੈ। ਆਸਟ੍ਰੇਲੀਆ ਦੇ ਅੰਦਰ ਕਈ ਜਿਹੜੀਆਂ ਆਰਗੇਨਾਈਜੇਸ਼ਨਸ ਹਨ ਜਿਹੜੇ ਵੈਲਫੇਅਰ ਦੇ ਮੈਡੀਕਲ ਰਾਹੀਂ ਕੰਮ ਕਰਦੀਆਂ ਹਨ, ਉਹਨਾਂ ਦੇ ਨਾਲ ਇਹਨਾਂ ਦੀ ਐਸੋਸੀਏਸ਼ਨ ਹੈ। ਔਰ ਇਸ ਕਾਨਫਰੰਸ ਦੇ ਵਿੱਚ ਉਚੇਚੇ ਤੌਰ 'ਤੇ ਇਹ ਸਾਡਾ ਇੱਥੇ ਦੇ ਇਸ ਕਾਨਫਰੰਸ ਵਿੱਚ ਆਏ ਔਰ ਅਸੀਂ ਇਹ ਅਵਾਰਡ ਉਹਨਾਂ ਦੇ ਨਾਲ ਬੜੇ ਮਾਣ ਦੇ ਨਾਲ ਉਹਨਾਂ ਦੇ ਨਾਮ ਕਰ ਰਹੇ ਹਾਂ। ਸੋ ਕਿਰਨਜੀਤ ਕੌਰ, ਮੈਂ ਕੁਲਾਰ ਕਹਿੰਦਾ ਸੀ ਜੀ, ਸਾਹਿਰ ਕੁੱਲਰ ਕਹਿੰਦੇ ਨੇ, ਤੇ ਹੁਣ ਮੈਂ ਵੀ ਫਿਰ ਕੁੱਲਰ ਕਰ ਲੈਣਾ। ਤੇ ਇੱਥੇ ਹੀ ਹਨ ਅਵਾਰਡ, ਫਿਰ ਉਹਨਾਂ ਨੂੰ ਅਸੀਂ ਬਾਅਦ ਹੀ ਦੇ ਦਿਆਂਗੇ। ਅਨਾਉਂਸਮੈਂਟ ਇਸ ਲਈ ਜ਼ਰੂਰੀ ਸੀ ਕਿ ਉਹਨਾਂ ਨੂੰ ਪਤਾ ਚੱਲ ਜਾਏ। ਅੱਛਾ, ਸਾਡੀ ਉਚੇਚੀ ਪ੍ਰਾਹੁਣੀ ਜਿਹੜੀ ਮਤਲਬ ਉਡਾਰੀ ਮਾਰ ਕੇ ਆਈ ਹੈ ਸ਼ਰਨਜੀਤ ਕੌਰ ਢੇਸੀ ਜੀ, ਜਿਨ੍ਹਾਂ ਨੇ ਕਾਇਦਾ ਵੀ ਔਰ ਹੋਰ ਵੀ ਪੰਜਾਬੀ ਦੇ ਵੱਲ ਨਾਲ ਬਹੁਤ ਜ਼ਿਆਦਾ ਕੰਮ ਹੈ। ਮੈਂ ਇਹਨਾਂ ਨੂੰ ਕਹਾਂਗੇ ਕਿ ਆ ਕੇ ਆਪਣੀ ਸ਼ੀਲਡ ਜਿਹੜੀ ਹੈ ਉਹ ਮਾਣ ਜਿਹੜਾ ਸਾਨੂੰ ਦੇਣ ਕਿ ਉਹ ਆਪਣੀ ਸ਼ੀਲਡ ਜਿਹੜੀ ਵਸੂਲ ਕਰਨ। ਮੈਂ ਨਾਸਿਰ ਢਿੱਲੋਂ ਹੋਰਾਂ ਨੂੰ ਕਹਾਂਗਾ ਔਰ ਦੀਪ ਸਈਦਾ ਜੀ ਹੋਰਾਂ ਨੂੰ ਕਹਾਂਗਾ ਕਿ ਉਹ ਆਣ ਔਰ ਇਹ ਸ਼ੀਲਡ ਜਿਹੜੀ ਹੈ ਉਹ ਸ਼ਰਨਜੀਤ ਕੌਰ ਢੇਸੀ ਜੀ ਹੋਰਾਂ ਨੂੰ ਉਹ ਪੇਸ਼ ਕਰਨ। ਤਾੜੀਆਂ ਵੀ ਬਹੁਤ ਸਾਡੇ ਪ੍ਰਾਹੁਣਿਆਂ ਨੂੰ ਜਿਹੜੇ ਇੰਨੀ ਦੂਰੋਂ ਪੰਧ ਕਰਕੇ ਆਏ ਨੇ, ਉਹਨਾਂ ਨੂੰ ਇਹ ਅਸੀਂ ਮਾਣ ਦਈਏ। ਸਾਰੇ ਲਾਹੌਰੀਏ ਫਿਰ ਇੱਕ ਵਾਰੀ ਤਾੜੀ ਮਾਰ ਕੇ ਕਹੋ ਨਾ ਢੇਸੀ ਹੋਰਾਂ ਵਾਸਤੇ। ਸ਼ਹਿਜ਼ਾਦ ਜੋਈਆ ਸਾਹਿਬ, ਤੁਸੀਂ ਵੀ ਆਓ ਇਹ ਸ਼ੀਲਡ ਦੇਣ ਵਾਲਿਆਂ 'ਚੋਂ। ਹਾਂ, ਤਾੜੀਆਂ ਵੀ। अगर जसवंत सिंह गिल तक किरण, हाँ अवार्ड जरा जरा एक मिनट जरा एक मिनट इन्होंने आ गए किरण जी। हाँ जी किरणजीत, हाँ जी आज ਹੁਣ ਦੁਬਾਰਾ ਇਹਨਾਂ ਦੇ ਬਾਰੇ ਬੋਲ। हाँ जी किरणजीत कौर कुल्लर जी आ गए जी स्टेज ਤੇ। मैं ठीक ਸੀ, ਇਹਨੇ ਮੈਨੂੰ ਗਲਤ ਕਰਾਇਆ। ਹਾਂ ਅੰਦਾਜ਼ੇ ਨਾ ਲਾਇਆ ਕਰ, ਜ਼ਾਤਾਂ 'ਚ ਅੰਦਾਜ਼ੇ ਨਾਲ ਲੜਾਈਆਂ ਹੋ ਜਾਂਦੀਆਂ ਨੇ। ਕਿਰਨਜੀਤ ਕੌਰ ਕੁਲਾਰ ਜੀ ਮੈਡੀਕਲ ਦੀ ਫੀਲਡ ਦੇ ਅੰਦਰ, ਜਿਵੇਂ ਮੈਂ ਪਹਿਲੇ ਤੁਹਾਨੂੰ ਦੱਸਿਆ, ਬਹੁਤ ਸੋਹਣਾ ਕੰਮ ਹੈ। ਵੈਲਫੇਅਰ ਦੇ ਕੰਮਾਂ ਦੇ ਨਾਲ ਇਹਨਾਂ ਦੀ ਜੁੜਤ ਹੈ ਔਰ ਪੰਜਾਬੀ ਲਿਟਰੇਚਰ, ਪੰਜਾਬੀ ਫਿਕਸ਼ਨ, ਪੰਜਾਬੀ ਸ਼ਾਇਰੀ ਉਹਨਾਂ ਦੇ ਖਾਸ ਜਾਣੂ ਹਨ। ਔਰ ਨਵੀਂ ਪੰਜਾਬੀ ਪੀੜ੍ਹੀ ਉਹਨਾਂ ਦੇ ਵਾਸਤੇ ਕੀ ਹੋਣਾ ਚਾਹੀਦਾ ਹੈ, ਉਹਨਾਂ ਵਾਸਤੇ ਇਹਨਾਂ ਦਾ ਖਾਸ ਕੰਮ ਹੈ। ਔਰ ਇੱਕ ਸਾਡੇ ਡਿਸਕਸ਼ਨ ਪੈਨਲ ਦਾ ਹਿੱਸਾ ਵੀ ਰਹੇ ਔਰ ਸਾਨੂੰ ਬੜੀ ਖੁਸ਼ੀ ਹੈ ਕਿ ਆਸਟ੍ਰੇਲੀਆ ਤੋਂ ਉਚੇਚੇ ਤੌਰ 'ਤੇ ਇਸ ਕਾਨਫਰੰਸ ਦੇ ਅੰਦਰ ਆਏ ਔਰ ਉਸ ਵੇਲੇ ਆਏ ਜਦੋਂ ਲੋਕਾਂ ਦਾ ਆਉਣਾ ਇੱਥੇ ਜ਼ਰੂਰੀ ਸੀ। ਸੋ ਕਿਰਨਜੀਤ ਕੌਰ ਜੀ, ਤੁਹਾਨੂੰ ਲੱਖ ਲੱਖ ਵਧਾਈਆਂ ਹੋਣ ਇਸ ਅਵਾਰਡ ਦੀ। अच्छा
ਇੰਦਰਜੀਤ ਸਿੰਘ ਬੈਂਸ ਹੈ ਨੇ, ਅਗਰ ਮੇਰੀ ਆਵਾਜ਼ ਉਹਨਾਂ ਤੱਕ ਪਹੁੰਚ ਰਹੀ ਹੈ, ਬਾਹਰ ਅਗਰ ਪੰਡਾਲ 'ਚ ਨੇ ਤੇ ਉਹਨਾਂ ਨੂੰ ਅਸੀਂ ਚਾਹਾਂਗੇ ਕਿ ਉਹ ਆ ਜਾਣ। ਔਰ ਇੰਝ ਹੀ ਮਾਣਯੋਗ ਜਸਵੰਤ ਸਿੰਘ ਗਿੱਲ ਜੀ ਅਗਰ ਮੇਰੀ ਆਵਾਜ਼ ਸੁਣ ਰਹੇ ਨੇ ਤੇ ਉਹ ਵੀ ਸਟੇਜ ਤੇ ਆਣ, ਆਪਣਾ ਐਵਾਰਡ ਉਹ ਵਸੂਲ ਕਰਨ। ਬਹੁਤ ਜ਼ਿਆਦਾ ਤਾੜੀਆਂ ਨਾਲ। ਹੈਲੋ ਆਪਣਾ ਕੁਲਾਰ ਜੀ ਹਾਂ, ਆਓ ਜ਼ਰਾ ਆਪਣੇ ਦੋ ਪਿਆਰ ਦੇ ਮੁਹੱਬਤ ਦੇ ਦੋ ਲਫ਼ਜ਼ ਬੋਲ ਦਿਓ ਸਾਡੇ ਨਾਲ, ਕਿਉਂਕਿ ਇਹ ਅਵਾਰਡ ਵੀ ਤੁਹਾਡੇ ਨਾਲ ਜਾਣਾ ਤੇ ਤੁਹਾਡੇ ਜਿਹੜੇ ਬੋਲ ਨੇ ਉਹ ਸਾਡੇ ਕੋਲ ਰਹਿਣੇ ਨੇ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਹੈ ਕਿਰਨਜੀਤ ਕੌਰ, ਕੁਲਾਰ ਹੈ, ਕੂਲਰ ਨਹੀਂ ਹੈ। ਸੋ ਅਹਿਮਦ ਜੀ ਨੇ ਮੈਨੂੰ ਲੱਗਦਾ ਹੈ ਸਹੀ ਪ੍ਰੋਨਾਊਂਸ ਕੀਤਾ। ਮੈਂ ਰਜਿਸਟਰਡ ਹੈਲਥ ਪ੍ਰੋਫੈਸ਼ਨਲ ਹਾਂ। ਜਿਵੇਂ ਕੱਲ੍ਹ ਦੀ ਪੈਨਲ ਟਾਕ ਹੈਲਥ ਦੇ ਟੌਪਿਕ 'ਤੇ ਸੀ, ਮੈਨੂੰ ਲੱਗਦਾ ਮੈਂ ਜਿਹੜੇ ਪੰਜਾਬੀ ਲਿਟਰੇਚਰ ਜਾਂ ਪੰਜਾਬੀ ਲਈ ਕੋਈ ਮਤਲਬ ਉਹ ਮਿਲਦਾ ਜੁਲਦਾ ਨਹੀਂ ਸੀਗਾ, ਪਰ ਮੈਨੂੰ ਲੱਗਦਾ ਹੈ ਆਪਣੇ ਪੰਜਾਬੀ ਯੂਥ ਲਈ ਸਿਹਤ ਵੀ ਇੱਕ ਬਹੁਤ ਵੱਡਾ ਮੁੱਦਾ ਹੈ। ਤਾਂ ਮੈਂ ਜਦੋਂ ਮੇਰੀ ਅਹਿਮਦ ਜੀ ਨਾਲ ਗੱਲ ਹੋਈ ਤਾਂ ਮੈਂ ਕਿਹਾ ਕਿ ਜਿਹੜੀ ਮੇਰੀ ਸਪੈਸ਼ਲਿਟੀ ਹੈ ਉਹ ਹੈਲਥ ਦੇ ਵਿੱਚ ਹੈ, ਸਿਹਤ ਦੇ ਵਿੱਚ ਹੈ ਨਾ, ਤਾਂ ਕਿਉਂ ਨਾ ਆਪਾਂ ਇਹਨੂੰ ਪੰਜਾਬੀ ਦੇ ਵਿੱਚ ਵੀ ਸਿਹਤ ਦੀਆਂ ਜਿਹੜੀਆਂ ਸਮੱਸਿਆਵਾਂ ਜਾਂ ਜਿਹੜਾ ਮਾਨਸਿਕ ਤਣਾਅ ਜਾਂ ਜਿਹੜੇ ਸਰੀਰਿਕ ਜਿਹੜੀਆਂ ਬਿਮਾਰੀਆਂ ਉਹਨਾਂ ਨੂੰ ਪੰਜਾਬੀ ਜਿਹੜਾ ਹੈਗਾ ਯੂਥ ਦੇ ਨਾਲ ਉਹਨਾਂ ਨੂੰ ਆਪਾਂ ਰਿਲੇਟ ਕਰੀਏ। ਬਾਕੀ ਮੇਰਾ ਸੁਭਾਗ ਹੈ, ਮੈਨੂੰ ਲੱਗਦਾ ਮੈਂ ਇਸ ਦੇ ਕਾਬਿਲ ਨਹੀਂ ਹੈਗੀ ਸੀ, ਮੈਂ ਬਹੁਤ ਨਿਮਾਣੀ, ਮੈਨੂੰ ਲੱਗਦਾ ਮੈਂ ਬਹੁਤ ਛੋਟੀ ਹਾਂ, ਇਸ ਲਈ ਮੈਂ ਹੱਕਦਾਰ ਨਹੀਂ ਸੀ। ਪਰ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਕਾਨਫਰੰਸ 'ਚ ਆਉਣਾ ਮੇਰਾ ਸੁਭਾਗ ਹੈ। ਮੈਂ ਦੂਜੀ ਵਾਰ ਲਾਹੌਰ ਆਈ ਹਾਂ। ਜਿਵੇਂ ਕਹਿੰਦੇ ਹੁੰਦੇ ਆ ਵੀ ਲਾਹੌਰ ਆਉਣ ਲਈ ਸਾਨੂੰ ਜੁੱਤੀ ਪਹਿਨਣ ਦੀ ਲੋੜ ਨਹੀਂ ਪੈਂਦੀ। ਜਦੋਂ ਮੈਨੂੰ ਸੱਦਾ ਆਇਆ ਤਾਂ ਮੈਨੂੰ ਸੀਗਾ ਕਿ ਮੈਂ ਚੜ੍ਹਦੇ ਪੰਜਾਬ ਨਹੀਂ ਗਈ, ਮੈਨੂੰ ਸੀਗਾ ਕਿ ਜਿਹੜਾ ਇਹ ਟਾਈਮ ਹੈ ਮੈਂ ਲਾਹੌਰ ਹੀ ਜਾਣਾ। ਚੜ੍ਹਦੇ ਪੰਜਾਬ ਮੈਂ ਹੁਣ ਅਗਲੇ ਸਾਲ ਜਾਊਂਗੀ, ਅਤੇ ਜੇ ਮੈਂ ਹੋਰ ਕਿਤੇ ਜਾਣਾ ਉਹ ਵੀ ਚਲੋ ਮੈਂ ਅਗਲੇ ਸਾਲ ਚਲੀ ਜਾਊਂਗੀ। ਜੇ ਮੈਨੂੰ ਲਾਹੌਰ ਜਾਣ ਦਾ ਮੌਕਾ ਮਿਲ ਰਿਹਾ ਤਾਂ ਮੈਂ ਇਹ ਮੌਕਾ ਨਹੀਂ ਖੁੰਝਣਾ ਚਾਹੁੰਦੀ ਸੀਗੀ। ਜੋ ਪਿਆਰ ਮੁਹੱਬਤ ਤੁਸੀਂ ਦਿੱਤੀ ਹੈ ਮੈਂ ਉਸ ਲਈ ਬੜਾ ਸਦਾ ਮੇਰਾ ਸੁਭਾਗ ਰਹੇਗਾ, ਅਤੇ ਇਹਦੀਆਂ ਯਾਦਾਂ, ਕਾਨਫਰੰਸ ਦੀਆਂ ਯਾਦਾਂ ਹਮੇਸ਼ਾ ਮੇਰੇ ਨਾਲ ਰਹਿਣੀਆਂ। ਕੋਸ਼ਿਸ਼ ਕਰਾਂਗੀ ਮੈਂ ਹਰ ਸਾਲ ਤੁਸੀਂ ਵਧੋ ਫੁੱਲੋ, ਇਸ ਤੋਂ ਵੱਧ ਇਕੱਠ ਹੋਵੇ, ਇਸ ਤੋਂ ਵੱਡੀ ਜਗ੍ਹਾ ਆਪਾਂ ਕਾਨਫਰੰਸ ਕਰੀਏ, ਅਤੇ ਚਾਹਾਂਗੇ ਸਾਡੇ ਬੱਚੇ ਵੀ ਇਸ ਕਾਨਫਰੰਸ ਦਾ ਹਿੱਸਾ ਬਣਿਆ ਕਰਨ ਭਵਿੱਖ ਦੇ ਵਿੱਚ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਗੁਰਰੀਤ ਬਰਾੜ ਜੀ ਸਾਡੇ ਮਾਣਯੋਗ ਉਚੇਚੇ ਪ੍ਰਾਹੁਣਿਆਂ 'ਚੋਂ ਨੇ। ਇਹਨਾਂ ਨੂੰ ਅਸੀਂ ਮਾਣ ਨਾਲ ਸ਼ੀਲਡ ਜਿਹੜੀ ਇਹਨਾਂ ਨੂੰ ਦੇ ਰਹੇ ਹਾਂ ਤੁਹਾਡੇ ਸਾਰਿਆਂ ਦੀਆਂ ਤਾੜੀਆਂ ਦੇ ਵਿੱਚ। ਜਨਾਬ ਗੁਰਰੀਤ ਬਰਾੜ ਜੀ ਹੋਰੀ ਦੋ ਸ਼ਬਦ ਸਾਂਝੇ ਕਰਨ। ਪੰਜਾਬੀ ਪਿਆਰਿਓ, ਇਸ ਕਾਨਫਰੰਸ ਨੇ ਇੰਨਾ ਕੁਝ ਦਿੱਤਾ, ਮੈਂ ਇੰਨਾ ਰੂਹ ਰੱਜੀ ਹੋਈ ਹੈ, ਬਹੁਤ ਕੁਝ ਲੈ ਕੇ ਜਾ ਰਹੇ ਹਾਂ। ਤੁਸੀਂ ਸਾਰੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ, ਅਸੀਂ ਵੀ ਉੱਥੇ ਬੈਠੇ ਸਮਝਦੇ ਹਾਂ ਕਿ ਅਸੀਂ ਝੰਡਾ ਬੁਲੰਦ ਕਰ ਰਹੇ ਹਾਂ, ਪਰ ਜੋ ਮੈਨੂੰ ਇੱਥੇ ਜੋਸ਼ ਦਿਖਿਆ, ਜੋ ਮੁਹੱਬਤ ਦਿਖੀ ਆਪਣੀ ਜ਼ੁਬਾਨ ਦੇ ਨਾਲ, ਆਪਣੀ ਸਕਾਫਤ ਦੇ ਨਾਲ, ਉਹ ਬੇਹੱਦ ਕਾਬਲੇ ਤਾਰੀਫ ਹੈ। ਤੁਹਾਨੂੰ ਸਾਰਿਆਂ ਨੂੰ ਸਜਦਾ ਕਿ ਤੁਸੀਂ ਇਸ ਗੱਲ ਦੇ ਲਈ ਅੜੇ ਹੋਏ ਹੋ, ਅਤੇ ਪੰਜਾਬੀ ਜ਼ਿੰਦਾਬਾਦ, ਪੰਜਾਬੀਅਤ ਜ਼ਿੰਦਾਬਾਦ। ਮੈਂ ਜੀ ਪੰਜਾਬੀ ਨਹੀਂ ਚਲੋ ਸੋਹਣਿਓ, ਅੱਜ ਮੁਸ਼ਾਇਰਾ ਹੈ, ਤੁਹਾਨੂੰ ਰਜਾ ਕੇ ਭੇਜਾਂਗੇ।
ਐਵੇਂ ਬੰਦੇ ਨੂੰ ਮੁਸੀਬਤ 'ਚ ਨਹੀਂ ਪਾਈਦਾ, ਕੀ ਪਤਾ ਉਹਨੂੰ ਨਾ ਉਸ ਵੇਲੇ ਦਿਲ 'ਚ। ਮੈਂ ਆਖਰੀ ਗੱਲ ਕਰਨਾ ਚਾਹੁੰਦਾ ਕਿ ਜਿਹੜੀ ਸਾਡੀ ਸਾਰੀ ਸੱਭਿਅਤਾ ਹੈ ਉਹਦੇ ਵਿੱਚ ਜਿੱਥੇ ਪੰਜਾਬੀ ਜ਼ੁਬਾਨ, ਪੰਜਾਬੀ ਤਹਿਜ਼ੀਬ, ਸਾਡੀ ਸਕਾਫਤ, ਸਾਡੀ ਮਿੱਟੀ, ਸਾਡੇ ਰੁੱਖ ਬੂਟੇ, ਸਾਡੀ ਖੇਤੀਬਾੜੀ ਤੇ ਸਾਡਾ ਵਾਤਾਵਰਨ, ਇਹ ਜਿੱਥੇ ਸਾਰੇ ਮਿਲਦੇ ਆ, ਮੈਂ ਉੱਥੇ ਕੰਮ ਕਰਦਾ। ਸੋ ਇਨਸ਼ਾਅੱਲਾ ਅਗਲੀ ਵਾਰ ਤੋਂ ਆਪਾਂ ਇਸ ਸਾਰੀ ਸੱਭਿਅਤਾ ਦੇ ਲਈ ਰੁੱਖਾਂ ਬੂਟਿਆਂ, ਵਾਤਾਵਰਨ ਤੇ ਸਾਰਿਆਂ ਦੇ ਨਾਲ ਮਿਲ ਕੇ ਆਪਾਂ ਕੰਮ ਕਰਾਂਗੇ, ਕੋਈ ਨਾ ਕੋਈ ਪ੍ਰੋਜੈਕਟ ਲੈ ਕੇ ਆਵਾਂਗੇ। ਸ਼ੇਰ ਜਿਹੜਾ ਬਾਬਾ ਬੁੱਲੇ ਸ਼ਾਹ ਮੇਰੇ ਮਨ ਤੇ ਤਾਰੀ ਨੇ ਤੇ ਉਹਨਾਂ ਦਾ ਮੇਰੇ ਦਿਮਾਗ 'ਚ ਆ ਰਿਹਾ, ਜਿਹਦੀ ਮੈਂ ਬੇਹੱਦ ਕੋਟ ਕਰਦਾ ਕਿ ਬੁੱਲਾ ਸ਼ੌ ਹੈ ਦੋਹੀਂ ਜਹਾਨੀ, ਕੋਈ ਨਾ ਦਿਸੇ ਗੈਰ। ਸ਼ੁਕਰੀਆ ਜੀ। ਹਾਂਜੀ, ਇਹ ਅਗਲੀਆਂ ਸ਼ੀਲਡਸ ਇਹ ਮਨਜੋਤ ਕੌਰ ਬਲ ਜੀ ਔਰ ਤੇਜਿੰਦਰ ਕੌਰ ਬਲ ਜੀ ਇਹਨਾਂ ਨੂੰ ਜਾ ਰਹੀਆਂ ਨੇ। ਸਾਰੇ ਮਾਣ ਨਾਲ, ਸਾਡੇ ਮਾਣਯੋਗ ਉਚੇਚੇ ਪ੍ਰਾਹੁਣੇ ਨੇ, ਇਹਨਾਂ ਦੀ ਸਾਂਝ ਮੁਹੱਬਤ ਸਾਡੇ ਨਾਲ ਰਹੀ। ਇਹ ਲਾਹੌਰ ਆਏ, ਇਸ ਕਾਨਫਰੰਸ ਦਾ ਹਿੱਸਾ ਬਣੇ, ਕੰਟਰੀਬਿਊਟ ਕੀਤਾ, ਉਹਦੇ ਨਾਲ ਨਾਲ ਇਹਨਾਂ ਨੇ ਆਪਣੇ ਵਿਚਾਰ ਵੀ ਸਾਂਝੇ ਕੀਤੇ। ਸੋ ਬਹੁਤ ਮਾਣ ਮੁਹੱਬਤ। ਅੱਛਾ, ਮੈਂ ਮਨਜੋਤ ਔਰ ਤੇਜਿੰਦਰ ਜੀ ਹੋਰਾਂ ਦੇ ਦੋ ਸ਼ਬਦਾਂ ਤੋਂ ਪਹਿਲੇ ਸ਼ਰਨਜੀਤ ਢੇਸੀ ਹੋਰਾਂ ਵੱਲੋਂ, ਇਹ ਮੇਰੇ ਨਾਲ ਖੜੇ ਨੇ ਔਰ ਇਹਨਾਂ ਦਾ ਗਲਾ ਮਤਲਬ ਬਹਿ ਚੁੱਕਿਆ ਹੈ, ਪਤਾ ਨਹੀਂ ਕਿਹਦੇ ਹੱਕ 'ਚ ਬਹਿ ਗਿਆ, ਲੇਕਿਨ ਇਹ ਕਿ ਇਹਨਾਂ ਦਾ ਦਿਲ ਸੀ ਕਿ ਤੁਸੀਂ ਰੁਕਣਾ, ਤੁਹਾਡੇ ਕੋਲੋਂ ਗੱਲਾਂ ਸੁਣਨੀਆਂ। ਹਾਂ, ਉਹ ਕਹਿੰਦੀ ਮੈਂ ਕੁਝ ਨਾ ਕੁਝ ਸ਼ੁਕਰਾਨੇ ਦੀ ਮੁਹੱਬਤ ਦੇ ਦੋ ਜ਼ਰੂਰ ਕਹਿੰਦੀ। ਤੁਸੀਂ ਬਹੁਤ ਮਾਣ ਮੁਹੱਬਤ ਦਿੱਤਾ ਉਹਨਾਂ ਨੂੰ। ਸ਼ਰਨਜੀਤ ਕੌਰ ਢੇਸੀ ਵੱਲੋਂ ਸ਼ੁਕਰਾਨਾ ਕਬੂਲ ਕਰੋ, ਬਹੁਤ ਮੁਹੱਬਤ ਤੁਹਾਨੂੰ ਹੈ, ਬਹੁਤ ਬਹੁਤ ਸ਼ੁਕਰਾਨਾ ਕਹਿ ਰਹੇ ਨੇ। ਇਹਦੇ ਲਈ ਉਚੇਚੇ ਤੌਰ ਤੇ ਆਏ ਨੇ, ਗਲਾ ਬੈਠੇ ਆ, ਲੇਕਿਨ ਇਹਨਾਂ ਦਾ ਦਿਲ ਸੀ ਕਿ ਮੈਂ ਸਾਰੇ ਲਾਹੌਰੀਆਂ ਦਾ ਸ਼ੁਕਰੀਆ ਅਦਾ ਕਰਾਂ। ਕੋਈ ਨਹੀਂ। ਆਓ ਜੀ, ਤੇਜਿੰਦਰ ਕੌਰ ਬਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲੀ ਗੱਲ ਮੈਂ ਸਾਰਿਆਂ ਦਾ ਬਹੁਤ ਸ਼ੁਕਰੀਆ ਕਰਦੀ ਹਾਂ, ਤੁਸੀਂ ਪਿਆਰ ਬਹੁਤ ਦਿੱਤਾ, ਤੁਹਾਡੇ ਪਿਆਰ ਕਰਕੇ ਅਸੀਂ ਦੁਬਾਰਾ ਆਏ ਹਾਂ। ਮੈਂ ਪਹਿਲੇ ਇੱਕ ਵਾਰੀ ਆਈ ਸੀ ਤੇ ਅਸੀਂ ਜਿਨ੍ਹਾਂ ਨੂੰ ਨਹੀਂ ਮਿਲ ਸਕੇ, ਮੈਂ ਉਹਨਾਂ ਕੋਲ ਮਾਫੀ ਮੰਗ ਰਹੀ ਹਾਂ। ਬੜੇ ਸਾਰੇ ਭੈਣ ਭਰਾ ਅੱਗੇ ਹੋ ਕੇ ਮਿਲਦੇ ਰਹੇ ਨੇ ਜੀ ਸਾਨੂੰ, ਤੇ ਬਹੁਤ ਸਾਰੇ ਬੱਚੇ ਮੈਨੂੰ ਇਹ ਕਹਿੰਦੇ ਰਹੇ ਨੇ ਕਿ ਸਾਡੇ ਸਿਰ ਤੇ ਪਿਆਰ ਦਿਓ। ਬਹੁਤ ਚੰਗਾ ਲੱਗਿਆ, ਤੁਸੀਂ ਸਾਰਿਆਂ ਨੇ ਸਾਨੂੰ ਬਹੁਤ ਪਿਆਰ ਕੀਤਾ। ਸ਼ੁਕਰੀਆ ਜੀ ਸਭ ਦਾ। ਆ ਜਾਓ ਜੀ, ਮਨਜੋਤ ਕੌਰ ਬਲ ਜੀ ਆਓ। ਹਾਏ ਨਾ ਕਮਲੀਏ, ਦੋ ਲਫ਼ਜ਼ ਕਹਿ ਦੇ ਪਿਆਰ ਦੇ ਸਾਡੇ ਇਹਨੇ ਸ਼ੁਕਰਾਨੇ ਦੇ। ਆ ਇੰਨੇ ਲਾਹੌਰੀਏ ਤੁਹਾਡੀ ਆਵਾਜ਼ ਸੁਣਨਗੇ ਤੇ ਕਿੰਨੇ ਖੁਸ਼ ਹੋਣਗੇ। ਮੈਂ ਮਾੜਾ ਜਿਹਾ ਇਹ ਕਹੂੰਗੀ ਵੀ ਹੁਣੇ ਉਹਨਾਂ ਨੇ ਕਿਹਾ ਸੀ ਕਿ ਸੱਦਾ ਆਏ ਤੇ ਜੁੱਤੀ, ਨਹੀਂ ਸੱਦਾ ਆਏ ਤੇ ਜੁੱਤੀ ਲੋੜ ਨਹੀਂ ਪੈਂਦੀ। ਅਸੀਂ ਸੱਦੇ ਤੋਂ ਵੀ ਪਹਿਲਾਂ ਆ ਗਏ। ਅੱਛਾ, ਅਸੀਂ ਸੱਦੇ ਤੋਂ ਵੀ ਪਹਿਲਾਂ ਆ ਗਏ। ਬਸ ਸ਼ੁਕਰੀਆ ਜੀ, ਬਹੁਤ ਬਹੁਤ ਮੁਹੱਬਤ ਮਿਲੀ। ਜਿਹੜੀ ਮੁਹੱਬਤ ਪਿਛਲੀ ਵਾਰੀ ਮਿਲੀ ਸੀ, ਉਹੀ ਮੁਹੱਬਤ ਸਾਨੂੰ ਇਸ ਵਾਰੀ ਫਿਰ ਲੈ ਆਈ ਹੈ, ਤੇ ਇਹੀ ਮੁਹੱਬਤ ਸਾਨੂੰ ਦੁਬਾਰਾ ਲੈ ਆਏਗੀ। ਤੇ ਸ਼ੁਕਰੀਆ, ਮਹਿਮਾਨ ਨਵਾਜ਼ੀ। ਅੱਛਾ, ਸ਼ਾਇਦ ਸਾਨੂੰ ਇਹ ਲੱਗ ਰਿਹਾ ਹੋਵੇ ਕਿ ਬੜਾ ਸੌਖਾ ਹੈ ਲੋਕਾਂ ਦਾ ਆਉਣਾ, ਲੇਕਿਨ ਤੁਸੀਂ ਸੋਚੋ ਕਿ ਇੱਕ ਬੰਦੇ ਨੇ ਅਮਰੀਕਾ ਤੋਂ ਆਉਣਾ ਹੈ, ਉਸ ਨੇ ਸਭ ਤੋਂ ਪਹਿਲੇ ਤੇ ਆਪਣੇ ਕੰਮਕਾਰ ਤੋਂ ਛੁੱਟੀ ਕਰਨੀ, ਆਪਣੇ ਬਿਜ਼ਨਸ ਤੋਂ ਛੁੱਟੀ ਕਰਨੀ, ਤੇ ਜੋ ਜੌਬ ਵਗੈਰਾ ਕਰਦਾ ਹੈ ਉਹਦੀ ਛੁੱਟੀ ਕਿ ਉਸ ਨੂੰ 4 ਮਹੀਨੇ ਪਹਿਲੇ 3 ਮਹੀਨੇ ਅਪਲਾਈ ਕਰਨੀ ਪਏਗੀ, ਫਿਰ ਉਹ ਆਏਗਾ। ਫਿਰ ਜਿਨ੍ਹਾਂ ਨੇ ਆਉਣਾ ਹੈ ਉਹਨਾਂ ਦੇ ਵਾਸਤੇ ਹੁਣ ਕਈ ਤਰ੍ਹਾਂ ਦੇ ਖਤਰੇ ਨੇ, ਇਹ ਪਹਿਲੇ ਨਹੀਂ ਸੀ। ਸਾਡੇ ਦੋਨੋਂ ਸਾਈਡਸ ਦੇ ਲੋਕਾਂ ਨੂੰ ਹੋਰ ਔਖਾ ਦਿਨ ਬ ਦਿਨ ਕੀਤਾ ਜਾ ਰਹੀ ਹੈ, ਤੇ ਉਹਨਾਂ ਖਤਰਿਆਂ ਨੂੰ ਝੇਲਦੇ ਹੋਏ, ਉਹਨਾਂ ਖਤਰਿਆਂ ਨੂੰ ਸਾਹਮਣੇ ਰੱਖਦੇ ਹੋਏ ਜਿਹੜੇ ਵੀ ਜੀ ਸਾਡੇ ਆਏ ਨੇ, ਸਾਡੇ ਲਈ ਬੜੇ ਮਾਣਯੋਗ ਹਨ ਔਰ ਸਾਡੇ ਸਿਰ ਦਾ ਤਾਜ ਇੰਨੇ ਲੋਕ ਜਿਹੜੇ ਇਸ ਔਖੇ ਵੇਲੇ
ਇਸ ਵੇਲੇ ਪੰਜਾਬ ਪੰਜਾਬੀਅਤ ਦੀ ਫਿਕਰ ਦੇ ਨਾਲ ਖੜੇ ਰਹੇ, ਅਮਨ ਦੀ ਗੱਲ ਦੇ ਨਾਲ ਖੜੇ ਰਹੇ, ਇਹ ਸਾਡੇ ਲਈ ਬਹੁਤ ਮਾਣਯੋਗ ਲੋਕ ਹਨ। ਤੇ ਮਾਰ ਦਿਓ ਤਾੜੀ, ਕੁਝ ਨਹੀਂ ਜਾਂਦਾ ਜੇ। ਆਹੋ ਅੱਛਾ, ਤੁਸੀਂ ਬਹੁਤ ਸੁਰੀਲੇ ਲੋਕਾਂ ਨੂੰ ਸੁਣਿਆ ਹੋਏਗਾ, ਤੇ ਸੁਰੀਲਿਆਂ ਦੇ ਵਿੱਚ ਵੀ ਸੁਰੀਲੇ ਹੁੰਦੇ ਨੇ। ਤੇ ਸਾਡੀ ਰੀਤ ਸੂਫੀ ਸੰਗੀਤ ਜਿਹੜਾ ਹੈ, ਇਸ ਦੇ ਅੰਦਰ ਵੀ ਪਤਾ ਨਹੀਂ ਕਿੰਨੇ ਵੱਡੇ ਸੁਰ ਤੇ ਕਿੰਨੇ ਸੁਰੀਲੇ ਲੋਕ ਆਏ, ਔਰ ਪੰਜਾਬੀ ਬੋਲੀ ਨੂੰ ਉਹਨਾਂ ਨੇ ਬੜਾ ਵੱਡਾ ਦਾਨ ਬਖਸ਼ਿਆ। ਐਸੀ ਹੀ ਇੱਕ ਆਵਾਜ਼, ਇੱਕ ਚਿਹਰਾ ਮੇਰੇ ਸਾਹਮਣੇ ਬੈਠਾ ਹੈ, ਤੇ ਮੈਂ ਕਿਹਾ ਕਿਉਂ ਨਾ ਇਹਨਾਂ ਨੂੰ ਸਟੇਜ ਤੇ ਬੁਲਾਇਆ ਜਾਵੇ। ਮੈਨੂੰ ਅਚਾਨਕ ਜੇ ਮੈਂ ਦੇਖਿਆ ਤਾਂ ਬੜੀ ਖੁਸ਼ੀ ਹੋਈ। ਬਿਲਾਲ ਹੈਦਰ ਜੀ ਸਾਡੇ ਵਿਚਕਾਰ ਹਨ, ਔਰ ਸੂਫੀ ਸਿੰਗਿੰਗ ਦੇ ਅੰਦਰ ਬਹੁਤ ਵੱਡਾ ਨਾਮ ਹੈ, ਬਹੁਤ ਸੋਹਣਾ ਗਾਉਂਦੇ ਨੇ ਤੇ ਰਜਮਾ ਸੋਹਣਾ ਗਾਉਂਦੇ ਨੇ। ਤਸ਼ਰੀਫ ਲਿਆਓ ਬਿਲਾਲ ਹੈਦਰ ਸਾਹਿਬ, ਤੇ ਗੱਲਬਾਤ ਵੀ ਕੁਝ ਕਰੋ ਤੇ ਕੁਝ ਸਾਨੂੰ ਸੁਣਾਓ ਵੀ। ਇਹ ਦੱਸ ਦਈਏ ਕਿ ਹੁਣ ਇਹਨਾਂ ਦੀ ਇਸ ਸੈਸ਼ਨ ਤੋਂ ਬਾਅਦ ਆਰਫ ਲੋਹਾਰ ਹੋਰਾਂ ਦਾ ਗਾਣਾ ਸੁਣਾਂਗੇ, ਔਰ ਉਸ ਤੋਂ ਬਾਅਦ ਪੂਰੇ ਪੰਜਾਬ ਦੇ ਬੜੇ ਸਿਰ ਕੱਢਵੇਂ ਬੜੇ ਉੱਚ ਕੋਟੀ ਦੇ ਨੁਮਾਇੰਦਾ ਸ਼ਾਇਰ ਉਹ ਇੱਥੇ ਇਸ ਪੰਡਾਲ 'ਚ ਅਸੀਂ ਬੁੱਲੇ ਸ਼ਾਹ ਦੀ ਕਾਫੀ ਸੁਣ ਕੇ ਟੁੱਟਦਾ ਕੁਫਰ ਅੰਦਰ ਦਾ। ਤੁਸੀਂ ਤੇ ਦਾਤ ਵੀ ਕੋਈ ਨਹੀਂ ਦੇ ਰਹੇ, ਪੰਜਾਬੀਓ ਬੋਲੋ ਤੇ ਸਹੀ। ਬੁੱਲੇ ਸ਼ਾਹ ਦੀ ਕਾਫੀ ਸੁਣ ਕੇ ਟੁੱਟਦਾ ਕੁਫਰ ਅੰਦਰ ਦਾ, ਵਹਦਤ ਦੇ ਦਰਿਆ ਦੇ ਅੰਦਰ ਉਹ ਵੀ ਵਤਿਆ ਤਰਦਾ। ਫਿਰ ਸੁਲਤਾਨ ਬਾਹੂ ਇੱਕ ਹੋਇਆ ਖਾਸਾ ਮਰਦ ਹਕਾਨੀ, ਦੌੜੇ ਪਾਕ ਜ਼ੁਬਾਨ ਉਹਦੀ ਦੇ ਰੋਸ਼ਨ ਦੁਈ ਜਹਾਨੀ। ਵਾਰਸ ਸ਼ਾਹ ਸੁਖਨ ਦਾ ਵਾਰਸ ਨਿੰਦੇ ਕੌਣ ਉਹਨਾਂ ਨੂੰ, ਹਰਫ ਉਹਦੇ ਤੇ ਉਂਗਲ ਧਰਨੀ ਨਹੀਂ ਮਜਾਲ ਸਾਨੂੰ। ਮੈਂ ਜੀ ਪੰਜਾਬੀ ਆਰਫਾਨਾ ਕਲਾਮ ਪੜ੍ਹਨਾ, ਤੇ ਮੇਰੇ ਜਿਹੜੇ ਚੰਦ ਮਸ਼ਹੂਰ ਬੋਲ ਨੇ ਮੈਂ ਉਹ ਪੇਸ਼ ਕਰ ਰਿਹਾ ਕਿ ਸੁੱਤਾ ਉੱਠ ਕੇ ਕੋਈ ਨਹੀਂ ਖੁਸ਼ ਹੁੰਦਾ, ਬੜੇ ਸੁੱਤੇ ਜਗਾ ਕੇ ਵੇਖਿਆ ਏ, ਕੁੱਤੇ ਜਿਹਾ ਨਹੀਂ ਵਫਾਦਾਰ ਡਿਠਾ, ਟੁੱਕਰ ਸੁੱਕਾ ਵੀ ਪਾ ਕੇ ਵੇਖਿਆ ਏ। ਘਰ ਮਾਲਿਕ ਦਾ ਹਰਗਿਜ਼ ਨਹੀਂ ਛੱਡਦਾ, ਉਹ ਬੜੀ ਵਾਰ ਤਰਾ ਕੇ ਵੇਖਿਆ ਏ, ਤੋਤਾ ਜਦੋਂ ਵੀ ਛੱਡੀਏ ਉੱਡ ਜਾਂਦਾ, ਤੇ ਕਈਆਂ ਚੂਰੀਆਂ ਪਾ ਕੇ ਵੇਖਿਆ ਏ। ਡੰਗ ਮਾਰਨਾ ਕਦੇ ਨਹੀਂ ਸੱਪ ਰਹਿੰਦਾ, ਉਹ ਕਈਆਂ ਦੁੱਧ ਪਿਆ ਕੇ ਵੇਖਿਆ ਏ, ਤੇ ਬਿਨਾ ਮਤਲਬੋਂ ਕੋਈ ਨਹੀਂ ਯਾਰ ਬਣਦਾ, ਬੜੇ ਯਾਰ ਬਣਾ ਕੇ ਵੇਖਿਆ ਏ। ਤੇ ਵਾਹ ਵਾਹ ਕਰਕੇ ਸਾਰੇ ਟੁਰ ਜਾਂਦੇ, ਬੜੇ ਸ਼ੇਰ ਸੁਣਾ ਕੇ ਵੇਖਿਆ ਏ,
ਮਜ਼ਾ ਨਹੀਂ ਅੱਲਾ ਵਾਲੀ ਤਾਰ ਜਿਆ ਬੜੇ ਵਾਜੇ ਵਜਾ ਕੇ ਵੇਖਿਆ ਏ। ਕਰ ਰੱਬ ਦਾ ਮੌਮਨ ਦਾ ਕਲਬ ਹੁੰਦਾ ਚਾਤੀ ਜਿੰਨੇ ਵੀ ਪਾ ਕੇ ਵੇਖਿਆ ਏ। ਉਹ ਜੱਗ ਛੱਡਣਾ ਔੜਕ ਕਸੂਰ ਮਲਦਾ ਬੜੀ ਉਮਰ ਹੰਡਾ ਕੇ ਵੇਖਿਆ ਏ। ਜੀ ਮੁਜਸ ਦਰਖਤ ਦਾ ਫਲ ਖਾਈਏ। ਜਿੰਨੇ ਵੀ ਪੰਜਾਬੀ ਬੈਠੇ ਹੋ ਨਾ, ਤੁਹਾਡੀ ਨਜ਼ਰ ਕਰ ਰਿਹਾ ਕਿ ਜੀਮ ਜਿਸ ਦਰਖਤ ਦਾ ਫਲ ਖਾਈਏ ਉਹ ਸੁੱਕ ਜਾਵੇ ਉਹਨੂੰ ਵੱਢੀਏ ਨਾ ਤੇ ਜਿੰਨੂੰ ਯਾਰ ਕਹੀਏ ਉਹਦੇ ਨਾਲ ਰਹੀਏ। ਜਗ ਦੇ ਤਾਨੇ ਪਿਛਾਂ ਹਟੀਏ ਨਾ ਜਦੋਂ ਪੜ ਪ੍ਰੇਮ ਦੀ ਚਾਹ ਲਈਏ ਲੱਗੇ ਪਾਰ ਪਾਵੇਂ ਉਹਨੂੰ ਸੱਟੀਏ ਨਾ। ਮੁਹੰਮਦ ਬੂਟਿਆ ਮਿਲੇ ਜੇ ਯਾਰ ਸੋਲੇ ਝੂਟਾ ਝੂਟ ਲਈਏ ਪਿਛਾਂ ਹਟੀਏ ਨਾ। ਸੈयद ਵਾਰਿਸ ਸ਼ਾਹ ਰਹਿਮਤੁल्लाह अलैह ਦੇ ਚੰਦ ਬੋਲ ਤੇ ਦੋ ਸ਼ੇਰ ਬਸ ਬਾਬਾ ਬੁੱਲੇ ਸ਼ਾਹ ਸਰਕਾਰ ਦੇ। ਸੈयद ਵਾਰਿਸ ਸ਼ਾਹ ਰਹਿਮਤੁल्लाह अलैह ਸਰਕਾਰ ਫਰਮਾਉਂਦੇ ਨੇ ਕਿ ਬੰਦਿਆ ਮੂੰਹੋਂ ਯੂਤ ਕਤੂਤੀਆਂ ਵਾ ਨਹੀਂ ਤੇ ਜ਼ਰਾ ਠਾਕ ਜ਼ੁਬਾਨ ਨੂੰ ਗੰਦਿਆ ਵੇ ਰੰਨਾਂ ਵਿੱਚ ਤੰਨਾ ਵੇ ਤੂੰ ਪਸਰ ਬੈਠੋ ਕਿਸੇ ਭਾਗ ਪਰੀ ਦਿਆ ਚੰਡਿਆ ਵੇ ਤੇਰੀਆਂ ਖਰਵੀਆਂ ਛਿਲਤਰਾਂ ਸਾਫ ਹੋਸਣ ਉਹ ਜਦੋਂ ਝਾੜ ਖਰਾਦ ਤੇ ਰੰਦੇ ਆਵੇ ਔਖੇ ਵੇਲੇ ਛਡਾਵਸੀ ਕੌਣ ਤੈਨੂੰ ਮੀਆਂ ਵਾਰਸਾ ਰੱਬ ਦਿਆ ਬੰਦਿਆ ਵੇ। ਦੋ ਸ਼ੇਰ ਬਾਬਾ ਜੀ ਬੁੱਲੇ ਸ਼ਾਹ ਸਰਕਾਰ ਦੇ। ਬਾਬਾ ਬੁੱਲੇ ਸ਼ਾਹ ਸਰਕਾਰ ਰਹਿਮਤੁल्लाह अलैह ਫਰਮਾਉਂਦੇ ਨੇ ਜਿਹੜਾ ਚੜ੍ਹਦੇ ਪੰਜਾਬ ਵਿੱਚ ਲਹਿੰਦੇ ਪੰਜਾਬ ਵਿੱਚ ਮੇਰਾ ਜ਼ਿਆਦਾ ਸੁਣਿਆ ਗਿਆ ਸ਼ੇਰ ਤੁਹਾਡੀ ਨਜ਼ਰ ਕਰ ਰਿਹਾ। ਕਿ ਠਾਕਰ ਨਾਲੋਂ ਠੀਕਰ ਚੰਗਾ ਜੈ ਵਿੱਚ ਪਾਣੀ ਪੀਵਣ ਕੁੱਤੇ ਖੱਤਰੀ ਨਾਲੋਂ ਚਮਿਆਰ ਹੈ ਚੰਗਾ ਉਹ ਜਿਹੜਾ ਪੈਰੀ ਪਵਾਵੇ ਜੁੱਤੇ ਤੇ ਮੁੱਲਾ ਨਾਲੋਂ ਕੁੱਕੜ ਚੰਗਾ ਉਹ ਜਿਹੜਾ ਲੋਕ ਜਗਾਵੇ ਸੁੱਤੇ ਬੁੱਲੇ ਸ਼ਾਹ ਤੂੰ ਵੀ ਯਾਰ ਮਨਾ ਲੈ ਨਹੀਂ ਤੇ ਬਾਜ਼ੀ ਲੈ ਗਏ ਕੁੱਤੇ ਬੁੱਲੇ ਸ਼ਾਹ ਤੂੰ ਵੀ ਯਾਰ ਮਨਾ ਲੈ ਨਹੀਂ ਤੇ ਬਾਜ਼ੀ ਲੈ ਗਏ ਕੁੱਤੇ ਨਾ ਕਰ ਮਾਣ ਰੁਪਈਏ ਵਾਲਾ ਉਹ ਨਾ ਕਰ ਮਾਣ ਰੁਪਈਏ ਵਾਲਾ
ਤੇ ਨਾ ਬਨ ਬਹੁ ਵੱਡੇ ਪੱਗੇ, ਖੋਟਾ ਖਰਾ ਪਛਾਣ ਲੈਣਗੇ ਜਦੋਂ ਗਇਓ ਸਰਾਫ ਦੇ ਅੱਗੇ। ਤੇ ਮਾਲੋਂ ਪੂਰਾ ਵਜ਼ਨੋਂ ਖੋਟਾ, ਜਦੋਂ ਸੱਟ ਸਿਰੇ ਤੇ ਲੱਗੇ। ਬੁੱਲੇ ਸ਼ਾਹ ਤੂੰ ਕੌਡੀ ਹੋ ਜਾ, ਤੈਨੂੰ ਵੱਡਾ ਮੂਲ ਨਾ ਲੱਗੇ। ਜੀ ਜੀ ਅੱਛਾ ਇਹ ਮਾਈਕ ਰੱਖ ਲਓ, ਇਹ ਮਾਈਕ ਜੀ ਜੀ। ਹਾਂਜੀ, ਸਾਡੇ ਕੋਲ ਇਸ ਵੇਲੇ ਮੌਜੂਦ ਹਨ ਕੈਨੇਡਾ ਤੋਂ ਆਏ ਹੋਏ ਸਾਡੇ ਮਿੱਤਰ ਪਿਆਰੇ ਰਾਣਾ ਗੁਲਜ਼ਾਰ ਅਹਿਮਦ ਸਾਹਿਬ। ਰਾਣਾ ਗੁਲਜ਼ਾਰ ਅਹਿਮਦ ਸਾਹਿਬ ਸੋਸ਼ਲ ਵਰਕਰ ਹਨ ਔਰ ਉਹਦੇ ਨਾਲ ਨਾਲ ਇਹਨਾਂ ਦਾ ਖਾਸ ਡਾਕੂਮੈਂਟਰੀਜ਼ ਤੇ ਔਰ ਪੰਜਾਬੀ ਫਿਲਮ ਤੇ ਪੰਜਾਬੀ ਰਾਈਟਿੰਗਸ ਤੇ ਇੱਕ ਵੱਡਾ ਕੰਮ ਹੈ। ਕਾਫੀ ਸਾਰੀਆਂ ਇੱਥੇ ਇਹਨਾਂ ਨੇ ਪਾਕਿਸਤਾਨ ਦੇ ਅੰਦਰ, ਪਾਕਿਸਤਾਨ ਤੋਂ ਕੈਨੇਡਾ ਜਾ ਕੇ ਪਾਕਿਸਤਾਨ ਨੂੰ ਨਹੀਂ ਭੁੱਲੇ ਔਰ ਇੱਥੇ ਆ ਕੇ ਕਾਨਫਰੰਸਿਸ ਵੀ ਕਰਾਉਂਦੇ ਹਨ, ਸੈਮੀਨਾਰ ਵੀ ਕਰਾਉਂਦੇ ਹਨ। ਸਾਡੀ ਤੀਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਵਾਸਤੇ ਉਚੇਚੇ ਤੌਰ ਤੇ ਤਸ਼ਰੀਫ ਲਿਆ ਹੈ। ਬਹੁਤ ਖੁਸ਼ੀ ਹੋਈ ਸਰ, ਤੁਸੀਂ ਆਪਣੀ ਸ਼ੀਲਡ ਵਸੂਲ ਕਰੋ। ਰਾਣਾ ਗੁਲਜ਼ਾਰ ਜੀ ਜੀ। ਔਰ ਸ਼ੀਲਡ ਜਿਨ੍ਹਾਂ ਨੂੰ ਜਾ ਰਹੀ ਹੈ ਬਹੁਤ ਪਿਆਰੇ ਸਾਡੇ ਪੰਜਾਬੀ ਐਕਟਿਵਿਸਟ ਤੇ ਅਣਥੱਕ ਸ਼ਖਸੀਅਤ। ਜਿੱਥੇ ਮਰਜ਼ੀ ਇਹਨਾਂ ਨੂੰ ਕਹੋ ਕਿ ਪੰਜਾਬੀ ਦੀ ਖਾਤਰ ਇੱਥੇ ਅਸੀਂ ਆਪੜਨਾ ਹੈ ਤੇ ਇਹ ਫਿਰ ਆਪਣਗੇ। ਤੇ ਮੇਰੀ ਮੁਰਾਦ ਹੈ ਬਾਬਰ ਜ਼ਮਾਨ ਢਿੱਲੋਂ ਸਾਹਿਬ ਡਾਰਾਂ ਵਾਲੇ ਤੋਂ ਤਸ਼ਰੀਫ ਲਿਆ ਹੈ, ਬਹੁਤ ਹੰਸਮੁਖ ਸ਼ਖਸੀਅਤ। ਆਓ ਸਰ। ਤੁਸੀਂ ਸਾਡੀਆਂ ਪੰਜਾਬੀ ਕਾਨਫਰੰਸਾਂ ਦੇ ਅੰਦਰ ਔਰ ਇਸ ਤੋਂ ਹਟ ਕੇ ਸੋਸ਼ਲ ਮੀਡੀਆ ਤੇ ਵੇਖੇ ਹੋਣਗੇ ਸ਼ਖਸੀਅਤ ਹੈ ਸ਼ਾਨ ਇਲਾਹੀ ਵਿਰਕ ਸਾਹਿਬ। ਪੰਜਾਬੀ ਕਿਸਾਨੀ ਦੀ ਬੜੀ ਜਾਨਦਾਰ ਆਵਾਜ਼ ਔਰ ਇਨਸਾਨੀ ਰਾਈਟਸ ਵਾਸਤੇ ਹਮੇਸ਼ਾ ਉਹ ਬੋਲਦੇ ਹਨ ਔਰ ਬੋਲਦੇ ਹੋਏ ਡਰਦੇ ਵੀ ਨਹੀਂ ਹਨ। ਤੇ ਅਜੇ ਇਨਸਾਨਾਂ ਦੀ ਸਾਨੂੰ ਕਦਰ ਕਰਨੀ ਚਾਹੀਦੀ ਹੈ। ਉਹਨਾਂ ਦੇ ਨਾਮ ਇੱਕ ਆਨਰੇਰੀ ਅਸੀਂ ਸ਼ੀਲਡ ਕੀਤੀ ਹੈ ਔਰ ਇਸ ਵੇਲੇ ਮੌਜੂਦ ਸਨ ਇੱਥੇ ਕਿਸਾਨੀ ਦੇ ਪੈਨਲ ਦੇ ਅੰਦਰ, ਲੇਕਿਨ ਸ਼ਾਇਦ ਬਾਹਰ ਬੈਠੇ ਨੇ। ਉਹਨਾਂ ਦੇ ਬਾਂਝੇ ਸਾਡੇ ਬੜੇ ਪਿਆਰੇ ਮਿੱਤਰ ਜਿਨ੍ਹਾਂ ਦੀ ਇਸ ਕਾਨਫਰੰਸ ਦੇ ਅੰਦਰ ਬਹੁਤ ਸਾਂਝ ਹੈ, ਬੈਕ ਐਂਡ ਤੇ ਬਹੁਤ ਮਿਹਨਤ ਉਹਨਾਂ ਨੇ ਕੀਤੀ। ਜ਼ਵਾਰ ਵਿਰਕ ਸਾਹਿਬ, ਜ਼ਵਾਰ ਵਿਰਕ ਸਾਹਿਬ ਆਓ ਤੇ ਸ਼ੀਲਡ ਵਸੂਲ ਕਰੋ। ਕਿੰਨਾ ਦਾ ਕਹਿ ਰਹੇ ਹੋ, ਬੁਲਾ ਲਓ। ਅੱਛਾ ਜੀ, ਅਸੀਂ ਥੋੜ੍ਹਾ ਜਿਹਾ ਇੰਜ ਲੱਗਾ ਕਿ ਲਿਸਟ ਬੋਲ ਦਿੱਤੀ ਗਈ। ਜੇ ਅਸੀਂ ਸਾਂਝੇ ਤੌਰ ਤੇ ਕਿਹਾ ਸੀ ਕਿ ਜਿਹੜੇ ਜਿੰਨੇ ਸਾਡੇ ਬਾਹਰ ਦੇ ਪ੍ਰਾਹੁਣੇ ਨੇ ਉਹ ਸਭ ਆ ਜਾਣ, ਲੇਕਿਨ ਉਹ ਸਭ ਦੇ ਵਿੱਚ ਫਿਰ ਉਹ ਲਿਸਟ ਪੂਰੀ ਅਸੀਂ ਨਹੀਂ ਸੀ ਬੋਲੀ। ਮੈਂ ਹੁਣ ਕਹਾਂਗਾ ਕਿ ਸ਼ਰਨ ਆਪਣਾ ਜਸਪਾਲ ਨਿੱਜਰ ਜੀ, ਏਕਮ ਸੁਧਾਰ ਜੀ, ਸ਼ੇਰਵੀਰ ਸਿੰਘ ਢਿੱਲੋਂ ਜੀ, ਬੋਬੀ ਸਿੱਧੂ ਜੀ, ਬਾਗਦੀਪ ਸਿੰਘ ਗਿੱਲ ਜੀ, ਰਾਣਾ ਗੁਲਜ਼ਾਰ ਅਹਿਮਦ ਜੀ, ਇੰਦਰਜੀਤ ਸਿੰਘ ਬੈਸ,
ਹਰਿੰਦਰਪਾਲ ਕੌਰ, ਮੋਹਿੰਦਰਪਾਲ ਸਿੰਘ ਸੈਣੀ, ਹਰਿੰਦਰਪਾਲ ਕੌਰ ਸੈਣੀ, ਅਸੀਂ ਉਹਨਾਂ ਨੂੰ ਬੁਲਾ ਰਹੇ ਹਾਂ। ਉਹਨਾਂ ਦੀ ਸ਼ੀਲਡ ਉਹਨਾਂ ਦੇ ਇੰਤਜ਼ਾਰ 'ਚ ਨੇ। ਕਿਰਨਜੀਤ ਕੌਰ ਕੁਲਰ ਜੀ ਹੋ ਗਏ ਨੇ। ਡਾਕਟਰ ਜਗਤਾਰ ਸਿੰਘ ਕੁਲਾਰ, ਔਰ ਡਬਲ ਐਲ ਕਿਉਂ ਲਿਖਿਆ ਫਿਰ? KULAAR ਲਿਖੋ। ਅਸੀਂ ਪਹਿਲਾਂ ਤੇ ਪਾ ਦਿਓ, ਫਿਰ ਕੀ ਕਰਾਂ। ਤੇ ਦਰਸ਼ੋਤਮ ਗਿੱਲ ਜੀ ਨੂੰ ਕਵਾਂਗੇ, ਨਵਜੀਤ ਸਿੰਘ ਗਿੱਲ ਨੂੰ ਕਵਾਂਗੇ ਤੇ ਜਸਵੰਤ ਸਿੰਘ ਗਿੱਲ ਜੀ ਹੋਰਾਂ ਨੂੰ ਕਵਾਂਗਾ ਕਿ ਉਹ ਆਉਣ, ਆਪਣੀ ਸ਼ੀਲਡ ਜਿਹੜੀ ਨਾ ਵਸੂਲ ਕਰਨ। ਇਹ ਜਿੰਨੇ ਬੰਦੇ ਰਸਤੇ 'ਚ ਖੜੇ ਨੇ ਸਾਡੇ, ਅਸੀਂ ਬਾਹਰ ਵਾਲੇ ਪ੍ਰਾਹੁਣੇ ਨੇ, ਉਹਨਾਂ ਨੂੰ ਬੁਲਾਏ, ਪਲੀਜ਼ ਉਹਨਾਂ ਨੂੰ ਰਸਤਾ ਦੇ ਦਿਓ। ਅਸਾਨਾ ਜਿਹੜੇ ਵੀ ਲੋਕ ਆ ਰਹੇ ਨੇ ਫਰੰਟ ਸੀਟਸ ਵਾਲੇ, ਇਹਦੇ ਵਿੱਚ ਉਹਨਾਂ ਨੂੰ ਆਪਣੇ ਸੀਟਸ ਦੇ ਦਿਓ। ਮੇਰੀ ਕੁਤਾਈ ਸਮਝ ਲਓ, ਅਸੀਂ ਪੂਰੀ ਲਿਸਟ ਜਿਹੜੀ ਨਾ ਉਹ ਬੋਲ ਨਾ ਪਾਏ। ਅਸੀਂ ਸਭ ਦਾ ਸਾਂਝਾ ਕਹਿ ਦਿੱਤਾ ਸੀ, ਲੇਕਿਨ ਇਹ ਕਿ ਹੁਣ ਅਸੀਂ ਚਾਹੁੰਦੇ ਹਾਂ ਕਿ ਉਹ ਸਾਰੇ ਦੇ ਸਾਰੇ ਜੀ ਬਾਹਰ ਕੁਝ ਮਹਿਮਾਨ ਨੇ ਸਾਡੇ, ਉਹਨਾਂ ਨੂੰ ਕਹਿ ਰਹੇ ਹਾਂ ਕਿ ਉਹ ਆ ਜਾਣ। ਉਹ ਜ਼ਰੂਰ ਆਏ। ਬਿਸਮਿਲ੍ਲਾ। ਪੰਜਾਬ ਸਟੂਡੈਂਟ ਕੌਂਸਲ ਇਸਲਾਮਾਬਾਦ ਤੋਂ ਦੋਸਤ ਆਏ ਸਨ, ਉਹ ਕੋਈ ਹੈ ਤੇ ਉਹ ਵੀ ਜ਼ਰੂਰ ਆਓ ਉਹਨਾਂ ਦੇ ਵਿੱਚੋਂ। ਓਏ ਤੇ ਪਈਆਂ ਰਹਿ ਜਾਣੀਆਂ। ਹਾਏ ਹਾਏ, ਬਲਕਿ ਹਾਂ ਨਹੀਂ, ਬਹੁਤ ਚੰਗਾ ਹੋਇਆ ਮੇਰੇ ਵੱਲੋਂ। ਮੁੰਡਿਆਂ ਨੇ ਨਾ ਨਾਂ ਬੜੇ ਬਰੀਕ ਬਰੀਕ ਲਿਖੇ ਨੇ, ਲੱਗਦਾ ਜਿਵੇਂ ਲਿਖੇ ਮੂਸਾ ਪੜ੍ਹੇ ਖੁਦ ਆ। ਇਹ ਵੀ ਇੱਕ ਤੁਹਾਨੂੰ ਪਤਾ ਇੱਕ ਮੁਹਾਵਰਾ ਹੈ, ਲਿਖੇ ਮੂਸਾ ਪੜ੍ਹੇ ਖੁਦਾ। ਉਹ ਗੱਲ ਹੋਰ ਤਰ੍ਹਾਂ ਹੈ। ਉਹ ਮੂਸਾ ਹੁੰਦਾ ਵਾਲ ਵਾਂਗੂ ਬਰੀਕ, ਕੋਈ ਬਹੁਤ ਹੀ ਨਜ਼ਰ ਹੀ ਨਹੀਂ ਆਉਣ ਡਿਆ। ਵਾਲ ਨੂੰ ਮੂੰਹ ਕਹਿੰਦੇ ਨੇ। ਮੂਸਾ ਮੂੰਹ ਵਰਗਾ, ਵਾਲ ਵਰਗਾ ਬਰੀਕ। ਤੇ ਜਿਹਨੇ ਫਿਰ ਲਿਖੀ ਪੜ੍ਹੇ ਖੁਦ ਆ, ਆਪ ਆ ਕੇ ਪੜ੍ਹੇ। ਅਸੀਂ ਉਹਨੂੰ ਲਿਖੇ ਮੂਸਾ ਪੜ੍ਹੇ ਖੁਦਾ ਕਰ ਲਿਆ। ਹਾਂ, ਆ ਜਾਓ ਆ ਜਾਓ ਆ ਜਾਓ। ਹਾਂ, ਜ਼ਰਾ ਦੀਦਾਰ ਵੀ ਦੇ ਦਿਓ ਖੁੱਲੇ। ਵਕਾਸ ਹੈਦਰ ਜੀ ਤੁਹਾਨੂੰ ਬੁਲਾ ਰਹੇ ਹਾਂ ਅਸੀਂ ਕਿ ਇਹ ਵਾਰਡ ਅਗਲਾ ਸ਼ੀਲਡ ਜਿਹੜੀ ਹੈ ਸਾਡੇ ਪ੍ਰਾਹੁਣਿਆਂ ਨੂੰ ਦੇਣ ਲਈ। ਬਿਲਾਲ ਹੈਦਰ, ਵਕਾਸ ਹੈਦਰ ਜੀ ਅਨਕਰੀਬ ਹੋਣ ਤੇ ਜੀ ਜੀ ਬਿਸਮਿਲ੍ਲਾ। ਲਓ ਜੀ, ਹਰਿੰਦਰਪਾਲ ਕੌਰ ਸੈਣੀ ਜੀ ਹੋਰਾਂ ਨੂੰ ਕਵਾਂਗੇ ਕਿ ਦੋ ਪਿਆਰ ਦੇ ਬੋਲ ਸਾਂਝੇ ਕਰਨ। ਸਤਿ ਸ੍ਰੀ ਅਕਾਲ ਜੀ। ਵੈਸੇ ਮੇਰੀ ਸ਼ੀਲਡ ਆਲਮੋਸਟ ਭੁੱਲ ਹੀ ਗਈ ਸੀ। ਜੇ ਇਹ ਹਜ਼ਰਾਤ ਬਾਹਰ ਨਹੀਂ ਆਉਂਦੇ ਤਾਂ ਇਹਨਾਂ ਨੂੰ ਮੈਨੂੰ ਦੇਖ ਕੇ ਯਾਦ ਨਹੀਂ ਆਉਂਦਾ ਕਿ ਮੈਂ ਅੰਦਰ ਆਈ ਨਹੀਂ। ਪਰ ਚਲੋ, ਜਿੱਥੇ ਕਿਤੇ ਵੀ ਮਿਸਅੰਡਰਸਟੈਂਡਿੰਗ ਹੋਈ ਕੋਈ ਗੱਲ ਨਹੀਂ। ਪਾਕਿਸਤਾਨ ਆਉਣ ਦਾ ਇਹ ਦੂਜਾ ਸਾਡਾ ਟਾਈਮ ਸੀ। ਇੱਕ ਵਾਰੀ ਬਹੁਤ ਸਾਲ ਪਹਿਲਾਂ ਆਏ ਸੀ, ਜੋ ਕਿ ਇੱਕ ਬਸ ਫੈਮਿਲੀ ਵਿਜ਼ਿਟ ਜਿਹਾ ਸੀ। ਪਰ ਐਤਕੀ ਜਿਸ ਕੰਮ ਲਈ ਆਏ, ਜੋ ਇੱਥੇ ਕੀਤਾ, ਜੋ ਇੱਥੇ ਮਾਣਿਆ, ਜਿੰਨੇ ਲੋਕਾਂ ਨੂੰ ਮਿਲੇ, ਉਹਦੇ ਨਾਲ ਇੱਕ ਦਿਲੀ ਸਕੂਨ ਮਿਲਿਆ। ਬਹੁਤ ਚੰਗਾ ਲੱਗਿਆ। ਤੁਹਾਡਾ ਸਾਰਿਆਂ ਦਾ, ਤੁਹਾਡੀ ਹੌਸਪਿਟੈਲਿਟੀ ਦੇ ਲਈ, ਤੁਹਾਡੇ ਪਿਆਰ ਲਈ ਬਹੁਤ ਬਹੁਤ ਧੰਨਵਾਦ। ਉਮੀਦ ਕਰਦੇ ਹਾਂ ਕਿ ਇਹ ਕਾਨਫਰੰਸਿਸ ਇੱਦਾਂ ਹੀ ਹੁੰਦੀਆਂ ਰਹਿਣਗੀਆਂ ਤੇ ਬਾਅਦ ਵਿੱਚ ਮਹਿਫਲਾਂ ਵੀ ਇੱਦਾਂ ਹੀ ਲੱਗਦੀਆਂ ਰਹਿਣਗੀਆਂ ਤੇ ਇਹਦਾ ਹਿੱਸਾ ਅਸੀਂ ਜ਼ਰੂਰ ਬਣਦੇ ਰਵਾਂਗੇ। ਬਹੁਤ ਬਹੁਤ ਸ਼ੁਕਰੀਆ। ਥੈਂਕ ਯੂ। ਮੋਹਿੰਦਰਪਾਲ ਸਿੰਘ ਸੈਣੀ ਜੀ ਇਹ ਵੀ ਆਪਣਾ ਪਿਆਰ ਵਿਚਾਰ ਤੁਹਾਡੇ ਨਾਲ ਸਾਂਝਾ ਕਰਨ। ਬਿਸਮਿਲ੍ਲਾ। ਓਏ ਕਾਰਤੂਸ। ਸਤਿ ਸ੍ਰੀ ਅਕਾਲ। ਮੈਂ ਮੋਹਿੰਦਰਪਾਲ ਸਿੰਘ ਸੈਣੀ, ਮੈਂ ਇਹਨਾਂ ਦਾ ਬੈਟਰ ਹਾਫ ਹਾਂ। ਇਹ ਸਭ ਕੁਝ ਕਹਿ ਹੀ ਗਈਆਂ ਆਲਰੇਡੀ ਕਿ ਅਸੀਂ ਹਿੰਦੁਸਤਾਨ ਤੋਂ ਆਏ ਹਾਂ। ਅਸੀਂ ਪੰਜਾਬੀ ਨੂੰ ਪ੍ਰਮੋਟ ਕਰਦੇ ਹਾਂ। ਐਂਡ ਪੰਜਾਬ ਵਿਲ ਬੀ ਜ਼ਿੰਦਾਬਾਦ, ਪੰਜਾਬੀ ਵਿਲ ਬੀ ਜ਼ਿੰਦਾਬਾਦ। ਥੈਂਕ ਯੂ। ਹਾਂਜੀ ਹੋ ਗਈ ਨਾ ਜੀ ਜੀ। ਆਓ
ਇੱਕ ਛੋਟੀ ਜਿਹੀ ਕਰੈਕਸ਼ਨ, ਅਸੀਂ ਕੈਨੇਡਾ ਤੋਂ ਆਏ ਹਾਂ, ਵਾਇਆ ਹਿੰਦੁਸਤਾਨ ਆਏ ਹਾਂ। ਥੈਂਕ ਯੂ। हाँ हाँ जी जी, बल्कि तू बुला लो डॉक्टर ऑस्ट्रेलिया तो डॉक्टर ਆਸਟ੍ਰੇਲੀਆ ਤੋਂ ਸਾਡੇ ਮਾਣਯੋਗ ਚੇਚੇ ਪ੍ਰਾਹੁਣੇ ਡਾਕਟਰ ਜਗਤਾਰ ਸਿੰਘ ਸੋਢੀ ਸਾਹਿਬ, ਉਹਨਾਂ ਨੂੰ ਕਵਾਂਗੇ ਕਿ ਉਹ ਤਸ਼ਰੀਫ ਲਿਆਉਣ। ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਸਾਡੇ ਮਾਣਯੋਗ ਪ੍ਰਾਹੁਣੇ ਨੇ ਸਾਡੇ, ਤੇ ਪ੍ਰਾਹੁਣਿਆਂ ਦੇ ਲਈ ਕਿਵੇਂ ਸਵਾਗਤ ਕਰੀਦਾ, ਕਿਵੇਂ ਉਹਨਾਂ ਨੂੰ ਮਾਣ ਦੇਈਦਾ, ਉਹ ਤੁਹਾਡੀਆਂ ਤਾੜੀਆਂ ਦੱਸਣਗੇ। ਬਾਬਾ ਨਜਮੀ ਹੋਰਾਂ ਨੂੰ ਮੈਂ ਚਾਹਾਂਗਾ ਕਿ ਉਹ ਆਣ ਔਰ ਇਹ ਅਵਾਰਡ ਦੇਣ। ਇਕਬਾਲ ਕੈਸਰ ਜੀ ਅਗਰ ਨੇੜੇ ਨੇ ਤੇ ਉਹ ਆ ਜਾਣ। ਡਾਕਟਰ ਮਾਰੀਆ ਤਾਹਿਰ, ਉਹਨਾਂ ਨੂੰ ਵੀ ਕਵਾਂਗੇ ਕਿ ਉਹ ਜਿਹੜੀ ਮਜਾਜਣ ਹੈ ਨਾ, ਉਹ ਵੀ ਫਟਾਫਟ ਥੱਲੇ ਆ ਜਾਏ ਔਰ ਆਪਣੀ ਉਹਨੇ ਅਵਾਰਡ ਤੇ ਵਸੂਲ ਕੀਤਾ, ਨਾਲ ਆਪਣੀ ਸ਼ੀਲਡ ਵੀ ਵਸੂਲ ਕਰੇ। ਜੀ ਡਾਕਟਰ ਸਾਹਿਬ। ਸਲਾਮ ਅਲੈਕਮ ਸਾਰੇ ਜਿੰਨੇ ਇੱਥੇ ਬੈਠੇ ਆ ਪੰਜਾਬੀ, ਸਾਰਿਆਂ ਦਾ ਧੰਨਵਾਦ। ਸਾਰੇ ਚੁੱਪ ਕਰੋ, ਸਾਡੇ ਪ੍ਰਾਹੁਣਿਆਂ ਦੀ ਗੱਲ ਸੁਣੋ, ਬਿਲਕੁਲ ਕੋਈ ਨਾ ਬੋਲੇ ਪਲੀਜ਼। ਅਹਿਮਦ ਰਜ਼ਾ ਜੀ ਦਾ ਬਹੁਤ ਧੰਨਵਾਦ, ਔਰ ਬਹੁਤ ਅੱਛਾ ਉਪਰਾਲਾ ਕੀਤਾ, ਸਾਰੇ ਸੰਸਾਰ ਤੋਂ ਪੰਜਾਬੀ ਇਕੱਠੇ ਕਰਤੇ। ਮੇਰੀ ਇੱਕ ਦਰਖਾਸਤ ਆ ਸਾਰਿਆਂ ਨੂੰ, ਇਹ ਜਿਹੜੀ ਪੰਜਾਬ 'ਚ ਲਕੀਰ ਦਿਲਾਂ 'ਚ ਬਿਠਾਈ ਬੈਠੇ ਹੋ ਤੇ ਖਿੱਚੀ ਵੀ ਆ, ਇਹਨੂੰ ਵੀ ਖਤਮ ਕਰ ਦਿਓ ਇਕੱਠੇ ਹੋ ਕੇ। ਅਗਲੇ ਵਾਰੀ ਆਈਏ ਤਾਂ ਪੰਜਾਬ 'ਚ ਲਕੀਰ ਨਹੀਂ ਹੋਣੀ ਚਾਹੀਦੀ। ਮੈਂ ਇੰਨਾ ਖਿਆਲ ਰੱਖੋ, ਮੇਰੀ ਇਹ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ। ਬਾਕੀ ਸਾਰਿਆਂ ਦਾ ਧੰਨਵਾਦ, ਅੱਗੇ ਤੋਂ ਇਦੋਂ ਵੀ ਜ਼ਿਆਦਾ ਇਕੱਠ ਹੋਵੇ। ਲਓ ਜੀ, ਇਹ ਅਵਾਰਡ ਮੈਂ ਨਮਰਾ ਵਾਰਸ ਨੂੰ ਔਰ ਇਕਰਾ ਪ੍ਰੀਤ ਨੂੰ ਕਵਾਂਗਾ ਕਿ ਉਵੇਂ ਆਣ, ਦੋਵੇਂ ਆਣ, ਤੇ ਇਹ ਅਵਾਰਡ ਉਹਨਾਂ ਨੂੰ। ਮੇਰਾ ਖਿਆਲ ਦੀਪ ਜੀ ਤੁਸੀਂ ਵੀ ਆ ਜਾਓ, ਜ਼ਰਾ ਰੌਣਕ ਹੋ ਜਾਏ, ਕਿਉਂਕਿ ਵਿੱਚ ਹੋਰ ਸਿਆਣੇ ਵੀ ਆ ਜਾਣ ਤੇ ਨੌਜਵਾਨ ਪੀੜ੍ਹੀ ਵੀ ਆ ਜਾਏ, ਹੈ ਨਾ। ਤੇ ਇਹ ਜਿਹੜੀ ਸ਼ੀਲਡ ਹੈ, ਆ ਜਾਓ, ਨਹੀਂ ਚਿੜੀਓ, ਲੱਗਦਾ ਕਿਤੇ ਚੁਗਦੀਆਂ ਵਾਹ ਜੀ ਵਾਹ। ਲੈ ਜੀ, ਮੂਰਤ ਕਰੋ, ਛਿੱਕ ਦਿਓ ਫੋਟੋ। हाँ, मैं दीप जी खड़े होना। दिलबाग सिंह, बाबा दिलबाग सिंह जी यूके तो साडे चेचे परौने, ਜਿਨ੍ਹਾਂ ਨੇ ਤੂਫਾਨ ਮੂਵੀ ਵੀ ਬਣਾਈ ਔਰ ਮੂਵੀਜ਼ ਦੇ ਨਾਲ ਇਹਨਾਂ ਦਾ ਅੱਗੇ ਹੋਰ ਵੀ ਇਹਨਾਂ ਦੇ ਕੁਝ ਪਲਾਨ ਹਨ। ਕਿਸੇ ਦੀ ਫੋਤਗੀ ਹੋਈ, ਉਹਨਾਂ ਜ਼ਮੀਨ ਪੱਟ ਕੇ ਨਾ ਜਦੋਂ ਦਫਨਾਉਣਾ ਚਾਹਿਆ ਕਿਸੇ ਸਰੀਰ ਨੂੰ, ਤਾਂ ਥੱਲੇੋਂ ਦੇਖਿਆ ਘੜਾ ਨਿਕਲਿਆ। ਘੜੇ ਦੇ ਉੱਤੋਂ ਢੱਕਣ ਚੱਕਿਆ, 110 ਸਾਲ ਬਾਅਦ ਰਾਏ ਅਹਿਮਦ ਖਾਨ ਖਲ ਦਾ ਸਿਰ ਉੱਦਾਂ ਸੀ ਜਿਵੇਂ ਹੁਣ ਕੱਟਿਆ ਹੁੰਦਾ। ਤੇ ਰਾਏ ਅਹਿਮਦ ਖਾਨ ਖਲ ਦੇ ਪੋਤਰੇ ਨੂੰ ਉਦੋਂ ਦੱਸਿਆ, ਉੱਥੇ ਮੁਬਾਰਕ ਉਹਨਾਂ ਦੀ ਜਗ੍ਹਾ ਬਣੀ ਹੈ, ਉੱਥੇ ਮੈਂ ਸਜਦਾ ਕਰਕੇ ਆਇਆ। ਤੇ ਮੈਂ ਇਹ ਉਮੀਦ ਕਰਾਂਗਾ ਕਿ ਜਿਹੜੇ ਵੀ ਇੱਥੇ ਪਾਕਿਸਤਾਨ ਦੇ ਵਿੱਚ ਰਹਿੰਦੇ ਵੀ ਹੈ ਤੇ ਬਾਹਰੋਂ ਵੀ ਆਉਂਦੇ ਹੈ, ਜਿੱਥੇ ਗੁਰਦੁਆਰਾ ਸਾਹਿਬ ਦਾ ਦਰਸ਼ਨ ਕਰਨਗੇ, ਉੱਥੇ ਰਾਏ ਅਹਿਮਦ ਖਾਨ ਖਲ ਦੇ ਮਕਬਰੇ ਤੇ ਵੀ ਜਾ ਕੇ ਆਉਣ। ਬੜੇ ਸਾਡੇ ਵਾਲੇ ਹੀਰੋ ਹੋਏ ਹੈ। ਤੇ ਦੂਜੀ ਗੱਲ, ਮੈਂ ਮੜੀ ਜੀ ਇੱਕ ਗੱਲ ਕਹਿਦਾ, ਇਹ ਲਾਹੌਰ ਸ਼ਹਿਰ ਨੇ ਗਿਨਾ ਆਏ 2 ਦਿਨ ਰਹਿ ਜੇ ਮਹੀਨਾ। ਜਿਹਨੇ ਪੱਗ ਬੰਨੀ ਹੈ ਨਾ, ਉਹਦਾ ਦੁਨੀਆ 'ਚ ਸਭ ਤੋਂ ਵੱਧ ਸਤਿਕਾਰ ਪਾਕਿਸਤਾਨ 'ਚ ਹੈ। ਜਿਹੜੇ ਆਏ ਉਹਨਾਂ ਨੂੰ ਪਤਾ ਹੈ। ਬਾਕੀ ਮੀਡੀਆ ਬਹੁਤ ਡਰਾਉਂਦਾ ਹੈ, ਪਰ ਡਰਨ ਦੀ ਕੋਈ ਲੋੜ ਨਹੀਂ। ਜਿਹੜੇ ਆਉਂਦੇ ਉਹਨਾਂ ਨੂੰ ਪਤਾ ਲੱਗਦਾ।
ਮੁਹੱਬਤ ਦਾ ਦੂਜਾ ਨਾਂ ਪਾਕਿਸਤਾਨ। ਖੁਦਾ ਹਾਫਿਜ਼। ਇਹ ਤੁਸੀਂ ਬੁਲਾਣਾ। ਅੱਛਾ, ਇੱਕ ਗੱਲ ਦੀ ਮੈਂ ਥੋੜੀ ਜਿਹੀ ਦਰੁਸਤਗੀ ਕਰਦਾ ਜਾਵਾਂ ਇਸ ਪਲੇਟਫਾਰਮ ਨੂੰ ਲੈ ਕੇ। ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਦਾ ਏਜੰਡਾ ਅਮਨ ਦਾ ਏਜੰਡਾ ਹੈ, ਜਿੱਥੇ ਅਸੀਂ ਪਾਕਿਸਤਾਨ ਦੀ, ਇਸ ਮੁਲਕ ਦੀ, ਇਸ ਦੀ ਸੋਲੀਡੈਰਿਟੀ ਦੀ, ਇਸ ਦੀ ਡਿਗਨਿਟੀ ਦੀ ਅਸੀਂ ਗੱਲ ਕਰਦੇ ਹਾਂ। ਅਸੀਂ ਕਿਸੇ ਹੋਰ ਮੁਲਕ ਦੀ ਡਿਗਨਿਟੀ ਦੇ ਅਗੇਂਸਟ ਅਸੀਂ ਹਰਗਜ਼ ਨਹੀਂ ਜਾਵਾਂਗੇ। ਇਹ ਮੁਲਕ ਇਨਸਾਨਾਂ ਦੇ ਮੁਲਕ ਹਨ। ਇਹ ਮੁਲਕ ਜਿਵੇਂ ਵੀ ਬਣੇ, ਇਹ ਮੁਲਕ ਸਾਡੇ ਲਾਸ਼ਾਂ ਤੇ ਬਣੇ ਨੇ, ਸਾਨੂੰ ਪਤਾ ਹੈ। ਇਹਦੀ ਖਾਤਰ 15 ਲੱਖ ਪੰਜਾਬੀ ਮਰਾ ਹੈ, ਲੇਕਿਨ ਦੁਬਾਰਾ ਤੋਂ ਅਸੀਂ ਕਿਸੇ ਦੁਖਾਂਤ ਦਾ ਉਹ ਹਿੱਸਾ ਨਹੀਂ ਅਸੀਂ ਬਣਨਾ ਚਾਹੁੰਦੇ। ਅਸੀਂ ਇਹ ਕਹਿੰਦੇ ਹਾਂ ਕਿ ਇੰਡੀਆ ਔਰ ਪਾਕਿਸਤਾਨ ਦਾ ਜਿਹੜਾ ਬਾਰਡਰ ਹੈ, ਇਹ ਬਾਰਡਰ ਰਹਿਣ, ਪੂਰੀ ਦੁਨੀਆ ਦੇ ਅੰਦਰ ਬਾਰਡਰ ਹਨ, ਲੇਕਿਨ ਇਹਨਾਂ ਬਾਰਡਰਾਂ ਨੂੰ ਪੂਰੀ ਦੁਨੀਆ ਦੇ ਬਾਰਡਰਾਂ ਵਾਂਗਰ ਕਰ ਦਿੱਤਾ ਜਾਵੇ। ਇਹ ਬਾਰਡਰ ਨਫ਼ਰਤ ਦੀਆਂ ਹੱਦਾਂ ਸਰਹੱਦਾਂ ਨਾ ਬਣਨ, ਇਹ ਇਨਸਾਨੀ ਬਾਰਡਰ ਬਣਨ। ਕਿਵੇਂ ਹੋਵੇ ਕਿ ਇੱਕ ਬੰਦਾ ਲਾਹੌਰ ਦਾ ਉਹ ਕਹਿ ਕੇ ਯਾਰ ਮੈਂ ਅੰਮ੍ਰਿਤਸਰ ਤੋਂ ਜਾ ਕੇ ਨਾਸ਼ਤਾ ਕਰਨਾ ਹੈ, ਅੰਮ੍ਰਿਤਸਰ ਵਾਲਾ ਆਖੇ ਮੈਂ ਯਾਰ ਉੱਥੇ ਜਾ ਕੇ ਪੰਜਾਬੀ ਮੂਵੀ ਬਣਾਉਣੀ, ਮੈਂ ਉੱਥੇ ਡਰਾਮਾ ਬਣਾਉਣਾ। ਦਿੱਲੀ ਵਿੱਚ ਬੈਠੇ ਬੰਦੇ ਨੂੰ ਮੁਲਤਾਨ ਜਾਣ ਦੀ ਤਾਂਘ ਹੋਵੇ ਤੇ ਮੁਲਤਾਨ ਵਾਲਾ ਬੰਦਾ ਦਿੱਲੀ ਜਾਵੇ, ਫਿਰੋਜ਼ਪੁਰ ਜਾਵੇ, ਖੁੱਲ੍ਹ ਹੋਵੇ ਆਉਣ ਜਾਣ ਦੀ, ਔਰ ਸਾਰੀ ਦੁਨੀਆ ਦੇ ਅੰਦਰ ਖੁੱਲ੍ਹ ਹੈ। ਸੋ ਅਸੀਂ ਕਿਸੇ ਵੀ ਮੁਲਕ ਦੇ ਅਗੇਂਸਟ ਨਹੀਂ ਹਾਂ। ਅਸੀਂ ਜਿਸ ਤਰੀਕੇ ਨਾਲ ਅਸੀਂ ਪਾਕਿਸਤਾਨ ਦੀ ਇਸ ਦੇ ਵਜੂਦ ਦੀ ਅਸੀਂ ਕਾਇਲ ਹਾਂ, ਇਸੇ ਤਰੀਕੇ ਅਸੀਂ ਇੰਡੀਆ ਦੇ ਵਜੂਦ ਦੇ ਵੀ ਕਾਇਲ ਹਾਂ। ਔਰ ਇਹ ਦੋਨੋਂ ਮੁਲਕ ਹੱਸਦੇ ਵਸਦੇ ਰਹਿਣ। ਇੱਥੋਂ ਦੀਆਂ ਜਿਹੜੀਆਂ ਹਿਡਨ ਤਾਕਤਾਂ ਹਨ, ਜਿਹੜੇ ਲੈ ਕੇ ਚੱਲ ਰਹੇ ਨੇ ਇੱਥੋਂ ਦੀਆਂ ਹਕੂਮਤਾਂ, ਸਾਰਾ ਕੁਛ ਸਾਡਾ ਉਹਨਾਂ ਨੂੰ ਇਹ ਸੁਨੇਹਾ ਹੈ ਕਿ ਅਮਨ ਦੀ ਗੱਲ ਕਰੋ, ਅਮਨ ਦੀ ਬੋਲੀ ਆਏਗੀ। ਔਰ ਪੰਜਾਬੀ ਦਾ ਨਿਫਾਜ਼ ਅਮਨ ਦੀ ਗੱਲ ਹੈ, ਪੰਜਾਬੀਆਂ ਦਾ ਨੇੜੇ ਆਉਣਾ ਅਮਨ ਦੀ ਗੱਲ ਹੈ। ਔਰ ਅਸੀਂ ਅਮਨ ਦੇ ਪ੍ਰਚਾਰਕ ਹਾਂ, ਅਸੀਂ ਜੰਗਾਂ ਦੇ ਪ੍ਰਚਾਰਕ ਨਹੀਂ ਹਾਂ। ਜੰਗਾਂ ਵਾਲੇ ਹੋਰ ਹਨ, ਅਸੀਂ ਲੋਕ ਹਮੇਸ਼ਾ ਅਮਨ ਦੀ ਗੱਲ ਕੀਤੀ ਹੈ ਔਰ ਅਮਨ ਦੀ ਗੱਲ ਕਰਦੇ ਰਵਾਂਗੇ। ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਖਲੀਲ ਔਜਲਾ ਸਾਹਿਬ। ਬਹੁਤ ਸੋਹਣੀ ਗੱਲ ਕੀਤੀ ਅਹਿਮਦ ਰਜ਼ਾ ਪੰਜਾਬੀ ਨੇ ਕਿ ਸਾਡੇ ਇਸ ਖਿੱਤੇ ਨੂੰ ਇਹਦੀ ਲੋੜ ਹੈ, ਅਮਨ ਦੀ ਲੋੜ ਹੈ, ਸਾਂਝ ਦੀ ਲੋੜ ਹੈ, ਰਲ ਮਿਲ ਵਰਤਣ ਦੀ ਲੋੜ ਹੈ। ਨਫ਼ਰਤ ਨੂੰ ਮੁਕਣਾ ਚਾਹੀਦਾ ਹੈ। ਔਰ ਬਹੁਤ ਅਸੀਂ ਕਰਕੇ 80 ਸਾਲ ਕਰਕੇ ਵੇਖ ਲਈਏ ਨਫ਼ਰਤ। ਹੁਣ ਅਗਰ ਮੁਹੱਬਤ ਕਰਕੇ ਵੇਖ ਲਈਏ ਤਾਂ ਸ਼ਾਇਦ ਸਾਡਾ ਦੋਵਾਂ ਦਾ ਹੀ ਹਾਲਾਤ ਇਸ ਮੁਲਕ ਦੇ ਖਿੱਤੇ 'ਤੇ ਵਧੀਆ ਹੋ ਜਾਣਗੇ। ਔਰ ਅਸੀਂ ਇਸੇ ਏਜੰਡੇ 'ਤੇ ਹਾਂ ਕਿ ਅਮਨ ਹੋਵੇ। ਅੱਛਾ, ਅਗਲੀ ਗੱਲ, ਸਾਡੇ ਉਚੇਚੀ ਸ਼ੀਲਡ ਇੱਕ ਸਾਡੇ ਖਾਸ ਜੀ ਜਿਹੜੇ ਅਗਾਂਹ ਵਧੂ ਵਿਚਾਰਧਾਰਾ ਦੇ ਨਾਲ ਜੁੜੇ ਹੋਏ ਨੇ, ਪੰਜਾਬੀ ਸੇਵਾ ਦੇ ਨਾਲ ਜੁੜੇ ਹੋਏ ਨੇ, ਲੋਕ ਸੇਵਾ ਦੇ ਨਾਲ ਜੁੜੇ ਹੋਏ ਨੇ, ਪੰਜਾਬੀ ਪ੍ਰਚਾਰ ਦੇ ਮੋਹਰੀਆਂ ਦੇ ਵਿੱਚ ਉਹਨਾਂ ਦਾ, ਮੋਢੀਆਂ ਦੇ ਵਿੱਚ ਉਹਨਾਂ ਦਾ ਸ਼ੁਮਾਰ ਹੁੰਦਾ ਹੈ। ਸਾਡੇ ਮਾਣਯੋਗ ਖਲੀਲ ਔਜਲਾ ਜੀ, ਉਹਨਾਂ ਨੂੰ ਕਵਾਂਗੇ ਆ ਜਾਓ। ਹੁਣ ਸਾਡਾ ਰਾਂਝਾ ਵੀ ਹੈ, ਅਲਬੇਲਾ, ਇਹ ਯੰਗ ਹੈ, ਐਵਰਗ੍ਰੀਨ ਖਲੀਲ ਔਜਲਾ। ਮੈਂ ਉਹ ਜੀ ਹੁਣ ਜਸਵੰਤ ਸਿੰਘ ਗਿੱਲ ਜੀ ਅਗਰ ਮੇਰੀ ਆਵਾਜ਼ ਸੁਣ ਰਹੇ ਨੇ ਤੇ ਉਹ ਆ ਜਾਣ। ਉਹਨਾਂ ਦਾ ਅਵਾਰਡ, ਉਹ ਕਹਿੰਦੇ ਜੀ ਮੈਂ ਸ਼ੀਲਡ ਦੀਪ ਜੀ ਤੋਂ ਵਸੂਲ ਕਰਨਾ ਚਾਹੁੰਦਾ ਤੇ ਸਈਦਾ ਦੀਪ ਜੀ ਖਲੀਲ ਔਜਲਾ ਜੀ ਦੇ ਹੱਥੋਂ ਸ਼ੀਲਡ ਵਸੂਲ ਕਰਨਾ ਚਾਹੁੰਦੇ ਨੇ। ਹਾਂ, ਕੀ ਹਾਲ ਹੈ? ਲੋਕਾਂ ਦੇ ਦਿਲਾਂ ਦੇ ਵਿੱਚ ਵਸਦਾ ਜ਼ਹੀਰੁਲ ਹਸਨ ਜ਼ਹੂਰ, ਜ਼ਹੂਰ ਹੁਸੈਨ ਜ਼ਹੂਰ। ਦੋਸਤੋ, ਇਸ ਕਾਨਫਰੰਸ ਦੇ ਅੰਦਰ ਦੀ ਐਕਟੀਵਿਟੀ ਜ਼ਹੂਰ ਸਾਹਿਬ ਦੇ ਨਾਂ ਤੇ, ਜ਼ਹੀਰ ਸਾਹਿਬ, ਜ਼ਹੂਰ ਹੁਸੈਨ ਜ਼ਹੂਰ ਪੰਜਾਬ ਦੇ ਬੜੇ ਉੱਚ ਜ਼ਹੂਰ ਹੁਸੈਨ ਜ਼ਹੂਰ ਜੇ ਬੋਲਾਂ ਤੇ ਮਾਰ ਦੇਣਗੇ, ਨਾ ਬੋਲਾਂ ਤੇ ਮਰ ਜਾਵਾਂਗਾ। ਸਾਡਾ ਇੱਕ ਉੱਚਾ ਸੁੱਚਾ ਸ਼ਾਇਰ ਪੰਜਾਬ ਦਾ ਜ਼ਹੂਰ ਹੁਸੈਨ ਜ਼ਹੂਰ ਸਭ ਜਾਣਦੇ ਨੇ। ਉਹਨਾਂ ਦੇ ਸਾਹਿਬਜ਼ਾਦੇ ਜ਼ਹੀਰੁਲ ਹਸਨ ਜ਼ਹੂਰ ਐਡਵੋਕੇਟ ਆਪਣੇ ਮੁਹੱਬਤ ਭਰੇ ਅਹਿਸਾਸ ਦੇ ਨਾਲ ਉਹਨਾਂ ਦਾ ਸੁਖਨ ਸਾਡੇ ਨਾਲ ਸਾਂਝਾ ਕਰਨ। ਜਨਾਬ ਜ਼ਹੀਰੁਲ ਹਸਨ ਜ਼ਹੂਰ ਜੀ ਐਡਵੋਕੇਟ, ਆ ਜਾਓ ਮੇਰੀ ਜਾਨ। ਬਿਸਮਿਲ੍ਲਾ। ਤੁਹਾਡੀਆਂ ਸਾਰਿਆਂ ਦੀਆਂ ਤਾੜੀਆਂ 'ਚ
बहुत शुक्रिया, थैंक यू वेरी मच। मोअज़्ज़ज़ सामीन कराम, चूँकि टाइम बहुत थोड़ा है, 83 ਵਿੱਚ ਮੇਰੇ ਬਾਪ ਜ਼ਹੂਰ ਹੁਸੈਨ ਜ਼ਹੂਰ ਸਾਹਿਬ ਨੂੰ ਉੱਥੇ ਆਲਮੀ ਪੰਜਾਬੀ ਕਾਨਫਰੰਸ ਦਿੱਲੀ ਵਿੱਚ ਬੁਲਾਇਆ ਗਿਆ ਸੀ ਔਰ ਉਹਨਾਂ ਨੇ ਇੱਕ ਨਜ਼ਮ ਲਿਖੀ ਸੀ ਪੰਜਾਬ ਦੇ ਉੱਤੇ ਕਿ ਮੇਰਾ ਪੰਜਾਬ ਕੀ ਹੈ। ਲੇਕਿਨ ਇਤਫਾਕ ਨਾਲ ਉਸ ਵਕਤ ਦੀ ਗਵਰਨਮੈਂਟ ਨੇ ਉਹਨਾਂ ਨੂੰ ਉੱਥੇ ਜਾਣ ਨਾ ਦਿੱਤਾ ਗਿਆ ਤੇ ਜ਼ਹੂਰ ਸਾਹਿਬ ਨੇ ਆਪਣੀ ਉਹ ਜਿਹੜੀ ਨਜ਼ਮ ਸੀ ਉਹ ਆਲਮੀ ਜਿਹੜੀ ਕਾਨਫਰੰਸ ਸੀ ਉੱਥੇ ਭੇਜੀ ਤੇ ਜਦੋਂ ਉਸ ਕਾਨਫਰੰਸ ਦਾ ਸਾਰਾ ਰਸਾਲਾ ਛਪਿਆ ਤੇ ਉਹਦੇ ਸਾਰੇ ਵਰਕ ਤੇ ਉਹ ਨਜ਼ਮ ਲੱਗੀ ਤੇ ਮੈਂ ਉਸ ਨਜ਼ਮ ਦੇ ਚੰਦ ਇਸ਼ਾਰ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਨਾ ਤੇ ਅਹਿਮਦ ਰਜ਼ਾ ਪੰਜਾਬੀ ਸਾਹਿਬ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਔਰ ਮੈਂ ਤੁਹਾਨੂੰ ਬਹੁਤ ਮੈਂ ਚਾਹਾਂਗਾ ਕਿ ਬੜੇ ਗੌਰ ਦੇ ਨਾਲ ਇਹਨਾਂ ਨੂੰ ਸੁਣੋ ਔਰ ਜਿਸ ਸ਼ਖਸੀਅਤ ਦਾ ਕਲਾਮ ਪੜ੍ਹ ਰਹੇ ਨੇ ਉਹਨਾਂ ਨੂੰ ਵੀ ਤੁਸੀਂ ਸੁਣਨਾ, ਤੁਹਾਨੂੰ ਪਤਾ ਚੱਲੇਗਾ ਕਿ ਪੰਜਾਬੀ ਦੇ ਅੰਦਰ ਕਿਹੜੀ ਕਿਹੜੀ ਸ਼ਾਇਰੀ ਹੋਈ ਹੈ ਔਰ ਕਿਹੜੇ ਕਿਹੜੇ ਖਿਆਲਾਂ ਦੇ ਪ੍ਰਚਾਰਕ ਲੋਕ ਸਾਡੇ ਵਿਚਾਰ ਰਹੇ ਨੇ। ਇਸ ਮਿੱਟੀ ਮੈਨੂੰ ਮੂੰਹ ਦਿੱਤਾ, ਇਸ ਮਿੱਟੀ ਮੈਨੂੰ ਮੂੰਹ ਦਿੱਤਾ, ਇਸ ਆਲਣੇ ਮੈਂ ਚੁੰਝ ਖੋਲੀ ਏ। ਇਸ ਮਿੱਟੀ ਮੈਨੂੰ ਮੂੰਹ ਦਿੱਤਾ, ਇਸ ਆਲਣੇ ਮੈਂ ਚੁੰਝ ਖੋਲੀ ਏ। ਮੈਂ ਇੱਕ ਪੰਜਾਬ ਦਾ ਪੁੱਤਰ ਹਾਂ, ਪੰਜਾਬੀ ਮੇਰੀ ਬੋਲੀ ਏ। ਕੁਝ ਬੋਲਣ ਤੇ ਜੇ ਆ ਜਾਵਾਂ, ਇਜ਼ਹਾਰਾਂ ਦੇ ਰਾਹ ਫੇਰਾਂ ਮੈਂ। ਕੁਝ ਬੋਲਣ ਤੇ ਜੇ ਆ ਜਾਵਾਂ, ਇਜ਼ਹਾਰਾਂ ਦੇ ਰਾਹ ਫੇਰਾਂ ਮੈਂ। ਸੁਰਕਾਵਾਂ ਸੀਨਾ ਸਿੱਪੀਆਂ ਦਾ, ਸੋਚਾਂ ਦੇ ਮੋਤੀ ਕੇਰਾ ਮੈਂ। ਆ ਵੇਖੋ ਸਜਣੋ ਕੋਲ ਮੇਰੇ, ਹਰਫਾਂ ਦੀ ਭਰੀ ਪੜੋਲੀ ਏ। ਮੈਂ ਇੱਕ ਪੰਜਾਬ ਦਾ ਪੁੱਤਰ ਹਾਂ, ਪੰਜਾਬੀ ਮੇਰੀ ਬੋਲੀ ਏ। शेर सुनना कि किरदार कहानी की दसा एक माता दे मतवाले दी। किरदार कहानी की दसा एक माता दे मतवाले दी। ए भगत सिंह दी भूमि है, 100 मैनू जलियां वाले दी। मैं अणखा इज्जतां दी तकड़ी सूली दे सावे तोली है। ਉਹ ਮੈਂ ਉਸ ਪੰਜਾਬ ਦਾ ਪੁੱਤਰ ਹਾਂ, ਪੰਜਾਬੀ ਮੇਰੀ ਬੋਲੀ ਏ। ਇਸ ਮਿੱਟੀ ਮੈਨੂੰ ਮੂੰਹ ਦਿੱਤਾ, ਇਸ ਆਲਣੇ ਮੈਂ ਚੁੰਝ ਖੋਲੀ ਏ। ਸਾਹਮਣੇ ਦੀਪ ਜੀ ਮੇਰੀ ਮਾਵਾ ਦਰਾ ਬੈਠੇ ਨੇ, ਮੈਨੂੰ ਬਹੁਤ ਖੁਸ਼ੀ ਹੋ ਰਹੀ ਤੁਹਾਨੂੰ ਦੇਖ ਕੇ ਤੇ ਇਹਨਾਂ ਦਾ ਤਾਂ ਸਾਡਾ ਘਰ ਹੀ ਇੱਕ ਹੈ। ਅੱਲਾਹ ਇਹਨਾਂ ਨੂੰ ਸਲਾਮਤ ਰੱਖੇ। ਤੇ ਜ਼ਰਾ ਦੇਖਣਾ ਕਿ ਜ਼ਰਾ ਸ਼ੇਰ ਨੂੰ ਦੇਖਣਾ कि पंजाब की धरती उत्ते कैसे कैसे इलम दे बादशाह पैदा होए। तो जहूर साहब ने कहा है, जरा सुनना कि ला डीका इत्थे अकलां ने, ला डीका इत्थे अकलां ने, इल्मां दे समंदर पीते ने। ला डीका इत्थे अकलां ने, इल्मां दे समंदर पीते ने। इस पंजाब की धरती उत्ते कुछ परसनैलिटीज ऐसी आईयां जिन्हां ने इक्को डीक दे विच इलम दे समंदर पी लै। वो परसनैलिटीज कौन सन? ला डीका इत्थे अकलां ने, इल्मां दे समंदर पीते ने। ए बुल्ले शाह दी धरती है, इस नानक पैदा कीते ने। ला डीका इत्थे अकलां ने, इल्मां दे समंदर पीते ने। ਇਹ ਬੁੱਲੇ ਸ਼ਾਹ ਦੀ ਧਰਤੀ ਏ, ਇਸ ਨਾਨਕ ਪੈਦਾ ਕੀਤੇ ਨੇ। ਇਹ ਟਿੱਲਾ ਬਾਲਾ ਨਾਥਾਂ ਦਾ, ਇਹ ਵਾਰਿਸ ਸ਼ਾਹ ਦੀ ਡੋਲੀ ਏ। ਉਹ ਮੈਂ ਉਸ ਪੰਜਾਬ ਦਾ ਪੁੱਤਰ ਹਾਂ, ਪੰਜਾਬੀ ਮੇਰੀ ਬੋਲੀ ਏ। ਖਵਾਤੀਨੋ ਹਜ਼ਰਾਤ, ਤੁਸੀਂ ਦੇਖਣਾ ਪੰਜਾਬ ਦੀ ਖੂਬਸੂਰਤੀ ਤੁਸੀਂ ਬੜੇ ਬੜੇ ਰਾਈਟਰਾਂ ਤੋਂ ਸੁਣੀ ਹੋਏਗੀ। ਮੈਂ ਤੁਹਾਨੂੰ 3 ਲਾਈਨਾਂ ਜ਼ਰਾ ਸੁਣਾ ਰਿਹਾ ਤੇ ਜ਼ਰਾ ਪੰਜਾਬ ਦੀ ਖੂਬਸੂਰਤੀ ਵੇਖਣਾ ਜਿਹੜੀ ਜ਼ਹੂਰ ਸਾਹਿਬ ਨੇ ਬਿਆਨ ਕੀਤੀ ਹੈ। मैं इस पंजाब का पुत्र हाँ, पंजाबी मेरी बोली है। जरा जरा तुसी डिक्शन देखना जरा 3 लाइनां दे विच, पंजाबी मेरी बोली है। रंग भिजे एक एक फुल फुल नूं, भई धरती आके जी होए जी। रंग भिजे एक एक फुल फुल नूं,
ਪਈ ਧਰਤੀ ਆਖੇ ਜੀ ਓਏ ਜੀ, ਪਿਪਲਾਂ ਤੇ ਕੋਇਲਾਂ ਕੂ ਕੂ ਕੂ, ਪੈਗਾਨ ਪਪੀਏ ਪੀ ਪੀ ਪੀ, ਰੰਗ ਭਿੱਜੇ ਇੱਕ ਇੱਕ ਫੁੱਲ ਫੁੱਲ ਨੂੰ, ਪਈ ਧਰਤੀ ਆਖੇ ਜੀ ਓਏ ਜੀ, ਪਿਪਲਾਂ ਤੇ ਕੋਇਲਾਂ ਕੂ ਕੂ ਕੂ, ਪੈਗਾਨ ਪਪੀਏ ਪੀ ਪੀ ਪੀ, ਇਹ ਗੁਟਕੂ ਖੁਮਰੀਏ। ਹਾਏ ਹਾਏ ਕੀ ਬਾਤ ਹੈ। ਰੰਗ ਭਿੱਜੇ ਇੱਕ ਇੱਕ ਫੁੱਲ ਫੁੱਲ ਨੂੰ, ਪਈ ਧਰਤੀ ਆਖੇ ਜੀ ਓਏ ਜੀ, ਪਿਪਲਾਂ ਤੇ ਕੋਇਲਾਂ ਕੂ ਕੂ ਕੂ, ਪੈਗਾਨ ਪਪੀਏ ਪੀ ਪੀ ਪੀ, ਇਹ ਗੁਟਕੂ ਖੁਮਰੀਏ, ਮੁਟਿਆਰ ਮਲੂਕ ਮਮੋਲੀਏ। ਉਹ ਮੈਂ ਉਸ ਪੰਜਾਬ ਦਾ ਪੁੱਤਰ ਹਾਂ, ਪੰਜਾਬੀ ਮੇਰੀ ਬੋਲੀ ਏ। ਪੰਜਾਬੀ ਮੇਰੀ ਬੋਲੀ ਏ। ਇੱਕ ਸ਼ਰਾਫੀ ਕਰ ਲਓ। ਪੰਜਾਬੀ ਮੇਰੀ ਬੋਲੀ ਏ, ਪੰਜਾਬੀ ਮੇਰੀ ਬੋਲੀ ਏ, ਪੰਜਾਬੀ ਮੇਰੀ ਬੋਲੀ ਏ। ਇਸ ਮਿੱਟੀ ਮੈਨੂੰ ਮੂੰਹ ਦਿੱਤਾ, ਇਸ ਆਲਣੇ ਮੈਂ ਚੁੰਝ ਖੋਲੀ ਏ। ਆਖਰੀ ਜਰਾ ਬੰਦ ਸੁਣ ਲੈਣਾ ਕਿ ਇਸ ਸ਼ੇਰ ਦੇ ਵਿੱਚ ਜ਼ਹੂਰ ਸਾਹਿਬ ਨੇ ਪੇ ਦੀ ਤਕਰਾਰ ਨੂੰ ਡਿਸਕ੍ਰਾਈਬ ਕੀਤਾ ਹੈ। ਇਸ ਪਿਆਰ ਪਰੂਪੇ ਪਿੰਡੇ ਨੇ ਪੰਜਾਂ ਦਾ ਪਾਣੀ ਪੀਤਾ ਹੈ। ਇਸ ਪਿਆਰ ਪਰੂਪੇ ਪਿੰਡੇ ਨੇ ਪੰਜਾਂ ਦਾ ਪਾਣੀ ਪੀਤਾ ਹੈ। ਤਾਈਓ ਤਾਂ ਮੇਰੇ ਇਸ਼ਕਾਂ ਨੇ ਯਾਰੀ ਨੂੰ ਜ਼ਿੰਦਾ ਕੀਤਾ ਹੈ। ਇਸ ਪਿਆਰ ਪਰੂਪੇ ਪਿੰਡੇ ਨੇ ਪੰਜਾਂ ਦਾ ਪਾਣੀ ਪੀਤਾ ਹੈ। ਤਾਈਓ ਤਾਂ ਮੇਰੇ ਇਸ਼ਕਾਂ ਨੇ ਯਾਰੀ ਨੂੰ ਜ਼ਿੰਦਾ ਕੀਤਾ ਹੈ। ਉਹ ਜਿੱਥੇ ਵੀ ਹੁਕਮ ਹਬੀਬ ਹੋਇਆ, ਪਾਣੀ ਦੀ ਥਾਂ ਰਤ ਡੋਲੀ ਏ। ਉਹ ਮੈਂ ਉਸ ਪੰਜਾਬ ਦਾ ਪੁੱਤਰ ਹਾਂ, ਪੰਜਾਬੀ ਮੇਰੀ ਬੋਲੀ ਏ। ਆਖਰੀ ਸ਼ੇਰ ਸੁਣ ਲਓ ਕਿ ਮੈਂ ਆਪਣੇ ਅੰਗ ਦਾ ਸ਼ਾਇਰ ਹਾਂ, ਮੈਂ ਆਪਣੇ ਅੰਗ ਦਾ ਸ਼ਾਇਰ ਹਾਂ, ਕੋਈ ਤਾਂਗ ਜ਼ਹੂਰ ਨਾ ਗੈਰਾਂ ਦੀ। ਮੈਨੂੰ ਖਰਚਾ ਮੇਰੀ ਘੜੀ ਡਿੱਗਣਾ ਪੈ। ਮੈਂ ਆਪਣੇ ਅੰਗ ਦਾ ਸ਼ਾਇਰ ਹਾਂ, ਕੋਈ ਤਾਂਗ ਜ਼ਹੂਰ ਨਾ ਗੈਰਾਂ ਦੀ, ਬੁੱਤ ਮੇਰੇ ਦੀ ਮਾਲਕ ਮਿੱਟੀ ਏ, ਉਹ ਮੈਂ ਲੈ ਕੇ ਤੇਰੇ ਪੈਰਾਂ ਦੀ। ਇਹ ਪੰਜਾਬ ਨੂੰ ਕਿ ਮੈਂ ਆਪਣੇ ਅੰਗ ਦਾ ਸ਼ਾਇਰ ਹਾਂ, ਕੋਈ ਤਾਂਗ ਜ਼ਹੂਰ ਨਾ ਗੈਰਾਂ ਦੀ, ਬੁੱਤ ਮੇਰੇ ਦੀ ਮਾਲਕ ਮਿੱਟੀ ਏ, ਉਹ ਮੈਂ ਲੈ ਕੇ ਤੇਰੇ ਪੈਰਾਂ ਦੀ। ਸੋਚਾਂ ਦੇ ਵਰਕੇ ਵਰਕੇ ਤੇ ਅੱਖਰਾਂ ਦੀ ਸ਼ਕਲ ਲੀਏ। ਉਹ ਮੈਂ ਉਸ ਪੰਜਾਬ ਦਾ ਪੁੱਤਰ ਹਾਂ, ਪੰਜਾਬੀ ਮੇਰੀ ਬੋਲੀ ਏ। ਮੈਂ ਪੰਜਾਬ ਦਾ ਪੁੱਤਰ ਹਾਂ, ਉੱਚੀ ਤਾਂ ਕਹੋ ਯਾਰ, ਮੈਂ ਪੰਜਾਬ ਦਾ ਪੁੱਤਰ ਹਾਂ, ਮੈਂ ਪੰਜਾਬ ਦਾ ਪੁੱਤਰ ਹਾਂ, ਮੈਂ ਪੰਜਾਬ ਦਾ ਪੁੱਤਰ ਹਾਂ, ਮੈਂ ਪੰਜਾਬ ਦਾ ਪੁੱਤਰ ਹਾਂ। ਥੈਂਕ ਯੂ, ਥੈਂਕ ਯੂ। ਇਹ ਸਨ ਜੀ ਜ਼ਹੀਰੁਲ ਹਸਨ ਜ਼ਹੂਰ ਸਾਹਿਬ ਦੇ ਬੇਟੇ, ਔਰ ਆਪਣੇ ਬਾਪ ਦੇ ਨਾਲ ਮੁਹੱਬਤ ਇਹਨਾਂ ਤੋਂ ਜਦੋਂ ਵੀ ਅਸੀਂ ਦੇਖਦੇ ਹਾਂ ਬਹੁਤ ਖੁਸ਼ੀ ਹੁੰਦੀ ਹੈ। ਬਾਪ ਦਾ ਨਾਂ ਜਿੰਦਾ ਰੱਖਣਾ ਇਹਨਾਂ ਤੋਂ ਸਿੱਖਣਾ ਚਾਹੀਦਾ ਹੈ। ਇਹ ਖਾਸ ਮੈਂ ਸ਼ੁਕਰੀਆ ਅਦਾ ਕਰਨਾ ਚਾਹੁੰਦਾ ਪੰਜਾਬ ਯੂਨੀਵਰਸਿਟੀ ਜੇਹਲਮ ਕੈਂਪਸ ਦੇ ਉਹਨਾਂ ਜਵਾਨਾਂ ਦਾ ਜਿਹੜੇ 3 ਦਿਨ ਸਾਡੇ ਨਾਲ ਰਹੇ ਔਰ ਸਾਰੇ ਇਹਨਾਂ ਇੰਤਜ਼ਾਮਾਂ ਦੇ ਅੰਦਰ ਸਾਡੇ ਬਾਂਹ ਬੇਲੀ ਬਣੇ ਰਹੇ। ਸੋ ਹੁਣ ਚਲਿਏ ਫਿਰ। ਅੱਛਾ, ਮੈਂ ਚਾਹਾਂਗਾ ਕਿ ਜਿਹੜੇ ਸਾਡੇ ਬਾਹਰੋਂ UK ਤੋਂ, ਅਮਰੀਕਾ ਤੋਂ, ਆਸਟ੍ਰੇਲੀਆ ਤੋਂ ਮਹਿਮਾਨ ਆਏ ਨੇ, ਜਿਨ੍ਹਾਂ ਦੀ ਸ਼ੀਲਡਸ ਸਾਡੇ ਉਹਨਾਂ ਦਾ ਇੰਤਜ਼ਾਰ ਕਰ ਰਹੀਆਂ ਨੇ, ਜਾਂ ਫਿਰ ਅਸੀਂ ਉਹਨਾਂ ਨੂੰ ਅੱਛਾ ਹਾਂ, ਮੈਂ ਸਾਡੇ ਇੱਥੇ ਉਚੇਚੇ ਮਹਿਮਾਨ ਆਏ, ਅਸੀਂ ਉਹਨਾਂ ਨੂੰ ਫਰਜ਼ਾਨਾ ਅਬਾਸ ਜੀ ਜੋ ਮੈਂਬਰ ਪ੍ਰੋਵਿੰਸ਼ੀਅਲ ਅਸੈਂਬਲੀ ਨੇ, ਉਹਨਾਂ ਨੂੰ ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ। ਉਹਨਾਂ ਦੀ ਬੜੀ ਮੁਹੱਬਤ, ਉਹਨਾਂ ਸਾਰੇ ਇਸ ਕਾਨਫਰੰਸ 'ਚ ਸਾਂਝ ਪਾਈ, ਇੱਥੇ ਹਾਜ਼ਰੀ ਹੋਈ। ਸਾਨੂੰ ਬਹੁਤ ਖੁਸ਼ੀ ਹੈ ਕਿ ਉਹ ਸਾਡੇ ਨਾਲ ਨੇ ਸਾਰੇ ਮਾਮਲੇ 'ਚ। ਉਹਨਾਂ ਦਾ ਸਵਾਗਤ 'ਚ ਤਾੜੀਆਂ, ਬੜੀ ਮਿਹਰਬਾਨੀ ਸਾਰਿਆਂ ਦੀ। ਲਓ ਜੀ, ਇਹ 3 ਦਿਨ
ਪੰਜਾਬ, ਪੰਜਾਬੀ, ਪੰਜਾਬੀਅਤ, ਪੰਜਾਬੀ ਤਾਰੀਖ, ਪੰਜਾਬੀ ਵਿਰਸਾ, ਪੰਜਾਬੀ ਇਲਮ ਅਦਬ ਤੋਂ ਲੈ ਕੇ ਪੰਜਾਬ ਦੇ ਵਾਹ ਪੈਂਦੇ ਸਿਆਸੀ ਸਮਾਜੀ ਮਸਲਿਆਂ ਦੇ ਉੱਤੇ ਨੂੰ ਐਡਰੈਸ ਕਰਦੀ ਇਹ 3 ਦਿਨਾਂ ਦੀ ਕਾਨਫਰੰਸ ਆਪਣੇ ਅਖੀਰੀ ਪਲਾਂ ਦੇ ਵਿੱਚ ਹੈ। ਤੇ ਕਿਉਂਕਿ ਉਸ ਤੋਂ ਬਾਅਦ ਦੁਬਾਰਾ ਇਸ ਤਰ੍ਹਾਂ ਇਸ ਸਟੇਜ ਦੇ ਉੱਤੇ ਸ਼ਾਇਦ ਇਸ ਤਰ੍ਹਾਂ ਦੀ ਸੂਰਤ ਨਾ ਬਣੇ, ਤੇ ਅਸੀਂ ਜੋ ਕੀਤਾ ਔਰ ਜੋ ਅਸੀਂ ਕਰਦੇ ਆ ਰਹੇ ਹਾਂ ਪਿਛਲੇ 3 ਸਾਲਾਂ ਤੋਂ, ਅਹਿਮਦ ਰਜ਼ਾ ਵੱਟੂ ਜੀ ਜੋ ਔਰ ਨਾਸਿਰ ਢਿੱਲੋਂ ਜੀ, ਇਹਨਾਂ ਨੇ ਔਰ ਸਾਰੇ ਸਾਥੀਆਂ ਨੇ ਰਲ ਕੇ, ਬਹੁਤ ਸਾਰੀਆਂ ਤਨਜ਼ੀਮਾਂ ਨੇ ਰਲ ਕੇ ਇਹ ਪਿਲਾਕ ਦੇ ਸਾਂਝ ਦੇ ਨਾਲ ਇਹ ਜਿਹੜੀ ਤੀਜੀ ਕਾਨਫਰੰਸ ਹੋਈ ਹੈ, ਇਹਦੇ ਉੱਤੇ ਸ਼ੁਕਰਾਨੇ ਦੇ ਔਰ ਆਖਰੀ ਆਪਣੇ ਵਿਚਾਰਾਂ ਦੇ ਕੁਝ ਸ਼ਬਦ ਸਾਡੇ ਨਾਲ ਲਫ਼ਜ਼ ਸਾਂਝੇ ਕਰਨ ਜਨਾਬ ਅਹਿਮਦ ਰਜ਼ਾ ਵੱਟੂ ਜੀ ਔਰ ਨਾਸਿਰ ਢਿੱਲੋਂ ਜੀ ਵੀ ਮੈਂ ਕਹਾਂਗੀ ਜਾਂ ਸਾਂਝੇ ਤੌਰ ਤੇ ਤੋ ਜਿਨ੍ਹਾਂ ਨੇ ਇਨਕਾਦ ਕੀਤਾ, ਇਹ ਮੇਲਾ ਜੋੜਿਆ, ਉਹਨਾਂ ਦੇ ਨਾਂ ਦੀਆਂ ਭਰਪੂਰ ਤਾੜੀਆਂ ਜਿੰਨੀਆਂ ਹੋਣੀਆਂ ਚਾਹੀਦੀਆਂ ਨੇ ਉਨੀਆਂ ਨਜ਼ਰ ਆਉਣੀਆਂ ਚਾਹੀਦੀਆਂ। ਬਿਸਮਿਲ੍ਲਾ, ਆਓ ਜੀ ਬਾਬਾ। ਜਿੰਨੇ ਵੀ ਆਉਣ ਵਾਲੇ ਸਾਡੇ ਦੋਸਤ ਨੇ ਮੁਲਤਾਨ ਤੋਂ, ਰਾਵਲਪਿੰਡੀ ਤੋਂ, ਸਾਡੇ ਸਟੂਡੈਂਟਸ ਖਾਸ ਤੌਰ ਤੇ ਯੂਨੀਵਰਸਿਟੀ ਦੇ, ਤੇ ਉਸ ਤੋਂ ਬਾਅਦ ਜਿੰਨੇ ਵੀ ਸਾਡੇ ਨਾਲ ਸਾਡੇ ਬਾਂਹ ਬੇਲੀ ਬਣੇ, ਕਸੂਰ ਤੋਂ ਇਲਿਆਸ ਹੁਣੀ, ਸਲੀਮ ਸਾਹਿਬ ਡਾਰਾਂ ਵਾਲੇ ਤੋਂ, ਚਿਸ਼ਤੀਆਂ ਤੋਂ, ਬਹਾਵਲ ਨਗਰ ਤੋਂ, ਪੂਰੇ ਪੰਜਾਬ ਤੋਂ ਸਾਡੇ ਨਾਲ ਇੱਕ ਦੋਸਤਾਂ ਨੇ ਸਾਂਝ ਪਾਈ, ਤੇ ਅਸੀਂ ਐਡਾ ਅੱਛਾ ਤੇ ਵਧੀਆ ਪ੍ਰੋਗਰਾਮ ਜਿਹੜਾ ਨੂੰ ਆਰਗੇਨਾਈਜ਼ ਕਰਨ 'ਚ ਕਾਮਯਾਬ ਹੋਏ ਆ। ਤੇ ਨਾ ਸਿਰਫ ਕਾਮਯਾਬ ਹੋਏ ਆ ਬਲਕਿ ਜਿਸ ਮਕਸਦ ਵਾਸਤੇ ਕਰਨ ਦੇ ਆ ਉਹ ਵੀ ਅਸੀਂ ਸਟੈਪ ਜਿਹੜਾ ਅੱਗੇ ਪੁੱਟਣ 'ਚ ਵੀ ਕਾਮਯਾਬ ਹੋਏ ਆ। ਕਿਤੇ ਨਾ ਕਿਤੇ ਸਾਰੇ ਦੋਸਤਾਂ ਦੀ ਸਾਂਝ ਨਾਲ ਸਰਕਾਰੀ ਤੌਰ ਤੇ ਗੱਲ ਵੀ ਮੰਨੀ ਗਈ ਹੈ, ਜਿਵੇਂ ਆਪਣਾ ਇਕੱਠ ਆ। ਸੋ ਇਹ ਵੀਡੀਓਜ਼, ਇਹ ਫੋਟੇਜ, ਇਹ ਦੋਸਤਾਂ ਦੇ ਕਮੈਂਟ ਜਿਹੜੇ ਆ ਉਹਨਾਂ ਲੋਕਾਂ ਤੱਕ ਪਹੁੰਚਣਗੇ ਜਿਹੜੇ ਬਰਸਰੇ ਇਕਤਦਾਰ ਬੈਠੇ ਆ, ਜਿਹੜੇ ਬਣਦੇ ਮੁਤਾਲਬਾ ਤੋਂ ਪੂਰੇ ਹੋਣਗੇ। ਤੇ ਹੋਰ ਹੋਪਫੁਲੀ ਆਉਣ ਵਾਲੇ ਜਿਹੜਾ ਨਵਾਂ ਸਾਲ ਹੋਏਗਾ ਸਟੂਡੈਂਟਸ ਦਾ, ਜਿਵੇਂ ਗਵਰਨਮੈਂਟ ਕਮਿਟ ਕੀਤਾ ਕਿ ਹੋਪਫੁਲੀ ਸਾਡੇ ਬਾਲ ਜਿਹੜੇ ਆ ਪੰਜਾਬੀ ਜਿਹੜੀ ਮਾਂ ਬੋਲੀ ਆ ਉਹਦਾ ਨਿਸਾਬ ਸਾਡੇ ਉਹਨਾਂ ਦੇ ਸਮੈਸਟਰ ਦੇ ਵਿੱਚ ਸ਼ਾਮਲ ਹੋਏਗਾ, ਤੇ ਸਾਡੇ ਬਾਲ ਜਿਹੜੇ ਆ ਪੰਜਾਬੀ ਪੜ੍ਹਨਗੇ ਇਨਸ਼ਾ ਅੱਲਾਹ ਤਾਲਾ। ਸਾਰਿਆਂ ਦਾ ਬਹੁਤ ਸ਼ੁਕਰੀਆ, ਮੈਂ ਦਿਲੋਂ ਸਾਰਿਆਂ ਦਾ ਸ਼ੁਕਰਾਨਾ ਅਦਾ ਕਰਦਾ। ਕਿੱਥੇ ਆ ਕੇ 1 ਮਿੰਟ ਦੇ ਦਿਓ। ਨਹੀਂ ਸਰ ਬਸ ਪਲੀਜ਼ ਫਰਜ਼ਾਨਾ ਨੂੰ ਬੁਲਾ ਲਓ 1 ਮਿੰਟ ਦੀ ਬਾਬੜਾ ਯਾਰ, ਕਰਾਚੀੋਂ ਆਇਆ ਮੈਂ ਤੁਹਾਨੂੰ ਕੀ ਨਾਂ ਤੁਹਾਡਾ? ਆਬਦ ਸ਼ੇਖ। ਆਊਜ਼ੂ ਬਿल्ला मिनश शैतानिर रजीम बिस्मिल्लाहिर्रहमानिर रहीम। मैं आबद शेख जी कराचीੋਂ ਆਇਆ। ਅੱਜ ਮੈਂ ਬਹੁਤ ਖੁਸ਼ ਹੋਇਆ ਨਾ ਸਭ ਦੀ ਮਿਹਰਬਾਨੀ ਕਿ ਮੈਨੂੰ ਰੱਜ ਕੇ ਪੰਜਾਬੀ ਸੁਣਨ ਦਾ ਮੌਕਾ ਮਿਲਿਆ, ਕਿਉਂਕਿ ਇੱਥੇ ਪੰਜਾਬੀ ਬੋਲਣ ਨਾਲ ਉਰਦੂ ਆ ਜਾਂਦੀ, ਤੇ ਅੱਜ ਮੈਂ ਬੜਾ ਖੁਸ਼ ਹੋਇਆ। ਮੇਰੇ ਕੋਲ ਜ਼ਿਆਦਾ ਟਾਈਮ ਨਹੀਂ ਦਿੱਤਾ, ਇਹਨਾਂ ਦੀ ਮਿਹਰਬਾਨੀ, ਬਸ ਮੈਂ ਨਹੀਂ ਗੱਲ ਹੀ ਕਰਨਾ ਚਾਹੁੰਦਾ। ਮੈਂ ਮੈਂਬਰ ਪ੍ਰੋਵਿੰਸ਼ੀਅਲ ਅਸੈਂਬਲੀ ਮਾਨਯੋਗ ਫਰਜ਼ਾਨਾ ਅਬਾਸ ਜੀ ਉਹਨਾਂ ਨੂੰ ਕਹਾਂਗਾ ਕਿ ਉਹ ਸਾਡੇ ਰੰਗ ਵੇਖੇ, ਉਹਨਾਂ ਨੇ, ਉਹ ਅਵਾਮੀ ਨੁਮਾਇੰਦੇ ਨੇ, ਔਰ ਇਹ ਆਵਾਮ ਦਾ ਮੇਲਾ ਲੱਗਾ, ਪੰਜਾਬੀਅਤ ਦਾ ਮੇਲਾ ਲੱਗਾ, ਪੰਜਾਬੀ ਨੂੰ ਜ਼ਰੀਆ ਤਾਲੀਮ ਬਣਾਉਣ ਦਾ ਸਵਾਲ ਉਹਦੇ ਉੱਤੇ, ਔਰ ਇਹ ਆਪ ਅਸੈਂਬਲੀ 'ਚ ਬੈਠੇ ਨੇ, ਉੱਥੇ ਬਿੱਲ ਵੀ ਆ ਗਿਆ। ਹੁਣ ਪੰਜਾਬ ਗਵਰਨਮੈਂਟ ਇਸ ਹਵਾਲੇ ਨਾਲ ਆਪਣੇ ਇਨੀਸ਼ੀਏਟਿਵ ਵੀ ਲੈ ਰਹੀ ਹੈ। ਫਰਜ਼ਾਨਾ ਅਬਾਸ ਜੀ ਆਪਣੇ 2 ਲਫ਼ਜ਼ ਸਾਡੇ ਨਾਲ ਸਾਂਝੇ ਕਰਨ। ਤੁਹਾਡੀ ਸਾਰਿਆਂ ਦੀਆਂ ਤਾੜੀਆਂ 'ਚ MPA ਫਰਜ਼ਾਨਾ ਅਬਾਸ ਜੀ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਮੇਰੀ ਭੈਣੋ ਤੇ ਭਰਾਵੋ, ਅਸਲਾਮ ਅਲੈਕਮ। ਅੱਜ ਮੈਨੂੰ ਲੱਗ ਰਿਹਾ ਹੈ ਕਿ ਮੈਂ ਇੱਥੇ ਖੁੱਲ੍ਹ ਕੇ ਆਪਣੀ ਮਾਂ ਜਾਈ ਬੋਲੀ ਦੇ ਵਿੱਚ ਗੱਲ ਕਰਾਂ। ਤੁਹਾਡੇ ਸਭ ਦਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਇੱਥੇ ਮੈਨੂੰ ਬੁਲਾਇਆ। ਖਾਸ ਤੌਰ ਤੇ ਇਹ ਮੇਰੇ 2 ਵੀਰ ਖਲੋਤੇ ਨੇ ਮੇਰੇ ਸਾਹਮਣੇ, ਮੈਨੂੰ ਜਾ ਕੇ ਬਾਹਰੋਂ ਗੇਟ ਤੋਂ ਲੈ ਕੇ ਆਏ, ਔਰ ਇਹਨਾਂ ਨੇ ਮੈਨੂੰ ਦੱਸਿਆ ਕਿ 2-3 ਦਿਨ ਦੇ ਵਿੱਚ ਇੰਨੀ ਅੱਛੀ ਕਾਨਫਰੰਸ ਹੋਈ, ਔਰ ਮੈਨੂੰ ਅਫਸੋਸ ਹੋ ਰਿਹਾ ਇਸ ਚੀਜ਼ ਦਾ ਕਿ ਮੈਂ ਇਹ ਫੰਕਸ਼ਨ ਸਵੇਰ ਤੋਂ ਕਿਉਂ ਨਹੀਂ ਅਟੈਂਡ ਕੀਤਾ, ਮਿਸ ਕੀਤੇ ਦੋਨੋਂ ਫੰਕਸ਼ਨ ਮੈਂ। ਆਉਣ ਵਾਲੇ ਦਿਨਾਂ 'ਚ ਇਨਸ਼ਾਅੱਲਾ ਅਸੈਂਬਲੀ ਦੇ ਫਲੋਰ 'ਚ ਇਹ ਪੰਜਾਬੀ ਦੇ ਹਵਾਲੇ ਨਾਲ ਜਿਹੜੀ ਵੀ ਜ਼ਿੰਮੇਵਾਰੀ ਤੁਸੀਂ ਸਾਡੀ ਲਾਓਗੇ, ਤੁਹਾਨੂੰ ਉਚੇਚਾ ਕੋਈ ਵੀ ਚੀਜ਼ ਦਰਕਾਰ ਹੋਈ, ਤੁਸੀਂ ਇਨਸ਼ਾਅੱਲਾ ਸਾਨੂੰ ਆਪਣੇ ਨਾਲ ਖਲੋਤਾ ਪਾਓਗੇ। ਔਰ ਅਲਹਮਦੁਲਿਲਾ ਸਾਡੀ ਜਿਹੜੀ CM ਹੈ ਉਹਨੇ ਇਸ ਚੀਜ਼ ਨੂੰ ਦੇਖਦਿਆਂ ਹੋਇਆ ਕਿ ਜਿਹੜੀ ਪੰਜਾਬੀ ਮਾਂ ਜਾਈ ਸਾਡੀ ਬੋਲੀ ਆ, ਚੂੰਕਿ ਅਸੀਂ ਪੰਜਾਬ ਦੀ ਧਰਤੀ ਦੇ ਮਾਂ ਪੁੱਤਰ ਆ, ਬੇਟੀਆਂ ਵਾਂ,
ਸਾਡੇ ਵਾਸਤੇ ਪੰਜਾਬ 'ਚ ਰਹਿਣਾ ਇਸੇ ਲਈ ਮੁਮਕਿਨ ਆ ਕਿ ਜਦੋਂ ਸਾਡੀ ਬੋਲੀ ਪੰਜਾਬੀ ਹਰ ਜਗ੍ਹਾ ਤੇ ਹੋਏਗੀ। ਔਰ ਇਨਸ਼ਾਅੱਲਾ ਇਹਦੇ ਵਾਸਤੇ ਅਸੀਂ ਕੰਮ ਕਰਾਂਗੇ ਔਰ ਅਸੀਂ ਤੁਹਾਡੇ ਨਾਲ ਖਲੋਤੇ ਹਾਂ। ਬਹੁਤ ਸ਼ੁਕਰੀਆ, ਜਿਉਂਦੇ ਰਹੋ, ਵਾਸਤੇ ਰਹੋ। ਥੈਂਕ ਯੂ। ਲਓ ਜੀ ਦੋਸਤੋ, ਹੁਣ ਆਖਰ ਤੇ ਇਹ ਸਾਰੀ ਕਾਨਫਰੰਸ ਦੇ ਨੂੰ ਇਨਕਾਦ ਕਰਨ ਵਾਲੇ, ਤੀਸਰੀ ਕਾਨਫਰੰਸ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਦੇ ਇਨਕਾਦ ਕਰਨ ਵਾਲੇ ਜਨਾਬ ਅਹਿਮਦ ਰਜ਼ਾ ਵੱਟੂ ਜੀ, ਉਹਨਾਂ ਨੂੰ ਮੈਂ ਕਹਾਂਗਾ ਕਿ ਉਹ ਸ਼ੁਕਰਾਨੇ ਦੇ ਆ ਕੇ 4 ਲਫ਼ਜ਼ ਔਰ ਇਸ ਕਾਨਫਰੰਸ ਦੇ ਹਵਾਲੇ ਨਾਲ ਕੁਝ ਬੋਲ ਸਾਂਝੇ ਕਰਨ। ਅਹਿਮਦ ਰਜ਼ਾ ਵੱਟੂ। ਬਹੁਤ ਬਾਹਰ ਜਾ ਕੇ ਨਾਰੇ ਮਾਰਦੇ ਆ ਪੁੱਤਰ, ਬਾਹਰ ਜਾ ਕੇ ਮਾਰਦੇ ਆ ਨਾਰੇ। ਇੱਕ ਇੱਕ ਜੀ ਦਾ ਸ਼ੁਕਰੀਆ ਜਿਨ੍ਹਾਂ ਨੇ ਕਿਸੇ ਵੀ ਤਰੀਕੇ ਇਸ ਕਾਨਫਰੰਸ ਦੇ ਵਿੱਚ ਸਾਂਝ ਪਾਈ। ਵੱਡੇ ਕੰਮ ਵੱਡੇ ਦਿਲਾਂ, ਵੱਡੇ ਆਰਾਂ ਤੇ ਵੱਡੇ ਲੋਕਾਂ ਦੇ ਨਾਲ ਹੁੰਦੇ ਨੇ। ਸੋ ਸਾਡੀ ਖੁਸ਼ਬਖਤੀ ਹੈ ਕਿ ਇਸ ਕਾਨਫਰੰਸ ਦੇ ਅੰਦਰ ਸਾਨੂੰ ਬਹੁਤ ਸਾਰੇ ਜਿਹੜੇ ਨਵੇਂ ਲੋਕ ਸਨ ਉਹ ਮਿਲੇ ਔਰ ਅੱਗੇ ਪੂਰੀ ਉਮੀਦ ਹੈ ਕਿ ਕਾਨਫਰੰਸ ਇਹ ਨਹੀਂ ਕਿ ਤੀਜੀ ਕਾਨਫਰੰਸ ਇੱਥੇ ਮੁੱਕ ਗਈ ਤੇ ਕੰਮ ਮੁੱਕ ਗਿਆ। ਕੰਮ ਤੇ ਅਸਲ ਸ਼ੁਰੂ ਹੀ ਹੋਣ ਹੋਇਆ ਹੈ ਔਰ ਅੱਗੇ ਕੰਮ ਜਿੱਥੇ ਤੱਕ ਸ਼ੁਰੂ ਹੋਇਆ ਹੈ, ਅਗਲੇ ਸਾਲ ਪੂਰੇ ਪੰਜਾਬ ਦੇ ਅੰਦਰ ਹਰ ਡਿਵੀਜ਼ਨ ਦੇ ਅੰਦਰ ਤੁਹਾਨੂੰ ਪੰਜਾਬੀ ਪ੍ਰੋਗਰਾਮ ਉਹ ਹੁੰਦੇ ਮਿਲਣਗੇ। ਔਰ ख़ास ਉਹਨਾਂ ਦਾ ਜਿਹੜਾ ਮਕਸਦ ਹੈ ਉਹ ਇਹੀ ਹੈ ਕਿ ਪੂਰੇ ਪੰਜਾਬ ਦੇ ਅੰਦਰ ਪੰਜਾਬ ਸਰਕਾਰ ਪੰਜਾਬੀ ਬੋਲੀ ਨੂੰ ਪੜ੍ਹਾਏ। ਨਾ ਅਸੀਂ ਲਹਿਜਿਆਂ ਦੀ ਵੰਡ ਦੇ ਕਾਇਲ ਹਾਂ, ਨਾ ਪੰਜਾਬ ਦੀ ਵੰਡ ਦੇ ਕਾਇਲ ਹਾਂ। ਜਿਹੜੀਆਂ ਆਵਾਜ਼ਾਂ ਸਿੰਧ ਦੇ ਅੰਦਰੋਂ ਆਉਂਦੀਆਂ ਹਨ, ਅਸੀਂ ਇੱਕ ਸਿੰਧੀਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਨਾ ਸਿੰਧ ਵੰਡਿਆ ਜਾਵੇ ਤੇ ਨਾ ਤੁਸੀਂ ਇਸ ਤਰ੍ਹਾਂ ਦੀ ਸੋਚ ਪੰਜਾਬ ਦੀ ਖਾਤਰ ਰੱਖੋ। ਇਹ ਜ਼ਮੀਨਾਂ, ਇਹ ਲੈਂਡਸ ਸਦੀਆਂ ਪੁਰਾਣੀਆਂ ਹਨ। ਇਹਨਾਂ ਨੂੰ ਨਾ ਸਿਆਸੀ ਤਦਬੀਰਾਂ ਤੇ ਨਾ ਇੰਤਜ਼ਾਮੀ ਤਦਬੀਰਾਂ ਦੇ ਤਹਿਤ ਅਸੀਂ ਮੰਨਾਂਗੇ, ਨਾ ਅੱਜ ਮੰਨਾਂਗੇ ਨਾ ਕੱਲ੍ਹ ਮੰਨਾਂਗੇ। ਦੂਸਰੀ ਅਨਾਊਂਸਮੈਂਟ ਜਿਹੜੀ ਮੈਂ ਕਰਨ ਚੱਲਿਆ ਉਹ ਇਹ ਹੈ ਕਿ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਕਰਾਉਣ ਦਾ ਜਦੋਂ ਖਾਬ ਦੇਖਿਆ ਸੀ, ਸੁਪਨਾ ਵੇਖਿਆ ਸੀ, ਤੇ ਇਹਦਾ ਇੱਕ ਗੋਲ ਵੀ ਅਸੀਂ ਸੈੱਟ ਕੀਤਾ ਸੀ। ਇਹ ਨਹੀਂ ਹੈ ਕਿ ਐਵੇਂ ਹਵਾ ਦੇ ਵਿੱਚ ਇੱਕ ਖੜੀ ਚੀਜ਼ ਹੈ ਤੇ ਅਸੀਂ ਇਹਦੇ ਕੋਈ ਟਾਰਗੇਟ ਜਾਂ ਗੋਲਸ ਅਸੀਂ ਸੈੱਟ ਨਹੀਂ ਕੀਤੇ। ਇਹ ਤੀਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਹੈ। ਤੁਸੀਂ ਦੇਖ ਲਿਆ ਹੋਵੇਗਾ, ਪਹਿਲੀ ਤੋਂ ਵੱਡੀ ਦੂਜੀ ਕਾਨਫਰੰਸ ਤੇ ਦੂਜੀ ਤੋਂ ਵੱਡੀ ਤੀਜੀ ਕਾਨਫਰੰਸ ਤੇ ਚੌਥੀ ਵੀ ਅਸੀਂ ਇਸ ਤੋਂ ਟ੍ਰਿਪਲ ਡਬਲ ਇਹ ਕਾਨਫਰੰਸ ਅਸੀਂ ਕਰਾਂਗੇ। ਔਰ ਪੰਜਵੀਂ ਕਾਨਫਰੰਸ ਜਿਹੜੀ ਪੰਜਵੀਂ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਹੋਏਗੀ ਤੁਹਾਡੇ ਸਾਰੇ ਦੋਸਤਾਂ ਦੀ ਸਾਂਝ ਨਾਲ ਦੁਨੀਆ ਦੀ ਲੈਂਗੁਏਜ ਦੀ ਵੱਡੀ ਕਾਨਫਰੰਸ ਕਰਾਂਗੇ ਇਨਸ਼ਾਅੱਲਾ। ਬਸ ਸਾਰੇ ਪੰਜਾਬੀਆਂ ਦਾ ਸਾਥ ਚਾਹੀਦਾ ਹੈ ਔਰ ਜਿਹੜੇ ਛੋਟੀਆਂ ਇੱਕ ਦੂਜੇ ਦੇ ਖਿਲਾਫ ਅਸੀਂ ਸੋਚਦੇ ਹਾਂ, ਜਿਹੜੇ ਕਰਨ ਵਾਲੇ ਸੋਚਦੇ ਹਨ, ਜਿਨ੍ਹਾਂ ਨੂੰ ਅਸੀਂ ਨੌਸਰਬਾਜ਼ ਕਹਿੰਦੇ ਹਾਂ, ਇਹਨਾਂ ਲਫ਼ਜ਼ਾਂ ਤੇ ਇਹਨਾਂ ਨੂੰ ਗੌਰ ਕਰਨਾ ਚਾਹੀਦਾ ਹੈ। ਔਰ ਜਿਹੜੇ ਕੁਝ ਨਹੀਂ ਕਰ ਸਕਦੇ ਫਿਰ ਕਰਨ ਦਾ ਸੋਚੋ ਨਾ, ਆਓ ਨਾ ਸਾਹਮਣੇ, ਕਰੋ ਇੰਜ ਦੇ ਮੁਕਾਬਲੇ, ਕਰੋ ਇੰਜ ਦੇ ਕੰਮਾਂ ਦੇ ਵਿੱਚ ਆਓ। ਇਲਜ਼ਾਮ ਤੇ ਅਸੀਂ ਨਹੀਂ ਲਾਣੇ, ਗਾਲੀਆਂ ਅਸੀਂ ਨਹੀਂ ਦੇਣੀਆਂ, ਤੁਹਾਨੂੰ ਕੰਮ ਕਰਕੇ ਦਿਖਾਵਾਂਗੇ ਔਰ ਇਸੇ ਪੰਜਾਬ ਦੇ ਅੰਦਰ ਕਰਕੇ ਦਿਖਾਵਾਂਗੇ। ਤੁਹਾਡੇ ਸਭ ਦਾ ਬਹੁਤ ਬਹੁਤ ਸ਼ੁਕਰੀਆ। ਬਸ ਚਲਿਏ ਆਪਾਂ ਜੀ, ਆ ਜਾਓ ਹੁਣ ਬਾਹਰ ਆਲਮ ਲੋਹਾਰ ਹੋਰਾਂ ਦਾ ਗਾਵਣ ਸੁਣੀਏ ਤੇ ਉਸ ਤੋਂ ਬਾਅਦ ਮੁਸ਼ਾਇਰਾ। ਇੱਥੇ ਐਸੇ ਜਿਨ੍ਹਾਂ ਨੇ ਮੁਸ਼ਾਇਰੇ ਲਈ ਐਸੇ ਹਾਲ ਦੇ ਵਿੱਚ ਮੁਸ਼ਾਇਰਾ ਹੈ ਤੇ ਜਿਨ੍ਹਾਂ ਨੇ ਸ਼ਾਇਰੀ ਸੁਣਨੀ ਹੈ, ਗਾਣਾ ਸੁਣਨਾ ਹੈ, ਇਹ ਹੁਣ ਥੋੜੀ ਦੇਰ ਤੱਕ ਅਸੀਂ ਮੁਸ਼ਾਇਰਾ ਵੀ ਸ਼ੁਰੂ ਕਰ ਦਿਆਂਗੇ ਤੇ ਬਾਹਰ ਗਾਣਾ ਵੀ ਸ਼ੁਰੂ ਹੋ ਰਿਹਾ।
hello, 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 hello. Hello, mic check. 1, 2, 3, mic check. Hello, hello, mic check. ਮੈਂ ਪੰਜਾਬੀ, ਪੰਜਾਬ ਦੇ ਰਹਿਣ ਵਾਲਾ, ਸਦਾ ਖੈਰ ਪੰਜਾਬੀ ਦੀ ਮੰਗਦਾ ਹਾਂ। ਟੁਕੜਾ ਮੋਤੀ ਕਿਸੇ ਸੁਹਾਗਣ ਦੀ ਨੱਥਦਾ ਹਾਂ, ਟੁਕੜਾ ਕਿਸੇ ਪੰਜਾਬਣ ਦੀ ਵੰਗਦਾ ਹਾਂ। ਸਾਨੂੰ ਤੀਜੀ ਇੰਟਰਨੈਸ਼ਨਲ ਪੰਜਾਬੀ ਕਾਨਫਰੰਸ ਦੇ ਅਖੀਰੀ ਰੰਗਾਂ ਚੋਂ ਇਹ ਰੰਗ ਪੰਜਾਬ ਦਾ ਰੰਗ, ਪੰਜਾਬੀ ਦਾ ਰੰਗ, ਪੰਜਾਬੀ ਲੋਕਾਈ ਦਾ ਰੰਗ, ਸੁਰਾਂ ਦਾ ਰੰਗ, ਜਿਹੜੇ ਬਾਦਸ਼ਾਹ ਹੋਏ ਨੇ ਪੰਜਾਬ ਦੇ ਸੁਰਾਂ ਦੇ, ਆਲਮ ਲੋਹਾਰ ਜੀ ਜਿਹੜੀ ਪੂਰੀ ਦੁਨੀਆ ਦੇ ਵਿੱਚ ਜਿਨ੍ਹਾਂ ਨੇ ਪੰਜਾਬੀ ਲੋਕ ਗਾਇਕੀ ਦੇ ਉਹ ਸੁਰਖੇਲ ਔਰ ਵਡਕੇ ਹੋਏ ਨੇ, ਜਿਨ੍ਹਾਂ ਨੂੰ ਇੱਕ ਜਗਤ ਨੇ ਫਾਲੋ ਕੀਤਾ ਹੈ। ਆਲਮ ਲੋਹਾਰ ਤੋਂ ਬਾਅਦ ਉਹਨਾਂ ਦੀ ਉਸ ਲੈਗੇਸੀ ਨੂੰ ਪੂਰੀ ਦੁਨੀਆ 'ਚ ਲੈ ਗਏ। ਜਿੱਥੇ ਜਿੱਥੇ ਪੰਜਾਬ ਔਰ ਪੰਜਾਬੀ ਦੀ ਗੱਲ ਹੈ, ਪੰਜਾਬੀ ਸੰਗੀਤ ਦੀ ਗੱਲ ਹੈ, ਪੂਰੀ ਦੁਨੀਆ ਦੇ ਵਿੱਚ ਇਸ ਪੰਜਾਬ ਦਾ ਇੱਕ ਅਲਬੇਲਾ, ਇੱਕ ਬਹੁਤ ਸੁਰੰਗਲਾ, ਬਹੁਤ ਸੱਚਾ ਸੁੱਚਾ ਤੇ ਬੀਬਾ ਤੇ ਕਹਿ ਲਓ ਕਿ ਬਾਂਕਾ ਗਾਇਕ ਸਾਨੂੰ ਮਾਣ ਹੈ ਇਹਨਾਂ ਦੇ ਗਾਵਣ ਤੇ, ਇਹਨਾਂ ਦੀਆਂ ਜੁਗਨੀਆਂ ਤੇ, ਇਹਨਾਂ ਦੇ ਮਾਹੀਆਂ ਤੇ। ਸੋ ਸਾਨੂੰ ਅਸੀਂ ਇਸ ਕਾਨਫਰੰਸ ਵੱਲੋਂ ਪਿਛਲੇ ਸਾਲ ਵੀ ਸਾਰੇ ਪ੍ਰਾਹੁਣਿਆਂ ਵੱਖੋ ਵੱਖ ਮੁਲਕਾਂ ਤੋਂ ਆਇਆ ਅੱਗੇ ਇਹਨਾਂ ਦੇ ਰੂਬਰੂ ਹੋਏ ਸਨ। ਇਸ ਬਾਰੇ ਵੀ ਪੂਰੇ ਲਾਹੌਰ ਵਾਸੀ ਵੀ, ਪੰਜਾਬ ਵਾਸੀ ਵੀ ਔਰ ਜਗਤ ਭਰ 'ਚ ਜਿੱਥੇ ਜਿੱਥੇ ਪੰਜਾਬੀ ਵਸਦੇ ਨੇ ਉਹਨਾਂ ਦੇ ਰੂਬਰੂ ਸਾਡੇ ਪੰਜਾਬੀ ਗਾਇਕੀ ਦਾ, ਲੋਕ ਗਾਇਕੀ ਦਾ, ਫਕੀਰੀ ਗਾਇਕੀ ਦਾ ਬਾਦਸ਼ਾਹ ਗਾਇਕ ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਤਸ਼ਰੀਫ ਲਿਆਉਂਦੇ ਨੇ। ਆਲਮ ਲੋਹਾਰ
ਖੁਸ਼ੀਆਂ ਨਾਲ ਹੰਡਾਈਏ ਉਹ ਜ਼ਿੰਦਗੀ ਦਾ ਕੋਈ ਨਾਮ ਨਹੀਂ ਮਤ ਭਰ ਕੇ ਹੀ ਮਰ ਜਾਈਏ ਉਹ ਸੱਪਾਂ ਦੇ ਪੁੱਤਰ ਯਾਰ ਨਹੀਂ ਬਣਦੇ ਉਹ ਚੁੜੀਆਂ ਦੁੱਧ ਪਿਆਈਏ ਉਹ ਗਈ ਜਵਾਨੀ ਫੇਰ ਨਹੀਂ ਆਉਂਦੀ ਲੱਖ ਖੁਰਾਕਾਂ ਖਾਈਏ ਉਹ ਪੀਰੂ ਮੈਨੂੰ ਬੈਠ ਜਲੇ ਨੂਰ ਦੇ ਉਹ ਜੋ ਕਤਰੇ ਸ਼ਬਨਮ ਮੈਂ ਪੜੀ ਨਮਾਜ਼ ਇਸ਼ਕ ਦੀ ਦੂਰ ਹੋਏ ਸਭ ਗਮ पाकिस्तान दिए और राज के वो जवान दिए और हामी पाक कुरान दिए फिर सच्ची दीन ईमान दिए सब बंदे एक नूर से सब जग उपजया को पढ़े को मंदे
सिर ते नाने दी दस्तार कीता कर्म सच्ची सरकार हो गया उंदा बेड़ा पार ते जुगनी गाना आर फुलवार जुगनी गांदा आर फुलवार ए पुत्र आलम लुहार ओ पीर जी बिस्मिल्लाह जी आया नु खुश आमदीद जी मेरी जान बिस्मिल्लाह बिस्मिल्लाह मेरे धरती दे प्यारे हो आवाज चुक राजा आवाज खोलो ए मुंडे आवाज चुक अच्छा के आवाज चक मैं बड़ा शुक्रगुजार हाँ पलाक वालियां दा जिन्हां ने दा सोहना मेला सजाया और रवायती चीज़ां नूं साडे मुल्क दे विच बड़े बड़े प्यारे इस धरती ने सपूत पैदा किए बाबा बुल्ले शाह मियां मोहम्मद साहब यार दा आवाज क्यों क्लैप हो राजा आवाज खोलो पीर वारिस शाह और बेशुमार सूफी शायर जिन्होंने इस धरती में बयान किया पंजाब का हुसन है अदब जुगत हुज्जत साडा साडा अदब नहीं हैगा तेरा मुंह इंज है ते तेरा मुंह इंज है ए अदब नहीं है अदब हैगा जी बिस्मिल्लाह जी वेलकम जी खुश आमदीद ये साडा कल्चर है साडा कल्चर है कि असीं प्राहुणियां नूं किस तरह खुश आमदीद कहने हैं किस तरह उन्होंने जी आया नूं कहने हैं असीं किसी नूं चेंड करके खुश होने वाले नहीं ये लहंदा पंजाब सूफियां दा पंजाब है ये कलंदर दा पंजाब है ये पंजाब सारा पंजाब सांझा पंजाब है कितों वंडिया पंजाब नहीं पंजाब दा दिल इको ही है सोना प्यार करने वाला साडा साडा स्नेहा जड़ा है वो मुहब्बत है पिछले दिनों मैं
शेर ड्रामा चलिया जिहदे च मैं गाया खादा है। मैंने पता चलिया अकरम रेहान साहब भी आए ने इस मेले विच। जी बिस्मिल्लाह करा, मैं बिस्मिल्लाह करा। ये मेरे बड़े प्यारे ये पुत्र ने धरती के, जिन्होंने अपने अखरां दे नाल, अपने जुमलियां दे नाल अपनी धरती की खिदमत की। तुहाडी इजाजत तो पेश करा। अच्छा तुसी ना या किस्मत या नसीब दे मेले, मेरे सरदार वीर, मेरे सरदार भरा, मेरे पंजाब दा दिल, साडे दिलां च वसण वाले, साडे रूहां दे विच रहण वाले, रब तुहानूं चढ़दी कला च रखे। तुसी जिउंदे वसदे रहो, मां बोली दा मुल अदा कर देण वाले। असीं तुहानूं दिलों खुशामदीद कहते हैं। ये धरती प्यार बीजदी है ते प्यार ही वढदी है, वगरना अकरम रेहान जैसे सपूत फिर सच लिख के ये साबित कर देंगे ने कि ऐ दुनिया बोल पेश हिम्मत है। इस कलाम विच मैं थोड़ा मियां मोहम्मद साहब का कलाम भी पढ़िया। अगर तुसी हाथ खड़ा करोगे, अगर टॉर्च तुसी बाल सकते हो, असी दसना है कि सानू मां बोली कितनी प्यारी लगती है। सारे कोल मोबाइल ने, इस तरह जुगनू जगन पता लगे पूरी दुनिया च कि असी जिंदा दिलाने लाहौर हाँ, जिंदा दिल रखने वाले, मुर्दा दिल नहीं है। बोल पेश खिदमत है। हाँ जी ये मेरे उस धरती के सपूत अकरम रेहान साहब ने, जिन्होंने एक कलाम खादा लिखिया, पूरी दुनिया से पॉपुलर होया। तालियां बजनिया चाहिए नास्ते। बहुत बहुत शुक्रिया, रब तुहानूं सलामत रखे। ऐसे पुत्र नूं जिन्हें अपनी धरती का दर्द जड़ा है पूरी दुनिया च पेश किया। शुक्रिया, बिस्मिल्लाह जी, बिस्मिल्लाह। जिन्हें धोखा नहीं खाता, और रूह हैगी नहीं जिन्हें धोखा नहीं खाता। और असी तो दुनिया दे आके भी धोखा ही खाता है। ओदा जिन्हें धोखा खाता ओदी लाइट बल रही होगी। ओके 1 2 3 4।
नीचा दी रोशनाई कोलों फैज किसे में पाया, तितर पे अंगूर चढ़ाया, हर गुच्छा रखवाया। मस्त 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 नीचा दी रोशनाई कोलों फैज किसे में पाया, तितर पे अंगूर चढ़ाया, हर गुच्छा रखवाया। कोई इत्थे सौखा नहीं है, दूजा इत्थे मौका नहीं है, धोखा बेलियां नूं दईए। ओ जिथे रखो अपनी बईए, विच पानी दे अग लग गई है, दूजा इत्थे मौका नहीं है। खंड दे रूप च मोहरा मैं खाता है, प्यार सरासर धोखा मैं खाता है। सारी उम्र बसाना खावी सकिया दा, मेरा बड़ा तजुर्बा है मैं खाता ਤੁਸੀਂ ਇਧਰ ਆ ਜਾਓ, ਇਧਰ ਭੰਗੜਾ ਲੈ ਉੱਤੇ ਆ ਜਾਓ। ਅੱਜ ਨਾ ਮੇਰੇ ਵਾਸਤੇ ਹੋਰ ਇੱਕ ਵੱਡਾ ਦਿਨ ਹੈ, ਕਿਉਂਕਿ ਮੇਰੇ ਸਭ ਤੋਂ ਵੱਡੇ ਭਾਈ ਜਨਾਬ ਡਾਕਟਰ ਮੁਹੰਮਦ ਅਰਸ਼ਦ ਲੋਹਾਰ ਸਾਹਿਬ ਤਸ਼ਰੀਫ ਰੱਖਦੇ ਨੇ ਮੇਰੇ ਨਾਲ। ਮੈਂ ਨਾਚੀਜ਼ ਨੇ ਸਾਰੀ ਜ਼ਿੰਦਗੀ ਆਪਣੇ ਵਾਲਿਦ ਕੋਲੋਂ ਸਿਰਫ ਉਹਨਾਂ ਦੀ ਤਾਰੀਫ ਸੁਣੀ, ਕਿਉਂਕਿ ਵੱਡਾ ਪੁੱਤਰ ਜਿਹੜਾ ਹੁੰਦਾ ਉਹ ਰੱਬ ਨੇ ਕਮਾਲ ਕਿਉਂਕਿ ਅੱਜ ਮੇਰਾ ਵੱਡਾ ਪੁੱਤਰ ਹੈ, ਮੈਂ ਉਹਨੂੰ ਜਾਣਨਾ ਕਿ ਮੈਂ ਕਿਸ ਤਰ੍ਹਾਂ ਉਹਨੂੰ ਬਿਆਨ ਕਰਨਾ। तो प्लीज मैं गुजारिश करूंगा एक दफा सामने प्लीज बहुत ज्यादा तालियां होनी चाहिए। ओ छल्ला मेंढा जी ढोला ओ छल्ला मेंढा जी ढोला ओ कोई मंदरी पाई रख सा मैं पुजलील तुसा पेंडी इज्जत बनाई रख सा
ਉਹ ਛੱਲਾ ਮੰਡਾ ਜੀ ਢੋਲਾ ਉਹ ਛੱਲਾ ਮੰਡਾ ਜੀ ਢੋਲਾ ਉਹ ਤੁਸੀਂ ਆਇਆ ਤੇ ਜਾਣਾ ਨਾ ਉਹ ਸਾਨੂੰ ਭਾਵੇਂ ਭੁੱਲ ਜਾਣਾ ਸਾਡਾ ਪਿਆਰ ਭੁਲਾ ਛੱਲਾ ਮੰਡਾ ਜੀ ਢੋਲਾ ਉਹ ਚਿੱਟੀ ਲੱਕੜ ਸਫਾ ਕੀਤੀ ਮੈਂ ਕਬਰ ਤੇ ਲਿਖ ਮਰਸਾ ਨਹੀਂ ਬੋਲੇ ਵਫਾ ਸੁਣੀਏ ਨੀ ਸੁਣੀਏ ਸੁਣੀਏ ਨੀ ਸੁਣੀਏ ਸੁਣੀਏ ਨੀ ਸੁਣੀਏ ਸੁਣੀਏ ਨੀ ਸੁਣੀਏ ਸੁਣੀਏ ਸੁੱਤ ਕੇ ਗੱਲਾਂ ਦੀਆਂ ਸੀਆਂ ਜਾਣਾ ਸੁੱਤ ਕੇ ਸੁੱਤ ਕੇ ਗੱਲੇ ਦੀ ਹੱਸੀਆਂ ਚੁੱਕ ਪਾਰਨ ਇਕੱਠਿਆਂ ਵਸੀਆਂ ਇੱਕ ਫੁੱਲ ਲੋਕੀਏ ਦਬਾਨ ਕੇ ਜਗਾ ਸੋਣੀਏ ਇੱਕ ਫੁੱਲ ਲੋਕੀਏ ਦਬਾਨ ਕੇ ਜਗਾ ਸੋਣੀਏ
ਅਸੀਂ ਤੇ ਯਾਰਾਂ ਦੇ ਯਾਰ ਹਾਂ ਯਾਰਾਂ ਦੇ ਯਾਰ ਅਸੀਂ ਤੇ ਯਾਰਾਂ ਦੇ ਯਾਰ ਹਾਂ ਯਾਰਾਂ ਦੇ ਯਾਰ ਉਹ ਮੈਂ ਗੱਭਰੂ ਸ਼ੇਰ ਪੰਜਾਬ ਦਾ ਮੈਂ ਗੱਭਰੂ ਸ਼ੇਰ ਪੰਜਾਬ ਦਾ ਮੈਨੂੰ ਜੱਗ ਸਾਰਾ ਜਾਣਦਾ ਉਹ ਮੇਰਾ ਲੋਹਾ ਦੁਨੀਆ ਮੰਨਦੀ ਉਹ ਮੈਂ ਰੱਖਾਂ ਆਪਣੀ ਜਾਣਦਾ ਉਹ ਪਿਆਰ ਨਾਲ ਨਾ ਸਹੀ ਪਿਆਰ ਨਾਲ ਨਾ ਸਹੀ ਪਿਆਰ ਨਾਲ ਨਾ ਸਹੀ ਪਿਆਰ ਨਾਲ ਨਾ ਸਹੀ ਉਹ ਪਿਆਰ ਨਾਲ ਨਾ ਸਹੀ ਪਿਆਰ ਨਾਲ ਨਾ ਸਹੀ ਉਸ ਨਾਲ ਵੇਖ ਲਿਆ ਕਰ ਬਿਮਾਰਾਂ ਨੂੰ ਸ਼ਿਫਾ ਮਿਲ ਜਾਂਦੀ ਏ ਸਾਰਾ ਸਾਰਾ ਦਿਨ ਤੇਰੀ ਹੋਰਾਂ ਵਿੱਚ ਖਲੋਨਾ ਰੋ ਰੇ ਹੱਸਨੇ ਹੱਸ ਹੱਸ ਰੋਨੇ ਸਾਰਾ ਸਾਰਾ ਦਿਨ ਤੇਰੀ ਰਾਹ ਚ ਖਲੋਨਾ ਰੇ ਹੱਸਨੇ ਹੱਸ ਹੱਸ ਰੋਨੇ ਤੁਝੇ ਨਾ ਦਿਸੇ ਕੇ ਤੁਝੇ ਨਾ ਦਿਸੇ ਕੇ ਤੁਝੇ ਨਾ ਦਿਸੇ ਕੇ ਤੁਝੇ ਨਾ ਦਿਸੇ ਕੇ ਉਹ ਚੁੰਮ ਲਈ ਤੇਰਾ ਦਾ ਬਿਮਾਰਾਂ ਨੂੰ ਸ਼ਿਫਾ ਮਿਲ ਜਾਂਦੀ ਏ
ਸੋਹਣੀਏ ਨੀ ਸੋਹਣੀਏ ਸੁੱਟ ਕੇ ਗੱਲੇ ਦੀ ਹਸੀਏ ਜਾਵਾਂ ਸੁੱਟ ਕੇ ਸੁੱਟ ਕੇ ਗੱਲੇ ਦੀ ਹਸੀਏ ਜਾਵਾਂ ਸੁੱਟ ਕੇ ਗੱਲੇ ਦੀ ਹਸੀਏ ਚੁੱਕੀ ਕਾਰਨ ਕਿੱਥੇ ਆ ਵਸੀਏ ਇੱਕ ਫੁੱਲ ਮੋਤੀਏ ਦਾ ਮਾਰ ਕੇ ਜਗਾ ਸੋਹਣੀਏ ਇੱਕ ਫੁੱਲ ਮੋਤੀਏ ਦਾ ਮਾਰ ਕੇ ਜਗਾ ਸੋਹਣੀਏ मेरे मेहमानों के कोल कोई बंदा ना आवे, सारे बाहर चले जाओ, सब बाहर चले जाओ। तुहानू कसम है अपनी मावां दी, कोई बंदा ना खलोता ना रहे, चले जाओ। मेरी जान, मेरे वीर, मेरे शहजादे, असी एहतराम करने अपने मेहमानों का। प्यार मेहमान नहीं साढ़े अपने नहीं यार, बाहर जाओ, साइड पे जाओ, बाहर जाओ। कोई बंदा ना खलोता नजर, मेरा पुत्र, मेरा वीर, मेरा सोना शहजादा बब्बर शेर, बिल्कुल बाहर चल जाओ। अपने आप इन्होंने पता लगे कि तुसी मेरे पीर तो लैके मेरी इज्जत किस तरह करते हो। बड़ी मेहरबानी, अल्लाह तुहाडे मापियां दी खैर करे, तुसी जिंदे रहो, सपूत बनो करांदे। फिर कहना मेरे पंजाब का नाम हुज्जत नहीं, मेरे पंजाब का नाम जुगत नहीं,
मेरे पंजाब का नाम सूफी है, मेरे पंजाब का नाम एहतराम है, मेरे पंजाब का नाम गैरत है। हुज्जत करके कभी किसी ने बुलाया करो और फलानिया और धमकानिया ना। असी सारी जिंदगी बचपन गुजारिया। मेरे नाल दे जेड़े मुंडे सन वो किन्नवे ग्रेड के अफीसर बन गए। असी पढ़े हैं गुजरात च, मैं पेंडू हाँ। और मेरी फैमिली डॉक्टरां दी है, असी सारे डॉक्टर हाँ। मैं तुहाडे हार्ट का डॉक्टर हाँ, तुहाडियां रूहां दा डॉक्टर। और मेरे शहजादे तुहानू मां दी कसम जे बाहर चले जाओ, चले जाओ। सब बंदा खलोता रहे, मैं सारे जानना सियाना तुहानू मैं। शाबाश। मेरे पंजाब का नाम की है? इज्जत, रिस्पेक्ट, मोहब्बत, सूफी, इश्क, मोहब्बत है रब नाल, पूरी मखलूक नाल। साडियां मावां उठ के कहदियां कुल आलम दा भला, कुल आलम दी खैर। 1 2 3 4। फिर कह रहे हैं यार चले जाए बाहर, मैं तो बंद कर देंगे प्रोग्राम वो वजह कि मेरा हो गया सर जी। बिस्मिल्लाह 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 बिस्मिल्लाह। जिंदे रहो, सलामत रहो। 1 2 3 4।
जिंदाबाद जी जिंदाबाद। जी बिस्मिल्लाह मेरिया धीआं मेरिया भैणां मेरिया धीआं मेरिया भैणां ਅਸੀਂ ਇਸ ਧਰਤੀ ਤੇ ਤੁਹਾਨੂੰ ਵੈਲਕਮ ਕਰਦੇ ਹਾਂ ਔਰ ਮੇਰੇ ਵੱਲੋਂ ਢੇਰ ਸਾਰੀਆਂ ਦੁਆਵਾਂ। ਅਸੀਂ ਸਿਰਫ ਇਹ ਕਰ ਸਕਨੇ ਆ ਕਿ ਆਪਣੀਆਂ ਧੀਆਂ ਨੂੰ ਆਪਣੇ ਦਿਲੋਂ ਇਹਤਰਾਮ ਦੇ ਨਾਲ ਆਪਣੀਆਂ ਭੈਣਾਂ ਨੂੰ ਵੈਲਕਮ ਕਹਿੰਦੇ ਆ। ਬਹੁਤ ਬਹੁਤ ਸ਼ੁਕਰੀਆ। सजात ऊपर रखो, सजात ऊपर ते रखो। 1 2 3 4 कैसा लगा पंजाबियां दी बल्ले बल्ले पंजाबियां दी पंजाबी ओ जियो
ਲਓ ਜੀ, ਸ਼ਾਲਾ ਬਖਤ ਬੁਲੰਦ ਹੋਣ ਪੰਜਾਬ ਦੇ, ਪੰਜਾਬੀ ਦੇ ਔਰ ਪੰਜਾਬੀ ਦੇ ਜਿਹੜੇ ਉੱਚੇ ਔਰ ਸੁੱਚੇ ਗਾਇਕ ਆਰਫ ਲੋਹਾਰ ਹੋਰਾਂ ਦੇ। ਇਹਨਾਂ ਨੇ ਐਸਾ ਸੋਹਣਾ ਰੰਗ ਲਾਇਆ ਕਿ ਹਰ ਜੀ ਦੇ ਅੰਦਰ ਇੱਕ ਪੰਜਾਬ ਦੀ ਮਿੱਟੀ ਦੀ ਬੋਲੀ ਦੀ ਮਹਿਕ ਜਾਗ ਪਈ ਹੈ ਔਰ ਇੰਸ਼ਾਅੱਲਾ ਇਹ ਜਾਗ ਲੱਗੀ ਰਹੇਗੀ। ਲਓ ਜੀ, ਹੁਣ ਤੁਹਾਨੂੰ ਦੱਸ ਦਈਏ ਕਿ ਇਸ ਕਾਨਫਰੰਸ ਦਾ ਆਖਰੀ ਜਿਹੜਾ ਰੰਗ ਹੈ ਉਹ ਕੁੱਲ ਪੰਜਾਬੀ ਮੁਸ਼ਾਇਰਾ ਹੈ ਜਿਹੜਾ ਇਸ ਹਾਲ 'ਚ ਹੋਏਗਾ, ਜਿਹੜੇ ਵੱਡੇ ਹਾਲ ਦੇ ਵਿੱਚ। ਉਹ ਸਾਡੇ ਸ਼ਾਇਰਾਂ ਨੂੰ ਵੀ ਕਵਾਂਗੇ, ਉਹਦੀ ਕੰਪੇਅਰਿੰਗ ਮੈਂ ਔਰ ਅਹਿਮਦ ਇਕਬਾਲ ਬਜ਼ਮੀ ਸਾਹਿਬ ਕਰਨਗੇ ਔਰ ਸਦਾਰਤ ਦੀ ਬਾਬਾ ਨਜਮੀ ਹੋਰੀ ਕਰਨਗੇ। ਇੱਕ ਵਾਰੀ ਆਰਫ ਲੋਹਾਰ ਜੀ ਹੋਰਾਂ ਦੇ ਔਰ ਉਹਨਾਂ ਦੀ ਸਾਰੀ ਟੀਮ ਦੇ ਨਾਂ ਦੀਆਂ ਭਰਪੂਰ ਤਾਲੀਆਂ। ਜਿੰਨਾ ਮਜ਼ਾ ਆਇਆ ਉਹ ਉਹਨਾਂ ਹੀ ਹਾਲਾ ਸ਼ੇਰੀ ਅਹਿਸਾਸ ਲੈ ਕੇ ਜਾਣ ਕਿ ਵੀ ਇਹ ਕੰਮ ਇੰਝ ਹੀ ਜਿਉਂਦਾ ਜਾਗਦਾ ਹੱਸਦਾ ਖੇਡਦਾ ਨੱਚਦਾ ਗਾਉਂਦਾ ਪੰਜਾਬ ਬਣੇ। ਇੰਸ਼ਾਅੱਲਾ ਇਸ ਪੰਜਾਬ ਦੇ ਅੰਦਰ ਪੰਜਾਬੀ ਬੋਲੀ ਦਾ ਬੋਲ ਬਾਲਾ ਹੋਵੇ ਔਰ ਉਹਦੇ ਲਈ ਅਸੀਂ ਸਾਰੇ ਰਲ ਕੇ ਇਹ ਆਵਾਜ਼ ਚੁੱਕੀਏ ਔਰ ਕੰਮ ਕਰੀਏ। ਜਿਉਂਦੇ ਰਹੋ, ਵਸਦੇ ਰਹੋ। ਆਓ ਮੁਸ਼ਾਇਰਾ ਸੁਣਨੇ ਆ। ਉਹ ਪੰਜਾਬੀ ਆ ਗਈ ਏ। ਅੱਛਾ, ਹਾਲ ਦੀਆਂ ਜਿਹੜੀਆਂ ਪਹਿਲੀਆਂ ਸੀਟਾਂ ਨੇ ਦੋ, ਉਹ ਮਹਿਮਾਨਾਂ ਵਾਸਤੇ ਨੇ, ਉੱਥੇ ਕੋਈ ਵੀ ਨਾ ਬੈਠੇ ਪਹਿਲੀਆਂ ਦੋ ਰੋਜ਼ 'ਚ। ਬਾਕੀ ਤੁਹਾਨੂੰ ਮੁਸ਼ਾਇਰੇ ਦਾ ਜਿਵੇਂ ਗਾਣੇ ਦਾ ਚੱਸ ਆਇਆ, ਇੰਜੀ ਸ਼ਾਇਰੀ ਦਾ ਵੀ ਆਏਗਾ ਔਰ ਇੰਜੀ ਤੁਸੀਂ 3 ਦਿਨ ਜਿਹੜਾ ਸਵਾਦ ਮਾਣਿਆ। ਇੰਸ਼ਾਅੱਲਾ ਇਹ ਇਸ ਤਰ੍ਹਾਂ ਦੇ ਮੇਲੇ ਸਰਕਾਰਾਂ ਵੱਲੋਂ, ਪਿਆਰਿਆਂ ਵੱਲੋਂ ਇਸੇ ਤਰ੍ਹਾਂ ਥਾਂ ਮੇਲੇ ਲੱਗਣ। ਹਰ ਜੀ ਆਪਣੀ ਆਪਣੀ ਬਿੱਤ ਪਹੁੰਚ ਦੇ ਮੁਤਾਬਕ, ਹਰ ਸੰਸਥਾ ਤਨਜ਼ੀਮ ਇਸੇ ਤਰ੍ਹਾਂ ਛੋਟੇ ਵੱਡੇ ਮੇਲੇ ਐਡੇ 2.5 ਕਰੋੜ ਦੇ ਲਾਹੌਰ ਦੇ ਵਿੱਚ ਲੱਗਦੇ ਰਹਿਣ ਤੇ ਅਸੀਂ ਆਪਣੀ ਮਿੱਟੀ ਨਾਲ, ਬੋਲੀ ਨਾਲ, ਵਿਰਸੇ ਨਾਲ, ਸੁਰਾਂ ਨਾਲ, ਸ਼ਾਇਰੀ ਨਾਲ, ਗੱਲਾਂ ਨਾਲ, ਸੋਚ ਵਿਚਾਰ ਨਾਲ ਜੁੜਦੇ ਰਹੀਏ। ਇਹੀ ਸਾਡਾ ਟੀਚਾ ਹੈ ਇਸ ਕਾਨਫਰੰਸ ਦਾ। ਤੋ ਸਾਲਾ ਜਿਉਂਦੇ ਰਹੋ, ਵਸਦੇ ਰਹੋ। ਬਹੁਤ ਵਧੀਆ ਲੱਗਾ ਕਿ ਪੂਰੇ ਲਾਹੌਰ ਨੂੰ, ਪੰਜਾਬ ਤੋਂ ਆਏ ਸਾਰੇ ਜੀ, ਜਿਨ੍ਹਾਂ ਫੈਮਲੀਜ਼, ਬੱਚੇ, ਬੀਬੀਆਂ, ਰਾਣੀਆਂ ਦੇ ਵਿੱਚ ਕੁਝ ਕਮਲੀਆਂ ਤੇ ਕੁਝ ਸਿਆਣੀਆਂ, ਇਹ ਬੀਬੇ ਰਾਣੇ ਜਿਹੜੇ ਸਿਰਫ ਅੰਨੇਵਾਹ ਸਿਆਣੇ ਤੇ ਲੇਕਿਨ ਇਹਨਾਂ ਦੀ ਇੱਕ ਸਾਡੇ ਬਜ਼ੁਰਗਾਂ ਦੀਆਂ, ਸਾਡੇ ਉਹਨਾਂ ਦੀਆਂ ਮਿਹਰਬਾਨੀਆਂ, ਮੁਹੱਬਤਾਂ, ਜਿਹੜੇ ਲੋਕ ਆਏ, ਜਿਹੜੀਆਂ ਤਨਜ਼ੀਮਾਂ ਰਲ ਕੇ ਸਾਂਝ ਪਾਈ, ਜਿੱਥੋਂ ਜਿਨ੍ਹਾਂ ਲੋਕਾਂ ਨੇ ਸਟਾਲ ਲਾਏ ਔਰ ਖਾਣੇ ਖਵਾਏ, ਇਹਨਾਂ ਦਾ ਵੀ ਸ਼ੁਕਰੀਆ। ਜਿੰਨੇ ਲੋਕ ਦੂਸਰੇ ਸ਼ਹਿਰਾਂ ਤੋਂ ਆਏ, ਉਹਨਾਂ ਦੇ ਵੀ ਮੁਹੱਬਤ ਔਰ ਸ਼ੁਕਰਾਨਾ ਅਸੀਂ ਸਾਂਝੇ ਤੌਰ ਤੇ ਅਦਾ ਕਰਨੇ ਆ। ਸੋ ਇੰਸ਼ਾਅੱਲਾ ਬਹੁਤ ਛੇਤੀ ਅਸੀਂ ਲੋਹੜੀ ਦਾ ਵੀ ਇਸੇ ਤਰ੍ਹਾਂ ਦਾ ਫੈਸਟੀਵਲ ਕਰਾਂਗੇ, ਫਿਰ ਵਿਸਾਖੀ ਦਾ ਫੈਸਟੀਵਲ ਵੀ ਕਰਾਂਗੇ। ਅਸੀਂ ਜਿੱਥੇ ਜਿਹੜੇ ਬਾਬਿਆਂ ਦੇ ਨਾਂ ਦੇ ਮੇਲੇ ਲੱਗਦੇ ਉਹ ਅਸੀਂ ਲਾਵਾਂਗੇ। ਜਿਹੜੇ ਪੰਜਾਬੀ ਤਿਉਹਾਰ ਨੇ ਅਸੀਂ ਉਹਨਾਂ ਤਿਉਹਾਰਾਂ ਨੂੰ ਮਨਾਵਾਂਗੇ ਔਰ ਜਿੱਥੇ ਪੰਜਾਬੀ ਦੀ ਪੜ੍ਹਾਈ ਲਿਖਾਈ ਦਾ ਜਿਹੜਾ ਹੱਕ ਹੈ ਉਹ ਅਸੀਂ ਸਰਕਾਰਾਂ ਕੋਲ ਉਹ ਮੰਗ ਵੀ ਆਪਣੀ ਜਾਰੀ ਰੱਖਾਂਗੇ। ਜਿਉਂਦੇ ਰਹੋ, ਵਸਦੇ ਰਹੋ। ਇਹ ਹੁਣ ਪੰਡਾਲ ਤੋਂ ਸਾਨੂੰ ਦਿਓ ਇਜਾਜ਼ਤ। ਹਾਲ ਵਿੱਚ ਅਸੀਂ ਹੁਣ ਕਰਨਾ ਮੁਸ਼ਾਇਰਾ ਮੀਆਂ ਸਾਹਿਬ ਦੇ ਬੋਲਾਂ ਦੇ ਨਾਲ ਕਿ ਲੈ ਓ ਯਾਰ ਹਵਾਲੇ ਰੱਬ ਦੇ, ਮੇਲੇ 4 ਦਿਨਾਂ ਦੇ, ਤੇ ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ। ਅੱਲਾ ਬੇਲੀ, ਜਿਉਂਦੇ ਰਹੋ, ਵਸਦੇ ਰਹੋ।
ਥੋੜਾ ਜਿਹਾ ਖਿਆਲ ਕਰ ਲਓ, ਥੋੜਾ ਜਿਹਾ ਫੈਮਲੀਆਂ ਸਾਡੇ ਨਾਲ ਨੇ, ਤੁਹਾਡੀ ਮੁਹੱਬਤ ਬਹੁਤ ਹਾਲ ਜੈਮ ਪੈਕ ਹੋਇਆ ਪਿਆ, ਥੋੜਾ ਜਿਹਾ ਇੰਤਜ਼ਾਰ ਕਰ ਲਿਓ। ਮੇਰੇ ਨਾਲ ਇੱਕ ਵਾਰੀ ਫੇਰ ਪੰਜਾਬੀ ਆ ਟੀਮ ਮੈਂਬਰ ਰੁਬਾਬ ਕਿੱਥੇ ਨੇ? ਸਟੇਜ ਤੇ ਆ ਜਾਣ। ਟੀਮ ਮੈਂਬਰ ਰੁਬਾਬ। ਨੰਬਰ ਤੇ ਹੈ। भी नजर आएगा। तुसी एक बारी बाहर चले जाओ गैलरी तो, एक बारी बाहर आके बिल्कुल बिल्कुल पैर रखन दी थां भी नहीं है। तुहाडी मेहरबानी दोस्तों, एक बारी जरा बिल्कुल नारा लाने हैं जी, बिल्कुल। और बड़े मन दी बड़ी खुशी गल है कि पहले जिवें कदी उर्दू दे हाल भरते हुंदे सन, सानू ये बड़े मान दी गल है कि पंजाबियों ने भी हाल भर दिते ने। पंजाबी आ गया है। मैं यार दोस्तों एक बारी पीछे हो जाओ, तुहाडी मेहरबानी यार। पीछे फैमिलियां ने यार, बेलियो फैमिलियां ने, किथे था ही नहीं है यार। एक बारी चले जाओ यार, तुहाडी मेहरबानी है बिल्कुल यार। दोस्तों तुहाडी मेहरबानी है यार, एक बारी पीछे चले जाओ, फिर आ जाना अगे। बिल्कुल था नहीं है, बिल्कुल था नहीं है। एक बारी चले जाओ। ओए बदतमीज, ओए बंदा बन। यार यार तुहाडी मेहरबानी यार, यार हाथ जोड़े ने यार, ए वेख लो यार। बाउंसर्स दोस्त किथे ने साडे? बाउंसर्स दोस्त इन्हां नूं एक बारी हुण कॉल लैण दे। ਤੁਸੀਂ ਦੇਖੋ ਬਈ ਹੁਣ दोस्तों मैं बार बार गुजारिश कर रहा कि अंदर बिल्कुल था नहीं है, अंदर बिल्कुल था नहीं है। एक बारी दोस्त जरा बाहर चले जाओ। शायरां नूं आन दिओ जिन्हां नूं सुनना जे। शायर बेचारे ते तुहाडे विच फसे होए ने यार, शायर ते तुहाडे च फसे होए ने। सुनोगे किनू हैं? मेहरबानी यार दोस्तों, मेहरबानी यार तुहाडी दोस्तों। एक बारी राय साहब हैं? फिर बह जाओ फिर यार, फिर उनकी हो सकता है। यार स्टेज तो दे उतर दो यार, तुहाडी मेहरबानी यार। स्टेज ते कोई गैर जरूरी बंदा ना आवे यार। यार कोई गैर जरूरी बंदा स्टेज ते ना आवे यार। दोस्तों
रजा साहब ਨੂੰ ਧਿਆਨ ਦਿਓ ਯਾਰ, ਅਹਿਮਦ ਰਜ਼ਾ ਸਾਹਿਬ ਨੂੰ ਧਿਆਨ ਦਿਓ। ਓ ਯਾਰ ਅਹਿਮਦ ਰਜ਼ਾ ਸਾਹਿਬ ਨੂੰ ਮੋਢਿਆਂ ਤੇ ਹੀ ਚੁੱਕ ਲਓ। ਯਾਰ ਦੋਸਤੋ ਅਹਿਮਦ ਰਜ਼ਾ ਸਾਹਿਬ ਨੂੰ ਰਸਤਾ ਦਿਓ। ਰਸਤਾ ਬਣਾਓ ਯਾਰ, ਰਸਤਾ ਬਣਾਓ। ऑर्गेनाइजर नहीं यार। यार दोस्तों मेरे नाल मेरी गल सुनो, मेरे नाल अहमद रजा साहब जिन्हों ने 3 दिन पंजाबी कॉन्फ्रेंस इन्नी कामयाब की थी, उन्होंने वास्ते एक ताड़ी मारो। ते दोस्तों अहमद रजा साहब के नाल रल के नारा लाना है, पंजाबी आ गया। दोस्तों ਤੁਹਾਡੀ ਮਿਹਰਬਾਨੀ ਹੈ, ਆਪਣੀਆਂ ਆਪਣੀਆਂ ਥਾਵਾਂ ਤੇ ਬਹਿ ਜਾਓ ਜਿੱਥੇ ਥਾਂ ਲੱਭਦੀ ਹੈ। ਬੋਲੋ ਬੋਲੋ ਇਹ ਗੱਲ ਬੋਲੋ। जनाब जे तुसी आराम नाल बाहर नहीं मैना तो वत बाउंसर बुलांदे पिया, वत गिला नहीं करना भाई हैंज करदे पैन। तुहाडे के रिक्वेस्ट कर रहा भाई जनाब चले जाओ, मेहरबानी हो सी बस ही करो। धियां भैनों नूं तुसी धक्के देंदे खलो यार, कोई तमीज होंदी? हर घर धी भैन है, कोई हया होंदा? इतना ही नहीं तुहानू शर्म आ भाई धी भैन खली होई असीं ओनू जगह देवणी या नहीं? निकल जाओ यार, मेहरबानी करो। भाई एक साइड दे निकल जाओ बाहर, जे न जासो तो फिर गिला नहीं करना। उत्ते जगह भाई हमार फुल ले। भाई तुसी जाग देवनी बाहर बहना था मुशायरा शुरू होना, नहीं तो कोई नहीं होना। बस ठीक है भाई कोई नहीं खले है। नहीं नहीं दोस्तों बाहर वड्डी स्क्रीन लगी है, कुर्सियां लगियां ने बाहर, मौसम भी अच्छा। जोया साहब यार माइक ते चला दो यार दोस्तों, यार शहजाद जोया साहब नु आन दो स्टेज ते यार दोस्तों। ओ यार दोस्तों अगर तुसी बाहर नहीं जा रहे, जेड़े एक्स्ट्रा जेड़े दोस्त तंग कर रहे ने, तो मुशायरा कैंसल जे। मुशायरा नहीं हो रहा, बाहर चले जाओ। ए रास्ता छड़ दो, रास्ता छड़ दो।
ਇਹ ਇੱਕ ਅਹਿਮ ਐਲਾਨ ਸ਼ਹਿਜ਼ਾਦ ਜੋਈਆ ਸਾਹਿਬ ਮੇਰੇ ਨਾਲ ਰਲ ਕੇ ਕਰਨਗੇ ਜੀ। ਦੱਸੋ ਜੀ, ਕੈਨਸਲ ਹੋ ਗਿਆ ਮੁਸ਼ਾਇਰਾ? ਹਾਂਜੀ, ਲਓ ਜੀ, ਚਲੋ ਫਿਰ ਇੱਕ ਨਾਰਾ ਮਾਰ ਦਿਓ ਸ਼ਹਿਜ਼ਾਦ ਜੋਈਆ ਸਾਹਿਬ। ਬਾਹਰ ਕਰਾਂਗੇ ਮੁਸ਼ਾਇਰਾ ਇਨਸ਼ਾਅੱਲਾ। ਮੁਸ਼ਾਇਰਾ ਬਾਹਰ ਕਰ ਰਹੇ ਆ ਜੀ, ਚਲੋ ਬਾਹਰ ਸਟੇਜ ਦੇ ਉੱਤੇ ਨਾਰੇ ਹੈਦਰੀ। ਬਾਹਰ ਦੋ ਸੋਫੇ ਕੁਰਸੀਆਂ ਤੇ ਬਹਿਣ, ਜੇ ਨਾ ਬੈਠੇ ਤੇ ਫਿਰ ਬਾਹਰ ਵੀ ਥਾਂ ਨਹੀਂ ਲੱਭਣੀ। ਜੇ ਅਸੀਂ ਮੁਸ਼ਾਇਰਾ ਤੁਹਾਡੀ ਮੁਹੱਬਤ ਨੂੰ ਵੇਖਦੇ ਆਇਆ, ਤੁਹਾਡੇ ਰਸ਼ ਨੂੰ ਵੇਖਦੇ ਆਇਆ, ਬਾਹਰ ਸ਼ਿਫਟ ਕਰ ਰਹੇ ਆ। ਪੰਜਾਬੀ ਆ ਗਏ। ਨਾਰਾ ਮਾਰੋ ਤੇ ਤੇ ਨੁਮਾਇੰਦਾ ਸ਼ਾਇਰ ਇੱਥੇ ਆਏ ਹੋਏ ਨੇ ਤੇ ਬਾਬਾ ਨਜਮੀ ਉਹਦੀ ਸਦਾਰਤ ਕਰਨ। ਜੀਂਦੇ ਰਹੋ, ਆ ਜਾਓ ਬਸ। ਚਲ ਮੈਂ ਸਹੀ ਕਹਿ ਰਿਹਾ। ਤੇ ਹੁਣ ਤੁਸੀਂ ਜਾਓਗੇ, ਸੁਣ ਲਓ, ਤੁਸੀਂ ਜਾਓਗੇ ਤੇ ਸਾਡੇ ਜਿਹੜੇ ਮੁਹਤਰਮ ਸ਼ਾਇਰ ਨੇ ਉਹ ਇਸ ਕੜਮਾਸ ਚੋਂ ਨਿਕਲ ਨਹੀਂ ਸਕਦੇ। ਤੇ ਪਲੀਜ਼ ਹੌਲੀ ਹੌਲੀ ਚਲੇ ਜਾਓ। ਔਰ ਮੈਂ ਸਹੀ ਕਹਿ ਰਿਹਾ, ਅਗਰ ਤੁਸੀਂ ਸਮਝਦੇ ਹੋ ਕਿ ਅਸੀਂ ਕੋਈ ਗਲਤ ਬਿਆਨੀ ਕਰ ਰਹੇ, ਨਹੀਂ, ਮੈਂ ਸੱਚਾਈ ਨਾਲ ਕਹਿ ਰਿਹਾ। ਬਾਹਰ ਹੋਏਗਾ, ਵਾਕਿਆ ਹੀ ਬਾਹਰ ਹੋਏਗਾ। ਅੱਛਾ, ਇੱਕ ਦੋਸਤ ਦਾ ਸੈਮਸੰਗ ਦਾ ਮੋਬਾਈਲ ਉਹ ਡਿੱਗ ਗਿਆ, ਕਿਸੇ ਦੇ ਹੱਥ ਹੈ, ਉਹ ਮੈਨੂੰ ਸਟੇਜ ਦੇ ਉੱਤੇ ਦੇ ਦੇਵੇ। ਅਰਸਲਾਨ ਉਹਨਾਂ ਦਾ, ਉਹ ਮਾਲਕ ਦਾ ਨਾਂ ਆ। ਇੱਕ ਬਟੂਆ ਤੇ ਇੱਕ ਮੋਬਾਈਲ ਸੈਮਸੰਗ ਜਾਂ ਸੈਮਸੰਗ ਦਾ ਹੈ, ਉਹ ਸਮਝ ਲਓ। ਉਹ ਪਲੀਜ਼, ਠੀਕ ਹੈ, ਸਾਰੇ ਜਾਓ ਬਾਹਰ। ਅੱਛਾ, ਹੁਣ ਤੁਸੀਂ ਉਹ ਕਿਵੇਂ ਯਕੀਨ ਆਏਗਾ ਕਿ ਮੈਂ ਸੱਚ ਕਹਿ ਰਿਹਾ? ਓਕੇ ਬਾਹਰ ਆ ਜਾਓ ਸਾਰੇ ਪਲੀਜ਼। ਔਰ ਸਹੀ ਕਹਿ ਰਿਹਾ। ਅੱਛਾ, ਇੱਕ ਗੱਲ ਸੁਣ,
ਮਾਂ ਕਸਮ, ਮੇਰੀ ਮਾਂ ਜੰਮਣ ਵਾਲੀ, ਇਸ ਤੋਂ ਅੱਗੇ ਕੋਈ ਨਹੀਂ, ਮੁਸ਼ਾਇਰਾ ਬਾਹਰ ਹੋਏਗਾ।
ਨਹੀਂ ਯਾਰ ਦੋ ਹੀ ਬਹੁਤ ਨੇ ਮੈਂ ਮਾਈਕ ਦੋ ਹੈਲੋ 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 ਉੱਠਿਆ ਜੀ ਸਾਬਰ ਸਾਹਿਬ ਉੱਠਿਆ ਜੀ ਕਲੀਨ ਵਿਛਾ ਲਈਏ ਮਾਰ ਸਾਹਿਬ ਪੰਜਾਬੀਆਂ ਦੀ ਮੁਹੱਬਤ ਵੇਖ ਕੇ ਸਾਨੂੰ ਹਾਲ ਤੋਂ ਬਾਹਰ ਆਣਾ ਪਿਆ ਅੰਦਰ ਤੇ ਸਾਹ ਪਤੀਜ ਰਿਹਾ ਸੀ ਯਾਰ ਮਾਈਕ ਚਲਾ ਦਿਓ ਯਾਰ ਵੀ ਨਹੀਂ ਚੱਲ ਰਿਹਾ ਅੱਛਾ ਹਾਏ ਹਾਏ ਹੈਲੋ ਹੈਲੋ ਆਇਆ ਮਾਈਕ ਆਨ ਕਰੋ ਯਾਰ ਮਾਈਕ ਔਨ ਕਰ ਦਿਓ ਵੀਰੇ ਇੱਥੇ ਬਹਿ ਜਾ ਮੈਂ ਤੈਨੂੰ ਇਕੱਠ ਵੇਖ ਹੈਲੋ ਡਾਕੂਮੈਂਟਸ ਹੁੰਦੇ ਨੇ ਚੀਜ਼ਾਂ ਪੈਸੇ ਰੱਖ ਲਵੇ ਜਿੰਨੇ ਵੀ ਹਨ ਰੱਖ ਲੈ ਤੇ ਅੱਛਾ ਉਹ ਮਰੇ ਹੁਣ ਪਤਾ ਨਹੀਂ ਕਿਹੜੇ ਕਿਹੜੇ ਕਲੇਮ ਨਿਕਲ ਆਉਣੇ ਤੁਹਾਡੇ ਛੱਡੋ ਹੁਣ ਮੁਸ਼ਾਇਰੇ ਵੱਲ ਵੱਧਦੇ ਆ ਇਹ ਇੱਕ ਤਰ੍ਹਾਂ ਮਾਈਕ ਲੱਗ ਰਿਹਾ ਐ ਤੇ ਲੱਗਾ ਹੋਇਆ ਮੈਂ ਤੇ ਲੱਗਾ ਰਹਾ ਨਾ ਤੁਸੀਂ ਕਾਫੀ ਦੇਰ ਤੇ ਲੱਗੇ ਹੋ ਨਹੀਂ ਤੂੰ ਤੈਨੂੰ ਲਾ ਰਿਹਾ ਮੈਂ एक बच्चा एक वालदा ਉਹਦਾ ਪੁੱਤਰ ਹੈ ਹਾਂ ਤੇ ਉਮਰ ਉਹਦੀ 18 ਸਾਲ ਹੈ ਲੇਕਿਨ ਉਹ ਕਿਧਰੇ ਗਵਾਚ ਗਿਆ ਨੂਰ ਹਸਨ ਉਹਦਾ ਨਾਂ ਹੈ 12 ਸਾਲ ਦਾ 12 ਸਾਲ ਮਰੇ ਕਿ ਦੋ ਵਾਰੀ 18 ਕਹਿ ਗਿਆ ਤੂੰ ਅੱਛਾ ਉਹ ਅਗਰ ਕਿਸੇ ਉਹ ਮੇਰੀ ਆਵਾਜ਼ ਸੁਣਦਾ ਹੋਵੇ
ਤੇ ਜਿਹੜੀ ਸਟੇਜ ਹੈ ਜਿੱਥੇ ਮੈਂ ਖੜਾ, ਮੇਰੇ ਖੱਬੇ ਪਾਸੇ ਉਹਨਾਂ ਦੀ ਵਾਲਦਾ ਉਹਨਾਂ ਨੂੰ ਉਹਦਾ ਇੰਤਜ਼ਾਰ ਕਰੇ। 12 ਸਾਲ ਦਾ ਬੱਚਾ ਹੈ, ਨੂਰ ਹਸਨ ਉਹਦਾ ਨਾਂ ਹੈ। ਤੇ ਹੈ ਜਿਹਦੇ ਵਿੱਚ ਪੂਰੇ ਪੰਜਾਬ ਦੇ ਨੁਮਾਇੰਦਾ ਸ਼ਾਇਰ ਆਏ ਹੋਏ ਨੇ। ਸਾਰੇ ਸ਼ਾਇਰਾਂ ਦੇ ਨਾਂ ਅਹਿਮਦ ਇਕਬਾਲ ਬਜ਼ਮੀ ਜਿਹੜੇ ਕਿ ਮੇਰੇ ਨਾਲ ਕੋ ਹੋਸਟ ਨੇ, ਉਹਨਾਂ ਨੇ ਸਾਰਿਆਂ ਦੇ ਨਾਂ ਦੱਸ ਦਿੱਤੇ ਨੇ। ਜਿਹੜੇ ਸ਼ਾਇਰ ਅਗਰ ਸਟੇਜ ਦੇ ਉੱਤੇ ਨਹੀਂ ਆ ਸਕੇ ਉਹ ਸਟੇਜ ਤੇ ਪਹੁੰਚ ਜਾਣ। ਤੇ ਇਹ ਪ੍ਰੋਗਰਾਮ ਮੈਂ ਤੇ ਅਹਿਮਦ ਇਕਬਾਲ ਬਜ਼ਮੀ ਰਲ ਕੇ ਦੋਵੇਂ ਕੰਡਕਟ ਕਰਾਂਗੇ। ਅਸੀਂ ਵੰਡ ਲਾਂਗੇ। ਮੈਂ ਚਾਹਾਂਗਾ ਕਿ ਅਹਿਮਦ ਇਕਬਾਲ ਬਜ਼ਮੀ ਹੀ ਸ਼ੁਰੂ ਕਰੇ ਤੇ ਮੈਂ ਫਿਰ ਦਰਮਿਆਨ 'ਚ ਆ ਕੇ ਕਿਧਰੇ ਇਹਨਾਂ ਨੂੰ ਮੈਂ ਐਜ਼ ਏ ਕੰਡਕਟਰ ਜੁਆਇਨ ਕਰ ਲਾਂਗਾ। ਸੋ ਜਿੰਨੇ ਸਾਡੇ ਸ਼ਾਇਰ ਮਿੱਤਰ ਪਿਆਰੇ ਜਿਹੜੇ ਪੂਰੇ ਪੰਜਾਬ ਦੇ ਵੱਖੋ ਵੱਖ ਸ਼ਹਿਰਾਂ ਤੋਂ ਉਚੇਚੇ ਤੌਰ ਤੇ ਆਏ ਨੇ, ਇਹਨਾਂ ਦੇ ਸਵਾਗਤ 'ਚ, ਇਹਨਾਂ ਨੂੰ ਜੀ ਆਇਆਂ ਲਈ ਇਹਨਾਂ ਦੇ ਨਾਂ ਦੀਆਂ ਤਾੜੀਆਂ ਜ਼ਰੂਰ ਵੱਜਣੀਆਂ ਚਾਹੀਦੀਆਂ ਨੇ, ਕਿਉਂਕਿ ਇਹਨਾਂ ਨੇ ਤੁਹਾਡੀ ਰੂਹ ਨੂੰ ਨਿਹਾਲ ਕਰਨਾ। ਹੁਣ ਮੈਂ ਕਹਾਂਗਾ ਅਹਿਮਦ ਇਕਬਾਲ ਬਜ਼ਮੀ ਹੋਰਾਂ ਨੂੰ ਕਿ ਉਹ ਅੱਜ ਦੇ ਪਹਿਲੇ ਸ਼ਾਇਰ ਨੂੰ ਸਟੇਜ ਤੇ ਬੁਲਾਉਣ। ਸਮੁੰਦਰ ਪੀਤੇ ਨੇ, ਲਾਡੀਕਾ ਅਕਲਾਂ ਨੇ ਇਲਮਾਂ ਦੇ ਸਮੁੰਦਰ ਪੀਤੇ ਨੇ। ਇਹ ਬੁੱਲੇ ਸ਼ਾਹ ਦੀ ਧਰਤੀ ਇਸ ਨਾਨਕ ਪੈਦਾ ਕੀਤੇ ਨੇ। ਲਾਡੀਕਾ ਅਕਲਾਂ ਨੇ ਇਲਮਾਂ ਦੇ ਸਮੁੰਦਰ ਪੀਤੇ ਨੇ। ਇਹ ਬੁੱਲੇ ਸ਼ਾਹ ਦੀ ਧਰਤੀ ਏ ਇਸ ਨਾਨਕ ਪੈਦਾ ਕੀਤੇ ਨੇ। ਇਹ ਟਿੱਲਾ ਬਾਲਾਨਾਥਾਂ ਦਾ, ਇਹ ਟਿੱਲਾ ਬਾਲਾਨਾਥਾਂ ਦਾ, ਇਹ ਵਾਰਿਸ ਸ਼ਾਹ ਦੀ ਡੋਲੀ ਏ। ਮੈਂ ਇੱਕ ਪੰਜਾਬ ਦਾ ਪੁੱਤਰ ਆ, ਪੰਜਾਬੀ ਮੇਰੀ ਬੋਲੀ ਏ। ਸ਼ਾਇਰ ਬੁਲਾ ਯਾਰ। ਮੈਂ
ਸਾਡਾ 12 ਸ਼ਹਿਰਾਂ ਤੇ ਲੱਗ ਜਾਣਾ। ਸੋ 2 ਘੰਟੇ ਦੇ ਵਿੱਚ ਅਸੀਂ ਇਸ ਮੁਸ਼ਾਇਰੇ ਨੂੰ ਮੁਕਾਉਣਾ ਹੈ। ਇਹਦਾ ਮਤਲਬ ਪੂਰੇ 12 ਵਜੇ ਅੱਜ ਦੀ ਤਾਰੀਖ 'ਚ ਇਹ ਮੁਸ਼ਾਇਰਾ ਮੁੱਕਣਾ ਆਉਣਾ ਚਾਹੀਦਾ, ਤਾਂ ਕਿ ਬੱਚੇ ਔਰ ਫੈਮਲੀਆਂ ਇਨ ਟਾਈਮ ਆਪਣੇ ਘਰਾਂ ਨੂੰ ਜਾ ਸਕਣ। ਕਿਉਂ ਔਰ ਉਹ ਅਸੀਂ ਓਪਨ ਕਰ ਰਹੇ ਹਾਂ, ਇਸ ਕਰਕੇ ਵੀ ਅਸੀਂ ਜ਼ਿਆਦਾ ਲੰਬਾ ਨਹੀਂ ਕਰ ਸਕਦੇ। ਸੋ ਹਰ ਸ਼ਾਇਦ ਦੋਸਤ 5 ਮਿੰਟ ਆਪਣਾ ਕਲਾਮ ਸੁਣਾਏਗਾ। ਬਿਸਮਿल्लाह। मेरी साउंड वाले दोस्तों गुजारिश है कि यार माइक दी यार आवाज़ फुल खोल दो, या कोई माइक ऐसा दे दो जिंदी आवाज़ जी है भरपूर होवे। यार दोस्तों यार थोड़ा जिहा पिछे हो यार, इस तरह यह गलत है। मैं तुहाड़ियां भरपूर ताड़ियां च पहले शायर साढ़े मित्र साढ़े दोस्त मैं बुलाना चाहना अम्मार खालिद पुट्टा जी नू भरपूर इस्तकबाल करो। अम्मार खालिद पुट्टा जी दा। तू पींदा है बेढंगी चाह, ता नहीं तैथू मंगी चाह। 2 नशे मैं रज के करदा, चंगे यार ते चंगी चाह। कायम रवे ते शाद पंजाबी, नानक दी रूदाद पंजाबी। बुल्ले वारिस दिए बोली साडी कुल जायदाद पंजाबी। अमार हुण गभरू जुड़दे जांदे न, रासी जिंदाबाद पंजाबी। सलामत रहो जी। एक नज़म पढ़ता पिया, सिर्फ 5 मिनट ही लाने ने। उन्वान है विरसा। साडा विरसा यार वटावणी पग, साडा विरसा रल के सेकणी अग। साडा विरसा अदब बजुर्गां दा, साडा विरसा यार सियाणा लग। साडा विरसा इज्जतदार होना, साडा विरसा पर्दादार होना। साडा विरसा कोल दनावां दे, साडा विरसा जिगरे मावां दे। साडा विरसा सिर ते पग रखनी, साडा विरसा साग च रल मखनी। साडा विरसा मां दी चुन्नी है, साडा विरसा छाते कुन्नी है। साडा विरसा बाहू वारिस शाह, साडा विरसा हीर ते रांझा हा। साडा विरसा लोड़ी दुल्ले दी, साडा विरसा जुंबेर बुल्ले दी। साडा विरसा, बहुत शुक्रिया जी। साडा विरसा लोड़ी दुल्ले दी, साडा विरसा जुंबेर बुल्ले दी। साडा विरसा अहमद खान आही, साडा विरसा हिंदुस्तान आही। साडा विरसा जो गई तालिब दी, साडा विरसा दौड़े रियाज दे हन। साडा विरसा यार पंजाबी है, इसलिए अम्मार पंजाबी है। एक नज़म थोड़ी जी संजीदा नज़र उस्ताद जी। उन्वान ज़वाल। नाल नाल तवज्जो करनी है, हर मिसरे ते तवज्जो करनी है। थोड़ा जा यार खोलनी चौधरी, बहुत बद्दा दी यार इन्हू। हर किसे दे बाल दिए, कहानी सच्ची सवाल दिए। खुदारा जाया ना होन देमी, ये गल बड़ी ही मलाल दिए। रुत चढ़िए अजाब वर्गी, पंजाबी फुल्लण गुलाब वर्गी। अज दे पढ़ियां नू कौन दस्से कि बोली कोई नहीं पंजाब वर्गी। गलत नस्लां नू राह चलाया है, मदारी सानू विसा चलाया है। किसे दी बोली नू जिब ते रख के ते अपनी बोली नू फा चलाया है। जो अपनी बोली तू दूर होसी, शीशे वांगू वो चूर होसी। तारीख विच अमार लिखिया है, ओ कौम मुर्दा जरूर होसी। मां बोली दे मान दी गल है, पंजाबी दी शान दी गल है। बंदा अपने हक लई बोले, गैरतमंद इंसान दी गल है। 2 दौड़े हतमी, सिर्फ 2 दौड़े अपने जंग दी साडी है, बल्कि अपनी जंग दी पैदावार है। तवज्जो करनी है। जेड़े नाल रलाए मैं अज तोड़ी अम्मा
मुनाफिक निकले कच वांग तरट गए बेलाखिर मेरे प्यार मुनाफिक निकले कुछ दुखन कच वांग तरट गए बेलाखिर मेरे प्यार मुनाफिक निकले हर गलती ते चा माफ कीता हर वार मुनाफिक निकले ओ कुछ दुखन यार मुहब्बत दे कुछ यार सलामत रहो जी जा टुर जा सलामत रहो जी मैं दोबारा पढ़दा पिया बिरा दे हुक्म ते एक बारी पढ़ना जा जेड़े नाल रलाए मैं अज तोड़ी मार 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 हेलो पढ़दा पिया जेड़े नाल रलाए मैं अज तोड़ी अमार मुनाफिक निकले हर गलती नहीं बनते नवे रचे होए मेरा दावा है मजबूर दी हाथ नहीं बनते और लत धर के कई मजलूम दे सिर ते मेरा चन कद काठ नहीं बनते ओ जेड़े ज़हन दे घटिया लोग होंदे डेरे गथ के रात एक और थोड़ा सुन लो यार एक और थोड़ा सुन लो थोड़ा माहौल बन गया है अगे मैं आखिरी किया हुण हतमी आखिरी है मैनू भी मेरी मां दी सुन जिवें साहिब साहब ने सलामत रहो जी जा टुर जा सज्जन शरीकां दा साडे प्यार दी लगी होई जंग वेखी अमार ते हाथ विच लाल ते पीली साडे हाथ दी गत्ती होई वंग वेखी और जदा उस बेफैज दे आसे पासे संगतां दे घेरे तंग वेखी ओते सामने मेरा नाल विछा ते मुंह दे उड़दे रंग वेखी भाई वाह अमार ने यार मुशहरा बना छड़िया अमार लिए एक बारी फिर ताड़ियां यार मैं जेड़े साडे सच्चे और खब्बे दोस्त खड़े ने मैं रिक्वेस्ट करांगा खब्बे सज्जे दोस्तों तो यार क्या थले बैठो या जेड़ा है वो उतर जाओ क्योंकि स्टेज जेड़ा है साडे शायरां लिए और साडे शायरां तो इस टाइम मोतबर कोई नहीं है साडे शायरां लिए ताड़ियां मारो यार ते मैं मुर्शद मैनू याद है कि पिछली पंजाबी कॉन्फ्रेंस दे विच मुर्शद तजम्मल कलीम साडे विच सन मैं उन्हां नू याद करदे आया मुर्शद तजम्मल कलीम दी हाज़री भरदे आया मैं अगले शायर नू बुलावांगा कि अख दे अथरू पी पुत्तर तगड़ा हो गए जी पुत्तर अख दे अथरू पी पुत्तर तगड़ा हो के जी पुत्तर पैसे नहीं कुछ वेला कट पैसे नहीं कुछ वेला कट एक गल करनी सी पुत्तर ते हज्जा हज गया है और आए यार बहारा आईया आए यार बहारा आईया बाबर दा घर सज गया है बेशक झुग्गा भज गया है कोई ते भुखा रज गया है शेर के प्यार प्यार दे चक्रां विचों निकले आ प्यार प्यार दे चक्रां विचों निकले आ शुकर खुदा दा गुंजलां विचों निकले प्यार प्यार दे चक्रां विचों निकले आ
ਸ਼ੁਕਰ ਖੁਦਾ ਦਾ ਗੁੰਝਲਾਂ ਵਿੱਚੋਂ ਨਿਕਲੇ ਆ ਔਰ ਜੁਬ ਕੇ ਆ ਹਾਲਾਤ ਦੇ ਕੋਲੋਂ ਅੱਗੇ ਅੱਜ ਜੁਬ ਕੇ ਆ ਹਾਲਾਤ ਦੇ ਕੋਲੋਂ ਅੱਗੇ ਅੱਜ ਕੱਲ ਦੀ ਗੱਲ ਏ ਖੇਡਾਂ ਵਿੱਚੋਂ ਨਿਕਲੇ ਆ ਜੁਬ ਕੇ ਆ ਹਾਲਾਤ ਦੇ ਕੋਲੋਂ ਅੱਗੇ ਅੱਜ ਕੱਲ ਦੀ ਗੱਲ ਏ ਖੇਡਾਂ ਵਿੱਚੋਂ ਨਿਕਲੇ ਆ ਫਿਰ ਕਿ ਅਸੀਂ ਸਮੇਂ ਨੂੰ ਆਪਣੀ ਹੋਂਦ ਵਿਖਾਈਏ ਅਸੀਂ ਸਮੇਂ ਨੂੰ ਆਪਣੀ ਹੋਂਦ ਵਿਖਾਈਏ ਵਾਂਗ ਸ਼ਗੂਫੇ ਪੱਥਰਾਂ ਵਿੱਚੋਂ ਨਿਕਲੇ ਆ ਅਸੀਂ ਸਮੇਂ ਨੂੰ ਆਪਣੀ ਹੋਂਦ ਵਿਖਾਈਏ ਵਾਂਗ ਸ਼ਗੂਫੇ ਪੱਥਰਾਂ ਵਿੱਚੋਂ ਨਿਕਲੇ ਆ ਧਰਤੀ ਉੱਤੇ ਰੱਬ ਬਣੇ ਬੈਠੇ ਆ ਅੱਜ ਧਰਤੀ ਉੱਤੇ ਰੱਬ ਬਣੇ ਬੈਠੇ ਆ ਅੱਜ ਕੱਲ ਦੀ ਗਾਲੇ ਗਾਰਾਂ ਵਿੱਚੋਂ ਨਿਕਲੇ ਆ ਧਰਤੀ ਉੱਤੇ ਰੱਬ ਬਣੇ ਬੈਠੇ ਆ ਅੱਜ ਕੱਲ ਦੀ ਗਾਲੇ ਗਾਰਾਂ ਵਿੱਚੋਂ ਨਿਕਲੇ ਆ ਔਰ ਅੱਜ ਤੇ ਕਿਸਮਤ ਜਾਗ ਪਈ ਏ ਬਾਬਰ ਜੀ ਅੱਜ ਤੇ ਕਿਸਮਤ ਜਾਗ ਪਈ ਏ ਬਾਬਰ ਜੀ ਉਸ ਸੋਨੇ ਦੇ ਬੁੱਲਾਂ ਵਿੱਚੋਂ ਨਿਕਲੇ ਆ ਪਿਆਰ ਵਿਆਰ ਦੇ ਚੱਕਰਾਂ ਵਿੱਚੋਂ ਨਿਕਲੇ ਆ ਸ਼ੁਕਰ ਖੁਦਾ ਦਾ ਗੁੰਝਲਾਂ ਵਿੱਚੋਂ ਨਿਕਲੇ ਬਹੁਤ ਗੱਲ ਸਮਝ ਲਈ ਤੇ ਰੌਲਾ ਕੀ ਰਾਮ ਰਹੀਮ ਤੇ ਮੌਲਾ ਕੀ ਤੇ ਭੱਠ ਨਵਾਜ਼ਾ ਚਿੱਕੜ ਰੋਜ਼ੇ ਕਲਮੇ ਫਿਰੀ ਸਿਆਈ ਬੁੱਲਾ ਸ਼ੋ ਅੰਦਰੋਂ ਮਿਲਿਆ ਭੁੱਲੀ ਫਿਰੇ ਲੁਕਾਈ ਤੇ ਮੈਂ ਅਗਲੇ ਸ਼ਾਇਰ ਅਗਲੇ ਸੱਜਣ ਅਗਲੇ ਮਿੱਤਰ ਇੱਕ ਐਸੇ ਵੀਰ ਨੂੰ ਬੁਲਾਉਣ ਲੱਗਾ ਕਿ ਜਿਨ੍ਹਾਂ ਨੇ ਇੱਕ ਨਵੀਂ ਰੀਤ ਇੱਕ ਸਟੂਡੀਓ ਬਣਾ ਕੇ ਇੱਕ ਨਵੀਂ ਰੀਤ ਰੱਖੀ ਨਜਮ ਫੈਲੋ ਸਟੂਡੀਓ ਦੇ ਬਾਨੀ ਸਾਡੇ ਵੀਰ ਸਾਡੇ ਮਿੱਤਰ ਤੁਹਾਡੀਆਂ ਭਰਪੂਰ ਤਾੜੀਆਂ 'ਚ ਮੈਂ ਬੁਲਾਉਣਾ ਚਾਹਣਾ ਜੀਏ ਨਜਮ ਜੀ ਨੂੰ ਇਸਤਕਬਾਲ ਕਰੋ ਜੀਏ ਨਜਮ ਜੀ ਬਹੁਤ ਸ਼ੁਕਰੀਆ ਬਜ਼ਮੀ ਸਾਹਿਬ ਮੈਂ ਚਾਹਾਂਗਾ ਕਿ ਤੁਸੀਂ ਸਾਰੇ ਆਪਣੇ ਵਾਰੀ ਇੱਕ ਵਾਰੀ ਤਾੜੀ ਮਾਰੋ ਇੱਕ ਬੋਲੀ ਵੇਖਣਾ ਕਿ ਉਹਦੇ ਦਿਲ 'ਚ ਬਣਾਈ ਇੱਕ ਕੋਠੀ ਉਹਦੇ ਦਿਲ 'ਚ ਬਣਾਈ ਇੱਕ ਕੋਠੀ ਤੇ ਸੋਨੇ ਨੇ ਕਿਰਾਏ ਚਾੜਦੀ ਉਹਦੇ ਦਿਲ 'ਚ ਬਣਾਈ ਇੱਕ ਕੋਠੀ ਤੇ ਸੋਨੇ ਨੇ ਕਿਰਾਏ ਚਾੜਦੀ ਗਜ਼ਲ ਵੇਖਣਾ ਕਿ ਜੋ ਮੇਰੇ ਇਨਕਾਰ ਤੇ ਚੁੱਪ ਏ ਜੋ ਮੇਰੇ ਇਨਕਾਰ ਤੇ ਚੁੱਪ ਏ ਖੋਰੇ ਕਿਹੜੀ ਲਾਰ ਤੇ ਚੁੱਪ ਏ ਖੋਰੇ ਕਿਹੜੀ ਲਾਰ ਤੇ ਚੁੱਪ ਏ ਤੇ ਖੂਨੇ ਬੋਲੇਗਾ ਖੂਨ ਤੇ ਖੂਨੇ ਬੋਲੇਗਾ ਹੁਣ ਭਾਵੇਂ ਤਲਵਾਰ ਤੇ ਚੁੱਪ ਏ ਹੁਣ ਭਾਵੇਂ ਤਲਵਾਰ ਤੇ ਚੁੱਪ ਏ ਤੇ ਜੁੱਸਾ ਆਪ ਬਣਾ ਕੇ ਸਾਡਾ ਜੁੱਸਾ ਆਪ ਬਣਾ ਕੇ ਸਾਡਾ ਬੈਠਾ ਏ ਵਿਚਕਾਰ ਤੇ ਚੁੱਪ ਏ ਬਹੁਤ ਸ਼ੁਕਰੀਆ ਜੁੱਸਾ ਆਪ ਬਣਾ ਕੇ ਸਾਡਾ ਬੈਠਾ ਏ ਵਿਚਕਾਰ ਤੇ ਚੁੱਪ ਏ ਤੇ ਆਪਣੇ ਬਾਰੇ ਬੋਲ ਰਿਹਾ ਸੀ ਬਾਬਾ ਜੀ ਆਪਣੇ ਬਾਰੇ ਬੋਲ ਰਿਹਾ ਸੀ ਮੈਂ ਪੁੱਛਿਆ ਕਿਰਦਾਰ ਚੁੱਪ ਏ ਆਪਣੇ ਬਾਰੇ ਬੋਲ ਰਿਹਾ ਸੀ ਮੈਂ ਪੁੱਛਿਆ ਕਿਰਦਾਰ ਤੇ ਚੁੱਪ ਏ ਤੇ ਪਿਆਰ ਦਾ ਰੌਲਾ ਪਾਵਨ ਵਾਲਾ ਪਿਆਰ ਦਾ ਰੌਲਾ ਪਾਵਨ ਵਾਲਾ ਤੀਨੋਂ ਆਇਆ ਪਿਆਰ ਬਹੁਤ ਸ਼ੁਕਰੀਆ ਆਪਣੇ ਬਹੁਤ ਸ਼ੁਕਰੀਆ ਆਪਣੇ ਬਾਰੇ ਬੋਲ ਰਿਹਾ ਸੀ ਮੈਂ ਪੁੱਛਿਆ ਕਿਰਦਾਰ ਤੇ ਚੋਪੇ ਤੇ ਪਿਆਰ ਦਾ ਰੌਲਾ ਪਾਉਣ ਵਾਲਾ ਤੀਨੋਂ ਹੋਇਆ ਪਿਆਰ ਤੇ ਚੋਪੇ ਬਹੁਤ ਸ਼ੁਕਰੀਆ ਇਹ ਗਜ਼ਲ ਵੇਖਣਾ ਕਿ ਇਹ ਗਜ਼ਲ ਜਿਹੜਾ ਮੈਂ ਚਾਹਾਂਗਾ ਤੁਸੀਂ ਨਾਲ ਇੰਜੋਏ ਕਰਨੀ ਹੈ ਕਿ ਅੱਖ ਤੇ ਅੱਖ ਦਾ ਦੰਗਾ ਹੋਇਆ ਇਹ ਚੰਗਾ ਹੋਇਆ ਸਾਰਿਆਂ ਨੇ ਨਾਰਾ ਪੜ੍ਹਨਾ ਹੈ ਮੇਰੇ ਨਾਲ ਅੱਖ ਤੇ ਅੱਖ ਦਾ ਦੰਗਾ ਹੋਇਆ ਚੰਗਾ ਹੋਇਆ ਅੱਖ ਤੇ ਅੱਖ ਦਾ ਦੰਗਾ ਹੋਇਆ ਚੰਗਾ ਹੋਇਆ ਅੱਜ ਦਾ ਦਿਨ ਦੋ ਰੰਗਾ ਹੋਇਆ ਚੰਗਾ ਹੋਇਆ ਔਰ ਸਦਕੇ ਜਾ
ਰੰਗੇ ਗਏ ਆ, ਸਦਕੇ ਜਾਵਾਂ ਰੰਗੇ ਗਏ ਆ, ਟੰਗੇ ਗਏ ਆ, ਸਦਕੇ ਜਾਵਾਂ ਰੰਗੇ ਗਏ ਆ, ਟੰਗੇ ਗਏ ਆ। ਇਹੋ ਕੰਮ ਹੀ ਚੰਗਾ ਹੋਇਆ, ਚੰਗਾ ਹੋਇਆ। ਔਰ ਹੀਰ ਸਲੇਟੀ ਇਸ਼ਕ ਨੇ ਕੋ ਲਈ, ਹੀਰ ਸਲੇਟੀ ਇਸ਼ਕ ਨੇ ਕੋ ਲਈ, ਵੰਜਲੀ ਖੋ ਲਈ। ਕਾਜ਼ੀ ਵੀ ਤੇ ਨੰਗਾ ਹੋਇਆ, ਹੀਰ ਸਲੇਟੀ ਇਸ਼ਕ ਨੇ ਕੋ ਲਈ, ਵੰਜਲੀ ਖੋ ਲਈ। ਕਾਜ਼ੀ ਵੀ ਤੇ ਨੰਗਾ ਹੋਇਆ, ਚੰਗਾ ਹੋਇਆ। और आखिर ते एक गजल वेखना तो फिर इजाजत के होठ गुलाबी, होठ गुलाबी, आँख सितारा, आहा हा, होठ गुलाबी, आँख सितारा, आहा हा, आहा हा, हीरे वर्गा जोबन सारा, आहा हा, हीरे वर्गा जोबन सारा, आहा हा। और अंग अंग दी वेख कढ़ाई एह है, अंग अंग दी वेख कढ़ाई एह है, हैरत वेचे गुम सुनियारा, आहा हा। और फुल्ला वर्गा लाल दुपट्टा, ओहो हो, फुल्ला वर्गा लाल दुपट्टा, ओहो हो, फिर भी मोटिया उत्ते भारा। बहुत शुक्रिया, बहुत शुक्रिया। फुल्ला वर्गा लाल दुपट्टा, ओहो हो, फिर भी मोटिया उत्ते भारा, आहा हा। और मस्ती दे विच अख बदामी शाबाशे, मस्ती दे विच अख बदामी शाबाशे, होंदी जावे आप नजारा, आहा हा। और बल्ले बल्ले ए साड़ा तुहाडे मुहब्बतां दे नां के बल्ले बल्ले इश्क दी खट्टी बल्ले वई, बल्ले बल्ले इश्क दी खट्टी बल्ले वई, एडा फायदे बख्श खसारा, आहा हा। बहुत शुक्रिया, वाह वाह वाह। मैं अपने माइक वाले दोस्त ਨੂੰ ਸਾਊਂਡ ਵਾਲੇ ਦੋਸਤ ਨੂੰ ਰਿਕੁਐਸਟ ਕਰਾਂਗਾ ਕਿ ਵੀਰ ਜੀ ਜਿਹੜਾ ਮਾਈਕ ਤਗੜਾ ਮਾਈਕ ਹੈ ਜਾਂ ਜਿੰਦੀ ਆਵਾਜ਼ ਸਭ ਤੋਂ ਜ਼ਿਆਦਾ ਹੈ ਉਹ ਮਿਹਰਬਾਨੀ ਕਰਕੇ ਦੇ ਦਿਓ ਜਾਂ ਇਹਨੂੰ ਖੋਲ ਦਿਓ, ਕਿਉਂਕਿ ਇਹਦੀ ਆਵਾਜ਼ ਜਿਹੜੀ ਹੈ ਉਹ ਇੱਕ ਵਾਰੀ ਗਾਇਬ ਹੋ ਜਾਂਦੀ ਵਿੱਚੋਂ। आखिर तक आवाज आ रही है? आवाज सही नहीं आ रही, कोई देख लो कोई। मैं कोशिश करना कि चलो मैं ही इहदे नेड़े हो जावां, शायद आवाज बच जाए। हुण वधी आवाज कोई बन गई गल, मेरा ख्याल है। तो मैं हर आने वाले शायर नूं कहांगा कि वो भी थोड़ा जिहा नेड़े हो जाए ताकि आवाज़ जिहड़ी है, क्योंकि हाल का हिसाब होर हुंदा है, बाहर पब्लिक का हिसाब जिहड़ा है, ओपन का हिसाब होर हुंदा है। ते होश पुछिया नशे दी लहर दे विच, होश पुछिया नशे दी लहर दे विच जहर किन्नी कु हुंदी है, जहर दे विच होश पुछिया नशे दी लहर दे विच जहर किन्नी कु हुंदी है, जहर दे विच मेरे साग पुचान ते सड़ जांदे, मेरे साग पुचान ते सड़ जांदे, ओते जिन्ने भी सके नहीं शहर ते तुहाड़ियां भरपूर ताड़ियां दे विच मैं बुलाना चाहना अपनी वड्डी भैन पंजाबी दा वड्डा नां, तुहाड़ियां भरपूर ताड़ियां च जनाब प्रोफेसर नायला भट्ट जी होरां नूं।
ਹੈਲੋ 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 ਇਹ ਵੀ ਦੇ ਦਿਓ, ਠੀਕ ਹੈ, ਇਹ ਵੀ ਦੇ ਦਿਓ। ਅੱਛਾ ਮੇਰੀ ਗੱਲ ਸੁਣੋ ਦੋਸਤੋ, ਮਾਈਕ ਚੌਂਕੀ ਅਸੀਂ ਦੁਬਾਰਾ ਠੀਕ ਕੀਤਾ ਹੈ ਤੇ ਮੈਂ ਦੁਬਾਰਾ ਤੁਹਾਡੀਆਂ ਤਾੜੀਆਂ ਦੇ ਵਿੱਚ ਦੁਬਾਰਾ ਨੈਲਾ ਜੀ ਨੂੰ ਬੁਲਾਵਾਂਗਾ ਤਾਂ ਕਿ ਰਿਦਮ ਬਰਕਰਾਰ ਰਵੇ। ਭਰਪੂਰ ਤਾੜੀਆਂ ਮਾਰੋ ਨਾਇਲਾ ਭੱਟ ਜੀ ਵਾਸਤੇ। मैं गज के बोली चुक मैं गज के बोली चुकनी मेरे गिद्धा पाउंदे पैर मैं किकली पाउनी वीर वे तेरी पग दी मंग के खैर मैं विच तरिंजणा कूकना मैं विच तरिंजणा कूकना पा सारे जग नाल वैर मैं चरखा कत के पूणियां मैं चरखा कत के पूणियां परा छिक्कू शिकर दोपहर ਅਸੀਂ ਆਪਣੀ ਰਹਿਤਲ ਭੁੱਲ ਕੇ ਤੇ ਆਪ ਕਮਾਇਆ ਵੈਰ ਅਸੀਂ ਆਪਣੀ ਰਹਿਤਲ ਭੁੱਲ ਕੇ ਤੇ ਆਪ ਕਮਾਇਆ ਪੈਰ ਸਾਡੀ ਜੀਭ ਤੇ ਗੱਲਾਂ ਮਿੱਠੀਆਂ ਸਾਡੇ ਅੰਦਰ ਭਰਿਆ ਜ਼ਹਿਰ ਹੈਲੋ ਸਾਡੀ ਜੀਭ ਤੇ ਗੱਲਾਂ ਮਿੱਠੀਆਂ ਸਾਡੇ ਅੰਦਰ ਭਰਿਆ ਜ਼ਹਿਰ ਅਸੀਂ ਓਪੜ ਬੋਲੀ ਬੋਲਦੇ ਅਸੀਂ ਓਪੜ ਬੋਲੀ ਬੋਲਦੇ ਤੇ ਮਾਂ ਬੋਲੀ ਨਾਲ ਵੈਰ उठ मां बोली दे राख्या तेरी सासा मंगा खैर पंजाबी आगे जे पंजाबी आगे जे बन सिरां ते पग पिड़ गरमा देणगे बाल इश्क दी अग पंजाबी आगे जे मेरी आवाज ते ना जाओ तो मैं गीत नहीं सुना दांगी पंजाबी आगे जे बन सिरां ते पग पिड़ गरमा देणगे बाल इश्क दी अग पंजाबी आगे जे ओ तुम्मा पै जानियां ओ तुम्मा पै जानियां जिथे जा खलोण जप्पियां पै जांदियां ओ जप्पियां पै जांदियां हासा साथ मिलाउण चादर लक भी चाहांगी कि तुसी मेरी संजीदा भी गो के मैं मजाइया भी लिखनी आ लेकिन संजीदा भी थोड़ी मोरा खा के मर जावां ते पुछी ना मोरा खा के मर जावां ते पुछी ना जे अनहोनी कर जावां ते पुछी ना लोकां नाल तमाशा वेखी चुप करके लोकां नाल तमाशा वेखी चुप करके अपनी अग विच सड़ जावां ते पुछी ना लोकां नाल तमाशा वेखी चुप करके अपनी अग विच सड़ जावां ते पुछी ना अखियां नू ना डक अखियां नू ना डक तू मेरा जिगरा वेख अखियां नू ना डक तू मेरा जिगरा वेख वार इन्हां दे जर जावां ते पुछी ना दिल दी बाजी हारन वाला ही जितदा है दिल दी बाजी हारन वाला ही जितदा है जित के जे मैं हार जावां ते पुछी ना जित के जे मैं हार जावां ते पुछी ना मैं कच्चे उत्ते ठेलियां पर सोहनी नहीं मैं कच्चे उत्ते ठेलियां पर सोहनी नहीं डुबदी तर जावां ते पुछी ना बहुत अच्छे मौत दी अख विच भाई वाह बहुत शुक्रिया जी मौत दी अख विच अख पावां ते रोकी ना मौत दी अख विच अख पावां ते रोकी ना जीवन कोलों डर जावां ते ना भाई वाह वाह हुण बाऊ लई भाई वाह वाह हाँ जी तू कोई चंगी गल नहीं कीती तू कोई चंगी गल नहीं कीती मेरे नाल तू चाह नहीं पीती तेरे दिल दी बुझ ना पाया तू भी दिल दी गल ना कीती
ਅੱਖੀਆਂ ਤੈਨੂੰ ਤੱਕਿਆ ਰੱਜ ਕੇ, ਅੱਖੀਆਂ ਤੈਨੂੰ ਤੱਕਿਆ ਰੱਜ ਕੇ, ਜਿਸ ਵੇਲੇ ਤੂੰ ਕੰਡ ਸੀ ਕੀਤੀ, ਚਾਂਦੀ ਖੋਲ ਖਲਾਸੇ ਦੇਂਦੀ, ਚਾਂਦੀ ਖੋਲ ਖਲਾਸੇ ਦੇਂਦੀ, ਰੱਖੀ ਫੇਰ ਵੀ ਜੀਬ ਮੈਂ ਸੀਤੀ, ਤੇਰੇ ਦਿਲ ਦੀ ਰਮਜ਼ ਪਛਾਣਾ, ਤੇਰੇ ਦਿਲ ਦੀ ਰਮਜ਼ ਪਛਾਣਾ, ਇਸੇ ਲਈ ਤੇ ਗੱਲ ਨਹੀਂ ਕੀਤੀ, ਖੰਡ ਸੀ ਤੇਰੀਆਂ ਗੱਲਾਂ ਅੰਦਰ, ਖੰਡ ਸੀ ਤੇਰੀਆਂ ਗੱਲਾਂ ਅੰਦਰ, ਇਸ ਲਈ ਚਾਹ ਮੈਂ ਬਾਈ ਬਾਵਾ, ਬਾਈ ਬਾਵਾ, ਬਾਈ ਮੈਂ ਜਿਹੜੇ ਮਜ਼ੀਦ ਦੋਸਤ ਸਾਡੇ ਪਿਆਰੇ, ਮੈਂ ਚਾਹਣਾ ਕਿ ਥੋੜਾ ਜਿਹਾ ਤੁਸੀਂ ਵੀਡੀਓ ਬਣਾ ਲਓ ਤੇ ਫਿਰ ਸਟੇਜ ਤੋਂ ਹਟੋ, ਫਿਰ ਮੈਂ ਅਗਲੇ ਸ਼ਾਇਰ ਨੂੰ ਬੁਲਾਵਾਂਗਾ। एक मिनट पुत्र जरा बैठो ना, जरा बैठो, जा साइड ते होवो। नमरा शेर देखी, नमरा वारस शेर वेखी कि हथी यादां दे शहर उजाड़ दिते, हथी यादां दे शहर उजाड़ दिते, खत यार दे चुम्मे दे पाड़ दिते, हथी यादां दे शहर उजाड़ दिते, खत यार दे चुम्मे दे पाड़ दिते, जिन्ने दुख सी दिल दी जेल अंदर, जिन्ने दुख सी दिल दी जेल अंदर, ताला सबर दा लाया ते ताड़ दिते। तो तुहाड़ियां भरपूर ताड़ियां दे विच मैं अपने सज्जन, अपने वीर रज के इस्तकबाल करो। मैं बुलाना चाहना साबर नाज जी नू, जनाब साबर नाज जी। बस ठीक है, ठीक है, ठीक है, कस दो, कस दो, कस दो, चलो ठीक हो गई। अस्सलाम वालेकुम मित्रों। हेलो दोस्तों, यार एक मिनट की कर रहे हो यार, मेहरबानी यार, मेहरबानी तुहाडी। एक गल मेरी याद रखिया जे कि दुनिया दी जितनियां भी डिक्शनरियां ने, दुनिया दी जितनियां भी डिक्शनरियां ने, किसी भी जुबान दी आवन, और जो बनदियां ने ना, तो जो लफ्ज लैंदे ने, तो पहले शायरां दे दीवाना तो लैंदे ने। शायर एडा मोतबर है, शायर लफ्जां दा खालिक है। शायरां दा एहतराम करो, शायरां नू मुहब्बत दिओ और शायरां नू सिदक दिओ। एक बारी फिर भरपूर तालियां शायरां वास्ते। लो मित्रों, थोड़ी सेवा च दो शेर, फिर कोई दो तीन नज़म दे बंद के दो चार बोलियां। तो सजना जे तू हासे दिते, सजना जे तू हासे दिते, दुख भी अच्छे खासे दिते। सजना जे तू हासे दिते, दुख भी अच्छे खासे दिते। लोकां ने ते गल कीती सी, लोकां ने ते गल कीती सी, तू ते खोल खलासे दिते। लोकां ने ते गल कीती सी, तू ते खोल खलासे दिते। ते सजना तू ते लारा दिता। सुन के भाई, सुन के दोस्तों, सजना तू ते लारा दिता, मैं ते जीवन सारा दिता। सजना तू ते लारा दिता, और मैं ते जीवन सारा दिता। ते होर की तेनू देंदे चन्ना, होर की तेनू देंदे चन्ना, गिन के तारा तारा दिता। भाई वाह वाह, भाई वाह, दियो साबर जी दियो। ते नज़म दे कुछ बन के असी सुक्के ठेल के बेड़ियां लईयां रेते विच फसा, असी सुक्के ठेल के बेड़ियां लईयां रेते विच फसा। साडे हथ विच चप्पू दे के साडे नस के ना खुदा, फिर जिधर गईयां बेड़ियां उधर गए मला। मुजरम अपने आप दे सानू देवे कौन सगा। भाई वाह,
ਫਿਰ ਜਿੱਧਰ ਗਈਆਂ ਬੇੜੀਆਂ ਉਧਰ ਗਏ ਮਲਾ। ਅਸੀਂ ਮੁਜਰਮ ਆਪਣੇ ਆਪ ਦੇ, ਸਾਨੂੰ ਦੇਵੇ ਕੌਣ ਸਜ਼ਾ। ਤੇ ਅਸੀਂ ਕਿੱਲੇ ਬਨ ਕੇ ਬੂਰੀਆਂ ਕਦੀ ਨਹੀਂ ਕੱਢੇ ਲਾ। ਅਸੀਂ ਕਿੱਲੇ ਬਨ ਕੇ ਬੂਰੀਆਂ ਕਦੀ ਨਹੀਂ ਕੱਢੇ ਲਾ। ਅਸੀਂ ਜਾਂਦੇ ਰਾਹੀ ਸੱਦ ਕੇ ਆਖਿਆ ਬਹਿ ਕੇ ਖਾ। ਅੱਜ ਜਿਨ੍ਹਾਂ ਨੂੰ ਦਿੱਤਾ ਰੱਬ ਨੇ ਉਹ ਭੁੱਲ ਗਏ ਭੈਣ ਭਰਾ। ਅਸੀਂ ਮੁਜਰਮ ਆਪਣੇ ਆਪ ਦੇ, ਸਾਨੂੰ ਦੇਵੇ ਕੌਣ ਸਜ਼ਾ। ਤੇ ਅਸੀਂ ਹੋਰ ਵੇਲੇ ਦੇ ਲੋਕ ਸਾਂ ਕਿ ਹੋਰ ਵੇਲੇ ਵਿੱਚ ਹਾਏ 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 ਅਸੀਂ ਹੋਰ ਵੇਲੇ ਦੇ ਲੋਕ ਸਾਂ ਕਿ ਹੋਰ ਵੇਲੇ ਵਿੱਚ ਉਹ ਸਾਨੂੰ ਲੋਕਾਂ ਨੇ ਤੇ ਮੰਨਿਆ ਪਰ ਆਪਣੇ ਲਾਗੇ ਦਾ। ਫਿਰ ਪੜੋ ਜੀ। ਅਸੀਂ ਹੋਰ ਵੇਲੇ ਦੇ ਲੋਕ ਸਾਂ ਕਿ ਹੋਰ ਵੇਲੇ ਵਿੱਚ ਸਾਨੂੰ ਲੋਕਾਂ ਨੇ ਤੇ ਮੰਨਿਆ ਪਰ ਆਪਣੇ ਲਾਗੇ ਦਾ। ਅਸੀਂ ਫੇਰ ਵੀ ਹੱਸ ਕੇ ਸਾਬਰਾ ਕਰਦੇ ਰਹੇ ਨਿਭਾ। ਅਸੀਂ ਮੁਜਰਮ ਆਪਣੇ ਆਪ ਦੇ, ਸਾਨੂੰ ਦੇਵੇ ਕੌਣ ਸਜ਼ਾ। ਬਈ ਵਾਹ ਵਾਹ, ਬਈ ਵਾਹ। ਤੇ ਸਾਡੇ ਦਿਲਾਂ ਦੇ ਵਿੱਚ ਕਦੂਰਤਾ ਤੇ ਜੀਭਾਂ ਵਿੱਚ ਮਠਾਸ। ਸਾਡੇ ਦਿਲਾਂ ਦੇ ਵਿੱਚ ਕਦੂਰਤਾ ਤੇ ਜੀਭਾਂ ਵਿੱਚ ਮਠਾਸ। ਅਸੀਂ ਝੂਠ ਨੂੰ ਮੋਢੇ ਚੁੱਕਿਆ, ਸਾਡੇ ਕੰਨੇ ਲਾਸੋ ਲਾਸ। ਸਾਨੂੰ ਸੱਚੀਆਂ ਸਾਰੀਆਂ ਯਾਰੀਆਂ ਕਦੀ ਨਹੀਂ ਆਈਆਂ ਰਾਸ। ਅਸੀਂ ਰਹੇ ਮੁਨਾਫਿਕ ਪਾਲਦੇ ਟੁਰ ਕੇ ਸੱਚ ਦੀ ਰਾਹ। ਅਸੀਂ ਮੁਜਰਮ ਆਪਣੇ ਆਪ ਦੇ, ਸਾਨੂੰ ਦੇਵੇ ਕੌਣ ਸਜ਼ਾ। ਬਈ ਵਾਹ ਵਾਹ, ਬੜੀ ਮਿਹਰਬਾਨੀ। ਕੋਈ ਦੋ ਚਾਰ ਬੋਲੀਆਂ। ਬੜੀ ਮਿਹਰਬਾਨੀ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ। ਚਲੋ ਖੁਸ਼ ਰੱਖੇ। ਬੀਬੀ ਤੁਹਾਡੀ ਬੜੀ ਮਿਹਰਬਾਨੀ। ਅਸੀਂ ਵੀ ਇੱਥੇ ਹੀ ਅੱਜ, ਕੋਈ ਇੱਧਰ ਵੇਖ ਲਓ। ਗਈ ਖੈਰ ਫਕੀਰਾਂ ਦੀ। ਅੱਛਾ ਚਲੋ ਬੋਲੀਆਂ ਕੋ ਦੋ ਚਾਰ ਤੁਹਾਡੀ ਸੇਵਾ ਚ। ਤੇਰੀ ਯਾਦ ਨੇ ਸਰਾਣਾ ਮੱਲਿਆ। ਅੱਛਾ ਤੇਰੀ ਯਾਦ ਨੇ ਸਰਾਣਾ ਮੱਲਿਆ। ਮੈਂ ਸਿਰ ਥੱਲੇ ਬਾਂਹ ਕੱਢ ਲਈ। ਬਹੁਤ ਅੱਛੇ। ਤੇਰੀ ਯਾਦ ਨੇ ਸਰਾਣਾ ਮੱਲਿਆ। ਮੈਂ ਸਿਰ ਥੱਲੇ ਬਾਂਹ ਕੱਢ ਲਈ। ਤੇ ਤੂੰ ਨੱਕ ਵਿੱਚ ਨਥਲੀ ਕੀ ਪਾਈ। ਤੂੰ ਨੱਕ ਵਿੱਚ ਨਥਲੀ ਕੀ ਪਾਈ। ਜੱਗ ਨੂੰ ਨਕੇਲ ਪੈ ਗਈ। ਬਹੁਤ ਅੱਛੇ। ਨੱਕ ਵਿੱਚ ਨਥਲੀ ਕੀ ਪਾਈ। ਜੱਗ ਨੂੰ ਨਕੇਲ ਪੈ ਗਈ। ਤੇ ਉਹਦੀ ਢਾਕ ਨੂੰ ਘੜੇ ਨੇ ਜਦ ਚੁੰਮਿਆ। ਉਹਦੀ ਢਾਕ ਨੂੰ ਘੜੇ ਨੇ ਜਦ ਚੁੰਮਿਆ। ਪਾਣੀਆਂ ਨੇ ਸਾਹ ਘੁੱਟ ਲਏ। ਬਈ ਵਾਹ ਵਾਹ। ਤੇ ਫੁੱਲ, ਬੜੀ ਮਿਹਰਬਾਨੀ, ਬਹੁਤ ਮਿਹਰਬਾਨੀ। ਤੇ ਫੁੱਲ ਸਰਿਓਂ ਦਾ ਤੋੜ ਕੇ ਟੁਰ ਪਈ। ਫੁੱਲ ਸਰਿਓਂ ਦਾ ਤੋੜ ਕੇ ਟੁਰ ਪਈ। ਗੰਦਲਾ ਨੇ ਮੂੰਹ ਵੱਢ ਲਏ। ਬਈ ਵਾਹ। ਫੁੱਲ ਸਰਿਓਂ ਦਾ ਤੋੜ ਕੇ ਟੁਰ ਪਈ। ਤੇ ਮਾਹੀ ਖਾਬ 'ਚ ਥੋੜਾ ਜਿਹਾ ਹੱਸਿਆ। ਅੱਛਾ। ਮਾਹੀ ਖਾਬ 'ਚ ਥੋੜਾ ਜਿਹਾ ਹੱਸਿਆ। ਤੇ ਨੀਂਦ ਪੈ ਗਈ ਮੂੰਹ ਵੱਟ ਕੇ। ਆਏ ਵਾਹ। ਮਾਹੀ ਖਾਬ 'ਚ ਥੋੜਾ ਜਿਹਾ ਹੱਸਿਆ। ਤੇ ਨੀਂਦ ਪੈ ਗਈ ਮੂੰਹ ਵੱਟ ਕੇ। ਬੜੀ ਮਿਹਰਬਾਨੀ। ਤੇ ਤੇਰੀ ਯਾਦ ਨੇ ਚਵਾਤੀ ਲਾਈ। ਤੇਰੀ ਯਾਦ ਨੇ ਚਵਾਤੀ ਲਾਈ। ਤਵੇ ਤੇ ਰੋਟੀ ਸੜ ਗਈ। ਤੇਰੀ ਯਾਦ ਨੇ ਚਵਾਤੀ ਲਾਈ। ਤਵੇ ਤੇ ਰੋਟੀ ਸੜ ਗਈ। ਤੇ ਜਦੋਂ ਦਿਲ ਦਾ ਟੇਸ਼ਨ ਆਇਆ, ਉਹ ਜਦੋਂ ਦਿਲ ਦਾ ਟੇਸ਼ਨ ਆਇਆ, ਬਖਤਾਂ ਦੀ ਗੱਡੀ ਟੁਰ ਪਈ। ਉਹ ਜਦੋਂ ਦਿਲ ਦਾ ਟੇਸ਼ਨ ਆਇਆ, ਬਖਤਾਂ ਦੀ ਗੱਡੀ ਟੁਰ ਪਈ। ਤੇ ਆਖਰੀ ਬੋਲੀ ਕਿ ਅਸੀਂ ਦੀਵਿਆਂ 'ਚ ਤੇਲ ਕੀ ਪਾਇਆ। ਅਸੀਂ ਦੀਵਿਆਂ 'ਚ ਤੇਲ ਕੀ ਪਾਇਆ। ਹਨੇਰੀਆਂ ਨੇ ਅੱਤ ਚੁੱਕ ਲਈ। ਬਈ ਵਾਹ ਵਾਹ। ਜੀਓ ਜੀਓ। ਬਹੁਤ ਮੁਹੱਬਤ ਹੈ ਸਨ ਸਾਬਰ ਨਾਜ਼ ਜੀ। ਤੇ ਮੈਂ ਇਸੇ ਹੀ ਰਿਦਮ ਦੇ ਵਿੱਚ ਅਗਲੇ ਸ਼ਾਇਰ, ਅਗਲੇ ਸੱਜਣ ਬਹਾਵਲ ਨਗਰ ਤੋਂ ਸਾਡੇ ਦੋਸਤ ਮਸ਼ਹੂਰੇ ਜ਼ਮਾਨਾ ਨਜ਼ਮ ਉਰਦੂ ਬੋਲਣ ਵਾਲੀਏ ਕੁੜੀਏ, ਮੈਂ ਬੁਲਾਣਾ ਚਾਹਣਾ ਤੁਹਾਡੀਆਂ ਭਰਪੂਰ ਤਾੜੀਆਂ ਦੇ ਵਿੱਚ ਪ੍ਰੋਫੈਸਰ ਸਗੀਰ ਤਬਸਮ ਜੀ ਨੂੰ। ਪ੍ਰੋਫੈਸਰ ਸਗੀਰ ਤਬਸਮ ਜੀ। बहुत शुक्रिया जनाब। जनाब सदर अगर बैठे ने उन्होंने इजाजत दो कि
ਹੰਝੂ ਬੀਚ ਕੇ ਨਜ਼ਮਾਂ ਕੱਢੀਆਂ ਨਜ਼ਮਾਂ ਵਿੱਚੋਂ ਹਾਸੇ ਹੰਝੂ ਬੀਚ ਕੇ ਨਜ਼ਮਾਂ ਕੱਢੀਆਂ ਨਜ਼ਮਾਂ ਵਿੱਚੋਂ ਹਾਸੇ ਜਿੱਧਰੋਂ ਬਾਂਗ ਇਸ਼ਕ ਦੀ ਆਈ ਟੁਰ ਪਏ ਉਸੇ ਪਾਸੇ। बहुत शुक्रिया सर, बहुत शुक्रिया। महर साहब हंजू बीच के नज़मां कड़ियां नज़मां विचों हासे जिधरों बांग इशक दी आई टुर पए उसे पासे। हंजू बीच के नज़मां कड़ियां नज़मां विचों हासे जिधरों बांग इशक दी आई टुर पे उसे पासे। भाई वाह वाह वाह। यासिन साहब थोड़ी मोहब्बत दी नजर के शुरू उस दे नाम तो राय साहब शुरू उस दे नाम तो जिन्हें मौसमां दी चुन्नी नू रंग दिते जिन्हें दिता है चानन दीवियां नू फिर दीवे आसमान ते टंग दिते ते शुरू उस दे नाम तो जिन्हें रोही दे बुल्लां ते तस रखी जिन्हें कढ़िया है आदम जनतां चों जिन्हें कनकां दे दाणियां च चस रखी ते शुरू उस दे नाम तो जिन्हें रातां दे नाल सवेर रखी जिन्हें कल्ले ने दुख जमीन अंदर नाल खुशियां दी भर के चंगेर रखी ते शुरू उस दे नाम तो जिन्हें पानी नू बदलां दे घर दिते जिन्हें डके ने जोर हवावां दे जिन्हें चिड़ियां दे उड्डण नू पर दिते ते शुरू उस दे नाम तो जिन्हें किकरां नू अंबरां दी छां दिती जिन्हें गुन्निया है रूह नू मिट्टी अंदर फिर मिट्टी नू मिट्टी ते थां दिती शुरू उस दे नाम तो जिन्हें धरती नू सूरज दी अग दिती जिन्हें रखी है लाज निमानियां दी जिन्हें रुखां दे सिरां ते पग दिती शुरू उस दे नाम तो जिन्हें खोलियां ने परतां आसमान दियां जिन्हें रखे ने भरम जवानियां दे जिन्हें कजियां ने शर्मा जहान दियां शुरू उस दे नाम तो शुरू उस दे नाम तो। बहुत शुक्रिया जी। भाई वाह वाह, जियो जियो, बहुत अच्छे भाई वाह। सुनाओ जी सुनाओ, उर्दू बोलने वाली सुनाओ जी। उर्दू बोलन वाली है तो पहले मैं अपनी नज़्म दे दो बंद जरूर सुनावांगा फिर मैं वो ਤੁਹਾਡੀ नहीं मेरी दिल दी जी आवाज लेकिन बजमी साहब बहन के तो सुनावांगा। बजमी साहब बह जाओ, मैं गोडियां जी बह जाना। नहीं बह जाओ, जेडे स्टेज ते बैठे ने ना दोस्त उन्हां दी नजर है। नसीर साहब तवज्जो सिर्फ के जे ओ किधरे मिल जावे ते उसनु कहना। अच्छा अच्छा भाई अच्छा। राय साहब जे ओ किधरे मिल जावे ते उसनु कहना। यार सुन के जे ओ किधरे मिल जावे ते उसनु कहना सारा दिन इकलापा कटिया सिगटां पी पी रात लंघाई सुरत गंवाई एक भी पल लई चैन नहीं आया एडे दुख में सहन नहीं आया। ते जे ओ किधरे मिल जावे ते उसनु कहना पो दी ठरदी रात दे अंदर सोचां दी बरसात दे अंदर यादां दी अंगीठी बाल के डिगदा कोरा सेक रहा वा बूहे दे वल वेख रहा वा। जे ओ किधरे मिल जावे तो उसनु कहना सावन रुते अज भी पहली बारिश अंदर स्टेशन दी कंटीन दे अगे पूरी सिगरेट पीन दे मगरों कमलियां वांगर घूम रहा वा सावन रुत नू चुम रहा वा। ते जे ओ किधरे मिल जावे तो उसनु कहना जिथे बह के कसमां खाइयां वादे कीते ख्वाब उलीके दर्द उड़ीके उस टाली दे थल्ले बह के एक परछावा हौली हौली राग हिजर दे छेड़ रहा है लगे फट उधेड़ रहा है। ते जे ओ किधरे मिल जावे तो उसनु कहना अज भी उस दे दिते लारे पिंगा झूठ दे मस्त हुलारे अथरू खारे सुरख अंगारे दे तारे दर्दा मारे संभाल रहा वा दुख उमरां दे पाल रहा वा।
ਤੇ ਜੇ ਉਹ ਕਿਧਰੇ ਮਿਲ ਜਾਵੇ ਤੇ ਉਸ ਨੂੰ ਕਹਿਣਾ ਦੁੱਧ ਦੇ ਰੰਗਲੇ ਛੰਨੇ ਉੱਤੇ ਸਾਬਰਾ ਸੁਣ ਲੈ, ਕੋਈ ਚੱਜ ਦਾ ਸ਼ੇਰ ਵੀ ਸੁਣ ਲਿਆ ਕਰ, ਸੁਣ ਕੇ ਵੀ ਸਾਬਰਾ ਸੁਣ ਕੇ। ਜੇ ਉਹ ਕਿਧਰੇ ਮਿਲ ਜਾਵੇ ਤੇ ਉਸ ਨੂੰ ਕਹਿਣਾ ਦੁੱਧ ਦੇ ਰੰਗਲੇ ਛੰਨੇ ਉੱਤੇ, ਸੋਚਾਂ ਦੇ ਇੱਕ ਪੰਨੇ ਉੱਤੇ ਫੇਰ ਇੱਕ ਤਾਜ਼ਾ ਸ਼ੇਰ ਕਿਹਾ ਏ, ਬਿਸਤਰ ਉੱਤੇ ਨਾਲ ਪਿਆ ਏ। ਤੇ ਜੇ ਉਹ ਕਿਧਰੇ ਮਿਲ ਜਾਵੇ ਤੇ ਉਸ ਨੂੰ ਕਹਿਣਾ ਅੱਜ ਵੀ ਸੁਰਖ ਗੁਲਾਬਾਂ ਅੰਦਰ, ਕੁਰਸੀ ਮੇਜ਼ ਕਿਤਾਬਾਂ ਅੰਦਰ, ਐਡੇ ਸਖਤ ਅਜ਼ਾਬਾਂ ਅੰਦਰ ਇਸ਼ਕ ਦਾ ਪਹਿਲਾ ਗੀਤ ਨਹੀਂ ਭੁੱਲਿਆ, ਮੌਸਮ ਠੰਡਾ ਸੀਤ ਨਹੀਂ ਭੁੱਲਿਆ। ਬਹੁਤ ਅੱਛੇ। ਜੇ ਉਹ ਕਿਧਰੇ ਮਿਲ ਜਾਵੇ ਤੇ ਉਸ ਨੂੰ ਕਹਿਣਾ। ਤੇ ਉਰਦੂ ਬੋਲਣ ਵਾਲੀ ਕੁੜੀਏ, बहुत अच्छे। उर्दू बोलने वाली है कुड़िए, तू की जाने वारिस शाह दी हीर कहानी, बुल्ले शाह दे पैर दे घुंघरू, शाह हुसैन दी सुचल काफी, आदमजाद दी पहली माफी। बहुत अच्छे यार, वाह वाह, जियो जियो यार, वाह वाह यार। बज़मी साहब एक बारी संगीत असम्बली तज के तालियां यार, जियो भाई वाह। उर्दू बोलन वाली है कुड़िए, तू की जाने चलदे खूह दियां वगदियां टिंडा, खेतां विच खलोते बन्ने, औस फजर दी बांग डिगरदी। ते उर्दू बोलन वाली है कुड़िए, इकरा बैठी है, इकरा तुहाडी नजर, उर्दू बोलन वाली है कुड़िए, तू की जाने बग्गी अख दा काला सुरमा। हाय हाय हाय। उर्दू बोलन वाली है कुड़िए, तू की जाने बग्गी अख दा काला सुरमा, संदल बां विच नचदा कंगन, नक दी नथली सुर विच वजदी प्यार दी वंजली। ते उर्दू बोलन वाली है कुड़िए, तू की जाने फजरां दे विच रिड़की लस्सी, लस्सी दे विच तरदा मक्खन, शिकर दोपहरी भखदी रोटी, अंब दी फाड़ी विच तंदूर दे भुन्निया बैंगन, गुड़ गुड़ करदा शाम दा हुक्का, वेले दे विच गिरदा नलका, हिजर विछोड़े कतदा चरखा। बहुत अच्छे भाई, वाह वाह। ते उर्दू बोलन वाली है कुड़िए, तू की जाने सोने देश पंजाब दे हासे, तोशा मिश्री खंड पतासे। उर्दू बोलन वाली है कुड़िए, तू की जाने सोने देश पंजाब दे हासे, तोशा मिश्री खंड पतासे, रोंदी अख दे महंगे अथरू, बेबे जी दे ढेर दिलासे। हाय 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 भाई वाह। उर्दू बोलन वाली है कुड़िए, तू की जाने पहले प्यार दी पहली वाडी। हाय। उर्दू बोलन वाली है कुड़िए, तू की जाने पहले प्यार दी पहली वाडी, चेतर दे विच हसदियां रुत्तां, ढोलक दी इक थाप दे उत्ते रंग बरंगियां नचदियां गुत्तां, तू की जाने कई दरांती तांबे वर्गी कनक दे सिट्टे, पिछले साल दे कीते वादे इस विसाखी पूरे कीते। भाई वाह। तू की जाने कई दरांती तांबे वर्गी कनक दे सिट्टे, पिछले साल दे कीते वादे इस विसाखी पूरे कीते। ते उर्दू बोलन वाली है कुड़िए, तू की जाने लुकन मिट्टी शक्कर पिजी, तू की जाने लुकन मिट्टी शक्कर पीजी, वांजू वाना गुच्ची बंटे अंट ते पीला बांदर कीला, तू की जाने लाटू पापे लीड़ियां उत्ते वजदे थापे, जनता वर्गे बुढ़े मापे। भाई वाह। जिमें ते तू की जाने कोकला छपाकी जुमे रात आई है, जेड़ा अगड़ पिछड़ वेखे ओदी शामत आई है। बहुत अच्छे, जियो यार जियो भाई वाह। उर्दू बोलन वाली है कुड़िए, तू की जाने लैलपुर नू जांदा रस्ता, तू की जाने लैलपुर नू जांदा रस्ता, नाल मरुंडे भरिया बस्ता, तू की जाने अमृतसर दा रूप स्वरूप, कद सरूदा नैन नशीले, चंडीगढ़ दे रंग रंगीले, तू की जाने खेतां दे विच टुरदा नाला, दूरों हसदा शहर पटियाला। ते उर्दू बोलन वाली है कुड़िए, तू की जाने अमृतसर दियां पापड़ बड़ियां,
शहर जलंधर इश्क किताबां फैल रहा है वांग गुलाबा तू की जाने शहर बठिंडा शहर लाहौर दे बुर्ज मनारे भखदी अख दे अथरू खारे सुरख अंगारे तू की जाने देश पंजाब दे सिर दी पगड़ी अज भी तगड़ी बहुत अच्छे फिर आखियो तू की जाने अमृत सर्दियां पापड़ वड़ियां शहर जलंधर इश्क किताबां फैल रहा है वांग गुलाबा तू की जाने शहर बठिंडा शहर लाहौर दे बुर्ज मनारे भखदी अख दे अथरू खारे सुरख अंगारे तू की जाने शहर पटियाला कर्मा वाला देसी जुत्ती पैर दा खुस्सा रंगला नाला देश पंजाब दे सिर दी पगड़ी अज भी तगड़ी भाई वाह ते उर्दू बोलन वाली कुड़िए तू की जाने शहर कसूर दी रंगली जुत्ती भाई वाह शहर कसूर दी रंगली जुत्ती पिछे नसदी जंगली कुत्ती जान कसूती तू की जाने भाई वाह तू की जाने झंग दी चूड़ी मस्त परांदा शहर मुल्तान दा कंगन हलवा अमृतसर दे रूप दा जलवा तू की जाने बूंदी पारे फाजल के दे तोशे कोट कपूर दा टोडा संदल रुख दा छोड़ा भैन भरा दा मोढा भाई वाह भाई वाह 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 भाई वाह वाह भाई वाह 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 यार कमाल कर छड़ी है सगीर तबस्सुम जी ने और साडा पंजाब साडी रैतल साडा वसेब और साडे पिंड और उथों दियां शैवां ते क्या बात है कमाल हो गई है ते मरण तो डरदे हो बादशाह मरण तो डरदे हो बादशाह कमाल करदे हो बादशाह ते किसे नू मारन दा सोचदे हो किसे ते मरदे हो बादशाह ते तुहाडियां भरपूर ताड़ियां दे विच अगले ऐसे शायर नू बुलाण लगा कि जिन्नू असी मोहब्बत दे नाल प्यार दे नाल उस्तादे लाहौर भी कहने आ साडे सब दे उस्ताद मोहब्बत उस्ताद नसीर अहमद जी नू भरपूर ताड़ियां उस्ताद नसीर अहमद जी भाई वाह कर लेना माइक कोई गल भाई वाह वाह ऐसी भाई सुभान अल्लाह सोना अड़ी ते अड़ी भी की जिन्नू ऐसी अड़ी ते अड़ी भी की जिन्नू जान लबा दे अड़ी ना रोक सके ऐसी अड़ी ते अड़ी भी की जिन्नू जान लबा ते अड़ी ना रोक सके कड़ी कड़ी ओ कड़ी वखांदा है जिन्नू जान दी कड़ी ना रोक सके कड़ी कड़ी ओ कड़ी वखांदा है जिन्नू जान दी कड़ी ना रोक सके इना जेरा वधेरा भी किस कारे बां वध के फड़ी ना रोक सके उन्हें बदल आया खलोवना है जिन्नू अख दी झड़ी ना रोक सके उन्हें बदल वहाया खलोवना है जिन्हों अख दी झड़ी ना रोक सके भाई वाह और दो शेर सुनना कि जमाना कदी मैनू मुनसफ बनावे जमाना कदी मैनू मुनसफ बनावे तो दुनिया भी मन्नेगी इंसाफ कीता तो दुनिया भी मन्नेगी इंसाफ कीता बजाता दे रो के आखे सजा दे मैं अगो नसीर आखा जा माफ कीता भाई वाह वाह भाई वाह वाह जमाना कदी मैनू मुनसफ बनावे तो दुनिया में मन्नेगी इंसाफ कीता मजाता दे और रो के आखे सजा दे मैं अगो नसीर आखा जा माफ कीता और नजर दी पर्ची खुबदी है कलेजे तीक नहीं लगदी नजर दी पर्ची खुबदी है कलेजे तीक नहीं लगदी मेरी सरकार दी अज ते तबीयत ठीक नहीं लगदी नजर दी पर्ची खुबदी है कलेजे तीक नहीं लगदी
मेरी सरकार दी अज ते तबीयत ठीक नहीं लगती और नदी दी अख पई आखे कि चुस्की घुट ना होवे अदा मौसम दी कहंदी ए तेरे तो ठीक नहीं लगती और भावें लो ना मानन दे भावें लो ना मानन दे भोरा को ते जानन दे भावें लो ना मानन दे भोरा को ते जानन दे चंगा तारे तेरे सही चंगा तारे तेरे सही विचों रोड ते छानन दे बहुत अच्छे चंगा तारे तेरे सही विचों रोड ते छानन दे और चुप कर बोलन दे ओनू चुप कर जात पहचानन दे यार उस्ताद साहब चुप कर एक बारी फिर उस्ताद जी चुप कर बोलन दे ओनू भाई वाह चुप कर जात पहचानन दे बहुत अच्छे और वक्खी विचों निकली सी सदके जावा हानन दे भाई वाह जियो उस्ताद जी जियो जेकर मार के सुट आया है मेरे विचों मैं जेकर मार के सुट आया है मेरे विचों मैं फिर क्यों चानन वाले ही आया नेरे विचों मैं वो सदके जावा अड़िया तेरी चौन ते सदके जावा एडे रंग बिरंगे चार चफेरे विचों मैं एडे रंग बिरंगे चार चफेरे विचों मैं ते हुण जे मेथों मुकर सकना है ते मुकर जा हुण ते दिसे लग पिया वां तेरे विचों मैं बहुत अच्छे यार वाह जी उसने मेथों मुकर सकना है ते मुकर जा हुण ते दिसन लग पिया वां तेरे विचों मैं और दो तीन शेर ते फिर इजाजत कि किसे मुश्किल च भी होवा मैं तेरे नाल नहीं रलदा किसे मुश्किल च भी होवा मैं तेरे नाल नहीं रलदा कि दीवा बुझ भी जावे ते मेरे नाल नहीं रलदा कि दीवा बुझ भी जावे ते मेरे नाल नहीं रलदा और किसे दलाल कोलों कट भी की ये रलत उसदी जो शामी वादा करदा है सवेरे नाल नहीं रलदा जो शामी वादा करदा है सवेरे नाल नहीं रलदा भलाए कच्चियां कंधां ने केड़ा जुर्म कीता है भलाए कच्चियां कंधां ने केड़ा जुर्म कीता है सुनेहा कागदा इथे बनेरे नाल नहीं रलदा कदे जरा ढिल्ली जे रह जावे कदी रस्सी पटारी दी जरा ढिल्ली जे रह जावे कदी रस्सी पटारी दी किसे भी बीन दा लहरा सपेरे नाल नहीं रलदा किसे भी बीन दा लहरा सपेरे नाल नहीं रलदा किसे मुश्किल च भी होवां मैं तेरे नाल नहीं रलदा ते दीवा बुझ भी जावे ते मेरे नाल नहीं रलदा शुक्रिया टिब्बा टोया एक बराबर करया होया एक बराबर है तू जे यार इत्थे ते आशिक बैठे ने हाफिज बैठे ने तजम्मल कलीम दे हीर वारिस शाह तो बाद मैं देखा है कि अगर किसी दे हाफिज ने ते तजम्मल कलीम दे ने यार ते मैं एक मिसरा बोलांगा मैं जिस शायर नू बुलान लगा अगले शायर नू मैं जिस सज्जन नू बुलान लगा मैं एक ही लफज बोलांगा एक मिसरा बोलांगा ते तुहाड़ियां भरपूर तालियां उन्हां दा इस्तकबाल दसणगियां एक मैं फिक्की चाह नहीं पींदा तुहाड़ियां भरपूर तालियां विच बाबा अकरम रेहान जनाब बहुत शुक्रिया बहुत सोहनी रौनक लगी बहुत सोहने शेर सुनने नूं मिले अहमद रजा पंजाबी जी नासर ढिल्लू जी दी पूरी टीम नूं एडा वड्डा पंजाबी कॉन्फ्रेंस कराउण ते ढेर सारी मुबारक मैं 5 मिनट भी पूरे नहीं करांगा थोड़े जे शेर सुना के इकरा और मेरे हाल नमरा वारस भी इत्थे बैठियां सन बहुत शुक्रिया तुहाडी मौजूदगी बड़ी खुशगवार है सलामत रहो जिन्ने दोस्त बैठे ने सब नूं अज दा जश्न दी बहुत बहुत मुबारकबाद ते चंद शेर सुनावांगा कि तलिस्मी रास्ता है इश्क अगे जान तो डरना तलिस्मी रास्ता है इश्क अगे जान तो डरना पिछा मुड़ के भी नहीं तकदा कि मैं पथरान तो डरना पिछा मुड़ के भी नहीं तकदा कि मैं पथरान तो डरना और इकरा जदों चाहवां
ਮੁਹੱਬਤ ਨਾਲ ਤੈਨੂੰ ਮੋਮ ਕਰ ਸਕਣਾ, ਜਦੋਂ ਚਾਹਾਂ ਮੁਹੱਬਤ ਨਾਲ ਤੈਨੂੰ ਮੋਮ ਕਰ ਸਕਣਾ। ਤੂੰ ਅਸਲੋਂ ਪਿਘਲ ਜਾਣਾ ਏ, ਮੈਂ ਇਸ ਨੁਕਸਾਨ ਤੋਂ ਡਰਨਾ। ਜਦੋਂ ਚਾਹਾਂ ਮੁਹੱਬਤ ਨਾਲ ਤੈਨੂੰ ਮੋਮ ਕਰ ਸਕਣਾ। ਤੂੰ ਅਸਲੋਂ ਪਿਘਲ ਜਾਣਾ ਏ, ਮੈਂ ਇਸ ਨੁਕਸਾਨ ਤੋਂ ਡਰਨਾ। ਔਰ ਖਹਿ ਕੇ ਦੁਨੀਆ ਦੇ ਨਾਲ ਮੈਂ ਬੈਠਾ, ਖਹਿ ਕੇ ਦੁਨੀਆ ਦੇ ਨਾਲ ਮੈਂ ਬੈਠਾ, ਵੇਖ ਮੇਰਾ ਕਮਾਲ ਮੈਂ ਬੈਠਾ। ਬਹੁਤ ਅੱਛੇ। ਔਰ ਬਾਜ਼ ਬੰਦੇ ਮਿਸਾਲ ਬਣ ਜਾਂਦੇ, ਐਦੀ ਜ਼ਿੰਦਾ ਮਿਸਾਲ ਮੈਂ ਬੈਠਾ। ਬਹੁਤ ਅੱਛੇ ਯਾਰ ਬਾਬਾ ਜਿਵੇਂ ਬਾਬਾ ਜੀ ਬਾਜ਼ ਬੰਦੇ ਮਿਸਾਲ ਬਣ ਜਾਂਦੇ, ਬਈ ਵਾਹ, ਐਦੀ ਜ਼ਿੰਦਾ ਮਿਸਾਲ ਮੈਂ ਬੈਠਾ। ਜਿੰਨੀ ਗਰਮੀ ਜੂਨ ਦੇ ਵਿੱਚ, ਬਹੁਤ ਅੱਛੇ, ਜਿੰਨੀ ਗਰਮੀ ਜੂਨ ਦੇ ਵਿੱਚ, ਉਸ ਤੋਂ ਬਹੁਤੀ ਖੂਨ ਦੇ ਵਿੱਚ, ਬਈ ਵਾਹ, ਉਸ ਤੋਂ ਬਹੁਤੀ ਖੂਨ ਦੇ ਵਿੱਚ। ਔਰ ਜ਼ੇਨਾਂ ਦੇ ਵਿੱਚ ਕੀ ਰੱਖਿਆ ਹੈ? ਜ਼ੇਨਾਂ ਦੇ ਵਿੱਚ ਕੀ ਰੱਖਿਆ ਹੈ? ਅੱਜ ਕੱਲ ਡਾਟਾ ਫੋਨ ਦੇ ਵਿੱਚ, ਬਈ ਵਾਹ, ਅੱਜ ਕੱਲ ਡਾਟਾ ਫੋਨ ਦੇ ਵਿੱਚ। ਔਰ ਉਹਦੇ ਬਾਝੋਂ ਮੈਂ ਵੀ ਖੁਸ਼ ਹਾਂ। ਅੱਛਾ हमरा, ਉਹਦੇ ਬਾਝੋਂ ਮੈਂ ਵੀ ਖੁਸ਼ ਹਾਂ, ਉਹ ਵੀ ਬੜੇ ਸਕੂਨ ਦੇ ਵਿੱਚ। ਵੱਡਾ ਦੁੱਖ ਹੈ। ਰਾਫੇ ਵਾਸਤੇ ਦੋ ਸ਼ੇਰ ਕਿ ਪਹਿਲਾ ਦੁੱਖ ਹੈ, ਪਹਿਲਾ ਰੋਣਾ ਹੈ। ਬਹੁਤ ਅੱਛੇ। ਪਹਿਲਾ ਦੁੱਖ ਹੈ, ਪਹਿਲਾ ਰੋਣਾ ਹੈ, ਔਰ ਰੱਬ ਹੀ ਜਾਣੇ ਕਿੰਨਾ ਰੋਣਾ ਹੈ। और तेरी छुट्टी मुक जानी है, मैं फिर पूरा हफ्ता रोना है। तेरी छुट्टी मुक जानी है, भाई वाह, मैं फिर पूरा हफ्ता रोना है। और ओदा दिली पत्थर दा है, ओदा दिली पत्थर दा है, ओदी अख ने घटा रोना है। बहुत अच्छे जियो, बहुत शुक्रिया। और जेड़े प्यार च धोखा खा के पींदे ने, जेड़े प्यार च धोखा खा के पींदे ने, ਉਹ ਸਾਡੇ ਕੋਲੋਂ ਦਮ ਕਰਵਾ ਕੇ ਪੀਂਦੇ ਨੇ। ਜਿਹੜੇ ਪਿਆਰ 'ਚ ਧੋਖਾ ਖਾ ਕੇ ਪੀਂਦੇ ਨੇ, ਉਹ ਸਾਡੇ ਕੋਲੋਂ ਦਮ ਕਰਵਾ ਕੇ ਪੀਂਦੇ ਨੇ। ਔਰ ਸਾਡੇ ਕੋਲ ਸਬੀਲੇ ਫੀ ਸਬੀਲਿਲਾ, ਬਈ ਵਾਹ, ਸਾਡੇ ਕੋਲ ਸਬੀਲੇ ਫੀ ਸਬੀਲਿਲਾ। ਔਰ ਜਿੰਨੇ ਵੀ ਨੇ ਤੱਸੇ ਆ ਕੇ ਪੀਂਦੇ ਨੇ। ਬਹੁਤ ਅੱਛੇ। ਔਰ ਸਾਕੀ ਫਜਰੇ ਪਹਿਲੀ ਸਾਫੇ 'ਚ ਹੁੰਦਾ ਹੈ, ਸਾਕੀ ਫਜਰੇ ਪਹਿਲੀ ਸਾਫੇ 'ਚ ਹੁੰਦਾ ਹੈ। ਹਜ਼ਰਤ ਜੀ ਵੀ ਈਸ਼ਾ ਪੜਾ ਕੇ ਪੀਂਦੇ ਨੇ। ਬਹੁਤ ਅੱਛੇ। ਸਾਕੀ ਫਜਰੇ ਪਹਿਲੀ ਸਾਫੇ 'ਚ ਹੁੰਦਾ ਹੈ। ਹਜ਼ਰਤ ਜੀ ਵੀ ਈਸ਼ਾ ਪੜਾ ਕੇ ਪੀਂਦੇ ਨੇ। ਚਾਹ ਪੀਤੀ, ਅਖਬਾਰ ਪੜ੍ਹੀਏ। ਅੱਛਾ, ਚਾਹ ਪੀਤੀ, ਅਖਬਾਰ ਪੜ੍ਹੀਏ, ਚਾਹ ਪੀਤੀ, ਅਖਬਾਰ ਪੜ੍ਹੀਏ, ਦੁਨੀਆ ਬਹਿ ਕੇ ਘਰ ਪੜ੍ਹੀਏ। और तेरा लिखिया पढ़नो पहला और बिस्मिल्ला 100 बार पढ़िए। जी हो बाबा, लिखिया पढ़नो पहला, भाई वाह, बिस्मिल्ला 100 बार पढ़िए। और सारा पिंड सू पढ़ने पाया। सारा पिंड सू पढ़ने पाया। और जे जमाता 4 पढ़िए। चाह पीती, अखबार पढ़िए। 5 मिनट तो उत्ते नहीं जाना। शाह सदे दरबारे मैनू, शाह सदे दरबारे मैनू, और नहीं जांदा नहीं वारे मैनू। और मैं खासा दे मतलब दा हां, समझन किसरा सारे मैनू। बहुत अच्छे। मैनू लोग विचारा कहंदे, लगन आप विचारे मैनू। और खंड दे रूप विच मोहरा है, मैं खादा है। भाई वाह, आखिरी खंड दे रूप विच मोहरा है, मैं खादा है। प्यार सरासर धोखा है, मैं खादा है। भाई वाह वाह, प्यार सरासर धोखा है, मैं खादा है। और बस, और सारी उम्र वसा ना खावी सकिया दा। भाई वाह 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 वाह, भाई वाह, जियो बाबा जियो, भाई वाह, सारी उम्र वसा ना खावी सकिया दा। मेरा बड़ा तजुर्बा है, मैं खादा है। भाई वाह, सारी उम्र वसा ना खावी सकिया दा।
मेरा बड़ा तजुर्बा है, मैं खाता है। और धोखा खा फिर अकल ठिकाने आवेगी। धोखा खा फिर अकल ठिकाने आवेगी। बड़ा मुजर्रब नुस्खा है, मैं खाता है। और दिन सबरां दे किंज कट्टे ने है ना पुछ। हाय हाय हाय, दिन सबरां दे किंज कट्टे ने है ना पुछ। फल सबरां दा मिठा है, मैं खाता है। और एक मैं फिक्की चाह नहीं पींदा, दूजा ठंडी चाह नहीं पींदा। और जेड़ी चाह विच चाह ना होवे, जी मैं ऐसी चाह नहीं पींदा। कल्ला बह के चाह पीना वा, पर मैं कल्ली चाह नहीं पींदा। या ते चाह ही छड़ दित्ती सू, या फिर साडी चाह नहीं पींदा। और तेरी चाह कोई वखरी चाह है, चाह मैं तेरी चाह नहीं पींदा। बहुत अच्छे, बहुत अच्छे। ते भाई वाह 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 वाह, जियो बाबा अकरम रिहान जी, जियो जियो, तुहाडी खैर होवे। ए वीर सिपाही जी पिछे बैठे ने सोफे ते, तबीयत थोड़ी ठीक नहीं है। मेरी आवाज सुन रहे हो वीर सिपाही जी ते स्टेज ते आ जान। ते मैं हुण एक ऐसे शायर नूं, एक ऐसे सज्जन नूं बुलान लगा कि जिस सज्जन का नाम लैंदियां ही निस्बत बुल्ले शाह नाल जुड़ जाती है। बुल्ले शाह दे पिंड दा जी, बुल्ले शाह दी नगरी दा जी, और बुल्ले शाह दी फिक्र नूं लैके अगे टुरन वाला जी। तुहाडियां भरपूर ताड़ियां दे विच साबर अली साबर। बहुत शुक्रिया जी, बहुत शुक्रिया। मैं टाइम वेख लवां पहले। सिद्धा सादा बयान देना है। सुन के भी दोस्तों, सुन के सिद्धा सादा बयान देना है। हक खादा है ना खान देना है। बहुत अच्छे। शेर सुन के ते दाद नहीं देनी, विचली गल ते ध्यान देना है। बहुत अच्छे। मुल्ला करदा गराई रजदा नहीं। अच्छा कि ला मकानू मकान देना है। बहुत अच्छे। मुल्ला करदा गराई रजदा नहीं, कि ला मकानू मकान देना है। दो शेर ने ताजा। बिस्मिल्लाह अता करो। सावा ने ते हावा ने, सावा ने ते हावा ने, बाकी सब अफवाहां ने। सावा ने ते हावा ने, बाकी सब अफवाहां ने। ते साडे तन ते लीर नहीं, साडे तन ते लीर नहीं, आने सिर कपावा ने। साडे तन ते लीर नहीं, भाई वाह, आने सिर कपावा ने। भाई वाह। एक गजल बेईमान ये बड़ी देर का बेईमान जे। मैं बेईमान ते मैनू इस अपनी डाडी खूबी ते डाडा मान है कि बेईमान। बहुत अच्छे साबर यार, बहुत अच्छे। जदों भी वेला वो याद करना ते मान करना, मैं बेईमान हाँ। सुन के दोस्तों, जदों भी वेला वो याद करना ते मान करना, मैं बेईमान हाँ। जदों किसी ने सी पहली वारी नजर झुका के ते मुस्कुरा के बड़ी ही नरमी दे नाल मेरा ये हाथ फड़िया ते फिर हौली जे आख दिता वे बेईमाना। ओ बुल की सी जनाब हिले सी, टहनियां तो गुलाब हिले, गुनाह मर गए सवाब हिले, मोहब्बतां वल शबाब हिले ते रूह चो सारे अजाब हिले। मैं उसे दिन तो ही बेईमान हाँ। किसे भी पहली तो चंगी शै नूं जां वेखना वा ते डोल जाना। लोकी कहंदे ने बेईमान है, मैं बेईमान हाँ। मैं हर जमाने दे सजरे ते नरोए सच नूं सलाम करना, मैं बेईमान हाँ। मैं हर जमाने दे सजरे ते नरोए सच नूं सलाम करना ते वेखना वा कि कल की सी ते अज की है। गवेड़ लाउणा वा आउंदी कल दा, किसे जमाने दे इक्को सच दा ही तौक गल विच मैं पा नहीं सकदा।
ਮੈਂ ਹਰ ਜ਼ਮਾਨੇ ਦੇ ਸੱਜਰੇ ਤੇ ਨਰੋਏ ਸੱਚ ਨੂੰ ਸਲਾਮ ਕਰਨਾ ਤੇ ਵੇਖਣਾ ਵਾ ਕਿ ਕੱਲ ਕੀ ਸੀ ਤੇ ਅੱਜ ਕੀ ਹੈ। ਗਵੇੜ ਲਾਉਣਾ ਵਾ ਆਉਂਦੀ ਕੱਲ ਦਾ, ਕਿਸੇ ਜ਼ਮਾਨੇ ਦੇ ਇੱਕੋ ਸੱਚ ਦਾ ਹੀ ਤੌਕ ਗੱਲ ਵਿੱਚ ਮੈਂ ਪਾ ਨਹੀਂ ਸਕਦਾ। ਮੈਂ ਸੋਚ ਨੂੰ ਕਿਉਂ ਲਗਾਮ ਦੇਵਾਂ ਪਸ਼ੂ ਤੇ ਨਹੀਂ ਨਾ। ਮੈਂ ਬੇਕਾਇਦਾ ਬੁੱਲੇ ਵਾਂਗੂ ਤੇ ਚੌਧੀ ਤਬਕੀ ਹੈ ਸੈਰ ਮੇਰਾ। ਮੈਂ ਆਪਣੇ ਬਾਹੂ ਦਾ ਹਾਂ ਪਿਆਰਾ, ਕਦਮ ਅਗੇਰੇ ਕਿਵੇਂ ਨਾ ਰੱਖਾਂ। ਮੇਰਾ ਸਲਾਮਤ ਇਸ਼ਕ ਯਾਰੋ, ਮੈਂ ਬੇਈਮਾਨ ਹਾਂ, ਮੈਂ ਬੇਈਮਾਨ। ਯਾਰ ਇੱਕ ਲੰਮੀ ਕਹਾਣੀ ਬਸ ਹੋਵੇਗੀ, ਇੱਕੋ ਗਜ਼ਲ ਕਾਫੀ ਹੈ 3 ਮਿੰਟ। ਹਾਂ, ਲੰਮੀ ਕਹਾਣੀ ਨੂੰ ਥੋੜਾ ਛੋਟਾ ਕਰੀਏ ਜੀ। ਲੰਮੀ ਕਹਾਣੀ, ਹਾਂ, ਬਿਸਮਿल्ला। ਇਹਦੇ ਚ ਸਾਰਾ ਕੁਝ ਆ ਜੀ ਜਾਂਦਾ। ਜੀ, ਵੱਡੀ ਨਜ਼ਮ ਹੈ ਸਾਬਰ, ਤੇਰੀ ਵੱਡੀ ਨਜ਼ਮ, ਗਜ਼ਲ ਹੈ, ਨਜ਼ਮ, ਵੱਡੀ ਨਜ਼ਮ। ਜੋ ਅੱਖਾਂ ਨੀਵੀਆਂ ਨੇ ਸ਼ੀਸ਼ਿਆਂ ਦੇ ਸਾਹਮਣੇ ਬਹਿ ਕੇ ਤੇ ਕੰਧਾਂ ਨੂੰ ਸੁਣਾਣੀ ਹੈ। ਬੜੀ ਲੰਮੀ ਕਹਾਣੀ, ਬੜੀ ਲੰਬੀ ਕਹਾਣੀ ਹੈ ਬਈ ਵਾਹ। ਜੋ ਅੱਖਾਂ ਨੀਵੀਆਂ ਨੇ ਸ਼ੀਸ਼ਿਆਂ ਦੇ ਸਾਹਮਣੇ ਬਹਿ ਕੇ ਤੇ ਕੰਧਾਂ ਨੂੰ ਸੁਣਾਣੀ ਹੈ। ਬੜੀ ਲੰਮੀ ਕਹਾਣੀ ਹੈ। ਮੇਰਾ ਮਤਲਬ ਕਿ ਪਲਕਾਂ ਮੁੱਢ ਜੰਮੀ ਲੂਣੀਆਂ ਬਰਫਾਂ ਦੀ ਜਿਹੜੀ ਤੈ ਪੁਰਾਣੀ ਹੈ। ਹਾਏ, ਬੜੀ ਲੰਮੀ ਕਹਾਣੀ ਹੈ। ਸੁਣ ਕੇ ਯਾਰ, ਹਲੋ ਬੱਚੇ ਪਿਆਰੇ ਵੀਰ, ਗੁਲਾਮਾਂ ਦੀ ਗੁਲਾਮੀ ਕਰਦਿਆਂ ਹੋਇਆਂ ਵਫਾ ਦੀ ਰੀਤ ਚੱਲੀ ਸੀ, ਜਵਾਨੀ ਬੀਤ ਚੱਲੀ ਸੀ। ਗੁਲਾਮਾਂ ਦੀ ਗੁਲਾਮੀ ਕਰਦਿਆਂ ਹੋਇਆਂ ਵਫਾ ਦੀ ਰੀਤ ਚੱਲੀ ਸੀ, ਜਵਾਨੀ ਬੀਤ ਚੱਲੀ ਸੀ। ਕਿਸੇ ਜੁਗਨੂ ਨੇ ਦੱਸਿਆ ਏ ਹਨੇਰਾ ਨਾਲ ਨਹੀਂ ਜੰਮਿਆ, ਤੇਰੇ ਪੁਰਖਾਂ ਦਾ ਹਾਣੀ ਹੈ। ਬੜੀ ਲੰਮੀ ਕਹਾਣੀ ਹੈ। ਗੁਲਾਮਾਂ ਦੀ ਗੁਲਾਮੀ ਕਰਦਿਆਂ ਹੋਇਆਂ ਵਫਾ ਦੀ ਰੀਤ ਚੱਲੀ ਸੀ, ਜਵਾਨੀ ਬੀਤ ਚੱਲੀ ਸੀ। ਕਿਸੇ ਜੁਗਨੂ ਨੇ ਦੱਸਿਆ ਏ ਹਨੇਰਾ ਨਾਲ ਨਹੀਂ ਜੰਮਿਆ, ਤੇਰੇ ਪੁਰਖਾਂ ਦਾ ਹਾਣੀ ਹੈ। ਬੜੀ ਲੰਮੀ ਕਹਾਣੀ ਹੈ। ਇਹ ਸ਼ਾਹੀਆਂ ਨੂੰ ਬਚਾਉਣ ਲਈ ਜੋ ਸਾਵੇ ਲਾਲ ਕਾਲੇ ਝੰਡਿਆਂ ਦੇ ਨਾਲ ਖਹਿੰਦੇ ਨੇ ਤੇ ਸਾਨੂੰ ਯਾਰ ਕਹਿੰਦੇ ਨੇ। ਇਹ ਸ਼ਾਹੀਆਂ ਨੂੰ ਬਚਾਉਣ ਲਈ ਜੋ ਸਾਵੇ ਲਾਲ ਕਾਲੇ ਝੰਡਿਆਂ ਦੇ ਨਾਲ ਖਹਿੰਦੇ ਨੇ ਤੇ ਸਾਨੂੰ ਯਾਰ ਕਹਿੰਦੇ ਨੇ। ਅਸੀਂ ਇਹ ਸਮਝਦੇ ਕਿਉਂ ਨਹੀਂ ਕਿ ਸਾਡੇ ਖੂਨ ਪਾਣੀ ਤੇ ਇਹਨਾਂ ਦਾ ਤੇਲ ਪਾਣੀ ਹੈ। ਬਹੁਤ ਅੱਛੇ, ਬੜੀ ਲੰਮੀ ਕਹਾਣੀ ਹੈ ਬਈ ਵਾਹ। ਮੈਂ ਅਕਸਰ ਸੋਚਦਾ ਰਹਿਣਾ, ਖੁਦਾ ਤਸਲੀਮ ਕੀਤਾ ਏ, ਖੁਦਾ ਤਸਲੀਮ ਨਹੀਂ ਕਰਦਾ, ਜਮਾ ਤਕਸੀਮ ਨਹੀਂ ਕਰਦਾ। ਮੈਂ ਅਕਸਰ ਸੋਚਦਾ ਰਹਿਣਾ, ਖੁਦਾ ਤਸਲੀਮ ਕੀਤਾ ਏ, ਖੁਦਾ ਤਸਲੀਮ ਨਹੀਂ ਕਰਦਾ, ਜਮਾ ਤਕਸੀਮ ਨਹੀਂ ਕਰਦਾ। ਫਿਰ ਆਪੇ ਸਮਝ ਜਾਣਾ ਕਿ ਖੁਦਾਵਾਂ ਤੋਂ ਖੁਦਾ ਨੇ ਮਾਰ ਖਾਣੀ ਹੈ। ਬੜੀ ਲੰਮੀ ਕਹਾਣੀ ਹੈ ਬਈ ਵਾਹ। ਮੈਂ ਅਕਸਰ ਸੋਚਦਾ ਰਹਿਣਾ, ਖੁਦਾ ਤਸਲੀਮ ਕੀਤਾ ਏ, ਖੁਦਾ ਤਸਲੀਮ ਨਹੀਂ ਕਰਦਾ, ਜਮਾ ਤਕਸੀਮ ਨਹੀਂ ਕਰਦਾ। ਫਿਰ ਆਪੇ ਸਮਝ ਜਾਣਾ ਕਿ ਖੁਦਾਵਾਂ ਤੋਂ ਖੁਦਾ ਨੇ ਮਾਰ ਖਾਣੀ ਹੈ। ਬੜੀ ਲੰਮੀ ਕਹਾਣੀ ਹੈ। ਕਦੇ ਤੂੰ ਸੋਚਿਆ ਕਿਉਂ ਨਹੀਂ, ਜੇ ਹੋਰਾਂ ਵਾਂਗ ਸਾਬਰ ਵੀ ਤੇਰੇ ਕੁੰਨ ਤੇ ਕੰਨ ਧਰਦਾ, ਜ਼ਬਰ ਨੂੰ ਜ਼ੇਰ ਨਾ ਕਰਦਾ। ਬਹੁਤ ਅੱਛੇ। ਕਦੇ ਤੂੰ ਸੋਚਿਆ ਕਿਉਂ ਨਹੀਂ, ਜੇ ਹੋਰਾਂ ਵਾਂਗ ਸਾਬਰ ਵੀ ਤੇਰੇ ਕੁੰਨ ਤੇ ਕੰਨ ਧਰਦਾ, ਜ਼ਬਰ ਨੂੰ ਜ਼ੇਰ ਨਾ ਕਰਦਾ। ਇਹ ਮੇਰਾ ਮੌਜਜ਼ਾ ਹੈ ਕਿ ਤੇਰੇ ਆਦਮ ਤੋਂ ਪਹਿਲਾਂ ਦੀ ਮੈਂ ਕੋਈ ਰਮਜ਼ ਜਾਣੀ ਹੈ। ਬਈ ਵਾਹ। ਬੜੀ ਲੰਮੀ ਕਹਾਣੀ ਹੈ ਬਈ ਵਾਹ। ਨਹੀਂ ਯਾਰ, ਬਸ ਇੱਕ ਸਤਰ ਦੀ ਨਜ਼ਮ ਹੈ, ਇੱਕ ਸਤਰ ਦੀ ਨਜ਼ਮ ਹੈ, ਮਰਦਾਨਗੀ ਜੀ। नहीं टाइम मुक गया। जी जी जी, प्लीज साबर जी, साबर जी प्लीज। मैं लाल पेंसिल दी कसम खाना, तुसी असी हो, असी तुसी हां। अच्छा, तुसी असाथों नहीं लुक सकदे, अच्छा, असी तुहानू नहीं भुल सकदे। तुसी भी इत्थे, असी भी इत्थे। ਅਸੀਂ ਤੁਹਾਨੂੰ ਜੇ ਰੜਕਨੇ ਆ ਤੇ ਗੱਲ ਕਰ ਲੋ,
ਕਿਉਂ ਨਹੀਂ ਕਰਦੇ ਕਿ ਗੱਲ ਹੀ ਕੋਈ ਨਹੀਂ। ਜੇ ਗੱਲ ਕੋਈ ਨਹੀਂ ਤੇ ਰੌਲਾ ਕਾਹਦਾ ਹੈ? ਕੋਈ ਗੱਲ ਹੈ ਆ ਤੇ ਕਰਦੇ ਕਿਉਂ ਨਹੀਂ? ਕਿ ਮੂੰਹ ਨਹੀਂ ਹੈਗਾ। ਬਹੁਤ ਅੱਛੇ। ਮਕਾਲ ਨਾਲੋਂ ਮਕਾਲਮੇ ਦਾ ਰਿਵਾਜ ਪੈ ਜਾ ਤੇ ਮਾੜੀ ਗੱਲ ਹੈ। ਬਈ ਵਾਹ। ਮਕਾਲ ਨਾਲੋਂ ਮਕਾਲਮੇ ਦਾ ਰਿਵਾਜ ਪੈ ਜਾਏ ਤੇ ਮਾੜੀ ਗੱਲ ਹੈ। ਕੋਈ ਗੱਲ ਕਰੇ ਤੇ ਕੋਈ ਗੱਲ ਕਰੋਗੇ ਤੇ ਗੱਲ ਬਣੇਗੀ, ਨਹੀਂ ਤੇ ਇਹੋ ਹੀ ਜ਼ਲਾਲਤਾਂ ਨੇ। ਅੱਗੋਂ ਜਿਸ ਤਰ੍ਹਾਂ ਤੁਹਾਡੀ ਮਰਜ਼ੀ, ਤੁਸੀਂ ਵੀ ਇੱਥੇ ਅਸੀਂ ਵੀ ਇੱਥੇ। ਬਹੁਤ ਅੱਛੇ। ਚੰਦਨ ਰੁੱਖ ਲਗਾ ਵਿੱਚ ਵੇੜੇ, ਜ਼ੋਰ ਦਗਾਨੇ ਖਈਏ, ਨਾਲ ਸਜਣ ਦੇ ਰਹੀਏ, ਨਾਲ ਸਜਣ ਦੇ ਰਹੀਏ। ਸੁਣਿਓ, ਸੁਣ ਕੇ ਵੀਰਾ, ਸੁਣ ਕੇ ਮੈਂ ਹੁਣ ਇੱਕ ਐਸੇ ਸੱਜਣ ਨੂੰ ਬੁਲਾਉਣ ਲੱਗਾ, ਇੱਕ ਐਸੇ ਵੀਰ ਨੂੰ ਬੁਲਾਉਣ ਲੱਗਾ ਜੀ। ਬੁਲਵਾ ਰਹੇ ਉਹ ਸਾਡੇ ਸੀਨੀਅਰ ਨੇ ਪੁੱਤਰ, ਸੀਨੀਅਰ ਨੇ, ਸਾਡੇ ਵਡਕੇ ਨੇ। ਅਸਾਂ ਜੂਨੀਅਰ ਪਹਿਲੇ ਪੜ੍ਹਾ ਲਈਏ ਨਾ। ਤੇ ਮੈਂ ਇੱਕ ਐਸੇ ਸੱਜਣ, ਇੱਕ ਐਸੇ ਵੀਰ ਨੂੰ ਬੁਲਾਉਣ ਲੱਗਾ, ਇੱਕ ਐਸੇ ਮਿੱਤਰ ਨੂੰ ਬੁਲਾਉਣ ਲੱਗਾ ਕਿ ਜਦੋਂ ਮੈਂ ਬੋਲਣਾ ਤੇ ਮੈਂ ਆਪਣੇ ਬੋਲਣ ਨੂੰ, ਆਪਣੀ ਨਿਜ਼ਾਮਤ ਨੂੰ, ਆਪਦੀ ਇਸ ਗੱਲਬਾਤ ਨੂੰ, ਮੈਂ ਇਸ ਦੇ ਵਿੱਚ ਆਪਣੇ ਹੋਵਣ ਨੂੰ, ਉਹਨਾਂ ਨੂੰ ਆਪਣਾ ਮੁਰਸ਼ਿਦ ਮੰਨਣਾ ਕਿ ਮੈਨੂੰ ਬੋਲਣਾ ਮੈਂ ਉਹਨਾਂ ਤੋਂ ਸਿੱਖਿਆ। मैं पूरी उम्र उन्होंने तो सीखना। मेरे उस्ताद, मेरे मुर्शद, मेरे मित्र नाल सजंदे रहिए जनाब अफजल साहिर जी। इस्तकबाल करो और अगला मुशायरा भी अफजल साहिर जी चलाएंगे। मेरे उस्ताद, मेरे मुर्शद अफजल साहिर जी। बाबा नजवी कहना साइन करा ला ਇਹਦੇ ਕੋਲੋਂ। नहीं करता ਉਹ ਬਾਬੇ ਵਾਲੀ ਵੀ ਤੂੰ ਮੁਕਰ ਗਿਆ ਸੀ। ਉਹ ਗੱਲ ਹੋਰ ਸੀ। बड़ा बख्ता वाला, बड़ा मुहब्बत वाला है बज़मी ਮੁਹੱਬਤਾਂ। बाकी ਇਹਦੀਆਂ ਜਿਹੜੀਆਂ ਲੱਤਾਂ ਉਹ ਜਿਹੜੀਆਂ ਹੁੰਦੀਆਂ ਨੇ ਨਾ ਉਹ ਸਾਡੀਆਂ ਸਾਂਝੀਆਂ ਨੇ। ਲੱਤ ਜਿਹੜੀ ਪੈ ਨਹੀਂ ਜਾਂਦੀ ਉਹ ਆ ਚਲੋ ना कर जुगता ना कर। बस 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 ठीक ठीक है मैं छेड़ता नहीं छड़। हाँ बस सब वडके प्यारियां, राय साहब, मार साहब, बाबा जी, वीर जी सब की इजाजत नाल गल इन्नी है कि अगों जेडे 3 शायर रहिंदे ने, चार मेरे समेत 4 ना चल यार मैं देखो मैंने हुणे समी आ साइड ते खड़ा करके इन्हें कहा कि मैं वही सुननी है और अगों भी कह छड़िया और वो जो मैं सुनावा तो मेरे को उन्ना ही टाइम है बस। वो मैं तेन वो सुना देना एक शेर ते वो एक नज़म, क्योंकि 10 वजे तक दा सरकारी जिन्ने भी इदारे ने उन्होंने जो जड़ा प्रेमिसेस जिन्ना भी है ना वो 10 वजे तक दा ऑफिशियल टाइम होंदा है। ਅਸੀਂ ਧੱਕੇ ਨਾਲ ਉਹਨਾਂ ਕੋਲੋਂ 10:30 ਕਰਵਾਏ ਨੇ। ਠੀਕ ਹੈ ਭਾਜੀ। ਨਹੀਂ ਕੋਈ ਨਹੀਂ ਬਾਬਾ ਜੀ, ਮੈਂ ਸਪੈਸ਼ਲ ਫਰਮਾਇਸ਼ ਕੀਤੀ ਆ, ਇੱਕ ਲਾਈਨ ਸੁਣਨ ਵਾਲੀ ਆ, ਇੱਕ ਸ਼ੇਰ ਸੁਣਾਉਣਗੇ, ਉਸ ਤੋਂ ਬਾਅਦ ਜਿਹੜਾ ਨਾ ਉਹ ਸੁਣਾਉਣਗੇ ਨਜ਼ਮ ਹੈ ਜੀ। ਹਾਂਜੀ, ਤੇ ਸੁਣ ਕੇ ਸਾਰੇ ਇੱਕ ਲਾਈਨ ਸੁਣਨ ਵਾਲੀ, ਕਰੋੜਾਂ ਰੁਪਈਆਂ ਦੀ ਇੱਕ ਲਾਈਨ। ਮਰ ਗਿਆ ਹੋਰ ਮੇਰੇ ਰੱਬਾ ਲੈ ਜਿਵੇਂ ਯਾਰ ਜਿਵੇਂ ਹੁਣ ਤੁਸੀਂ ਇੰਜ ਕਰੋ, ਦਾਦ ਮੈਨੂੰ ਆ ਗਈ, ਹੁਣ ਤੁਸੀਂ ਸੁਣ ਲੈਣਾ। ਬਈ ਵਾਹ ਵਾਹ। ਬਿਸਮਿਲ੍ਲਾ। ਇਹ ਵੇ ਕਿ ਅੱਜ ਜਿਵੇਂ ਰੰਗ ਵੱਜਿਆ ਇਹ ਜਿਹੜੀ ਲਾਹੌਰ ਦੇ ਵਿੱਚ ਪੇੜ ਵਾਲੀ ਤਲਵਾਲ ਵੇਖੀ ਐਸੀ ਬਹੁਤ ਘੱਟ। ਲਾਹੌਰ ਸ਼ਹਿਰ 'ਚ ਇਸ ਤਰ੍ਹਾਂ ਇੱਕ ਪੰਡਾਲ ਵਾਲਾ ਮੁਸ਼ਾਇਰਾ ਬਣਨਾ, ਔਰ ਇਸ ਵੇਲੇ ਇੰਨੀ ਠੰਡ ਦੇ ਵਿੱਚ ਵੀ ਜਿੰਨੀ ਵੀ ਹੈ ਮਜ਼ੇ ਵਾਲੀ ਠੰਡ ਹੈ, ਇਹ 'ਚ ਤੁਹਾਡਾ ਬਹਿਣਾ ਬੜਾ ਮੁਬਾਰਕ ਹੈ। ਤੇ ਮੈਂ ਕਿਧਰੇ ਭੁੱਲ ਨਾ ਜਾਵਾਂ, ਭੁੱਲ ਵੀ ਗਈ ਤੇ ਫਿਰ ਉਂਝ ਹੀ ਸਹੀ। ਬਿਸਮਿਲ੍ਲਾ। ਇੱਕ ਸ਼ੇਰ ਤੇ ਇੱਕ ਨਜ਼ਮ। अच्छा पूरा सुना देंगे। ਤੁਹਾਡੇ ਸਾਰੇ ਸੱਜਣਾ ਦੇ ਨਾਂ ਇੱਕ ਸ਼ੇਰ ਦਾ ਸਰਨਾਮਾ ਵੀ ਸੱਜਣ ਹੀ ਹੈ ਕਿ ਉਹੋ ਹੀ ਸਾਡਾ ਸੱਜਣ ਸੋਹਣਿਆ। ਉਹ ਮੈਨੂੰ ਲੱਗਦਾ ਜਿਵੇਂ ਤੂੰ ਚੀਕਿਆ, ਮੈਨੂੰ ਤੇਰਾ ਕੋਈ ਕਸੂਰ ਨਹੀਂ, ਪਿਛਲੇ ਦਾ ਲੱਗਦਾ।
ਮਰੇ ਨਾ ਕਰੋ ਯਾਰ, ਨਾ ਕਰੋ, ਨਾ ਕਰੋ। ਅੱਛਾ ਬਸ ਕਰੋ ਹੁਣ, ਟਾਈਮ ਨਹੀਂ ਹੈਗਾ। ਤੁਸੀਂ ਇੰਨੇ ਅਨਕਰੀਬ ਨਾ ਹੋ ਸਾਡੇ, ਪਲੀਜ਼। ਯਾਰ ਚੰਗਾ ਭਲਾ ਸ਼ੁਰੂ ਹੋਇਆ, ਫਿਰ ਸੂਰਾਂ ਨੂੰ ਖਜੂਰਾ। ਬਸ ਬਸ, ਨਹੀਂ ਨਹੀਂ, ਧਿਆਨ ਬਈ, ਆਪਣੀ ਤਲਬ ਨੂੰ ਸੱਚਾ ਰੱਖੋ, ਆਪਣੇ ਮਨ ਨੂੰ ਜ਼ਰਾ ਟਿਕਾ ਕੇ ਸੁਣੋ। ਉਹੀ ਸਾਡਾ ਸੱਜਣ ਜਿਹੜਾ ਆਪੋ ਵਿੱਚ ਸਾਹ ਵੰਡੇ, ਬਈ ਵਾਹ, ਜਿਸ ਨੂੰ ਮਿਲਿਆ ਮਲਮਾ ਜਾਪਣ ਰੂਹ ਵਿੱਚ ਖੁੱਬੇ ਕੰਡੇ, ਆਹਾ, ਤੇ ਜੀਵਨ ਦੀ ਸੌ ਮੁੱਕ ਜਾਂਦਾ ਏ ਜਨਮ ਜਨਮ ਦਾ ਰੋਣਾ। ਉਹ ਸਾਡੇ ਲਈ ਇੱਕ ਰੱਬ ਵਰਗਾ ਏ ਇੱਕ ਸੱਜਣ ਦਾ ਹੋਣਾ, ਸਾਡੇ ਲਈ ਇੱਕ ਰੱਬ ਵਰਗਾ ਏ ਇੱਕ ਸੱਜਣ ਦਾ ਹੋਣਾ। ਤੇ ਸੱਜਣ ਸਾਡੇ ਸੁਪਨੇ ਰਹਿ ਗਏ ਕੋਰੇ, ਸਾਡੇ ਖਾਬਾਂ ਨਾਲ ਕੀ ਹੋਇਆ? ਸੱਜਣ ਸਾਡੇ ਸੁਪਨੇ ਰਹਿ ਗਏ ਕੋਰੇ, ਅੱਖੀਆਂ ਅੰਦਰ ਪਾੜ ਪਏ ਜਿਉਂ ਕੰਧਾਂ ਵਿੱਚ ਮਗੋਰੇ। ਸੱਜਣ ਸਾਡੇ ਸੁਪਨੇ ਰਹਿ ਗਏ ਕੋਰੇ, ਬਈ ਵਾਹ। ਜੱਗ ਕੂੜ ਪਸਾਰਾ ਕਹਿਰ ਦਾ, ਜੱਗ ਕੂੜ ਪਸਾਰਾ ਕਹਿਰ ਦਾ, ਸਾਨੂੰ ਚਸਕਾ ਲੱਗਾ ਜ਼ਹਿਰ ਦਾ, ਸਾਨੂੰ ਚਸਕਾ ਲੱਗਾ ਜ਼ਹਿਰ ਦਾ, ਦਿਲ ਪਾਰਾ ਕਿਤੇ ਨਾ ਠਹਿਰਦਾ, ਸਾਨੂੰ ਧੜਕੂ ਅੱਠੇ ਪੈਰ ਦਾ। ਹਾਏ ਵਾਹ, ਦਿਲ ਪਾਰਾ ਕਿਤੇ ਨਾ ਠਹਿਰਦਾ, ਸਾਨੂੰ ਧੜਕੂ ਅੱਠੇ ਪੈਰ ਦਾ। ਇੱਕ ਪਾਸਾ ਮਰਿਆ ਸ਼ਹਿਰ ਦਾ, ਵਿੱਚ ਭੁੱਖਾ ਫਨੀਰ ਲਹਿਰ ਦਾ, ਮਾਵਾਂ ਨੇ ਖੀਸੇ ਫੋਲ ਕੇ ਤੇ ਪੁੱਤ ਸਫਰਾਂ ਤੇ ਟੋਰੇ, ਸਾਡੇ ਸੁਪਨੇ ਰਹਿ ਗਏ ਕੋਰੇ। ਹਾਏ ਵਾਹ ਵਾਹ। ਅਸੀਂ ਸਈਆਂ ਨੈਣਾ ਵਾਲੀਆਂ, ਇੱਥੇ ਜਿੰਨੀਆਂ ਬੀਬੀਆਂ ਕੁੜੀਆਂ ਚਿੜੀਆਂ ਸਭ ਦੇ ਨਾਂ, ਔਰ ਉਹਨਾਂ ਮਰਦਾਂ ਦੇ ਨਾਂ ਜਿਨ੍ਹਾਂ ਦੀ ਅਮਲਦਾਰੀ ਚੋਂ ਸ਼ੇਰ ਨਿਕਲਿਆ। ਅਸੀਂ ਸਈਆਂ ਨੈਣਾ ਵਾਲੀਆਂ, ਸਾਨੂੰ ਜੋਇਆ ਅੰਨੇ ਹਾਲੀਆਂ, ਸਾਨੂੰ ਜੋਇਆ ਅੰਨੇ ਹਾਲੀਆਂ, ਮਨ ਖੋਬੇ ਸਦਰਾਂ ਗਾਲੀਆਂ, ਸਾਡਾ ਜੀਵਨ ਵਿੱਚ ਕੁਠਾਲੀਆਂ, ਖਸਮਾਂ ਦੀਆਂ ਅੱਗਾਂ ਵਾਲੀਆਂ, ਦਿਲ ਗੁੰਨੇ ਵਿੱਚ ਕੁਨਾਲੀਆਂ। ਬਈ ਵਾਹ। ਖਸਮਾਂ ਦੀਆਂ ਅੱਗਾਂ ਵਾਲੀਆਂ, ਦਿਲ ਗੁੰਨੇ ਵਿੱਚ ਕੁਨਾਲੀਆਂ, ਇਸ ਔਂਤਰ ਜਾਣੇ ਸਮੇਂ ਨੇ ਸਾਹ ਬਰਫਾ ਵਾਂਗੂ ਖੋਰੇ, ਸਾਡੇ ਸੁਪਨੇ ਰਹਿ ਗਏ ਕੋਰੇ। ਬਈ ਵਾਹ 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 ਵਾਹ, ਜੀਓ ਸਾਇਰ ਜੀ। ਤੇ ਆਖਰੀ ਨਜ਼ਮ, ਇਹ ਪਿੰਡ ਦੇ ਬਾਬਿਆਂ ਦੀਆਂ ਗੱਲਾਂ 'ਚ ਟੁਰਿਆ ਖਿਆਲ, ਪਾਣੀ ਮੈਨੂੰ ਤੇਰਾ ਘੁੱਟ ਦੇਣਾ। ਇਹ ਸਾਦਾ ਹੀ ਹੈ ਜੀ ਜੀ। ਉਹ ਕੀ ਪਚੀਦਾ ਜੇ ਮੂੰਹ ਵਾਲਿਆ, ਚੁੱਪ ਕਰ ਜਾ। ਐਡੀ ਤੇਰੀ ਤਾਂ ਸਾਦਗੀ ਉਤਰੀ ਤੇਰੇ ਤੇ, ਖੈਰ ਫਕੀਰਾਂ ਦੀ। ਅੱਛਾ ਬਸ ਬਸ, ਇਹ ਨਜ਼ਮ ਫਰਮਾਇਸ਼ ਅੱਗੋਂ ਵੀ, ਤੇ ਮੇਰੇ ਸਮੀ ਮੇਰਾ ਮਿੱਤਰ ਪਿਆਰਾ ਇੱਕ ਫਨਕਾਰ ਹੈ, ਉਹਨੂੰ ਸਮਝਦਾ ਹੈ। ਇਹਦਾ ਨਜ਼ਮ ਦਾ ਪਹਿਲਾ ਨਾਂ ਸੀ, ਮਤਲਬ ਜੋ ਵਰਤ ਗਈ ਵਾਰਤਾ, ਪਾਕਿਸਤਾਨ ਦੀ ਵਾਰ ਜਾਂ ਪੰਜਾਬ ਦੀ ਵਾਰ, ਹਿੰਦੁਸਤਾਨ ਦੀ ਵਾਰ, ਸਾਂਝੀ ਵਾਰ, ਸਾਡੇ ਵੱਡਕਿਆਂ ਦੇ ਨਾਲ ਹੋਈ ਦੀ ਵਾਰਤਾ ਹੈ। ਇਹ ਪਿੰਡ ਦੇ ਤਿੰਨਾਂ ਬਾਬਿਆਂ ਦੀਆਂ ਗੱਲਾਂ 'ਚ ਟੁਰਿਆ ਖਿਆਲ, ਤੇ ਬਾਕੀ ਇਹਦੇ ਵਿੱਚ ਸਮਝ ਆ ਜਾਏਗੀ ਕਿ ਸਾਡੇ ਨਾਲ 47 'ਚ ਕੀ ਹੋਇਆ ਤੇ ਉਸ ਤੋਂ ਬਾਅਦ ਸਾਡੇ ਨਾਲ ਕੀ ਹੋਇਆ, ਉਹਦੇ ਉੱਤੇ ਕਹਾਣੀ। ਸਾਡੇ ਬਾਬੇ ਲੀਕਾਂ ਚੁੰਮੀਆਂ, ਸਾਨੂੰ ਮੱਤ ਕੀ ਆਉਣੀ। ਸਾਡੇ ਬਾਬੇ ਲੀਕਾਂ ਚੁੰਮੀਆਂ, ਸਾਨੂੰ ਮੱਤ ਕੀ ਆਉਣੀ। ਓਏ ਅੰਗ ਲਮਕਣ ਨੰਗੀ ਤਾਰ ਤੇ ਵਿੱਚ ਰੱਤ ਕੀ ਆਉਣੀ। ਅਸੀਂ ਝੂਠੋ ਝੂਠੀ ਖੇਡ ਕੇ ਇੱਕ ਸੱਚ ਬਣਾਇਆ, ਅਸੀਂ ਝੂਠੋ ਝੂਠੀ ਖੇਡ ਕੇ ਇੱਕ ਸੱਚ ਬਣਾਇਆ, ਫਿਰ ਉਸ ਨੂੰ ਧਰਮੀ ਲਹਿਰ ਦਾ ਇੱਕ ਤੜਕਾ ਲਾਇਆ, ਫਿਰ ਉਸ ਨੂੰ ਧਰਮੀ ਲਹਿਰ ਦਾ ਇੱਕ ਤੜਕਾ ਲਾਇਆ। ਅਸੀਂ ਪਾਕ ਪਲੀਤੇ ਪਾਣੀਆਂ ਵਿੱਚ ਰਿੱਝਦੇ ਜਾਈਏ, ਅਸੀਂ ਪਾਕ ਪਲੀਤੇ ਪਾਣੀਆਂ ਵਿੱਚ ਰਿੱਝਦੇ ਜਾਈਏ, ਜਾਂ ਹੱਸੀਏ ਘੂਰੀ ਵੱਟ ਕੇ ਜਾਂ ਖਿੱਚਦੇ ਜਾਈਏ। ਹਾਏ ਉਹ ਕੋਈ ਨੇਜ਼ੇ ਉੱਤੇ ਸੱਚ ਵੀ ਇੱਥੇ ਨਹੀਂ ਪਹੁੰਚਣਾ, ਕੋਈ ਨੇਜ਼ੇ ਉੱਤੇ ਸੱਚ ਵੀ ਇੱਥੇ ਨਹੀਂ ਪਹੁੰਚਣਾ। ਉਹ ਭਾਵੇਂ ਈਸਾ ਮੁੜ ਕੇ ਆ ਜਾਏ ਇੱਥੇ ਨਹੀਂ ਬਚਣਾ। ਬਈਆ ਹਾਏ ਹਾਏ, ਭਾਵੇਂ ਈਸਾ ਮੁੜ ਕੇ ਆ ਜਾਏ ਇੱਥੇ ਨਹੀਂ ਬਚਣਾ। ਅਸੀਂ ਅੱਖਾਂ ਮਲ ਮਲ ਵੇਖੀਏ ਕੀ ਖੇਡਾਂ ਹੋਈਆਂ, ਉਹ ਕਿਤੇ ਸ਼ੇਰਾਂ ਵਰਗੇ ਸੂਰਮੇ ਅੱਜ ਭੇਡਾਂ ਹੋਈਆਂ।
ਉਹ ਕਿਤੇ ਸ਼ੇਰਾਂ ਵਰਗੇ ਸੂਰਮੇ ਅੱਜ ਭੇਡਾਂ ਹੋਈਆਂ ਤੇ ਚੰਗਾ ਹੀ ਸੀ ਪੁੱਤਰਾ ਜੇ ਦੇਸ਼ 'ਚ ਰਹਿੰਦੇ। ਆ ਬਾਬੇ ਨੇ ਚੰਗਾ ਹੀ ਸੀ ਪੁੱਤਰਾ ਜੇ ਦੇਸ਼ 'ਚ ਰਹਿੰਦੇ। ਉਹ ਸਾਨੂੰ ਆਣ ਅੰਗਰੇਜ਼ਾਂ ਰੋਲਿਆ ਸਾਡੇ ਬਾਬੇ ਕਹਿੰਦੇ। ਬਈ ਵਾਹ, ਸਾਨੂੰ ਆਣ ਅੰਗਰੇਜ਼ਾਂ ਰੋਲਿਆ ਸਾਡੇ ਬਾਬੇ ਕਹਿੰਦੇ। ਸਾਨੂੰ ਸੱਜਾ ਹੱਥ ਵਿਖਾ ਕੇ ਮਾਰੀ ਸੂ ਖੱਬੀ। ਓਏ ਅਸੀਂ ਜੰਨਤ ਵੱਲ ਨੂੰ ਨੱਠ ਪਏ ਤੇ ਦੋਜ਼ਖ ਲੱਭੀ। ਹਾਏ ਅਸੀਂ ਜੰਨਤ ਵੱਲ ਨੂੰ ਨੱਠ ਪਏ ਤੇ ਦੋਜ਼ਖ ਲੱਭੀ। ਅਸੀਂ ਜੁੱਤੇ ਵਿੱਚ ਪੰਜਾਲੀਆਂ ਹਲ ਬਣ ਗਏ ਫਾਈਆਂ। ਇਹ ਜੋ ਬਾਅਦ ਚ ਹੋਇਆ, ਅਸੀਂ ਜੁੱਤੇ ਵਿੱਚ ਪੰਜਾਲੀਆਂ ਹਲ ਬਣ ਗਏ ਫਾਈਆਂ। ਅਸੀਂ ਖੇਤਾਂ ਵਿੱਚ ਹੀ ਬੀਜੀਆਂ ਕਈ ਸਾਲ ਛਮਾਈਆਂ। ਜਿਹੜੀ 6 ਮਹੀਨੇ ਬਾਅਦ ਮਜ਼ਾਰੇ ਨੂੰ ਫਸਲ ਮਿਲਦੀ ਇੰਨੇ ਕ ਦਾਣੇ ਕਿਉਂ ਨੇ ਫਿਰ ਖੇਤ 'ਚ ਬੀਜ ਦਿੱਤੇ, ਖਾਣ ਜੋਗੇ ਨਹੀਂ ਸਨ। ਅਸੀਂ ਖੇਤਾਂ ਵਿੱਚ ਹੀ ਬੀਜੀਆਂ ਕਈ ਸਾਲ ਛਮਾਈਆਂ। ਨਹੀਂ ਖਾਣ ਪੀਣ ਨੂੰ ਲੱਭਦਾ ਸਾਡੇ ਘਰ 'ਚ ਸਾਇਆ। ਆਖੇ ਬੋਤਲ ਚੋਂ ਨਹੀਂ ਪੀਵਣਾ ਇਹ ਦਮ ਕਰਵਾਇਆ। ਆਖੇ ਬੋਤਲ ਚੋਂ ਨਹੀਂ ਪੀਵਣਾ ਇਹ ਦਮ ਕਰਵਾਇਆ। ਆਖੇ ਬੋਤਲ ਚੋਂ ਨਹੀਂ ਪੀਵਣਾ ਇਹ ਦਮ ਕਰਵਾਇਆ। ਅਸੀਂ ਛਿਟੀ ਚਰਾਵਣ ਲੈ ਗਏ। ਅਸੀਂ ਛਿਟੀ ਚਰਾਵਣ ਲੈ ਗਏ ਕਿੰਜ ਬੂਆ ਨਿਕਲੇ। ਉਹ ਜਿਉਂ ਬੀਨ ਵਜਾਈਏ ਰੁੱਡ ਤੇ ਤਾਂ ਚੂਹਾ ਨਿਕਲੇ। ਉਹ ਗਏ ਵੱਡੇ ਬਾਹਰ ਵਲਾਇਤ ਚੋਂ ਸ਼ਾਹੂਕਾਰ ਲਿਆਏ। ਇਹ ਆਇਆ ਮੈਂ ਵਰਲਡ ਬੈਂਕ ਮਲਟੀਨੈਸ਼ਨਲਸ। ਗਏ ਵੱਡੇ ਬਾਹਰ ਵਲਾਇਤ ਚੋਂ ਸ਼ਾਹੂਕਾਰ ਲਿਆਏ। ਉਹ ਸਾਡੀ ਖੜੀ ਕਪਾਹ ਨੂੰ ਵੇਚਿਆ ਅਸੀਂ ਮੰਗ ਕੇ ਪਾਏ। ਉਹ ਸਾਡੀ ਖੜੀ ਕਪਾਹ ਨੂੰ ਵੇਚਿਆ ਅਸੀਂ ਮੰਗ ਕੇ ਪਾਏ। ਇਹ ਜਦ ਸ਼ੀਸ਼ੇ ਮੋਰੇ ਆ ਗਏ ਬਣ ਅਫਲਾਤੂਨੀ ਤਦ ਸ਼ਕਲਾਂ ਦਿਸੀਆਂ ਕਾਲੀਆਂ ਹੱਥ ਖੂਨੋ ਖੂਨੀ। ਅਸੀਂ ਖੜੇ ਖਲੋਤੇ ਕੰਬ ਗਏ ਪਰਛਾਵੇਂ ਬਦਲੇ। ਉਹ ਸਾਡੇ ਆਪਣਿਆਂ ਪਟਵਾਰੀਆਂ ਸਾਡੇ ਨਾਵੇਂ ਬਦਲੇ। ਅਸੀਂ ਖੜੇ ਖਲੋਤੇ ਅਸੀਂ ਖੜੇ ਖਲੋਤੇ ਕੰਬ ਗਏ ਪਰਛਾਵੇਂ ਬਦਲੇ। ਉਹ ਸਾਡੇ ਆਪਣਿਆਂ ਪਟਵਾਰੀਆਂ ਸਾਡੇ ਨਾਵੇਂ ਬਦਲੇ। ਉਹ ਸਾਨੂੰ ਸੁਰਤ ਨਾ ਆਈ ਹੋਣ ਦੇ ਕਿੰਜ ਘਾਟੇ ਵਾਧੇ। ਅਸੀਂ ਬਾਂਦਰ ਕਿੱਲਾ ਖੇਡਿਆ ਤੇ ਛਿੱਤਰ ਖਾਦੇ। ਅਸੀਂ ਸੁਰਤ ਨਾ ਆਈ ਹੋਣ ਦੇ ਕਿੰਜ ਘਾਟੇ ਵਾਧੇ। ਅਸੀਂ ਬਾਂਦਰ ਕਿੱਲਾ ਖੇਡਿਆ ਤੇ ਛਿੱਤਰ ਖਾਦੇ। ਆਖਰੀ 3 ਸ਼ੇਰ ਨੇ ਕਿ ਸਾਨੂੰ ਟੋਕਦਾ ਫਾਹਾ ਲੈ ਗਿਆ ਸੀ ਮਿੱਲਾਂ ਵੱਲੇ। ਸਾਨੂੰ ਟੋਕਦਾ ਫਾਹਾ ਲੈ ਗਿਆ ਸੀ ਮਿੱਲਾਂ ਵੱਲੇ। ਉਹ 2 ਮਾਲਕ ਜੁੜ ਕੇ ਬਹਿ ਗਏ ਅਸੀਂ ਲੱਖਾਂ ਕੱਲੇ। 2 ਮਾਲਕ ਜੁੜ ਕੇ ਬਹਿ ਗਏ ਅਸੀਂ ਲੱਖਾਂ ਕੱਲੇ। 2 ਮਾਲਕ ਜੁੜ ਕੇ ਬਹਿ ਗਏ ਅਸੀਂ ਲੱਖਾਂ ਕੱਲੇ। 2 ਮਾਲਕ ਜੁੜ ਕੇ ਬਹਿ ਗਏ ਅਸੀਂ ਮੀਂਹ ਤੋਂ ਕਣਕਾਂ ਸਾਂਭੀਆਂ ਸਾਨੂੰ ਚੌਧਰ ਪੈ ਗਈ। ਔਰ ਸਾਡਾ ਮਿੱਟੀ ਵਿੱਚ ਮੂੰਹ ਤੁੰਨ ਕੇ ਸਾਡੇ ਸਿਰ ਤੇ ਬਹਿ ਗਈ। ਕੀ ਦੱਸਾਂ ਸਾਹ ਦੀ ਮੰਡੀਏ ਕਿੰਜ ਮੰਦਾ ਹੁੰਦਾ। ਔਰ ਮੈਂ ਰੱਬ ਨਾਲ ਦੁੱਖੜੇ ਫੋਲਦਾ ਜੇ ਬੰਦਾ ਹੁੰਦਾ। ਜੀ ਅਫਸਰ ਜੀ ਇੱਕ ਵਾਰੀ ਭਰਪੂਰ ਤਾੜੀਆਂ ਅਫਸਰ ਜੀ ਵਾਸਤੇ ਯਾਰ। ਵਾਹ ਥੈਂਕ ਯੂ। ਉਹ ਬੜੀ ਪੁਰਾਣੀ ਬੜੀ 88 ਦੀ ਨਜ਼ਮ ਹੈ ਜਿਹੜੀ ਤੁਸੀਂ ਯਾਦ ਕਰਾਤੀ ਤਾਜ਼ੀ। ਹੁਣ ਮੈਨੂੰ ਪਤਾ ਸੀ ਇਸ ਨਜ਼ਮ 'ਚ ਥੋੜਾ ਟਾਈਮ ਵੱਧ ਲੱਗ ਜਾਣਾ। ਫਿਰ ਵੀ ਮੈਂ ਇੱਥੇ ਆਪਣੀ ਗੱਲ ਤੇ ਕਿਸੇ ਹੱਦ ਤੱਕ ਮੈਂ ਚਾਹਾਂਗਾ ਕਿ ਜਿਹੜੀਆਂ ਲਾਈਟਾਂ ਸਾਰੀਆਂ ਬੰਦ ਕਰ ਦਿੱਤੀਆਂ ਗਈਆਂ ਇਹ ਨਾ ਕਰਨ। ਰਿਜ਼ਵਾਨ ਮੈਂ ਤੁਹਾਨੂੰ ਸਪੈਸ਼ਲੀ ਕਹਿ ਰਿਹਾ ਕਿ ਇਹ ਲਾਈਟਾਂ ਜਿਹੜੀਆਂ ਨੇ ਉਹ ਪੰਡਾਲ ਦੇ ਵਿੱਚ ਰੋਸ਼ਨੀ ਸਾਨੂੰ ਜ਼ਰੂਰੀ ਚਾਹੀਦੀ। ਇਸ ਲਈ ਉਹ ਲਾਈਟਾਂ ਜਿਹੜੀਆਂ ਨੇ ਉਹ ਥੋੜੀਆਂ ਜਿਹੀਆਂ ਚਲਾ ਦਿੱਤੀਆਂ ਜਾਣ। ਤੇ ਹੁਣ ਸਾਡਾ ਇੱਕ ਫਕੀਰ ਦਰਵੇਸ਼ ਮਸਤ ਅਲਸਤ ਸ਼ਾਇਰ ਬਾਬੇ ਵਾਰਿਸ ਸ਼ਾਹ ਦੀ ਨਗਰੀ ਦਾ ਉਹ ਕਹਿ ਲੋ ਕਿ ਇੱਕ ਤਰ੍ਹਾਂ ਬਾਬੇ ਦੀ ਤੰਦ ਲੈ ਕੇ ਲੜੀ ਲੈ ਕੇ ਬਾਬੇ ਦੀ ਗੱਲ ਲੈ ਕੇ ਸੁਰਾਂ ਨੂੰ ਲੈ ਕੇ ਸੱਦਾਂ ਨੂੰ ਲੈ ਕੇ ਤੇ ਮਸਤੀ ਨੂੰ ਲੈ ਕੇ ਟੁਰਿਆ ਹੋਇਆ ਸ਼ਾਇਰ ਫਕੀਰ ਸ਼ਾਇਰ ਦਰਵੇਸ਼ ਸ਼ਾਇਰ ਜਨਾਬ ਵੀਰ ਸਿਪਾਹੀ ਜੀ ਹੋਰਾਂ ਨੂੰ ਮੈਂ ਕਹਾਂਗਾ ਕਿ ਬਾਬੇ ਜੰਡਿਆਲਾ ਸ਼ੇਰ ਖਾਨ ਵਾਰਿਸ ਸ਼ਾਹ ਦੀ ਨਗਰੀ ਦੇ ਸਾਡੇ ਵੱਡਕੇ ਸ਼ਾਇਰ ਜਨਾਬ ਵੀਰ ਸਿਪਾਹੀ ਆਣ ਆਪਣਾ ਸੁਖਨ ਸਾਂਝਾ ਕਰਨ। ਮੇਰਾ ਖਿਆਲ ਹੈ ਇਹਨਾਂ ਦੀ ਤਬੀਅਤ ਦੀ ਥੋੜੀ ਨਾਸਾਜ਼ੀ ਹੈ ਤੇ ਉਹ ਬੈਠ ਕੇ ਹੀ ਆਪਣਾ ਕਲਾਮ ਸੁਣਾਉਣਗੇ ਤੇ ਤੁਸੀਂ ਇਧਰੋਂ ਜ਼ਿਹਨੀ ਤੌਰ ਤੇ ਬਹਿ ਕੇ ਸੁਣਨਾ।
ਸਟੈਂਡ ਦੇ ਦਿਓ ਸਟੈਂਡ ਛੋਟਾ ਸਟੈਂਡ ਦੇ ਦਿਓ ਯਾਰ ਛੋਟਾ ਸਟੈਂਡ ਚਲ ਠੀਕ ਹੈ ਜੀ ਠੀਕ ਸਾਹਿਬ ਸਦਰ ਦੀ ਇਜਾਜ਼ਤ ਨਾਲ ਤੇ ਤੁਹਾਡੇ ਸਾਰਿਆਂ ਦੀ ਇਜਾਜ਼ਤ ਨਾਲ ਪੰਜਾਬੀ ਦੀ ਇਸ ਜਿਹੜੀ ਯੂਥ ਕਾਨਫਰੰਸ ਹੋਈ ਹੈ ਇਹਦੀ ਤੁਹਾਨੂੰ ਮੁਬਾਰਕ ਸਾਰਿਆਂ ਨੂੰ। ਕੁਝ ਸ਼ੇਰ ਪੇਸ਼ ਕਰਨਾ अर्ज कीता है कि अर्ज कीता है अर्ज कीता पींदे पैने हानी पीला अर्ज कीता पींदे पैने हानी पीला पाके कोटकू पानी पीला पाके कोटकू पानी पीला ओ केड़ा संग च अड़ जाना सू ओ केड़ा संग च अड़ जाना सू 100 वारी ये छाणी केड़ा संग च अड़ जाना सू 100 वारी छाणी पीले पीले भावें विच प्याले पीले भावें विच प्याले ते भावें अखियां थानी पीले पीले अच्छा भावें विच प्याले भावें बाबा अखियां थानी पीले वाह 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 अर्ज कीता के दिने चढ़ा लै राती पी लै दिने चढ़ा लै राती पी लै और कट के अपनी साथी पी लै दिने चढ़ा लै राती पी लै कट के अपनी जाती पी लै और पी के तेथों गल नहीं होनी पी के तेथों गल नहीं होनी इंज कर गली बाती पी लै इंज कर गली बाती पी लै वधिया पी लै सूची पी लै बोलना उच्ची उच्ची पी लै बोलना उच्ची बोलना उच्ची उच्ची पी ले ओ मैं एडी भी सस्ती नहीं के हर कोई लुंडी बुची पी ले ओ मैं एडी भी सस्ती नहीं के हर कोई लुंडी बुची पी ले लुंडी बुची पी ले अद्धी पी ले सारी पी ले अद्धी पी ले सारी पी ले अपनी जिम्मेदारी पी ले अपनी जिम्मेदारी पी ले ओ मैनू ते सरकार पे आउंदे ओ मैनू ते सरकार पे आउंदे तू भी जा सरकारी पी ले मैनू ते सरकार पे आउंदे तू भी जा सरकारी पी ले मैं खाने दा बुआ बंद मैं खाने दा बुआ बंद खोल के बिजली बारी पी ले खोल के बिजली
बारी पी ले नशई नहीं और नशई नहीं नशई ने नशई में नशइयां दा नशइयां नशई ने नशई में नशइयां दा नशइयां छम छम नाचू छैयां छैयां दा नशइयां छम छम नाचू छैयां छैयां दा नशइयां नग चुकी होनी जेड़ी जहर दा नशइयां नग चुकी होनी जेड़ी जहर दा नशइयां होश चुकी आवां अठ पैर दा नशइयां गल वड्डी होवे छोटी पैर दा नशइयां गल वड्डी होवे छोटी पैर नशइया पेंडू हम भावे हर शहर दा नशइया पेंडू हम भावे हर शहर दा नशइया पीर विचों आलमी अवार्ड कई मिले ने पीर विचों आलमी अवार्ड कई मिले ने पीर वालों अजे भी नहीं बस की दिले पीर वालों अजे भी नहीं बस की गिले चरस ना शराब ना शबाब दा नशइया चरस ना शराब ना शबाब दा नशइया सारे फुल सोने मैं गुलाब दा नशइया आशिका पंजाबी दा पंजाब दा नशइया आशिका पंजाबी दा पंजाब दा नशइया चरस ना शराब ना शबाब दा नशइया कलम नल प्यार है किताब दा नशइया सारे फुल सोने मैं गुलाब दा नशइया सारे फुल सोने मैं गुलाब दा नशइया आशिका पंजाबी दा पंजाब दा नशइया नशा मैनू मंजिलां दा रावां दा नशइया नशा मैनू मंजिलां दा रावां दा नशइया समुंदरां नू पीता सहरावां दा नशइया समुंदरां नू पीता सहरावां दा नशइया फिर भी कोई नशे विच टूट जई रहिंदी है फिर भी कोई नशे विच टूट जई रहिंदी है रूह उत्ते लगदी कोई चोट जई रहिंदी है रूह उत्ते लगदी कोई चोट जई रहिंदी है नशइया नशइया मैं सारा जग कहंदा है नशइया नशइया मैं सारा जग कहंदा है नैन ओदे वेख लैंदा नशा जदों लैंदा है नैन ओदे वेख लैंदा नशा जदों लैंदा है और नशई नहीं और नशई नहीं हेलो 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 और चलाई भा हेलो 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 चल गया चल गया चल गया आउण दे जी नशई ने नशइयो मैं नशइयां दी पछाण बस रौला बड़ा पै गया तलाशी ने शुरू हो जाएगी हाँ क्योंकि तवील नज़म मैं एक अद्धा पेज सुना के ते फिर कदी सही अगली कांफ्रेंस ते सही कांफ्रेंस हुण तुर जू पईयां ने एडी ठंड च नशई ने नशइयो मैं नशइयां दी पछाणा नशे विच बोल रहा इश्क दी जुबान मस्तियां बयान होइयां मस्तिया बयान पता नहीं दुनिया दा अपने ध्यान पता नहीं पुलसां दा अपने ध्यान पता नहीं पुलिसां दा अपने ध्यान दुनिया ते 4 दिन आया मेहमान जान के मैं दुनिया तो रहा अनजान बाहर लगा मेला जे अंदरों वीरान बाहर लगा मेला जे अंदरों वीरान देख चल जग वाले रहिंदा परेशान घाटे वादे हो जांदे बंदड़ा नदान घाटे वादे हो जांदे बंदड़ा नदान कदों कोई फरिश्ता माया कर इंसान कदों कोई फरिश्ता माया कर इंसान शायरा अदीबा विच तुरई प्रधान शेर दे अनोखे शाहकारां दी दुकान यार दे सुहिपना शंगारां दा नशइया यार दे सुहिपना शंगारां दा नशइया छाइयां ने बहार छाइयां ने खजाना में बहारां दा नशइया नशई ने नशइयो मैं नशइयां दा भी प्यो वां और नशई नहीं है सी लेकिन की करिए
ਬਾਬੇ ਨੇ ਪੜਨਾ ਹੈ ਹੁਣ, ਮੈਂ ਕਹਿੰਦਾ ਇਹ ਨਾ ਆਵੇ। और नशे नहीं नशइयों में नशे की मशीन नशे नहीं नशइयों में नशे की मशीन मैं केड़ा नवा कोई जाम लगा पीना मैं केड़ा नवा कोई जाम लगा पीना दुख दर्द रोग पीड़ा पीन दा शौकीन मजा के अजे ताई बजा रहे अबीन मजा के अजे ताई बजा रहे अबीन मजा के अजे ताई बजा रहे अबीन गल इको नुकते दी नुकता महीना गल इको नुकते दी नुकता महीना चरसना शराब पींदा विस्की ग्रीन चरसना शराब पींदा विस्की ग्रीन मिसरियां दा नशा मैनू शेरां दी कोकीन मिसरियां दा नशा मैनू शेरां दी कोकीन नशा खरे ख्याल दा है सोचदा हसीन मौजात वेख वेख कहंदा आफरीन सोने जो जो आखदे ने आखदा आमीन सोने जो जो आखदे ने आखदा आमीन इश्क दे नशइयां विचों अफजल तरीन इश्क दे नशइयां विचों अफजल तरीन आउंदे गम गुसार जदों सारा जग छड्डिया मैं नशा ना ही छड्डिया नशे विच मर जैसा खौफ दिलों कड्डिया कुछ भी नहीं होया 100 सप ठूआ वड्डिया नगर नगर पीण विच झंडा वीर गड्डिया प्यार ना ही लभदा मैं प्यार दा नशईया जित जित हार जाना हार दा नशईया गल कोई नहीं सुनदा मैं गल दा नशईया इश्क मैनू झल्ला कीता झल दा नशई नशई मेरे संगती मैं जात दा नशई नशई मेरे संगती मैं जात दा नशईया ओ दिन चाड़ देंगा मैं रात दा फन दे फुले फन दे फुले वेआं च जहर दे फुले वेआं च नांग सानू सोच के लड़े फन दे फुले वेआं च जहर दे फुले वेआं च नांग सानू सोच के लड़े सप लड़े सप नू जे आपे जरा सोच लो इस भला केस नू चढ़े भी हत्थां विच हत्थ पाए समेंदे आ जालमां दे असीं कदे पैर नहीं फड़े हत्थां विच हत्थ पाए समेंदे आ जालमां असीं कदे पैर नहीं फड़े ओ साडे उत्ते वेलिया ओए रूप कादा पावना है तेरे जेहे वेखे ने बड़े आखिरी शेर के जीवने दी खैर होवे जीवना बचावना है मौत बैठी मार के थड़े धुआं पिया उठदा है भावें मेरे घर विचों ओदी तस्वीर ना सड़े ताड़ियां ने बहुत ज्यादा बहुत वधिया रंग लाया वीर सिपाही होरा साडी मजबूरी है नहीं तो असीं जिद्दां तुसीं ध्यान नाल प्यार नाल सुन रहे हो टाइम दे ओए यार तुसी समझदे नहीं गल नूं तुहाडा आखिरी जिंदगी दा मुशायरा है ना करना प्लीज यार ओ नहीं यार बैठो ओ मैं सदके जावा साढ़े 3 बड़े उच्चे सुच्चे बड़े नामी चंग तो आए ननकाना साहब तो आए और बाबा नजमी जी साढ़े साबे सदारत ए अगर रह जान तो कैसा लगेगा ते फिर चंगे बन जाओ गल समझा करो बाहर की सूरत हाल की वजह नाल असीं कह रहे हैं कि साडा ये खूबसूरती के नाले मुशायरा निभ जाए इस करके प्लीज असां तो मेरे लिए मेरे बहुत दरीना मित्र ने मेरे लिए मानयोग ने पर सूरत हाल को समझना प्लीज और असी अगे भी उन्होंने जो टाइम तयशुदा है उस तो दुगना तिगना टाइम असां दिता है इसलिए ना करो प्लीज
ਹੁਣ ਮੈਂ ਰਾਵੀ ਚਨਾ ਜਿਹੜੀ ਰਚਨਾ ਹੈ ਸਾਡੀ ਉੱਥੇ ਦੇ ਰਚਨਹਾਰ ਸਾਡੀ ਅੱਜ ਦੀ ਇਸ ਮਹਿਫਿਲ ਯਾਰ ਹੈਲੋ ਨਾ ਕਰ ਜਾਂ ਉੱਤੇ ਆ ਜਾ ਆ ਕੇ ਕਰ ਇੱਥੇ ਕੈਸੇ ਲੋਕ ਹੋ ਤੁਸੀਂ ਇੰਜ ਲੱਗਦਾ ਜਿਵੇਂ ਪਹਿਲੀ ਵਾਰੀ ਆਏ ਹੋ ਦੁਨੀਆ ਤੇ ਚੁੱਪ ਕਰੋ ਪਲੀਜ਼ ਯਾਰ ਇੱਥੇ ਸਾਰੇ ਆ ਜਿੰਨੇ ਜੰਗਲੇ ਤੋਂ ਅੱਗੇ ਨੇ ਨਾ ਇਹ ਪਿੱਛੇ ਜੰਗਲ 'ਚ ਚਲੇ ਜਾਣ ਪਲੀਜ਼ ਚਲੋ ਪਲੀਜ਼ ਚਲੇ ਜਾਓ ਪਲੀਜ਼ ਮਿਹਰਬਾਨੀ ਇਹਨੂੰ ਜ਼ਾਤੀ ਮਸਲਾ ਨਾ ਬਣਾਓ ਗੱਲ ਨੂੰ ਸਮਝ ਲਓ ਪਲੀਜ਼ ਫਿਰ ਵੀ ਯਾਰ ਮੰਨ ਲਓ ਖਾਂ ਐਡੀ ਕਿਹੜੀ ਗੱਲ ਹੈ ਮੈਂ ਸਾਡੇ ਅਗਲੇ ਇਸ ਮੁਸ਼ਾਇਰੇ ਦੇ ਉਚੇਚੇ ਪ੍ਰਾਹੁਣੇ ਜਿਹੜੇ ਝੰਗ ਤੋਂ ਤਸ਼ਰੀਫ ਲਿਆਏ ਨੇ ਪਤਾ ਲੱਗ ਗਿਆ ਸਭ ਨੂੰ ਔਰ ਉਹ ਇਸ ਵੇਲੇ ਜਿਸ ਤਰ੍ਹਾਂ ਇੱਕ ਦੋੜੇ ਦੀ ਰੀਤ ਹੈ ਸਾਡੇ ਕਲਾਸਿਕ 'ਚ ਦੋੜੇ ਸਾਡੇ ਪਿੜਾਂ 'ਚ ਸਾਡੇ ਸ਼ਾਇਰਾਂ ਨੇ ਗਾਏ तो इस वेले साडे सुरखेल शायर ने ये रावी चना ने और समझो कि इस रीत नूं पूरी दुनिया तक इन्होंने पहुंचाता हर गायक इन्हों के कलाम नूं गाना चाहता है और बड़े रचे बड़े गुड़े बड़े उच्चे और सुच्चे शायर महर अल्ताफ परवाना जी तुम्हारे सामने तशरीफ लियाउणगे बिस्मिल्लाह बिस्मिल्लाहिर्रहमानिर्रहीम बिस्मिल्लाहिर्रहमानिर्रहीम मेरे भाई वीर सिपाही कोई पीवन पिलावन की गल कर रहे हैं मैं उथों अपनी गल शुरू करे सा कि असा अपनी कट के नहीं पीती असा अपनी कट के नहीं पीती सारी उम्र उधार दी चस लईए मेहरबानी रा साहब असा अपनी कट के नहीं पीती सारी उम्र उधार दी चस लईए ढिड बन के रोजा नहीं रखिया असा बस अफ्तार दी चस लईए ढिड बन के रोजा नहीं रखिया असा बस अफ्तार दी चस लईए वदा हर कोई सिर दी खैर मंगे इत्थे कहें दस्तार दी चस लईए वदा हर कोई सिर दी खैर मंगे इत्थे कहें दस्तार दी चस लईए अल्ताफ खिजान दे डर खा गए असां कदन बहार दी चस लईए अल्ताफ खिजान दे डर खा गए असां कदन बहार दी चस लईए साडी निभ गई उजड़ियां बेलियां विच असां वसदियां बारां नहीं डिठियां साडी निभ गई उजड़ियां बेलियां विच असां वसदियां बारां नहीं डिठियां डिठे नीर अल्ताफ अखियां विच कजले दियां धारां नहीं डिठियां डिठे नीर अल्ताफ अखियां विच कजले दियां धारां नहीं डिठियां धरती दे हां ते गिद्ध वेखन कूंजां दियां डारां नहीं डिठियां
ਧਰਤੀ ਦੇ ਹਾਂ ਤੇ ਗਿੱਧ ਵੇਖਣ ਕੂੰਜਾਂ ਦੀਆਂ ਡਾਰਾਂ ਨਹੀਂ ਡਿੱਠੀਆਂ ਪਤਝੜ ਦੇ ਮੌਸਮ ਖੋਰੀ ਪਏ ਮੇਰੇ ਦੇਸ਼ ਬਹਾਰਾਂ ਨਹੀਂ ਡਿੱਠੀਆਂ। ਮਿਹਰਬਾਨੀ। एक और शेर जी के जी अल्ताफ किसे मिसमा छोड़ी या इंज आखा किसे बल्दी पई मिसमा छोड़ी किसे बाल के अपनी अग सेकी किसे सेकी नाल भिरावां दे किसे बह के आप अलग सेकी किसे हां दे सेक ते झट दिक्या किसे साड़ के अपनी पग सेकी कोई अपने जोगी बाल न सगया किसे इंज बाली सारे जग सेकी कोई अपने जोगी बाल न सगया किसे इन बाली सारे जग से की। आखिरी दौड़ा जी हतवी आखिरी दौड़ा लौरियों साडी मैं सुना ना जी साडी कदर अल्ताफ जहान तू पुछ तेरे शहर दे विच गुमनाम आए असी मुल्क दे खास पराने हैं तेरी वास्ते बेशक आम आए दिल बागी दी मजबूरी होई आ वेंदे करन सलाम आए नहीं तो यार अना दे मामले विच असी आप बड़े बदनाम आए। भाई और हुक्म है आखिरी दौड़ा बस भाई उधार नहीं बुजुर्ग बैठे ना भाई और हुक्म है मैं बाबा गुलाम हुसैन नजमी राय मोहम्मद खान नासिर बाबा नजमी मैं उन्होंने दी नुमाइंदगी करदे होया साडी बाबा जी सॉरी साडी ढल गई उम्र तशीम बनया है साडी ढल गई उम्र तशीम बनया है मेरी जू दया नविया साइया मेरी दीगर नाल दुपार तेरे वदे कर दिन बेतके आइया मेरी दीगर नाल दुपार तेरे वदे कर दिन बेतके आइया तू कदर अल्ताफ दा की जाने तेरे होइया मगर खुदाइया मैनू जींदिया गेण च रखिया कर पिछे यार करी दिल आइया मैनू जींदिया गेण च रखिया कर पिछे यार करी दिल आइया। आखिरी दो असा कल तू ओढ़ दिल दिया मनिया गए सांगे बन जज्बात नवे नौ दे नियत दे सुथरे रहे पिछे लभदे गए गल बात उतू अपनी कदर घटा छोड़ी असा नित नित दी मुलाकात अल्ताफ बाजारी बंदियां नू कुछ रखना औकात। बहुत अच्छे बहुत ज्यादा ताड़ियां मार अल्ताफ परवाना जी होरा वास्ते। ते हुण मैं साडे इस जू दे ननकाने दे रावी दी मन दे साडे मान वाले पूरे तरान वाले बख्तां वाले मुहब्बतां वाले शायर सुरतां सारा ते वड्डे विचारां वाले शायर साडे पंजाब दे इस वेले दे सुरखेल शायर माल अपना राय मोहम्मद खान नासिर जी उन्होंने मैं कहांगा कि वो आन साडे उचेचे पुराने ने मार मोहम्मद खान नासिर।
ਬਾਬਾ ਜੀ ਇਜਾਜ਼ਤ। अस्सलाम वालेकुम जी। ਉਹ ਇੱਕ ਅਖਾਣ ਹੈ ਸਾਡਾ ਪੰਜਾਬੀ ਦਾ ਕਿ ਸਾਊ ਨੂੰ ਸੈਨਤ ਤੇ ਗਧੇ ਨੂੰ ਸੋਟ। ਆ ਜਿਹੜੀਆਂ ਬੱਤੀਆਂ ਇਹਨਾਂ ਬੁਝਾਈਆਂ ਨੇ ਇਹ ਸਾਊ ਨੂੰ ਸੈਨਤ ਹੈ। ਤੇ ਮੁਬਾਰਕ ਮੇਰੇ ਵੱਲੋਂ ਅਹਿਮਦ ਰਜ਼ਾ ਵੱਟੂ, ਨਾਸਰ ਢਿੱਲੋਂ ਤੇ ਸਾਰੀ ਟੀਮ ਨੂੰ ਐਡਾ ਸੋਹਣਾ ਤੇ ਖਾਸ ਕਰ ਮੇਰੀ ਜ਼ਬਾਨ ਪੰਜਾਬੀ ਵਾਸਤੇ ਉਹਨਾਂ ਜਿਹੜਾ ਕੀਤਾ ਹੈ। ਤੇ ਸਿਰਫ 2-4 ਮਿੰਟ ਮੈਂ ਲੈਣੇ ਨੇ ਤੁਹਾਡੇ ਕਿ ਦੇ ਮੱਕਿयों की हिक दे चढ़िया, दे मक्कियों की हिक दे चढ़िया, हनेरियां नु लाड भुल गए। दे मक्कियों की हिक दे चढ़िया, हनेरियां नु लाड भुल गए। कईयां वेख्या ते वेखदे ही रह गए, बतेरियां नु लाड भुल गए। दो बोलियां सिर्फ के नीओ पो ते मांगदा है चिटका, नीओ पो ते मांगदा है चिटका, ते बाकी समा सीत वर्गा। ते सीत लोड़ां वाली पाला नहीं बनदी, सीत लोड़ां वाली पाला नहीं बनदी, जे बेली होवे छत वर्गा। मेहरबानी जी, मेहरबानी जी, मेहरबानी जी। ते सीत लोड़ा वाली पाला नहीं बनदी, जे बेली होवे छत वर्गा। ते मेरा दिल हा कि इस कॉन्फ्रेंस नवी गजल होवे ते अल्लाह पाक पंजतन पाक दे सदके दिती, उहदे चों कुछ चंद शेर तुहानूं सुणाउणा। अच्छा, मिठा मिठा रो नालों माया जे ना हुंदा। आ जेड़े तुसीं सारे इन्नी सीत च बैठे हो, पंजाबी दी पारू ना ते पंजाबी माया है अपना। मिठा रो नालों माया जे ना हुंदा, वेलणे च मोए लगदे। ਜਾਂਦਾ ना ते चंगा रंदा। ज़हीर पुत्रा जांदा ना ते चंगा रंदा, मेरा हुंदा मेरा रंदा। जांदा ना ते चंगा रंदा, मेरा हुंदा मेरा रंदा। ते छल दे रोड दी मौत कद्दी, छल दे रोड दी मौत कद्दी, मरदा ना जे रुड़दा रंदा। मेहरबानी जी। मरदा ना जे रुड़दा रंदा, ते खुथी बैठा है होंद समुंदर। खुथी बैठा है होंद समुंदर, चंगा ना मैं दरिया रंधा। खुथी बैठा है मौत ए होंद समुंदर, चंगा ना मैं दरिया रंधा। ते हो जाना हा मिट्टी सोना। अल्ताफ, हो जाना हा मिट्टी सोना, झट कोर जे वेंदा रंधा। हो जाना हा मिट्टी सोना, झट कोर जे वेंदा रंधा। ते याद आवन दी शेर वेख्या जे
ਯਾਦ ਆਵਣ ਦੀ ਆਦਤ ਉਹਨੂੰ ਜ਼ਫਰ ਯਾਦ ਆਵਣ ਦੀ ਆਦਤ ਉਹਨੂੰ ਮੇਰਾ ਵੀ ਇਹ ਸਰਿਆ ਰਾਂਦਾ ਯਾਦ ਆਵਣ ਦੀ ਆਦਤ ਉਹਨੂੰ ਮੇਰਾ ਵੀ ਇਹ ਸਰਿਆ ਰਾਂਦਾ। ਤੇ ਸ਼ੇਰ ਜ਼ਰਾ ਵੇਖਿਆ ਜੇ ਬਿਲ ਖਸੂਸ ਸਾਰੇ ਦੋਸਤਾਂ ਵਾਸਤੇ ਕਿ ਕੋਈ ਤਮਾਸ਼ਾ ਬਣਿਆ ਹੋਇਆ, ਕੋਈ ਤਮਾਸ਼ਾ ਬਣਿਆ ਹੋਇਆ, ਕੋਈ ਤਮਾਸ਼ਾ ਕਰਦਾ ਰਹਿੰਦਾ, ਬਣਿਆ ਹੋਇਆ ਕੋਈ ਤਮਾਸ਼ਾ ਕਰਦਾ ਰਹਿੰਦਾ। ਤੇ ਤਰਨ ਤੇ ਡੁੱਬਣ ਕਿਸਮਤ ਦਾ ਏ, ਤਰਨ ਤੇ ਡੁੱਬਣ ਕਿਸਮਤ ਦਾ ਏ, ਵਸਣ ਤਾਂ ਵਸਦਾ ਰਹਿੰਦਾ। ਤਰਨ ਤੇ ਡੁੱਬਣ ਕਿਸਮਤ ਦਾ ਏ, ਵਸਣ ਤਾਂ ਵਸਦਾ ਰਹਿੰਦਾ। ਟੋਕ ਕਿਸੇ ਦੀ ਪੈਰ ਕਿਸੇ ਦੇ। ਹੁਣ ਵੇਖਣਾ ਵੇਲੇ ਨੂੰ ਇੰਜ ਕਰਕੇ ਕਿਸੇ ਵੇਖਿਆ ਅੱਗੇ, ਤੋਰ ਕਿਸੇ ਦੀ ਪੈਰ ਕਿਸੇ ਦੇ, ਵੇਲਾ ਏ ਉਂਝ ਟੁਰਿਆ ਰਹਿੰਦਾ। ਤੋਰ ਕਿਸੇ ਦੀ ਪੈਰ ਕਿਸੇ ਦੇ, ਵੇਲਾ ਏ ਉਂਝ ਟੁਰਿਆ ਰਹਿੰਦਾ। ਤੇ ਕੀ ਹਾਇਆ ਜੇ ਮੇਰਾ ਵੇੜਾ, ਕੀ ਹਾਇਆ ਅਕਰਮ, ਕੀ ਹਾਇਆ ਬਾਬਾ ਜੀ, ਕੀ ਹਾਇਆ ਜੇ ਮੇਰਾ ਵੇੜਾ, ਜਿੰਜ ਦਾ ਹਾਇਆ ਉਂਝ ਦਾ ਰਹਿੰਦਾ। ਕੀ ਹਾਇਆ ਜੇ ਮੇਰਾ ਵੇੜਾ, ਜਿੰਜ ਦਾ ਹਾਇਆ ਉਂਝ ਦਾ ਰਹਿੰਦਾ। ਵੇਲਿਆ ਇੰਨਾ ਤਾਂ ਕਰ ਛੱਡ ਦੋ, ਵੇਲਿਆ ਇੰਨਾ ਤਾਂ ਕਰ ਛੱਡ ਦੋ, ਮੈਂ ਉਹਦੇ ਤੇ ਮਰਦਾ ਰਹਿੰਦਾ। ਤੇ ਇੱਕ ਸ਼ੇਰ ਹੋਰ ਵੇਖ ਲਓ ਕਿ ਵੇਖਣ ਨੂੰ ਪਰਤਾਉਂਦਾ ਦਿਸਣ, ਵੇਖਣ ਨੂੰ ਪਰਤਾਉਂਦਾ ਦਿਸਣ, ਸ਼ੀਸ਼ਾ ਜੂਹਾ ਸ਼ੀਸ਼ਾ ਰਹਿੰਦਾ। ਵੇਖਣ ਨੂੰ ਪਰਤਾਉਂਦਾ ਦਿਸਣ, ਸ਼ੀਸ਼ਾ ਜੂਹਾ ਸ਼ੀਸ਼ਾ ਰਹਿੰਦਾ। ਤੇ ਇਹਦੇ ਵਿੱਚ ਮਸਕੀਨ ਦਾ ਹਿੱਸਾ, ਇਹਦੇ ਵਿੱਚ ਮਸਕੀਨ ਦਾ ਹਿੱਸਾ, ਇਹ ਥੋੜਾ ਵੀ ਬਹੁਤਾ ਰਹਿੰਦਾ। ਤੇ ਮਕਤਾ ਵੇਖ ਲਵਿਆ ਕਿ ਭਾਗਾਂ ਭਰਿਆ ਬੂਆ ਨਾਸਰ, ਭਾਗਾਂ ਭਰਿਆ ਬੂਆ ਨਾਸਰ, ਜਿੰਨੂੰ ਕੋਈ ਖੜਕਾਉਂਦਾ ਰਹਿੰਦਾ। ਬਹੁਤ ਆਲਾ, ਬਹੁਤ ਆਲਾ। ਸਾਡੇ ਅੱਜ ਦੇ ਮੁਸ਼ਾਇਰੇ ਦੇ ਪ੍ਰਧਾਨ, ਬੈਠੋ ਸਾਰੇ, ਬੈਠੋ ਬੈਠੋ ਬਹਿ ਜਾਓ, ਬਹਿ ਜਾਓ। ਆਵਾਜ਼ ਹੀ ਵਾਹ। ਸਾਡਾ ਮਾਣ ਤੇ ਜਿਨ੍ਹਾਂ ਨੂੰ ਅੱਛਾ ਆ ਜਿਹੜੇ ਬੰਦੇ ਨੇ ਕੜਾਕੇ ਲਾਏ ਹੋਏ ਨਾ, ਉਹ ਭਾਈਜਾਨ 10 ਮਿੰਟ ਬਾਅਦ ਇਹ ਕਰ ਲੈਣਾ, ਰੋਕ ਦਿਓ ਯਾਰ। ਇੰਤਹਾ ਕੋਈ ਆਪਣੇ ਬੰਦੇ ਨਾ, ਇਹਨੇ ਅਜੀਬ ਹੀ ਕੜਾਕੇ ਕੱਢੇ ਹੋਏ ਨੇ ਆਪਣੇ, ਪਤਾ ਨਹੀਂ ਉਹਨੂੰ ਕਹ ਨਾ ਕਰ ਰਿਹਾ ਏਡਾ, ਕਿਹੜੀ ਤੇਰੀ। ਅੱਛਾ ਹੁਣ ਸਾਡੇ ਲੋਕਾਂ ਦੇ ਹੱਕ ਦੇ, ਉਹਨਾਂ ਦੇ ਪੱਖ ਦੀ, ਉਹਨਾਂ ਦੇ ਭਲੇ ਦੀ, ਉਹਨਾਂ ਦੀ ਖੁਸ਼ੀ, ਆਜ਼ਾਦੀ ਔਰ ਤਰੱਕੀ ਦੀ ਗੱਲ ਕਰਨ ਵਾਲੇ, ਲੋਕ ਅੰਗ 'ਚ ਲੋਕ ਰੰਗ 'ਚ ਕਰਨ ਵਾਲੇ ਜਗ ਧੁੰਮੇ ਸਾਡੇ ਅਜੋਕੇ ਬਾਬੇ ਸ਼ਾਇਰ, ਸਾਡੀ ਅੱਜ ਦੀ ਮਹਿਫਲ ਦੇ ਪ੍ਰਧਾਨ, ਸਾਡਾ ਮਾਣ ਤੁਹਾਡੇ ਸਾਰਿਆਂ ਦੀਆਂ ਤਾੜੀਆਂ 'ਚ ਤਸ਼ਰੀਫ ਲਿਆਉਂਦੇ ਨੇ ਸਾਡੇ ਆਪਣੇ, ਸਾਡੇ ਸਭ ਦੇ ਬਾਬਾ ਜੀ, ਬਾਬਾ ਨਜ਼ਮੀ। ਬੜੀ ਬੜੀ ਮੁਹੱਬਤ ਸਭ ਨੂੰ। ਸਾਡਾ ਹੱਕ ਨਹੀਂ ਦਿੰਦੇ ਜਿਹੜੇ, ਸਾਡਾ ਹੱਕ ਨਹੀਂ ਦਿੰਦੇ ਜਿਹੜੇ, ਐਸੀ ਤੈਸੀ ਉਹਨਾਂ ਦੀ। ਸਾਡਾ ਹੱਕ ਨਹੀਂ ਦਿੰਦੇ ਜਿਹੜੇ, ਐਸੀ ਤੈਸੀ ਉਹਨਾਂ ਦੀ। ਹੁਣ ਨਹੀਂ ਦਿੰਦੇ ਖੁੱਲੇ ਵੇੜੇ, ਐਸੀ ਤੈਸੀ ਉਹਨਾਂ। ਨਾ ਤੇ ਮੇਰਾ ਵੀ ਇਹ ਰਾਂਝਾ,
पर मैं वंजली वाला नहीं, नाते मेरा भी ये रांझा पर मैं वंजली वाला नहीं। और चुकन ते सही बाबा खेड़े ऐसी तेजी होना नहीं। साडा हक भी खांदा जावे कौन है तू, और साडा हक भी खांदा जावे कौन है तू, भुखा उत्ते भुखू गावे कौन है तू, ते तेरे तन ते वर्दी साडे मुड़के दी, तेरे तन ते वर्दी साडे मुड़के दी, सानू पिया बंदूक विखावे कौन है तू, तेरे तन ते वर्दी साडे मुड़के दी, सानू पिया बंदूक विखावे कौन है, ते बंद करा के बजदे साडे ढोलां नू, बंद करा के बजदे साडे ढोलां नू, धरती बूटा नाल वजावे कौन है तू। ताजा गज पखदे सूरज से सुनो, पखदे सूरज बिच खलो के दसांगा, नवी गजल दे दो शेर, पखदे सूरज बिच खलो के दसांगा, दुनिया नू मैं अंबर हो के दसांगा, पखदे सूरज बिच खलो के दसांगा, दुनिया नू मैं अंबर हो के दसांगा, ते जिन्ने भी ने मन के इत्थे धर्मा दे, जिन्ने भी ने मन के इत्थे धर्मा दे इक्को तस्वीर विच परो के दसांगा, जिन्ने भी ने मन के इत्थे धर्मा दे इक्को तस्वीर विच परो के दसांगा, इक्को तस्वीर। ते एक गजल दे संसद सुनो ताजा के जीप सड़े, दर्शन मेरे याद नहीं रहता हूं, जीप सड़े बुल टुके जावन, जीप सड़े बुल टुके जावन तरला पान तो पहला, जीप सड़े बुल टुके जावन तरला पान तो पहला, चुक लवे आसमाना वाला हाथ फैलान तो पहला, जी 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 जीप सड़े बुल टुके जावन तरला पान तो पहला, चुक लवे आसमाना वाला हाथ फैलान तो पहला। तो शेर सुनो कि बेशक तेरे इक्को कुन ने कोई कमी नहीं छड़ी, बेशक तेरे इक्को कुन ने कोई कमी नहीं छड़ी, मेला नहीं सी धरती उत्ते मेरे आन तो पहला, बेशक तेरे इक्को कुन ने कोई कमी नहीं छड़ी, रौनक नहीं सी इस धरती ते मेरे आन तो पहला। शेर सुनो कि मेरे घर दा कुत्ता मेरे हथों खो के नसे, मेरे घर दा कुत्ता मेरे हथों खो के नसे, जेना टिड्डो भुखा लब्बा टुक्कर खान तो पहला, जेना टिड्डो भुखा लब्बा टुक्कर खान तो पहला, ते मेरी तली दे उत्ते लिख दे रब्बा अज दा आटा, मेरी तली दे उत्ते लिख दे रब्बा अज दा आटा, नेकियां बदले मेरे नावे पूरा लान तो पहला, नेकियां बदले मेरे नावे पूरा लान तो पहला। तो शेर सुनो कि तिजा सूरज डुबन वाला बुरकी मुंह नहीं लगी, तिजा सूरज डुबन वाला बुरकी मुंह नहीं लगी, बेड़े फूड़ी फिश ना जावे तेरे दान तो पहला, बेड़े फूड़ी फिश ना जावे तेरे दान तो पहला, वेड़े फूड़ी ते पंजा बदले, से सुनो पंजा बदले 10 पढ़ांगा जाके विच मसीते, पंजा बदले 10 पढ़ांगा जाके विच मसीते, पंजा बदले 10 पढ़ांगा जाके विच मसीते, जग दी रोटी पूरी कर दे 5 अरकान तो पहला, पंजा बदले 10 पढ़ांगा, पंजा बदले 10 पढ़ांगा, पंजा बदले 10 पढ़ांगा जाके विच मसीते, जग दी रोटी पूरी कर दे 5 अरकान तो पहला। तो शेर सुनो कि धरती उत्ते तारा भी नहीं, धरती उत्ते तारा भी नहीं, बाल रड़े ते सुते, धरती उत्ते तारा भी नहीं, बाल रड़े ते सुते, और बाबा नजमी मैं की सांबा बदल आन तो पहला,
ਧਰਤੀ ਉੱਤੇ ਢਾਰਾ ਵੀ ਨਹੀਂ, ਧਰਤੀ ਉੱਤੇ ਢਾਰਾ ਵੀ ਨਹੀਂ, ਬਾਹਰ ਰੜੇ ਤੇ ਸੁੱਤੇ। ਬਾਬਾ ਨਜ਼ਮੀ ਮੈਂ ਕੀ ਸਾਂਭਾਂ ਬੱਦਲ ਆਉਣ ਤੋਂ ਪਹਿਲਾਂ, ਬਾਬਾ ਨਜ਼ਮੀ ਮੈਂ ਕੀ ਸਾਂਭਾਂ ਬੱਦਲ ਆਉਣ ਤੋਂ ਪਹਿਲਾਂ। ਆਏ ਹਾਂ शेर है जी पंजा बदले 10 पढ़ागा। शेर दोबारा क्या कि पंजा बदले 10 पढ़ागा जाके बीच मुसीते, पंजा बदले 10 पढ़ागा जाके बीच मुसीते। जागते जगदी रोटी पूरी कर दे 5 अरकान तो पहला, जगदी रोटी पूरी कर दे 5 अरकान। एक शेर सुनो, नज़म सुनाना कि मेरा कोई भी यार मरे ना, मेरा कोई भी यार मरे ना मेरे मरण तो पहला, मेरा कोई भी यार मरे ना मेरे मरण तो पहला। लोकां विचों प्यार मरे ना मेरे मरण तो पहला, मेरा कोई भी यार मरे ना मेरे मरण तो पहला। लोकां विचों प्यार मरे ना मेरे मरण तो पहला। ते जख्मी नाल पुरावी जेड़ा पिंजरा तोड़े यारो, जख्मी नाल पुरावी जेड़ा पिंजरा तोड़े यारो। एहो जिहा उडार मरे ना मेरे मरण तो पहला, एहो जिहा उडार मरे ना। ते अध पुचद्दा मानी ओदा फिर भी ओनू आखां, अध पुचद्दा मानी ओदा फिर भी ओनू आखां। माड़े दा गमखार मरे ना मेरे मरण तो पहला, माड़े दा गमखार मरे ना मेरे मरण तो पहला। तो मेरे हूर नज़म सुनो बीबियां बैठे, मेरे नालों मजदूर की गल भी हो जाए, मेरे नालों बाल भी तेरे लम्बे ने। हूर नज़म है बीबियां वास्ते, मेरे नालों बाल भी तेरे लम्बे ने, मेरे नालों रंग भी तेरा चिट्टा है, मेरे नालों अख भी तेरी चंगी है, मेरे नालों नक भी तेरा तिखा है। पर मुटियारे दस नहीं मैनू सिर ते पाटी चदर, मेरे नालों बाल भी तेरे लम्बे ने, मेरे नालों रंग भी तेरा चिट्टा है, मेरे नालों अख भी तेरी चंगी है। पर मुटियारे दस नहीं मैनू सिर ते पाटी चदर क्यों, रेशम वर्गे जुस्से कदर क्यों, तेरे सिर ते जूड़ा क्यों नहीं, हथी रंगला चूड़ा क्यों नहीं। कोका किते तेरे नक दा बुल्ला उत्ते रंग नहीं सकदा, सिर तो लगे पैरा तिक एक मुकम्मल तू तस्वीर सच्ची सोहनी लगे हीर। हुलिया मैनू दसे तेरा बाली वारिस कोई नहीं तेरा, ओ कहंदी इंजना कोई नहीं खैरी सल्ला। जुग जुग जीवे मेरा मल्ला, इस धरती दा नूर नहीं अड़िए, ओदा नाम मजदूर नहीं अड़िए। जिसकी माया खून नहीं अड़िए ओनू एवें चंगी लगा, ओनू एवें। ते जिस धरती ते रजवा टुक्कर खांदे नहीं मजदूर, जिस धरती ते रजवा टुक्कर खांदे नहीं मजदूर, उस धरती दे हाकिम कुत्ते उससे हाकिम सूर। थैंक यू। बहुत बहुत वधिया रंग तुसी वेखे इस कॉन्फ्रेंस दे, गावना तो लैके विचारां तो लैके फनकारां तो लैके ते इस मुशायरे तक 3 दिन की तीजी इंटरनेशनल पंजाबी कॉन्फ्रेंस अपने इख्तिताम ते पहुंची है। शाला इंज दे ही मेले लगते रहन और पंजाब पंजाबी की गल, अपनी धरती की गल, लोकाई की गल, चंगियाई ते भलाई की अगाई की गल इसी तरह टुरी रहे। तो इसी तरह तुसी सारे जुड़ के इस सोहने काज और मिशन ते जिहदे नाल सारा समाज किसी बेहतर शक्ल वाल जाएगा ओदी लोड़ है। तो जींदे रहो वसते रहो, अगले साल इस तरह इस तो वध रंगां दे नाल आवांगे। लै ओ यार हवाले रब दे मेले 4 दिनां दे, ते उस दिन ईद मुबारक होसी जिस दिन फिर मिलांगे। अल्लाह बेली सब दा जींदे रहो वसते रहो।